ਉੱਥੋਂ ਦੇ ਆਇਨੀ ਜਿਹੜੇ ਇਹਨਾਂ ਨੂੰ ਹਕੂਕ ਨੇ ਸੂਬੇ ਦੇ ਉਹ ਦਿੱਤੇ ਸਨ। ਸਹੀ ਹੈ। ਔਰ ਪੀਪਲਸ ਪਾਰਟੀ ਦੀ ਇੱਕ ਬੜੀ ਗਿਲਗਿਤ ਬਲਤਿਸਤਾਨ ਦੇ ਵਿੱਚ ਬੜੀ ਇੱਕ ਦਿਲਚਸਪੀ ਉਹਨਾਂ ਦੀ ਸ਼ੁਰੂ ਤੋਂ ਰਹੀ ਹੈ। ਔਰ ਤੁਸੀਂ ਦੇਖਦੇ ਹੋਵੋਗੇ ਕਿ ਬਿਲਾਵਲ ਭੁੱਟੋ ਜਿਹੜਾ ਉਹਦੇ ਏਡੇ ਵੱਡੇ ਵੱਡੇ ਜਲਸੇ ਹੋਏ, ਬਿਲਕੁਲ ਆਵਾਮ ਦਾ ਜੰਮੇ ਗਫੀਰ ਵੇਖਣ ਨੂੰ ਮਿਲਿਆ। ਇਹ ਸਵਾਲ ਇਹ ਪੈਦਾ ਹੁੰਦਾ ਕਿ ਨਤਾਇਜ ਤੇ ਜਲਸਿਆਂ ਨਾਲ ਮਸ਼ਰੂਤ ਨਹੀਂ ਹੁੰਦੇ, ਨਤਾਇਜ ਦੇ ਨਾਲ ਕਈ ਹੋਰ ਚੀਜ਼ਾਂ ਵੀ ਜੁੜੀਆਂ ਹੁੰਦੀਆਂ ਨੇ। ਕਿਉਂਕਿ ਇੱਕ ਰਵਾਇਤ ਹੈ ਸ਼ੁਰੂ ਤੋਂ ਕਿ ਜਿਹਦੀ ਹਕੂਮਤ ਵਫਾਕ ਜਿਸ ਪਾਰਟੀ ਦੀ ਹੁੰਦੀ ਹੈ, ਗਿਲਗਿਤ ਬਲਤਿਸਤਾਨ 'ਚ ਵੀ ਹਕੂਮਤ ਜਿਹੜੀ ਹੈ ਹੁਣ ਤੱਕ ਰਵਾਇਤ ਇਹ ਰਹੀ ਹੈ ਕਿ ਉਹਨਾਂ ਦੀ ਬਣਦੀ ਹੈ। ਸਹੀ ਗੱਲ। ਔਰ ਕਸ਼ਮੀਰ 'ਚ ਵੀ ਜਿਹੜੀ ਹੈ ਉਹਨਾਂ ਦੀ ਬਣਦੀ ਰਹੀ ਹੈ। ਲੇਕਿਨ ਇਸ ਦਫਾ ਜਿਹੜੇ ਇਲੈਕਸ਼ਨ ਹੋ ਰਹੇ ਨੇ ਉਹਦੇ ਵਿੱਚ ਦੋ ਤਾਦੀ ਜਮਾਤਾਂ ਆਮਣੇ ਸਾਹਮਣੇ। ਜਿਹੜੇ ਪਿਛਲੇ ਇਲੈਕਸ਼ਨ ਸਨ PTI ਦੇ ਦੌਰ ਦੇ ਵਿੱਚ, ਉਹਨਾਂ ਇਲੈਕਸ਼ਨਾਂ ਦੇ ਵਿੱਚ ਉਹ ਜਿਹੜੀਆਂ ਆਪੋਜੀਸ਼ਨ ਦੀਆਂ ਉਸ ਵੇਲੇ ਦੀਆਂ ਜਮਾਤਾਂ ਹਨ, ਪੀਪਲਸ ਪਾਰਟੀ, ਨੂਨ ਲੀਗ, ਇਹਨਾਂ ਨੂੰ ਉੱਥੇ ਲੈਵਲ ਪਲੇਇੰਗ ਫੀਲਡ ਨਹੀਂ ਸੀ ਮਿਲਿਆ। ਠੀਕ ਹੈ। ਤੇ ਇਹ ਜਿਵੇਂ ਤੁਸੀਂ ਗੱਲ ਕੀਤੀ ਦੋ ਇਤਿਹਾਦੀ ਜਮਾਤਾਂ ਵਫਾਕ ਦੇ ਅੰਦਰ ਜਿਹੜੇ ਹਨ ਉਹ ਹਲੀਫ ਨੇ ਤੇ ਉਧਰ ਜਾ ਕੇ ਹਰੀਫ ਬਣ ਜਾਂਦੇ ਨੇ, ਇਹ ਪਾਕਿਸਤਾਨੀ ਪੋਲਿਟਿਕਸ ਜਿਹੜੀ ਹੈ ਉਹ ਸ਼ੁਰੂ ਤੋਂ ਹੀ ਕਿਆ ਆਇਆ ਇਸ ਤਰ੍ਹਾਂ ਦੀ ਹੈ ਜਾਂ ਕੋਈ ਖਾਸ ਮੌਕਿਆਂ ਦੇ ਉੱਤੇ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਉਧਰ ਇੱਕ ਦੂਸਰੇ ਨੂੰ ਬਲੇਮ ਵੀ ਕੀਤਾ ਜਾ ਰਿਹਾ ਹੈ? ਉਹ ਇੱਕ ਕਹਿ ਰਹੇ ਕਿ ਤੁਸੀਂ ਲਾਹੌਰ ਜਿਹਾ ਬਣਾਉਣਾ ਹੈ ਤੇ ਉਹ ਲਾਹੌਰ ਤੁਸੀਂ ਬੜੀ ਤਰੱਕੀ ਕਰ ਲਈ ਹੈ, ਕੋਈ ਕਹਿੰਦਾ ਤੁਸੀਂ ਜਿਹਾ ਬਣਾਉਣਾ ਹੈ, ਕਰਾਚੀ ਤੁਸੀਂ ਕੀ ਚੰਦ ਚਾੜ ਲੈਣੇ। ਅੱਛਾ, ਤੁਸੀਂ ਬੜਾ ਅੱਛਾ ਸਵਾਲ ਕੀਤਾ। ਉਹਦੀ ਵਜ੍ਹਾ ਹੈ ਕਿ ਦੂਰ ਜਾਣ ਦੀ ਲੋੜ ਨਹੀਂ, ਬਹੁਤ ਜ਼ਿਆਦਾ ਮਾਦੀ 'ਚ ਜਾਣ ਦੀ ਲੋੜ ਨਹੀਂ। ਤੁਸੀਂ ਜਿਹੜਾ ਸਵਾਲ ਉਠਾਇਆ ਇਹ 2024 ਦਾ ਤੁਸੀਂ ਦੇਖ ਲਓ, ਇਲੈਕਸ਼ਨ ਕੰਪੇਨ ਜਿਹੜੀ ਇੰਤਖਾਬੀ ਮੁਹਿੰਮ ਦੇਖ ਲਓ ਕਿ ਉਦੋਂ ਬਿਲਾਵਲ ਭੁੱਟੋ ਜ਼ਰਦਾਰੀ ਜਿਹੜੇ ਸਨ ਉਹਨਾਂ ਕੰਪੇਨ ਚਲਾਈ ਸੀ। ਬਿਲਾਵਲ ਭੁੱਟੋ ਜ਼ਰਦਾਰੀ ਦੀ ਸਾਰੀ 2024 ਦੀ ਜਿਹੜੀ ਕੰਪੇਨ ਸੀ ਉਹਦੇ ਵਿੱਚ ਉਹਨੇ ਜਿਹੜਾ ਸੀ ਉਹ ਟਾਰਗੇਟ ਜਿਹੜਾ ਉਹ ਨੂਨ ਲੀਗ ਨੂੰ ਕੀਤਾ ਸੀ, ਨੂਨ ਲੀਗ ਦੀ ਲੀਡਰਸ਼ਿਪ ਨੂੰ ਕੀਤਾ ਸੀ। ਤੇ ਉਹ ਪੂਰੇ ਮੁਲਕ ਜਿੱਥੇ ਜਲਸੇ ਕਰਦੇ ਹਨ ਉੱਥੇ ਲੈਵਲ ਪਲੇਇੰਗ ਫੀਲਡ ਮੰਗਦੇ ਸਨ। ਔਰ ਸਭ ਤੋਂ ਜ਼ਿਆਦਾ ਹਿੱਟ ਕਰਨ ਦੇ ਬਾਵਜੂਦ ਜਦੋਂ ਇਲੈਕਸ਼ਨ ਹੋਏ ਤੇ ਰਿਜ਼ਲਟ ਆ ਗਏ ਤੇ ਹਕੂਮਤਾਂ ਬਣ ਗਈਆਂ, ਹਕੂਮਤ ਸਾਜ਼ੀ ਹੋ ਗਈ, ਤੇ ਉਹ ਹੀ ਬਿਲਾਵਲ ਭੁੱਟੋ ਜ਼ਰਦਾਰੀ, ਉਹ ਹੀ ਪੀਪਲ ਪਾਰਟੀ ਤੇ ਨੂਨ ਲੀਗ ਇਕੱਠੇ 'ਚ ਬੈਠ ਕੇ ਅਥਾਦੀ ਬਣ ਗਏ। ਹਕੂਮਤ ਦੇ ਵਿੱਚ ਸ਼ਾਮਲ ਹੋਣ ਦੀ ਵੀ ਦਾਵਤ ਉਹਨਾਂ ਨੂੰ ਦਿੱਤੀ ਨੂਨ ਲੀਗ ਨੇ, ਲੇਕਿਨ ਉਹ ਬਿਲਾਵਲ ਭੁੱਟੋ ਜ਼ਰਦਾਰੀ ਨਹੀਂ ਮੰਨਿਆ। ਜ਼ਰਦਾਰੀ ਸਾਹਿਬ ਮੰਨ ਗਏ ਸਨ, ਲੇਕਿਨ ਉਹਨਾਂ ਜਿਹੜੇ ਆਈਨੀ ਅਹੁਦੇ ਨੇ ਉਹ ਸਦਰ ਦਾ ਉਹਦਾ ਲੈ ਲਿਆ, ਗਵਰਨਰ ਦਾ ਲੈ ਲਿਆ। ਬਿਲਕੁਲ। ਔਰ ਇੱਥੇ ਵੀ ਗਿਲਗਿਤ ਬਲਤਿਸਤਾਨ ਦੇ ਅੰਦਰ ਵੀ ਜਿਹੜੇ ਗਵਰਨਰ ਨੇ, ਮਹਿੰਦੀ ਸ਼ਾਹ ਉਹਨਾਂ ਦਾ ਨਾਂ ਹੈ, ਉਹ ਪੀਪਲਸ ਪਾਰਟੀ ਦੇ ਨਾਮੀਨੇਟਡ ਗਵਰਨਰ ਨੇ। ਉਹ ਪੀਪਲਸ ਪਾਰਟੀ ਦੇ ਗਿਲਗਿਤ ਬਲਤਿਸਤਾਨ 'ਚ ਵਜ਼ੀਰ ਆਲਾ ਰਹੇ ਜੇ ਤੇ ਹੁਣ ਉਹਨਾਂ ਦੇ ਬੇਟੇ ਇਲੈਕਸ਼ਨ ਲੜ ਰਹੇ ਨੇ। ਤੇ ਇਸ ਵਾਸਤੇ ਇਹ ਮੈਂ ਨਹੀਂ ਸਮਝਦਾ ਕਿ ਉੱਥੇ ਜਿਹੜੀ ਦੋਵਾਂ ਜਮਾਤਾਂ ਦੇ ਦਰਮਿਆਨ ਜਿਹੜੀ ਇੰਤਖਾਬੀ ਔਰ ਸਿਆਸੀ ਕਸ਼ੀਦਗੀ ਜਿਹੜੀ ਹੈ ਉਹ ਪੈਦਾ ਹੋਈ ਹੈ, ਇਹ ਕੋਈ ਜ਼ਿਆਦਾ ਅਰਸੇ ਤੱਕ ਰਹੇਗੀ। ਇਹ ਮੇਰਾ ਖਿਆਲ ਹੈ ਕਿ ਗਿਲਗਿਤ ਬਲਤਿਸਤਾਨ ਦੇ ਨਤਾਇਜ ਤੋਂ ਬਾਅਦ ਤੇ ਉੱਥੇ ਹਕੂਮਤ ਸਾਜ਼ੀ ਦਾ ਅਮਲ ਮੁਕੰਮਲ ਹੋਣ ਤੋਂ ਬਾਅਦ ਇਹ ਤਲਖੀਆਂ ਜਿਹੜੀਆਂ ਨੇ ਖਤਮ ਹੋ ਜਾਣਗੀਆਂ। ਕਿਉਂਕਿ ਇਹ ਜਿਹੜੀਆਂ ਦੋਨੋਂ ਸਿਆਸੀ ਜਮਾਤਾਂ ਨੇ, ਪੀਪਲ ਪਾਰਟੀ, ਨੂਨ ਲੀਗ, ਇਹਨਾਂ ਦੀ ਸਰਵਾਈਵਲ ਇਕੱਠੀ, ਇਹਨਾਂ ਦਾ ਜਿਹੜਾ ਉਹ ਦੋਨਾਂ ਦਾ ਦੁਸ਼ਮਣ ਇੱਕ ਹੀ ਹੈ ਸਿਆਸਤ ਦੇ ਵਿੱਚ, ਇੱਕ ਹੀ ਮੁਖਾਲਫ ਇਹਨਾਂ ਦਾ। ਤੇ ਉਹਦੀ ਵਜ੍ਹਾ ਤੋਂ ਇਹ ਦੋਨੋਂ ਆਪਸ ਜੁੜੇ ਨੇ, ਇੰਝ ਹੀ ਜੁੜੇ ਰਹਿਣਗੇ। ਲੇਕਿਨ ਇੱਕ ਕੰਮ ਹੋਇਆ ਕਿ ਇਸ ਦਫਾ ਗਿਲਗਿਤ ਬਲਤਿਸਤਾਨ ਦੇ ਜਿਹੜੇ ਹਮੇਸ਼ਾ ਇਲੈਕਸ਼ਨ ਹੁੰਦੇ ਨੇ ਉਹਦੇ ਅਸਰਾਤ ਪਾਕਿਸਤਾਨ ਦੀ ਸਿਆਸਤ ਦੇ ਬੜੇ ਘੱਟ ਆਉਂਦੇ ਨੇ। ਇੱਥੇ ਤਾਂ ਪੂਰੀਆਂ ਖਬਰਾਂ ਵੀ ਨਹੀਂ ਉਹਨਾਂ ਦੀਆਂ ਆਉਂਦੀਆਂ, ਜ਼ੇਰੇ ਬਹਿਸ ਵੀ ਨਹੀਂ ਇੰਨਾ ਹੁੰਦਾ। ਲੇਕਿਨ ਇਸ ਤੋਂ ਪਹਿਲੀ ਦਫਾ ਗਿਲਗਿਤ ਬਲਤਿਸਤਾਨ ਦੇ ਜਿਹੜੇ ਇਲੈਕਸ਼ਨ ਨੇ ਉਹਦੇ ਅਸਰਾਤ ਪਾਕਿਸਤਾਨ ਦੀ ਸਿਆਸਤ ਵੀ ਆ ਰਹੇ। ਉਹ ਬੜਾ ਪਾਕਿਸਤਾਨ ਦੀ ਸਿਆਸਤ ਵੀ ਬੜਾ ਇਲੈਕਸ਼ਨ ਜਿਹੜਾ ਡਿਸਕਸ ਹੋ ਰਿਹਾ। ਔਰ ਇਹਦਾ ਇੱਕ ਫਾਇਦਾ ਇਹ ਵੀ ਹੈ ਕਿ ਗਿਲਗਿਤ ਬਲਤਿਸਤਾਨ ਦੇ ਜਿਹੜੇ ਲੋਕ ਨੇ, ਜਿਹੜੇ ਪਸਮਾਨਦਾ ਇਲਾਕਾ ਹੈ, ਪਸਮਾਨਦਾ ਲੋਕ ਨੇ, ਹਾਲਾਂਕਿ ਉੱਥੇ ਬੜੇ ਪੜ੍ਹੇ ਲਿਖੇ ਲੋਕ, ਬੜੀ ਲਿਟਰੇਸੀ ਰੇਟ ਬੜਾ ਚੰਗਾ ਉਧਰ ਦਾ, ਲੇਕਿਨ ਉਹਨਾਂ ਦੇ ਮਸਾਇਲ ਜਿਹੜੇ ਨੇ ਉਹ ਹਾਈਲਾਈਟ ਹੋ ਜਾਣ। ਔਰ ਇਹਦੇ ਵਿੱਚ ਦੋਵਾਂ ਪਾਰਟੀਆਂ ਨੇ ਜਿਹੜਾ ਇਲੈਕਸ਼ਨ ਲੜਿਆ, ਦੋਨਾਂ ਦੇ ਬਿਆਨੀਏ ਮੁਖਤਲਿਫ। ਨੂਨ ਲੀਗ ਦਾ ਬਿਆਨੀਆ ਜਿਹੜਾ ਸੀ ਉਹ ਡਿਵੈਲਪਮੈਂਟ ਦਾ ਬਿਆਨੀਆ ਸੀ ਕਿ ਅਸੀਂ ਪਹਿਲੇ ਵੀ ਇੱਥੇ ਬੜੀ ਤਰੱਕੀ ਕੀਤੀ ਜਦੋਂ ਸਾਡੀ ਹਕੂਮਤ ਸੀ, ਤੇ ਅਸੀਂ ਹੁਣ ਵੀ ਅੱਗੋਂ ਇੱਥੇ ਬੜੀਆਂ ਸੜਕਾਂ ਬਣਾਵਾਂਗੇ, ਰੋਡ ਨੈਟਵਰਕ ਕਰਾਂਗੇ। ਕਿਉਂਕਿ ਜਿਹੜਾ ਇਹਦੇ ਕੋਈ ਸ਼ੱਕ ਨਹੀਂ ਕਿ ਜਿਹੜਾ ਗਿਲਗਿਤ ਸਕਰਦੂ ਰੋਡ ਉਹ ਨੂਨ ਲੀਗ ਨੇ ਬਣਵਾਇਆ। ਔਰ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਜੈਕਟ ਉਹਨਾਂ ਕੀਤੇ। ਨੂਨ ਲੀਗ ਨੇ ਤਾਂ ਕਲੇਮ ਵੀ ਕੀਤਾ ਕਿ ਨੂਨ ਲੀਗ ਤੋਂ ਇਲਾਵਾ ਉਧਰ ਕਿਸੇ ਨੇ ਇੱਟ ਵੀ ਨਹੀਂ ਲਾਈ। ਨਹੀਂ, ਬੜੀਆਂ ਇੱਟਾਂ ਲੱਗੀਆਂ ਲੇਕਿਨ ਉਹ ਪੁਰਾਣੀਆਂ ਹੋ ਗਈਆਂ। ਅੱਛਾ। ਉਹ ਇਸ ਵਾਸਤੇ
ਕਿ ਸਵਾਲ ਜਿਹੜਾ ਅਸੀਂ ਪਹਿਲੇ ਸਵਾਲ ਕਰ ਰਹੇ ਹਾਂ ਕਿ ਪੀਪਲ ਪਾਰਟੀ ਦੇ ਏਡੇ ਵੱਡੇ ਜਲਸੇ ਕਿਉਂ ਹੁੰਦੇ ਨੇ। ਉਹ ਜਲਸੇ ਇਸ ਵਾਸਤੇ ਹੁੰਦੇ ਨੇ ਕਿ ਉੱਥੋਂ ਦੇ ਲੋਕ ਜਿਹੜੇ ਜਾਂ ਇੱਥੋਂ ਦੀ ਜਿਹੜੀ ਪਾਰਟੀ ਹੈ ਪਾਕਿਸਤਾਨ ਦੀ, ਜਿਹੜੀ ਉੱਥੋਂ ਦੇ ਲੋਕਾਂ ਦੇ ਨਾਲ ਜੁੜੀ ਹੈ, ਉਹ ਪੀਪਲ ਪਾਰਟੀ। ਅੱਛਾ, ਉਹਦੀ ਇੱਕ ਵਜ੍ਹਾ ਹੈ ਕਿ ਜਿਹੜਾ ਗਿਲਗਿਤ ਬਲਤਿਸਤਾਨ ਦੇ ਆਵਾਮ ਸਨ, ਇਹਨਾਂ ਨੂੰ ਜਿਹੜੇ ਉੱਥੇ ਇਹ ਗੁਲਾਮ ਸਨ ਉੱਥੋਂ ਦੇ ਰਾਜਗਾਨ ਦੇ, ਰਾਜਿਆਂ ਦੇ, ਇਹਨਾਂ ਦਾ ਉੱਥੇ ਜਿਹੜਾ ਸਰਦਾਰੀ ਸਿਸਟਮ ਸੀ, ਔਰ ਇਹ ਸਰਦਾਰੀ ਸਿਸਟਮ ਜਿਹੜਾ ਹੈ, ਇਹ ਪੀਪਲਸ ਪਾਰਟੀ ਦੇ ਜਿਹੜੇ ਬਾਨੀ ਸਨ ਜ਼ੁਲਫਕਾਰ ਅਲੀ ਭੁੱਟੋ, ਇਹ ਸਰਦਾਰੀ ਸਿਸਟਮ ਜਦੋਂ ਉਹ ਹੁਕੂਮਤ 'ਚ ਆਏ, ਇਹ ਉਹਨਾਂ ਉੱਥੇ ਖਤਮ ਕਰਾਇਆ ਔਰ ਰਾਜਗਾਨ ਕੋਲੋਂ ਇਹ ਨਿਜ਼ਾਮ ਵਾਪਸ ਲੈ ਕੇ ਆਮ ਲੋਕਾਂ ਨੂੰ ਜਿਹੜਾ ਉੱਥੇ ਇਖਤਿਆਰਾਤ ਜਿਹੜੀ ਉਹਨਾਂ ਦੀ ਜਿਹੜੀ ਗਵਰਨਮੈਂਟ ਕੀਤੀ। ਔਰ ਇੱਕ ਹੋਰ ਚੀਜ਼, ਇਹ ਜਿਹੜਾ ਰੌਲਾ ਪਿਆ ਨਾ ਹੁਣ ਫਿਰ ਉਹ ਕਸ਼ਮੀਰ ਤੇ ਜਿਹੜਾ ਉਹ ਸਬਸਿਡੀ ਦਾ ਰੌਲਾ ਮੁਤਲਕ ਕਿਸਮ ਦਾ, ਇਹ ਜਿਹੜੀ ਗੰਦਮ ਤੇ ਸਬਸਿਡੀ ਹੈ ਨਾ, ਇਹ ਗਿਲਗਿਤ ਬਲਤਿਸਤਾਨ ਤੇ ਕਸ਼ਮੀਰ ਦੇ ਵਿੱਚ ਇਹ ਵੀ ਜ਼ੁਲਫਕਾਰ ਅਲੀ ਭੁੱਟੋ ਦੇ ਗਿਆ ਸੀ। ਫਿਰ ਬੇਨਜ਼ੀਰ ਭੁੱਟੋ ਆਈ ਤੇ ਬੇਨਜ਼ੀਰ ਭੁੱਟੋ ਨੇ ਉੱਥੋਂ ਦਾ ਜਿਹੜਾ ਨਿਜ਼ਾਮ ਸੀ ਉਹਦੇ ਵਿੱਚ ਜਿਹੜਾ ਸਿਆਸੀ ਨਿਜ਼ਾਮ ਦੇ ਤਹਿਤ ਇਲੈਕਸ਼ਨ ਦਾ ਅਮਲ ਜਿਹੜਾ ਸ਼ੁਰੂ ਹੋਇਆ ਸੀ, ਉਹ ਮੁਹਤਰਮਾ ਬੇਨਜ਼ੀਰ ਭੁੱਟੋ ਦੇ ਦੌਰ 'ਚ ਉਹਨਾਂ ਦਿੱਤਾ ਸੀ। ਸਹੀ ਹੈ। ਤੇ ਫਿਰ ਸੂਬੇ ਦਾ ਜਿਹੜਾ ਸੂਬਾ ਬਣਾਉਣ ਦਾ ਜਿਹੜਾ ਸੀ ਮਾਮਲਾ, ਜਿਹੜਾ ਇਹ ਅਮਲ ਸੀ, ਇਹ ਸਦਰੇ ਪਾਕਿਸਤਾਨ ਆਸਫ ਅਲੀ ਜ਼ਰਦਾਰੀ ਨੇ ਜਿਹੜਾ ਉਹ 18ਵੀਂ ਤਰਮੀਮ ਦੇ ਤਹਿਤ ਇਹ ਕੀਤਾ ਸੀ। ਇਸ ਤੋਂ ਇਲਾਵਾ ਹੋਣਗੇ ਉਹਨਾਂ ਦੇ ਹੋਰ ਮਨਸੂਬੇ ਵੀ, ਲੇਕਿਨ ਇਹ ਜਿਹੜੀਆਂ ਇਸਲਾਹਾਤ ਨੇ ਔਰ ਉੱਥੋਂ ਦੇ ਲੋਕਾਂ ਦੀ ਇੰਪਾਵਰਮੈਂਟ, ਇਹਦੇ ਵਿੱਚ ਪੀਪਲਸ ਪਾਰਟੀ ਦਾ ਵੀ ਬੜਾ ਕਿਰਦਾਰ ਰਿਹਾ। ਜਿਆਦਾ ਪੀਪਲਸ ਪਾਰਟੀ ਨੇ ਆਪਣਾ ਇਲੈਕਸ਼ਨ ਜਿਹੜੀਆਂ ਉੱਥੋਂ ਦੀਆਂ ਰਿਫਾਰਮਸ ਕੀਤੀਆਂ ਨੇ, ਉਹਨਾਂ ਨੂੰ ਬਿਆਨੀਆਂ ਬਣਾ ਕੇ ਉਸ ਬਿਆਨੀਏ ਦੇ ਲੜਿਆ, ਤੇ ਨੂਨ ਲੀਗ ਨੇ ਜਿਹੜਾ ਉਹ ਡਿਵੈਲਪਮੈਂਟ ਦੇ ਬਿਆਨੀ ਦੇ ਲੜਿਆ। ਠੀਕ ਹੋ ਗਿਆ। ਅੱਛਾ ਖਾਲਿਦ ਸਾਹਿਬ, ਤੁਸੀਂ ਇਹ ਜਿਹੜਾ ਪਸਮਾਨਦਾ ਇਲਾਕਿਆਂ ਦਾ ਜ਼ਿਕਰ ਕੀਤਾ ਜੀਬੀ ਦੇ, ਪਸਮਾਨਦਾ ਇਲਾਕਿਆਂ ਦੇ ਜਿਹੜੇ ਮਸਾਇਲ ਨੇ ਉਹ ਥੋੜੇ ਜਿਹੇ ਸਾਨੂੰ ਆਗਾਹ ਕਰੋ, ਉਧਰ ਜਿਹੜੇ ਮੇਜਰ ਜਿਹੜੇ ਮਸਲੇ ਮਸਾਇਲ ਉਹਨਾਂ ਨੂੰ ਪੇਸ਼ ਕਰਨ ਨੂੰ ਮਿਲ ਰਹੇ ਨੇ। ਅੱਛਾ, ਸਭ ਤੋਂ ਵੱਡਾ ਤੇ ਦੇਖੋ ਉੱਥੇ ਜਿਹੜਾ ਮਸਲਾ ਹੈ ਨਾ, ਉਹ ਜ਼ਰਾਏ ਮੁਆਸਲਾਤ ਜਿਹੜੇ ਨੇ ਉਹ ਮਹਦੂਦ ਨੇ। ਉੱਥੇ ਲੋਕਾਂ ਦੀ ਫਿਰ ਰਸਾਈ ਜਿਹੜੀ ਇਲਾਕਿਆਂ ਤੱਕ ਉਹ ਜ਼ਰਾ ਮੁਸ਼ਕਲ ਹੈ। ਉਹਦੇ ਵਿੱਚ ਰੋਡ ਨੈਟਵਰਕ ਉੱਥੇ ਡਿਵੈਲਪ ਹੋਇਆ ਜਿਸ ਤਰ੍ਹਾਂ ਨੂਨ ਲੀਗ ਦੇ ਦੌਰ 'ਚ ਹੋਇਆ, ਲੇਕਿਨ ਅਜੇ ਵੀ ਨਾ ਉਹ ਬਹੁਤ ਜ਼ਿਆਦਾ ਉੱਥੇ ਰੋਡ ਨੈਟਵਰਕ ਦੀ ਮੁਆਸਲਾਤ ਦਾ ਨਿਜ਼ਾਮ ਉਹਨੂੰ ਬਣਾਉਣ ਦੀ ਜ਼ਰੂਰਤ ਹੈ। ਉੱਥੋਂ ਦੇ ਨੌਜਵਾਨ ਬੜੇ ਪੜ੍ਹੇ ਲਿਖੇ ਨੇ, ਲਿਟਰੇਸੀ ਰੇਟ ਜਿਸ ਤਰ੍ਹਾਂ ਤੁਸੀਂ ਵੀ ਫਰਮਾ ਰਹੇ ਸੋ ਬਹੁਤ ਜ਼ਿਆਦਾ ਹੈ, ਲੇਕਿਨ ਉਹਨਾਂ ਨੂੰ ਉੱਥੇ ਜਿਹੜਾ ਇੰਟਰਨੈਟ ਦੇ ਹਵਾਲੇ ਨਾਲ ਜਿਹੜੀ ਐਕਸੈਸ ਹੈ ਜਾਂ ਇਨਫੋਰਮੇਸ਼ਨ ਟੈਕਨੋਲੋਜੀ ਦੇ ਹਵਾਲੇ ਨਾਲ ਉਹ ਬਹੁਤ ਜ਼ਿਆਦਾ ਉੱਥੇ ਮਸਲੇ ਨੇ। ਠੀਕ ਹੈ। ਔਰ ਇਹਦੇ ਤੇ ਮੈਂ ਸਮਝਦਾ ਕਿ ਜਿਹੜੀ ਵੀ ਹੁਕੂਮਤ ਆਉਂਦੀ ਹੈ ਤੇ ਵਫਾਕ ਦੇ ਤੇ ਹੁਕੂਮਤਦਾਰ ਨੂਨ ਲੀਗ ਦੀ, ਉਹਨਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਪਾਕਿਸਤਾਨ ਦੇ ਅੰਦਰ ਵੀ ਬੜਾ ਕੰਮ ਕੀਤਾ, ਤੇ ਉੱਥੇ ਆ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਦਾ ਮਸਲਾ ਹੈ, ਵਜ਼ਾਰਤ ਨੂੰ ਚਾਹੀਦਾ ਕਿ ਉੱਥੇ ਮਨਸੂਬੇ ਆਪਣੇ ਸ਼ੁਰੂ ਕਰੇ ਔਰ ਉਹਨਾਂ ਦੀ ਜਿਹੜੀ ਇਹ ਮੁਆਸਲਾਤੀ ਰਸਾਈ ਹੈ, ਇਹ ਤੇ ਦੌਰ ਜਿਹੜਾ ਹੈ ਉਹ ਇੰਟਰਨੈਟ ਦਾ ਦੌਰ ਹੈ ਪੂਰੀ ਦੁਨੀਆ ਦੇ ਵਿੱਚ, ਤੇ ਇਹਦੇ ਵਿੱਚ ਜਿਹੜਾ ਉਹਨਾਂ ਲੋਕਾਂ ਨੂੰ ਇਸ ਹਵਾਲੇ ਨਾਲ ਜਿਹੜਾ ਸਹੂਲਤ ਮਿਲਣੀ ਚਾਹੀਦੀ। ਔਰ ਇੱਕ ਉੱਥੇ ਮਸਲਾ ਜਿਹੜਾ ਉਹ ਬਿਜਲੀ ਦਾ, ਉੱਥੇ ਬਿਜਲੀ ਦਾ ਮਸਲਾ ਬਹੁਤ ਵੱਡਾ ਮਸਲਾ, ਕਈ ਘੰਟੇ 15 16 ਘੰਟੇ ਜਿਹੜਾ ਉਹ ਬਿਜਲੀ ਦੀ ਉੱਥੇ ਜਿਹੜਾ ਨਾ ਬੰਦ ਰਹਿੰਦੀ ਹੈ, ਲੋਡ ਸ਼ੈਡਿੰਗ ਰਹਿੰਦੀ ਹੈ। ਔਰ ਉਹ ਐਸੀ ਜਗ੍ਹਾ ਕਿ ਉੱਥੇ ਇੱਕ ਸਟੱਡੀ ਕਰਵਾਈ ਗਈ ਸੀ, ਉਸ ਸਟੱਡੀ ਦੇ ਤਹਿਤ 50,000 ਮੈਗਾਵਾਟ ਬਿਜਲੀ ਜਿਹੜੀ ਹੈ ਉੱਥੇ ਹਾਈਡਲ ਦੇ ਮਨਸੂਬਿਆਂ ਦੇ ਜ਼ਰੀਏ ਸਿਰਫ ਗਿਲਗਿਤ ਬਲਤਿਸਤਾਨ 'ਚ ਤੁਸੀਂ ਬਣਾ ਸਕਦੇ ਹੋ। ਅੱਛਾ, ਤੇ ਕਿਉਂ ਨਾ ਉਹਨਾਂ ਉੱਥੇ ਜਿਹੜੀ ਹੈ ਉਹ ਬਿਜਲੀ ਜਿਹੜੀ ਉਹ ਗਿਲਗਿਤ ਬਲਤਿਸਤਾਨ ਵਾਲੇ ਵੀ ਇਸਤੇਮਾਲ ਕਰਨ ਤੇ ਬਾਕੀ ਵੀ ਇਸਤੇਮਾਲ ਕਰਨ, ਤੇ ਪੂਰੇ ਮੁਲਕ 'ਚੋਂ ਵੀ ਜਿਹੜਾ ਲੋਡ ਸ਼ੈਡਿੰਗ ਦਾ ਔਰ ਮਹਿੰਗੀ ਬਿਜਲੀ ਦਾ ਜਿਹੜਾ ਬੁਹਰਾਨ ਹੈ, ਜਿਹੜਾ ਇਸ਼ੂ ਹੈ, ਉਹਦਾ ਖਾਤਮਾ ਹੋਏ। ਸਹੀ। ਤਾਂ ਮੈਂ ਸਮਝਦਾ ਕਿ ਉਹਨਾਂ ਦੇ ਜਿਹੜੇ ਵਸਾਇਲ ਨੇ ਗਿਲਗਿਤ ਬਲਤਿਸਤਾਨ ਦੀ ਹੁਕੂਮਤ ਨੂੰ ਸਾਰੇ ਵਸਾਇਲ ਦੀ ਵਫਾਕ 'ਚ ਜਿਹੜੀ ਹੁਕੂਮਤ ਹੁੰਦੀ ਉਹ ਦਿੰਦੀ। ਠੀਕ ਹੈ। ਤੇ ਤੁਸੀਂ ਜਿਹੜੀ ਸਿਆਸੀ ਜਮਾਤਾਂ ਦੀ ਕੰਪੇਨ ਸੀ ਉਹ ਕਿਵੇਂ ਦੀ ਵੇਖੀ ਹੈ, ਉਹ ਕਿਵੇਂ ਦੀ ਰਹੀ ਹੈ? ਉਧਰ ਜਿਹੜੀ ਸਾਰੀ ਸਿਆਸੀ ਜਮਾਤਾਂ ਆਇਆ ਕਿ PTI ਹੈ, ਕੋਈ PMLN ਹੈ, ਕੋਈ ਪੀਪਲਸ ਪਾਰਟੀ ਹੈ, ਆਜ਼ਾਦ ਉਮੀਦਵਾਰ ਬਾਕੀ ਜਿਹੜੇ ਹਨ। ਅੱਛਾ, ਇਸ ਦਫਾ ਜਿਹੜਾ ਉਹ ਇੰਤਹਾਬੀ ਮੁਹਿੰਮ ਜਿਹੜੀ ਹੈ ਜਾਂ ਕੰਪੇਨ ਜਿਹੜੀ ਹੈ ਉਹ ਪਿਛਲੇ ਇਲੈਕਸ਼ਨ ਤੋਂ ਬਿਹਤਰ ਰਹੀ ਹੈ। ਅੱਛਾ, ਇਹਦਾ ਦਾਇਰਾਕਾਰ ਜਿਹੜਾ ਹੈ ਉਹ ਕਿਸੇ ਇੱਕ ਜਮਾਤ ਤੱਕ ਮਹਦੂਦ ਨਹੀਂ ਰਿਹਾ। ਇਹਦੇ ਕੋਈ ਸ਼ੱਕ ਨਹੀਂ ਕਿ PTI ਨੂੰ ਉੱਥੇ ਸ਼ਿਕਾਇਤ ਜਿਹੜੀਆਂ ਨੇ ਮੌਜੂਦ ਨੇ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਕੰਪੇਨ ਨਹੀਂ ਕਰਨ ਦਿੱਤੀ ਗਈ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਸਾਜ਼ਗਾਰ ਮਾਹੌਲ ਨਹੀਂ ਫਰਾਹਮ ਕੀਤਾ ਗਿਆ।
ਉਹ ਸਮਝਦੇ ਨੇ ਕਿ ਸਾਡੇ ਵਾਸਤੇ ਸ਼ਾਇਦ ਗਿਲਗਿਤ ਬਲਤਿਸਤਾਨ 'ਚ ਵੀ ਮਾਹੌਲ ਉਸੇ ਤਰ੍ਹਾਂ ਦੇ ਇੰਤਖਾਬੀ ਜਿਹੜਾ 2024 ਦੇ ਵਿੱਚ ਸਾਨੂੰ ਮਿਲਿਆ ਸੀ। ਲੇਕਿਨ ਉਹਨਾਂ ਦੇ ਕੁਝ ਲੀਡਰਾਂ ਤੋਂ ਉੱਥੋਂ ਗਿਲਗਿਤ ਬਲਤਿਸਤਾਨ 'ਚੋਂ ਜਿਹੜਾ ਸੂਬਾ ਬਦਰ ਕੀਤਾ ਗਿਆ। ਲੇਕਿਨ ਜਿਹੜੇ PTI ਦੇ ਚੇਅਰਮੈਨ ਨੇ ਬਰਿਸਟਰ ਗੌਰ ਸਾਹਿਬ, ਉਹਨਾਂ ਤੋਂ ਉੱਥੇ ਦੌਰੇ ਵੀ ਕੀਤੇ ਨੇ, ਉਹਨਾਂ ਤੇ ਉੱਥੇ ਇੰਤਖਾਬੀ ਜਲਸਿਆਂ ਤੋਂ ਖਿਤਾਬ ਵੀ ਕੀਤਾ। ਅਤੇ ਉਸ ਤੋਂ ਬਾਅਦ ਬਾਕੀ ਜਮਾਤਾਂ ਨੂੰ ਆਜ਼ਾਦੀ ਇਸ ਵਾਸਤੇ ਸੀ ਜ਼ਿਆਦਾ ਕਿ ਨੂਨ ਲੀਗ ਤੇ ਦੀ ਲੀਡਰਸ਼ਿਪ ਜਿਹੜੀ ਹੈ ਉਹ ਵੀ ਇੰਤਖਾਬੀ ਮੁਹਿੰਮ ਚਲਾ ਰਹੀ ਸੀ, ਜਲਸੇ ਕਰ ਰਹੇ ਸਨ। ਪੀਪਲਸ ਪਾਰਟੀ, ਇਸਤਹਿਕਾਮ ਪਾਰਟੀ ਜਾਂ ਹੱਤਾਂ ਕਿ ਕਾਫ ਲੀਗ ਵੀ ਉੱਥੇ ਇਲੈਕਸ਼ਨ ਲੜ ਰਹੀ ਜੀ। ਉਹਨਾਂ ਦੇ ਵੀ 10-11 ਉਮੀਦਵਾਰ ਜੇ। ਅੱਛਾ, ਹੁਣ ਦੇਖੋ ਕਾਮਯਾਬ ਕਿੰਨੇ ਹੁੰਦੇ ਨੇ। ਜਿਵੇਂ 15 ਉਮੀਦਵਾਰ ਜੇ ਇਸਤਹਿਕਾਮ ਪਾਰਟੀ ਦੇ, ਉਹਨਾਂ ਕੋਲ ਵੀ ਅੱਛੇ 2-4 ਉਮੀਦਵਾਰ ਜਿਹੜੇ ਨੇ ਮੌਜੂਦ ਨੇ। ਅਤੇ ਇਹਨਾਂ ਜਮਾਤਾਂ ਨੂੰ ਜੋ ਕਿ ਇਤਿਹਾਦੀ ਜਮਾਤਾਂ ਸਨ, ਇਹਨਾਂ ਨੂੰ ਵੀ ਜਿਹੜਾ ਉਹ ਉੱਥੇ ਆਪਣੀ ਇਲੈਕਸ਼ਨ ਕੰਪੇਨ ਭਰਪੂਰ ਤਰੀਕੇ ਨਾਲ ਚਲਾਉਣ ਦਾ ਮੌਕਾ ਮਿਲਿਆ। ਸਹੀ, ਇਹਦੇ ਕੋਈ ਸ਼ੱਕ ਨਹੀਂ ਕਿ ਇਸ ਦੇ ਬਾਵਜੂਦ ਜਿਹੜਾ ਉਹ ਪੀਪਲਸ ਪਾਰਟੀ ਦੇ ਚੇਅਰਮੈਨ ਬਿਲਾਵਲ ਭੁੱਟੋ ਜ਼ਰਦਾਰੀ ਜਿਹੜਾ ਲੈਵਲ ਪਲੇਇੰਗ ਫੀਲਡ ਦੇ ਹਵਾਲੇ ਨਾਲ ਤਹਫਜ਼ਾਤ ਦਾ ਇਜ਼ਹਾਰ ਕਰਦੇ ਰਹੇ ਨੇ। ਲੇਕਿਨ ਬਾਜ਼ਾਰ ਜਿਹੜਾ ਉਹ ਜਿਹੜੀਆਂ ਮੇਨ ਧਾਦੀ ਜਮਾਤਾਂ ਨੇ ਉਹਨਾਂ ਨੂੰ ਤਾਂ ਭਰਪੂਰ ਉੱਥੇ ਮੌਕਾ ਮਿਲਿਆ ਜੀ। ਠੀਕ ਹੈ। ਤੇ ਤੁਸੀਂ ਕੀ ਸਮਝਦੇ ਹੋ ਕਿ ਐਕਸਪੈਕਟਡ ਜੇ ਇਨ ਕੇਸ PMLN ਆਉਂਦੀ ਹੈ ਤਾਂ ਉਹ ਕਿਹੜੀ ਮੇਜਰ ਡਿਵੈਲਪਮੈਂਟਸ ਲੈ ਗਈ? ਤੇ ਚਲੋ ਇਨਫਰਾਸਟ੍ਰਕਚਰ ਤੁਸੀਂ ਜਿਹੜੀ ਆ ਉਹ ਮੈਂਸ਼ਨ ਕੀਤੀ ਹੈ, ਤੇ ਜੇ ਇਨ ਕੇਸ ਉਧਰ ਪੀਪਲਸ ਪਾਰਟੀ ਆਉਂਦੀ ਹੈ ਉਹ ਕਿਹੜੀ ਐਕਸਪੈਕਟਡ ਡਿਵੈਲਪਮੈਂਟਸ ਉਧਰ ਲਿਆ ਸਕਦੀ ਹੈ ਬੈਟਰਮੈਂਟ ਤੇ ਸਸਟੇਨੇਬਲ ਡਿਵੈਲਪਮੈਂਟ ਦੇ ਲਿਹਾਜ਼ ਨਾਲ? ਦੇਖੋ ਜੀ, ਦੋਨਾਂ ਜਮਾਤਾਂ ਦੇ ਆਪਣੇ ਮਨਸ਼ੂਰ ਨੇ, ਆਪਣੇ ਵਾਅਦੇ ਉਹਨਾਂ ਕੀਤੇ ਨੇ। ਲੇਕਿਨ ਜ਼ਾਹਰ ਹੈ ਇੱਕ ਡਿਵੈਲਪਮੈਂਟ ਜਿਹੜੀ ਹੈ ਉਸ ਖਿੱਤੇ ਨੂੰ ਜਿਹੜਾ ਜਿੱਥੇ ਬਹੁਤ ਜ਼ਿਆਦਾ ਡਿਵੈਲਪਮੈਂਟ ਦੀ ਜ਼ਰੂਰਤ ਹੈ, ਉੱਥੇ ਗਿਲਗਿਤ ਬਲਤਿਸਤਾਨ ਨੂੰ ਬਹੁਤ ਜ਼ਿਆਦਾ ਵਫਾਕ ਦੀ ਤਰ੍ਹਾਂ ਤੋਂ ਵਸਾਇਲ ਜਿਹੜੇ ਨੇ ਉਹ ਫਰਾਹਮ ਕਰਨ ਦੀ ਜ਼ਰੂਰਤ ਹੈ। ਔਰ ਜਿਸ ਤਰ੍ਹਾਂ ਉੱਥੇ ਬਿਲਾਵਲ ਭੁੱਟੋ ਜ਼ਰਦਾਰੀ ਨੇ ਕਿਹਾ ਕਿ ਅਸੀਂ ਜਿਹੜਾ ਬੇਨਜ਼ੀਰ ਇਨਕਮ ਸਪੋਰਟ ਪ੍ਰੋਗਰਾਮ ਹੈ ਉਹਨੂੰ ਖ਼ਤਮ ਨਹੀਂ ਕਰਾਂਗੇ, ਬਲਕਿ ਉਹਦਾ ਦਾਇਰਾ ਜਿਹੜਾ ਉਹ ਅਸੀਂ ਵਸੀਹ ਕਰਾਂਗੇ। ਔਰ ਇਸ ਤਰ੍ਹਾਂ ਮੈਂ ਸਮਝਦਾ ਕਿ ਦੋਨਾਂ ਜਮਾਤਾਂ ਨੂੰ ਜਿਹੜਾ ਫੋਕਸ ਕਰਨਾ ਚਾਹੀਦਾ ਹੈ ਉੱਥੋਂ ਦੇ ਮਸਾਇਲ ਦੇ ਹੱਲ ਵਾਸਤੇ। ਗਿਲਗਿਤ ਬਲਤਿਸਤਾਨ ਦੀ ਜਿਹੜੀ ਹਕੂਮਤ ਹੋਏਗੀ, ਜਿਹੜੀ ਵੀ ਪਾਰਟੀ ਦੀ ਬਣੇ, ਉਹਦੀ ਇੰਪਾਵਰਮੈਂਟ ਕਰਨੀ ਚਾਹੀਦੀ, ਉਹਨੂੰ ਵਸਾਇਲ ਫਰਾਹਮ ਕਰਨੇ ਚਾਹੀਦੇ ਨੇ, ਉਹਨਾਂ ਨੂੰ ਡਿਵੈਲਪਮੈਂਟ ਵਾਸਤੇ ਜਿਹੜਾ ਤੁਹਾਨੂੰ ਫੰਡ ਦੇਣੇ ਚਾਹੀਦੇ ਨੇ। ਅਤੇ ਉਹਦੇ ਨਤੀਜੇ 'ਚ ਜਿਹੜਾ ਨਾ, ਹੁਣ ਦੇਖੋ ਨਾ ਸਾਡੇ ਵਜ਼ੀਰ ਆਜ਼ਮ ਨੇ ਉੱਥੇ ਜਿਹੜਾ ਉਹ ਦਾਨਿਸ਼ ਸਕੂਲ ਬਣਾਉਣ ਦਾ ਐਲਾਨ ਕੀਤਾ, ਹੋਰ ਇਸ ਤਰ੍ਹਾਂ ਕਈ ਪ੍ਰੋਜੈਕਟ ਜਿਹੜੇ ਨੇ ਉਹਨਾਂ ਦਾ ਐਲਾਨ ਕੀਤਾ। ਲੇਕਿਨ ਜਿਹੜੇ ਵੱਡੇ ਮੇਨ ਮਸਲੇ ਨੇ ਉੱਥੇ ਉਹ ਜਿਹੜਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਬਿਜਲੀ ਦਾ ਮਸਲਾ ਜਿਹੜਾ ਉਹਨੂੰ ਹੱਲ ਕਰਨਾ ਚਾਹੀਦਾ ਹੈ। ਔਰ ਉੱਥੋਂ ਦੇ ਜਿਹੜੇ ਕਿਸਾਨ ਨੇ ਉੱਥੇ ਬੜੀ ਅੱਛੀ ਜਿਹੜੀ ਜੇ ਉਹ ਕਾਸ਼ਤਕਾਰੀ ਵੀ ਜੇ ਜ਼ਰਾਅਤ ਦਾ ਸ਼ੋਭਾ ਵੀ ਬੜਾ ਅੱਛਾ ਜੇ ਬੜਾ ਮਜ਼ਬੂਤ ਸ਼ੋਭਾ ਉੱਥੇ, ਉਹਨੂੰ ਸਪੋਰਟ ਕਰਨਾ ਚਾਹੀਦਾ। ਉੱਥੋਂ ਦੇ ਕਿਸਾਨਾਂ ਨੂੰ ਸਪੋਰਟ ਕਰਨਾ ਚਾਹੀਦਾ। ਉੱਥੋਂ ਦੇ ਨੌਜਵਾਨਾਂ ਦੇ ਰੋਜ਼ਗਾਰ ਦਾ ਜਿਹੜਾ ਮਸਲਾ ਹੈ ਉਹਨੂੰ ਮੁਸ਼ਕਲ ਤਰੀਕੇ ਨਾਲ ਹੱਲ ਕਰਨ ਵਾਸਤੇ ਹਕੂਮਤ ਨੂੰ ਫੋਕਸ ਕਰਨਾ ਚਾਹੀਦਾ, ਜਿਹੜੀ ਵੀ ਹਕੂਮਤ ਆਉਂਦੀ। ਔਰ ਫਿਰ ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਅਮਨੋ ਅਮਾਨ ਜਿਹੜਾ ਉਹ ਮੁਕੰਮਲ ਫਰਾਹਮ ਕਰਨ ਦੀ ਜ਼ਰੂਰਤ, ਕਿਉਂਕਿ ਕੁਛ ਇਲਾਕੇ ਕੁਛ ਅਜ਼ਲਾ ਐਸੇ ਹੈ ਨੇ ਜਿੱਥੇ ਅਮਨੋ ਅਮਾਨ ਦੇ ਮਸਾਇਲ ਜਿਹੜੇ ਨੇ ਉਹ ਪੈਦਾ ਹੁੰਦੇ ਨੇ। ਅਤੇ ਇਸ ਵਾਸਤੇ ਇਹ ਸਾਰੀਆਂ ਤਰਜੀਹਾਤ ਜਿਹੜੀ ਵੀ ਹਕੂਮਤ ਆਏ ਉਹਦੀਆਂ ਹੋਣੀਆਂ ਚਾਹੀਦੀਆਂ ਨੇ। ਔਰ ਮੈਨੂੰ ਲੱਗਦਾ ਹੈ ਕਿ ਇਹ ਜਿੰਨਾ ਫੋਕਸ ਹੋ ਗਿਆ ਇਸ ਇਲੈਕਸ਼ਨ ਦੇ ਵਿੱਚ ਗਿਲਗਿਤ ਬਲਤਿਸਤਾਨ 'ਤੇ, ਯਕੀਨਨ ਜਿਹੜੀ ਵੀ ਹਕੂਮਤ ਆਏਗੀ ਉਹ ਜ਼ਰੂਰ ਕੋਸ਼ਿਸ਼ ਕਰੇਗੀ ਕਿ ਅਸੀਂ ਵਸਾਇਲ ਜਿਹੜੇ ਨੇ ਉਹਨਾਂ ਤੱਕ ਲੈ ਕੇ ਜਾਈਏ। ਅੱਛਾ, ਥੋੜੀ ਦੇਰ ਪਹਿਲੇ ਤੁਸੀਂ ਚੀਜ਼ ਮੈਂਸ਼ਨ ਕੀਤੀ ਹੈ ਕਿ GB ਦੇ ਇਲੈਕਸ਼ਨਸ ਜਿਹੜੇ ਹਨ ਉਹਨਾਂ ਦੇ ਅਸਰਾਤ ਇਸ ਸਾਈਡ ਤੇ ਨਹੀਂ ਆਉਂਦੇ ਸਨ ਬਾਕੀ ਪਾਕਿਸਤਾਨ ਦੇ ਸੂਬਿਆਂ ਤੇ। ਇਸ ਵਾਰੀ ਆ ਰਹੇ ਨੇ, ਇਹਦੀ ਮੇਨ ਵਜੂਹਾਤ ਕੀ ਤੁਸੀਂ ਜਿਹੜੀ ਆ ਉਹ ਫੀਲ ਕੀਤੀ ਹੈ? ਇਹਦੀ ਮੇਨ ਵਜ੍ਹਾ, ਸਭ ਤੋਂ ਵੱਡੀ ਵਜ੍ਹਾ ਇਹ ਵੇ ਕਿ KP ਦੇ ਵਿੱਚ ਮੈਂ ਪਹਿਲੇ KP ਨੇ ਗਿਲਗਿਤ ਬਲਤਿਸਤਾਨ ਜਿਸ ਨਾਲ ਮੈਂ ਪਹਿਲੇ ਗੱਲ ਕੀਤੀ ਤੁਹਾਡੇ ਨਾਲ ਕਿ ਗਿਲਗਿਤ ਬਲਤਿਸਤਾਨ 'ਚ ਹਮੇਸ਼ਾ ਜਿਸ ਪਾਰਟੀ ਦੀ ਹਕੂਮਤ ਵਫਾਕ 'ਚ ਹੁੰਦੀ ਸੀ ਉਹਦੀ ਹੀ ਹਕੂਮਤ ਉੱਥੇ ਬਣਦੀ ਸੀ, ਔਰ ਉਹਦੀ ਹੀ ਉੱਥੇ ਇਲੈਕਸ਼ਨ ਦੇ ਵਿੱਚ ਵੀ ਭਰਪੂਰ ਮੁਦਾਖਲਤ ਹੁੰਦੀ ਸੀ। ਅਤੇ ਜਿਹੜੀਆਂ ਫਿਰ ਮੁਤਾਸਰਾ ਪਾਰਟੀਆਂ ਸਨ, ਜਿਹੜੀਆਂ ਆਪੋਜੀਸ਼ਨ ਦੀਆਂ ਜਮਾਤਾਂ ਹੁੰਦੀਆਂ ਸਨ, ਉਹਨਾਂ ਨੂੰ ਫਿਰ ਉੱਥੇ ਸਪੇਸ ਨਹੀਂ ਸੀ ਮਿਲਦੀ ਆਪਣੀ ਇਲੈਕਸ਼ਨ ਕੰਪੇਨ ਚਲਾਉਣ ਦੀ, ਉਹਨਾਂ ਨੂੰ ਮੌਕਾ ਨਹੀਂ ਸੀ ਮਿਲਦਾ। ਜਿਵੇਂ ਇਸ ਵਾਰੀ PTI ਨੂੰ ਨਹੀਂ ਮਿਲ ਰਿਹਾ। PTI ਦਾ ਦਾਅਵਾ ਹੈ ਕਿ ਉਹਨਾਂ ਨੂੰ ਨਹੀਂ ਮਿਲ ਰਿਹਾ। ਉਹਨਾਂ ਦੀ ਸ਼ਿਕਾਇਤ ਤੁਸੀਂ ਦਰੁਸਤ ਕਹਿ ਰਹੇ ਹੋ ਕਿ ਇਹ ਸ਼ਿਕਾਇਤ ਦਾ ਤਹਫਜ਼ਾਤ ਦਾ ਇਜ਼ਹਾਰ ਕਰ ਰਹੇ ਨੇ ਕਿ ਉਹਨਾਂ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਮਿਲ ਰਹੀ। ਲੇਕਿਨ ਅਗਰ ਜਿਹੜੀਆਂ ਦੂਸਰੀਆਂ ਜਮਾਤਾਂ ਨੇ
ਪੀਪਲਸ ਪਾਰਟੀ ਹੋ ਗਈ, ਨੂਨ ਲੀਗ ਇਸਤਕਾਮ ਪਾਰਟੀ ਹੋ ਗਈ, ਨੂਨ ਲੀਗ ਤੇ ਵਫਾਕ ਦੀ ਹਕੂਮਤ ਹੈ ਨਾ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ, ਕੋਈ ਮਸਲਾ ਰੋਲਾ ਹੀ ਨਹੀਂ। ਨਹੀਂ ਉਹਨਾਂ ਨੂੰ। ਠੀਕ, ਤੇ ਇਸ ਵਾਸਤੇ ਨਾ ਜ਼ਿਆਦਾ ਚੁੱਕੇ ਜਮਾਤਾਂ ਜਿਹੜੀਆਂ ਨੇ ਇਸ ਵੇਲੇ ਇੰਤਖਾਬੀ ਮੁਹਿੰਮ ਦੇ ਵਿੱਚ ਸ਼ਰੀਕ ਨੇ, ਤੇ ਉਹਦੀ ਵਜ੍ਹਾ ਤੋਂ ਜ਼ਿਆਦਾ ਉੱਥੇ ਐਕਟੀਵਿਟੀ ਹੋਈ ਹੈ। ਇੰਤਖਾਬੀ ਮੁਹਿੰਮ ਜਿਹੜੀ ਜ਼ਿਆਦਾ ਜੋਸ਼ੋ ਖਰੋਸ਼ ਨਾਲ ਚਲਾਈ ਗਈ ਹੈ, ਤੇ ਉਹਦੇ ਅਸਰਾਤ ਜਿਹੜੇ ਨੇ ਫਿਰ ਚੂँਕਿ ਦੋ ਧਾਦੀ ਜਮਾਤਾਂ ਆਮਣੇ ਸਾਹਮਣੇ ਸਨ, ਪੀਪਲਸ ਪਾਰਟੀ ਤੇ ਨੂਨ ਲੀਗ, ਇਸ ਵਾਸਤੇ ਵੀ ਜਿਹੜੀ ਦੋਨਾਂ ਦੇ ਦਰਮਿਆਨ ਬਿਆਨਬਾਜ਼ੀ ਹੋਈ ਹੈ, ਕਸ਼ੀਦਗੀ ਦਾ ਜਿਹੜਾ ਉਹ ਇੱਕ ਪਹਿਲੂ ਸਾਹਮਣੇ ਆਇਆ, ਉਹਦੀ ਵਜ੍ਹਾ ਤੋਂ ਜਿਹੜਾ ਉਹ ਪਾਕਿਸਤਾਨ ਦੀ ਸਿਆਸਤ ਤੱਕ ਉਹਦੇ ਜਿਹੜੀ ਉੱਥੋਂ ਦੀ ਇੰਤਖਾਬੀ ਸਿਆਸਤ ਉਹਦਾ ਅਸਰ ਪਹੁੰਚਿਆ। ਇਹ ਵਜ੍ਹਾ ਹੈ ਮੇਨ ਰੀਜ਼ਨ। ਠੀਕ ਹੈ, ਤੇ ਇਹ ਦੱਸੋ ਕਿ ਖਵਾਤੀਨ ਦੀ ਜਿਹੜੀ ਉਧਰ ਰਜਿਸਟਰਡ ਵੋਟਰ ਦੀ ਤਾਦਾਦ ਉਹ ਹੈ ਤਕਰੀਬਨ 4,54,708, ਤੇ ਉਹਨਾਂ ਚੋਂ ਕਿੰਨੀ ਖਵਾਤੀਨ ਜਿਹੜਾ ਉਹ ਆਪਣਾ ਹੱਕ ਜਿਹੜੀ ਹੈ ਉਹ ਵੋਟ ਕਾਸਟ ਕਰਨ ਵਾਸਤੇ ਬਾਹਰ ਨਿਕਲੀਆਂ ਨੇ, ਤੇ ਕਿਹੜੀ ਪਾਰਟੀ ਖਵਾਤੀਨ ਨੂੰ ਇੰਪਾਵਰਮੈਂਟ ਵਾਸਤੇ ਮੇਜਰ ਕੰਮ ਕਰੇਗੀ, ਤੁਹਾਨੂੰ ਕੀ ਲੱਗਦਾ ਹੈ? ਦੇਖੋ, ਇੱਕ ਤੇ ਖਵਾਤੀਨ ਦੀ ਇੰਪਾਵਰਮੈਂਟ ਦੇ ਹਵਾਲੇ ਨਾਲ ਬਿਲਾਵਲ ਭੁੱਟੋ ਜ਼ਰਦਾਰੀ ਨੇ ਜਿਹੜਾ ਬੇਨਜ਼ੀਰ ਇਨਕਮ ਸਪੋਰਟ ਪ੍ਰੋਗਰਾਮ, ਬਿਲਕੁਲ ਹੈ, ਤੇ ਉਹ ਖਵਾਤੀਨ ਦੀ ਇੰਪਾਵਰਮੈਂਟ ਦਾ ਪ੍ਰੋਗਰਾਮ ਸਹੀ ਹੈ। ਔਰ ਦੇਖੋ, ਸਾਡੀ ਨੂਨ ਲੀਗ ਦੀ ਵਜ਼ੀਰ ਆਲਾ ਜਿਹੜੀਆਂ ਨੇ ਪੰਜਾਬ ਦੀਆਂ, ਉਹ ਵੀ ਖਤੂਨ ਨੇ, ਔਰ ਮੈਂ ਸਮਝਦਾ ਕਿ ਦੋਨਾਂ ਪਾਰਟੀਆਂ ਜਿਹੜੀਆਂ ਨੇ ਉਹ ਖਵਾਤੀਨ ਦੇ ਜਿਹੜੇ ਹਕੂਕ ਨੇ ਉਹ ਦੇਣ ਵਾਸਤੇ ਉਹ ਤਿਆਰ ਨੇ, ਉਹਨਾਂ ਨੂੰ ਪਾਵਰ ਕਰਨ ਵਾਸਤੇ ਤਿਆਰ ਨੇ। ਤੇ ਇਸ ਤਰ੍ਹਾਂ ਦੇ ਜਿਹੜੇ ਮਨਸੂਬੇ ਨੇ ਖਵਾਤੀਨ ਦੀ ਇੰਪਾਵਰਮੈਂਟ ਦੇ, ਉਸ ਏਰੀਏ 'ਚ ਖਵਾਤੀਨ ਦੀ ਇੰਪਾਵਰਮੈਂਟ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬੜਾ ਦੂਰ ਦਰਾਜ਼ ਪਸਮਾਨਦਾ ਇਲਾਕਾ ਹੈ, ਤੇ ਖਵਾਤੀਨ ਦੀ ਜ਼ਾਹਰ ਹੈ ਉੱਥੋਂ ਰਸਾਈ ਜਿਹੜੀ ਹੈ ਤਾਲੀਮ ਦੀ, ਬਾਕੀ ਮਾਮਲਾਤ ਦੀ ਚੀਜ਼ਾਂ ਦੇ, ਤੇ ਮੈਂ ਸਮਝਦਾ ਕਿ ਦੋਨੋਂ ਜਮਾਤਾਂ ਜਿਹੜੀਆਂ ਨੇ, ਔਰ ਇਹ ਵੀ ਇੱਕ ਚਾਂਸ ਮੌਜੂਦ ਹੈ ਕੋਈ ਐਸਾ, ਇਹ ਨਤਾਇਜ ਤੋਂ ਪਤਾ ਲੱਗੇਗਾ ਕਿ ਨਤਾਇਜ ਕਿਸ ਤਰ੍ਹਾਂ ਦੇ ਆਉਂਦੇ ਨੇ। ਅਗਰ ਕਿਸੇ ਇੱਕ ਪਾਰਟੀ ਨੂੰ ਕੋਈ ਵਾਜ਼ਿਹ ਅਕਸਰੀਅਤ ਨਾ ਮਿਲੀ, ਇਤਿਹਾਦ ਵੀ ਹੋ ਸਕਦਾ, ਤੇ ਫਿਰ ਜਿਹੜਾ ਮਖਲੂਤ ਹਕੂਮਤ ਜਿਹੜੀ ਹੈ ਉਹ ਵੀ ਉੱਥੇ ਬਣ ਸਕਦੀ ਹੈ। ਠੀਕ ਹੈ, ਔਰ ਇਹਦੇ ਵਿੱਚ ਖਵਾਤੀਨ ਦੀਆਂ ਜਿਹੜੀਆਂ ਜੇ 24 ਸੀਟਾਂ ਜੇ ਨਾ, ਇਹਦੀਆਂ ਜਨਰਲ ਨਸ਼ਿਸਤਾਂ ਜੇ ਗਿਲਗਿਤ ਬਲਤਿਸਤਾਨ ਅਸੈਂਬਲੀ ਦੀਆਂ, ਜੀ ਜੀ, ਤੇ ਉਹਦੇ ਵਿੱਚ 9 ਜਿਹੜੀਆਂ ਨੇ ਮਖਸੂਸ ਨਸ਼ਿਸਤਾਂ ਨੇ, 9 ਦੇ ਵਿੱਚ 6 ਜਿਹੜੀਆਂ ਨੇ ਉਹ ਖਵਾਤੀਨ ਦੀਆਂ ਜਿਹੜੀਆਂ ਨਸ਼ਿਸਤਾਂ ਨੇ ਉਹ ਨੇ। ਔਰ ਮੇਰਾ ਖਿਆਲ ਹੈ ਕਿ ਉਹਦੇ ਵਿੱਚ ਜਿਹੜੀ ਗਿਲਗਿਤ ਬਲਤਿਸਤਾਨ ਦੀ ਹਕੂਮਤ ਹੋਏਗੀ, ਉਹ ਦੋਨਾਂ ਪਾਰਟੀਆਂ ਜਿਹੜੀ ਪਾਰਟੀ ਬਣਾਏ, ਉਹ ਹਕੂਮਤ ਦੇ ਵਿੱਚ ਵੀ ਜਿਹੜਾ ਖਵਾਤੀਨ ਦੀ ਨੁਮਾਇੰਦਗੀ ਜਿਹੜੀ ਹੈ ਉਹ ਜਮਾਤਾਂ ਦੇਣਗੇ। ਠੀਕ ਹੈ, ਤੇ ਇੱਕ ਗਿਲਗਿਤ ਬਲਤਿਸਤਾਨ ਬੜਾ ਖੂਬਸੂਰਤ, ਰੱਬ ਵੱਲੋਂ ਹੀ ਸਾਨੂੰ ਇੱਕ ਤੋਹਫਾ ਮਿਲਿਆ ਰੱਬ ਦਾ। ਉਧਰ ਖੂਬਸੂਰਤ ਵਾਦੀਆਂ ਨੇ, ਖੂਬਸੂਰਤ ਮੰਜ਼ਰ ਵੇਖਣ ਨੂੰ ਮਿਲਦੇ ਨੇ, ਤੇ ਪਾਕਿਸਤਾਨ ਇੱਥੋਂ ਬੜਾ ਜਿਹੜਾ ਉਹ ਇਨਕਮ ਵੀ ਜਨਰੇਟ ਕਰ ਸਕਦਾ ਹੈ ਇਨ ਸੈਂਸ ਟੂ ਟੂਰਿਜ਼ਮ। ਅਗਰ ਜੇ ਅਸੀਂ ਟੂਰਿਜ਼ਮ ਵਾਲੇ ਮਾਮਲਾ 'ਚ ਉਧਰ ਬਿਹਤਰ ਕਰ ਲਈਏ ਤੇ ਜੇ ਉਧਰ ਪ੍ਰੋਪਰ ਫੁੱਲ ਪ੍ਰੂਫ ਸਿਕਿਉਰਿਟੀ ਦਈਏ, ਜਿਹੜੇ ਬਾਹਰ ਤੋਂ ਬੈਰੂਨੇ ਮੁਲਕ ਤੋਂ ਆਉਂਦੇ ਨੇ ਸਿਆ, ਉਹਨਾਂ ਨੂੰ ਪ੍ਰੋਪਰ ਅਸੀਂ ਵਿਖਾਈਏ ਆਪਣੇ ਮਾਮਲਾਤ, ਆਪਣੇ ਗਿਲਗਿਤ ਬਲਤਿਸਤਾਨ ਦੇ, ਉਧਰ ਸਕਰਦੂ ਲੈ ਜਾਈਏ ਉਹਨਾਂ ਨੂੰ, ਬਾਕੀ ਹੁੰਜ਼ਾ ਲੈ ਜਾਈਏ, ਉਧਰ ਤੇ ਬੜੀ ਇਹ ਖੂਬਸੂਰਤ ਵਾਦੀਆਂ ਵੀ ਮੌਜੂਦ ਨੇ। ਜਿਹੜੀ ਹੈ ਉਹ ਤਨਜ਼ੀਮ ਜਾਂ ਪਾਰਟੀ ਜਿਹੜਾ ਉਹ ਫੋਕਸ ਕੰਮ ਕਰੀਗੀ। ਅੱਛਾ, ਉਹ ਦੇਖੋ ਕਿ ਜਿਹੜਾ ਗਿਲਗਿਤ ਬਲਤਿਸਤਾਨ ਹੈ, ਇਹ ਮਾਦਨੀਆਤ ਦੇ ਹਵਾਲੇ ਨਾਲ ਬੜਾ ਮਾਲਾ ਮਾਲ ਖਿੱਤਾ ਹੈ, ਔਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਸਿਆਹਤ ਦੇ ਹਵਾਲੇ ਨਾਲ ਵੀ ਜਿਹੜਾ ਪੂਰੀ ਦੁਨੀਆ ਦਾ ਜਿਹੜਾ ਲੋਕ ਜਿਹੜੇ ਨੇ ਉੱਥੇ ਸਿਆਹਤ ਵਾਸਤੇ ਆਉਂਦੇ। ਬਿਲਕੁਲ, ਤੁਸੀਂ ਹੁਣ ਵੀ ਜਾ ਕੇ ਵੇਖੋ, ਤੁਹਾਨੂੰ ਸਾਡੇ ਲੋਕਲ ਪਾਕਿਸਤਾਨੀ ਜਿਹੜੇ ਟੂਰਿਸਟ ਨੇ ਉਹ ਵੀ ਬਹੁਤ ਜਾਂਦੇ ਨੇ। ਬਿਲਕੁਲ, ਲੇਕਿਨ ਤੁਹਾਨੂੰ ਉਹਨੇ ਜਿਹੜੇ ਗੋਰੇ ਨੇ ਉਹ ਤੁਹਾਨੂੰ ਸ਼ਾਇਦ ਇਸਲਾਮਾਬਾਦ 'ਚ ਨਾ ਮਿਲਣ ਜਿੰਨੇ ਤੁਹਾਨੂੰ ਉੱਥੇ ਗਿਲਗਿਤ ਬਲਤਿਸਤਾਨ 'ਚ ਨਜ਼ਰ ਆਉਣਗੇ। ਪੂਰੀ ਦੁਨੀਆ 'ਚ ਲੋਕ ਜਿਹੜੇ ਜੋ ਸਿਆਹਤ ਵਾਸਤੇ ਉੱਥੇ ਆਉਂਦੇ ਨੇ, ਲੇਕਿਨ ਸਿਆਹਤ ਨੂੰ ਫਰੋਗ ਦੇਣ ਵਾਸਤੇ, ਉਹਨੂੰ ਉਹਦੇ ਤੋਂ ਇੱਕ ਜ਼ਰੇ ਮੁਬਾਦਲਾ ਦਾ ਜ਼ਰੀਆ ਬਣਾਉਣ ਵਾਸਤੇ ਜਿਹੜਾ ਉਹ ਪਾਕਿਸਤਾਨ ਦੀ ਹਕੂਮਤ ਨੂੰ ਔਰ ਗਿਲਗਿਤ ਬਲਤਿਸਤਾਨ ਦੀ ਜਿਹੜੀ ਹਕੂਮਤ ਹੋਏਗੀ, ਉਹਨਾਂ ਨੂੰ ਪੂਰਾ ਮੈਂ ਸਮਝਦਾ ਕਿ ਪਹਿਲੀ ਨੰਬਰ 1 ਤਰਜੀਹ ਜਿਹੜੀ ਹੈ ਉਹ ਉਹਨਾਂ ਨੂੰ ਜਿਹੜੀ ਹੈ ਉਹ ਟੂਰਿਜ਼ਮ। ਠੀਕ ਹੈ ਖਾਲਿਦ ਕਯੂਮ ਸਾਹਿਬ, ਅਸੀਂ ਤੁਹਾਡੇ ਨਾਲ ਜੁੜੇ ਰਵਾਂਗੇ। ਹੁਣ ਚੀਫ ਇਲੈਕਸ਼ਨ ਕਮਿਸ਼ਨਰ ਗਿਲਗਿਤ ਬਲਤਿਸਤਾਨ ਦੀ ਮੀਡੀਆ ਨਾਲ ਗੁਫ਼ਤਗੂ ਜਾਰੀ, ਅਸੀਂ ਤੁਹਾਨੂੰ ਉਹ ਵਿਖਾਣੇ थे और पोलिंग स्टेशन के अंदर तिल धरने के लिए भी जगह नहीं था, और ख़ुसूसन पोलिंग फीमेल पोलिंग स्टेशनों में, लेडीज़ के जो पोलिंग स्टेशन उनमें, और अभी इस वक्त भी पोलिंग हो रहा है। 5 बजे वक्त ख़त्म है, लेकिन जो पोलिंग स्टेशन के अंदर है उनके वोट हो रहा है कास्ट।
तो काउंटिंग का अमल स्टार्ट हुआ है? हाँ, काउंटिंग बिल्कुल जहाँ कंप्लीट है वहाँ काउंटिंग का अमल शुरू हुआ है और ये पूरा मन और साफ सर, जो सुथरा हार्ड इलेक्शन हो। एरियाज हैं वहाँ पे आप लोगों ने क्या इंतजामात किए? वहाँ हार्ड एरिया के लिए भी वहाँ के लिए फुल प्रूफ सिक्योरिटी का इंतजाम किया है। वहाँ भी जहाँ जहाँ पोलिंग कंप्लीट हुआ है वहाँ भी गिनती शुरू है तो रिजल्ट आना शुरू हो गया है। तो टोटल सर आपने इलेक्शन के लिए कितने अमला तैनात किया था, इस हवाले से थोड़ा सा बताइएगा। ये सिक्योरिटी का कोई तकरीबन 15,000 से ज़्यादा होता है पूरे जीबी में, पूरे सूबे में हमने तैनात किया है। तो क्या कहेंगे सर, क्या पैगाम देंगे, क्योंकि काफ़ी जगहों से कुछ इल्ज़ामात भी आ रहे हैं, इस हवाले से आप क्या कहेंगे? अब कोई इल्ज़ाम नहीं इस वक्त तक हमें पर न कोई मेरे पास कंप्लेन आप आए। लोगों का कहना है कि लिस्टों में उनका नाम नहीं है, या फिर वो उसमें बात तो इस हवाले से भी थोड़ा वो बताइएगा। गुजारिश है वो मैं खुद जाकर क्लियर किया। उनके पास जो पिक्टोरियल लिस्ट में था, दूसरे में दोनों लिस्टें मेरी बनी हुई है, हमारे इलेक्शन कमीशन का और नादरे का, तो दोनों ऑथेंटिकेट किए, वो ऑथेंटिक थे, तो उनको मैंने इजाज़त दिया। तो बड़े पुरअमन तरीके से वो सब कोई महरूम नहीं हुआ, सबका वोट कास्ट हुआ है। सर, आप मुख्तलिफ स्टेशन पे बजात खुद भी गए और लोगों की तरफ से क्या रिस्पॉन्स था सर? ਜੀ ਤਾਂ ਖਾਲਿਦ ਕਯੂਮ ਸਾਹਿਬ, ਜਿਵੇਂ ਤੁਸੀਂ ਵੇਖਿਆ ਕਿ ਚੀਫ ਇਲੈਕਸ਼ਨ ਕਮਿਸ਼ਨਰ ਜਿਹੜੇ ਹਨ ਉਹ ਸ਼ਹਿਬਾਜ਼ ਸਾਹਿਬ ਉਹ ਜੀਬੀ ਦੇ ਗੱਲਬਾਤ ਕਰ ਰਹੇ ਸਨ। ਉਹਨਾਂ ਨੇ ਇੱਕ ਪੁਆਇੰਟ ਰੇਜ਼ ਕੀਤਾ ਕਿ ਸਿਕਿਉਰਿਟੀ ਸੂਰਤ-ਹਾਲ ਬੜੀ ਇਧਰ ਅਮਨੋ ਅਮਾਨ ਦੇ ਨਾਲ ਪੋਲਿੰਗ ਹੋਈ ਹੈ। ਹੁਣ ਉਸ ਤੋਂ ਬਾਅਦ ਵੋਟਾਂ ਦੀ ਜਿਹੜੀ ਹੈ ਉਹ ਗਿਣਤੀ ਸ਼ੁਰੂ ਹੋਈ ਵੀ, ਕਹਿੰਦਾ ਜਿਹੜੀ ਗਿਣਤੀ ਦਾ ਅਮਲ ਉਹ 7 ਵਜੇ ਤੱਕ ਮੇਰੇ ਖਿਆਲ ਨਾਲ ਜਾਰੀ ਰਹੇਗਾ। ਅੱਛਾ, ਇਹ ਦੇਖੋ ਕਿ ਜਿਹੜੀ ਉਹਨਾਂ ਸਿਕਿਉਰਿਟੀ ਸੂਰਤ-ਹਾਲ ਤੇ ਗੱਲ ਕੀਤੀ ਹੈ, ਜਿਹੜੇ ਸਿਕਿਉਰਿਟੀ ਦੇ ਇੰਤਜ਼ਾਮਾਤ ਇਲੈਕਸ਼ਨ ਦੇ ਅਮਲ ਦੇ ਦੌਰਾਨ ਕੀਤੇ ਗਏ ਨੇ, ਮੈਂ ਸਮਝਦਾ ਕਿ ਉਹ ਬੜੇ ਜਿਹੜੇ ਨੇ ਸਹੀ ਇੰਤਜ਼ਾਮਾਤ ਉਹਨਾਂ ਕੀਤੇ ਨੇ। ਜਿਵੇਂ ਉਹਨਾਂ ਕਿਹਾ ਕਿ 15,000 ਤੋਂ ਜ਼ਿਆਦਾ ਸਿਕਿਉਰਿਟੀ ਅਹਿਲਕਾਰ ਤਾਇਨਾਤ ਨੇ ਕੀਤੇ ਗਏ ਪੰਜਾਬ ਤੋਂ ਵੀ ਬੜੀ। ਔਰ ਇਹ ਤੁਸੀਂ ਦੇਖੋ ਕਿ ਬੜੀ ਖੁਸ਼ਾਇੰਦ ਗੱਲ ਹੈ ਕਿ ਜੀਬੀ ਦਾ ਸਾਰਾ ਇਲੈਕਸ਼ਨ ਜਿਹੜਾ ਉਹ ਇੰਤਹਾਈ ਪੁਰਅਮਨ ਤਰੀਕੇ ਨਾਲ ਹੋ ਗਿਆ। ਔਰ ਸਾਰੀ ਜਿਹੜੀ ਇਲੈਕਸ਼ਨ ਕੰਪੇਨ ਹੈ ਉਹ ਕੋਈ ਉਕਾ ਦੁਕਾ ਵਾਕਿਆਤ ਤੇ ਹੋ ਜਾਂਦੇ ਨੇ, ਤੇ ਪੋਲਿੰਗ ਤੇ ਵੀ ਤੁਸੀਂ ਜਿਹੜਾ ਕਿਤੇ ਦੋਵਾਂ ਪਾਰਟੀਆਂ ਦੇ ਲੋਕ ਆਪਸ ਤੂੰ ਮੈਂ ਤਲਖੀ ਇਸ ਤਰ੍ਹਾਂ ਹੱਥਾਪਾਈ ਹੋ ਜਾਂਦੀ ਹੈ, ਲੇਕਿਨ ਕੋਈ ਨਾ ਖੁਸ਼ਗਵਾਰ ਵਾਕਿਆ ਜਿਹੜਾ ਪੇਸ਼ ਨਹੀਂ ਆਇਆ। ਬੜੀ ਅੱਛੀ ਗੱਲ ਹੈ। ਮੈਂ ਸਮਝਦਾ ਕਿ ਇਹਦਾ ਇੱਕ ਅੱਛਾ ਮੈਸੇਜ ਜਿਹੜਾ ਉਹ ਇਹਨਾਂ ਇਲੈਕਸ਼ਨਾਂ ਦੇ ਬਾਰੇ, ਇਹਨਾਂ ਇੰਤਖਾਬਾਤ ਦੇ ਬਾਰੇ ਉਹ ਜਾਏਗਾ। ਔਰ ਇਹਦੇ ਨਾਲ ਮੈਂ ਸਮਝਦਾ ਕਿ ਜਿਹੜੇ ਉੱਥੋਂ ਦੀ ਇਸ ਇਲੈਕਸ਼ਨ ਦੀ ਇੱਕ ਸਾਖ ਹੈ ਉਹ ਵੀ ਕਾਇਮ ਹੋਏਗੀ। ਔਰ ਇਸ ਹਵਾਲੇ ਦੇ ਨਾਲ ਮੈਂ ਸਮਝਦਾ ਕਿ ਵਫਾਕੀ ਹੁਕੂਮਤ ਨੇ ਔਰ ਉੱਥੋਂ ਦੀ ਜਿਹੜੀ ਨਿਗਰਾਨ ਹੁਕੂਮਤ ਸੀ ਔਰ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਜਿਹੜੇ ਨੇ, ਮੈਂ ਸਮਝਦਾ ਕਿ ਉਹਨਾਂ ਅੱਛੇ ਇੰਤਜ਼ਾਮਾਤ ਕੀਤੇ ਨੇ ਕਿ ਕੋਈ ਨਾ ਖੁਸ਼ਗਵਾਰ ਵਾਕਿਆ ਪੇਸ਼ ਨਹੀਂ ਆਇਆ। ਔਰ ਇਲੈਕਸ਼ਨ ਕੰਪੇਨ ਦੇ ਦੌਰਾਨ ਵੀ ਜਿਹੜਾ ਕੋਈ ਤਸਾਦਮ ਵਾਲੀ ਕੋਈ ਉਸ ਤਰ੍ਹਾਂ ਵੱਡੀ ਕੋਈ ਸੂਰਤ-ਹਾਲ ਉੱਥੇ ਪੈਦਾ ਨਹੀਂ ਹੋਈ। ਔਰ ਸਾਰੀਆਂ ਜਮਾਤਾਂ ਜਿਹੜੀਆਂ ਜਿੱਥੇ ਜਿੱਥੇ ਜਲਸਾ ਕਰਨਾ ਚਾਹੁੰਦੀਆਂ ਹਨ ਉਹਨਾਂ ਨੂੰ ਵੀ ਉੱਥੇ ਸਿਕਿਉਰਿਟੀ ਜਿਹੜੀ ਹੈ ਮੁਹੱਈਆ ਕੀਤੀ ਗਈ, ਫਰਾਹਮ ਕੀਤੀ ਗਈ। ਇੱਕ ਤੁਸੀਂ ਜਿਹੜਾ ਉਹ ਦਿਲਚਸਪ ਜਿਹੜੇ ਇਲੈਕਸ਼ਨ ਜਿਹੜੇ ਹਲਕਿਆਂ ਦੇ ਅੰਦਰ ਹੋ ਰਹੇ ਨੇ ਉਹਨਾਂ ਦੇ ਬਾਰੇ ਵੀ ਦੱਸੋ, ਜਿੱਧਰ ਕੋਈ ਕਾਂਟੇਦਾਰ ਤੇ ਤੜਕਾ ਲੱਗੇ ਹੋਏ ਮੁਕਾਬਲਾ ਚੱਲ ਰਿਹਾ ਉਧਰ। ਇੱਕ ਤਾਂ ਹੁਣ ਥੋੜੀ ਦੇਰ ਤੱਕ ਰਿਜ਼ਲਟ ਵੀ ਆਉਣਾ ਸ਼ੁਰੂ ਹੋ ਜਾਣਗੇ, ਉਹ ਪਤਾ ਲੱਗ ਜਾਏਗਾ। ਲੇਕਿਨ ਜਿਹੜਾ ਇੰਤਖਾਬੀ ਮੁਹਿੰਮ ਦੇ ਦੌਰਾਨ ਜਿਹੜੇ ਕਾਂਟੇਦਾਰ ਸਾਨੂੰ ਮੁਕਾਬਲੇ ਨਜ਼ਰ ਆਏ ਨੇ, ਉਹਦੇ ਵਿੱਚ ਇੱਕ ਤੇ ਗਿਲਗਿਤ 2 ਹਲਕਾ ਜਿਹੜਾ ਉਹਦੇ ਵਿੱਚ ਜਿੱਥੋਂ ਨੂਨ ਲੀਗ ਦੇ ਜਿਹੜੇ ਸਾਬਕ ਵਜ਼ੀਰ ਆਲਾ ਨੇ ਹਫੀਜ਼ੁਰ ਰਹਿਮਾਨ ਸਾਹਿਬ ਉਹ ਇਲੈਕਸ਼ਨ ਲੜ ਰਹੇ ਨੇ। ਉੱਥੇ ਪੀਪਲਸ ਪਾਰਟੀ ਦੇ ਜਿਹੜੇ ਨੇ ਉਹ ਸਾਬਕ ਰੁਕਨ ਨੇ ਜਮੀਲ ਅਹਿਮਦ, ਉਹ ਉਹਨਾਂ ਦੇ ਮਤੇ ਮੁਕਾਬਲ ਨੇ। ਠੀਕ ਹੈ। ਤੇ ਫਿਰ ਇੱਕ ਜਿਹੜਾ ਉਹ ਕੋਈ ਆਜ਼ਾਦ ਕੈਂਡੀਡੇਟ ਵੀ ਨੇ, ਉਹਨਾਂ ਦੇ ਮਤੇ ਮੁਕਾਬਲ। ਉੱਥੇ ਦੱਸਦੇ ਨੇ ਕਿ ਬੜਾ ਤਿੰਨੇ ਬੜੇ ਕਾਂਟੇਦਾਰ ਜਿਹੜਾ ਨਾ ਮੁਕਾਬਲਾ ਜਿਹੜਾ ਉਸ ਹਲਕੇ 'ਚ ਵੀ ਹੋ ਰਿਹਾ। ਫਿਰ ਇੱਕ ਹੋਰ ਬੜਾ ਦਿਲਚਸਪ ਮੁਕਾਬਲਾ ਸਤੌਰ ਦੇ ਵਿੱਚ। ਅੱਛਾ। ਉੱਥੇ ਜਿਹੜੇ PTI ਦੇ ਉੱਥੋਂ ਦੇ ਸਾਬਕ ਵਜ਼ੀਰ ਆਲਾ ਹਨ ਖਾਲਿਦ ਖੁਰਸ਼ੀਦ, ਉਹ ਆਪੀ ਦੇ ਇਲੈਕਸ਼ਨ ਨਹੀਂ ਲੜ ਸਕਦੇ, ਮਫਰੂਰ ਨੇ, ਤੇ ਉਹਨਾਂ ਦੀ ਵਾਲਦਾ ਉੱਥੇ ਇਲੈਕਸ਼ਨ ਲੜ ਰਹੀ। ਅੱਛਾ। ਤੇ ਉੱਥੇ ਵੀ ਜਿਹੜਾ ਉਹ ਪੀਪਲਸ ਪਾਰਟੀ ਦੇ ਨੂਨ ਲੀਗ ਜਿਹੜੇ ਉਹਨਾਂ ਦਾ ਮੁਕਾਬਲਾ 'ਚ ਉਮੀਦਵਾਰ ਉਹਨਾਂ ਦਿੱਤੇ ਨੇ, ਤੇ ਉਹ ਵੀ ਦੱਸਦੇ ਨੇ ਕਿ ਬੜਾ ਇੱਕ ਕਾਂਟੇਦਾਰ ਔਰ ਬੜਾ ਅਹਿਮ ਜਿਹੜਾ ਮੁਕਾਬਲਾ ਚੱਲ ਰਿਹਾ ਜੀਬੀ ਦਾ ਜਿਹੜਾ ਨਾ ਇਲੈਕਸ਼ਨ ਹੈ। ਔਰ ਇਸ ਤਰ੍ਹਾਂ ਜਿਹੜਾ ਸਾਬਕ ਵਜ਼ੀਰ ਆਲਾ ਸੀ ਹਾਜੀ ਗੁਲਬਰ ਖਾਨ, ਜਿਹੜਾ PTI ਤੋਂ ਜਿੱਤੇ ਸਨ, ਤੇ ਫਿਰ ਦੁਬਾਰਾ PTI ਛੱਡ ਕੇ ਤੇ ਉੱਥੇ ਉਹਨਾਂ ਆਪਣਾ ਗਰੁੱਪ ਬਣਾ ਲਿਆ। ਤੇ ਫਿਰ ਅੱਗੋਂ ਖਾਲਿਦ ਖੁਰਸ਼ੀਦ ਤੋਂ ਬਾਅਦ ਜਿਹੜਾ ਵਜ਼ੀਰ ਆਲਾ ਸਨ ਉੱਥੋਂ ਦੇ,
ਉਹ ਉਸ ਹਲਕੇ ਦਿਆਮਰ ਦੇ ਇਲਾਕੇ 'ਚੋਂ ਇਲੈਕਸ਼ਨ ਲੜ ਰਹੇ ਨੇ, ਉੱਥੇ ਵੀ ਦੱਸਦੇ ਨੇ ਕਿ ਬੜਾ ਜਿਹੜਾ ਉਹ ਸਖਤ ਮੁਕਾਬਲਾ। ਔਰ ਇੱਕ ਹੋਰ ਬੜਾ ਦਿਲਚਸਪ ਇਲੈਕਸ਼ਨ ਹੈ ਸਕਰਦੂ 'ਚ। ਅੱਛਾ, ਸਕਰਦੂ 'ਚ ਜਿਹੜਾ ਇਸ ਵੇਲੇ ਜਿਹੜੇ ਗਵਰਨਰ ਨੇ ਮਹਿੰਦੀ ਸ਼ਾਹ, ਉਹਨਾਂ ਦਾ ਬੇਟਾ ਇਲੈਕਸ਼ਨ ਲੜ ਰਿਹਾ, ਜਿਹੜਾ PTI ਦੇ ਦੌਰ ਦੇ ਵਿੱਚ ਉੱਥੇ ਗਵਰਨਰ ਸੀ ਰਾਜਾ ਜਲਾਲ, ਉਹਦੇ ਮੱਦੇ ਮੁਕਾਬਲ। ਯਾਨੀ ਇੱਕ ਤਰਫ ਸਾਬਕ ਗਵਰਨਰ ਖੁਦ ਲੜ ਰਿਹਾ ਇਲੈਕਸ਼ਨ, ਔਰ ਦੂਸਰੀ ਤਰਫ ਜਿਹੜਾ ਹੈ ਉਹ ਪੀਪਲਸ ਪਾਰਟੀ ਦੇ ਮੌਜੂਦਾ ਗਵਰਨਰ ਦਾ ਬੇਟਾ ਉੱਥੇ ਇਲੈਕਸ਼ਨ ਲੜ ਰਿਹਾ। ਔਰ ਪੀਪਲਸ ਪਾਰਟੀ ਜਿਹੜੇ ਮੌਜੂਦਾ ਗਵਰਨਰ ਨੇ ਮਹਿੰਦੀ ਸ਼ਾਹ, ਇਹ ਵਜ਼ੀਰ ਆਲਾ ਵੀ ਰਹੇ ਨੇ। ਇੱਥੇ ਵੀ ਦੱਸਦੇ ਨੇ ਕਿ ਬੜਾ ਇੱਕ ਕਾਂਟੇਦਾਰ ਜਿਹੜਾ ਮੁਕਾਬਲਾ ਸੀ। ਹੁਣ ਰਿਜ਼ਲਟ ਆਏਗਾ ਤੇ ਉਹ ਪਤਾ ਲੱਗ ਜਾਏਗਾ ਥੋੜੀ ਦੇਰ ਤੋਂ। ਹੋਰ ਵੀ ਜ਼ਾਹਰ ਹੈ ਹਰ ਹਲਕੇ ਦੇ ਵਿੱਚ ਉਮੀਦਵਾਰ ਜਿਹੜੇ ਨੂੰ ਜਿੱਤਣ ਵਾਸਤੇ ਆਉਂਦੇ ਨੇ ਤੇ ਪੂਰਾ ਆਪਣਾ ਜ਼ੋਰ ਲਾਉਂਦੇ ਨੇ, ਆਪਣੇ ਵਸਾਇਲ ਇਸਤੇਮਾਲ ਕਰਦੇ ਨੇ, ਤੇ ਹੁਣ ਦੇਖੋ ਰਿਜ਼ਲਟ ਆਉਂਦੇ ਨੇ। ਠੀਕ ਹੈ। ਤੇ ਨਾਜ਼ਰੀਨ ਇੱਕ ਵਾਰੀ ਫਿਰ ਤੁਹਾਨੂੰ ਦੱਸਦੇ ਚੱਲੀਏ ਕਿ GB ਦੇ ਜਿਹੜੇ ਹਨ ਉਹ ਇਲੈਕਸ਼ਨ ਦਾ ਅੱਜ ਦਿਹਾੜਾ ਸੀ। ਪੋਲਿੰਗ ਦਾ ਜਿਹੜਾ ਹੈ ਉਹ ਲਮਹਾ ਪੂਰਾ ਹੋ ਚੁੱਕਿਆ ਹੈ, ਮਰਹਲਾ ਮੁਕੰਮਲ ਹੋ ਚੁੱਕਿਆ ਹੈ। ਵੋਟਾਂ ਦੀ ਗਿਣਤੀ ਜਾਰੀ ਹੈ। ਚੌਪਾਲ ਨੂੰ ਗੈਰ ਹਤਮੀ ਗੈਰ ਸਰਕਾਰੀ ਨਤਾਇਜ ਮਿਲਣ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਿਆ ਹੈ। ਜ਼ਾਬਤਾ ਅਖਲਾਕ ਦੇ ਤਹਿਤ 7 ਵਜੇ ਤੋਂ ਪਹਿਲਾਂ ਨਤਾਇਜ ਨਸ਼ਰ ਨਹੀਂ ਕੀਤੇ ਜਾਣਗੇ। GB ਦੀ 24 ਜਨਰਲ ਨਸ਼ਿਸਤਾਂ ਉੱਤੇ 396 ਉਮੀਦਵਾਰ ਖਵਾਤੀਨ, ਬਜ਼ੁਰਗ, ਜਵਾਨ, ਖਸੂਸੀ ਅਫਰਾਦ ਵੀ ਵੋਟ ਪਾਉਣ ਨਪੜੇ। ਰਜਿਸਟਰਡ ਵੋਟਰਸ ਦੀ ਤਾਦਾਦ 9,58,000 ਤੋਂ ਵੱਧ ਦੱਸੀ ਜਾ ਰਹੀ ਹੈ। ਇੱਕ ਵਾਰੀ ਫਿਰ ਤੋਂ ਨਾਜ਼ਰੀਨ ਤੁਹਾਨੂੰ ਦੱਸਦੇ ਚਲੀਏ ਗਿਲਗਿਤ ਬਲਤਿਸਤਾਨ ਦੇ 24 ਹਲਕਿਆਂ ਲਈ ਪੋਲਿੰਗ ਦਾ ਮਰਹਲਾ ਮੁਕੰਮਲ ਹੋ ਚੁੱਕਿਆ ਹੈ। ਵੋਟਾਂ ਦੀ ਗਿਣਤੀ ਜਾਰੀ ਹੈ। ਚੌਪਾਲ ਨੂੰ ਗੈਰ ਹਤਮੀ ਗੈਰ ਸਰਕਾਰੀ ਨਤਾਇਜ ਮਿਲਣ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਿਆ ਹੈ। ਜ਼ਾਬਤੇ ਅਖਲਾਕ ਦੇ ਤਹਿਤ 7 ਵਜੇ ਤੋਂ ਪਹਿਲਾਂ ਨਤਾਇਜ ਨਸ਼ਰ ਕੀਤੇ ਜਾਣਗੇ। ਅਸੀਂ ਹਵਾਲੇ ਨਾਲ ਸਾਡੇ ਨਾਲ ਸੀਨੀਅਰ ਤਜਜ਼ੀਆਕਾਰ ਖਾਲਿਦ ਕਯੂਮ ਸਾਹਿਬ ਮੌਜੂਦ। ਤੁਹਾਡਾ ਬੜਾ ਸ਼ੁਕਰੀਆ, ਤੁਸੀਂ ਆਪਣਾ ਟਾਈਮ ਦਿੱਤਾ ਹੈ, ਸਾਨੂੰ ਜਿਹੜੇ ਆ ਲਮਹਾ ਬਲਹਮਾ ਅਪਡੇਟਸ ਦਿੱਤੀਆਂ ਨੇ। ਤੇ ਹੁਣ ਨਾਜ਼ਰੀਨ ਜਿਹੜੀ ਹੈ ਉਹ ਟਰਾਂਸਮਿਸ਼ਨ, ਖਸੂਸੀ ਟਰਾਂਸਮਿਸ਼ਨ GB ਦੇ ਇਲੈਕਸ਼ਨ ਦੇ ਹਵਾਲੇ ਨਾਲ ਇਖਤਤਾਮ ਦੇ ਮਰਹਲੇ ਨੂੰ ਪਹੁੰਚੀ ਹੈ। ਸਾਡੀ ਇਹੀ ਦੁਆਵਾਂ ਨੇ ਕਿ ਜਿਹੜੀ ਵੀ ਪਾਰਟੀ ਆਏ ਉਹ GB ਵਾਸਤੇ ਖਸੂਸਨ ਜਿਹੜਾ ਹੈ ਉਹ ਚੰਗੇ ਕੰਮ ਕਰੇ, ਉਹਨਾਂ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਦੀ ਖਵਾਤੀਨ ਦੀ ਜਿਹੜੀ ਹੈ ਉਹ ਇੰਪਾਵਰਮੈਂਟ ਵਾਸਤੇ ਖਸੂਸੀ ਕੰਮ ਕਰੇ। ਇਸ ਦੇ ਨਾਲ ਹੀ ਸਾਨੂੰ ਇਜਾਜ਼ਤ ਦਿਵੋ, ਮਿਲਾਂਗੇ ਇਨਸ਼ਾਅੱਲਾ ਕਿਸੇ ਹੋਰ ਟਰਾਂਸਮਿਸ਼ਨ ਦੇ ਅੰਦਰ। ਚੌਪਾਲ ਲਮਹਾ ਬਲਹਮਾ GB ਦੇ ਜਿਹੜੇ ਵੀ ਨਤਾਇਜ ਆਉਂਦੇ ਰਹਿਣਗੇ, ਅਸੀਂ ਤੁਹਾਨੂੰ ਲਮਹਾ ਬਲਹਮਾ ਅਪਡੇਟ ਕਰਦੇ ਰਹਾਂਗੇ। ਸਿਆਲਕੋਟ ਸ਼ਾਇਰ ਮਸ਼ਰਕ ਅਲਾਮਾ ਇਕਬਾਲ ਦਾ ਸ਼ਹਿਰ, ਖੇਲ ਦੇ ਮੈਦਾਨਾਂ ਵਿੱਚ ਫਖਰ ਦੀ ਪਹਿਚਾਨ। ਇਹ ਸ਼ਹਿਰ ਸਿਰਫ ਖੇਡਾਂ ਦਾ ਸਾਮਾਨ ਨਹੀਂ ਬਣਾਉਂਦਾ, ਬਲਕਿ ਖਾਬਾਂ ਨੂੰ ਹਕੀਕਤ ਬਣਾ ਦਿੰਦਾ। ਸਿਆਲਕੋਟ ਦੀਆਂ ਗਲੀਆਂ ਤੇ ਮੈਦਾਨ, ਬਾਜ਼ਾਰਾਂ ਤੇ ਰੋਜ਼ਗਾਰ ਦੀ ਜ਼ਿੰਦਗੀ ਤੱਕ ਹੁਣ ਇਹ ਹਰ ਖਬਰ ਹੋਵੇ ਤੁਹਾਡੇ ਨਾਲ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਸ਼ਹਿਰੀ ਤੇ ਦਈ ਇਲਾਕਿਆਂ ਵਿੱਚ ਸਿਹਤ ਦੇ ਮਸਲੇ, ਕਿੰਨੇ ਨਵੇਂ ਹਸਪਤਾਲ ਬਣਾਏ ਗਏ, ਵਬਾਵਾਂ ਦੀ ਰੋਕਥਾਮ ਲਈ ਕਿਹੜੇ ਕਦਮ ਚੁੱਕੇ ਗਏ, ਦਵਾਈਆਂ ਦੀ ਸਪਲਾਈ ਤੋਂ ਵੈਕਸੀਨੇਸ਼ਨ ਤੱਕ। ਪੰਜਾਬ ਦੇ ਦੂਰ ਦਰਾਜ਼ ਇਲਾਕਿਆਂ ਵਿੱਚ ਮਰੀਜ਼ਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਹੈ। ਸਿਹਤ ਨਾਲ ਜੁੜੀ ਹਰ ਗੱਲ ਪਿੰਡ ਤੋਂ ਸ਼ਹਿਰ ਤੱਕ, ਹਰ ਖਬਰ ਲੱਭਣ ਲਈ ਵੇਖੋ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਜੋ ਵਿਖਾਈ ਦਿੰਦਾ ਉਹ ਹੁੰਦਾ ਨਹੀਂ, ਤੇ ਜੋ ਹੁੰਦਾ ਉਹ ਵਿਖਾਈ ਨਹੀਂ ਦਿੰਦਾ। ਜੇ ਹਰ ਤਕਰੀਰ ਵਿੱਚ ਖੁਸ਼ਹਾਲੀ ਦੀਆਂ ਗੱਲਾਂ ਹੋਣ ਤੇ ਫੈਸਲੇ ਸਿਰਫ ਫਾਈਲਾਂ ਵਿੱਚ ਦਫਨ ਹੋਣ, ਜੇ ਸ਼ਹਿਰ ਤੇ ਪਿੰਡਾਂ ਵਿੱਚ ਵਾਅਦੇ ਤੇ ਦਾਅਵੇ ਹੀ ਗੂੰਜਦੇ ਹੋਵਨ, ਤਾਂ ਫਿਰ ਹੱਕ ਲਈ ਬੋਲਣਾ ਪਏਗਾ, ਸੱਚ ਲਈ ਸਵਾਲ ਚੁੱਕਣੇ ਪੈਣਗੇ। ਅਸੀਂ ਚੁੱਕਾਂਗੇ ਹਰ ਉਹ ਸਵਾਲ ਜੋ ਆਵਾਮ ਦੇ ਮੂੰਹ ਵਿੱਚ ਨਹੀਂ ਪਰ ਦਿਮਾਗਾਂ ਵਿੱਚ ਗੂੰਜਦਾ ਹੈ। ਵੇਖੋ ਲੋਕ ਰਾਜ ਪੀਰ ਰਾਤ 11:05 ਤੇ ਸਿਰਫ ਚੌਪਾਲ ਉੱਤੇ। अद्दी लानत दुनिया ताई सारी दुनिया दारा हूं, जे राज साहब दे खर्च न कीती लहसन गजब दियां मारा हूं। ਕੀ ਤੁਸੀਂ ਜਾਣਦੇ ਹੋ ਪਾਕਪਤਨ ਦਾ ਪੁਰਾਣਾ ਨਾਂ ਅਜੋਧਨ ਸੀ।
ਸਿਆਸੀ ਚਾਲਾਂ ਦੀ ਬਸਾਤ ਤੇ ਇਹ ਮੋਹਰਾ ਏ ਕਮਾਲ। ਹਰ ਦਿਨ ਸਿਆਸਤ ਤੇ ਮਈਸ਼ਤ ਦਾ ਹਾਲ। ਕੌਣ ਕਿਸ ਦੇ ਏਜੰਡੇ ਤੇ ਕਰ ਰਿਹਾ ਏ ਕੰਮ। ਅਕਵਾਮੇ ਆਲਮ ਦਾ ਕਿਰਦਾਰ, ਕੀ ਸਹੀ ਤੇ ਕੀ ਗਲਤ। ਨਾ ਮਾਜ਼ੀ ਦੀਆਂ ਗੱਲਾਂ, ਨਾ ਮੁਸਤਕਬਲ ਦੀਆਂ ਸੋਚਾਂ। ਵੇਖੋ ਅੱਜ ਦੀ ਗੱਲ, ਪੀਰ ਤੋਂ ਬੁੱਧ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਸਭ ਤੋਂ ਪਹਿਲਾਂ, ਸਭ ਤੋਂ ਤੇਜ਼, ਸੱਚੀਆਂ ਖਬਰਾਂ, ਗੈਰ ਜਾਣਬਦਾਰੀ, ਆਵਾਜ਼ ਤੁਹਾਡੀ, ਚੌਪਾਲ ਸਾਡੀ। ਸੱਜਣਾ ਵੇ ਤੂੰ ਹਾਸੇ ਦਿੱਤੇ, ਦੁੱਖ ਵੀ ਅੱਛੇ ਖਾਸੇ ਦਿੱਤੇ। ਲੋਕਾਂ ਵੀ ਤੇ ਗੱਲ ਹੀ ਕੀਤੀ, ਤੂੰ ਤੇ ਖੋਲ ਖੁਲਾਸੇ ਦਿੱਤੇ। ਪੰਜਾਬ ਦੀ ਹਰ ਗਲੀ, ਹਰ ਨੁੱਕਰ ਵਿੱਚ ਲੁਕੀ ਪਈ ਏ ਇੱਕ ਕਹਾਣੀ, ਇੱਕ ਜਜ਼ਬਾ ਜਿਹੜਾ ਦੁਨੀਆ ਬਦਲ ਸਕਦਾ ਹੈ। ਇਹ ਨੇ ਉਹ ਹੈਰਾਨਕੁਨ ਕਾਮਯਾਬੀਆਂ, ਉਹ ਅਣਸੁਣੀਆਂ ਕਹਾਣੀਆਂ, ਉਹ ਕਾਰਨਾਮੇ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਖਾਸ। ਪੰਜਾਬ ਦੇ ਉਭਰਦੇ ਸਿਤਾਰੇ, ਪੰਜਾਬ ਦੀ ਪਹਿਚਾਨ। ਵੇਖੋ ਆਏ ਪੰਜਾਬੀ, ਛਾਏ ਪੰਜਾਬੀ। ਬੁੱਧ ਰਾਤ 11:05 ਤੇ ਸਿਰਫ ਚੌਪਾਲ ਉੱਤੇ। ਬਦਲ ਰਹੀ ਹੈ ਦੁਨੀਆ, ਬਦਲ ਰਿਹਾ ਹੈ ਪੰਜਾਬ। ਸੋਸ਼ਲ ਮੀਡੀਆ ਦੇ ਬਦਲਦੇ ਟ੍ਰੈਂਡ, ਸਾਇੰਸ ਦੀ ਤਹਿਕੀਕ, ਜਦੀਦ ਟੈਕਨੋਲੋਜੀ ਤੇ ਨਵੀਆਂ ਦਰਿਆਫਤਾਂ। ਅਸੀਂ ਦੱਸਾਂਗੇ ਤੁਹਾਨੂੰ ਸਾਇੰਸ ਤੇ ਟੈਕਨੋਲੋਜੀ ਦੇ ਮੈਦਾਨ ਵਿੱਚ ਪੰਜਾਬ ਵਿੱਚ ਹੋਣ ਵਾਲੀ ਤਰੱਕੀ ਬਾਰੇ। ਸਾਇੰਸ ਤੇ ਟੈਕਨੋਲੋਜੀ ਨਾਲ ਜੁੜੀ ਹਰ ਖਬਰ ਤੁਹਾਡੇ ਕੋਲ ਪਹੁੰਚੇਗੀ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਸੁਰਖੀਆਂ ਦੱਸਦੀਆਂ ਨੇ ਸਿਰਫ ਅੱਧ-ਪੁਜੱਦੀ ਕਹਾਣੀਆਂ, ਬਾਕੀ ਰਹਿ ਜਾਂਦੇ ਨੇ ਸਵਾਲੀਆ ਨਿਸ਼ਾਨ। ਸਾਡੇ ਆਲੇ ਦੁਆਲੇ ਦੀ ਦੁਨੀਆ ਵਿੱਚ ਜਿੱਥੇ ਹਰ ਪਾਸੇ ਅਫਰਾ ਤਫਰੀ, ਲਫ਼ਜ਼ਾਂ ਤੇ ਬਿਆਨਾਂ ਦੀ ਜੰਗ ਲੱਗੀ ਏ। ਆਵਾਜ਼ਾਂ ਦੇ ਇਸ ਸ਼ੋਰ ਵਿੱਚ ਸੱਚ ਕਿਤੇ ਗਵਾਚ ਗਿਆ ਏ। ਹੁਣ ਅਸੀਂ ਲੈ ਕੇ ਆਵਾਂਗੇ ਖਬਰ ਦੇ ਵਿੱਚ ਦੀ ਖਬਰ। ਪਹੁੰਚਾਂਗੇ ਖਬਰ ਦੀ ਗਹਿਰਾਈ ਤੱਕ। ਮੈਂ ਹਾਂ ਸ਼ੁਮਾਇਲਾ ਨਿਆਜ਼। ਚਾਰ ਸ਼ੁਫੇਰੇ ਮੇਰੀ ਨਜ਼ਰ ਤੋਂ। ਵੇਖੋ ਚਾਰ ਚੁਫੇਰੇ, ਪੀਰ ਤੋਂ ਜੁਮੇਰਾਤ ਰਾਤ 8:05 ਤੇ ਸਿਰਫ ਚੌਪਾਲ ਉੱਤੇ। ਅਸਲਾਂ ਨਾਲ ਜੇ ਨੇਕੀ ਕਰੀਏ ਨਸਲਾਂ ਤੱਕ ਨਹੀਂ ਭੁੱਲਦੇ। ਬਦ ਅਸਲਾਂ ਨਾਲ ਜੇ ਨੇਕੀ ਕਰੀਏ ਪੁੱਠੀਆਂ ਚਾਲਾਂ ਚੱਲਦੇ। ਕੀ ਤੁਸੀਂ ਜਾਣਦੇ ਹੋ ਪੰਜਾਬ ਦੇ ਪਹਿਲੇ ਮੁਸਲਮਾਨ ਗਵਰਨਰ ਸਰਦਾਰ ਅਬਦੁਲ ਰੱਬ ਨਿਸ਼ਤਰ ਸਨ। सियासत, मईशत, समाज ते रीति रिवाज। ये खबरां नहीं, पंजाब दी जिंदगी दा सच्चा रंग है। कौमी ते अवामी मसलियां उत्ते खरी ते जानदार गलबात। देखो पंजाब नू हर पासे तू सिर्फ चौपाल उत्ते। आवाज तुहाडी, चौपाल साडी। ਵੇਖੋ ਵੇੜਾ ਅੱਜ ਰਾਤ 8:05 ਤੇ ਸਿਰਫ ਚੌਪਾਲ ਉੱਤੇ।
ਇੱਕ ਸ਼ਹਿਰ ਜਿਹੜਾ ਸਭ ਨੂੰ ਆਪਣੇ ਵੱਲ ਖਿੱਚਦਾ ਹੈ। ਦਰਿਆਏ ਸਿੰਧ ਦੇ ਕਿਨਾਰੇ ਤੇ ਵਸਦਾ ਅਟਕ ਸ਼ਹਿਰ, ਜਿਸ ਨੂੰ 1904 ਵਿੱਚ ਜ਼ਿਲ੍ਹਾ ਦਾ ਦਰਜਾ ਦਿੱਤਾ ਗਿਆ ਤੇ 1908 ਵਿੱਚ ਇਸ ਸ਼ਹਿਰ ਨੂੰ ਕੈਂਬਲਪੁਰ ਦੇ ਨਾਂ ਨਾਲ ਦੁਬਾਰਾ ਤਾਮੀਰ ਕੀਤਾ ਗਿਆ। ਅਟਕ ਸ਼ਹਿਰ ਦੀ ਇੱਕ ਤਾਰੀਖੀ ਪਹਿਚਾਨ ਹੈ। ਉਹ ਕਿਲਾ ਜਿਹੜਾ ਮੁਗਲ ਸ਼ਹਿਨशाह ਅਕਬਰ ਆਜ਼ਮ ਨੇ ਬਣਵਾਇਆ ਸੀ। ਮਾਜ਼ੀ ਤੋਂ ਹਾਲ ਤੱਕ ਅਟਕ ਸ਼ਹਿਰ ਨੇ ਕਈ ਨਸ਼ੇ ਵ ਫਰਾਜ਼ ਵੇਖੇ ਨੇ ਤੇ ਅੱਜ ਇਹ ਸ਼ਹਿਰ ਕਿਸ ਰੰਗ ਵਿੱਚ ਸਾਡੇ ਸਾਹਮਣੇ ਖਲੋਤਾ ਹੈ। ਅਟਕ ਸ਼ਹਿਰ ਦੀ ਹਰ ਖਬਰ ਹੁਣ ਤੁਹਾਨੂੰ ਮਿਲੇਗੀ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਨਾ ਗਰੀਬ ਵੇਖ ਕੇ ਹੱਸਿਆ ਕਰ, ਨਾ ਬੁਰੀ ਨਜ਼ਰ ਨਾਲ ਤੱਕਿਆ ਕਰ। ਲੋਕਾਂ ਦੇ ਐਬ ਲੱਭਣਾ ਏ ਫਰੀਦਾ, ਕਦੀ ਆਪਣੇ ਅੰਦਰ ਤੱਕਿਆ ਕਰ। ਹਰ ਦਿਨ ਇੱਕ ਨਵੀਂ ਮੰਜ਼ਿਲ, ਹਰ ਦਿਨ ਇੱਕ ਨਵਾਂ ਪ੍ਰਾਹੁਣਾ। ਅਸੀਂ ਦੱਸਾਂਗੇ ਤੁਹਾਨੂੰ ਸਾਡੇ ਪ੍ਰਾਹੁਣੇ ਦੀ ਜ਼ਿੰਦਗੀ ਦਾ ਅੰਦਾਜ਼, ਉਹਨਾਂ ਦੇ ਦਿਲ ਦਾ ਹਾਲ, ਕੁਝ ਗੱਲਾਂ ਜਿਹੜੀਆਂ ਦਿਲ ਨੂੰ ਛੂ ਜਾਣ। ਵੇਖਦੇ ਰਹੋ ਪ੍ਰਾਹੁਣੇ, ਸਿਰਫ ਚੌਪਾਲ ਉੱਤੇ। ਵੇਖੋ ਪ੍ਰਾਹੁਣੇ ਅੱਜ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਚੜ ਚੰਨਾ ਤੇ ਕਰ ਰੁਸ਼ਨਾਈ, ਤੇਰਾ ਜ਼ਿਕਰ ਕਰੇਂਦੇ ਤਾਰੇ ਹੂ। ਪੰਜਾਬੀ ਅਦਬ। ਪੰਜਾਬੀ ਜ਼ੁਬਾਨ ਤੇ ਅਦਬ ਦੀ ਸਦੀਆਂ ਪੁਰਾਣੀ ਤਾਰੀਖ ਹੈ। ਇਸ ਦੀ ਬੁਨਿਆਦ ਸੂਫੀਆਨਾ ਸ਼ਾਇਰੀ ਹੈ। ਵਕਤ ਦੇ ਨਾਲ ਇਸ ਵਿੱਚ ਅਫਸਾਨਾ ਨਿਗਾਰੀ, ਡਰਾਮਾ ਤੇ ਨਸਰ ਵੀ ਸ਼ਾਮਲ ਹੁੰਦੀ ਰਹੀ। ਤੇਰੇ ਇਸ਼ਕ ਨਚਾਇਆ ਕਰਕੇ ਖੈਜਾ ਖੈਜਾ, ਛੇਤੀ ਆਮੀਨ ਦਬੀਬਾ, ਛੇਤੀ ਪੌੜੀਆਂ ਦਬੀਬਾ, ਨਹੀਂ ਤਾਂ ਮੈਂ ਮਰ ਗਈਆਂ ਜੇ। ਪੰਜਾਬੀ ਅਦਬ ਦੀ ਪਹਿਲੀ ਸ਼ਕਲ ਲੋਕ ਕਹਾਣੀਆਂ, ਗੀਤਾਂ ਤੇ ਮਜ਼ਹਬੀ ਤਹਿਰੀਰਾਂ ਉੱਤੇ ਮੁਸ਼ਤਮਿਲ ਸੀ। ਪੁਰਾਣੀ ਪੰਜਾਬੀ ਸ਼ਾਇਰੀ ਵਿੱਚ ਹੁਸਨ ਤੇ ਇਸ਼ਕ ਦੇ ਮੌਜ਼ੂਆਤ ਜ਼ਿਆਦਾ ਨੁਮਾਇਆਂ ਸਨ। ਬਾਬਾ ਫਰੀਦ, ਵਾਰਿਸ ਸ਼ਾਹ ਤੇ ਬੁੱਲੇ ਸ਼ਾਹ ਨੇ ਪੰਜਾਬੀ ਸੂਫੀ ਸ਼ਾਇਰੀ ਦੀ ਬੁਨਿਆਦ ਰੱਖੀ, ਜਿਹਨੂੰ ਅਵਾਮੀ ਮਕਬੂਲੀਅਤ ਮਿਲੀ। ਮੇਰਾ ਇਸ਼ਕ ਵੇ ਤੂੰ, ਮੇਰਾ ਯਾਰ ਵੇ ਤੂੰ। ਬਾਬਾ ਫਰੀਦ ਦਾ ਪੈਗਾਮ ਇਨਸਾਨੀਅਤ ਨਾਲ ਮੁਹੱਬਤ, ਸਬਰ, ਕਨਾਤ ਤੇ ਸਾਦਾ ਜ਼ਿੰਦਗੀ ਦੀ ਅਹਿਮੀਅਤ ਹੈ। ਵਾਰਿਸ ਸ਼ਾਹ ਨੇ ਆਪਣੀ ਮਸ਼ਹੂਰ ਤਸਨੀਫ ਹੀਰ ਰਾਂਝਾ ਦੇ ਜ਼ਰੀਏ ਪੰਜਾਬੀ ਅਦਬ ਨੂੰ ਇੱਕ ਨਵੀਂ ਦਾਸਤਾਨੇ ਮੁਹੱਬਤ ਬਖਸ਼ੀ, ਜਿਹੜੀ ਅੱਜ ਵੀ ਬਹੁਤ ਮਕਬੂਲ ਹੈ। ਬੁੱਲੇ ਸ਼ਾਹ ਨੇ ਜ਼ਾਤ ਪਾਤ ਦੇ ਫਰਕ ਮਿਟਾ ਕੇ ਆਪਣੀ ਸ਼ਾਇਰੀ ਵਿੱਚ ਅਮਨ, ਇਨਸਾਨੀਅਤ ਤੇ ਬਰਾਬਰੀ ਦਾ ਪੈਗਾਮ ਦਿੱਤਾ, ਜਿਹੜਾ ਅੱਜ ਵੀ ਦਿਲਾਂ ਵਿੱਚ ਜ਼ਿੰਦਾ ਹੈ। ਸ਼ਾਹ ਹੁਸੈਨ, ਮੀਆਂ ਮੁਹੰਮਦ ਬਖਸ਼ ਤੇ ਸੁਲਤਾਨ ਬਾਹੂ ਦੀ ਸ਼ਾਇਰੀ ਵੀ ਖੁਦਾ ਨਾਲ ਤਾਲੁਕ ਤੇ ਇਨਸਾਨੀ ਕਦਰਾਂ ਨੂੰ ਉਜਾਗਰ ਕਰਦੀ ਹੈ। 20ਵੀਂ ਸਦੀ ਵਿੱਚ ਪੰਜਾਬੀ ਅਦਬ ਵਿੱਚ ਨਵੀਆਂ ਜੇਤਾਂ ਸ਼ਾਮਿਲ ਹੋਈਆਂ। ਇਸ ਦੌਰ ਵਿੱਚ ਉਸਤਾਦ ਦਾਮਨ, ਮੁਨੀਰ ਨਿਆਜ਼ੀ, ਅਹਿਮਦ ਰਾਹੀ, ਨਜਮ ਹੁਸੈਨ ਸੈਯਦ, ਅਨਵਰ ਮਸੂਦ, ਸ਼ਰੀਫ ਕੁੰਜਾਈ ਤੇ ਬਾਬਾ ਨਜਮੀ ਵਰਗੇ ਸ਼ਾਇਰ ਨੁਮਾਇਆ ਹੋਏ। ਨਸਰ ਨਗਾਰੀ ਵਿੱਚ ਫਖਰ ਜ਼ਮਾਨ, ਅਫਜ਼ਲ ਹੁਸੈਨ ਰੰਧਾਵਾ ਤੇ ਮਨਸ਼ਾ ਯਾਦ ਨੇ ਪੰਜਾਬੀ ਅਦਬ ਨੂੰ ਹੋਰ ਤਰੱਕੀ ਬਖਸ਼ੀ।
ਗਿਲਗਿਤ ਬਲਤਿਸਤਾਨ ਵਿੱਚ ਆਮ ਇੰਤਖਾਬਾਤ ਲਈ ਪੋਲਿੰਗ ਦਾ ਅਮਲ ਮੁਕੰਮਲ, ਵੋਟਾਂ ਦੀ ਗਿਣਤੀ ਜਾਰੀ ਹੈ। ਗੈਰ ਹਤਮੀ ਗੈਰ ਸਰਕਾਰੀ ਨਤਾਇਸ਼ ਮੌਸੂਲ ਹੋਣ ਦਾ ਸਿਲਸਿਲਾ ਜਾਰੀ ਹੈ। ਵਾਦੀ ਵਿੱਚ ਵੋਟਿੰਗ ਦਾ ਅਮਲ ਪੁਰਅਮਨ ਰਿਹਾ। ਪੋਲਿੰਗ ਸਵੇਰ 8 ਵਜੇ ਤੋਂ ਸ਼ਾਮੀ 5 ਵਜੇ ਤੱਕ ਬਿਲਾ ਤਾਅਤੁਲ ਜਾਰੀ ਰਹੀ। ਪੋਲਿੰਗ ਸਟੇਸ਼ਨਸ ਦੇ ਬਾਹਰ ਦਿਨ ਭਰ ਵੋਟਰਸ ਦਾ ਰਸ਼ ਰਿਹਾ। ਕਾਰਕੁਨਾਨ ਵਿੱਚ ਇੰਤਹਾਈ ਜੋਸ਼ੋ ਖਰੋਸ਼ ਪਾਇਆ ਗਿਆ। ਖਾਤੀਨ ਦੀ ਵੱਡੀ ਤਾਦਾਦ ਨੇ ਹੱਕੇ ਰਾਏ ਦਹੀ ਇਸਤੇਮਾਲ ਕੀਤਾ। ਬਜ਼ੁਰਗ ਤੇ ਖੁਸੂਸੀ ਅਫਰਾਦ ਵੀ ਵੋਟ ਪਾਉਣ ਆਪਣੇ। पाकिस्तान की अमरीका ईरान मुआहदे ਲਈ ਕੋਸ਼ਿਸ਼ਾਂ तेज। वज़ीर दाखिला मोहसिन नकवी ਦੀ तेहरान ਵਿੱਚ ईरानी वज़ीर खारजा अब्बास अराग़ची ਨਾਲ मुलाकात। खित्ते ਦੀ ताज़ा सूरत हाल, सालिसी ਦੀਆਂ ਕੋਸ਼ਿਸ਼ਾਂ ਦੇ ਤਬਾਦਲਾ ख्याल। ईरानी मीडिया के मुताबिक मोहसिन नकवी ने अब्बास अराग़ची ਨੂੰ सुप्रीम लीडर ਲਈ खसूसी खत पहुंचाया। मोहसिन नकवी फील्ड मार्शल का खत ते वज़ीर आज़म का पैगाम लैके तेहरान अपड़े सन। मोहसिन नकवी के ईरानी हममनसब सिकंदर मोमनी नाल भी मुलाकात। मीडिया नाल गल करते हुए मोहसिन नकवी ने आखे कि आयतुल्ला मुश्तबा कामनाई लिए फील्ड मार्शल का खत ते वज़ीर आज़म का पैगाम लैके आया वा। उम्मीद है सब कुछ ठीक हो जाएगा तो मामला चंगी तरह हल हो जाएगा। बारह मुहाजिर नशिस्तां आर्टिकल 22 के तहत आइनी तहफ़ुज़ रखदियां ने। उन्होंने इंतजामी फैसले नाल तब्दील नहीं किया जा सकता। मुहाजिर नशिस्तां विच तब्दीली लई आर्टिकल 33 के तहत आइनी तरमीम नागुज़ीर है। आज़ाद जम्मू कश्मीर सुप्रीम कोर्ट ने कानून साज असम्बली दी मुहाजिर नशिस्तां ते हुकूमती मौक़िफ़ दुरुस्त करार दे दिता। सदारती रेफरेंस से राय देंदे हुए एहतजाजी सियासत मुस्तरद कर दी। सुप्रीम कोर्ट ने आखे कि मुहाजिर नशिस्तां 1974 के आइन ते 1975 के एक्ट नाल जुड़ियां हुई ने। आर्टिकल 22 शेक 4 के तहत इंतखाबात का बरवक्त इनाकात लाजमी है। एहतजाज या सियासी तनाज़ा इस विच रुकावट नहीं बन सकता। आज़ाद कश्मीर विच फैसला कुन कुवत सड़कों ते एहतजाज नहीं बल्कि आइन की बालादस्ती है। आइनी तरमीम, अवामी मैंडेट, पार्लिमानी बहस आइनी तरीक़ाकार नाल ही मुमकिन है। सुप्रीम कोर्ट की बाकी मानदा आइनी मामलात मुंतखब असम्बली दे सुपुर्द करन दी हुकूमती फैसले की तौसीक। सदर आज़ाद जम्मू कश्मीर ने आइन के आर्टिकल 46 के तहत सदारती रेफरेंस दायर किया सी। ये सूरत हाल पैदा करने की कोशिश की है। जॉइंट एक्शन कमेटी ने दोबारा एक और कॉल दी। हमने उनसे कहा कि इसका हल निकाला जा सकता है लेकिन बातचीत के ज़रिए, लेकिन वो मुसर थे इस बात पे और इस बात पे उनका ज़िद कायम थी कि नहीं, 9 जून को ही मार्च होगा और उसके बाद वही जो इससे पहले मैं आपको बता चुका हूँ कि वही तशद्दुद, वही पुरतशद्दुद मनाजिर और वही हलाकतें। तो मैं समझता हूँ कि ये तरीक़ाकार जो है किसी भी हवाले से मुनासिब नहीं है। जब गवर्नमेंट ऑफ पाकिस्तान, गवर्नमेंट ऑफ आज़ाद जम्मू कश्मीर बातचीत के ज़रिए इस मामले को हल करना चाहती थी तो आपने इसके ऊपर तवज्जो नहीं दी और उसके बाद एक झूठा और मनफी प्रोपेगेंडा जो है वो फैलाया जा रहा है। ज्वाइंट एक्शन कमेटी ने सूरत हाल में विगाड़न की कोशिश की। ज्वाइंट एक्शन कमेटी के बेशतर मुतालबात हुकूमत ने तस्लीम किए। आज़ाद कश्मीर में बिजली 3 रुपए फी यूनिट दी जा रही है। आटे समेत सारिया शय जरूरियात सबसिडी दे रहे हैं। वफाकी वज़ीर तारिक फजल चौधरी की न्यूज़ कॉन्फ्रेंस आख्या आज़ाद कश्मीर कानून साज असम्बली के इलैक्शन 27 जुलाई में होंगे। आज़ाद कश्मीर में इंतखाबात को सबोताज करने की कोशिश की जा रही है। साबिक वज़ीर आज़म आज़ाद कश्मीर सरदार अतीक अहमद ने आखे कि किसी को मालूम ही नहीं कि ज्वाइंट एक्शन कमेटी किदे बयानिए ते काम कर रही है। हुकूमती कमेटी ने नेक नीयती नाल ज्वाइंट एक्शन कमेटी दे नाल मुज़ाकरात कीते। एक्शन कमेटी की तहरीक आटे की कीमत, बिजली के निर्ख ते दुकानदारां ते मसाइल ते शुरू हुई है। तहरीक दे बयानिए मुतालबात ते सियासी रफ्तार कौमी सलामती ते खदशात दा मौजू बन गए। एक्शन कमेटी 2023-24 विच उभरी मसाइल उजागर करते करते मुनज़म स्ट्रीट प्रैशर ग्रुप विच तब्दील हो गई। कमेटी के तरीक़ेकार विच तसादुम, एहतजाज ते अवामी दबाव दी महमात शामिल हो गई। कमेटी ने रियासती इख्तियारात नूं चैलेंज किया। JAAC का एजेंडा वध के हुकूमती ढांचे, इंतजामी इख्तियार, एहतसाब ते सियासी नुमाइंदगी दे मसाइल तक अपड़ गया। आज़ाद कश्मीर के गयूर अवाम ने नाम निहाद एहतजाजी कॉल मुस्तरद कर दी। होर जिलियां की तरह बाग विच जिंदगी मामूल ते
ਕਾਰੋਬਾਰੀ ਸਰਗਰਮੀਆਂ ਉਰੂਜ ਤੇ ਸੜਕਾਂ ਤੇ ਟ੍ਰੈਫਿਕ ਵੀ ਰਵਾਂ ਦਵਾਂ। ਜ਼ਿਲ੍ਹੇ ਦੀਆਂ ਸਾਰੀਆਂ ਛੋਟੀਆਂ ਵੱਡੀਆਂ ਮਾਰਕੀਟਾਂ ਤੇ ਤਜਾਰਤੀ ਮਰਾਕਜ਼ ਖੁੱਲੇ ਨੇ। ਆਵਾਮ ਦਾ ਰਸ਼ ਹੈ। ਮੁਕਾਮੀ ਅਫਰਾਦ ਮਾਮੂਲ ਦੇ ਮੁਤਾबिक ਖਰੀਦੋ ਫਰੋਖਤ ਵਿੱਚ ਮਸਰੂਫ ਨੇ। कौमी इक़्तिसादी कौंसल का इजलास कल सुबह 3 बजे वज़ीर आज़म हाउस में होएगा। वज़ीर आज़म शहबाज शरीफ इजलास की सदारत करेंगे। चारों सूबाई वज़ीर आला ते होर दूजे हुकाम शरीक होंगे। इजलास में आइंदा माली साल का कौमी तरक्याती बजट मंजूरी लिए पेश किया जाएगा। सूबियां दे सालाना तरक्याती प्लान ते प्रेजेंटेशन इजलास के एजेंडे का हिस्सा। विफाक की ते सूबियां दे तरक्याती बजट मंजूरी लिए पेश किए जाएंगे। आइंदा माली साल के अहम मुआशी अहदाफ की मंजूरी भी दी जाएगी। कोयटा विच तेजाबगर्दी का शिकार लेडी डॉक्टर कराची के निजी अस्पताल में जेरे इलाज। हालत खतरे तो बाहर। अस्पताल जराए के मुताबिक डॉक्टर मानूर नासिर के जिसम का 13% हिस्सा झुलस गया। बेशतर जख्म मामूली नौईयत के ने। वज़ीर आला बलोचिस्तान का लेडी डॉक्टर को बचाने की कोशिश करने वाले जख्मी नौजवान नाल राबता अब्दुल रज़ाक तो खैरियत दरियाफ्त की। सरफराज बुकटी का नौजवान लई सिविल अवार्ड का ऐलान। वाक़े के खिलाफ यंग डॉक्टर्स का एहतजाज। मुजाहिरीन का सैकटरी सेहत ते MS सिविल अस्पताल के अस्तीफे का मुतालबा। अमरीकी फौज का हफ्ते नूं ईरान के 2 ड्रोन मार सुट्टण का दावा। अमरीकी फौज के मुताबिक ड्रोन्स आबने हुरमज़ में ट्रैफिक लिए खतरा बन रहे सन। मुस्तकबिल में भी आबने हुरमज़ में खतरा बनने वाले ड्रोन्स नूं मार सुटिया जाएगा। अमरीका ईरान के मुंजमद असासे खलीजी इतिहादियों को फराहम करेगा। गैर मुल्की खबर एजेंसी का जराए तो दावा। रिपोर्ट के मुताबिक खलीजी ममालिक ईरान वाल होने वाले नुकसानात का अजाला कर सकेंगे। अमरीकी वज़ीर खजाना ने टीम को खलीजी मुल्कों को होने वाले नुकसानात का तखमीना लाने की हिदायत कर दी थी। इजराइल ते लेबनान में जंगबंदी दी धज्जियां बखेर दित्तियां। इजरायली फौज का जनूबी लेबनान में फौजी गड्डी ते हमला। एक ब्रिगेडियर जनरल ते कैप्टन समेत 3 लेबनानी फौजी शहीद। 22 अफराद जख्मी। लेबनानी वज़ीर आज़म के 3 फौजियों के कत्ल की मजम्मत। हमले नूं लेबनान ते इसे अवाम ते घिनौना हमला करार दिता। इजरायली फौज ने 2 सेहोनी फौजियों की हलाकत की तस्दीक कर दी। दूजे पासे लेबनान के आर्मी चीफ सरकारी तौर पर पाकिस्तान ही रवाना। बरतानवी खबर एजेंसी के मुताबिक जनरल रोडोल्फ हेकल फील्ड मार्शल आसिम मुनीर की दावत पाकिस्तान का दौरा कर रहे हैं। इजराइल के गजा विच भी मुजालम घटना हुई। गजा सिटी के पनाह गजीन कैंप विच शादी की तकरीब के दौरान हमला। कम अज कम 7 फलस्तीनी शहीद, 15 जख्मी। मगरबी शहर अल खलील विच कारते फायरिंग। 7 माह की फलस्तीनी बच्ची शहीद, वालिदैन जख्मी। नाबलूस विच यहूदी काबिजीन दा फौजियां की मदद नाल 2 फलस्तीनी नौजवानों ते तशद्दुद। दूजे पासे इजराइल विच मुख्तलिफ थावां ते फायरिंग। एक शख्स हलाक, कई जख्मी हो गए। एक मुश्तबा शख्स गिरफ्तार। ईरानी हुकूमत का तख्ता उल्टन की नाकामी ते मुसाद की कयादत तब्दील। मुसाद सरबराह शोमल गफमीन ने नायब नूं बरतरफ कर दिता। गफमैन ने मंगल नूं मुसाद की सरबराही संभाली सी। सरबराह इंटरनेशनल रिलेशंस मोसाद ने पीर नूं इस्तीफा दिता। इधर इसराइल ने ईरान के मुज़ाकरात करवाने वाली शख्सियात की जासूसी बढ़ा दी। अमरीकी अखबार न्यूयॉर्क टाइम्स के मुताबिक इसराइल मशरक़ वस्ता लई अमरीकी मुज़ाकरात कारां दीआं गल्लां खुफिया अंदाज नाल सुन रहा है। वाशिंगटन विच मौजूद इसराइली सफारत खाने ने इल्जामात को मुस्तरद कर दिता। ईरानी बॉर्डर गार्ड्स ने जाबिल रीजन में मशरकी सरहद ते दरअंदाजी की कोशिश नाकाम बना दी। 6 दहशतगर्द हलाक, बरामद असलहा कब्जे विच। ईरानी नेशनल सिक्योरिटी कमेटी के तर्जुमान इब्राहिम रजाई का आखना है कि ईरान खित्ते विच तवाज़ुन कायम करने के अमल विच शामिल है। बदअमनी ते इंतशार फैलाने वाले खारिज ने दुश्मन प्रोपेगेंडे के जरिए इंतशार फैलाने के दर पे वे ते दुश्मन साढ़े दरमियान तकसीम पैदा करना चाहता है। चेयरमैन पाकिस्तान उलमा कौंसिल हाफिज ताहिर महमूद अशरफी ने आख्या है कि रियासत के अमन इस्तेहकाम लई सब नूं मिल के किरदार अदा करना है। आज तो 12 जून तक मुल्क के मुख्तलिफ शहरों में हीट वेव का खदशा। ज्यादातर जिलों में दर्जा हरारत मामूल तो 4 तो 6 डिग्री बढ़ने का इम्कान।
महकमे मौसमियात के मुताबिक सिंध ते बलोचिस्तान में दर्जा हरारत 51 डिग्री तक बढ़ सकता है। कराची में अगले 5 दिन शदीद गर्म मौसम का इम्कान है। पारा 40 तो 43 डिग्री तक जान का खदशा। पंजाब में भी दर्जा हरारत 44 तो 48 डिग्री तक जान का इम्कान। खैबर पख्तूनख्वा के मैदानी इलाके में पारा 41 तो 46 डिग्री तक जान का खदशा। माहिरीन का शहरियों को गैर जरूरी बाहर ना निकलन का मशवरा। लाहौर विच भी तेजाब गर्दी का वाकया। शादरा विच 2 नौजवानों ते तेजाब सुट दिता गया। मुलजिम गिरफ्तार, मुकदमा दर्ज। कराची में हॉक्सवे के नेड़े 2 नौजवान समुद्र में नहांदे हुए डुब गए। रेस्क्यू हुकाम के मुताबिक एक नौजवान जाम बहक होया, दूजे नूं बेहोशी की हालत में कट लिया गया। इधर भक्कर विच 2 कमसिन बच्चे नहरी नाले में डुब के जाम बहक। पुलिस के मुताबिक बच्चियों दी लाशां कट के वरसा के हवाले कर दित्तियां गईयां। दीर लोए दे जंगलात विच लगण वाली अग बेकाबू। भड़कते शोलियां ने वसी पैमाने ते जंगलात नूं लपेट विच लै लिया। वड्डे पैमाने ते दरख्त ते जंगली हयात सड़ गए। जिले इंतजामिया, महकमे जंगलात, सिविल डिफेंस ते होर इदारे अग बुझाउण विच मसरूफ। लंडन विच ICC वुमेन्स T20 वर्ल्ड कप कप्ताना का फोटोशूट। ICC चेयरमैन जय शाह ते चीफ एग्जीक्यूटिव संजोग गुप्ता ने पाकिस्तानी कप्तान फातिमा सना नाल भी हथ मिलाया। सारे कप्तान एक ही बस विच सवार होके वाटरलो ब्रिज ते अपने। इवेंट का इफ्तिताही मैच 12 जून नूं मेजबान इंग्लैंड ते श्रीलंका के दरमियान होएगा। PCB ਦੇ ਪ੍ਰੀ ਸੀਜ਼ਨ ਤਰਬੀਅਤੀ ਕੈਂਪ ਲਈ 49 ਕ੍ਰਿਕਟਰਸ ਮਧੂ ਰੈੱਡ ਬਾਲ ਕ੍ਰਿਕਟ ਕੈਂਪ ਕੱਲ ਤੋਂ ਲਾਹੌਰ ਵਿੱਚ ਸ਼ੁਰੂ ਹੋਏਗਾ। 22 ਖਿਡਾਰੀ ਸ਼ਰੀਕ ਹੋਣਗੇ। ਵਾਈਟ ਬਾਲ ਕੈਂਪ 15 ਜੂਨ ਤੋਂ ਸ਼ੁਰੂ ਹੋਏਗਾ। नेशनल T20 का चैंपियन कौन? फाइनल आज कदाफी स्टेडियम लाहौर में खेलिया जाएगा। कराची वाइट्स से अहमदाबाद वाइट्स दी टीमां मध्य मुकाबले होंगियां। मैच राती 8 बजे शुरू होएगा। चेयरमैन PCB मोहसिन नकवी फाइनल के मेहमानी खुसूसी होंगे। फाते टीम नूं 50 लाख, रनर अप नूं 25 लाख रुपए इनाम मिलेगा। शकरगढ़ के नवाही इलाके कोट नैना में मुनक्कदा चौपाल फ्लडलाइट टेनिस क्रिकेट टूर्नामेंट का शानदार इख्तिताम। ग्रैंड फाइनल में बसरा जाला की टीम ने बेहतरीन खेड का मुजाहिरा करते हुए टाइटल अपने ना कर लिया। फाइनल मुकाबले में बसरा जाला की टीम ने पहले बैटिंग करते हुए मुकर्ररा 6 ओवर्स में 99 रन स्कोर किए। गोरसियाल की टीम जित लई 90 रन का हदफ दिता सी। हदफ ताक में गोरसियाल की टीम मुकर्ररा 6 ओवर्स में 65 रन ही बना सकी। फाते टीम नूं 2 लाख रुपए नकद इनाम, ट्रॉफी होर एजाजात नाल नवाजिया गया। रनर अप की टीम नूं 50,000 रुपए नकद इनाम ते ट्रॉफी पेश की गई। प्रो हॉकी लीग ਲਈ कौमी हॉकी टीम ਦੀਆਂ तैयारियां मुकम्मल। टीम 9 जून ਨੂੰ कराची तो बेल्जियम रवाना होएगी। कौमी टीम की कयादत अमाद भट्ट करनगे। पाकिस्तान ਨੂੰ बेल्जियम, स्पेन, इंग्लैंड ते भारत नाल मैचेस खेडने ने। पहली बार खिलाड़ियों के डेली अलाउंसेस एडवांस अदा कर दिए गए। De manche à 0, 6-3, 6-2. रूस की मीरा आंद्रीवा ने फ्रेंच ओपन टेनिस टूर्नामेंट जीत के तारीख रकम कर दी। मीरा आंद्रीवा ने पोलैंड की माया शलंसका नूं शिकस्त दी। मीरा आंद्रीवा 36 वरियां बाद ग्रैंड स्लैम टाइटल जितने वाली घट उम्र तरीन खिलाड़ी बन गई। 19 साला मीरा आंद्रीवा का यह पहला ग्रैंड स्लैम टाइटल है। Who are you gonna show? The path I'm on now is not one of combat. Maybe it's Ken's turn to be champion. That was some abracadabra shit. Oh, what's going on?
ਤੇ ਮਸ਼ਹੂਰ ਵੀਡੀਓ ਗੇਮ ਤੇ ਮਬਨੀ ਐਕਸ਼ਨ ਡਰਾਮਾ ਫਿਲਮ ਸਟਰੀਟ ਫਾਈਟਰ ਦਾ ਨਵਾਂ ਟ੍ਰੇਲਰ ਜਾਰੀ। ਫਿਲਮ 16 ਅਕਤੂਬਰ ਨੂੰ ਸਿਨੇਮਾ ਘਰਾਂ ਦੀ ਜ਼ੀਨਤ ਬਣੇਗੀ। अस्सलामुअलैकुम, तुसी देख रहे हो चौपाल ते मैं नवीज़ा जावेद। खास खबरां तुसी जान चुके हो। खबरां दी तफसील इस वक्फे तो बाद। गुजरावाला एक सनती शहर, खाबियां दा शहर ते पहलवाना दा भी शहर। इत्थे दे लोग कदे हार नहीं मानते। गुजरावाला दी रोजमर्रा जिंदगी, इत्थे दियां गल्लां, इत्थे दी तरक्की ते मसले, हर खबर लभेगी तुहानू सिर्फ चौपाल विच। हुण गुजरावाला दी आवाज बनेगा चौपाल। आवाज तुहाडी, चौपाल साडी। ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਹਰ ਇੱਕ ਚੀਜ਼ ਬਾਜ਼ਾਰੋਂ ਲੱਭਦੀ ਤੇ ਨਹੀਂ ਲੱਭਦੀਆਂ ਨੇ ਮਾਵਾਂ। सियासत, मईशत, समाज ते रीति रिवाज, ये खबरां नहीं, पंजाब दी जिंदगी दा सच्चा रंग है। कौमी ते अवामी मसलियां उत्ते खरी ते जानदार गलबात। देखो पंजाब नू हर पासे तू सिर्फ चौपाल उत्ते। आवाज तुहाडी, चौपाल साडी। ਵੇਖੋ ਵੇੜਾ ਅੱਜ ਰਾਤ 8:05 ਤੇ ਸਿਰਫ ਚੌਪਾਲ ਉੱਤੇ। सन्नती तरक्की, गुजरात दी पहचान, साग मकई दी रोटी ते मजे मजे दियां सौगातां। वाह वाह गुजरात दी ते गुजरात दे लोकां दी। इन्हां दियां खुशियां हुंदियां ने जम के ते गूंजदे ने अमन ते मुहब्बत दे गीत। असी दिखावांगे गुजरात दी जिंदगी दे सारे रंग। हर खबर सिर्फ चौपाल विच। आवाज तुहाडी, चौपाल साडी। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ। ਵਿੱਚ ਬੇੜੇ ਵਿੱਚ ਜਿਹੜੇ, ਵਿੱਚ ਵੰਜ ਮਹਾਣੇ ਹੂ। ਕੀ ਤੁਸੀਂ ਜਾਣਦੇ ਹੋ ਸਰਗੋਦਾ ਸ਼ਹਿਰ ਕਿੰਨੂ ਦੀ ਪੈਦਾਵਾਰ ਦੀ ਵਜ੍ਹਾ ਤੋਂ ਸਾਰੀ ਦੁਨੀਆ ਵਿੱਚ ਮਸ਼ਹੂਰ ਹੈ। ਹਰ ਦਿਨ ਇੱਕ ਨਵੀਂ ਮੰਜ਼ਿਲ, ਹਰ ਦਿਨ ਇੱਕ ਨਵਾਂ ਪ੍ਰਾਹੁਣਾ। ਅਸੀਂ ਦੱਸਾਂਗੇ ਤੁਹਾਨੂੰ ਸਾਡੇ ਪ੍ਰਾਹੁਣੇ ਦੀ ਜ਼ਿੰਦਗੀ ਦਾ ਅੰਦਾਜ਼, ਉਹਨਾਂ ਦੇ ਦਿਲ ਦਾ ਹਾਲ, ਕੁਝ ਗੱਲਾਂ ਜਿਹੜੀਆਂ ਦਿਲ ਨੂੰ ਛੂ ਜਾਣ। ਵੇਖਦੇ ਰਹੋ ਪ੍ਰਾਹੁਣੇ ਸਿਰਫ ਚੌਪਾਲ ਉੱਤੇ। ਵੇਖੋ ਪ੍ਰਾਹੁਣੇ ਅੱਜ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਸ਼ਹਿਰੀ ਤੇ ਦਈ ਇਲਾਕਿਆਂ ਵਿੱਚ ਸਿਹਤ ਦੇ ਮਸਲੇ, ਕਿੰਨੇ ਨਵੇਂ ਹਸਪਤਾਲ ਬਣਾਏ ਗਏ, ਵਬਾਵਾਂ ਦੀ ਰੋਕਥਾਮ ਲਈ ਕਿਹੜੇ ਕਦਮ ਚੁੱਕੇ ਗਏ। ਦਵਾਈਆਂ ਦੀ ਸਪਲਾਈ ਤੋਂ ਵੈਕਸੀਨੇਸ਼ਨ ਤੱਕ ਪੰਜਾਬ ਦੇ ਦੂਰ ਦਰਾਜ਼ ਇਲਾਕਿਆਂ ਵਿੱਚ ਮਰੀਜ਼ਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਹੈ। ਸਿਹਤ ਨਾਲ ਜੁੜੀ ਹਰ ਗੱਲ ਪਿੰਡ ਤੋਂ ਸ਼ਹਿਰ ਤੱਕ, ਹਰ ਖਬਰ ਲੱਭਣ ਲਈ ਵੇਖੋ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। नाज़रीन गल करांगे GB इलैक्शन दी ते GB1 गिलगित आज़ाद उम्मीदवार एडवोकेट जरार 112 वोट लैके अगे ने। पीपल्स पार्टी दे अमजद हुसैन 104 वोटां नाल दूजे नंबर ते ने। अहम खबर तो अपडेट कर रहे हैं कि पीपल्स पार्टी दे अमजद हुसैन 104 वोटां नाल दूजे नंबर ते ने।
ਤੇ GB1 ਗਿਲਗਿਤ ਆਜ਼ਾਦ ਉਮੀਦਵਾਰ ਐਡਵੋਕੇਟ ਜਰਾਰ 112 ਵੋਟ ਲੈ ਕੇ ਸਭ ਤੋਂ ਅੱਗੇ ਚੱਲ ਰਹੇ ਨੇ। ਪੀਪਲਸ ਪਾਰਟੀ ਦੇ ਅਮਜਦ ਹੁਸੈਨ 104 ਵੋਟਾਂ ਨਾਲ ਦੂਜੇ ਨੰਬਰ ਤੇ। नाजरीन, आजाद उम्मीदवार अनवर अली 6596 वोट लैके पहले नंबर ते। आजाद उम्मीदवार अब्दुल हमीद ते अब्दुल रहीम दूजे ते तीजे नंबर ते ने। अहम खबर तो अपडेट कर रहे हैं कि आजाद उम्मीदवार अब्दुल हमीद ते अब्दुल रहीम दूजे ते तीजे नंबर ते। GB23A 48 विचों 22 पोलिंग स्टेशन का गैर सरकारी नतीजा आजाद उम्मीदवार अब्दुल हमीद ते अब्दुल रहीम दूजे ते तीजे नंबर ते आ रहे हैं। इस वक्त GB23A 48 विचों 22 पोलिंग स्टेशन का गैर सरकारी नतीजा जिहड़ा है वो आ गया है। आजाद उम्मीदवार अब्दुल हमीद ते अब्दुल रहीम दूजे ते तीजे नंबर ते ने। आजाद उम्मीदवार अनवर अली 6596 वोट लैके पहले नंबर ते ने। ते दूजे पासे GB21A नून लीग के गुलाम मुहम्मद 300 वोट लैके पहले नंबर ते। आजाद उम्मीदवार अमान अली 278 वोटां नाल दूजे नंबर ते ने। GB गिलगित बल्तिस्तान के इलैक्शन के रिजल्ट्स जिहड़े ने वो आना शुरू हो गए ने। अपडेट कर रहे हैं कि आजाद उम्मीदवार अमान अली 278 वोटां दे नाल दूजे नंबर ते ने ते GB21A नून लीग के गुलाम मुहम्मद 300 वोट लैके पहले नंबर ते ने। गिलगित बल्तिस्तान के 24 हल्कियां लई पोलिंग का मरहला मुकम्मल। वोटां की गिनती जारी है। GB की 24 जनरल नशिस्तां ते 396 उम्मीदवार ने। खातीन, बजुर्ग, जवान, खसूसी अफराद भी वोट पान अपने। रजिस्टर्ड वोटर्स की तादाद 9,58,000 तो वध है। गिलगित बल्तिस्तान में इंतखाबात पोलिंग का अमल जारी है। 9,58,481 वोटर्स अपना हक के राय दही इस्तेमाल करनगे। 24 जनरल नशिस्तां उत्ते 396 उम्मीदवार मैदान विच ने। पीपल्स पार्टी दे 23, नून लीग दे 22 उम्मीदवार मैदान विच ने। इस्तेहकाम पाकिस्तान पार्टी, पाकिस्तान मुस्लिम लीग, पाकिस्तान नजरियाती पार्टी ते इस्लामी तहरीक के उम्मीदवार भी इलेक्शन का हिस्सा ने। जमात इस्लामी, मजलिस वहदतुल मुस्लिमीन, JUI ते MQM ते उम्मीदवार भी इलेक्शन लड़ रहे हैं। चीफ इलेक्शन कमिश्नर गिलगित बल्तिस्तान राजा शहबाज खान का मुख्तलिफ पोलिंग स्टेशन का दौरा। सूबाई इलेक्शन कमिश्नर आबिद रजा भी चीफ इलेक्शन कमिश्नर से नाल सन। चीफ इलेक्शन कमिश्नर राजा शहबाज खान का पोलिंग इंतजामात ते इजहार इत्मीनान। चीफ इलेक्शन कमिश्नर ने जोटियाल एलिमिनेटरी कॉलेज, खुमर सिटी पार्क पोलिंग स्टेशन का दौरा किया। गिलगित बल्तिस्तान में आम इंतखाबात सिक्योरिटी के इंतहाई सख्त इकदाम। 9,58,481 वोटर्स ने हक राय दही इस्तेमाल किया। मर्द वोटर्स की तादाद 5,03,772। खातीन वोटर्स की तादाद 4,54,708। टोटल 1391 पोलिंग स्टेशन कायम किए गए। 900 पोलिंग स्टेशन हसास करार। चीफ इलेक्शन कमिश्नर आज़ाद कश्मीर जस्टिस रिटायर्ड गुलाम मुस्तफ़ा मुगल की ज़ेर सदारत इजलास। आइंदा इंतखाबात के इंतजाम का जायजा। चीफ इलेक्शन कमिश्नर आज़ाद कश्मीर का कहना है कि आज़ादाना, मुनसिफाना ते शफाफ इंतखाबात लई तमाम जरूरी इकदाम यकीनी बनावांगे। कोड ऑफ कंडक्ट ते बिला इम्तियाज ते सख्ती नाल अमल दरामद किया जाए। किसी उम्मीदवार या सियासी जमात लई कवायद विच नरमी नहीं बरती जाएगी। नाजरीन, सियासी मसाइल के हल लई डायलॉग ते मुज़ाकरात ते इत्तेफाक इजलास विच आज़ाद कश्मीर की सियासी सूरत हाल ते भी तफसीली मुशावरत की गई। चेयरमैन पीपल्स पार्टी बिलावल भुट्टो की ज़ेर सदारत आज़ाद कश्मीर पार्लिमानी पार्टी का इजलास खत्म। सियासी मसाइल के हल लई डायलॉग, मुज़ाकरात ते इत्तेफाक इजलास विच आज़ाद कश्मीर की सियासी सूरत हाल ते भी तफसीली मुशावरत की गई। 27 जुलाई नू आज़ाद कश्मीर कानून साज असम्बली के इलैक्शन होंगे। विफाकी वज़ीर तारिक फजल चौधरी की न्यूज़ कॉन्फ्रेंस आखिया आज़ाद कश्मीर कानून साज असम्बली अपनी मुद्दत पूरी कर चुके। जॉइंट एक्शन कमेटी ने सूरत हाल नू बिगाड़न की कोशिश की। आज़ाद कश्मीर विच इंतखाबात नू सबोताज करन की कोशिश हो रही है। जॉइंट एक्शन कमेटी के बेशतर मुतालिबात हुकूमत ने तस्लीम किए। आज़ाद कश्मीर विच बिजली 3 रुपए फी यूनिट दी जा रही। आटे समेत तमाम अशे जरूरियत सबसिडी दे रहे हैं।
नाजरीन, आज़ाद जम्मू कश्मीर कानून साज असम्बली दी मुहाजिर नशस्तां ते हुकूमती मौक़िफ़ दुरुस्त करार। आज़ाद जम्मू कश्मीर सुप्रीम कोर्ट ने सदारती रेफरेंस ते राय दे दी। आज़ाद जम्मू कश्मीर सुप्रीम कोर्ट की राय ने एहतजाजी सियासत मुस्तरद कर दी। आज़ाद जम्मू कश्मीर सुप्रीम कोर्ट ने अपनी राय में आख्या है कि 12 मुहाजिर नशस्तां अजकल बाय दे तहत आईनी तहफ़ुज़ रखदियां ने, उन्हां नूं इंतजामी फैसले नाल तब्दील नहीं किया जा सकता। महाजरीन दी 12 नशिस्तां दे मामले उत्ते आज़ाद कश्मीर हुकूमत दा मौक़िफ़ दुरुस्त साबित। दायर सदारती रेफरेंस उत्ते आज़ाद जम्मू और कश्मीर सुप्रीम कोर्ट ने हुकूमत दे हक विच फैसला सुना दिता, जिस विच अदालत ने वाज़ह किया है कि यह नशिस्तां आइन दे आर्टिकल 22 दे तहत बराह रास्त तहफ़्फ़ुज़ रखदियां ने ते इंतजामी फैसलों के जरिए इन्हां विच कोई तब्दीली नहीं की जा सकती। अदालत ने करार दिता कि महाजरीन नशिस्तां विच किसी भी तब्दीली लई आर्टिकल 33 दे तहत आईनी तरमीम नागुज़ीर। आज़ाद कश्मीर विच फैसला कुन कुवत सड़कों ते एहतजाज नहीं बल्कि आइन दी बालादस्ती है। सुप्रीम कोर्ट ने हुकूमत के इस फैसले की तौसीक की है कि बाकी मानदा आईनी मामलात मुंतखब असम्बली दे सुपुर्द किए जान। अदालती फैसले विच आख्या गया है कि आईनी तरमीम अवामी मैंडेट पार्लिमानी बहस से आईनी तरीक़ेकार तो ही मुमकिन है। आर्टिकल 22(4) तहत इंतखाबात दा बर वक्त इनेकाद लाजमी है। एहतजाज या सियासी तनाज़ा इस विच रुकावट नहीं बन सकता। आज़ाद जम्मू और कश्मीर सुप्रीम कोर्ट ने वाज़ह किया है कि पुरअमन एहतजाज आईनी हक है, पर सड़कों की बंदिश धौंस ते मामूलाती जिंदगी विच खलल आईनी तहफ़्फ़ुज़ हासिल नहीं करते। किसी फर्द के हकूक का इस्तेमाल दूजे शहरियों के हकूक सलब करने का जवाज नहीं बन सकता। इंतजामिया अवामी अमन, आईनी नज़म ते कानून की हुक्मरानी बरकरार रखने की पाबंद है। माहरीन दा आखना है कि अदालती राय ने इंतखाबात ते रियासती इदारियां विच मुदाखलत करने वालियां दे खिलाफ कानूनी कार्रवाई दी बुनियाद नूं होर मजबूत कर दिता है। आईनी मसाइल दा हल सिर्फ आईनी तरीक़ेकार नाल ही मुमकिन है। आज़ाद जम्मू और कश्मीर सुप्रीम कोर्ट दे राय ने आइन दी बालादस्ती, कानून दी हुक्मरानी ते रियासत दे अमनो इस्तेहकाम दे तहफ़्फ़ुज़ दे मौक़िफ़ नूं तक़वीयत दित्ती है। बरतानिया विच मुकीम कश्मीरी शहरियां दा कलअदम जॉइंट अवामी एक्शन कमेटी दी एहतजाजी कॉल ते तहफ़्फ़ुज़ात दा इज़हार। ओवरसीज़ कश्मीरियां वालों आज़ाद कश्मीर असम्बली तो पास होने वाले बिल दी भरपूर हिमायत। के अंदर जो बिल पास हुआ है इसकी हम भरपूर हिमायत करते हैं। एक्शन कमेटी देखें बिला वजह एहतजाज की कॉलें देकर हालात को ख़राब करना चाहता है, ये एक अच्छी बात नहीं है। बसीयत कश्मीरी हम समझते हैं कि वोट का हक हर बंदे को मिलना चाहिए। महाजरीन कश्मीरी जो हैं वो भी कश्मीरी हैं, और एक्शन कमेटी किसी भी जमात और किसी का भी आलाकार ना बने। जो महाजरीन हैं वो भी कश्मीरी शहरी हैं और उनका भी राइट है, तो हर बंदे का राइट ऑफ वोट है, वो उनकी नशिस्तें बरकरार होनी चाहिए। मेरे मुताबिक ठीक जो उन्होंने डिसीजन लिया मेरे मुताबिक ठीक है। मामले पे हरदर्मी का मुजाहरा नहीं करना चाहिए। जो दोनों पार्टियां उन्हें बैठ के अफामत फहीम से इस मसले को हल करना चाहिए। ये एक रियासत का मामला है, ये अगर माजरीन को आप निकाल देंगे तो फिर आज़ाद कश्मीर में एक जो बेस कैंप था उसका क्या जवाब बाकी रह जाएगा। जो हमारे प्राइम मिनिस्टर हैं फैसल राठौर साहब बड़ी संजीदा कोशिश कर रहे हैं, उनकी तरफ से बार बार ये कहा जा रहा है कि आप बैठ कर अफामत फहीम से जो भी बातचीत के जरिए इस मसले को हल किया जाए। आज़ाद कश्मीर में चंद जो लोग हैं एक्शन कमेटी में वो नेशनलिस्ट हैं, वो अपने किसी एजेंडे पे हैं और उसी एजेंडे के मुताबिक जो है वो आगे लोगों में तकसीम डाल रहे हैं। जो जायज़ मुतालबात हैं एक्शन कमेटी के वो हुकूमत पहले ही मान चुकी है और हम ओवरसीज़ भी उनकी हिमायत करते हैं, लेकिन जो नाजायज़ मुतालबात हैं जो गैर आइनी है वो अगर जत्थे अपना ग्रुप बनाकर अपने मुतालबात मनवाएंगे तो मेरा ख्याल है कि ये ऐसा मुमकिन नहीं है। आज़ाद कश्मीर की असम्बली ने जो फैसला दिया है वो एक बिल्कुल दुरुस्त फैसला है और बहुत अच्छा फैसला है। और जो मुहाजिरीन है वोट का हक उनको भी बिल्कुल इक्वली मिलना चाहिए जिस तरह सबको मिलता है। ये हरगिज़ सही बात नहीं है। एहतजाज होने से मुल्क को भी काफी नुकसान पहुंचता है और ये डेली एक्टिविटीज हैं भी डिस्टर्ब होती हैं। 9 जून को एक्शन कमेटी ने एक एहतजाजी काल का ऐलान कर रखा है। यूं तो एहतजाज करना हर शहरी का हक है, लेकिन एहतजाज के नतीजे में रियासत जम्मू कश्मीर के पुरअमन माहौल को खराब करना किसी तौर पर काबिल कबूल नहीं है। समझते हैं कि एक्शन कमेटी को यहाँ पर जिम्मेदारी का मुजाहरा करना चाहिए। रियासत जम्मू कश्मीर की जो हमारी हुकूमतें हैं या हमारी जो अबूरी हुकूमत सेटअप उस वक्त कायम की गई थी, जो उसके नतीजे में माजरीन को बाकायदा नुमाइंदगी हासिल है ताकि हम पूरी दुनिया में जो हमारा हक खुद इरादत का बुनियादी मसला है उसको तस्लीम किया जाए।
और इसी तरह अक़वाम मुत्तहिदा ने हमारे इस बुनियादी नुक्ते को पूरी दुनिया में तस्लीम किया हुआ है और यही पाकिस्तान का स्टांस है और यही कश्मीरी का स्टांस है। इस स्टांस को किसी तौर पर कमजोर करने वाले जो लोग हैं, मैं उनको ये एक बात कहना चाहता हूं कि ये जो रिश्ता है कश्मीरियों का और महाजरीन का किसी तौर पर खत्म नहीं किया जा सकता। जम्मू कश्मीर के प्राइम मिनिस्टर साहब ने इस मसले का हल निकालने की भरपूर कोशिश की और एक्शन कमेटी के मेंबरान को बारह तौर पर उन्होंने दावत दी कि वो आकर बैठें और इन मसाइल को हल करने में हमारे साथ बैठ के तामन करें। हुकूमत का मुआज़े मौक़िफ़ है कि तमाम तनाज़ात मुज़ाकरात आईनी तरीके के साथ और मुत्तफ़िक़ा मशावरत से मिलकर हल जल किए जाएं, ताकत या दबाव से नहीं। लेकिन एक्शन कमेटी की जानिब से तामन न करने और हड़ताल की बार बार हड़ताल देने से खित्ते में बेचैनी फैल रही है और 25 लाख से ज्यादा मुकामी कश्मीरियों के अलावा बैरून मुल्क में मक्की हमारे भाई इस सूरत हाल से सख्त परेशान है। आज़ाद कश्मीर दे होर इस्लाह दी तरह बाग आज़ाद कश्मीर विच जिंदगी मामूल दे मुताबिक रवा दवा बाग विच कारोबारी सरगर्मियां अपने अरूज ते सड़कों ते ट्रैफिक की रवानी में जारी। जिला बाग विच सारियां छोटियां मार्केटां ते तजारती मराकज़ खुले ने, अवाम दा रश नजर आ रहा है। बाग दे मुकामी अफराद मामूल दे मुताबिक बाजारां विच खरीदो फरोख्त विच मसरूफ। जिला बाग दे गयूर ते बाशऊर अवाम ने नाम निहाद एहतजाजी कॉल नूं अक्सर मुस्तरद कर दिता। इत्थे वक्त होया एक वक्फे दा, लेकिन उस तो पहले शामिल करांगे न्यूज़ अपडेट्स। FIA लाहौर सर्कल की कार्रवाई, हवाला हुंडी ते करंसी की गैर कानूनी एक्सचेंज विच मुलविस 4 मुलजिम गिरफ्तार। KP दे सयाहती मुकाम सर दरिया विच कश्ती दरियाए काबुल विच उलट गई खातून जाम बहक। ते लाहौर विच 16 वरियां दी कुड़ी नाल नाजेबा हरकत करन वाला मुलजिम गिरफ्तार, मुकदमा दर्ज। एक रात दा जागना बहुत औखा, एक जागदा दुखी बीमार राती, या राती चोर ते ठग जागदे, या जागदा पहरेदार राती। वारस मियां सब सो जांदे, बस जागदा परवरदिगार राती। सियासी चालां दी बसात ते ए मोरा ए कमाल, हर दिन सियासत ते मईशत दा हाल, कौन किस दे एजेंडे ते कर रहा है कम, अकवामे आलम दा किरदार की सही ते की गलत, ना माजी दियां गल्लां ना मुस्तकबिल दियां सोचां। वेखो अज दी गल, पीर तू बुध रात 9:05 ते सिर्फ चौपाल उत्ते। GT रोड ते दरियाए जेहलम दे संगम उते वाके शहर, ओ धरती जड़ी मादरे वतन लई जान कुर्बान करन वालियां दा माने। इथे दुनिया दी दूजी वड्डी नमक दी कान ख्योड़ा वाकिया है ते शेरशाह सूरी दा तारीखी किला रोहतास भी ए धरती उते मौजूद है। पंजाब दे तारीखी ते सकाफती विरसे नाल जुड़िया ए शहर, इस दी हर खबर हुण तुहानू मिलेगी चौपाल विच। आवाज तुहाडी, चौपाल साडी। मस्जिद ढा दे, मंदिर ढा दे, टहंदा जो कुछ ढा दे, एक बंदे दा दिल न टामी, रब दिलां विच रहिंदा। पंजाब दी हर गली हर नुक्कर विच लुकी पई है एक कहानी,
ਇੱਕ ਜਜ਼ਬਾ ਜਿਹੜਾ ਦੁਨੀਆ ਬਦਲ ਸਕਦਾ ਹੈ। ਇਹ ਨੇ ਉਹ ਹੈਰਾਨਕੁਨ ਕਾਮਯਾਬੀਆਂ, ਉਹ ਅਣਸੁਣੀਆਂ ਕਹਾਣੀਆਂ, ਉਹ ਕਾਰਨਾਮੇ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਖਾਸ। ਪੰਜਾਬ ਦੇ ਉਭਰਦੇ ਸਿਤਾਰੇ, ਪੰਜਾਬ ਦੀ ਪਹਿਚਾਨ। देखो आए पंजाबी छाए पंजाबी बुध रात 11:05 ਤੇ ਸਿਰਫ ਚੌਪਾਲ ਉੱਤੇ। ਕੀ ਤੁਸੀਂ ਜਾਣਦੇ ਹੋ ਖਿਓੜਾ ਨਮਕ ਦੀ ਕਾਨ ਜ਼ਿਲ੍ਹਾ ਜੇਹਲਮ ਵਿੱਚ ਹੈ। ਜਿਨਨੇ ਲਾਹੌਰ ਨਹੀਂ ਤੱਕਿਆ ਉਹ ਜੰਮਿਆ ਹੀ ਨਹੀਂ। ਲਾਹੌਰ ਦਾਤਾ ਦੀ ਨਗਰੀ, ਇੱਕ ਬੇਮਿਸਾਲ ਸ਼ਹਿਰ, ਤਹਿਜ਼ੀਬ ਤੇ ਸਕਾਫਤ ਦੇ ਰੰਗ ਤੇ ਜ਼ੁਬਾਨ ਉੱਤੇ ਦੇਸੀ ਖਾਣਿਆਂ ਦਾ ਸਵਾਦ। ਲਾਹੌਰ ਲਾਹੌਰ ਹੈ, ਜ਼ਿੰਦਾ ਦਿਲਾਂ ਦਾ ਸ਼ਹਿਰ। ਹੁਣ ਦੁਨੀਆ ਸੁਣੇਗੀ ਲਾਹੌਰ ਦੀ ਆਵਾਜ਼, ਤੁਹਾਡੀ ਆਵਾਜ਼। ਚੌਪਾਲ, ਆਵਾਜ਼ ਤੁਹਾਡੀ, ਚੌਪਾਲ ਸਾਡੀ। ਸੁਰਖੀਆਂ ਦੱਸਦੀਆਂ ਨੇ ਸਿਰਫ ਅੱਜ ਪਜੱਦੀ ਕਹਾਣੀਆਂ, ਬਾਕੀ ਰਹਿ ਜਾਂਦੇ ਨੇ ਸਵਾਲੀਆ ਨਿਸ਼ਾਨ। ਸਾਡੇ ਆਲੇ ਦੁਆਲੇ ਦੀ ਦੁਨੀਆ ਵਿੱਚ ਜਿੱਥੇ ਹਰ ਪਾਸੇ ਅਫਰਾ ਤਫਰੀ, ਲਫ਼ਜ਼ਾਂ ਤੇ ਬਿਆਨਾਂ ਦੀ ਜੰਗ ਲੱਗੀ ਏ। ਆਵਾਜ਼ਾਂ ਦੇ ਇਸ ਸ਼ੋਰ ਵਿੱਚ ਸੱਚ ਕਿਤੇ ਗਵਾਚ ਗਿਆ ਏ। ਹੁਣ ਅਸੀਂ ਲੈ ਕੇ ਆਵਾਂਗੇ ਖਬਰ ਦੇ ਵਿੱਚ ਦੀ ਖਬਰ, ਪਹੁੰਚਾਂਗੇ ਖਬਰ ਦੀ ਗਹਿਰਾਈ ਤੱਕ। ਮੈਂ ਹਾਂ ਸ਼ੁਮਾਇਲਾ ਨਿਆਜ਼। ਚਾਰ ਸ਼ੁਫੇਰੇ ਮੇਰੀ ਨਜ਼ਰ ਤੋਂ। ਵੇਖੋ ਚਾਰ ਚੁਫੇਰੇ ਪੀਰ ਤੋਂ ਜੁਮੇਰਾਤ ਰਾਤ 8:05 ਤੇ ਸਿਰਫ ਚੌਪਾਲ ਉੱਤੇ। ਵੈਲਕਮ ਬੈਕ ਨਾਜ਼ਰੀਨ। ਖਬਰਾਂ ਦਾ ਸਿਲਸਿਲਾ ਅੱਗੇ ਵਧਾਇਆ ਤੁਹਾਨੂੰ ਸੀ ਕਿ ਪਾਕਿਸਤਾਨ ਦੀ ਅਮਰੀਕਾ ਈਰਾਨ ਮੁਆਹਦੇ ਲਈ ਕੋਸ਼ਿਸ਼ਾਂ ਤੇਜ਼। ਵਜ਼ੀਰ ਦਾਖਲਾ ਮੌਸੂਮ ਨਕਵੀ ਦੀ ਤਹਿਰਾਨ ਵਿੱਚ ਈਰਾਨੀ ਵਜ਼ੀਰ ਖਾਰਿਜਾ अब्बास अरागची नाल मुलाकात, खिते दी ताज़ा सूरत हाल, सालिसी दीआं कोशिशां ते तबादला ख्याल। ईरानी मीडिया के मुताबिक मौसम नकवी ने अब्बास अरागची नूं सुप्रीम लीडर लई खसूसी खत पहुंचाया। मौसम नकवी फील्ड मार्शल दा खत ते वज़ीर आज़म दा पैगाम लैके तेहरान अपने सन। मौसम नकवी दी ईरानी हममनसब सिकंदर मोमनी नाल भी मुलाकात। मीडिया नाल गल करते हुए मौसम नकवी ने आख्या कि आयतुल्लाह मुज्तबा खामेनी लई फील्ड मार्शल दा खत ते वज़ीर आज़म दा पैगाम लैके आया वा। उम्मीद है सब कुछ ठीक हो जाएगा ते मामला चंगी तरह खत्म हो जाएगा। ईरान नाल मुआहिदा ना होया तां यूरेनियम कड्ढण तो पहले फौजी कार्रवाई करांगे। अमरीकी सदर ट्रंप ने अमरीकी नशरियाती इदारे नाल गलबात विच आख्या कि ईरान दे नाल मुआहदे लई मुंजमद असासे बहाल या पाबंदियां नहीं चुकांगा। जे ईरान चंगा रवैया रखे तां मुंजमद असासियां दे पाबंदियां ते गल कर सकने आ। मुआहदा तय पाउण दे बाद ईरान नाल मिलके अफसुदा यूरेनियम बाहर कड्ढांगे ते तबाह कर देवांगे। ईरान नाल मुख्तसर मुआहदे विच लेबनान दी शमूलियत दा मुतालबा नहीं कर रहा। अमरीका नूं ईरान दे पुरअमन जौहरी प्रोग्राम के हक नूं तस्लीम करना होएगा। तर्जुमान ईरानी वज़ारत खारजा इस्माइल बकाई दा CNN नूं इंटरव्यू। ईरानी पार्लीमेंट के स्पीकर बाकर कालीबाफ ने आखे कि ईरान की हकीकी ताकत आवाम ते इन्हां दे जहादी जज्बे विच है। ते दूजे पासे अमरीका ईरान के मुंजमद असासे खलीजी इतिहादियां नूं फराहम करेगा। गैर मुल्की खबर एजेंसी का ज़राए तो दावा। रिपोर्ट के मुताबिक खलीजी ममालिक ईरान वाल होने वाले नुकसानात दा अजाला कर सकणगे। अमरीकी वज़ीर खजाना ने टीम नूं खलीजी मुल्कां नूं होने वाले नुकसानात दा तखमीना लाउण दी हिदायत कर दी। गैर महफूज खुराक दा सदेबाब साडी मुश्तरका जिम्मेदारी है। वज़ीर आला पंजाब मरीम नवाज दा तहफ़्फ़ुज़ खुराक की आखिरी दिहाड़ ते पैगाम। आखे कि महफूज ते गज़ाइयत नाल भरपूर खुराक की फराहमी दे अज़म दा इयादा करने आ। ज़राअत ते गज़ाई निज़ाम तरसील नाल वाबस्ता हर फर्द तहफ़्फ़ुज़ खुराक नूं यकीनी बनाने में अहम किरदार अदा करता है। गैर महफूज खुराक नाल पैदा बीमारी ते गज़ाई किल्लत दा सदेबाब साडी मुश्तरका जिम्मेदारी है। मौसमियाती तब्दीली, पानी दी किल्लत, आबादी विच इजाफा, खुराक ते बदलदे रुझानात अजिहे चैलेंजेस दा सामना है। उन्हां मसाइल दे हल लई मरबूत ते मतकाज़ी हिकमत अमली ते कम जारी है। शदीद गर्मी की वजह तो वज़ीर दिफा ख्वाजा आसिफ नहाउण लई मोतरा नहर रपड़ गए ने। ख्वाजा आसिफ ने नहर में छाल ला के ठंडे पानी नाल लुत्फ चुकिया ते डुबकियां ला के खूब इंजॉय किया।
ख्वाजा आसिफ मोतरा रेस्ट हाउस विच रुके सन। इन्हां दे नाल वज़ीर बल्दियात मियां ज़ेशान रफीक ते दोस्त मौजूद सन। बारह जून तक मुल्क के मुख्तलिफ शहरों में हीट वेव का खदशा है। ज्यादातर जिलों में दर्जा हरारत मामूल तो 4 तो 6 डिग्री ਵਧਣ ਦਾ ਇਮਕਾਨ है। महकमे मौसमियात के मुताबिक सिंध ते बलूचिस्तान में दर्जा हरारत 51 डिग्री तक घट सकता है। कराची में अगले 5 दिहाड़े शदीद गर्म मौसम का इम्कान है। पारा 40 तो 43 डिग्री तक जाने का खदशा। पंजाब में भी दर्जा हरारत 44 तो 48 डिग्री तक जाने का इम्कान। खैबर पख्तूनख्वा के मैदानी इलाके में पारा 41 तो 46 डिग्री तक जाने का खदशा। माहिरीन का शहरियों को गैर जरूरी बाहर ना निकलने का मशवरा। नाज़रीन, पंजाब भर विच गर्मी अपने उरूज ते वे तेज़ धूप पसीना बहा देने वाला हब्स ते बंद हवावां लोकां दा इम्तिहान लै रहीआं ने। मौसम दा होर हाल इस रिपोर्ट विच। तेज धुप गर्म हवावां ते वधदी हुई गर्मी धुप दी शिद्दत हर लंघदे लम्हे नाल होर वधदी महसूस हो रही है। जे गल करिए लाहौर दी ते शहरे लाहौर अज शदीद गर्मी दे लपेट विच है, जिथे धुप ते हबस ने शहरियों नूं परेशान कर रखे। महकमे मौसमियात वाले दसदे ने कि अज भी पंजाब ते ज्यादातर अजला विच मौसम शदीद गर्म ते खुश्क रहण दा इम्कान है। पंजाब के पहाड़ी मकामात मरी गलियात ते आले दवाले ते इलाके विच मौसम खुश्क रहण दा इम्कान है। रावलपिंडी, जहलम, चकवाल, गुजरावाला डिवीजन, लाहौर, शेखुपुरा, कसूर, साहिवाल, ओकाड़ा, फैसलाबाद, जंग, बहावलपुर, गुजरात, लिया, बखर, डीजी खान, मुल्तान ते रहीम यार खान विच मौसम शदीद गर्म रहण दा इम्कान है। वक्त तो वक्त दर्जा हरारत बहावलपुर 43, साहिवाल 43, डेरा गाजी खान 42, लाहौर 42, सरगोदा 41, फैसलाबाद 41, मुल्तान 41, अटक 39, जहलम 38, रावलपिंडी 37, चकवाल 35, मरी 25 रिकॉर्ड किया गया। नाज़रीन, टेक्नोलॉजी ने इलम तक अपना के तरीके बदल दिते ने। मोबाइल फोन ते इंटरनेट की वजह नाल ना सिर्फ मुहल्लियां ते बाजारां विच कायम छोटियां लाइब्रेरियां खत्म होंदियां जा रही ने, बल्कि लाहौर विच लगण वाला किताबां दा इतवार बाजार भी सुकड़दा जा रहा है। होर तफसीलात दस रहे ने आसिफ महमूद अपनी इस रिपोर्ट विच। कदे लाहौर ਦੀਆਂ ਗਲੀਆਂ ਤੇ ਮੁਹੱਲਿਆਂ ਵਿੱਚ ਛੋਟੀ ਲਾਇਬ੍ਰੇਰੀਆਂ ਇਲਮ ਦੀ ਰੋਸ਼ਨੀ ਵੰਡਦੀਆਂ ਸਨ, ਪਰ ਹੁਣ ਉਹਨਾਂ ਦੀ ਥਾਂ ਮੋਬਾਈਲ ਤੇ ਲੈਪਟਾਪ ਦੀਆਂ ਸਕਰੀਨਾਂ ਨੇ ਲੈ ਲਿੱਤੀ ਹੈ। ਇਧਰ ਮਾਲ ਰੋਡ ਤੇ ਅਨਾਰਕਲੀ ਦੇ ਨਾਲ ਫੁੱਟਪਾਥ ਉੱਤੇ ਲੱਗਣ ਵਾਲੇ ਕਿਤਾਬਾਂ ਦੇ ਇਤਵਾਰ ਬਾਜ਼ਾਰ ਵਿੱਚ ਵੀ ਹੁਣ ਉਹ ਰੌਣਕ ਨਜ਼ਰ ਨਹੀਂ ਆਉਂਦੀ ਜਿਹੜੀ ਪਹਿਲੇ ਹੁੰਦੀ ਸੀ। ਜਿਹੜੇ ਲੋਕੀ ਉਹਨਾਂ ਨੇ ਜਿਹਨਾਂ ਨੂੰ ਜ਼ਿਆਦਾ ਲਗਾਓ ਹੁੰਦਾ ਹੈ ਕਿਤਾਬਾਂ ਦੇ ਨਾਲ, ਕਿਤਾਬਾਂ ਖਰੀਦਣ ਦੇ ਨਾਲ, ਪੁਰਾਣੀ ਕਿਤਾਬਾਂ ਰੱਖਣ ਦੇ ਨਾਲ, ਜਿਨ੍ਹਾਂ ਦੇ ਕੋਲ ਪੈਸਾ ਵੀ ਹੁੰਦਾ ਹੈ ਨਾ, ਉਹ ਕੋਸ਼ਿਸ਼ ਕਰਨੇ ਨੇ ਪੈਸਾ ਲਗਾਈਏ ਤੇ ਇਹ ਕਿਤਾਬਾਂ ਮਹਿਫੂਜ਼ ਕਰੀਏ। ਮੈਨੂੰ ਲੱਗਦਾ ਕਿ ਖਤਮ ਤੇ ਨਹੀਂ ਹੋਇਆ, ਬਿਲਕੁਲ ਖਤਮ ਤੇ ਨਹੀਂ, ਵਰਨਾ ਅੱਜ ਇਹ ਬਾਜ਼ਾਰ ਨਾ ਹੁੰਦਾ, ਗਲੀਆਂ ਨਾ ਹੁੰਦੀਆਂ, ਕਮ ਜ਼ਰੂਰ ਹੋਇਆ ਹੈ ਤੇ ਉਹ ਪੂਰੀ ਦੁਨੀਆ 'ਚ ਹੋਇਆ ਹੈ। ਅੱਜ ਵੀ ਮੁਕਾਬਲੇ ਤੇ ਇਮਤਿਹਾਨਾਂ, ਨਾਵਲਾਂ, ਇਸਲਾਮੀ ਕਿਤਾਬਾਂ ਤੇ ਬੱਚਿਆਂ ਦੀਆਂ ਕਿਤਾਬਾਂ ਦੇ ਖਰੀਦਾਰ ਮੌਜੂਦ ਨੇ, ਪਰ ਮਜਮੂਈ ਫਰੋਖਤ ਪਹਿਲੇ ਵਾਂਗ ਨਹੀਂ ਰਹੀ। ਪਹਿਲੇ ਜਿਹੜਾ ਤਨਖਾਹਦਾਰ ਜਿਹੜਾ ਤਬਕਾ ਸੀ ਉਹ ਆਪਣੀ ਸੈਲਰੀ ਦਾ ਇੱਕ ਮਖਸੂਸ ਹਿੱਸਾ ਜਿਹੜਾ ਸੀ ਉਹ ਸਿਰਫ ਕਿਤਾਬਾਂ ਵਾਸਤੇ ਰੱਖਦਾ ਸੀ। ਹੁਣ ਉਹਦੇ ਕੋਲ ਉਹ ਹਿੱਸਾ ਵੀ ਨਹੀਂ ਬਚਦਾ ਤੇ ਉਹ ਕਿਤਾਬ ਕਿੱਥੋਂ ਖਰੀਦੇ। मोबाइल फोन ਤੇ ਟੈਕਨੋਲੋਜੀ ਨੇ ਇਲਮ ਹਾਸਲ ਕਰਨ ਦੇ ਤਰੀਕੇ ਬਦਲ ਦਿੱਤੇ ਨੇ, ਪਰ ਕਿਤਾਬਾਂ ਦਾ ਐਤਵਾਰ ਬਾਜ਼ਾਰ ਅੱਜ ਵੀ ਕੁਤਬੀਨੀ ਤੇ ਸਕਾਫਤ ਨੂੰ ਜ਼ਿੰਦਾ ਰੱਖਣ ਦੀ ਇੱਕ ਖਾਮੋਸ਼ ਕੋਸ਼ਿਸ਼ ਹੈ, ਜਿਹੜੀ ਡਿਜੀਟਲ ਦੌਰ ਦੇ ਤੇਜ਼ ਬਹਾਅ ਦੇ ਸਾਹਮਣੇ ਅੱਜ ਵੀ ਡਟੀ ਹੋਈ ਹੈ। ਮੋਬਾਈਲ ਫੋਨ ਤੇ ਇੰਟਰਨੈਟ ਨੇ ਕਿਤਾਬਾਂ ਪੜ੍ਹਨ ਦੇ ਰੁਝਾਨ ਨੂੰ ਘੱਟ ਤੇ ਜ਼ਰੂਰ ਕੀਤਾ ਹੈ, ਲੇਕਿਨ ਲਾਹੌਰ ਸੱਜਣ ਵਾਲਾ ਕਿਤਾਬਾਂ ਦਾ ਐਤਵਾਰ ਬਾਜ਼ਾਰ ਅੱਜ ਵੀ ਕਿਤਾਬ ਤੇ ਕਾਰੀ ਨੂੰ ਜੋੜੇ ਰੱਖਣ ਵਿੱਚ ਆਪਣਾ ਕਿਰਦਾਰ ਅਦਾ ਕਰ ਰਿਹਾ ਹੈ। ਆਸਿਫ महमूद, चौपाल, लाहौर। नाज़रीन, अफसोसनाक खबर है कि भक्कर विच 2 कमसिन बच्चे नहरी नाले विच डुब के जां बहक हो गए ने। पुलिस के मुताबिक बच्चों दी लाशां कट के वुरसा दे हवाले कर दित्तियां गईयां ने। ते दूजे पासे लाहौर के इलाके शाहदरा विच 2 अफराद ते तेजाब सुट दिता गया। मुलजिम गिरफ्तार, मुकदमा दर्ज। तेजाब कर दी वाक़े विच 26 साल ते 17 साल नौजवान जुलस के जख्मी, दोवें मुतासरा अफराद नूं अस्पताल मुंतकिल कर दिता गया है। रुख करांगे कोयटा दा ते कोयटा विच तेजाब गर्दी दी शिकार लेडी डॉक्टर कराची दे निजी अस्पताल विच ज़ेरे इलाज, हालत खतरे तो बारे। लेडी डॉक्टर दी प्लास्टिक सर्जरी ते माहिर चश्मे दी निगरानी विच इलाज जारी है। अस्पताल ज़राए दे मुताबिक डॉक्टर महानूर नूं नासिर दे जिस्म दा 13% हिस्सा झुलस गया है। दोवां अखां विच करनिया दी धुंधलाहट बेनाई महफूज है। इब्तदाई रिपोर्ट्स के मुताबिक जलन के कई जख्म मामूली नौयत ने। जेडी डॉक्टर ते तेजाब सुटन वाला मुलजिम गुज़िश्ता रोज़ पुलिस मुकाबले में मारिया गया सी। वज़ीर आला सरफराज बुगटी दा आखने के खातीन ते तशद्दुद ते जराइम विच मुलविस अनासर लई बलोचिस्तान विच कोई जगह नहीं।
ਸਰਗੋਦਾ ਵਿੱਚ ਪਲਾਟ ਤੇ ਤਨਾਜ਼ੇ ਤੇ ਬਾਸ ਅਫਰਾਦ ਦਾ ਸ਼ਹਿਰੀ ਦੇ ਘਰ ਤੇ ਧਾਵਾ। ਮੁਤਾਸਰੀਨ ਦੇ ਮੁਤਾਬਿਕ ਮੁਲਜ਼ਮਾਨ ਨੇ ਦਰਵਾਜ਼ਾ ਤੋੜ ਕੇ ਅਹਿਲੇ ਖਾਨਾ ਨੂੰ ਤਸ਼ੱਦੁਦ ਦਾ ਨਿਸ਼ਾਨਾ ਬਣਾਇਆ। ਘਰ ਵਿੱਚ ਦਾਖਲ ਹੋਣ ਤੇ ਦਰਵਾਜ਼ਾ ਤੋੜਨ ਤੇ ਤਸ਼ੱਦੁਦ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਮੁਤਾਸਰੀਨ ਦਾ ਆਲਾ ਹੁਕਾਮ ਕੋਲੋਂ ਫੌਰੀ ਇਨਸਾਫ ਤੇ ਤਹਫੁਜ਼ ਦਾ ਮੁਤਾਲਬਾ। नासरीन गुजरांवाला विच 3 मुबैना पुलिस मुकाबलियां विच 5 डाकू हलाक हो गए ने। पुलिस के मुताबिक हलाक डाकू चोरी डकैती ते राहज़नी शहरी नूं कत्ल करन जे वारदातां विच मुलविस सन। घक्कड़ मंडी विच रिकॉर्ड याफ्ता 2 डाकू अपने ही साथियों की फायरिंग नाल हलाक हो गए। गिरजाख विच CCD नाल मुबैना मुकाबले विच मतलूब डाकू साथियों की फायरिंग नाल मारिया गया। वांडा विच भी 2 डाकू अपने साथियों दी गोलियां दा निशाना बने। FIA लाहौर सर्कल की कार्रवाई 4 मुलजिम गिरफ्तार मुलजिम शाहिद इलियास ते शाहिद नज़ीर हवाला हुंडी ते करंसी की गैर कानूनी एक्सचेंज विच मुलविस पाए गए। तर्जुमान FIA के मुताबिक मुलजिमान को 2 करोड़ 4 लाख रुपए ते गैर मुल्की करंसी बरामद। मारूफ रजिस्टर्ड कंपनियां दी जाली प्रोडक्ट्स भी बरामद। गल करांगे चौपाल क्रिकेट टूरनामेंट के हवाले नाल। नाज़रीन शकरगढ़ के नवाही इलाके कोट नैना में होने वाला चौपाल फ्लड लाइट टेनिस बॉल क्रिकेट टूरनामेंट बसरा जाला ने अपने नां कर लिया है। फाइनल में गुरसियाल की टीम नूं 24 रन नाल हरा दिता। 18 तिहाड़ तक होने वाले मुकाबले में 36 टीमां ने हिस्सा लिया ते लोगों ने भरपूर शिरकत करके हौसला अफजाई की। तफसीलात जुहेब शेख की इस रिपोर्ट में। शकरगढ़ के नवाही इलाके कोट नैना में मुनकदा चौपाल फ्लड लाइट टेनिस क्रिकेट टूरनामेंट का शानदार इख्तिताम हो गया, जिथे ग्रैंड फाइनल में बसरा जाला की टीम ने बेहतरीन खेड का मुजाहरा करते हुए टूरनामेंट का टाइटल अपने नां कर लिया। फाइनल मुकाबले में बसरा जाला की टीम ने पहले बैटिंग करते हुए मुकर्ररा 6 ओवरां में जारहाना अंदाज अपनाया ते 99 रन स्कोर किए। इस तरह गौर सियाल की टीम नूं जित लई 90 रन का हदफ दिता गया। हदफ का पिछा करदे होया गौर सियाल की टीम ने भरपूर मजामत की, लेकिन मुकर्ररा 6 ओवरां में 65 रन नहीं बना सकी ते मतलूबा हदफ हासिल ना कर सकी। बसरा जाला बहुत अच्छा खेलिया, उन्होंने विन किया मैच। बहुत ही अच्छा जिहड़ा ना टूरनामेंट करवाया चौपाल न्यूज़ ने और बहुत सारे लोग जिहड़ा ना इन्हू देखने वास्ते आंदे ने। फाइनल विच बसरा जाला दे खिडारियां ने बैटिंग बॉलिंग ते फील्डिंग दे हर शोबे विच शानदार ऑलराउंडर कारकर्दगी दा मुजाहरा कीता। ग्राउंड आबाद करने चाहिए ने ते चौपाल न्यूज़ दा अहीं चौपाल न्यूज़ दे मशहूर है कि उन्होंने बड़ा जबरदस्त मेला लाया। पूरे टूरनामेंट के दौरान शायकीन क्रिकेट की वड्डी तादाद ग्राउंड विच मौजूद रही ते खिडारियां दी हौसला अफजाई करती रही। इख्तितामी तकरीब के दौरान फाते टीम बसरा जाला नूं 2 लाख रुपए इनाम ट्राफी ते होर अजाजात नाल नवाजिया गया, जबकि रनर अप गौर सियाल की टीम नूं 50,000 रुपए नकद इनाम ते ट्राफी पेश की गई। मैच के इख्तिताम ते खिडारियां टीम इंतजामिया ते मकामी शहरियां ने कामयाब इवेंट के इनकाद ते चौपाल न्यूज़ का खसूसी शुक्रिया अदा किया ते उम्मीद जाहिर की कि मुस्तकबिल विच भी इंज दे मुस्बत सेहतमंद ते नौजवानों नूं खेड दे मौके फराहम करने वाले इवेंट का इनकाद जारी रहेगा। जुहेब शेख, चौपाल, शकरगढ़। अमरीकी फौज का हफ्ते नूं ईरान ते 2 ड्रोन मार सुटण का दावा। अमरीकी फौज के मुताबिक ड्रोन सामने हुरमस विच ट्रैफिक लिए खतरा बन रहे सन। मुस्तकबिल विच भी आबरे हुरमस विच खतरा बनने वाले ड्रोन्स नूं मार सुटिया जाएगा। ते दूजे पासे ईरानी हुकूमत दा तख्ता उल्टन विच नाकामी। मोसाद सरबराह गवर्नमेंट ने नायक नूं बरतरफ कर दिता। अमरीकी मीडिया दा आखना है कि गवर्नमेंट ने मंगल नूं मोसाद की सरबराही संभाली सी। सरबराह इंटरनेशनल रिलेशंस मोसाद ने पीर नूं इस्तीफा दे दिता। अमरीकी न्यूज़ वैबसाइट के मुताबिक होर अफसरान के इस्तीफियां दा इम्कान ही नायब सरबराह नूं पिछले साल सैकड़ा एजेंट्स ते 1 अरब शेकल दिते गए सन। बरतरफ नायब सरबराह दा नाम जाहिर नहीं किया गया। इजराइल विच मुख्तलिफ मकामात ते फायरिंग, एक शख्स हलाक ते कई अफराद जख्मी। अरब मीडिया के मुताबिक इजराइल विच फायरिंग ते वाक़े विच मुलविस एक हमला आवर हलाक, दूजा गिरफ्तार। गजा सिटी में शादी की तकरीब के दौरान इजरायली हमले में 7 फलस्तीनी शहीद ते 15 जख्मी हो गए।
ਅਰਬ ਮੀਡੀਆ ਦੇ ਮੁਤਾਬਕ ਹਮਲਾ ਪਨਾਹ ਗਜ਼ੀਨ ਕੈਂਪ ਤੇ ਕੀਤਾ ਗਿਆ, ਜਿੱਥੇ ਸ਼ਾਦੀ ਦੀ ਤਕਰੀਬ ਜਾਰੀ ਸੀ। 2 ਮਿਜ਼ਾਈਲ ਕੈਂਪ ਦੇ ਅੰਦਰ ਡਿੱਗੇ, ਜਿਸ ਦੇ ਨਤੀਜੇ ਵਿੱਚ ਤਕਰੀਬ ਵਿੱਚ ਸ਼ਰੀਕ ਕਈ ਅਫਰਾਦ ਨਿਸ਼ਾਨਾ ਬਣੇ। ਅਰਬ ਮੀਡੀਆ ਦੇ ਮੁਤਾਬਕ ਸ਼ੁਹਦਾ ਵਿੱਚ 2 ਖਾਤੀਨ ਵੀ ਸ਼ਾਮਿਲ ਨੇ। ਧਮਾਕਿਆਂ ਦੇ ਬਾਅਦ ਇਲਾਕੇ ਵਿੱਚ ਅਫਰਾ ਤਫਰੀ ਫੈਲ ਗਈ। ਇਮਦਾਦੀ ਕਾਰਕੁਨਾਨ ਨੇ ਮਲਬੇ ਤਲੇ ਦੱਬੇ ਅਫਰਾਦ ਨੂੰ ਕੱਢਣ ਲਈ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ। ਸ਼ੁਹਦਾ ਦੀ ਤਾਦਾਦ ਵਿੱਚ ਇਜ਼ਾਫੇ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ। ਇਸਰਾਈਲ ਲਬਨਾਨੀ ਫੌਜੀਆਂ ਨੂੰ ਸ਼ਹੀਦ ਕਰਕੇ ਲਬਨਾਨ ਤਨਾਜ਼ਾ ਵਿੱਚ ਹੋਰ ਕਸ਼ੀਦਗੀ ਦਾ ਜ਼ਰੀਆ ਬਣਨ ਲੱਗ ਪਿਆ ਹੈ। ਅਰਬ ਮੀਡੀਆ ਦੇ ਮੁਤਾਬਕ ਇਜ਼ਰਾਈਲੀ ਫੌਜ ਦੇ ਲਬਨਾਨੀ ਫੌਜ ਦੇ ਹਮਲੇ ਵਿੱਚ ਇੱਕ ਬ੍ਰਿਗੇਡੀਅਰ ਜਨਰਲ, ਕੈਪਟਨ ਤੇ ਸਿਪਾਹੀ ਸ਼ਹੀਦ ਹੋਏ, ਜਦਕਿ ਕੁਝ ਹਫ਼ਤੇ ਪਹਿਲੇ ਵੀ ਇਜ਼ਰਾਈਲੀ ਹਮਲਿਆਂ ਵਿੱਚ ਕਈ ਲਬਨਾਨੀ ਫੌਜੀ ਸ਼ਹੀਦ ਹੋ ਚੁੱਕੇ ਨੇ। ਇਜ਼ਰਾਈਲ ਦੇ ਲਬਨਾਨੀ ਫੌਜ ਦੇ ਹਮਲੇ ਇੰਜ ਦੇ ਵੇਲੇ ਵਿੱਚ ਸਾਹਮਣੇ ਆ ਰਹੇ ਨੇ ਜਦ ਅਮਰੀਕਾ ਦੀ ਕਯਾਦਤ ਵਿੱਚ ਦੋਨਾਂ ਮੁਲਕਾਂ ਦੇ ਵਿਚਕਾਰ ਮੁਜ਼ਾਕਰਾਤ ਤੇ ਮੁਖਤਲਿਫ ਅਦਵਾਰ ਦਾ ਸਿਲਸਿਲਾ ਜਾਰੀ ਹੈ। ਤੇ ਦੂਜੇ ਪਾਸੇ ਇਸਰਾਈਲੀ ਫੌਜ ਨੇ ਜਨੂਬੀ ਲਬਨਾਨ ਵਿੱਚ 2 ਇਸਰਾਈਲੀ ਫੌਜੀਆਂ ਦੀ ਹਲਾਕਤ ਦੀ ਤਸਦੀਕ ਕਰ ਦਿੱਤੀ ਹੈ। ਇਸਰਾਈਲੀ ਫੌਜ ਦੇ ਮੁਤਾਬਕ ਜਨੂਬੀ ਲਬਨਾਨ ਵਿੱਚ ਲੜਾਈ ਦੇ ਦੌਰਾਨ ਜ਼ਖਮੀ ਹੋਣ ਵਾਲਾ ਫੌਜੀ ਜ਼ਖਮਾਂ ਦੀ ਤਾਬ ਨਾ ਲਾਉਂਦੇ ਹੋਏ ਹਲਾਕ ਹੋ ਗਿਆ, ਜਦਕਿ ਦੂਜਾ ਫੌਜੀ ਇਲਾਕੇ ਵਿੱਚ ਜਾਰੀ ਇੱਕ ਆਪਰੇਸ਼ਨਲ ਸਰਗਰਮੀ ਦੇ ਦੌਰਾਨ ਹਲਾਕ ਹੋਇਆ। ਮੀਡੀਆ ਰਿਪੋਰਟਸ ਦੇ ਮੁਤਾਬਕ ਦੋਵੇਂ ਫੌਜੀ ਜਨੂਬੀ ਲਬਨਾਨ ਵਿੱਚ ਜਾਰੀ ਝੜਪਾਂ ਦੇ ਦੌਰਾਨ ਨਿਸ਼ਾਨਾ ਬਣੇ। राष्ट्रीय वर्ल्ड कप खेडन ਲਈ ईरानी फुटबॉल टीम ਦੀ ਅਮਰੀਕਾ ਆਮਦਰਫਤ ਤੋਂ ਮੁਤਲਕ ਤਹਿਰਾਨ ਦਾ ਐਲਾਨ। ईरानी हुकूमत ਦੇ ਮੁਤਾਬਕ ਫੁੱਟਬਾਲ ਟੀਮ ਮੈਚ ਦੇ ਦਿਹਾੜ ਹੀ ਅਮਰੀਕਾ ਵਿੱਚ ਦਾਖਲ ਤੇ ਰਵਾਨਾ ਹੋਏਗੀ। ईरानी वर्ल्ड कप स्क्वाड अमरीका ਦੇ ਬਜਾਏ ਪੜੋਸੀ ਮੁਲਕ ਕੈਨੇਡਾ ਦੇ ਸ਼ਹਿਰ ਟੋਰਾਂਟੋ ਵਿੱਚ ਕਿਆਮ ਕਰੇਗਾ। ईरान ਨੇ ਸਿਕਿਉਰਿਟੀ ਖਦਸ਼ਾਤ ਤੇ ਸਿਆਸੀ ਕਸ਼ੀਦਗੀ ਦੇ ਖਿਡਾਰੀਆਂ ਨੂੰ ਅਮਰੀਕਾ ਵਿੱਚ ਰੁਕਣ ਤੋਂ ਮਨਾ ਕਰ ਦਿੱਤਾ। ਤੇ ਇਸ ਦੇ ਨਾਲ ਹੀ ਨਿਊਜ਼ ਸਟੂਡੀਓ ਤੋਂ ਫਿਲ ਵਕਤ ਇੰਨਾ ਹੀ। ਮਜ਼ੀਦ ਖਬਰਾਂ ਤੇ ਅਪਡੇਟਸ ਲਈ ਜੁੜੇ ਰਹੋ ਚੌਪਾਲ ਦੇ ਨਾਲ। ਨੀਚਾਂ ਦੀ ਅਸ਼ਨਾਈ ਕੋਲੋਂ ਫੈਜ਼ ਕਿਸੇ ਨਹੀਂ ਪਾਇਆ, ਕਿੱਕਰ ਤੇ ਅੰਗੂਰ ਚੜਾਇਆ, ਹਰ ਗੁੱਛਾ ਜ਼ਖਮਾਇਆ। ਉਹ ਆਵਾਜ਼ਾਂ ਜੋ ਅਕਸਰ ਨਜ਼ਰਅੰਦਾਜ਼ ਕਰ ਦਿੱਤੀਆਂ ਜਾਂਦੀਆਂ ਨੇ, ਹੁਣ ਸੁਣੀ ਜਾਏਗੀ ਹਰ ਇੱਕ ਦੀ ਗੱਲ। ਉਹ ਮਸਾਇਲ ਜੋ ਹੱਲ ਤਲਬ ਨੇ, ਅਸਾਂ ਉਹਨਾਂ ਨੂੰ ਪਹੁੰਚਾਵਾਂਗੇ ਅਰਬਾਬੇ ਇਖਤਿਆਰ ਤੱਕ। ਪੰਜਾਬ ਦੀ ਜ਼ਿੰਦਗੀ ਦਾ ਹਰ ਰੰਗ, ਹਰ ਇੱਕ ਕਹਾਣੀ ਹੁਣ ਆਵੇਗੀ ਦੁਨੀਆ ਦੇ ਸਾਹਮਣੇ। ਇਹ ਇੱਕ ਤਹਿਜ਼ੀਬ ਦਾ ਗੁਲਦਸਤਾ ਹੈ, ਇੱਕ ਮਿੱਠੀ ਬੋਲੀ ਨਾਲ ਜੁੜਿਆ ਹੋਇਆ ਰਿਸ਼ਤਾ। ਇਹ ਸਿਰਫ ਇੱਕ ਨਿਊਜ਼ ਚੈਨਲ ਨਹੀਂ, ਇਹ ਤੁਹਾਡੀ ਪਹਿਚਾਨ ਹੈ, ਤੁਹਾਡੇ ਦਿਲ ਦੀ ਆਵਾਜ਼। ਪਾਕਿਸਤਾਨ ਦਾ ਸਭ ਤੋਂ ਵੱਡਾ ਪੰਜਾਬੀ ਨਿਊਜ਼ ਚੈਨਲ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਜੋ ਵਿਖਾਈ ਦਿੰਦਾ ਉਹ ਹੁੰਦਾ ਨਹੀਂ, ਤੇ ਜੋ ਹੁੰਦਾ ਉਹ ਵਿਖਾਈ ਨਹੀਂ ਦਿੰਦਾ। ਜੇ ਹਰ ਤਕਰੀਰ ਵਿੱਚ ਖੁਸ਼ਹਾਲੀ ਦੀਆਂ ਗੱਲਾਂ ਹੋਣ ਤੇ ਫੈਸਲੇ ਸਿਰਫ ਫਾਈਲਾਂ ਵਿੱਚ ਦਫਨ ਹੋਣ, ਜੇ ਸ਼ਹਿਰ ਤੇ ਪਿੰਡਾਂ ਵਿੱਚ ਵਾਅਦੇ ਤੇ ਦਾਅਵੇ ਹੀ ਗੂੰਜਦੇ ਹੋਵਨ, ਤਾਂ ਫਿਰ ਹੱਕ ਲਈ ਬੋਲਣਾ ਪਏਗਾ, ਸੱਚ ਲਈ ਸਵਾਲ ਚੁੱਕਣੇ ਪੈਣਗੇ। ਅਸੀਂ ਚੁੱਕਾਂਗੇ ਹਰ ਉਹ ਸਵਾਲ ਜੋ ਆਵਾਮ ਦੇ ਮੂੰਹ ਵਿੱਚ ਨਹੀਂ ਪਰ ਦਿਮਾਗਾਂ ਵਿੱਚ ਗੂੰਜਦਾ ਹੈ। ਵੇਖੋ ਲੋਕ ਰਾਜ ਪੀਰ ਰਾਤ 11:05 ਤੇ ਸਿਰਫ ਚੌਪਾਲ ਉੱਤੇ। ईमान सलामत हर कोई मंगे, इश्क सलामत कोई हो। जिस मंजिल नू इश्क पहुंचावे, ईमान खबर ना होई हो। ਕੀ ਤੁਸੀਂ ਜਾਣਦੇ ਹੋ ਚਿਰਾਗਦੀਨ ਪੰਜਾਬੀ ਦੇ ਆਵਾਮੀ ਸ਼ਾਇਰ ਉਸਤਾਦ ਦਾਮਨ ਦਾ ਅਸਲ ਨਾਂ ਸੀ। पल पल बदलदियां खबरां, खबर दे अंदर लुकी खबर, वो खबर जिस दा पूरा सच असी दसां। कहानी नहीं सिर्फ हकीकत,
तबसरे तजिए ते हकायक गूढ़ी गल लतीफ चौधरी दे नाम। ਵੇਖੋ ਗੂੜੀ ਗੱਲ ਜੁਮੇਰਾਤ ਤੋਂ ਹਫਤਾ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਸ਼ਹਿਰ ਜਨੂਬੀ ਪੰਜਾਬ ਦਾ ਸਿਆਸੀ ਤੇ ਸਕਾਫਤੀ ਮਰਕਜ਼, ਜਿੱਥੇ ਅਮਨ ਤੇ ਮੁਹੱਬਤ ਦਾ ਪੈਗਾਮ ਗੂੰਜਦਾ ਹੈ। ਹੁਣ ਇਹ ਆਵਾਜ਼ ਸੁਣੀ ਜਾਏਗੀ ਦੁਨੀਆ ਭਰ ਵਿੱਚ। ਮੁਲਤਾਨ ਦੀ ਤਹਿਜ਼ੀਬ ਤੇ ਸਕਾਫਤ, ਮੁਲਤਾਨ ਦੀਆਂ ਗੱਲਾਂ, ਮੁਲਤਾਨ ਦੇ ਮਸਲੇ, ਸਭ ਕੁਝ ਮਿਲੇਗਾ ਸਿਰਫ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। सियासत, मईशत, समाज ते रीति रिवाज, ये खबरां नहीं, पंजाब दी जिंदगी दा सच्चा रंग है। कौमी ते अवामी मसलियां उत्ते खरी ते जानदार गलबात। देखो पंजाब नू हर पासे तू सिर्फ चौपाल उत्ते। आवाज तुहाडी, चौपाल साडी। ਵੇਖੋ ਵੇੜਾ ਅੱਜ ਰਾਤ 8:05 ਤੇ ਸਿਰਫ ਚੌਪਾਲ ਉੱਤੇ। ਰਹੀਮ ਯਾਰ ਖਾਨ ਸਭ ਤੋਂ ਵੱਖਰੀ ਇੱਕ ਪਹਿਚਾਨ, ਗੁਰ ਤੋਂ ਮਿੱਠੀ ਬੋਲੀ, ਖੇਤਾਂ ਵਿੱਚ ਹਰਿਆਲੀ ਤੇ ਅੰਬ ਦੀ ਮਿਠਾਸ, ਉਹ ਜ਼ਾਇਕਾ ਜੋ ਹੋਰ ਕਿਤੇ ਵੀ ਲੱਭਦਾ ਨਹੀਂ। ਹੁਣ ਦੁਨੀਆ ਵੇਖੇਗੀ रहीम यार खान दी जींदी जागदी जिंदगी दे रंग। हर दिन हर खबर सिर्फ चौपाल विच। आवाज तुहाडी, चौपाल साडी। ਸਿਆਲਕੋਟ ਦੀ ਸਭ ਤੋਂ ਵੱਡੀ ਸ਼ੋਹਰਤ ਹੈ ਕਿ ਇਹ ਸ਼ਹਿਰ ਸ਼ਾਇਰ ਮਸ਼ਰਕ ਅਲਾਮਾ ਮੁਹੰਮਦ ਇਕਬਾਲ ਦੀ ਜਾਏ ਪੈਦਾਇਸ਼ ਹੈ। ਇਹ ਇੱਕ ਸਨਅਤੀ ਸ਼ਹਿਰ ਵੀ ਹੈ ਜਿਹੜਾ ਖੇਲ ਦੇ ਸਾਮਾਨ ਦੀ ਵਜ੍ਹਾ ਤੋਂ ਪੂਰੀ ਦੁਨੀਆ ਵਿੱਚ ਆਪਣਾ ਨਾਂ ਰੱਖਦਾ ਹੈ। ਸਿਆਲਕੋਟ ਵਿੱਚ ਖੇਲ ਦੇ ਸਾਮਾਨ ਦੀ ਸਨਅਤ ਦਾ ਆਗਾਜ਼ 1883 ਵਿੱਚ ਹੋਇਆ। ਸ਼ੁਰੂ ਵਿੱਚ ਇੱਥੇ ਦੇ ਕਾਰੀਗਰ ਹੱਥਾਂ ਨਾਲ ਸਾਮਾਨ ਬਣਾਉਂਦੇ ਸਨ। ਵਕਤ ਦੇ ਨਾਲ-ਨਾਲ ਜਦੀਦ ਟੈਕਨੋਲੋਜੀ ਵੀ ਇਸਤੇਮਾਲ ਹੋਣ ਲੱਗੀ, ਜਿਸ ਦੇ ਨਾਲ ਪ੍ਰੋਡਕਸ਼ਨ ਦੀ ਸਲਾਹੀਅਤ ਤੇ ਮਿਆਰ ਵਿੱਚ ਵੱਡੀ ਬਿਹਤਰੀ ਆਈ। ਕ੍ਰਿਕਟ ਹੋਵੇ, ਫੁੱਟਬਾਲ, ਹਾਕੀ ਜਾਂ ਹੋਰ ਕੋਈ ਖੇਲ, ਪੂਰੀ ਦੁਨੀਆ ਵਿੱਚ ਪਾਕਿਸਤਾਨੀ ਖੇਲ ਦੇ ਸਾਮਾਨ ਦੀ ਵੱਡੀ ਮੰਗ ਹੈ। ਇਹਦਾ ਸਬੂਤ ਹੈ ਕਿ ਪਿਛਲੇ ਕਈ ਸਾਲਾਂ ਤੋਂ ਫੁੱਟਬਾਲ ਦੇ ਆਲਮੀ ਮੁਕਾਬਲੇ ਵਿੱਚ ਸਿਆਲਕੋਟ ਵਿੱਚ ਬਣੇ ਹੋਏ ਫੁੱਟਬਾਲ ਇਸਤੇਮਾਲ ਹੁੰਦੇ ਨੇ। ਇਹ ਫੁੱਟਬਾਲ ਇਸ ਲਈ ਵੀ ਮਸ਼ਹੂਰ ਹੈ ਕਿਉਂਕਿ ਇਹਦੀ ਤਿਆਰੀ ਵਿੱਚ ਚਮੜੇ ਦੇ ਹਰ ਟੁਕੜੇ ਨੂੰ ਹੱਥਾਂ ਨਾਲ ਸੀ ਕੇ ਜੋੜਿਆ ਜਾਂਦਾ ਹੈ। ਇੱਕ ਬਾਲ ਵਿੱਚ ਲਗਭਗ 700 ਤੋਂ 800 ਟਾਂਕੇ ਹੁੰਦੇ ਨੇ। ਜਦੋਂ ਬਾਲ ਤਿਆਰ ਹੋ ਜਾਂਦਾ ਹੈ ਤੇ ਉਹਨੂੰ ਪ੍ਰੈਸ਼ਰ ਤੇ ਬਾਉਂਸ ਟੈਸਟ ਥਰੂ ਗੁਜ਼ਾਰਿਆ ਜਾਂਦਾ ਹੈ, ਜਿਹੜਾ ਇਸ ਗੱਲ ਨੂੰ ਯਕੀਨੀ ਬਣਾਉਂਦਾ ਹੈ ਕਿ ਹਰ ਬਾਲ ਆਲਮੀ ਮਿਆਰ ਦੇ ਮੁਤਾਬਿਕ ਤਿਆਰ ਹੋਵੇ। ਪਿਛਲੇ ਕੁਝ ਸਾਲਾਂ ਤੋਂ ਫੁੱਟਬਾਲ ਬਣਾਉਣ ਦੇ ਖੁਦਕਾਰ ਨਿਜ਼ਾਮ ਆਟੋਮੇਸ਼ਨ ਵੀ ਵਰਤੇ ਜਾ ਰਹੇ ਨੇ ਤੇ ਡਿਜ਼ਾਈਨ ਲੈਬਾਂ ਵੀ ਬਣਾਈਆਂ ਗਈਆਂ ਨੇ। ਐਡੀਡਾਸ ਤੇ ਫੀਫਾ ਵਰਗੇ ਆਲਮੀ ਬ੍ਰਾਂਡਸ ਵਾਸਤੇ ਖਾਸ ਫੁੱਟਬਾਲ ਇੱਥੇ ਹੀ ਤਿਆਰ ਹੁੰਦੇ ਨੇ। ਫੀਫਾ ਵਰਲਡ ਕੱਪ 2014 ਵਾਸਤੇ ਬਰਜ਼ੂਕਾ ਤੇ 2018 ਦੇ ਲਈ ਟੈਲਸਟਾਰ 18 ਵੀ ਸਿਆਲਕੋਟ ਦੇ ਸਨਅਤੀ ਯੂਨਿਟ ਤੋਂ ਹੀ ਤਿਆਰ ਹੋਏ ਸਨ। ਸਿਆਲਕੋਟ ਵਿੱਚ ਖੇਲ ਦੇ ਸਾਮਾਨ ਦੀ ਤਿਆਰੀ ਸਿਰਫ ਕਾਰੋਬਾਰੀ ਮਕਸਦ ਲਈ ਨਹੀਂ, ਬਲਕਿ ਇਹ ਇੱਕ ਰਿਵਾਇਤ ਵੀ ਹੈ। ਇਹ ਹੁਨਰ ਨਸਲ ਤੋਂ ਨਸਲ ਮੁੰਤਕਿਲ ਹੁੰਦਾ ਆ ਰਿਹਾ ਹੈ।
गिलगित बल्तिस्तान का इंतखाबी दंगल वोटां की गिनती जारी गैर हतमी गैर सरकारी नताइज मौसूल होने का सिलसिला जारी है। मुस्लिम लीग नून ते पीपल्स पार्टी के दरमियान कांटेदार मुकाबला मुतवक्के। चेयरमैन बिलावल भुट्टो का आज़ाद जम्मू कश्मीर की सूरत हाल की तशवीश का इजहार। आखिया वज़ीर आज़म शहबाज शरीफ नाल मुलाकात करांगा, मसाइल के हल ते गलबात के जरिए असैम्बली तो कढ़िया जाएगा। आज़ाद कश्मीर सुप्रीम कोर्ट ने कानून साज असैम्बली की मुहाजिर नशिस्तां ते हुकूमती मौक़िफ़ दुरुस्त करार दे दिता। आखिया 12 मुहाजिर नशिस्तां आर्टिकल 22 के तहत आईनी तहफ़्फ़ुज़ रखदियां। वज़ीर दाखिला मोहसिन नकवी की तेहरान में ईरानी वज़ीर ख़ारिजा अब्बास अराग़ची नाल मुलाकात। ईरानी मीडिया के मुताबिक मोहसिन नकवी ने अब्बास अराग़ची को सुप्रीम लीडर लिए खुसूसी खत पहुंचाया। अमरीकी सदर डोनाल्ड ट्रंप का कहना है कि ईरान के नाल मुआहदा न होया तो यूरेनियम कड्ढण तो पहले फौजी कार्रवाई करांगे। ईरान चंगा रवैया रखे तो मुंजमद सियासत की पाबंदियां ते गलबात कर सकते हैं। अस्सलाम वालेकुम, तुसी देख रहे हो चौपाल ते मैं नवीता जावेद। इस हन तक दी खास खबरां ते न्यूज़ स्टूडियो तो फिल वक्त नहीं हुण तुसी देख सकोगे प्रोग्राम फेड़। अस्सलाम वालेकुम, अज के प्रोग्राम जे आए नू पाकिस्तान की सियासत जी है वो बड़े नशेबो फराज का शिकार है। हर एक सियासी जमात जी है वो पिछले 2-3 साल तो जो कुछ कर रही है वो सब के सामने है और वह यह ख्याल है कि जहाँ जाती हो रही है। लेकिन बाकी मुल्क की तमाम सियासी जमातों का यह कहना है कि सियासत जी है वो टकराव का नाम नहीं है, सियासत हमेशा बंद रस्ते खोलने का नाम है। और काश ये गल जी है साढ़े तहरीक इंसाफ के साथियों भी समझ आए कि टकराव और मुजाहमत की उन्होंने जिन्नी कोशिश की है उन्होंने वास्ते नुकसानदेह साबित हुई है। अज का प्रोग्राम गल करांगे असी गिलगित बल्तिस्तान के होने वाले इलैक्शन जोड़ा कि 7 तरीक को होने वाला है। और पिछले इलैक्शन के जोड़ा इतों भी तहरीक इंसाफ जी है वो 22 नशिस्तां लैके सब तो अगे रही सी, उन्होंने हुकूमत बनाई सी। पिछले इलैक्शन के अगर मजमूई नतीजे की गल करिए तो PTI दी 22 नशिस्तां सन, पीपल्स पार्टी के 5 सन और नून लीग दी 3 और मजलिस वहदतुल मुस्लिमीन दी भी 3 नशिस्तां सन। इस दफ़ा जोड़ा है मुकाबला बड़ा ज़बरदस्त हो रहा है। मुस्लिम नून के कायद मियाँ नवाज शरीफ साहब जोड़े ने वो तवील अरसे के बाद जोड़ा है उन्होंने एक सियासी जलसे का खिताब किया और इस सियासी जलसा या जोड़ा फंक्शन सीगा वो उस इलाके च होया जिथे कि इलैक्शन होने जा रहे हैं। और मियाँ नवाज शरीफ साहब का जोड़ा खिताब है वो बहुत ही नपा तुलिया और बड़ा यानी कि कई खुफिया पैगाम सन, बहुत सारे सियासी मुखालफिन वास्ते भी पैगाम सन। और बिलावल भुट्टो जरदारी साहब भी जोड़े कि GB के इलैक्शन वास्ते उत्थे मौजूद ने, वो भी ना ले बगैर जोड़ा है नून लीग नूं तनकीद का निशाना बना रहे हैं। GB का इलैक्शन बेसिकली इस टाइम जोड़ा है नून लीग और पीपल्स पार्टी वास्ते जोड़ा है वो डू और डाई वाला मामला बनया हुआ है। दोनों सियासी जमातों की आला तरीन क्यादत जी है उत्थे जा रही है, आ रही है, उत्थे मौजूद है और 7 तरीक को जोड़ा शाम को नताइज सामने आ जाएंगे। लेकिन इस दफ़ा ये तोक्का की जा रही है कि चूँकि PTI जी है उस तरह मुतहरक नहीं रही, लिहाजा इस दफ़ा असल मुकाबला जोड़ा है वो पीपल्स पार्टी, नून लीग और किसी जगह के उत्ते जोड़ा है आज़ाद उम्मीदवार जो दरमियान होएगा। GB इलैक्शन से गल करने वास्ते साडे मौजूद ने जनाब मुस्लिम नून के रुकने पंजाब असैम्बली और सीनियर रहनुमा राना अरशद साहब और स्टूडियो साडे मौजूद ने पीपल्स पार्टी पंजाब के तर्जुमान जनाब SN रिजवी साहब। अच्छा राना साहब, सब तो पहले तुहाडे शुरू करते हैं। बड़े अरसे बाद मियाँ नवाज शरीफ साहब नूं अवामी इज्तिमा सियासी जलसे के गुफ्तगू करते देख के बड़ा मज़ा आया है, क्योंकि कुछ भी हो जिन्नी मर्जी तनकीद सियासी मुखालफिन कर लेकिन वो भी एक इस मुल्क के मकबूल तरीन रहनुमाओं चो एक ने और उन्होंने पाकिस्तान एटमी ताकत बनाने वास्ते जो खदमात अंजाम दित्तियां सब के सामने ने। ये दसो कि GB के इलैक्शन के हवाले के नाल नून लीग जी है वो की तखमीना जाद ने? बिस्मिल्लाहिर्रहमानिर्रहीम अल्हम्दुलिल्लाहि रब्बिल आलमीन। अल्लाह तबारक व तआला
जो वहदाउल्ला शरीक हैं, जो रब्बिल आलमीन है, उनके फजल से, उनके करम से, और सरदार दो जहान हजरत मोहम्मद सल्लल्लाहु अलैहि वसल्लम रहमतुल लिल आलमीन फ़ातिमुन नबीन वो ना होते तो ये जहान ना होता, उनके कदमों की खाक सदके मैं तुहाडा बड़ा मशहूर हाँ, तुहाडे टीवी चैनल का मशहूर हाँ। तुसी हमेशा आवाम को दी नबद नूं बड़ा महसूस करते हो करीब तो, और बड़ी फहम फरास्त रखते हो। मैं समझना वा कि कोई इख्तलाफ राय नहीं, मैं ये जरूर अर्ज करांगा कि कोई पार्टी ये नहीं कह सकती कि जीबी दे इलैक्शन च वो इलैक्शन कंपेन नहीं कर रहे, वो आवाम को नहीं जा रहे। हर पार्टी अपने अपने लीडरशिप दे जरिए अपने अपने कैंडिडेट्स दे जलसियां नूं दे विच जा भी रहे ने, अपना रोल भी प्ले कर रहे हैं। और क्योंकि जिस तरह 25 जुलाई 2018 ਨੂੰ आरटीएम सिस्टम बैठा, पीटीआई आई और पीटीआई ਦੀਆਂ ਟਿਕਟਾਂ ਜਿੰਨੇ ਵੀ ਤਕਸੀਮ ਕੀਤੀਆਂ ਸਭ ਨੂੰ ਪਤਾ ਹੈ। ਔਰ ਫਿਰ ਉਸ ਦੇ ਨਾਲ ਨਾਲ ਇੱਕ ਪਲਾਨ ਸੀ, ਏਜੰਡਾ ਸੀ 10 ਸਾਲਾ, ਔਰ ਗਿਲਗਿਤ ਬਲਤਿਸਤਾਨ ਵੀ ਇਹਨਾਂ ਦੀ ਗਵਰਨਮੈਂਟ ਆਈ। ਔਰ ਫਿਰ ਦੇਖਣਾ ਇਹ ਆ ਕਿ ਇਹਨਾਂ ਦੀ ਗਵਰਨਮੈਂਟ ਨੇ ਡਿਲੀਵਰ ਕੀ ਕੀਤਾ ਹੈ। इख्तलाफ राय होता है, लेकिन मैं पोलिटिकल वर्कर हाँ, मैं बतौर नायब सदर मुस्लिम लीग नून पंजाब मैं इस चीज़ को एप्रीशिएट करांगा कि जिस जिस पार्टी ने जो जो किरदार अदा किया है। बिल्कुल देखो 2008 तो 13 तक असी पंजाब विच सां, असी प्योर पार्टी के इतिहादी सां, फिर अलैदगी भी हुई, लेकिन उत्थे प्योर पार्टी की गवर्नमेंट ने भी प्ले किया और कैरा साहब ने भी प्ले किया। मतलब एक चीज़ नज़र आई 13 तो बाद 18 तक साडी गवर्नमेंट रही, फिर 18 तो बाद इन्हां दी गवर्नमेंट आई। तो देखना तो ये आ कि तिन्ना अदवार का कंपैरिजन उत्थे दी आवाम ने करना है। और मियां नवाज साहब गए ने, बिल्कुल गए ने। और मैं बिलावल साहब की पूरी सीनियर लीडरशिप उत्थे है, तो मैं उन्होंने खुश आमदीद कहना वा। और मैं समझना वा कि जमहूरीयत की खूबसूरती है कि हर पार्टी की लीडरशिप, बिलावल साहब जलसियां तो खिताब कर रहे हैं, मियां नवाज साहब गए सन, वापस आ गए ने। साढ़े सीनियर मैंबरान ਜਿਹੜੇ ਉੱਥੇ मौजूद ने, ख्वाजा साद रफीक साहब मौजूद ने, और बरजीस ताहर साहब साबका मिनिस्टर ने वो मौजूद ने, खुरमदीस तगीर ने साहब ने, पूरी साड़ी एक सीनियर मैंबरशिप जी उत्थे मौजूद है, मेहनत कर रहे हैं, डोर टू डोर जा रहे हैं, स्ट्रगल कर रहे हैं, आवाम को जा रहे हैं। और अगली गल यह कि पीटीआई के गौर साहब भी फिर रहे हैं, सारे जा रहे हैं, आ रहे हैं। लेकिन जेडे उन्होंने विद इन पार्टी इख्तलाफात ने, क्योंकि उन्होंने गवर्नमेंट सी और उन्होंने गवर्नमेंट के विच जेडे उन्होंने मैंबर सन, उन्होंने इख्तलाफे राय, उन्होंने बार बार एक दूसरे के उत्ते ब्लेम लाना, उहदे विच साडा तो रोल नहीं हैगा, वो तो उन्होंने लोग ही जवाब दे सकते हैं। लेकिन असी मियां नवाज साहब की क्यादत विच अलहमदुलिल्लाह 13 तो 18 भी कोशिश की, उत्थे मैगा प्रोजैक्ट्स जिहड़े सन, इंफ्रास्ट्रक्चर, रोड सैक्टर, लॉ एंड आर्डर असी उन्हें मेनटेन करने की पूरी कोशिश की। प्योर पार्टी ने अपने दौर की। तो हुण हर लीडरशिप का रोल है, मतलब IPP साडे इतिहादी ने भी उत्थे अपना इलैक्शन कंटेस्ट कर रहे हैं, और उस तरह प्योर पार्टी के नाल भी असी इतिहादी हाँ। और मैं समझना वा कि लेकिन वो गवर्नमेंट दे विच एज ए वुजरा, मतलब उन्होंने रोल नहीं, वो सारा साडे कोल ही है। लेकिन मैं अर्ज करना कि असी पहले भी अगर इतिहादी रहे हैं, लेकिन असी एक दूसरे के ओपोनेंट हाँ। असी सियासी लिहाज से पार्टी मुस्लिम लीग असी एक दूसरे अगेंस्ट ही इलैक्शन कंटेस्ट करते रहे थ्रू आउट जी, मसाके जमहूरियत तो पहले भी, मसाके जमहूरियत तो बाद भी। लेकिन असी सीखिया मोहतरमा बेनज़ीर भुट्टो साहबा, मियां मोहम्मद नवाज साहब ने, मतलब 1985, 1988, 90, फिर उस तो बाद 93 और फिर 12 अक्तूबर 99, ऐसी सब कुछ सीखने तो बाद ही मसाके जमहूरियत किया सी, तो उहदे रिजल्ट अच्छे रहे ने। और मैं देखना वा कि जीपी दी फ्यूचर लिए जरूरी है कि हर पार्टी अपना रोल प्ले करे, और जिन्होंने अल्लाह ताला इज्जत दे वो बैठ के बिल्कुल सही है। अच्छा ऐसे नज़ीर साहब, जिससे राणा साहब कह रहे हैं तो बनते पैने कि बेशक असी इत्तेहादी हैं, लेकिन सियासत जारी गल हर जमात की अपनी अपनी होंदी है। जीपी के इलैक्शन के हवाले ना पीपल्स पार्टी क्यों तहफुजात का शिकार है, और थोड़े कुछ रहनुमा जिहड़े ने बार बार
ਬਹੁਤ ਸਾਰੀ ਗੱਲਾਂ ਕਰ ਰਹੇ ਨੇ ਜੀ, ਪੰਜਾਬ ਪੁਲਿਸ ਆ ਰਹੀ ਹੈ, ਸਾਨੂੰ ਉੱਤੇ ਇਤਬਾਰ ਨਹੀਂ ਹੈ, ਔਰ ਜਲਸਿਆਂ ਦੇ ਵਿੱਚ ਜਿਹੜਾ ਜ਼ੂਮ ਆਈ ਤਕਰੀਰ ਹੋ ਰਹੀਆਂ ਨੇ ਉਹਦਾ ਵੀ ਹਦਫ ਜਿਹੜਾ ਹੈ ਉਹ ਵਫਾਕੀ ਹੁਕੂਮਤ ਔਰ ਨੂਨ ਲੀਗ ਹੈ। ਤੁਹਾਨੂੰ ਕੀ ਤਹਫੁਜ਼ਾਤ ਨੇ ਇਸ ਹਵਾਲੇ ਦੇ ਨਾਲ? ਬਹੁਤ ਸ਼ੁਕਰੀਆ ਜੀ ਸਰ। ਗੱਲ ਹੈਗੀ ਹੈ ਕਿ ਪਾਕਿਸਤਾਨ ਪੀਪਲਸ ਪਾਰਟੀ ਗਿਲਗਿਤ ਬਲਤਿਸਤਾਨ 'ਚ ਆਪਣੀ ਭਰਪੂਰ ਇਲੈਕਸ਼ਨ ਕੰਪੇਨ ਕਰ ਰਹੀ ਹੈ ਤੇ ਸਾਡੇ ਚੇਅਰਮੈਨ ਤੇ ਸਾਡੇ ਆਸਫਾ ਭੁੱਟੋ ਜ਼ਰਦਾਰੀ ਸਾਹਿਬਾ ਉੱਥੇ ਮੌਜੂਦ ਹੈ, ਸਾਡੀ ਸਾਰੀ ਲੀਡਰਸ਼ਿਪ ਉੱਥੇ ਮੌਜੂਦ ਹੈ। ਪਾਕਿਸਤਾਨ ਪੀਪਲਸ ਪਾਰਟੀ ਉਹ ਵਾਹਿਦ ਪਾਰਟੀ ਹੈ ਜਿਹਨੇ ਗਿਲਗਿਤ ਬਲਤਿਸਤਾਨ ਨੂੰ ਉਹਦੇ ਹਕੂਕ ਦਿੱਤੇ। ਜ਼ੁਲਫਕਾਰ ਅਲੀ ਭੁੱਟੋ ਸ਼ਹੀਦ ਨੇ FCR ਨਿਜ਼ਾਮ ਦਾ ਖਾਤਮਾ ਕੀਤਾ, ਜਾਗੀਰਦਾਰੀ ਨਿਜ਼ਾਮ ਦਾ ਖਾਤਮਾ ਕੀਤਾ, ਸਬਸਿਡੀਜ਼ ਦਿੱਤੀਆਂ ਜਿਹੜੀ ਅੱਜ ਤੱਕ ਜਿਹੜੀ ਹੈ ਉਹ ਗਿਲਗਿਤ ਬਲਤਿਸਤਾਨ 'ਚ ਜਾਰੀ ਤੋਂ ਸਾਰੀ ਨੇ। ਐਸਾ ਬੇਨਜ਼ੀਰ ਭੁੱਟੋ ਸਾਹਿਬਾਂ ਨੇ ਜਿਹੜਾ ਲੀਗਲ ਫਰੇਮਵਰਕ ਦਿੱਤਾ, ਆਸਿਫ ਅਲੀ ਜ਼ਰਦਾਰੀ ਸਾਹਿਬ ਨੇ ਆ ਕੇ ਉਹਨਾਂ ਨੂੰ ਆਪਣੀ ਅਸੈਂਬਲੀ ਦਿੱਤੀ ਜਿਹਦੇ 'ਚ ਵਜ਼ੀਰ ਆਲਾ ਮੁੰਤਖਬ ਕਰਦੇ ਨੇ, ਗਵਰਨਰ ਮੁੰਤਖਬ ਕਰਦੇ ਨੇ, ਆਪਣੇ ਕਾਨੂੰਨ ਸਾਜ਼ੀ ਤੇ ਫੈਸਲੇ ਕਰਦੇ ਨੇ। ਤੇ ਜਦੋਂ ਉੱਥੇ ਇਹ ਕੰਪੇਨ ਸ਼ੁਰੂ ਹੋਈ ਤੇ ਅਸੀਂ ਇਹ ਵੇਖਿਆ ਕਿ ਨਵਾਜ਼ ਸ਼ਰੀਫ ਸਾਹਿਬ ਦੀ ਜਿਹੜੀ ਪਾਰਟੀ ਹੈ ਮੁਸਲਿਮ ਲੀਗ ਨੂਨ, ਉੱਥੇ ਔਰ ਇਲੈਕਸ਼ਨ ਕਮਿਸ਼ਨ 'ਚ ਸਾਡੇ ਇਹ ਤਹਫੁਜ਼ਾਤ ਸਾਹਮਣੇ ਆ ਰਹੇ ਨੇ ਕਿ ਪੰਜਾਬ ਤੋਂ 6000 ਪੁਲਿਸ ਵਾਲੇ ਲੈ ਕੇ ਉੱਥੇ ਬੁਲਾਏ ਗਏ ਗਿਲਗਿਤ ਬਲਤਿਸਤਾਨ ਜਿਨ੍ਹਾਂ ਦੀ ਡਿਊਟੀ ਲਾਈ ਗਈ। ਮੈਂ ਇੱਥੇ ਪੁੱਛਣਾ ਚਾਹਾਂਗਾ ਸਾਡਾ ਜਿਹੜਾ ਇਤਰਾਜ਼ ਹੈ ਉਹ ਵਫਾਕੀ ਹੁਕੂਮਤ ਇਲੈਕਸ਼ਨ ਕਮਿਸ਼ਨ ਨਾਲ ਹੈ ਕਿ ਕਿਆ ਗਿਲਗਿਤ ਬਲਤਿਸਤਾਨ 'ਚ ਸਿਰਫ ਪੰਜਾਬ ਤੋਂ ਹੀ ਲਿਆ ਕੇ ਪੁਲਿਸ ਲਾਣੀ ਰਹਿ ਗਈ ਸੀ, ਹੋਰ ਕੋਈ ਸੂਬਾ ਨਹੀਂ ਰਹਿ ਗਿਆ ਸੀ, ਜਾਂ ਤੁਸੀਂ ਵਫਾਕ ਦੀ ਪੁਲਿਸ ਜਾਂ ਗਿਲਗਿਤ ਬਲਤਿਸਤਾਨ ਦੀ ਆਪਣੀ ਪੁਲਿਸ ਨੂੰ ਨਹੀਂ ਇਸਤੇਮਾਲ ਕਰ ਸਕਦੇ ਸੀ? ਦੇਖੋ ਜੀ, ਜਿਹੜੇ ਗਿਲਗਿਤ ਬਲਤਿਸਤਾਨ ਹੈ ਨਾ ਉਹਦੇ ਤੇ ਆਪਣੇ ਇੱਕ ਜੁਗਰਾਫੀਆਈ ਹਕਾਇਕ ਨੇ, ਉੱਥੇ ਕਈ ਕੌਮਾਂ ਬਸ ਰਹੀਆਂ ਨੇ, ਉੱਥੇ ਲਸਾਨੀ ਵੋਟ ਵੀ ਹੈਗਾ, ਉੱਥੇ ਮਜ਼ਹਬੀ ਵੋਟ ਵੀ ਹੈਗਾ, ਔਰ ਉਹ ਇੱਕ ਸਖਤਗੀਰ ਕੌਮ ਹੈ। ਜਿਸ ਤਰ੍ਹਾਂ ਸਾਡੇ ਪੰਜਾਬ ਪੁਲਿਸ ਨੂੰ ਉੱਥੇ ਲਿਜਾ ਕੇ ਡਿਪਲੋਏ ਕੀਤਾ ਗਿਆ ਹੈ, ਅੱਲਾ ਨਾ ਕਰੇ ਇਲੈਕਸ਼ਨ ਦੇ ਦਿਨ ਨੇ ਕੱਲ ਨੂੰ ਪੰਜਾਬ ਪੁਲਿਸ ਤੇ ਉੱਥੇ ਦੀ ਆਵਾਮ ਕਿਸੇ ਗੱਲ ਤੇ ਆਮਨੇ ਸਾਹਮਣੇ ਆ ਜਾਂਦੀ ਹੈ ਤੇ ਗਿਲਗਿਤ ਬਲਤਿਸਤਾਨ 'ਚ ਕੀ ਮੈਸੇਜ ਜਾਏਗਾ ਪੰਜਾਬ ਵੱਲੋਂ ਕਿ ਕਿਸ ਤਰ੍ਹਾਂ ਪੰਜਾਬ 'ਚ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਗਈ? ਤੇ ਇਹਦੇ 'ਚ ਜਿਹੜੇ ਪੀਪਲਸ ਪਾਰਟੀ ਦੇ ਤਹਫੁਜ਼ਾਤ ਨੇ ਬਿਲਕੁਲ ਠੀਕ ਨੇ। ਅਗਰ ਪੀਪਲਸ ਪਾਰਟੀ ਇਹ ਤਹਫੁਜ਼ਾਤ ਦਾ ਇਜ਼ਹਾਰ ਕਰ ਰਹੀ ਹੈ ਕਿ ਅਮੀਰ ਮੁਕਾਮ ਸਾਹਿਬ ਉੱਥੇ ਕਿਸ ਤਰ੍ਹਾਂ ਜਾ ਕੇ ਕੰਪੇਨ ਕਰ ਰਹੇ ਨੇ ਵਫਾਕੀ ਵਜ਼ੀਰ ਹੋਣ ਦੇ ਨਾਤੇ, ਤੇ ਇਹ 'ਚ ਕੀ ਗਲਤ ਹੈ? ਅਗਰ ਪੀਪਲਸ ਪਾਰਟੀ ਇਹ ਕਹਿੰਦੀ ਪਈ ਹੈ ਕਿ ਉੱਥੇ ਮਰੀਮ ਔਰੰਗਜ਼ੇਬ ਸਾਹਿਬਾ ਵੀ ਗਏ ਨੇ ਉੱਥੇ, ਉਸ ਤੋਂ ਇਲਾਵਾ ਤੁਹਾਡੇ IPP ਦੇ ਜਿਹੜੇ ਮੌਸੂਫ ਨੇ ਅਬਦੁਲ ਅਲੀਮ ਖਾਨ ਸਾਹਿਬ, ਉਹ ਪਾਰਟੀ ਚੇਅਰਮੈਨ ਵੀ ਨੇ, ਉੱਥੇ ਪਹੁੰਚੇ ਨੇ ਤੇ ਸਿਰਫ 4-5 ਦਿਨ ਪਹਿਲੇ ਉਹਨਾਂ ਨੇ ਚਲਾਸ ਮੋਟਰਵੇ ਵੀ ਅਨਾਉਂਸ ਕਰਤੀ ਕਿ ਜੀ ਮੈਂ ਇੱਥੇ ਮੋਟਰਵੇ ਵੀ ਬਣਾ ਕੇ ਦਿਆਂਗਾ। ਤੇ ਗੱਲ ਹੈਗੀ ਹੈ ਕਿ ਅਗਰ ਤੁਸੀਂ ਕੰਪੇਨ ਕਰਨੀ ਹੈ ਤੇ ਤੁਸੀਂ ਬੇਸ਼ੱਕ ਕਰੋ, ਲੇਕਿਨ ਕਿਆ ਜਿਹੜੇ ਵਫਾਕੀ ਵਜ਼ਰਾ ਨੇ ਉਹਨਾਂ ਦਾ ਉੱਥੇ ਹੋਣਾ ਲਾਜ਼ਮੀ ਸੀ? ਇਲੈਕਸ਼ਨ ਕਮਿਸ਼ਨ ਦੇ ਜਿਹੜੇ ਕਵਾਇਦ ਜ਼ਵਾਬਤ ਨੇ ਉਹਨਾਂ ਦੀ ਕੋਈ ਹੈਸੀਅਤ ਨਹੀਂ ਹੈਗੀ। ਇੱਕ ਚੀਜ਼ ਹੈ। ਦੂਜੀ ਚੀਜ਼ ਹੈ ਕਿ ਜੋ ਦੇਖੀ ਗਈ, ਜਿਸ ਤਰ੍ਹਾਂ 3-4 ਦਿਨ ਪਹਿਲੇ ਮਰੀਮ ਨਵਾਜ਼ ਸਾਹਿਬਾ ਨੇ ਇੱਥੋਂ ਕਲੀਨਿਕ ਔਨ ਵੀਲਸ ਭੇਜੀਆਂ, ਉੱਥੇ 6 ਗੱਡੀਆਂ ਭੇਜੀਆਂ ਜਿਹੜੀ ਉੱਥੇ ਰਿਸੀਵ ਵੀ ਹੋ ਗਈ, ਬੜਾ ਜੀ। ਇਸ ਤੋਂ ਪਹਿਲੇ ਕਲੀਨਿਕ ਔਨ ਵੀਲਸ ਦਾ ਜਿਹੜਾ ਮਰੀਮ ਨਵਾਜ਼ ਸਾਹਿਬਾ ਨੂੰ 2 ਸਾਲਾਂ 'ਚ ਖਿਆਲ ਨਹੀਂ ਆਇਆ ਕਿ ਮੈਂ ਗਿਲਗਿਤ ਬਲਤਿਸਤਾਨ 'ਚ ਭਿਜਵਾਵਾਂ ਇਹ ਕਲੀਨਿਕ ਔਨ ਵੀਲਸ। ਤੇ ਇਹ ਸਾਰੀਆਂ ਚੀਜ਼ਾਂ ਨੇ ਜਿਹਦੇ 'ਚ ਪਾਕਿਸਤਾਨ ਪੀਪਲਸ ਪਾਰਟੀ ਨੂੰ ਬੇਸ਼ੱਕ ਇਤਰਾਜ਼ਾਤ ਨੇ। ਇਸ ਤੋਂ ਇਲਾਵਾ ਉੱਥੇ ਵੋਟਰ ਲਿਸਟਾਂ 'ਚ ਜਿਹੜਾ ਸਾਹਮਣੇ ਆ ਰਹੀਆਂ ਨੇ ਬੇਜ਼ਾਬਤਗੀਆਂ, ਉਹਦੇ ਤੇ ਪਾਕਿਸਤਾਨ ਪੀਪਲਸ ਪਾਰਟੀ ਨੇ ਵੀ ਆਪਣੇ ਤਹਫੁਜ਼ਾਤ ਦਾ ਇਜ਼ਹਾਰ ਕੀਤਾ, ਦੀਗਰ ਜਮਾਤਾਂ ਵੀ ਆਪਣੇ ਤਹਫੁਜ਼ਾਤ ਦਾ ਇਜ਼ਹਾਰ ਕਰ ਰਹੀਆਂ ਨੇ। ਤੇ ਅਗਰ ਇਹ ਪ੍ਰੀ ਪੋਲ ਰਿੰਗਿੰਗ ਨਹੀਂ ਹੈਗੀ ਤੇ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਸੀ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਜਦੋਂ ਅਸੀਂ ਤਹਫੁਜ਼ਾਤ ਦਾ ਵੀ ਇਜ਼ਹਾਰ ਕਰਤਾ, ਮੀਡੀਆ ਮੈਸੇਜਿੰਗ ਵੀ ਹੋ ਗਈ, ਤੇ ਇਸ ਚੀਜ਼ ਦੇ ਉੱਤੇ ਐਕਸ਼ਨ ਲੈਂਦੇ। ਅਮੀਰ ਮੁਕਾਮ ਸਾਹਿਬ ਨੂੰ ਉੱਥੋਂ ਬਾਹਰ ਕੱਢਿਆ ਜਾਂਦਾ, ਜਿਹੜੇ ਵਫਾਕੀ ਵਜ਼ੀਰ ਉੱਥੇ ਕੰਪੇਨ ਕਰਦੇ ਪਏ ਨੇ ਉੱਥੇ ਇਹ ਵੇਖਿਆ ਜਾਂਦਾ ਕਿ ਉਹ ਕਿਉਂ ਉੱਥੇ ਖਲੋ ਕੇ ਜਿਹੜਾ ਉਹ ਤਰੱਕੀਆਤੀ ਸਕੀਮਾਂ ਅਨਾਉਂਸ ਕਰਦੇ ਪਏ ਨੇ। ਲੇਕਿਨ ਇਹ ਸਭ ਤੋਂ ਬਾਵਜੂਦ ਨੂਨ ਲੀਗ ਆਪਣਾ ਪੂਰਾ ਜ਼ੋਰ ਵੀ ਲਾ ਲਵੇ, ਸਭ ਤੋਂ ਬਾਵਜੂਦ ਪਾਕਿਸਤਾਨ ਪੀਪਲਸ ਪਾਰਟੀ ਜਿਹੜੀ ਹੈ ਉਹ ਉੱਥੇ ਭਰਪੂਰ ਇਲੈਕਸ਼ਨ 'ਚ ਹਿੱਸਾ ਲੈ ਰਹੀ ਹੈ। ਜਿਹੜੇ ਜ਼ਮੀਨੀ ਹਕਾਇਕ ਨੇ ਉਹ ਪਾਕਿਸਤਾਨ ਪੀਪਲਸ ਪਾਰਟੀ ਦੇ ਹੱਕ 'ਚ ਨੇ, ਔਰ ਇਸ ਕਰਕੇ ਚੇਅਰਮੈਨ ਬਿਲਾਵਲ ਭੁੱਟੋ ਜ਼ਰਦਾਰੀ ਨੇ ਜਿਸ ਦਿਨ ਪਹਿਲੇ ਦਿਨ ਗਿਲਗਿਤ ਬਲਤਿਸਤਾਨ ਦੀ ਸਰਜ਼ਮੀਨ ਤੇ ਕਦਮ ਰੱਖਿਆ ਹੈ, ਉਸ ਦਿਨ ਉਹਨਾਂ ਨੇ ਕਿਹਾ ਕਿ ਫਾਰਮ 45 ਆਵਾਮ ਨੂੰ ਕਿਹਾ ਕਿ ਤੁਸੀਂ ਫਾਰਮ 45 ਤੇ ਕਰੋ, ਤੁਸੀਂ ਫਾਰਮ 45 ਸੰਭਾਲੋ, ਤੁਸੀਂ ਆਪਣਾ ਵੋਟ ਡਾਲੋ, ਉਹ ਵੋਟ ਮੈਨੂੰ ਡਾਲੋ, ਔਰ ਉਹ ਫਾਰਮ 47 ਮੈਂ ਵੇਖਾਂਗਾ ਕਿ ਮੇਰਾ ਵੋਟ ਜਿਹੜਾ ਤੁਸੀਂ ਪਾਇਆ ਉਹ ਮੈਨੂੰ ਹੀ ਨਿਕਲੇਗਾ, ਔਰ ਮੈਂ ਇਹਦਾ ਇੰਸ਼ੋਰ ਕਰਾਂਗਾ ਕਿ ਉਹ ਵੋਟ ਮੈਨੂੰ ਹੀ ਨਿਕਲੇ। ਤੇ ਮੈਂ ਸਮਝਦਾ ਕਿ तमाम ਪੋਲੀਟੀਕਲ ਪਾਰਟੀਆਂ ਨੂੰ ਬਸ਼ਮੂਲ PTI ਉਹਨਾਂ ਨੂੰ ਉੱਥੇ ਲੈਵਲ ਪਲੇਇੰਗ ਫੀਲਡ ਮਿਲਣੀ ਚਾਹੀਦੀ ਹੈ। ਜਿੱਥੇ ਤੱਕ ਗੱਲ ਹੈਗੀ ਹੈ, ਮੇਰੇ ਦੋਸਤ ਮੇਰੇ ਭਾਈ ਰਾਣਾ ਅਰਸ਼ਦ ਸਾਹਿਬ ਨੇ ਗੱਲ ਕੀਤੀ, ਬੇਸ਼ੱਕ ਨਵਾਜ਼ ਸ਼ਰੀਫ ਸਾਹਿਬ ਉੱਥੇ ਗਏ ਨੇ, ਲੇਕਿਨ ਮੈਂ ਐਜ਼ ਅ ਸਿਆਸੀ ਕਾਰਕੁਨ ਚਾਹੁੰਦਾ ਸੀ ਕਿ ਨਵਾਜ਼ ਸ਼ਰੀਫ ਸਾਹਿਬ ਉੱਥੇ ਇੱਕ ਦਿਨ ਤੋਂ ਜ਼ਿਆਦਾ ਰਹਿੰਦੇ, ਕਾਰਕੁਨਾਂ ਤੋਂ ਨਿਕਲ ਕੇ ਜ਼ਰਾ ਆਵਾਮ 'ਚ ਵੀ ਜਾਂਦੇ, ਆਵਾਮ 'ਚ ਜਾ ਕੇ ਉਹਨਾਂ ਦੇ ਤਾਸੁਰਾਤ ਵੀ ਪੁੱਛਦੇ ਕਿ ਉਹਨਾਂ ਨੂੰ ਬਿਜਲੀ ਕਿੰਨੇ ਰੁਪਏ ਯੂਨਿਟ ਮਿਲ ਰਹੀ ਹੈ, ਉਹਨਾਂ ਨੂੰ ਪੈਟਰੋਲ ਕਿੰਨੇ ਦਾ ਮਿਲ ਰਿਹਾ ਹੈ। ਤੇ ਇਹ ਵੀ ਥੋੜੀ ਜਿਹੀ ਕਾਰਕਰਦਗੀ ਉੱਥੇ ਆਵਾਮ ਨੂੰ ਉਹਨਾਂ ਨੂੰ ਪਤਾ ਲੱਗਦੀ ਤੇ ਉਹਨਾਂ ਨੂੰ ਤਾਂ ਕਿ ਇਹ ਤੇ ਪਤਾ ਲੱਗਦਾ ਕਿ ਜਿਹੜੇ ਮੇਰੇ ਭਾਈ ਵਫਾਕੀ ਹੁਕੂਮਤ 'ਚ ਬੈਠੇ ਨੇ ਉਹਨਾਂ ਦੀ ਪਾਲਿਸੀਜ਼ ਦਾ ਜਿਹੜਾ ਖਮਿਆਜ਼ਾ ਹੈ ਉਹ ਕਿਸ ਤਰ੍ਹਾਂ ਆਵਾਮ ਭੁਗਤਦੀ ਪਈ। ਨਹੀਂ, ਖੈਰ ਮੇਰਾ ਖਿਆਲ ਹੈ ਕਿ ਨਵਾਜ਼ ਸ਼ਰੀਫ ਸਾਹਿਬ ਦਾ ਜਿਹੜਾ ਤੁਰਕੀਆ ਦੌਰਾ ਹੈ ਔਰ ਸਵਿਟਜ਼ਰਲੈਂਡ ਦਾ ਪਹਿਲੇ ਤੈਅ ਸੀਗਾ, ਸ਼ਾਇਦ ਇਸ ਵਾਰ ਤੋਂ ਜਲਦੀ ਗਏ ਹੋਣਗੇ। ਰਾਣਾ ਸਾਹਿਬ, ਤੁਸੀਂ ਪੀਪਲਸ ਪਾਰਟੀ ਦੇ ਦੋਸਤ ਦੀ ਸਾਰੀ ਗੁਫ਼ਤਗੂ ਸੁਣੀ ਹੈ ਔਰ ਉਹਨਾਂ ਨੂੰ ਬੜੇ ਜ਼ਿਆਦਾ ਅਗਲੇ ਸ਼ੁਕਰ ਦਾ ਇਜ਼ਹਾਰ ਕੀਤਾ ਹੈ, ਤੁਹਾਡਾ ਕੀ ਰਿਸਪੌਂਸ ਇਹਦੇ ਉੱਤੇ? नहीं, मैं समझना उन्होंने जेडे तहफुजात बड़े जायज ने, लेकिन मैं सिर्फ अर्ज इन्ना करना चाहना कि बिलावल भुट्टो साहब जेडे ने अल्हम्दुलिल्लाह
ਉਹ ਆਪਣੀ ਪਾਰਟੀ ਦੇ ਚੇਅਰਮੈਨ ਨੇ ਔਰ ਉਹਨਾਂ ਨੂੰ ਫੈਡਰਲ ਗਵਰਨਮੈਂਟ ਜਾਂ तमाम ਸੂਬਾਈ ਗਵਰਨਮੈਂਟਸ ਜਿਹੜੀਆਂ ਨੇ ਉਹ ਇੱਕ ਡਿਊ ਰਿਸਪੈਕਟ ਦਿੰਦੇ ਨੇ, ਦੇਣੀ ਵੀ ਚਾਹੀਦੀ ਹੈ। ਔਰ ਉਹਨਾਂ ਦਾ ਇੱਕ ਪ੍ਰੋਟੋਕੋਲ ਵੀ ਹੈ ਕਿ ਉਹ ਸਦਰੇ ਪਾਕਿਸਤਾਨ ਆਸਫ ਅਲੀ ਜ਼ਰਦਾਰੀ ਸਾਹਿਬ ਦੇ ਬੇਟੇ ਵੀ ਨੇ। ਔਰ ਸਦਰੇ ਪਾਕਿਸਤਾਨ ਜਿਸ ਤਰ੍ਹਾਂ ਪ੍ਰਾਈਮ ਮਿਨਿਸਟਰ ਦਾ ਹੁੰਦਾ ਹੈ ਉਸੇ ਤਰ੍ਹਾਂ ਸਦਰੇ ਪਾਕਿਸਤਾਨ ਦਾ ਹੁੰਦਾ ਹੈ। ਔਰ ਜਦੋਂ ਸਦਰੇ ਪਾਕਿਸਤਾਨ ਮੀਟਿੰਗ ਕਰ ਰਹੇ ਨੇ ਜੀਬੀ ਦੇ ਇਲੈਕਸ਼ਨ ਦੀ, ਤੇ ਉਹ ਸਦਰ ਜਿਹੜੇ ਨੇ ਉਹ ਗਵਰਨਮੈਂਟ ਦੇ ਹੀ ਸਰਬਰਾਹ ਨੇ, ਆਈਨੀ ਸਰਬਰਾਹ ਨੇ, ਪਾਕਿਸਤਾਨ ਦੇ ਪ੍ਰੈਜ਼ੀਡੈਂਟ ਨੇ। ਔਰ ਉਹ ਪ੍ਰੈਜ਼ੀਡੈਂਟ ਵੀ ਨੇ ਐਟ ਏ ਟਾਈਮ, ਔਰ ਉਹ ਆਪਣੀ ਪਾਰਟੀ ਦੇ ਕੈਂਡੀਡੇਟਸ ਦਾ ਚੁਣਾਵ ਵੀ ਕਰ ਰਹੇ ਨੇ, ਮੀਟਿੰਗਸ ਵੀ ਕਰ ਰਹੇ ਨੇ, ਔਰ ਸਾਨੂੰ ਕੋਈ ਇਤਰਾਜ਼ ਨਹੀਂ। ਨੰਬਰ 2, ਮੈਂ ਗੁਜ਼ਾਰਿਸ਼ ਕਰਾਂਗਾ ਕਿ ਅਗਰ ਸਿੰਧ ਗਵਰਨਮੈਂਟ ਦੇ ਉੱਥੇ ਗੁਜ਼ਰਾ ਗਏ ਨੇ ਉਹਨਾਂ ਨੂੰ ਜਾਣਾ ਚਾਹੀਦਾ, ਮੈਨੂੰ ਕੋਈ ਇਤਰਾਜ਼ ਨਹੀਂ। ਔਰ ਉਸੇ ਤਰ੍ਹਾਂ ਜਿਹੜੇ ਮਤਲਬ ਅਗਰ ਗਿਲਾਨੀ ਸਾਹਿਬ ਚੇਅਰਮੈਨ ਸੈਨੇਟ ਨੇ ਤਾਂ ਉਹਨਾਂ ਦਾ ਇੱਕ ਪ੍ਰੋਟੋਕੋਲ ਹੈ, ਉਹਨਾਂ ਕੋਲ ਇੱਕ ਆਈਨੀ ਅਹੁਦਾ ਹੈ ਔਰ ਅਹੁਦਾ ਜਿਹੜਾ ਗਵਰਨਮੈਂਟ ਦਾ ਹੈ। ਹਕੂਮਤ ਪਾਕਿਸਤਾਨ ਸੈਨੇਟ ਦੇ ਮਤਲਬ ਉਹ ਚੇਅਰਮੈਨ ਨੇ, ਉਹਦੇ ਵਿੱਚ ਵੋਟ ਪੀਪਲ ਪਾਰਟੀ ਦੇ ਨੇ ਵੀ ਤੇ ਸਾਡੇ ਨੇ, ਮੁਸ਼ਤਰਕਾ ਵੋਟ ਦੇ ਨਾਲ ਹੀ ਪ੍ਰਾਈਮ ਮਿਨਿਸਟਰ ਸਾਹਿਬ ਬਣੇ ਨੇ। ਬਿਲਕੁਲ ਅਸੀਂ ਔਨ ਕਰਨੇ ਇਸ ਚੀਜ਼ ਨੂੰ ਕਿ ਸ਼ਹਬਾਜ਼ ਸਾਹਿਬ ਜਿਹੜੇ ਪ੍ਰਾਈਮ ਮਿਨਿਸਟਰ ਨੇ ਉਹਨਾਂ ਨੂੰ ਵੋਟ ਪੀਪਲ ਪਾਰਟੀ ਵੀ ਦਿੱਤਾ ਹੈ, ਇਤਿਹਾਦੀਆਂ ਵੀ ਦਿੱਤਾ ਹੈ। ਔਰ ਉਸੇ ਤਰ੍ਹਾਂ ਯੂਸਫ ਰਜ਼ਾ ਗਿਲਾਨੀ ਸਾਹਿਬ ਨੂੰ ਵੋਟ ਪੀਪਲ ਪਾਰਟੀ ਵੀ ਦਿੱਤਾ, ਅਸੀਂ ਵੀ ਦਿੱਤਾ, ਸਾਡੇ ਮੁਸ਼ਤਰਕਾ ਚੇਅਰਮੈਨ ਨੇ, ਲੇਕਿਨ ਉਹ ਪੀਪਲ ਪਾਰਟੀ ਦੇ ਕੈਂਡੀਡੇਟ ਦੀ ਸਪੋਰਟ ਕਰ ਰਹੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ। ਉਸੇ ਤਰ੍ਹਾਂ ਮੈਂ ਸਮਝਦਾ ਹਾਂ ਕਿ ਡਿਪਟੀ ਸਪੀਕਰ ਨੈਸ਼ਨਲ ਅਸੈਂਬਲੀ ਜਿਹੜੇ ਨੇ ਉਹ ਮੀਟਿੰਗਸ ਕਰ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ। ਉਹਦੇ ਨਾਲ ਨਾਲ ਅਗਰ ਗਵਰਨਰ ਖੈਬਰ ਪਖਤੂਨਖਵਾ ਮੀਟਿੰਗ ਦੇ ਜਾ ਰਹੇ ਨੇ, ਕੋਆਰਡੀਨੇਸ਼ਨ ਕਰ ਰਹੇ ਨੇ, ਮੈਨੂੰ ਕੋਈ ਇਤਰਾਜ਼ ਨਹੀਂ। ਗਵਰਨਰ ਪੰਜਾਬ ਕੋਆਰਡੀਨੇਸ਼ਨ ਕਰ ਰਹੇ ਨੇ, ਕਰਨਾ ਚਾਹੀਦਾ ਹੈ। ਉਹ ਪਾਰਟੀ ਦੇ ਉਹ ਆਫਿਸ ਬੇਰਰ ਨੇ, ਉਹਨਾਂ ਕੋਲ ਆਈਨੀ ਅਹੁਦੇ ਨੇ। ਔਰ ਅਗਲੀ ਗੱਲ ਜਿਹੜੀ ਹੈ ਕਿ ਅਗਰ ਅਸੀਂ ਉੱਥੇ ਕੋਈ ਵੇਨਸ ਭੇਜੀਆਂ ਨੇ ਮਹਿਕਮਾ ਹੈਲਥ ਨੇ ਤੇ ਬਿਲਕੁਲ ਸਿੰਧ ਵਾਲੇ ਭੇਜ ਸਕਦੇ ਨੇ, ਕੋਈ ਪਾਬੰਦੀ ਨਹੀਂ। ਬਿਲਕੁਲ ਖੈਬਰ ਪਖਤੂਨਖਵਾ ਵਾਲੇ ਭੇਜ ਸਕਦੇ ਨੇ, ਕੋਈ ਪਾਬੰਦੀ ਨਹੀਂ। ਔਰ ਡੋਨੇਸ਼ਨ ਭੇਜ ਦੇਣ, ਮਹਿਕਮੇ ਨੂੰ ਸਪੋਰਟ ਕਰਨਾ ਚਾਹੀਦਾ, ਇਸ 'ਚ ਕੋਈ ਦੋ ਰਾਏ ਨਹੀਂ। ਬਾਕੀ ਜਿਹੜੀਆਂ ਵੋਟਿੰਗ ਲਿਸਟਾਂ ਨੇ ਉਹ ਨਾ ਅਸੀਂ ਬਣਾਈਆਂ ਨੇ ਪੰਜਾਬ ਵਾਲਿਆਂ, ਨਾ ਇਸਲਾਮਾਬਾਦ ਵਾਲੀਆਂ ਬਣਾਈਆਂ ਨੇ, ਉਹ ਉੱਥੇ ਦਾ ਸਿਸਟਮ ਹੈ। ਔਰ ਜਿਹੜਾ ਪਿਛਲਾ ਇਲੈਕਸ਼ਨ ਸੀ ਉਹਦੇ 'ਚ ਅਸੀਂ ਵੀ ਕੰਟੈਸਟ ਕੀਤਾ ਸੀ, ਮਰੀਮ ਨਵਾਜ਼ ਸਾਹਿਬਾ ਵੀ ਕੰਪੇਨ ਕਰ ਰਹੇ ਸਨ, ਬਲਾਵਲ ਸਾਹਿਬ ਵੀ ਕਰ ਰਹੇ ਸਨ। ਇਹਨਾਂ ਦੀਆਂ 5 ਸੀਟਾਂ ਨੇ, ਸਾਡੀਆਂ 3 ਸਨ। ਰਾਣਾ ਸਾਹਿਬ ਸਿਰਫ ਛੋਟੀ ਬ੍ਰੇਕ ਲਾਂਗਾ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਮੈਂ ਤੁਹਾਡੀ ਰਿਕੁਐਸਟ ਕਰਾਂਗਾ ਤੁਸੀਂ ਆਪਣੀ ਗੱਲ ਜਾਰੀ ਰੱਖੋ। ਇੱਕ ਛੋਟੀ ਬ੍ਰੇਕ। ਕੀ ਤੁਸੀਂ ਜਾਣਦੇ ਹੋ ਸਾਈਵਾਲ ਦਾ ਪੁਰਾਣਾ ਨਾਮ ਮੌਂਟਗੋਮਰੀ ਸੀ। ਇਹ ਨਾਂ ਪੰਜਾਬ ਦੇ ਗਵਰਨਰ ਰਾਬਰਟ ਮੌਂਟਗੋਮਰੀ ਦੇ ਨਾਂ ਉੱਤੇ ਰੱਖਿਆ ਗਿਆ ਸੀ। ਹਰ ਦਿਨ ਇੱਕ ਨਵੀਂ ਮੰਜ਼ਿਲ, ਹਰ ਦਿਨ ਇੱਕ ਨਵਾਂ ਪ੍ਰਾਹੁਣਾ। ਅਸੀਂ ਦੱਸਾਂਗੇ ਤੁਹਾਨੂੰ ਸਾਡੇ ਪ੍ਰਾਹੁਣੇ ਦੀ ਜ਼ਿੰਦਗੀ ਦਾ ਅੰਦਾਜ਼, ਉਹਨਾਂ ਦੇ ਦਿਲ ਦਾ ਹਾਲ, ਕੁਝ ਗੱਲਾਂ ਜਿਹੜੀਆਂ ਦਿਲ ਨੂੰ ਛੂ ਜਾਣ। ਵੇਖਦੇ ਰਹੋ ਪ੍ਰਾਹੁਣੇ, ਸਿਰਫ ਚੌਪਾਲ ਉੱਤੇ। ਵੇਖੋ ਪ੍ਰਾਹੁਣੇ ਅੱਜ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਇਸਲਾਮਾਬਾਦ ਦਾ ਜੁੜਵਾਂ ਸ਼ਹਿਰ, ਪਾਕਿਸਤਾਨ ਦੀ ਦਿਫਾਈ ਕੁਵਤ ਦਾ ਮਰਕਜ਼ ਰਾਵਲਪਿੰਡੀ, ਜਿਹੜਾ ਆਪਣੀ ਤਾਰੀਖ ਤੇ ਸਕਾਫਤੀ ਅਹਿਮੀਅਤ ਤੋਂ ਮਸ਼ਹੂਰ ਹੈ ਤੇ ਇਲਮੋ ਅਦਬ ਦੇ ਫਰੋਗ ਵਿੱਚ ਵੀ ਇਸ ਦਾ ਲਾਜ਼ਵਾਲ ਕਿਰਦਾਰ ਹੈ। ਇੱਥੇ ਦੀ ਸਿਆਸਤ ਦੇ ਰੰਗ ਤੇ ਬਾਜ਼ਾਰਾਂ ਦੀਆਂ ਰੌਣਕਾਂ ਇਸ ਨੂੰ ਬਣਾਉਂਦੀਆਂ ਨੇ ਮੁਨਫਰਿਦ। ਇਹ ਸ਼ਹਿਰ ਉਹ ਹੈ ਜਿੱਥੇ 2 ਸਾਬਕ ਵਜ਼ਰਾਏ ਆਜ਼ਮ ਲਿਆਕਤ ਅਲੀ ਖਾਨ ਤੇ ਮੁਹਤਰਮਾ ਬੇਨਜ਼ੀਰ ਭੁੱਟੋ ਸ਼ਹੀਦ ਹੋਏ। ਮਾਜ਼ੀ ਤੋਂ ਹਾਲ ਤੱਕ ਰਾਵਲਪਿੰਡੀ ਕਿਨ ਹਾਲਾਤਾਂ ਵਿੱਚ ਗੁਜ਼ਰਿਆ ਤੇ ਅੱਜ ਇਹ ਕਿੰਨਾ ਮਸਲਿਆਂ ਦਾ ਸ਼ਿਕਾਰ ਹੈ। ਇਸ ਸ਼ਹਿਰ ਨਾਲ ਜੁੜੇ ਹਰ ਸਵਾਲ ਦਾ ਜਵਾਬ ਤੁਹਾਨੂੰ ਮਿਲੇਗਾ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਸਿਆਸੀ ਚਾਲਾਂ ਦੀ ਬਸਾਤ ਤੇ ਇਹ ਮੋਹਰਾ ਏ ਕਮਾਲ। ਹਰ ਦਿਨ ਸਿਆਸਤ ਤੇ ਮਈਸ਼ਤ ਦਾ ਹਾਲ। ਕੌਣ ਕਿਸ ਦੇ ਏਜੰਡੇ ਤੇ ਕਰ ਰਿਹਾ ਏ ਕੰਮ। ਅਕਵਾਮੇ ਆਲਮ ਦਾ ਕਿਰਦਾਰ, ਕੀ ਸਹੀ ਤੇ ਕੀ ਗਲਤ। ਨਾ ਮਾਜ਼ੀ ਦੀਆਂ ਗੱਲਾਂ, ਨਾ ਮੁਸਤਕਬਲ ਦੀਆਂ ਸੋਚਾਂ।
ਵੇਖੋ ਅੱਜ ਦੀ ਗੱਲ ਪੀਰ ਤੋਂ ਬੁੱਧ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਬਦਲ ਰਹੀ ਹੈ ਦੁਨੀਆ, ਬਦਲ ਰਿਹਾ ਹੈ ਪੰਜਾਬ। ਸੋਸ਼ਲ ਮੀਡੀਆ ਦੇ ਬਦਲਦੇ ਟ੍ਰੈਂਡ, ਸਾਇੰਸ ਦੀ ਤਹਿਕੀਕ, ਜਦੀਦ ਟੈਕਨੋਲੋਜੀ ਤੇ ਨਵੀਆਂ ਦਰਿਆਫਤਾਂ। ਅਸੀਂ ਦੱਸਾਂਗੇ ਤੁਹਾਨੂੰ ਸਾਇੰਸ ਤੇ ਟੈਕਨੋਲੋਜੀ ਦੇ ਮੈਦਾਨ ਵਿੱਚ ਪੰਜਾਬ ਵਿੱਚ ਹੋਣ ਵਾਲੀ ਤਰੱਕੀ ਬਾਰੇ। ਸਾਇੰਸ ਤੇ ਟੈਕਨੋਲੋਜੀ ਨਾਲ ਜੁੜੀ ਹਰ ਖਬਰ ਤੁਹਾਡੇ ਕੋਲ ਪਹੁੰਚੇਗੀ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਸੱਜਣਾ ਵੇ ਤੂੰ ਹਾਸੇ ਦਿੱਤੇ, ਦੁੱਖ ਵੀ ਅੱਛੇ ਖਾਸੇ ਦਿੱਤੇ, ਲੋਕਾਂ ਵੀ ਤੇ ਗੱਲ ਹੀ ਕੀਤੀ, ਤੂੰ ਤੇ ਖੋਲ ਖੁਲਾਸੇ ਦਿੱਤੇ। ਪੰਜਾਬ ਦੀ ਹਰ ਗਲੀ ਹਰ ਨੁੱਕਰ ਵਿੱਚ ਲੁਕੀ ਪਈ ਏ ਇੱਕ ਕਹਾਣੀ, ਇੱਕ ਜਜ਼ਬਾ ਜਿਹੜਾ ਦੁਨੀਆ ਬਦਲ ਸਕਦਾ ਹੈ। ਇਹ ਨੇ ਉਹ ਹੈਰਾਨਕੁਨ ਕਾਮਯਾਬੀਆਂ, ਉਹ ਅਣਸੁਣੀਆਂ ਕਹਾਣੀਆਂ, ਉਹ ਕਾਰਨਾਮੇ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਖਾਸ। ਪੰਜਾਬ ਦੇ ਉਭਰਦੇ ਸਿਤਾਰੇ, ਪੰਜਾਬ ਦੀ ਪਹਿਚਾਨ। ਦੇਖੋ ਆਏ ਪੰਜਾਬੀ ਛਾਏ ਪੰਜਾਬੀ, ਬੁੱਧ ਰਾਤ 11:05 ਤੇ ਸਿਰਫ ਚੌਪਾਲ ਉੱਤੇ। दुनिया ते जो कम ना आया औखे सौखे वेले, उस बेफैजे संगी कोलू बेहतर यार अकेले। जी ब्रेक तो वापस जी आए। अच्छा राणा साहब, मैं चाहूँगा कि जब जवाब दे रहे थे कि रजवी साहब की गल्लां दा वो जवाब मुकम्मल कर लो जी। मैं अर्ज कर रहा कि मैं खुद एक पोलीटिकल वर्कर हाँ, मैं पंजाब का मैंबर सूबाई असैंबली हाँ, चीफ विप पंजाब असैंबली हाँ, और इत्थे बैठ के अपनी गवर्नमेंट की अपनी पार्टी की नुमाइंदगी भी कर रहे हैं, पॉजिटिव रोल प्ले करने की भी कोशिश करी दी है। अल्टीमेटली मैं फिर अर्ज करांगा कि पीपल पार्टी का अपना मंशूर है, अपना आयन है, और जुल्फकार अली भट्टो साहब की पार्टी है। असी बिल्कुल उन्होंने इज्जत की निगाह ना देखने, पूरी लीडरशिप नूं, और उन्हों का एक मंशूर अपना है, मुस्लिम लीग का अपना मंशूर है, और मियां नवाज शरीफ साहब गए ने, कोई इल्जाम तराशी नहीं की, उत्थे बैठ के उन्होंने अपना केस पेश किया है। हुण आवाम ते डिपेंड करता है कि वो साडी गुजारिशात नूं एक्सेप्ट करते ने या नहीं करते। साडा काम है केस नूं पेश करना। दूसरी गुजारिश है कि हुण भी इस्लामाबाद विच साडी पंजाब दी पुलिस गई हुई सी, कुछ जिले के DPO गए सन, जो खैबर पख्तूनख्वा वाले इस्लामाबाद हमला करने की कोशिश करते हैं तो उत्थे बिल्कुल FC मुख्तलिफ सूबियां तो बुलाई जाती है, फोर्सेस बुलाईयां जांदियां ने। बाकी उत्थे इलैक्शन जिहड़े कंडक्ट हो रहे हैं वो बिल्कुल इलैक्शन कमीशन उत्थे दा इंडिपेंडेंट है। जिस भाई नूं इतराज होएगा वो बिल्कुल अपना उस क्वेश्चन नूं रेज कर सकता है। पंजाब पुलिस होवे, सिंध पुलिस होवे, खैबर पख्तूनख्वा की पुलिस होवे या बलूचिस्तान की होवे, अल्टीमेटली वो स्टेट के मुलाजम ने और उन्होंने स्टेट नूं ही रिप्लाई करना होंदा है। और क्योंकि इलैक्शन कमीशन का एक प्रोसीजर है, उन्होंने सपोर्ट मंगी सी, वो अगर आर्मी रिटर्न भेजते तो आर्मी, कुछ इलाकों वास्ते उन्होंने पंजाब पुलिस मंगी है, कुछ वास्ते उन्होंने FC मंगी है, कुछ वास्ते उन्होंने जी रेंजर वो उत्थे जानी है, और कुछ वास्ते मेरा ख्याल है कि आर्मी दी रेजिमेंट भी जानियां ने। स्टेप बाय स्टेप है। अच्छा राणा साहब ਤੁਸੀਂ ਮੈਂ ਤੁਹਾਡੇ ਸਵਾਲ ਕਰਨਾ ਚਾਹਾਂਗਾ, ਨੂਨ ਲੀਗ ਦੇ ਰਹਿਨੁਮਾ ਤੌਰ ਤੇ ਨਹੀਂ, ਤੁਸੀਂ ਮਾਸ਼ਾਅੱਲਾ ਇੱਕ ਤਵੀਲ ਅਰਸੇ ਸਿਆਸਤ ਕਰ ਰਹੇ ਹੋ, ਤੁਸੀਂ ਸਟੂਡੈਂਟ ਪੋਲਿਟਿਕਸ ਵੀ ਕੀਤੀਆਂ ਨੇ, ਉਸ ਤੋਂ ਬਾਅਦ ਪਾਰਲੀਮਾਨੀ ਸਿਆਸਤ ਵੀ ਕਰ ਰਹੇ ਹੋ, ਔਰ ਤੁਸੀਂ ਇੱਕ ਮੈਚੁਰ ਪਾਰਲੀਮੈਂਟੇਰੀਅਨ ਹੋ। ਸਿਰ ਗੈਰ ਜਾਨਬਦਾਰ ਤੁਹਾਡੀ ਰਾਏ ਕੀ ਹੈ ਕਿ ਐਤਕੀ GB ਦੇ ਇਲੈਕਸ਼ਨ ਦੇ ਵਿੱਚ ਜਿਹੜਾ ਟਰਨ ਆਊਟ ਹੈ ਉਹ ਕੀ ਰਹੇਗਾ? टर्न आउट
ਬਿਹਤਰ ਹੋਏਗਾ ਕਿਉਂਕਿ ਦਿਲਚਸਪੀ ਪੈਦਾ ਹੋਈ ਹੈ। ਪਾਰਟੀ ਦੀ ਲੀਡਰਸ਼ਿਪ ਸਟਿਲ ਮੌਜੂਦ ਹੈ, ਮੁਸਲਿਮ ਲੀਗ ਨੂਨ ਦੇ ਸਾਡੀ ਉੱਥੇ ਲੀਡਰਸ਼ਿਪ ਮੌਜੂਦ ਹੈ, PTI ਮੌਜੂਦ ਨੇ। ਅਗਰ ਕੰਪੇਨ ਦਾ ਜੋਬਨ ਨਾ ਹੁੰਦਾ, ਡੇਲੀ ਜਲਸੇਜ਼ ਨਾ ਹੁੰਦੇ, ਫਿਰ ਟਰਨ ਆਊਟ ਘੱਟ ਹੋਣਾ ਸੀ। ਤੇ ਹੁਣ ਮੇਰੀ ਅਸੈਸਮੈਂਟ ਹੈ ਕਿ ਇਹ ਅਬਵ 50 ਹੋਣੀ ਚਾਹੀਦੀ ਔਰ ਹੋਏਗੀ। ਔਰ ਕਿਉਂਕਿ PTI ਦੀ ਲੀਡਰਸ਼ਿਪ ਨੇ ਉੱਥੇ ਕੈਂਡੀਡੇਟ ਆਪਣੇ ਦਿੱਤੇ ਨੇ, ਉਸੇ ਤਰ੍ਹਾਂ ਅਗਰ IPP ਸਾਡੀ ਇਤਿਹਾਦੀ ਹੈ, ਜਿਹੜੇ ਅਬਦੁਲ ਹਲੀਮ ਖਾਨ ਸਾਹਿਬ ਫੈਡਰਲ ਮਿਨਿਸਟਰ ਵੀ ਨੇ, ਲੇਕਿਨ ਉਹਨਾਂ ਨੇ ਆਪਣੇ ਕੈਂਡੀਡੇਟ ਖੜੇ ਕੀਤੇ ਨੇ। ਉਹ ਸਾਡੀ ਕੰਪੇਨ ਨਹੀਂ ਕਰ ਰਹੇ, ਉਹ ਆਪਣੀ ਪਾਰਟੀ ਦੀ ਕੰਪੇਨ ਕਰ ਰਹੇ ਨੇ। ਔਰ ਮੁਸਲਿਮ ਲੀਗ ਆਪਣੀ ਕਰ ਰਹੀ ਹੈ, ਪੀਓ ਪਾਰਟੀ ਆਪਣੀ ਕਰ ਰਹੀ ਹੈ। ਔਰ ਅਲਟੀਮੇਟਲੀ ਅਸੀਂ ਤਿੰਨੇ ਇਤਿਹਾਦੀਆਂ ਫੈਡਰਲ ਗਵਰਨਮੈਂਟ ਦੇ ਵਿੱਚ ਕਿ ਤਿੰਨਾਂ IPPs ਨੇ, ਪੀਓ ਪਾਰਟੀ ਨੇ ਪ੍ਰਾਈਮ ਮਿਨਿਸਟਰ ਸ਼ਬਾਸ਼ੀ ਸਾਹਿਬ ਨੂੰ ਵੋਟ ਕਾਸਟ ਕੀਤਾ ਹੈ। ਔਰ ਉਸ ਤੋਂ ਬਾਅਦ ਮੁਸਲਿਮ ਲੀਗ, IPPs, ਪੀਓ ਪਾਰਟੀ ਨੇ ਰਲ ਕੇ ਸਦਰੇ ਪਾਕਿਸਤਾਨ ਆਸਫ ਅਲੀ ਜ਼ਰਦਾਰੀ ਸਾਹਿਬ ਨੂੰ ਵੋਟ ਕਾਸਟ ਕੀਤਾ ਹੈ। ਸਾਡੇ ਕੁਝ ਟਰਮ ਐਂਡ ਕੰਡੀਸ਼ਨਾਂ ਬਿਲਕੁਲ ਅਸੀਂ ਉਹਦੇ ਇੱਕ ਦੂਸਰੇ ਦੇ MOU ਸਾਈਨ ਜਿਹੜੇ ਹੋਏ ਨੇ ਉਹਦੇ ਪਾਬੰਦ ਆ, ਲੇਕਿਨ ਅਲਟੀਮੇਟਲੀ ਇਲੈਕਸ਼ਨ ਅਸੀਂ ਇੱਕ ਦੂਸਰੇ ਦੇ ਅਗੇਂਸਟ ਕੰਟੈਸਟ ਕਰਨੇ ਨੇ। ਮੈਂ ਗੁਜ਼ਾਰਿਸ਼ ਕਰਨਾ ਵਾ ਕਿ ਇਲੈਕਸ਼ਨ ਬਿਹਤਰ ਹੋਣ ਦੇ, ਲਾਅ ਐਂਡ ਆਰਡਰ ਪੂਰਾ ਮੇਨਟੇਨ ਹੋਏਗਾ, तमाम स्टेक होल्डर तो उस चीज को देखने दे, कोई कानून हाथ च नहीं लै सकेगा, ना मुस्लिम लीग नून लै सकेगी, ना कोई होर लै सकेगा। इंटरनेशनल मीडिया मौजूद होएगा, जो एविडेंस हर चीज दे होंदे उहदे मुताबिक कार्रवाई होएगी। और अगर बिल फर्ज आखिर असी किसी खुशफहमी का शिकार होंदे ते असी घर बैठे रहंदे, असी ना दर दर उत्थे कंपेन करते, ना उत्थे गुजारिशात करते, ना असी उत्थे सज्जे खब्बे जांदे, क्योंकि उत्थे PTI दी गवर्नमेंट सी। हुण जिहड़ी गवर्नमेंट हुंदी ओहदे ते खिलाफ तहफजात लेकिन राणा साहब PTI जो PTI दी हुकूमत बनी है उस इलैक्शन दे विच तुहाडी जमात ने सिर्फ 3 सीटां लईआं सन ते हुण 3 ਨੂੰ ਤੁਸੀਂ ਕਿੰਨਾ ਕਿ ਯਾਨੀ ਕਿ ਹਰ ਦੇਖੋ हर सियासी जमात ਦਾ ਇੱਕ ਹੁੰਦਾ ਤਖਮੀਨਾ ਹੁੰਦਾ ਨਾ, ਫੋਰਕਾਸਟਿੰਗ ਹੁੰਦੀ ਹੈ। ਜੀ ਬਹਿਸ ਕਰਨਾ 12 ਅਕਤੂਬਰ 99 ਨੂੰ ਮੁਸਲਿਮ ਲੀਗ ਨੂਨ ਦੀ 2.5 ਅਕਸਰੀਅਤ ਸੀ ਤੇ ਜਦੋਂ 2002 ਚ ਇਲੈਕਸ਼ਨ ਆਏ ਇੱਕ ਨਵੀਂ ਪਾਰਟੀ ਬਣੀ ਸੀ, ਵਜੂਦ ਆਇਆ ਕਾਬਲੀ ਦਾ, ਤੇ ਫਿਰ ਸਾਡੀਆਂ 17 ਰਹਿ ਗਈਆਂ ਸਨ ਤੇ PTI ਦੀ ਇੱਕ ਟਿਕਟ ਸੀ, ਇੱਕ MLA ਸੀ PTI ਦਾ। ਫਿਰ 2008 ਦੇ ਵਿੱਚ ਆਏ, ਮਤਲਬ ਪੀਓ ਪਾਰਟੀ ਦੀ ਅਕਸਰੀਅਤ ਸੀ, ਅਸੀਂ ਸੈਕੰਡ ਨੰਬਰ ਤੇ ਹਾਂ। ਲੇਕਿਨ ਫਿਰ 2013 ਆਇਆ, ਮੁਸਲਿਮ ਲੀਗ ਨੂਨ ਅਕਸਰੀਅਤ ਸੀ। ਇਤਿਹਾਦੀਆਂ ਦੀ ਗਵਰਨਮੈਂਟ ਬਣੀ ਹੈ ਔਰ ਹੋ ਸਕਦਾ ਪੋਸੀਬਿਲਿਟੀ ਹੋਵੇ ਕਿ ਇਨ ਫਿਊਚਰ GB ਦਾ ਇਲੈਕਸ਼ਨ ਜਿਹੜਾ ਆਵੇ ਉਹਦੇ ਚ ਹਰ ਪਾਰਟੀ ਆਪਣਾ ਰੋਲ ਪਲੇ ਕਰ ਰਹੀ ਹੈ। ਲੇਕਿਨ ਮੇਰਾ ਖਿਆਲ ਹੈ ਕਿ ਕਿਸੇ ਵੀ ਪਾਰਟੀ ਨੂੰ ਵਾਜ਼ਿਹ ਅਕਸਰੀਅਤ ਸ਼ਾਇਦ ਨਾ ਮਿਲ ਸਕੇ ਔਰ ਉੱਥੇ ਵੀ ਇਤਿਹਾਦ ਦੀ ਹੀ ਗਵਰਨਮੈਂਟ ਇਹ ਤੁਸੀਂ ਬੜੀ ਅਹਿਮ ਗੱਲ ਕੀਤੀ ਹੈ ਕਿ GB ਦੇ ਵਿੱਚ ਵੀ ਇਤਿਹਾਦੀ ਹੁਕੂਮਤ ਬਣਨ ਦਾ ਇਮਕਾਨ ਮੌਜੂਦ ਹੈ। ਰਜ਼ੀ ਸਾਹਿਬ ਤੁਸੀਂ ਤੇ ਗਿਲੇ ਸ਼ਿਕਵੇ ਕਰ ਰਹੇ ਹੋ ਤੇ ਰਾਣਾ ਸਾਹਿਬ ਠੰਡੇ ਹੋ ਕੇ ਤੁਹਾਡੀ ਹਰ ਗੱਲ ਦਾ ਜਵਾਬ ਦੇ ਰਹੇ ਨੇ ਕਿ ਉਹ ਕਹਿੰਦੇ ਨਾਲ ਸਦਰ ਪਾਕਿਸਤਾਨ ਦਾ ਵੀ ਉਨੇ ਪ੍ਰੋਟੋਕੋਲ ਹੈ, ਬਲਾਲ ਸਾਹਿਬ ਦਾ ਵੀ ਹੈ, ਪੀਪਲਸ ਪਾਰਟੀ ਦੀ ਕੋਈ ਪਾਬੰਦੀ ਤੇ ਨਹੀਂ ਹੈ ਨਾ ਕਿ ਉਹ ਨਾ ਜਾਵੇ ਉੱਥੇ ਚੀਜ਼ਾਂ ਐਲਾਨ ਨਾ ਕਰੇ ਸਿੰਧ ਹੁਕੂਮਤ ਜਾ ਕੇ, ਫਿਰ ਤੁਸੀਂ ਕਿਉਂ ਨਹੀਂ ਕਰਦੇ ਸਭ ਕੁਝ? बहुत शुक्रिया जी। राणा साहब ਨੂੰ मैं गुजारिश करांगा कि ना सदर पाकिस्तान, ना गिलानी साहब, ना गवर्नर KPK और ना ही गवर्नर पंजाब ਜਿਹੜੇ ਨੇ ਉੱਥੇ ਕਿਸੇ ਵੀ ਹੁਣ ਤੱਕ ਕਿਸੇ ਵੀ ਜਲਸੇ ਨਾਲ ਉਹਨਾਂ ਨੇ ਖਿਤਾਬ ਨਹੀਂ ਕੀਤਾ, ਨਾ ਹੀ ਉੱਥੇ ਉਹ ਗਏ ਨੇ ਔਰ ਨਾ ਹੀ ਕੋਈ ਖਿਤਾਬ ਕੀਤਾ ਗਿਆ ਹੈ। ਜਿਹੜੇ ਸਾਡੇ ਤਹਫੁਜ਼ਾਤ ਨੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਇਹ ਜਿਹੜੇ ਇਲੈਕਸ਼ਨ ਨੇ ਫੇਅਰ ਫ੍ਰੀ ਹੋਣ, ਬਲਕਿ ਫੇਅਰ ਐਂਡ ਫ੍ਰੀ ਨਾ ਹੋਣ, ਇਹ ਨਜ਼ਰ ਆਉਣੇ ਚਾਹੀਦੇ ਨੇ ਫੇਅਰ ਐਂਡ ਫ੍ਰੀ ਹੁੰਦੇ ਹੋਏ, ਸਿਰਫ ਕਹਿ ਦੇ ਨਾਲ ਨਹੀਂ ਹੁੰਦਾ। ਤੇ ਅਗਰ ਇੱਕ ਤਹਫੁਜ਼ਾਤ ਹੈਗੇ ਨੇ ਕਿਸੇ ਵੀ ਸਿਆਸੀ ਜਮਾਤ ਦੇ, ਪੀਪਲਸ ਪਾਰਟੀ ਦੇ ਬਾਸ਼ਮੂਲ, ਤੇ ਇਲੈਕਸ਼ਨ ਕਮਿਸ਼ਨ ਦਾ ਮੈਂ ਤੁਹਾਨੂੰ ਪਹਿਲੇ ਵੀ ਅਰਜ਼ ਕੀਤੀ ਕਿ ਹੈਗਾ ਕਿ ਉਹਨੂੰ ਕਲੀਅਰ ਕੀਤਾ ਜਾਏ। ਜਿੱਥੇ ਕਿ ਰਾਣਾ ਸਾਹਿਬ ਦੀ ਗੱਲ ਹੈ ਬੜੀ ਤਹਮੁਲ ਮਜ਼ਾਜੀ ਨਾਲ ਗੱਲ ਕਰ ਰਹੇ ਨੇ, ਲੇਕਿਨ ਮੈਂ ਕਿਉਂਕਿ ਕੱਲ ਇਲੈਕਸ਼ਨ ਕੰਪੇਨ ਦੇ ਜਲਸਿਆਂ 'ਚ ਵੇਖ ਰਿਹਾ ਸੀ ਕਿ ਨੂਨ ਲੀਗ ਦੇ ਕੁਝ ਵਜ਼ਰਾ ਜਿਹੜੇ ਸਨ ਔਰ ਖਾਸ ਤੌਰ ਤੇ ਕੁਝ ਇਹੋ ਜਿਹੇ ਲੋਕ ਜਿਹੜੇ ਸ਼ਾਇਦ ਨੂਨ ਲੀਗ ਨਾਲ ਮੈਂ ਹੁਣ ਸਮਝਦਾ ਕਿ ਵਾਬਸਤਾ ਨਹੀਂ ਨੇ, ਲੇਕਿਨ ਉਹ ਬਾਹਰ ਉੱਥੇ ਕੰਪੇਨ ਕਰ ਰਹੇ ਨੇ, ਉਹਨਾਂ ਨੇ ਬੜੀ ਇੱਕ ਬਿਲੋ ਦਾ ਬੈਲਟ ਜਾ ਕੇ ਜਿਹੜੀ ਪੀਪਲਸ ਪਾਰਟੀ ਦੇ ਉੱਤੇ ਤਨਕੀਦ ਕੀਤੀ ਔਰ ਮੈਂ ਸਮਝਦਾ ਕਿ ਬੜੀ ਨਜਾਇਜ਼ ਤਨਕੀਦ ਸੀ ਜਿਹੜੀ ਉਹਨਾਂ ਨੇ ਕੀਤੀ। ਅਗਰ ਪਾਕਿਸਤਾਨ ਪੀਪਲਸ ਪਾਰਟੀ ਨਾਲ ਕਿਸੇ ਕਿਸਮ ਦਾ ਇਖਤਲਾਫ ਹੈਗਾ ਜਿਹੜਾ ਸਾਡਾ ਆਪਸ ਵਿੱਚ ਮੌਜੂਦ ਹੈਗਾ, ਉਹਨਾਂ ਨੇ ਆਪਣੇ ਮਨਸ਼ੂਰ ਤੇ ਲੜਨਾ, ਅਸੀਂ ਆਪਣੇ ਮਨਸ਼ੂਰ ਤੇ ਲੜਨਾ ਕਹਿੰਦੇ ਪਏ ਨੇ ਕਿ ਆਪਣੀ ਸਿਆਸਤ ਹੈ, ਆਪਣੇ ਤੇ ਬਿਲੋ ਦਾ ਬੈਲਟ ਜਿਹੜੀ ਉੱਥੇ ਤਨਕੀਦ ਕੀਤੀ ਗਈ ਹੈ ਉਹਦੇ ਤੇ ਸਾਨੂੰ ਬੜਾ ਅਫਸੋਸ ਹੈ। ਤਾਂ ਸਾਨੂੰ ਲੱਗਦਾ ਹੈ ਕਿ ਪਾਕਿਸਤਾਨ ਮੁਸਲਿਮ ਲੀਗ ਨੂਨ ਨੂੰ ਇਹਦਾ ਜਿਹੜਾ ਹੈ ਉਹ ਐਕਸ਼ਨ ਲੈਣਾ ਚਾਹੀਦਾ, ਦੇਖਣਾ ਚਾਹੀਦਾ ਕਿ ਉਹਨਾਂ ਸਾਹਿਬ ਨੇ ਕਿਸ ਹਵਾਲੇ ਨਾਲ ਤੇ ਕਿਸ ਤਰੀਕੇ ਨਾਲ ਉਹ ਬਿਲੋ ਦਾ ਬੈਲਟ ਜਿਹੜੀ ਹੈ ਉਹ ਤਨਕੀਦ ਕੀਤੀ। ਸਰ ਮੈਂ ਇਹਦੇ 'ਚ ਇੱਕ ਚੀਜ਼ ਹੋਰ ਐਡ ਕਰਨਾ ਚਾਹਾਂਗਾ ਕਿ ਪਾਕਿਸਤਾਨ ਪੀਪਲਸ ਪਾਰਟੀ ਦੀ ਪਿਛਲੀ ਵਾਰੀ ਵੀ 9 ਸੀਟਾਂ ਛੀਨੀਆਂ ਗਈਆਂ। ਚੇਅਰਮੈਨ ਬਿਲਾਵਲ ਭੁੱਟੋ ਜ਼ਰਦਾਰੀ ਨੇ ਹਰ ਜਲਸੇ 'ਚ ਆਪਣੇ 5 ਸੀਟਾਂ ਸਨ ਨਾ
9 सीटों पे हमारी जो है वो डाका डाला गया और चेयरमैन पाकिस्तान पीपल्स पार्टी हर जलसे पे वो यही कहते पे ने कि इस बारी मैं डाका नहीं पैन देंगा, जो गिलगित बल्तिस्तान की आवाम का वोट है वो पाकिस्तान पीपल्स पार्टी को पैना और असी वोट मंग भी असी ਉਹਦੇ ਤੇ ਰਹੇ ਹਾਂ कि साडा वजीर आला जिताओ। ਅਸੀਂ ਵਾਜ਼ੇ ਅਕਸਰੀਅਤ ਵਾਸਤੇ ਬਿਲਕੁਲ ਕਲੀਅਰ ਹਾਂ, ਗਿਲਗਿਤ ਬਲਤਿਸਤਾਨ ਦੇ ਲੋਕਾਂ ਨੂੰ ਇਹੀ ਕਹਿ ਰਹੇ ਹਾਂ ਕਿ ਤੁਸੀਂ ਸਾਨੂੰ ਵੇਖਿਆ ਹੈ, ਅਸੀਂ ਤੁਹਾਨੂੰ ਪਹਿਚਾਨ ਦਿੱਤੀ, ਅਸੀਂ ਤੁਹਾਨੂੰ ਜਿੰਨਾ ਵੀ ਅੱਜ ਗਿਲਗਿਤ ਬਲਤਿਸਤਾਨ 'ਚ ਹਕੂਕ ਨੇ, ਚਾਹੇ ਉਹ ਬੁਨਿਆਦੀ ਹਕੂਕ ਹੋਣ ਚਾਹੇ ਉਹ ਸਿਆਸੀ ਹਕੂਕ ਹੋਣ, ਉਹ ਪਾਕਿਸਤਾਨ ਪੀਪਲਸ ਪਾਰਟੀ ਦੇ ਦਿੱਤੇ ਗਏ ਨੇ। ਤੇ ਇਸ ਕਰਕੇ ਪਾਕਿਸਤਾਨ ਪੀਪਲਸ ਪਾਰਟੀ ਦਾ ਵਜ਼ੀਰ ਆਲਾ ਆਏਗਾ ਤੇ ਇਨਸ਼ਾਅੱਲਾ ਤਾਲਾ ਇਹ ਜਿਹੜਾ ਅਬੂਰੀ ਸੂਬੇ ਦੀ ਇਹਨਾਂ ਦੀ ਇੱਕ हैसियत है ਉਹਨੂੰ ਪਾਕਿਸਤਾਨ ਪੀਪਲਸ ਪਾਰਟੀ ਮੁਸਤਕਿਲ ਸੂਬੇ ਦੀ हैसियत 'ਚ ਤਬਦੀਲ ਕਰੇਗੀ। ਉਹ ਆਪਣੇ ਮਾਲੀ ਵਸਾਇਲ ਦਾ ਖੁਦ ਜਿਹੜੇ ਨੇ ਉਹ ਫੈਸਲਾ ਕਰ ਸਕਣਗੇ, ਆਪਣੇ ਮਾਦਨੀਆਤ ਦਾ ਖੁਦ ਫੈਸਲਾ ਕਰ ਸਕਣਗੇ, ਆਪਣੇ ਜਿਹੜੇ ਮਈਸ਼ਤ ਹੈ ਉਹਨੂੰ ਕਿਸ ਤਰ੍ਹਾਂ ਚਲਾਣਾ ਹੈ ਉਹ ਖੁਦ ਫੈਸਲਾ ਕਰ ਸਕਣਗੇ। ਅੱਛਾ ਜੀ ਸਾਹਿਬ, ਜੀ ਰਾਣਾ ਸਾਹਿਬ ਨੇ ਗੱਲ ਕੀਤੀ ਹੈ और बड़ी और सियासी तौर पर लगता भी है कि सूरत ऐसा ही बन रही है कि जाहिर गल है कि PTI जी है उन्हें मुकम्मल सीटां नहीं मिलनियाँ और पीपल्स पार्टी भी अक्सीयत नहीं लै सकती। अगर किसी भी पार्टी को जी है सादा अक्सीयत नहीं होंगी और गल जी है इत्तेहादी हुकूमत वाले पास जाती है, तो क्या पीपल्स पार्टी फिर जी नून लीग नाल मिल के उत्थे हुकूमत बनाने पर गौर करेगी? रिजवान साहब, मुफाहमत नाल ते पाकिस्तान पीपल्स पार्टी ਨੂੰ कभी भी इनकार नहीं रहा, लेकिन ਜਿਹੜੇ ਜ਼ਮੀਨੀ ਹਕਾਇਕ ਨੇ ਉਹ ਦੇਖਣੇ ਵੀ ਬੜੇ ਇੰਪੋਰਟੈਂਟ ਨੇ। ਜਿੰਨੇ ਵੀ ਜਲਸੇ ਹੋ ਰਹੇ ਨੇ ਮੈਂ ਤੁਹਾਨੂੰ ਦਾਵਤ ਦੇਣਾ ਕਿ ਤੁਸੀਂ ਉਹ ਵੇਖੋ, ਉਹ ਦੁਬਾਰਾ ਉਹਦੀ ਰਿਕਾਰਡਿੰਗਸ ਵੇਖੋ। ਆਵਾਮ ਪੀਪਲਸ ਪਾਰਟੀ ਦੇ ਜਲਸਿਆਂ 'ਚ ਭਰਪੂਰ ਸ਼ਿਰਕਤ ਕਰ ਰਹੀ ਹੈ। ਹਰ ਜਲਸੇ ਦੇ ਅੰਦਰ ਜਿਹੜਾ ਹੈ ਉਹ ਗਰਾਊਂਡ ਜਿਹੜਾ ਹੈ ਉਹ ਭਰਿਆ ਹੁੰਦਾ ਹੈ और पाकिस्तान पीपल्स पार्टी यही समझती है कि अगर सब तो ज़्यादा सरगर्मी साड़ी है, सब तो ज़्यादा वोटर साड़ा निकल रहा है, सब तो ज़्यादा वोटर साड़ा चार्ज है, तो इस वोटर ने वोट भी पाना तो वोट सानू निकलना भी चाहिए। लेकिन जितने अगर तुसी गल की कि कल अगर इलैक्शन के रिजल्ट्स कुछ इस तरह आते हैं तो मुस्तकबिल च मैं समझना कि पाकिस्तान पीपल्स पार्टी कभी भी सिस्टम नू ब्रेक लगाने के हक च नहीं होंगी। कभी पाकिस्तान पीपल्स पार्टी यह गल नहीं करेगी कि जी सानू वोट नहीं पिया तो सिस्टम नू धड़म तख्ता कर दो। नहीं, पाकिस्तान पीपल्स पार्टी फिर भी जो राह निकलेगी उस राह के तहत जो बैटरमेंट गिलगित बल्तिस्तान च हो सकती है, उत्थे दी आवाम वास्ते हो सकती है, जो उन्होंने मुफाहमत करके जो उन्होंने हक च फैसले हो सकते हैं, पाकिस्तान पीपल्स पार्टी बिल्कुल उसदा साथ देगी। मेरा मकसद ये सी पूछना सवाल, थोड़े दिन पहले तुहाडे जो पीपल्स पार्टी के गवर्नर ने KPK दे विच उन्होंने CM KPK सुहेल अफरीदी साहब दे नाल बैठ के प्रेस कॉन्फ्रेंस की और वैसे तो प्रेस कॉन्फ्रेंस जी सी और 2-3 इशूज़ के उत्ते जो सब तो अहम इशू जोड़ा वो कनक का सी, पंजाब तो नहीं आ रही सी। लेकिन सियासी हल्कों च गल जी है बड़े वसूख ने कही जा रही है कि असल दे विच पीपल्स पार्टी जी है वो पैगाम दे सी किसी जगह के उत्ते कि अगर जड़ा है 28वीं तरमीम के उत्ते साड़ी बाह मरोड़ी गई तो असी PTI के नाल भी इतिहाद कर सकते हैं। तो क्या GB दे विच भी पॉसिबिलिटी है या तुहाडे कोल सिर्फ ऑप्शन जी महदूद ने? रिजवान साहब, सियासत च ऑप्शनस सारियां जिहड़ियां ने वो हमेशा खोल के रखनी चाहिए। डे टू डे पॉलिटिक्स हैगी है। पाकिस्तान पीपल्स पार्टी जी मुमकिनात की सियासत से जोड़ा ना यकीन रखती है। जिथे तक तुम KPK गवर्नर फैसल करीम कुंडी साहब की गल की तो उन्होंने अगर उत्थे दे वजीर आला बह के प्रेस कॉन्फ्रेंस की है तो उन्होंने उन्होंने आवाम के हक च की है। उत्थे अगर कोई गंदम का मसला है, उत्थे रोटी महंगी मिल रही है, उत्थे बिजली पूरी नहीं पहुँच रही है, तो की फैसल करीम कुंडी साहब का हक नहीं बनता सी कि उत्थे दी आवाम की आवाज़, उत्थे ते वजीर आला की आवाज़ फैसल करीम कुंडी के थ्रू वफाकी हुकूमत तक पहुंची। करीम कुंडी साहब ने हुण क्यों की? वो बड़ी देर के गवर्नर है ने और गंदम का मसला तो बड़ी देर का बनया होया है। 28वीं तरमीम की जो शोर पिया उदों प्रेस कॉन्फ्रेंस क्यों हुई है? 28वीं तरमीम के शोर तो प्रेस कॉन्फ्रेंस उदों हुई जो सुहेल अफरीदी साहब को पता लग गया कि मामला हुण मेरे हाथों निकल रहे हैं तो मेरी वफाकी हुकूमत नहीं सुनती पई तो उन्होंने पीपल्स पार्टी की मदद की लोड़ पई और चूंकि वफाक का नुमाइंदा गवर्नर होंदा है तो उन्होंने गवर्नर नाल डिस्कस की और गवर्नर साहब ने बड़े खुश उसलूबी नाल मैं समझना मुस्लिम लीग नून दे नाल भी और जिहड़ी मीटिंग्स हुई ना बड़ी खुश उसलूबी नाल हुई ने तो मुस्लिम लीग नून ने भी उहदे च जिहड़ा है KPK के जिहड़े तहफुजात ने जायज़ तहफुजात ने वो सुने भी ने उन्होंने दूर करने की यकीन दहानी कराई है। तो जमहूरीयत का हुसन भी यह है कि जिहड़े सम्राट ने वो आवाम तक पहुंचन, आवाम नूं पता लगे कि जिहड़ी साडी पार्टियां बैठी ने, नुमाइंदा पार्टी बैठी ने, हर सूबे च हर पार्टी इक्तदार च। राणा साहब, रजीव साहब ने एक गल की कि साड़ी पार्टी का एक मंशूर कह लो या एक उन्होंने सोच कह लो कि अगर पीपल्स पार्टी की हुकूमत बनती है उत्थे तो पीपल्स पार्टी कोशिश करेगी कि GB जड़ा है उन्होंने बकायदा एक जड़ा सूबा बनाया जाए। हुण GB नूं सूबा बनाने के उत्ते बड़े सालों तो बहस चल रही है, उहदे बहुत सारी रुकावटां ने और कुछ ऐसे मामला जोड़े कि इत्थे नहीं डिस्कस करने चाहिए लेकिन बहुत सारी वजूहात होंदियां ने। लेकिन क्या नून लीग जिहड़ी है वो भी पीपल्स पार्टी की सोच की हामी है कि अगर नून की हुकूमत बनती है तो नून लीग भी जी है उत्थे GB दे अवाम नूं एक नवा आज़ाद सूबा देगी?
देखो जी, मैं गुजारिश ये करांगा कि 2008 तो 13 तक बिल्कुल पार्टी की हुकूमत सी। कायरा साहब उत्थे फेडरल मिनिस्टर सन और बिल्कुल मैं समझता गिलानी साहब प्राइम मिनिस्टर रहे, फिर राजा परवेज अशरफ साहब रहे। जिहड़ियां उन्हां दी एफर्ट्स है ने 5 साल च अगर वो मुकम्मल ना हो सकियां, कोई इशूज है सन, तो वो फिर मेरे तो बेहतर समझते ने कि ओदा इंडिपेंडेंट सूबा बनन दे विच रुकावटां की ने, प्रॉब्लम की ने, इशूज की ने, और वो मेरे तो ज्यादा पीपल पार्टी की लीडरशिप उन्हां चीज़ां नूं समझदी है। फिर मैं गुजारिश करांगा कि 2013 तो 18 तक असी रहे हैं, गो 2017 जी असी डिस्टर्ब हो गए, और बल्कि 2014 जी डिस्टर्ब हो गए जदों जनरल पाशा साहब और फिर फैज अमीद एक पूरी टीम जदों मतलब साडे खिलाफ एक पूरा एजेंडा निकल आया। तो मैं गुजारिश करना वा कि जिस तरह नवे सूबियां की डिस्कशन है, उस तो पहले अगर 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 महसूस कर दी है पूरी पार्टी और तमाम इत्तेहादी पार्टियां, क्योंकि नैशनल असैंबली च असीं वोट इकट्ठा कास्ट करने ते इस दे उत्ते डिबेट की जा सकती है, इस दे उत्ते गुफ्तगू की जा सकती है। सदर पाकिस्तान जिहड़े ने वो इस ते सो मोटो एक्शन ले सकते हैं, वो इस नूं प्राइम मिनिस्टर साहब नूं बुला सकते हैं, डिस्कशन होंदी है। और क्योंकि हुण भी चंद दिन पहले प्राइम मिनिस्टर मियाँ शबाशी साहब सदर पाकिस्तान साहब के कोल गए सन, बल्कि चाइना का जिहड़ा दौरा सी उहदी भी उन्होंने सारी ब्रीफिंग और मौजूदा हालात के मुताबिक भी दी। जी ईरान और अमेरिका और इसराइल की जंग सी उस ते भी ब्रीफिंग जी सी, मतलब ऑन बोर्ड जो डिस्कशन सी वो प्राइम मिनिस्टर साहब ने जरदारी साहब के कोल जाके सारे हालात तो आगाह भी किया। और दूसरा मैं गुजारिश करांगा कि गिलगित बल्तिस्तान के इलैक्शन तो बाद हुण ड्यू ने इलैक्शन कश्मीर दे जी, और कश्मीर भी पीटीआई की गवर्नमेंट सी, अदम इतमाद आया, उन्होंने कयूम निजामी साहब बदले, दूजा प्राइम मिनिस्टर आया, तीजा आया, और अल्टीमेटली फिर अदम इतमाद होया। तो हुण साडे उत्थे पार्टी के इत्तेहादी जिहड़े ने असीं उन्होंने वोट कास्ट किया है जिन्हें साडे है सर, लेकिन असीं उत्थे वजारत नहीं लईयां कश्मीर जी। और हुण मतलब इस टाइम अगर सिटिंग गवर्नमेंट उत्थे है तो पीपल पार्टी तो उन्होंने इत्तेहादियां दी है, असीं उन्होंने ऑन करने आ। और मेरा ख्याल है कि शेड्यूल जिहड़ा ड्यू है जुलाई दा इलैक्शन होना है या अगस्त होने ने, तो इस वास्ते मैं गुजारिश करांगा कि पीपल पार्टी इंडिपेंडेंट जो महसूस करती है बीइंग ए नेशनल गवर्नमेंट इत्तेहादी, बिल्कुल हम इन्हां दे तमाम पॉइंट्स नूं ऑन भी करांगे, सपोर्ट भी करांगे, लेकिन लीगल और टेक्निकल चीज़ां जिहड़ियां ने वो तमाम अदारे तमाम स्टेक होल्डर्स ने बैठकर फैसला करना है। जी जी। अच्छा राणा साहब, ਤੁਹਾਡੀ ਮੌਜੂਦਗੀ ਦਾ ਮੈਂ ਕੋਈ ਫਾਇਦਾ ਚੁੱਕਾਂਗਾ ਇੱਥੇ ਛੋਟੀ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਕਿ ਪੀਪਲਸ ਪਾਰਟੀ ਦੇ ਜੋ ਜੀਬੀ ਇਲੈਕਸ਼ਨ ਤੇ ਹੈ ਹੀ ਹੈ, ਉੱਤੇ ਤਾਂ ਗੱਲ ਹੋ ਗਈ, ਲੇਕਿਨ ਪੀਪਲਸ ਪਾਰਟੀ ਨੂੰ ਪੰਜਾਬ 'ਚ और एक पावर शेयरिंग फार्मूले के हवाले ਨਾਲ पीपल्स पार्टी का हमेशा शिकवा रहता है। और पीपल्स पार्टी के आला क्यादत जो लाहौर तशरीफ लैके आती है उस टाइम भी उत्थे मीटिंगों के सब तो ज़्यादा शोर ही पाया जाता है कि नो लीग की हुकूमत जी है सानू स्पेस नहीं दे रही। ये उत्ते मैं गल करांगा छोटी ब्रेक तो बाद। जो विखाई देंदा है वो होंदा नहीं, ते जो होंदा है वो विखाई नहीं देंदा। जे हर तकरीर विच खुशहाली दीयां गल्लां होण ते फैसले सिर्फ फाइलां विच दफन होण, जे शहर ते पिंडां विच वादे ते दावे ही गूंजदे होवन, तां फिर हक लई बोलना पएगा, सच लई सवाल चुकने पैणगे। असीं चुकांगे हर वो सवाल जो आवाम दे मूंह विच नहीं पर दिमागां विच गूंजदा है। ਵੇਖੋ ਲੋਕ ਰਾਜ ਪੀਰ ਰਾਤ 11:05 ਤੇ ਸਿਰਫ ਚੌਪਾਲ ਉੱਤੇ। ਸਰਗੋਦਾ ਸ਼ਾਹੀਨਾਂ ਦੀ ਧਰਤੀ, ਇਹ ਉਹ ਥਾਂ ਹੈ ਜਿੱਥੇ ਹਵਾਵਾਂ ਵੀ ਹੌਸਲੇ ਨਾਲ ਵਸਦੀਆਂ ਨੇ। ਉੱਚੀ ਉਡਾਨ, ਅੱਗੇ ਵਧਣ ਤੇ ਕਿਸੇ ਵੀ ਹੱਦ ਨੂੰ ਪਾਰ ਕਰਨ ਵਾਲਾ ਜਜ਼ਬਾ ਹਰ ਦਿਲ ਵਿੱਚ ਵਸਦਾ ਹੈ। ਇਹ ਮਿੱਟੀ ਜ਼ਰਖੇਜ਼ ਵੀ ਹੈ ਤੇ ਮਜ਼ਦੂਰਾਂ ਦੀਆਂ ਬਾਹਾਂ ਨਾਲ ਮਹਿਕਦੀ ਵੀ ਹੈ। ਖੇਤਾਂ ਵਿੱਚ ਪਸੀਨਾ ਵੀ ਮੋਤੀ ਬਣ ਕੇ ਡਿੱਗਦਾ ਹੈ ਤੇ ਹਰ ਕੰਧ ਤੇ ਲਿਖਿਆ ਹੈ ਮਿਹਨਤ, ਸੱਚਾਈ ਤੇ ਤਰੱਕੀ ਦਾ ਪੈਗਾਮ। ਸਰਗੋਦਾ ਸਿਰਫ ਇੱਕ ਸ਼ਹਿਰ ਹੀ ਨਹੀਂ, ਇਹ ਖਾਬਾਂ ਦੀ ਖਾਬਗਾਹ ਹੈ
ਜਿੱਥੇ ਹੋਣਹਾਰ ਨੌਜਵਾਨ, ਤਾਜਰ, ਕਿਸਾਨ ਤੇ ਹੁਨਰਮੰਦ ਆਪਣੇ ਖਾਬਾਂ ਨੂੰ ਹਕੀਕਤ ਬਣਾ ਰਹੇ ਨੇ। ਹੋਰ ਹੁਣ ਚੁੱਪ ਨਹੀਂ ਬੈਠਣਾ, ਦੁਨੀਆ ਨੂੰ ਦੱਸਾਂਗੇ ਇਸ ਸ਼ਹਿਰ ਦੀ ਸ਼ਾਨ। ਸਰਗੋਦਾ ਬੋਲੇਗਾ, ਚੌਪਾਲ ਆਵਾਜ਼ ਤੁਹਾਡੀ, ਚੌਪਾਲ ਸਾਡੀ। ਸੁਰਖੀਆਂ ਦੱਸਦੀਆਂ ਨੇ ਸਿਰਫ ਅਦਪਜਦੀ ਕਹਾਣੀਆਂ, ਬਾਕੀ ਰਹਿ ਜਾਂਦੇ ਨੇ ਸਵਾਲੀਆ ਨਿਸ਼ਾਨ। ਸਾਡੇ ਆਲੇ ਦੁਆਲੇ ਦੀ ਦੁਨੀਆ ਵਿੱਚ ਜਿੱਥੇ ਹਰ ਪਾਸੇ ਅਫਰਾ ਤਫਰੀ, ਲਫ਼ਜ਼ਾਂ ਤੇ ਬਿਆਨਾਂ ਦੀ ਜੰਗ ਲੱਗੀ ਏ। ਆਵਾਜ਼ਾਂ ਦੇ ਇਸ ਸ਼ੋਰ ਵਿੱਚ ਸੱਚ ਕਿਤੇ ਗਵਾਚ ਗਿਆ ਏ। ਹੁਣ ਅਸੀਂ ਲੈ ਕੇ ਆਵਾਂਗੇ ਖਬਰ ਦੇ ਵਿੱਚ ਦੀ ਖਬਰ, ਪਹੁੰਚਾਂਗੇ ਖਬਰ ਦੀ ਗਹਿਰਾਈ ਤੱਕ। ਮੈਂ ਹਾਂ ਸ਼ੁਮਾਇਲਾ ਨਿਆਜ਼, ਚਾਰ ਸ਼ੁਫੇਰੇ ਮੇਰੀ ਨਜ਼ਰ ਤੋਂ। ਵੇਖੋ ਚਾਰ ਚੁਫੇਰੇ, ਪੀਰ ਤੋਂ ਜੁਮੇਰਾਤ ਰਾਤ 8:05 ਤੇ ਸਿਰਫ ਚੌਪਾਲ ਉੱਤੇ। ਸਭ ਤੋਂ ਪਹਿਲਾਂ, ਸਭ ਤੋਂ ਤੇਜ਼, ਸੱਚੀਆਂ ਖਬਰਾਂ, ਗੈਰ ਜਾਣਬਦਾਰੀ, ਆਵਾਜ਼ ਤੁਹਾਡੀ, ਚੌਪਾਲ ਸਾਡੀ। ਕੀ ਤੁਸੀਂ ਜਾਣਦੇ ਹੋ, ਹੀਰ ਦੇ ਮੁਸੰਨਿਫ ਵਾਰਿਸ ਸ਼ਾਹ ਨੂੰ ਪੰਜਾਬੀ ਜ਼ੁਬਾਨ ਦਾ ਸ਼ੇਕਸਪੀਅਰ ਵੀ ਆਖਿਆ ਜਾਂਦਾ ਹੈ। ਹਰ ਦਿਨ ਇੱਕ ਨਵੀਂ ਮੰਜ਼ਿਲ, ਹਰ ਦਿਨ ਇੱਕ ਨਵਾਂ ਪ੍ਰਾਹੁਣਾ। ਅਸੀਂ ਦੱਸਾਂਗੇ ਤੁਹਾਨੂੰ ਸਾਡੇ ਪ੍ਰਾਹੁਣੇ ਦੀ ਜ਼ਿੰਦਗੀ ਦਾ ਅੰਦਾਜ਼, ਉਹਨਾਂ ਦੇ ਦਿਲ ਦਾ ਹਾਲ, ਕੁਝ ਗੱਲਾਂ ਜਿਹੜੀਆਂ ਦਿਲ ਨੂੰ ਛੂ ਜਾਣ। ਵੇਖਦੇ ਰਹੋ ਪ੍ਰਾਹੁਣੇ, ਸਿਰਫ ਚੌਪਾਲ ਉੱਤੇ। ਵੇਖੋ ਪ੍ਰਾਹੁਣੇ ਅੱਜ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਕੀ ਤੁਸੀਂ ਜਾਣਦੇ ਹੋ, ਸਾਈਵਾਲ ਦਾ ਪੁਰਾਣਾ ਨਾਮ ਮੌਂਟਗੋਮਰੀ ਸੀ। ਇਹ ਨਾਂ ਪੰਜਾਬ ਦੇ ਗਵਰਨਰ ਰਾਬਰਟ ਮੌਂਟਗੋਮਰੀ ਦੇ ਨਾਂ ਉੱਤੇ ਰੱਖਿਆ ਗਿਆ ਸੀ। अद्दी लानत दुनिया ताई सारी दुनिया दारा हूं, जे राज साहब दे खर्च न कीती लहसन गजब दियां मारा हूं। सियालकोट शायर मशरक अलामा इकबाल दा शहर, खेल दे मैदानां विच फखर दी पहचान। ये शहर सिर्फ खेडां दा सामान नहीं बनांदा, बल्कि ख्वाबां नूं हकीकत बना दिंदा। सियालकोट दीयां गलियां ते मैदान, बाज़ारां ते रोज़गार दी जिंदगी तक हुण ਇਹ हर खबर होवे तुहाडे नाल चौपाल विच। आवाज़ तुहाडी, चौपाल साडी। ਅਸਲਾਂ ਨਾਲ ਜੇ ਨੇਕੀ ਕਰੀਏ ਨਸਲਾਂ ਤੱਕ ਨਹੀਂ ਭੁੱਲਦੇ, ਬਦ ਅਸਲਾਂ ਨਾਲ ਜੇ ਨੇਕੀ ਕਰੀਏ ਪੁੱਠੀਆਂ ਚਾਲਾਂ ਚੱਲਦੇ। पल पल बदलदियां खबरां, खबर दे अंदर लुकी खबर, वो खबर जिस दा पूरा सच असी दसां। कहानी नहीं सिर्फ हकीकत, तबसरे तजिए ते हकायक, गूढ़ी गल लतीफ चौधरी दे नाम। ਵੇਖੋ ਗੂੜੀ ਗੱਲ ਜੁਮੇਰਾਤ ਤੋਂ ਹਫਤਾ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਕੀ ਤੁਸੀਂ ਜਾਣਦੇ ਹੋ, ਰਕਬੇ ਦੇ ਲਿਹਾਜ਼ ਨਾਲ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਫੈਸਲਾਬਾਦ ਹੈ। ਇਸ ਸ਼ਹਿਰ ਦਾ ਪੁਰਾਣਾ ਨਾਮ ਲਾਇਲਪੁਰ ਹੈ।
ਜੀ ਬ੍ਰੇਕ ਤੋਂ ਬਾਅਦ ਵਾਪਸ ਜੀ ਆਏ ਨੂੰ। ਅੱਛਾ ਰਾਣਾ ਸਾਹਿਬ, ਜਿਸ ਤਰ੍ਹਾਂ ਕਿ ਮੈਂ ਬ੍ਰੇਕ ਤੋਂ ਪਹਿਲੇ ਕਹਿ ਰਿਹਾ ਸੀਗਾ ਕਿ ਜੀਬੀ ਦੀ ਤਾਂ ਬੜੀ ਗੱਲ ਕਰ ਲਈ, ਲੇਕਿਨ ਤੁਸੀਂ ਚੁੰਕਾ ਮਾਸ਼ਾਅੱਲਾ ਨੂਨ ਲੀਗ ਦੇ ਪੰਜਾਬ ਦੇ ਨਾਇਬ ਸਦਰ ਵੀ ਹੋ ਔਰ ਨਾਲ ਪੰਜਾਬ ਅਸੈਂਬਲੀ ਚੀਫ ਵੈਬ ਵੀ ਹੋ, ਤੇ ਪੀਪਲਸ ਪਾਰਟੀ ਦੇ ਦੋਸਤਾਂ ਨੂੰ ਬੜਾ ਗਿਲਾ ਹੈ ਪੰਜਾਬ ਹਕੂਮਤ ਨਾਲ, ਔਰ ਉਹ ਕਹਿੰਦੇ ਨੇ ਜੀ ਕਿ ਜੋ ਪਹਿਲੇ ਜਦੋਂ ਸਾਰੇ ਫਾਰਮੂਲਾ ਤੈਅ ਹੋਇਆ ਸੀਗਾ ਹਕੂਮਤ ਸਾਜ਼ੀ ਦਾ, ਜਿਹਦੇ ਤਹਿਤ ਕਿ ਆਈਨੀ ਉਹਦੇ ਵੀ ਲੈ ਗਿਆ, ਬਾਕੀ ਕੁਝ ਵੀ ਹੋਇਆ, ਲੇਕਿਨ ਉਸ ਤੋਂ ਬਾਵਜੂਦ ਕਹਿੰਦੇ ਪੀਪਲਸ ਪਾਰਟੀ ਸਮਝਦੀ ਕਿ ਸਾਨੂੰ ਪੰਜਾਬ 'ਚ ਸਪੇਸ ਨਹੀਂ ਮਿਲ ਰਹੀ। ਜਿਹੜੇ ਸਾਡੇ ਰਹਿਨੁਮਾ ਨੇ, ਜਿਹੜੇ ਅਰਾਕੀਨ ਨੇ ਪੰਜਾਬ ਅਸੈਂਬਲੀ ਨੇ, ਉਹਨਾਂ ਦੀ ਜਿਹੜੀ ਅਵਾਮੀ ਦਰਖਾਸਤਾਂ ਨੇ ਉਹਦੇ ਤੱਕ ਸੁਣਿਆ ਨਹੀਂ ਜਾਂਦਾ, ਨਾ ਕੰਮ ਕੀਤਾ ਜਾਂਦਾ ਹੈ, ਨਾ ਹੀ ਕੋਈ ਤਰੱਕਿਆਤੀ ਮਨਸੂਬਿਆਂ ਦੇ ਹਵਾਲੇ ਦੇ ਨਾਲ ਜਿਹੜਾ ਹੈ ਕੋਈ ਰਿਲੀਫ ਦਿੱਤਾ ਜਾਂਦਾ ਹੈ। ਜੀ ਰਾਣਾ ਸਾਹਿਬ ਜੀ, ਮੈਂ ਇੰਤਹਾਈ ਅਦਬ ਨਾਲ ਅਰਜ਼ ਕਰਾਂਗਾ ਕਿ 8 ਫਰਵਰੀ 2024 ਦਾ ਜਿਹੜਾ ਇਲੈਕਸ਼ਨ ਸੀ ਉਹ ਤੁਹਾਡੇ ਸਾਹਮਣੇ ਆ। ਸਿੰਧ ਚ ਪਾਰਟੀ ਦੀ ਬਹੁਤ ਜ਼ਿਆਦਾ ਅਕਸਰੀਅਤ ਸੀ, ਉਹਨਾਂ ਦੀ ਗਵਰਨਮੈਂਟ ਬਣ ਗਈ, ਔਰ ਫੈਡਰਲ ਦੇ ਵਿੱਚ ਅਸੀਂ ਇਤਿਹਾਦੀਆਂ, ਫੈਡਰਲ ਦੇ ਵਿੱਚ ਜਿਸ ਤਰ੍ਹਾਂ ਮੁਸਲਿਮ ਲੀਗ ਨੂਨ ਔਰ ਪਿਓ ਪਾਰਟੀ ਨੇ ਇਤਿਹਾਦ ਕਰਕੇ ਗਵਰਨਮੈਂਟ ਬਣਾਈ ਹੈ, ਉਸੇ ਤਰ੍ਹਾਂ ਪਿਓ ਪਾਰਟੀ ਔਰ ਪੀਟੀਆਈ ਵੀ ਇਤਿਹਾਦ ਬਣਾ ਕੇ ਫੈਡਰਲ ਦੀ ਗਵਰਨਮੈਂਟ ਬਣਾ ਸਕਦੇ ਸਨ। ਸਹੀ, ਬਲਕਿ ਇਹ ਆਪਸ਼ਨ ਇਹਨਾਂ ਕੋਲ ਅੱਜ ਤੱਕ ਵੀ ਮੌਜੂਦ ਹੈ ਕਿ ਅਗਰ ਕੌਮੀ ਅਸੈਂਬਲੀ 'ਚ ਅਦਮ ਇਤਮਾਦ ਜਿਸ ਤਰ੍ਹਾਂ 10 ਅਪ੍ਰੈਲ 2023 ਨੂੰ ਆਇਆ ਸੀ ਤੇ ਪੀਟੀਆਈ ਦੀ ਗਵਰਨਮੈਂਟ ਖਤਮ ਹੋਈ ਔਰ ਅਸੀਂ ਇਤਿਹਾਦ 'ਚ ਗਵਰਨਮੈਂਟ ਬਣ ਗਈ, ਉਸੇ ਤਰ੍ਹਾਂ ਪੀਪਲ ਪਾਰਟੀ ਔਰ ਪੀਟੀਆਈ ਕੋਲ ਇਹ ਇਖਤਿਆਰ, ਇਹ ਪ੍ਰਿਵਿਲੇਜ, ਆਈਨੀ ਹਸੀਅਤ ਇਹਨਾਂ ਦੀ ਹੈ ਵੇ ਕਿ ਇਹ ਅਗਰ ਇਕੱਠੇ ਹੋਣ ਤੇ ਫੈਡਰਲ ਦੀ ਗਵਰਨਮੈਂਟ ਬਣਾ ਸਕਦੇ ਨੇ। ਲੇਕਿਨ ਪੰਜਾਬ ਦੇ ਵਿੱਚ ਮੁਸਲਿਮ ਲੀਗ ਨੂਨ ਦੀ ਪਾਰਟੀ ਜਿਹੜੀ ਹੈ ਅਲਹਮਦੁਲਿਲਾ 236 ਸਾਡੇ ਦੇ ਕਰੀਬ ਐਮਪੀਜ਼ ਨੇ, ਉਹ ਸਾਡੀ ਸਿੰਗਲ ਅਕਸਰੀਅਤ ਸੀ, ਸਾਡੀ ਗਵਰਨਮੈਂਟ ਬਣ ਗਈ। ਸਾਡੀ ਖਾਸ਼ ਅੱਜ ਵੀ ਹੈ, ਸਾਡੀ ਲੀਡਰਸ਼ਿਪ ਦੀ ਵੀ, ਪ੍ਰਾਈਮ ਮਿਨਿਸਟਰ ਸਾਹਿਬ ਦੀ, ਕਿ ਪੀਪਲ ਪਾਰਟੀ ਫੈਡਰਲ ਗਵਰਨਮੈਂਟ ਦੇ ਵਿੱਚ ਵਜ਼ਾਰਤਾਂ ਲੈਣ ਔਰ ਆਪਣਾ ਪੋਜ਼ਿਟਿਵ ਰੋਲ ਪਲੇ ਕਰਨ, ਜਿਸ ਤਰ੍ਹਾਂ ਅਸੀਂ ਪੀਡੀਐਮ ਦੀ ਗਵਰਨਮੈਂਟ ਦੇ ਵਿੱਚ ਇਕੱਠੇ ਰਹੇ ਹਾਂ ਔਰ ਬਿਲਾਵਲ ਸਾਹਿਬ ਵਜ਼ੀਰ ਖਾਰਜਾ ਸਨ, ਉਹਨਾਂ ਨੇ ਬਹੁਤ ਅੱਛਾ ਡਿਲੀਵਰ ਕੀਤਾ। ਲੇਕਿਨ ਉਹਦੇ ਵਿੱਚ ਪਾਰਟੀ ਜਿਹੜੀ ਹੈ ਉਹ ਸਟਿਲ ਮਤਲਬ ਅਨਕਾਰੀ ਲੈ ਨਹੀਂ ਰਹੇ, ਔਰ ਅਗਰ ਫੈਡਰਲ 'ਚ ਵਜ਼ਾਰਤਾਂ ਲੈ ਲੈਂਦੀ ਹੈ ਤਾਂ ਉਸੇ ਤਰ੍ਹਾਂ ਉਹ ਫਾਰਮੂਲਾ ਪੰਜਾਬ ਵਿੱਚ ਆ ਜਾਣਾ ਸੀ ਜਿਸ ਤਰ੍ਹਾਂ ਕਿ ਪਹਿਲੇ ਰਿਹਾ ਸੀ। ਹੁਣ ਉਹ ਮਰਕਜ਼ 'ਚ ਵਜ਼ਾਰਤਾਂ ਲੈ ਨਹੀਂ ਰਹੇ, ਪੰਜਾਬ ਦਾ ਗਵਰਨਰਸ਼ਿਪ ਉਹਨਾਂ ਨੇ ਲੈ ਲਈ, ਲੇਕਿਨ ਜਦੋਂ ਮਰਕਜ਼ 'ਚ ਵਜ਼ਾਰਤਾਂ ਨਹੀਂ ਲਈਆਂ ਤੇ ਫਿਰ ਪੰਜਾਬ ਵਿੱਚ ਵੀ ਵਜ਼ਾਰਤਾਂ ਅਗਰ ਉਹ ਲੈਣਾ ਚਾਹਣ ਤਾਂ ਅਸੀਂ ਇਨਕਾਰੀ ਨਹੀਂ। ਪਾਵਰ ਸ਼ੇਅਰਿੰਗ ਦਾ ਫਾਰਮੂਲਾ ਜਿਹੜਾ ਉਹ ਕਮੇਟੀ ਬਣੀ ਹੈ ਜਿਹਦੇ ਵਿੱਚ ਡਿਪਟੀ ਪ੍ਰਾਈਮ ਮਿਨਿਸਟਰ ਅਸਾਦ ਡਾਰ ਸਾਹਿਬ ਨੇ, ਰਾਜਾ ਪਰਵੇਜ਼ ਅਸ਼ਰਫ ਸਾਹਿਬ ਨੇ, ਗਵਰਨਰ ਪੰਜਾਬ ਨੇ, ਔਰ ਉਸੇ ਤਰ੍ਹਾਂ ਰਾਣਾ ਸਨਾਉल्ला ਖਾਨ ਸਾਹਿਬ ਨੇ, ਖਾਜਾ ਸਾਦ ਰਫੀਕ ਨੇ, ਸਪੀਕਰ ਸਬਾਈ ਅਸੈਂਬਲੀ ਨੇ, ਸੀਨੀਅਰ ਮਿਨਿਸਟਰ ਮਰੀਮ ਨਵਾਜ਼ ਮਰੀਮ ਔਰੰਗਜ਼ੇਬ ਸਾਹਿਬਾ ਨੇ। ਇਹ ਮੀਟਿੰਗ ਹੁੰਦੀਆਂ ਰਹੀਆਂ ਨੇ ਔਰ ਬਿਲਕੁਲ ਪਿਓ ਪਾਰਟੀ ਨੂੰ ਅਸੀਂ ਜਿਹੜਾ ਹੈਸਨ ਫੰਡਸ ਦੇ ਐਲੋਕੇਸ਼ਨ ਜਿਹੜੇ ਲੋਕਾਂ ਦੀ ਇਹਨਾਂ ਨੇ ਕੀਤੀ ਹੈ, ਅਸੀਂ ਉਹਨਾਂ ਨੂੰ ਫੰਡ ਜਾਰੀ ਕਰਨ ਦੇ ਆਰਡਰ ਗਵਰਨਮੈਂਟ ਆਫ ਪੰਜਾਬ ਨੇ ਦੇ ਦਿੱਤੇ ਨੇ। ਔਰ ਬਕਾਇਦਾ ਇੱਕ ਐਡੀਸ਼ਨ ਸੈਕਟਰੀ ਚੀਫ ਮਿਨਿਸਟਰ ਪੰਜਾਬ ਜਿਹੜਾ ਉਹ ਡਿਪਿਊਟ ਹੈ ਪਿਓ ਪਾਰਟੀ ਦੇ ਐਮਪੀਐਸ ਦੇ ਮਾਮਲਾਤ ਨੂੰ ਦੇਖਣ ਵਾਸਤੇ ਮੌਜੂਦ ਹੈ। ਬਾਕੀ ਕਮੀ ਪੇਸ਼ੀ ਹੈ ਤੇ ਅਸੀਂ ਹਾਜ਼ਰ ਹਾਂ, ਸਾਡੇ ਮਿਹਰਬਾਨ ਨੇ, ਕੋਈ ਦੋ ਰਾਏ ਨਹੀਂ, ਕਿਉਂਕਿ 200 ਅਗਰ 36 ਸਾਡੇ ਨੇ ਤੇ 17 ਮੈਂਬਰ ਜਿਹੜੇ ਨੇ ਪਿਓ ਪਾਰਟੀ ਦੇ ਨੇ ਜਿਨ੍ਹਾਂ ਨੇ ਸਾਨੂੰ ਵੋਟ ਕਾਸਟ ਕੀਤਾ ਸੀ, ਔਰ 11 ਜਿਹੜੇ ਨੇ ਉਹ ਕਾਫ ਲੀਗ ਦੇ ਨੇ, ਚੌਧਰੀ ਸ਼ਹਜ਼ਾਦ ਸਾਹਿਬ ਦੇ ਨੇ, ਔਰ 11 ਦੇ ਨਾਲ ਜਿਹੜੇ 5 ਨੇ ਉਹ IPPs ਦੇ ਨੇ, ਔਰ ਇੱਕ ਦੋ ਮਜ਼ੀਦ ਇੰਡੀਪੈਂਡੈਂਟ ਨੇ। ਤਕਰੀਬਨ 262 ਜਿਹੜੇ ਨੇ ਉਹ ਸਾਡੀ ਗਵਰਨਮੈਂਟ ਦਾ ਹਿੱਸਾ ਇਤਿਹਾਦੀਆਂ ਦਾ। ਤੇ ਇਸ ਵਾਸਤੇ ਮੈਂ ਅਰਜ਼ ਕਰਾਂਗਾ ਕਿ ਅਗਰ ਉਹ ਵਜ਼ਾਰਤਾਂ ਲੈਣਾ ਚਾਹੁੰਦੇ ਨੇ ਤੇ ਕਿਉਂਕਿ ਜਿਹੜੀ ਕਮੇਟੀ ਬਣੀ ਹੈ ਉਹਦੇ ਵਿੱਚ ਜਦੋਂ ਡਿਸਕਸ ਕਰਨ ਦੇ ਤੇ ਬਿਲਕੁਲ ਉਸ ਤੇ ਅਮਲ ਹੋ ਸਕਦਾ ਹੈ, ਗੰਜਾਇਸ਼ ਮੌਜੂਦ ਹੈ। ਬਲਕਿ ਸਾਡੀ ਸਟਿਲ ਪੰਜਾਬ ਕੈਬਨਿਟ ਦੇ ਸਿਰਫ 18 ਵਜ਼ੀਰ ਨੇ, ਗੰਜਾਇਸ਼ ਮੌਜੂਦ ਹੈ, ਡਿਪਾਰਟਮੈਂਟਸ ਮੌਜੂਦ ਨੇ, ਔਰ ਅਗਰ ਪੀਪਲ ਪਾਰਟੀ ਦੀ ਲੀਡਰਸ਼ਿਪ ਫੈਸਲਾ ਕਰੇਗੀ ਤੇ ਬਿਲਕੁਲ ਕਾਇਦੇ ਮੁਹਤਰਮ ਮਿयां नवाज क्या बात है रजी साहब। राणा साहब तो खुले दिल ਨਾਲ ਦਾਅਵਤ ਦੇ ਰਹੇ ਪੀਪਲਸ ਪਾਰਟੀ ਨੂੰ ਕਿ ਜਨਾਬ ਆਓ ਪੰਜਾਬ ਸਾਡੇ ਨਾਲ ਬੈਠੋ, ਪਾਵਰ ਸ਼ੇਅਰਿੰਗ ਕਰੋ। ਫਿਰ ਪੀਪਲਸ ਪਾਰਟੀ ਪੰਜਾਬ ਦੇ ਵਿੱਚ ਅਗਰ ਇਹ ਕਹਿੰਦੀ ਹੈ ਆਪਣੀ ਕਾਇਦਤ ਨੂੰ ਕਿ ਸਾਨੂੰ ਨੂਨ ਲੀਗ ਕੰਮ ਨਹੀਂ ਕਰਨ ਦਿੰਦੀ, ਅੱਗੇ ਨਹੀਂ ਚੱਲਣ ਦਿੰਦੀ, ਤਾਂ ਫਾਇਦਾ ਕੀ ਹੈ ਫਿਰ? ਰਾਣਾ ਸਾਹਿਬ ਦਾ ਬੜਾ ਸ਼ੁਕਰੀਆ, ਲੇਕਿਨ ਮੈਂ ਇੱਕ ਤਸਦੀਕ ਕਰਨਾ ਚਾਹਾਂਗਾ ਕਿ ਇਹ ਪਾਵਰ ਸ਼ੇਅਰਿੰਗ ਕਮੇਟੀ ਨਹੀਂ ਸੀ, ਇਹ ਕੋਆਰਡੀਨੇਸ਼ਨ ਕਮੇਟੀ ਸੀ ਜਿਹੜੀ ਕੋਆਰਡੀਨੇਸ਼ਨ ਕਰਦੀ ਸੀ। ਤੇ ਇਹਦਾ ਇਜਲਾਸ ਹੋਏ ਵੀ ਅੱਜ ਮੇਰੇ ਖਿਆਲ ਹੈ 6 ਮਾਹ ਹੋ ਚੁੱਕੇ ਨੇ, 6 ਮਹੀਨੇ ਤੋਂ ਕੋਈ ਇਜਲਾਸ ਇਹਦਾ ਜਿਹੜਾ ਹੈ
ਉਹ ਨਹੀਂ ਹੋਇਆ ਤੇ ਪਾਕਿਸਤਾਨ ਪੀਪਲਸ ਪਾਰਟੀ ਦੀ ਜਿਹੜੀ ਕਿਆਦਤ ਸੀ ਉਹਨਾਂ ਨੇ ਲਾਸਟ ਟਾਈਮ ਸਦਰ ਪਾਕਿस्तान आसिफ अली जरदारी ਨੂੰ ਆਪਣੇ ਤਹਫੁਜ਼ਾਤ ਨਾਲ ਪੰਜਾਬ ਕਿਆਦਤ ਨੇ ਆਗਾਹ ਕਰਤਾ ਸੀ ਕਿ ਜੀ ਸਾਡੇ ਇਹ ਤਹਫੁਜ਼ਾत ਨੇ और उन तहफुजात तो बाद सदर जरदारी साहब ने एक वादा किया सी कि अब मामलात मैं खुद देखूंगा और उस तो बाद ਜਿਹੜੇ भाई कहते पे ने कुछ फंड्स रिलीज हो गए ने तो वो फंड्स रिलीज होए ने जिथे कोई साडे MPA जिते ने जिथे साडे रनर अप हैगे सन उत्थे वो फंड्स नहीं रिलीज होए कई ऐसी जगह ने जिवें मैं चनियोड़ की मिसाल दे सकना कि चनियोड़ च साडे हसन मुर्तज़ा साहब दे हल्के च हुण फंड्स रिलीज हो भी गए ने लेकिन फंड्स दे विच रखना पाया जाता है उन्होंने रिलीज नहीं होता होने दिता जाता और उत्थे हाईवे भी जिहड़ी डेवलपमेंट वो नहीं होंदी पई जिथे तक सर तुसीं गल कीती मुस्लिम लीग नून नाल रल के हुकूमत करन दी पाकिस्तान पीपल्स पार्टी कदी भी शुरू तो पाकिस्तान पीपल्स पार्टी के चेयरमैन ने यह फैसला कर लिया सी कि असी पाकिस्तान मुस्लिम लीग नून नाल रल के हुकूमत नहीं करनी हाँ आईनी ओहदे लैना साडा हक इस करके सी क्योंकि पाकिस्तान पीपल्स पार्टी समझती है कि जो भी पाकिस्तान के अंदर दस्तूर ते या आइन ते कोई हमला होंदा है बाकी सारी पार्टियां या उन्होंने अहदेदार जिहड़े ने तो नस नुस जाते हैं पाकिस्तान पीपल्स पार्टी खलो के लड़ती है तो असी वो अपने आइनी अहदे सिक्योर किए ताकि किसी भी पार्टी की जिहड़ी बदनीयती है या तुसीं कह लो कि उन्होंने नाअहली होए ਉਹਦੇ ਨਾਲ कम अज़ कम आइनी अहदियां नूं या आइन दे नाल कोई छेड़छाड़ ना हो सके जिथे कि गल रह गई पंजाब हुकूमत नूं ज्वाइन करन दी तो पंजाब हुकूमत नूं या वफाकी हुकूमत नूं ज्वाइन करके क्यों पाकिस्तान पीपल्स पार्टी इस टाइम जिहड़ा नाकामी दा तौक है अपने गल च पाना चाहेगी पाकिस्तान पीपल्स पार्टी बिल्कुल नहीं चाहेगी पाकिस्तान पीपल्स पार्टी चाहती है कि जिहड़े मईशत के फैसले ने जिहड़े अवामी फैसले ने वो लैन ताकि आवाम नूं पता चल जाए कि 5 साल इन्होंने यह किया तो हुण दिन ही किन्ने रह गए ने साल 2 साल रह गए ने यह घोड़ा गया है गोदा मैदान पाकिस्तान पीपल्स पार्टी भी उतरेगी यह भी अपनी कारकर्दगी ना तो उतरन पाकिस्तान पीपल्स पार्टी भी उतरेगी जो उत्थे हुकूमत बना जाएगी जो पार्टी ज़्यादा अक्सरियत लै जाएगी उस तो बाद देखा जाएगा मैं सर इत्थे एक चीज़ ऐड करना चाहांगा लाजमी क्योंकि राणा साहब ने भी इहदा तस्करा किया कि पाकिस्तान मुस्लिम लीग नून हो जाए पाकिस्तान पीपल्स पार्टी हो जाए असी सारे आवाम वास्ते सियासत करने हैं तो असी ये समझने हैं कि मुफाहमत की सियासत जिहड़ी है वो पाकिस्तान नूं वापस एक ट्रैक ते लैके आई है इह च कोई दो राय नहीं कि पाकिस्तान की जिहड़ी अज पहचान हैगी है जिहड़ी पाकिस्तान की इज्जत हो रही है और पाकिस्तान का जिहड़ा एक मुकाम बन गया है ਉਹ 'ਚ ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਚਾਹੇ ਉਹ ਮੁਸਲਿਮ ਲੀਗ ਨੂਨ ਦੀ ਹੋ ਚਾਹੇ ਪੀਪਲਸ ਪਾਰਟੀ ਦੀ ਹੋ ਚਾਹੇ ਕਿਸੇ ਹੋਰ ਇਤਿਹਾਦੀ ਜਮਾਤ ਦੀ ਉਹਨਾਂ ਦਾ ਵਿਜ਼ਡਮ ਸ਼ਾਮਿਲ ਹੈ ਕਿ ਉਹਨਾਂ ਨੇ ਪਾਕਿਸਤਾਨ ਨੂੰ ਇੱਕ ਟੂਟੇ ਪੂਠੇ ਜਿੱਥੋਂ ਇਮਰਾਨ ਖਾਨ ਸਾਹਿਬ ਛੱਡ ਕੇ ਗਏ ਸੀ ਉੱਥੋਂ ਲੈ ਕੇ ਤੇ ਹੁਣ ਤੱਕ ਪਾਕਿਸਤਾਨ ਪੀਪਲਸ ਪਾਰਟੀ ਤੇ ਨੂਨ ਲੀਗ ਨੇ ਪਾਕਿਸਤਾਨ ਨੂੰ ਸੰਭਾਲਿਆ ਹੈ ਲੇਕਿਨ ਅਸੀਂ ਸਮਝਦੇ ਹਾਂ ਕਿ ਆਵਾਮ ਦੀ ਹਾਲਤ ਅੱਜ ਵੀ ਅੱਛੀ ਨਹੀਂ ਹੈ ਆਵਾਮ ਨੂੰ ਅੱਜ ਵੀ ਜਿਹੜਾ ਪੈਟਰੋਲ 400 ਰੁਪਏ 300 ਰੁਪਏ ਲੀਟਰ ਮਿਲ ਰਿਹਾ ਹੈ 53 ਰੁਪਏ ਦਾ ਬਿਜਲੀ ਦਾ ਯੂਨਿਟ ਮਿਲ ਰਿਹਾ ਹੈ ਇਸ ਤੋਂ ਇਲਾਵਾ ਜਿਹੜੇ ਹਸਪਤਾਲ ਦੇ ਹਾਲਾਤ ਨੇ ਪੰਜਾਬ 'ਚ ਉਹ ਤਬਾਹ ਹੋ ਚੁੱਕੇ ਨੇ ਜਿਹੜੇ तालीम दे जिस तरह आउटसोर्स किए गए ने सारे स्कूल वो भी सारी दुनिया को पता है तो मैं समझना कि पाकिस्तान पीपल्स पार्टी इस वक्त यह जो नाकामी का तौक है अपने गल च हरगिज़ नहीं पाएगी हाँ असी पाकिस्तान पीपल्स पार्टी नून लीग को कभी भी डिगाएगी नहीं यह असी जो जरदारी साहब तहरीक इंसाफ को यही कहते थे कि डिगाना असी तुहानू नहीं डिगना तुसी आप ही है तो पाकिस्तान पीपल्स पार्टी किसी भी ऐसी गैर जमहूरी तरीके का हिस्सा नहीं बनेगी जिन्होंने पाकिस्तान मुस्लिम लीग नून की गवर्नमेंट को डिरेल किया जाए लेकिन एज अ इतिहादी असी कम अज़ कम यह समझने कि जिहड़े साडे तहफुजात ने जिहड़े साडे सजैशनस ने वो मुस्लिम लीग नून तक पहुँचनियाँ चाहिए तो मुस्लिम लीग नून भी चाहिए क्योंकि वोट मंगन तो कल जी इन्होंने भी जाना तो असी भी जाना है जाना आवाम के दरवाजे ते आवाम इस टाइम बड़ी मुश्किल सूरत हाल का शिकार है राणा साहब तुसी रज़वीर साहब की गल्लां सुनियां ने वो कहते असी नून लीग की हुकूमत गिराना नहीं चाहते लेकिन असी चाहते हैं कि नून लीग की हुकूमत जिहड़ी है आवाम के सामने कल ही जवाबदेह होवे हालांकि मेरा ये जिहड़ा है वो कमेंट ये है कि अगर PDM की हुकूमत के जिहड़ा पीपल्स पार्टी वजारतां लै सकती है और जिस तरह तुसी गल कीती कि भुट्टो जरदारी साहब ने बहुत कामयाब वज़ीर खारजा रोल प्ले किया है तो इस टाइम पाकिस्तान उन्हीं चैलेंजेस उन्हीं मुश्किलात का शिकार है बल्कि कुछ ज़्यादा है क्योंकि साढ़े एक पासे ईरान वाला मामला है एक पासे इंडिया एक पासे अफगानिस्तान है तो इस टाइम भी पीपल्स पार्टी जी है उन्होंने चाहिए है कि नून लीग के नाल आवे थोड़े लास्ट कॉमेंट्स राणा साहब प्रोग्राम के आखिर जी मैं बिल्कुल अपने भाई की तमाम जो उन्होंने फरमाया मैं ऑन करना लेकिन पंजाब के अली गिलानी साहब जिहड़े ने वो पार्लिमानी लीडर ने और वो पब्लिक अकाउंट्स कमेटी 2 के चेयरमैन ने और पार्टी के तकरीबन मैंने याद नहीं कि 4 ने या 3 जिहड़े ने वो चेयरमैन स्टैंडिंग कमेटियां ने असी उन्होंने पूरा प्रोटोकॉल देने उन्होंने फंड देने लेकिन जो मैं अपने सोच के मुताबिक जिहड़े 50 के करीब हल्कियां नूं फंड देने दी अप्रूवल हुई है वो हसन मुर्तज़ा साहब मेरे भाई ने लेकिन वो इस टाइम सीट लूज कर गए सन चनियोड़ साडे जुल्फकार शाह साहब मैंबर ने इस दे बावजूद कि साडा मैंबर है हुक्म तामील कीती है अमल कीता है
क्योंकि मैं समझना कोआर्डिनेशन कमेटी जी ये मीटिंग हुई ने, मजीद भी होनी ने। और दूसरा मैं अर्ज करांगा कि मैं चीफ वेपा ਅਸੀਂ 151 ਬਿੱਲ ਪਾਸ ਕੀਤੇ ਨੇ ਪੰਜਾਬ ਅਸੈਂਬਲੀ ਦੇ ਵਿੱਚ 2 ਸਾਲ ਦੇ ਵਿੱਚ। ਪੂਰੇ ਪਾਕਿਸਤਾਨ 'ਚ ਰਿਕਾਰਡ ਲੈਜਿਸਲੇਸ਼ਨ ਨੇ ਜਿਹੜੇ ਕਿ ਮੀਆਂ ਨਵਾਜ਼ ਦੇ ਵਿਜ਼ਨ ਦੇ ਮੁਤਾਬਕ ਜੋ ਇਨੀਸ਼ੀਏਟਿਵ ਚੀਫ ਮਿਨਿਸਟਰ ਪੰਜਾਬ ਨੇ ਲਏ ਨੇ, ਹਿੰਮਤ ਕਾਰਡ ਤੋਂ ਲੈ ਕੇ ਕਿ ਮਜ਼ਦੂਰ ਅਫਰਾਦ ਨੂੰ ਘਰ ਬੈਠੇ ਹਿੰਮਤ ਕਾਰਡ ਦੇ ਜ਼ਰੀਏ ਪੈਸੇ ਮਿਲ ਰਹੇ ਨੇ, ਮਿਨੋਰਟੀ ਕਾਰਡ ਤੋਂ ਲੈ ਕੇ ਹੈਲਥ ਕਾਰਡ, ਐਜੂਕੇਸ਼ਨ। ਪੰਜਾਬ ਦੇ ਵਿੱਚ 2500 ਨੇ BHU ਅਲਹਮਦੁਲਿਲਾ ਅਸੀਂ ਉਹਨਾਂ ਦਾ ਇਨਫਰਾਸਟ੍ਰਕਚਰ ਨਈ ਬਿਲਡਿੰਗਾਂ ਬਣਾਤੀਆਂ ਨੇ और आउटसोर्स ਜਿਹੜੇ ਕੀਤੇ ਨੇ ਅਸੀਂ ਗਵਰਨਮੈਂਟ ਪੇ ਕਰਨੇ ਆ। ਜੇ ਅਗਰ ਪਹਿਲੇ ਮੈਡੀਸਨ ਕਾਰਡ ਸੀ ਤੇ ਹੁਣ ਉਹ ਮੈਡੀਸਨ 24 ਘੰਟੇ ਦੇਣ ਦੇ ਪਾਬੰਦ ਨੇ। ਸਾਡੀ ਟੋਟਲ ਐਮਰਜੈਂਸੀ ਜਿਹੜੀ ਉਹ ਫ੍ਰੀ ਹੈ ਅਲਹਮਦੁਲਿਲਾ। ਔਰ ਪੰਜਾਬ ਦੇ ਵਿੱਚ ਡਾਇਲਸਿਸ ਵਾਸਤੇ 10 ਲੱਖ ਰੁਪਏ ਅਸੀਂ ਫੀ ਫਰਦ ਜਿਹੜਾ ਉਹਦੀ ਐਲੋਕੇਸ਼ਨ ਕਰ ਦਿੱਤੀ ਹੈ। तो किसान कार्ड देख लो, तुसी मिनॉरिटी कार्ड देख लो, हिम्मत कार्ड देख लो, ग्रीन ट्रैक्टर देख लो। ਅਸੀਂ किसान कार्ड ਦੇ ਵਿੱਚ 1 ਰੁਪਏ ਵੀ ਗਵਰਨਮੈਂਟ ਆਫ ਪੰਜਾਬ ਇੰਟਰਸਟ ਨਹੀਂ ਲੈ ਰਹੇ। ਔਰ ਸਟੂਡੈਂਟ ਦੇ ਮੋਟਰ ਬਾਈਕ ਤੋਂ ਲੈ ਕੇ ਲੈਪਟਾਪ ਔਰ ਸਕਾਲਰਸ਼ਿਪ ਨੇ ਅਸੀਂ ਉਹ ਦੇ ਰਹੇ ਆਪਣਾ ਫਰਜ਼ ਸਮਝਦੇ ਆ। ਔਰ ਅਗਰ ਅਸੀਂ ਸਪੋਰਟ ਕਰਨੇ ਆ ਫਾਰਮਰ ਨੂੰ ਕਿ ਅਸੀਂ ਉਹਨੂੰ ਗ੍ਰੀਨ ਟਰੈਕਟਰ ਤੇ 10 ਲੱਖ ਦੀ ਸਬਸਿਡੀ ਦੇ ਰਹੇ ਆ। 10,000 ਟਰੈਕਟਰ ਅਸੀਂ ਪਿਛਲੇ ਸਾਲ ਦਿੱਤੇ ਨੇ, 10 ਸਾਲ 10,000 ਅਸੀਂ ਇਸ ਸਾਲ ਔਰ ਉਹ ਕ੍ਰਾਸ ਦੀ ਬੋਰਡ ਉਹਦੇ ਚ ਕੋਈ ਮੁਸਲਿਮ ਲੀਗ ਨੂਨ ਦਾ ਨਾਂ ਨਹੀਂ। ਜੇ ਕਿਸੇ ਦਾ ਤਲਕ ਕਿਸੇ ਵੀ ਪੋਲੀਟੀਕਲ ਪਾਰਟੀ ਰਾਣਾ ਸਾਹਿਬ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਔਰ ਰਾਣਾ ਸਾਹਿਬ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਸੋਚ ਸਿਆਸਤਦਾਨਾਂ ਦੀ ਸੋਚ ਇਹੀ ਹੋਣੀ ਚਾਹੀਦੀ ਹੈ ਕਿ तमाम ਸਿਆਸੀ ਜਮਾਤਾਂ ਨੂੰ ਮਿਲ ਕੇ ਜਾਣਾ ਚਾਹੀਦਾ ਹੈ। ਰਾਣਾ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ, ਐਸਐਨਐਸ ਤੁਹਾਡਾ ਬਹੁਤ ਸ਼ੁਕਰੀਆ। ਔਰ ਜੀਬੀ ਦਾ ਇਲੈਕਸ਼ਨ ਜਿਹੜਾ ਹੈ ਉਹ 7 ਤਰੀਕ ਦੀ ਸ਼ਾਮ ਨੂੰ ਉਹਦੇ ਨਤੀਜੇ ਸਾਹਮਣੇ ਆ ਜਾਣਗੇ। ਜਿਹੜੀ ਮਰਜ਼ੀ ਪਾਰਟੀ ਜਿੱਤੇ, ਲੇਕਿਨ तमाम ਸਿਆਸੀ ਜਮਾਤਾਂ ਨੂੰ ਪਾਕਿਸਤਾਨ ਨੂੰ ਮਜ਼ਬੂਤ ਕਰਨ ਵਾਸਤੇ ਅੱਗੇ ਵਧਣਾ ਚਾਹੀਦਾ ਹੈ। ਨੂਨ ਲੀਗ ਔਰ ਪੀਪਲਸ ਪਾਰਟੀ ਅਗਰ ਪੀਡੀਐਮ ਦੌਰੇ ਹੁਕੂਮਤ ਇੱਕ ਹੋ ਸਕਦੇ ਨੇ ਤੇ ਇਸ ਮੁਲਕ ਦੀ ਖਾਤਰ ਦੁਬਾਰਾ ਵੀ ਇੱਕ ਹੋਣਾ ਚਾਹੀਦਾ। ਇਹਦੇ ਨਾਲ ਇਜਾਜ਼ਤ ਦਿਓ, ਅੱਲਾਹ ਹਾਫਿਜ਼। कर कर बदियां बुढ़ा होया, निकल गया कुब तेरा, फिर भी बदियों बाज ना आया वावा शख्स दिलेरा। पंजाब दे रवायती खाबे। ਪੰਜਾਬ ਦੇ ਰਵਾਇਤੀ ਦੇਸੀ ਖਾਬੇ ਦੁਨੀਆ ਵਿੱਚ ਮਸ਼ਹੂਰ ਨੇ। ਇਸ ਖਿੱਤੇ ਦੀ ਸਕਾਫਤ ਨਾਲ ਜੁੜੇ ਇਹ ਖਾਣੇ ਆਪਣੇ ਲਾਜਵਾਬ ਜ਼ਾਇਕੇ ਲਈ ਜਾਣੇ ਜਾਂਦੇ ਨੇ, ਕਿਉਂ ਜੋ ਉਹਨਾਂ ਦੀ ਤਿਆਰੀ ਵਿੱਚ ਮਕਾਮੀ ਅਜਜ਼ਾ ਇਸਤੇਮਾਲ ਹੁੰਦੇ ਨੇ। ਪੰਜਾਬ ਦੇ ਖਾਣਿਆਂ ਉੱਤੇ ਮੁਗਲਾਂ ਦੇ ਦੌਰ ਦੇ ਅਸਰਾਤ ਵੀ ਨੁਮਾਇਆਂ ਨੇ। ਅੱਜ ਨਿਹਾਰੀ ਤੇ ਪਾਏ ਵਰਗੇ ਦੇਸੀ ਪਕਵਾਨ ਸ਼ਹਿਰ ਦੇ ਦਸਤਰਖਾਨ ਤੋਂ ਨਿਕਲ ਕੇ ਆਮ ਲੋਕਾਂ ਤੱਕ ਪਹੁੰਚ ਚੁੱਕੇ ਨੇ। ਨਿਹਾਰੀ ਘੰਟਿਆਂ ਧੀਮੀ ਅੱਗ ਉੱਤੇ ਪਕਾ ਕੇ ਤਿਆਰ ਹੁੰਦੀ ਹੈ, ਜਦਕਿ ਪਾਵੇ, ਗੋਸ਼ਤ, ਹੱਡੀਆਂ ਤੇ ਮਸਾਲਿਆਂ ਦੀ ਆਮੇਜ਼ਿਸ਼ ਨਾਲ ਲੰਬੇ ਮਰਹਲੇ ਬਾਅਦ ਤਿਆਰ ਕੀਤੇ ਜਾਂਦੇ ਨੇ। ਸਰਸੋਂ ਦਾ ਸਾਗ ਤੇ ਮਕਈ ਦੀ ਰੋਟੀ ਤਾਂ ਪੰਜਾਬ ਦੀ ਪਹਿਚਾਨ ਨੇ। ਸਾਗ ਸਰਸੋਂ ਦੀ ਫਸਲ ਤੋਂ ਬਣਾਇਆ ਜਾਂਦਾ ਹੈ, ਜਿਹੜਾ ਘੰਟਿਆਂ ਥੋਮ, ਅਦਰਕ ਤੇ ਮਿਰਚਾਂ ਨਾਲ ਪਕਾਇਆ ਜਾਂਦਾ ਹੈ। ਇਸ ਦੇ ਨਾਲ ਮਕਈ ਦਾ ਆਟਾ ਗੁੰਨ ਕੇ ਤਵੇ ਉੱਤੇ ਰੋਟੀ ਪਕਾਈ ਜਾਂਦੀ ਹੈ, ਜਿਹੜੀ ਇਸ ਡਿਸ਼ ਦਾ ਅਸਲੀ ਹਿੱਸਾ ਹੈ। ਪੰਜਾਬ ਵਿੱਚ ਨਾਸ਼ਤੇ ਦਾ ਕਲਚਰ ਵੀ ਨਿਰਾਲਾ ਹੈ। ਲਾਹੌਰ ਤੇ ਫੈਸਲਾਬਾਦ ਵਿੱਚ ਤਾਜ਼ਾ, ਗਰਮ, ਖੁਸ਼ਬੂਦਾਰ ਹਲਵਾ ਪੂੜੀ ਆਮ ਲੋਕਾਂ ਤੋਂ ਲੈ ਕੇ ਖਾਸ ਲੋਕਾਂ ਤੱਕ ਸਭ ਦੀ ਪਸੰਦੀਦਾ ਹੈ। ਪੰਜਾਬ ਤੇ ਮਿਠਾਈ ਦੀ ਰਵਾਇਤ ਖੁਸ਼ੀਆਂ ਨਾਲ ਜੁੜੀ ਇੱਕ ਪੁਰਾਣੀ ਕਹਾਣੀ ਹੈ। ਕੋਈ ਵੀ ਤਿਉਹਾਰ, ਜਸ਼ਨ ਜਾਂ ਖੁਸ਼ੀ ਦਾ ਮੌਕਾ ਮਿਠਾਈ ਤੋਂ ਬਗੈਰ ਅਧੂਰਾ ਸਮਝਿਆ ਜਾਂਦਾ ਹੈ। ਪੰਜਾਬ ਵਿੱਚ ਗੰਨਾ, ਦੁੱਧ, ਮੱਖਣ ਤੇ ਘੀ ਵਾਫਰ ਮਿਕਦਾਰ ਵਿੱਚ ਮਿਲਦਾ ਹੈ, ਜਿਹੜੇ ਮਿਠਾਈਆਂ ਵਿੱਚ ਇਸਤੇਮਾਲ ਹੁੰਦੇ ਨੇ। ਇਸ ਲਈ ਉਹਨਾਂ ਦਾ ਜ਼ਾਇਕਾ ਤੇ ਖੁਸ਼ਬੂ ਵੀ ਖਾਸ ਹੁੰਦੀ ਹੈ। ਪੰਜਾਬ ਦੀਆਂ ਮਿਠਾਈਆਂ ਵਿੱਚ ਸੋਹਣ ਹਲਵਾ ਸਭ ਤੋਂ ਮਸ਼ਹੂਰ ਹੈ। ਮੁਲਤਾਨ ਦਾ ਸੋਹਣ ਹਲਵਾ ਦੁੱਧ, ਚੀਨੀ ਤੇ ਘਿਓ ਨੂੰ ਘੰਟਿਆਂ ਪਕਾ ਕੇ ਤਿਆਰ ਹੁੰਦਾ ਹੈ ਤੇ ਉਹਨੂੰ ਮੇਵਿਆਂ ਨਾਲ ਸਜਾਇਆ ਜਾਂਦਾ ਹੈ। ਇਹ ਉਹ ਫੂਡ ਆਈਟਮ ਹੈ ਜਿਹੜਾ ਬੈਰੂਨੇ ਮੁਲਕ ਵੀ ਵੱਡੀ ਮਿਕਦਾਰ ਵਿੱਚ ਗਲਿਆ ਜਾਂਦਾ ਹੈ। ਪੰਜਾਬ ਦੇ ਖਾਣਿਆਂ ਦੀ ਪਛਾਣ ਉਹਨਾਂ ਦੀ ਵੈਰਾਈਟੀ ਤੇ ਤਿਆਰੀ ਦੇ ਮੁਖਤਲਿਫ ਅੰਦਾਜ਼ ਨੇ। ਹਰ ਡਿਸ਼ ਤਾਰੀਖੀ ਰਵਾਇਤਾਂ ਨਾਲ ਜੁੜੀ ਹੋਈ ਹੈ। ਫਸਲ ਤੋਂ ਦਸਤਰਖਾਨ ਤੱਕ ਦਾ ਇਹ ਸਫ਼ਰ ਪੰਜਾਬ ਦੀ ਰੋਜ਼ਮਰਰਾ ਜ਼ਿੰਦਗੀ ਦਾ ਹਿੱਸਾ ਹੈ।
गिलगित बल्तिस्तान का इंतखाबी दंगल वोटां की गिनती जारी गैर हतमी गैर सरकारी नताइज मौसूल होने का सिलसिला जारी मुस्लिम लीग नून ते पीपल्स पार्टी के दरमियान कांटेदार मुकाबला मुतवक्के चेयरमैन बिलावल भुट्टो दा आजाद जम्मू कश्मीर की सूरत हाल की तशवीश का इजहार आख्या वज़ीर आज़म शहबाज शरीफ नाल मुलाकात करांगा मसाइल का हल गलबात के जरिए असम्बली तो कढ़िया जाएगा। रहनुमा पीपल्स पार्टी कमर जमान कायरा का कहना है कि गिलगित बल्तिस्तान में पोलिंग स्टेशन तो दूर मुंतकिल करके साडा वोट बैंक मुतासर किया जा रहा है। बास पोलिंग स्टेशन से अमला ताखीर न लपड़िया। अमरीकी सदर डोनाल्ड ट्रंप का कहना है कि ईरान के नाल मुआहिदा ना होया तो यूरेनियम कढ़न तो पहले फौजी कार्रवाई करांगे। ईरान चंगा रवैया रखे तो मुंजमद असासिया की पाबंदियों से गलबात कर सकते हैं।
ਦੇ ਹਵਾਲੇ ਨਾਲ ਉਹਨਾਂ ਦੀ ਕੈਂਪੇਨ ਪਪੂਲਰ ਹੋਈ ਹੈ, ਜਿੱਥੇ ਕਾਰਕਰਦਗੀ ਦੇ ਹਵਾਲੇ ਨਾਲ ਉਹਨਾਂ ਦੀ ਕੈਂਪੇਨ ਪਪੂਲਰ ਹੋਈ ਹੈ, ਜਿੱਥੇ ਉਹ ਲੋਕਾਂ ਨੂੰ ਇੱਕ ਸੈਕਿੰਡ ਥਾਟ ਦੇਣ ਤੇ ਕਾਮਯਾਬ ਹੋਏ ਨੇ। ਲੇਕਿਨ ਉੱਥੇ ਜਿਹੜੀ ਆਮ ਆਦਮੀ ਦੇ ਨਾਲ ਜਾ ਕੇ ਰਾਬਤਾ ਕਰਨਾ, ਖਾਸ ਤੌਰ ਤੇ ਪਾਰਟੀ ਦੀ ਮੇਨ ਲੀਡਰਸ਼ਿਪ ਦਾ, ਉੱਥੇ ਸਾਨੂੰ ਕੁਝ PMLN ਜਿਹੜੀ ਨਾ ਉਹ ਵੀਕ ਨਜ਼ਰ ਆਉਂਦੀ। ਹੁਣ ਇਹ ਰਿਜ਼ਲਟ ਆਉਣਗੇ ਤਾਂ ਪਤਾ ਚੱਲੇਗਾ ਕਿ ਕਿੰਨਾ ਕੁ ਡੈਮੇਜ ਹੋਇਆ ਔਰ ਕਿਹਨੂੰ ਕਿੰਨਾ ਫਾਇਦਾ ਹੋਇਆ। ਜੀ ਐਸਐਨ ਕਾਮਲ ਸਾਹਿਬ, ਇਹਨਾਂ 6 ਨਸ਼ਿਸਤਾਂ ਤੇ ਖਾਤੀਨ ਵੀ ਜਿਹੜੀਆਂ ਨੇ ਉਹ ਇਲੈਕਸ਼ਨ ਲੜ ਰਹੀਆਂ ਨੇ, ਤੇ ਇਸ ਵਾਰ ਖਾਤੀਨ ਦਾ ਜਿਹੜਾ ਟਰਨ ਆਊਟ ਹੈ ਉਹ ਕੀ ਹੋ ਸਕਦਾ ਹੈ, ਤੇ ਉਹ ਵੋਟਰਸ ਦੀ ਕਿਹੜੀ ਪਾਰਟੀ ਨੂੰ ਸਵੈਪ ਕਰ ਸਕਦੀਆਂ ਨੇ? ਦੇਖੋ, ਪਹਿਲੀ ਗੱਲ ਤਾਂ ਇਹ ਕਿ ਗਿਲਗਿਤ ਬਲਤਿਸਤਾਨ ਦੇ ਵਿੱਚ 86% ਵੋਟ ਜਿਹੜਾ ਨਾ ਖਵਾਤੀਨ ਦਾ, ਔਰ ਕੁਝ ਹਲਕਿਆਂ ਦੇ ਵਿੱਚ ਡਿਸੈਸਿਵ ਵੋਟ ਉਹਨਾਂ ਦਾ, ਜਿੱਥੇ ਕੋਈ 15 20 25 30 50 100 ਦਾ ਫਰਕ ਹੈ। ਪਾਰਟਨਰ ਮੀਟਿੰਗ ਇੰਨਾ ਕਲੋਜ਼ ਮੇਲ ਫੀਮੇਲ ਵੋਟਰਸ ਦਾ ਜਿਹੜਾ ਨਾ ਡਿਫਰੈਂਸ ਹੈ। ਅੱਛਾ, ਇਹਦੇ ਬਾਵਜੂਦ ਅਸੀਂ ਦੇਖਣਾ ਕਿ ਖਵਾਤੀਨ ਦੀ ਜਿਹੜੀ ਪਾਰਟਿਸਿਪੇਸ਼ਨ ਹੈ ਇਲੈਕਸ਼ਨ ਲੜਨ ਦੇ ਵਿੱਚ, ਉਹ ਸਾਨੂੰ ਘੱਟ ਨਜ਼ਰ ਆਉਂਦੀ ਹੈ। ਪਿਛਲੇ ਜਦੋਂ ਇਲੈਕਸ਼ਨ ਹੋਏ ਸਨ, ਉਦੋਂ ਮੈਂ ਇੱਕ ਸਟੋਰੀ ਕੀਤੀ ਸੀ ਜਿਹੜੀ ਸਾਡੇ ਐਕਸਪ੍ਰੈਸ ਟ੍ਰਿਬਿਊਨ ਦੇ ਵਿੱਚ ਵੀ ਪਬਲਿਸ਼ ਹੋਈ। ਉਹਦੇ ਸੀ ਕਿ 4 ਟੋਟਲ ਖਵਾਤੀਨ ਜਿਹੜੀਆਂ ਨੇ ਨਾ ਉਹਨਾਂ ਨੇ ਇਲੈਕਸ਼ਨ ਲੜਿਆ। ਐਰਕੀ ਇਹ ਚੀਜ਼ ਇੱਕ ਬਿਹਤਰ ਨਜ਼ਰ ਆਈ ਕਿ 23 ਖਵਾਤੀਨ ਨੇ ਕਾਗਜ਼ਾਤ ਜਮ੍ਹਾਂ ਕਰਾਏ ਸਨ, ਔਰ ਉਹਦੇ ਬਾਅਦ 8 ਖਵਾਤੀਨ ਜਿਹੜੀਆਂ ਨੇ ਉਹ ਇਲੈਕਸ਼ਨ ਲੜ ਰਹੀਆਂ, ਜਿਨ੍ਹਾਂ ਦੇ ਵਿੱਚੋਂ 4 ਆਜ਼ਾਦ ਨੇ ਔਰ 4 ਦਾ ਤਾਲੁਕ ਜਿਹੜਾ ਵੀ ਉਹ ਸਿਆਸੀ ਜਮਾਤਾਂ ਦੇ ਨਾਲ ਹੈ। ਠੀਕ ਹੈ, ਲੇਕਿਨ ਇਹ ਸਭ ਦੇ ਬਾਵਜੂਦ ਜਿਹੜਾ ਮਸਲਾ ਹੈ ਵੇ ਕਿ ਵੂਮਨ ਦੀ ਜਿੰਨੀ ਰਿਪਰੈਜ਼ੈਂਟੇਸ਼ਨ ਉੱਥੇ ਹੋਣੀ ਚਾਹੀਦੀ ਹੈ, ਮਤਲਬ ਉਹਨਾਂ ਦੇ ਵੋਟਰ ਅਗਰ ਅਸੀਂ ਬੈਲੈਂਸ ਦੇ ਹਿਸਾਬ ਨਾਲ ਦੇਖਦੇ ਹਾਂ ਤਾਂ ਉਹ ਨਹੀਂ ਸਾਨੂੰ ਉੱਥੇ ਨਜ਼ਰ ਨਹੀਂ ਆਉਂਦੀ। ਹਾਂ, ਲੇਕਿਨ ਇਹ ਬਹੁਤ ਸਾਰੇ ਸਾਡੇ ਕੋਰਸਪੋਂਡੈਂਟਸ ਨੇ ਦੀ ਤਾਦਾਦ ਕਾਫੀ ਜੀ, ਮਤਲਬ 4 ਲੱਖ ਤੋਂ ਅਬਵ, ਮਤਲਬ 46% ਮੰਨ ਉਹਨਾਂ ਦੀ, ਤੇ ਬਹੁਤ ਸਾਰੇ ਸਾਡੇ ਜਿਹੜੇ ਕੋਰਸਪੋਂਡੈਂਟਸ ਨੇ ਕੁਝ ਪੋਲਿੰਗ ਸਟੇਸ਼ਨਸ ਤੋਂ, ਉਹਨਾਂ ਨੇ ਸਾਨੂੰ ਇਹ ਰਿਪੋਰਟ ਭੇਜੀ ਕਿ ਭਾਈ ਖਵਾਤੀਨ ਜਿਹੜਾ ਨਾ ਬੜੀ ਤਾਦਾਦ 'ਚ ਨਿਕਲੀਆਂ ਨੇ ਔਰ ਉਹਨਾਂ ਨੇ ਵੋਟ ਪਾਏ ਨੇ। ਔਰ ਇਹ ਬੜੀ ਖੁਸ਼ਾਇਨ ਚੀਜ਼ ਹੈ। ਕਿਉਂ ਕਿ ਮੁਲਕ ਹੋਵੇ, ਕੋਈ ਸੂਬਾ ਹੋਵੇ ਜਿੱਥੇ ਖਵਾਤੀਨ ਦੀ ਐਡੀ ਵੱਡੀ ਤਾਦਾਦ ਹੋਵੇ, ਤਾਂ ਤੁਸੀਂ ਉਹਨਾਂ ਨੂੰ ਪਿੱਛੇ ਰੱਖ ਕੇ ਤਰੱਕੀ ਦਾ ਖਾਬ ਕਦੀ ਪੂਰਾ ਨਹੀਂ ਕਰ ਸਕਦੇ। ਔਰ GB ਦੇ ਵਿੱਚ ਲਿਟਰੇਸੀ ਰੇਟ ਵੀ ਜ਼ਿਆਦਾ ਹੈ, ਉੱਥੇ ਖਵਾਤੀਨ ਪੜ੍ਹੀਆਂ ਲਿਖੀਆਂ ਵੀ ਨੇ, ਉੱਥੇ ਖਵਾਤੀਨ ਕੰਮ ਵੀ ਕਰਦੀਆਂ ਨੇ, ਠੀਕ ਹੈ, ਔਰ ਵੈਲ ਅਵੇਅਰ ਵੀ ਨੇ, ਤੇ ਇਸ ਲਈ ਉਹਨਾਂ ਦੀ ਜਿਹੜੀ ਪੋਲੀਟੀਕਲ ਪਾਰਟਿਸਿਪੇਸ਼ਨ ਹੈ ਉਹ ਖਾਸੀ ਹੌਸਲਾ ਅਫਜ਼ਾ ਹੁੰਦੀ ਹੈ। ਠੀਕ ਹੈ, ਇਸ ਦਾ ਰੀਜ਼ਨ ਕੀ ਹੈ? ਰੀਜ਼ਨ ਹੈ ਕਿ ਉਹਨਾਂ ਕੋਲ ਹੋਰ ਹੈ ਕਿ ਆਪਣੇ ਆਪ ਨੂੰ ਅਪਲਿਫਟ ਕਰਨ ਲਈ ਉਹ ਇਸ ਬਾਰੇ 'ਚ ਬਿਲਕੁਲ ਕਲੀਅਰ ਨੇ ਕਿ ਭਾਈ ਸਾਨੂੰ ਜਿਹੜਾ ਵੇ ਪੜ੍ਹ ਲਿਖ ਕੇ ਅੱਗੇ ਆਉਣਾ ਹੈ। ਫਿਰ ਉੱਥੇ ਇਹ ਵੀ ਹੈ ਕਿ ਕੁਛ ਉੱਥੇ ਵੱਡੇ ਖਾਨਦਾਨ ਜਿਹੜੇ ਨੇ ਉਹ ਵੀ ਮੌਜੂਦ ਨੇ, ਫਿਰ ਕੁਛ ਉੱਥੇ NGOs ਦੀ ਫੰਡਿੰਗ ਜਿਹੜੀਆਂ ਨੇ ਉਹ ਵੀ ਮੌਜੂਦ ਨੇ, ਫਿਰ ਕੁਝ ਗਵਰਨਮੈਂਟ ਦੇ ਇਨੀਸ਼ੀਏਟਿਵਸ ਵੀ ਹੁੰਦੇ ਨੇ। ਫਿਰ ਤੁਹਾਨੂੰ ਦੱਸਿਆ ਜਿਵੇਂ ਪੀਪਲਸ ਪਾਰਟੀ ਦੇ ਪਹਿਲੇ ਦੌਰ ਦੇ ਵਿੱਚ, ਠੀਕ ਹੈ, 21 ਦੌਰ ਉਹਨਾਂ ਦਾ ਰਿਹਾ, ਤੇ ਜਦੋਂ ਪਹਿਲਾ ਹੀ ਇਲੈਕਸ਼ਨ ਹੋਇਆ ਸੀ ਉੱਥੇ ਉਹਨਾਂ ਦੀ ਗਵਰਨਮੈਂਟ ਬਣੀ, ਤੇ ਉਦੋਂ ਉੱਥੇ ਪਬਲਿਕ ਸਰਵਿਸ ਕਮਿਸ਼ਨ ਜਿਹੜਾ ਵੀ ਉਹ ਬਣਾਇਆ ਗਿਆ, ਯੂਨੀਵਰਸਿਟੀ ਦੇ ਕੋਈ ਸਬ ਕੈਂਪਸਿਸ ਬਣਾਏ ਗਏ, ਤੇ ਯਾਨੀ ਉੱਥੇ ਲੋਕਾਂ ਨੂੰ ਐਜੂਕੇਸ਼ਨ ਦੇ ਓਪਰਚੁਨਿਟੀਜ਼ ਮਿਲੀਆਂ। ਫਿਰ ਉਹਦੇ ਬਾਅਦ ਐਵੇਂ ਕਿ ਲੋਕ ਉੱਥੋਂ ਨਿਕਲ ਕੇ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਉੱਥੇ ਪੜ੍ਹਦੇ ਵੀ ਨੇ, ਕੰਮ ਵੀ ਕਰਦੇ ਨੇ। ਫਿਰ ਸਾਨੂੰ ਇਹ ਵੀ ਸਿਚੁਏਸ਼ਨ ਜਿਹੜੀ ਉੱਥੇ ਇਹ ਨਜ਼ਰ ਆਈ ਕਿ ਲੋਕ ਜਿਹੜੇ ਨੂੰ ਕਮਾ ਰਹੇ ਨੇ, ਤੇ ਫਿਰ ਮੈਂ ਇੱਕ ਚੀਜ਼ GB ਦੇ ਲੋਕਾਂ 'ਚ ਬਹੁਤ ਦੇਖੀ ਹੈ ਕਿ ਉਹ ਆਪਣੇ ਇਲਾਕੇ ਨੂੰ ਓਨ ਕਰਦੇ ਨੇ। ਉਹ ਦੁਨੀਆ ਦੇ ਜਿਸ ਵੀ ਕੋਨੇ ਚਲੇ ਜਾਣ, ਉਹ ਕਹਿੰਦੇ ਨੇ ਕਿ ਬਈ ਅਸੀਂ ਇੱਥੋਂ ਜ਼ਮੀਨ ਤੋਂ ਉੱਠੇ ਹਾਂ ਤਾਂ ਅਗਰ ਆਸਮਾਨ ਤੇ ਚਲੇ ਗਏ ਹਾਂ ਤਾਂ ਅਸੀਂ ਇਕੱਲੇ ਪ੍ਰਵਾਜ਼ ਨਹੀਂ ਕਰਨੀ। ਠੀਕ ਹੈ, ਅਸੀਂ ਕੋਈ ਜਨਾਬ ਉਹ ਚਾਰਟਰ ਪਲੇਨ ਨਹੀਂ ਲੈਣਾ, ਅਸੀਂ ਬਲਕਿ ਵੱਡੀ 에ਅਰ ਬੱਸ ਲੈਣੀ ਹੈ, ਤੇ ਨਾਲ ਆਪਣੇ ਦੂਜੇ ਲੋਕਾਂ ਨੂੰ ਵੀ ਉਹਨਾਂ ਨੂੰ ਅਸੀਂ ਅਪਲਿਫਟ ਕਰਨਾ, ਉਹਨਾਂ ਨੂੰ ਲੈ ਕੇ ਚੱਲਣਾ। ਤੇ ਇਸ ਲਈ ਉੱਥੇ ਸਾਨੂੰ ਓਪਰਚੁਨਿਟੀਜ਼ ਇਸ ਹਵਾਲੇ ਨਾਲ ਜਿਹੜੀਆਂ ਨੇ ਉਹ ਲੋਕਾਂ ਦੀ ਆਪਣੀ ਕ੍ਰੀਏਟ ਕੀਤੀਆਂ ਹੋਈਆਂ ਜਿਹੜੀ ਓਪਰਚੁਨਿਟੀਜ਼ ਉਹ ਵੀ ਉੱਥੇ ਬਹੁਤ ਜ਼ਿਆਦਾ ਨੇ। ਐਸਐਨ ਕਾਮਲ ਸਾਹਿਬ, ਭਾਰਤ ਨੇ GB ਦੇ ਇਲੈਕਸ਼ਨ ਤੋਂ 2 ਦਿਨ ਪਹਿਲੇ ਕਾਫੀ ਇਹਤਜਾਜ ਕੀਤਾ ਤੇ ਉਸ ਇਲਾਕੇ ਨੂੰ ਕਬਜ਼ੇ ਵਾਲਾ ਇਲਾਕਾ ਵੀ ਕਿਹਾ ਗਿਆ, ਤੇ ਇਸ ਬਿਆਨ ਨੂੰ ਮੁਕਾਮੀ ਵੋਟਰਸ ਤੇ ਕੀ ਅਸਰ ਪੈ ਸਕਦਾ ਹੈ? ਮਤਲਬ ਲੋਕਾਂ ਨੇ ਇਸ ਨੂੰ ਅੰਦਰੂਨੀ ਮਾਮਲਾ ਸਮਝ ਕੇ ਨਜ਼ਰਅੰਦਾਜ਼ ਕਰ ਦਿੱਤਾ ਹੋਏਗਾ ਜਾਂ ਸੀਰੀਅਸ ਲਿੱਤਾ ਹੋਏਗਾ? ਇਹਨੂੰ ਵੋਟਿੰਗ ਨੂੰ ਮੁਤਾਸਰ ਕਰ ਸਕਦੀ ਹੈ ਚੀਜ਼ ਜਾਂ ਨਹੀਂ? ਕਿਉਂਕਿ ਭਾਰਤ ਤੇ ਹਮੇਸ਼ਾ ਤੋਂ ਤੁਹਾਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਓਛੇ ਹੱਥਕੰਡੇ ਕਰਦਾ ਹੀ ਆਇਆ। ਦੇਖੋ, ਪਹਿਲੀ ਗੱਲ ਤਾਂ ਹੈ ਕਿ ਤੁਹਾਡਾ ਜਦੋਂ ਤੁਸੀਂ ਸਵਾਲ ਕੀਤਾ ਤਾਂ ਮੈਨੂੰ ਤਾਂ ਬਹੁਤ ਹੱਸੀ ਆ ਰਹੀ ਹੈ। ਯਾਨੀ ਤੁਸੀਂ ਇੰਡੀਆ ਦੇ ਬਿਆਨ ਨੂੰ ਤੁਸੀਂ ਸੀਰੀਅਸ ਲੈ ਰਹੇ ਹੋ? ਨਹੀਂ ਸੀਰੀਅਸ, ਜਿਹਨੂੰ ਦੁਨੀਆ ਹੀ ਨਹੀਂ ਸੀਰੀਅਸ ਲੈ ਰਹੀ। ਠੀਕ ਹੈ, ਇਹ ਕੁਐਸਚਨ ਹੈ ਮੇਰਾ ਕਿ ਉਥੋਂ ਦੀ ਵੋਟਿੰਗ ਨੂੰ ਮੁਤਾਸਰ ਮੈਂ ਉਸੇ ਤਰਫ ਜਾ ਰਿਹਾ ਨਾ। ਖਾਸ ਜਿਹਾ ਮਾਮਲਾ ਹੈ, ਇਲੈਕਸ਼ਨ ਇੱਕ ਬੜਾ ਹਸਾਸ ਨਹੀਂ, ਮੈਂ ਤੁਹਾਨੂੰ ਕੁਝ ਨਹੀਂ ਕਹਿ ਰਿਹਾ, ਮੈਂ ਤੇ ਉਹਨੂੰ ਟਗੇ ਟੋਕਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਉਹਨੂੰ ਸੀਰੀਅਸ ਲੈ ਰਹੇ ਹੋ। ਠੀਕ ਹੈ, ਇੰਡੀਆ ਦੀ ਇਸ ਵਕਤ ਕੋਈ ਹੈਸੀਅਤ ਨਹੀਂ ਹੈ ਕਿਉਂਕਿ ਆਲਮੀ ਸਤ੍ਹਾ ਤੇ ਉਹਦੀ ਸੁਣੀ ਨਹੀਂ ਜਾ ਰਹੀ। ਸੁਣੀ ਤਾਂ ਪਾਕਿਸਤਾਨ ਦੀ ਜਾ ਰਹੀ ਹੈ, ਪਾਕਿਸਤਾਨ ਦੇ ਮੌਕਫ ਦੀ ਹਰ ਜਗ੍ਹਾ ਦੇ ਉੱਤੇ ਤਾਇਦ ਵੀ ਹੋ ਰਹੀ ਹੈ, ਔਰ ਇਹ ਦੁਨੀਆ ਨੂੰ ਪਤਾ ਹੈ ਕਿ GB ਦੀ ਕੀ ਹੈਸੀਅਤ ਹੈ, ਦੁਨੀਆ ਨੂੰ ਪਤਾ ਹੈ ਆਜ਼ਾਦ ਕਸ਼ਮੀਰ ਦੀ ਕੀ ਹੈਸੀਅਤ ਹੈ, ਦੁਨੀਆ ਨੂੰ ਪਤਾ ਹੈ ਕਿ ਜੰਮੂ ਕਸ਼ਮੀਰ ਦੇ ਉੱਤੇ ਇੰਡੀਆ ਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਔਰ ਇਹੋ ਜਿਹੀਆਂ ਚੀਜ਼ਾਂ ਤੇ ਆਪਣੀ ਖਿਫਤ ਮਿਟਾਉਣ ਵਾਸਤੇ ਉਹ ਕੋਸ਼ਿਸ਼ ਕਰਦਾ। ਔਰ ਇਸ ਵਕਤ ਇੰਡੀਆ ਦੀ ਅਰਬਾਂ ਡਾਲਰ ਦੀ ਜਿਹੜੀ ਇਨਵੈਸਟਮੈਂਟ ਹੈ ਨਾ, ਉਹ ਪਾਕਿਸਤਾਨ ਦੇ ਖਿਲਾਫ ਨੈਰੇਟਿਵ ਬਿਲਡਿੰਗ ਦੇ ਉੱਤੇ, ਕੈਂਪੇਨਸ ਦੇ ਉੱਤੇ, ਉਹ ਇੱਕ ਜਾਸੂਸੀ ਦਾ ਨੈਟਵਰਕ ਕ੍ਰੀਏਟ ਕਰਨ ਦੇ ਉੱਤੇ,
ਦੇਖੋ ਦਹਿਸ਼ਤਗਰਦੀ ਦੇ ਹਵਾਲੇ ਨਾਲ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਉਹ ਟਗੇ ਟੋਕਰੀ ਹੋ ਗਈਆਂ। ਤੁਸੀਂ ਇਹੀ ਦੇਖ ਲਵੋ ਕਿ ਪਾਕਿਸਤਾਨ ਦੀ ਸਭ ਤੋਂ ਵੱਡੀ ਕਾਮਯਾਬੀ ਔਰ GB ਦੇ ਵੀ ਲੋਕ ਹੋਣ, ਪਾਕਿਸਤਾਨ ਦੇ ਲੋਕ, ਉਹਨਾਂ ਨੇ ਇੰਡੀਆ ਦੀ ਸੋਚ ਨੂੰ, ਇੰਡੀਆ ਦੀ ਇਨਵੈਸਟਮੈਂਟ ਨੂੰ, ਜਿਹੜੀ ਇੰਡੀਆ ਇੱਥੇ ਕੋਈ ਤਖਰੀਬਕਾਰੀ ਕਰਦਾ ਸੀ ਉਹਨੂੰ ਇਸ ਤਰੀਕੇ ਨਾਲ ਰੱਦ ਕੀਤਾ ਕਿ GB ਦਾ ਇਲੈਕਸ਼ਨ ਇੰਨਾ ਪੁਰਅਮਨ ਹੋਇਆ ਕਿ ਸਾਨੂੰ ਕੋਈ ਟੈਨਸ਼ਨ ਹੋਈ ਨਹੀਂ। ਗੋ ਕਿ ਪੋਲਿੰਗ ਸਟੇਸ਼ਨ ਬੜੀ ਵੱਡੀ ਤਾਦਾਦ ਦੇ ਵਿੱਚ ਹਸਾਸ ਜ਼ਰੂਰ ਸਨ, ਲੇਕਿਨ ਪੁਰਅਮਨ ਇਲੈਕਸ਼ਨ ਦਾ ਸਾਰਾ ਅਮਲ ਹੋ ਗਿਆ। ਇਸ ਵਕਤ ਨਤਾਇਜ ਜਿਹੜੇ ਨੇ ਸਾਡੇ ਕੋਲ ਆਉਂਦੇ ਜਾ ਰਹੇ ਨੇ ਔਰ ਇਹ ਸਾਰਾ ਅਮਲ ਜਿਹੜਾ ਵੇ ਬੜੇ ਅਮਨ ਦੇ ਨਾਲ ਹੋ ਗਿਆ। ਤੇ ਦਾ ਮਤਲਬ ਹੈ ਵੇ ਕਿ ਜਿੱਥੇ ਅਮਨ ਹੈ ਉੱਥੇ ਹੀ ਸਭ ਕੁਝ ਹੈ, ਜਿੱਥੇ ਤਖਰੀਬਕਾਰੀ ਹੈ ਉੱਥੇ ਇੰਡੀਆ ਨੂੰ ਕੋਈ ਪੁੱਛ ਹੀ ਨਹੀਂ ਰਿਹਾ। ਹਾਂ ਜ਼ਾਹਿਰ ਹੈ ਜਿਹੜਾ ਜਿੰਨਾ ਵੀ ਇਹ ਇਲੈਕਸ਼ਨ ਸੈੱਲ ਦਿੱਤਾ ਗਿਆ, ਜਿਹੜੇ ਇਲੈਕਸ਼ਨ ਹੋਏ ਨੇ ਬੜੇ ਪੁਰਅਮਨ ਤਰੀਕੇ ਨਾਲ ਜਿਹੜੇ ਨੇ ਉਹ ਪਾ ਗਏ ਨੇ। ਸਿਕਿਉਰਿਟੀ ਦੇ ਬੜੇ ਅੱਛੇ ਇੰਤਜ਼ਾਮਾਤ ਕੀਤੇ ਗਏ ਨੇ, ਕੋਈ ਵੀ ਬਦਅਮਨੀ ਜਿਹੜੀ ਹੈ ਉਹ ਨਜ਼ਰ ਨਹੀਂ ਆਈ ਹੈ। ਕੋਈ ਇੱਕ ਇਵਨ ਕੇ ਰਿਪੋਰਟ ਨਹੀਂ ਆਈ ਐਸੀ ਕਿ ਕਿਸੇ ਵੀ ਪੋਲਿੰਗ ਸਟੇਸ਼ਨ ਤੇ ਜਾਂ ਕਿਤੇ ਵੀ ਕੋਈ ਇਸ ਤਰ੍ਹਾਂ ਹੋਈ ਹੋਏ। ਠੀਕ ਹੈ, ਨੂਨ ਲੀਗ ਦੇ ਮਰਕਜ਼ੀ ਰਹਿਨੁਮਾਵਾਂ ਨੇ ਉੱਥੇ ਬਹੁਤ ਵੱਡੇ ਵੱਡੇ ਜਲਸੇ ਕੀਤੇ ਨੇ। ਸਾਦ ਰਫੀਕ ਨੇ, ਇਖਤਿਆਰ ਵਲੀ ਨੇ, ਈਵਨ ਕਿ ਮੁਸਲਿਮ ਲੀਗ ਨੂਨ ਦੇ ਜਿਹੜੇ ਸਦਰ ਨੇ ਨਵਾਜ਼ ਸ਼ਰੀਫ ਸਾਹਿਬ ਉਹ ਵੀ ਉੱਥੇ ਗਏ ਤੇ ਉਹਨਾਂ ਨੇ ਜਲਸਾ ਕੀਤਾ ਹੈ। ਉਹਨਾਂ ਦੀ ਪਹਿਲੇ ਵੀ ਹੁਕੂਮਤ ਰਹਿ ਚੁੱਕੀ ਹੈ, ਅਸੀਂ ਬਾਹਰ ਹੁਣੇ ਵੀ ਗੱਲ ਕਰ ਚੁੱਕੇ ਹਾਂ। ਤੇ ਇਹ ਵੱਡੇ ਵੱਡੇ ਦਾਅਵੇ ਜਿਹੜੇ ਕੀਤੇ ਗਏ ਨੇ ਕਿ ਅਸੀਂ ਇਹਨੂੰ ਲਾਹੌਰ ਬਣਾ ਦੇਵਾਂਗੇ, ਇਹਨੂੰ ਪੰਜਾਬ ਵਰਗੀ ਤਰੱਕੀ ਦੇਵਾਂਗੇ, ਤੁਹਾਡੇ ਜਿੰਨੇ ਵੀ ਬੇਸਿਕ ਨੀਡਸ ਨੇ ਲਾਈਕ ਬੁਨਿਆਦੀ ਜ਼ਰੂਰਤਾਂ ਨੇ ਤੁਹਾਡੀਆਂ, ਤਾਲੀਮ ਦਾ ਮਸਲਾ ਹੈ, ਸਹੂਲਤਾਂ ਜਿੰਨੀਆਂ ਵੀ ਤੁਹਾਨੂੰ ਬੇਸਿਕ ਨੀਡਸ ਨੇ ਤੁਹਾਡੀਆਂ ਉਹ ਪੂਰੀਆਂ ਕਰਾਂਗੇ। ਤੇ ਕੀ ਲੱਗਦਾ ਕਿ ਨੂਨ ਲੀਗ ਅਗਰ ਕਾਮਯਾਬ ਹੋ ਜਾਂਦੀ, ਕਿਉਂਕਿ ਹਜੇ ਤੱਕ ਤੇ ਪੀਪਲਸ ਪਾਰਟੀ ਨੂੰ ਜਿਹੜੀ ਹੈ ਉਹ ਬਰਤਰੀ ਹਾਸਿਲ ਹੈ, ਮੈਨੂੰ ਲੱਗਦਾ ਉੱਥੇ ਦੀ ਆਵਾਮ ਨੇ ਜਿਹੜਾ ਨਾ ਉਹਨੂੰ ਸੀਰੀਅਸ ਲੈ ਲਿਆ ਬਿਲਾਵਲ ਭੁੱਟੋ ਸਰਦਾਰੀ ਨੂੰ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਨੂਨ ਲੀਗ ਇਸ ਅਹਿਮ ਕਿਰਦਾਰ ਅਦਾ ਕਰ ਸਕਦੀ ਹੈ ਇਨਫਰਾਸਟ੍ਰਕਚਰ ਨੂੰ ਬਿਲਡ ਕਰਨ 'ਚ, ਕਿਉਂਕਿ ਉਹ ਤੇ ਬਹੁਤ ਜ਼ਰੂਰਤ ਹੈ ਇਸ ਗੱਲ ਦੀ? ਦੇਖੋ ਸਿੰਪਲ ਜੀ ਗੱਲ ਹੈ, ਜਿਵੇਂ ਹੁਣ ਪੰਜਾਬ ਦੇ ਵਿੱਚ ਵਜ਼ੀਰ ਆਲਾ ਪੰਜਾਬ ਪਹਿਲੀ ਵਾਰੀ ਮਤਲਬ ਪਹਿਲੀ ਖਾਤੂਨ ਨਹੀਂ ਮੁੰਤਖਬ ਹੋਏ ਔਰ ਪਹਿਲੀ ਵਾਰੀ ਉਹ ਇੱਕ ਮਨਸਬ ਦੇ ਉੱਤੇ ਆਏ ਨੇ ਔਰ ਉਹਨਾਂ ਨੇ ਦਿਨ ਰਾਤ ਮਤਲਬ ਵੀ ਕਰਤਾ ਕਿਸ ਹਵਾਲੇ ਨਾਲ ਕਿ ਮਾਰਕੀਟਸ ਦੀ ਅਪਗ੍ਰੇਡੇਸ਼ਨ, ਸੜਕਾਂ, ਹਰ ਚੀਜ਼, ਹਰ ਪਾਸੇ ਜਿੱਥੇ ਅਸੀਂ ਜਾਂਦੇ ਨਾ ਸਾਨੂੰ ਟੁੱਟ ਫੁੱਟੀ ਨਜ਼ਰ ਆਉਂਦੀ ਹੈ। ਠੀਕ ਹੈ, ਇੱਥੇ ਸੜਕ ਪੁੱਟੀ, ਉੱਥੇ ਸੜਕ ਪੁੱਟੀ, ਉੱਥੇ ਕੰਮ ਹੋ ਰਿਹਾ। ਇਸੇ ਤਰ੍ਹਾਂ ਅਗਰ GB ਦੇ ਵਿੱਚ ਆ ਜਾਂਦਾ ਉਹਨਾਂ ਦੇ ਕੋਲ ਕੰਮ, ਤੇ ਉੱਥੇ ਕੀ ਮੁਸ਼ਕਿਲ ਹੈ? ਮਤਲਬ ਕੋਈ ਵੀ ਜਮਾਤ ਹੋਵੇ, ਇੱਕ ਮਿਸਾਲ ਹੈ, ਉਹਨੂੰ ਕੀ ਮੁਸ਼ਕਿਲ ਹੈ? ਅਗਰ ਉਹਦੀ ਵਿਲ ਹੋਵੇ ਤੇ ਕੰਮ ਕਿਉਂ ਨਹੀਂ ਹੋ ਸਕਦਾ? ਠੀਕ ਹੈ, ਕੋਈ ਵੀ ਜਮਾਤ ਉੱਥੇ ਆਵੇ, ਅਗਰ ਉਹ ਵਿਲ ਉਹਦੀ ਹੈ ਔਰ ਉਹ ਕੰਮ ਕਰਨਾ ਚਾਹੁੰਦੀ ਹੈ ਤੇ ਕਿਉਂ ਨਹੀਂ ਕਰ ਸਕਦੀ? हुकूमती मशीनरी मौजूद है, अदारे मौजूद ने ਜਿਹੜੇ ਪੰਜਾਬ 'ਚ ਕੰਮ ਕਰ ਸਕਦੇ ਨੇ, ਇਸਲਾਮਾਬਾਦ 'ਚ ਕੰਮ ਕਰ ਸਕਦੇ ਨੇ, ਵੱਡੀ ਵੱਡੀ ਮੋਟਰਵੇਜ਼, ਟਨਲਸ ਔਰ ਸਭ ਕੁਝ ਬਣਾ ਸਕਦੇ ਨੇ। ਉਹ GB ਦੇ ਵਿੱਚ ਕਿਉਂ ਨਹੀਂ ਕੰਮ ਕਰ ਸਕਦੇ? ਕਰ ਸਕਦੇ ਨੇ। ਇੱਥੇ ਹਕੂਮਤ ਦੀ ਵਿਲ ਚਾਹੀਦੀ ਹੈ। ਠੀਕ ਹੈ, ਇਸ ਵਕਤ ਜਿਹੜੀ ਵੀ ਜਮਾਤ ਆਏਗੀ ਉਹਦਾ ਫੋਕਸ ਜਿਹੜਾ ਵੀ ਉਹ ਹੋਏਗਾ ਕਿ ਉਹਨੇ ਜਿਹੜੇ ਵਾਅਦੇ ਕੀਤੇ ਨੇ ਕਿ ਇੰਨੇ ਵਸਾਇਲ ਹੈ ਨਹੀਂ ਕਿ ਮਤਲਬ ਇਹ ਸਾਰੇ ਮਾਮਲਾਤ ਨੂੰ ਜਿਹੜਾ ਉਹ ਸੈਟਲ ਡਾਊਨ ਕਰ ਸਕੇ। ਦੇਖੋ GB ਦੇ ਕੋਲ ਆਪਣੇ ਵਸਾਇਲ ਵੀ ਬਹੁਤ ਮੌਜੂਦ ਨੇ ਔਰ ਖਾਸ ਤੌਰ ਤੇ ਇਸ ਵਕਤ ਇੱਕ ਬੜੀ ਡਿਬੇਟ ਚੱਲੀ ਹੈ ਜਿਹਦੇ ਤੇ ਪੀਪਲਸ ਪਾਰਟੀ ਨੇ ਵੀ ਕਿਹਾ ਕਿ ਵੀ NFC ਅਵਾਰਡ ਜਿਹੜਾ ਵੀ ਉਹਦੇ 'ਚ ਹਿੱਸਾ ਜਿਹੜਾ ਵੀ ਉਹ ਦਿੱਤਾ ਜਾਏਗਾ। ਦੂਜੀ ਤਰਫ ਜਿਹੜਾ ਵੀ ਉਹ ਜਿਹੜਾ ਮੀਆਂ ਨਵਾਜ਼ ਸ਼ਰੀਫ ਨੇ ਉਹਨਾਂ ਨੇ ਵੀ ਕਿਹਾ ਕਿ ਵੀ ਮੈਂ ਤਾਂ 2017 ਦੇ ਵਿੱਚ ਕਮੇਟੀ ਬਣਾਤੀ ਸੀ। ਠੀਕ ਹੈ, ਔਰ ਅਗਰ ਉਹ ਕਮੇਟੀ ਜਿਹੜੀ ਉਹ ਉਦੋਂ ਸਾਡੀ ਹੁਕੂਮਤ ਨਾ ਜਾਂਦੀ, ਮੈਨੂੰ ਨਾ ਕੱਢਿਆ ਜਾਂਦਾ ਤੇ ਅੱਜ NFC ਅਵਾਰਡ ਦਾ ਹਿੱਸਾ ਵੀ ਮਿਲਿਆ ਹੁੰਦਾ ਔਰ ਚੀਜ਼ਾਂ ਬਿਹਤਰ ਹੋ ਜਾਂਦੀਆਂ। ਬਹਰਹਾਲ ਦਾਅਵੇ ਤੇ ਜਮਾਤਾਂ ਹਮੇਸ਼ਾ ਬਹੁਤ ਵੱਡੇ ਵੱਡੇ ਕਰਦੀਆਂ ਨੇ, ਲੇਕਿਨ ਸਾਡੀ ਖਾਹਿਸ਼ ਹਮੇਸ਼ਾ ਹੀ ਹੁੰਦੀ ਔਰ ਅਸੀਂ ਕੜੀ ਨਜ਼ਰ ਵੀ ਰੱਖਦੇ ਹਾਂ ਕਿ ਭਾਈ ਕੁਛ ਕਰੋਗੇ ਤੇ ਕਾਰਕਰਦਗੀ ਦੀ ਬੁਨਿਆਦ ਤੇ ਵੋਟ ਮਿਲੇਗਾ, ਵਰਨਾ ਤੁਹਾਨੂੰ ਕਿਤੇ ਸੱਚੇ ਖਬਰੋਂ ਸਾਰੇ ਹੀ ਲੱਭਣੇ ਪੈਣਗੇ। ਜੀ ਬਹੁਤ ਸ਼ੁਕਰੀਆ ਹਸਨ ਕਾਮਰੇ ਸਾਹਿਬ ਤੁਹਾਡਾ ਵਕਤ ਆ। ਮੈਂ ਨਾਜ਼ਰੀਨ ਗਿਲਗਿਤ ਬਲਤਿਸਤਾਨ ਦੇ ਗੈਰ ਹਤਮੀ ਗੈਰ ਸਰਕਾਰੀ ਨਤਾਇਜ ਆਉਣ ਦਾ ਸਿਲਸਿਲਾ ਜਿਹੜਾ ਹੈ ਉਹ ਇਸ ਵਕਤ ਜਾਰੀ ਹੈ। 24 ਹਲਕਿਆਂ ਵਿੱਚ ਹੋਣ ਵਾਲੇ ਇਲੈਕਸ਼ਨ ਦੇ ਬਾਅਦ ਵੋਟਾਂ ਦੀ ਜਿਹੜੀ ਗਿਣਤੀ ਹੈ ਉਹ ਜਾਰੀ ਹੈ। ਆਜ਼ਾਦ ਉਮੀਦਵਾਰ 7 ਹਲਕਿਆਂ ਵਿੱਚ ਅੱਗੇ ਨੇ। ਪੀਪਲਸ ਪਾਰਟੀ ਦੀ ਜਿਹੜੀ ਉਹ ਇਸ ਵਕਤ ਬਰਤਰੀ ਹਾਸਿਲ ਹੈ। ਨੂਨ ਲੀਗ ਤੇ IPP ਨੂੰ ਜਿਹੜਾ ਇੱਕ ਇੱਕ ਹਲਕੇ ਵਿੱਚ ਅੱਗੇ ਵੇ। ਤੇ ਨਾਜ਼ਰੀਨ ਇਸੇ ਹਵਾਲੇ ਨਾਲ ਹੀ ਹੁਣ ਤੁਹਾਡੇ ਨਾਲ ਨਿਊਜ਼ ਸਟੂਡੀਓ ਤੋਂ ਫਿਲ ਵਕਤ ਇੰਨਾ ਹੀ। ਮਜ਼ੀਦ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਇਸ ਹਵਾਲੇ ਨਾਲ। ਬਹੁਤ ਸ਼ੁਕਰੀਆ। सनती तरक्की गुजरात दी पहचान, साग मकई दी रोटी ते मजे मजे दियां सौगातां। वाह वाह गुजरात दी ते गुजरात दे लोकां दी। इन्हां दियां खुशियां हुंदियां ने जम के ते गूंजदे ने अमन ते मुहब्बत दे गीत। असीं दिखावांगे गुजरात दी जिंदगी दे सारे रंग। हर खबर सिर्फ चौपाल विच। आवाज़ तुहाडी, चौपाल साडी।
ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ, ਵਿੱਚ ਬੇੜੇ ਵਿੱਚ ਜਿਹੜੇ, ਵਿੱਚ ਵੰਜ ਮਹਾਣੇ ਹੂ। ਕੀ ਤੁਸੀਂ ਜਾਣਦੇ ਹੋ ਸਰਗੋਦਾ ਸ਼ਹਿਰ ਕਿੰਨੂ ਦੀ ਪੈਦਾਵਾਰ ਦੀ ਵਜ੍ਹਾ ਤੋਂ ਸਾਰੀ ਦੁਨੀਆ ਵਿੱਚ ਮਸ਼ਹੂਰ ਹੈ। ਸ਼ਹਿਰੀ ਤੇ ਦਈ ਇਲਾਕਿਆਂ ਵਿੱਚ ਸਿਹਤ ਦੇ ਮਸਲੇ, ਕਿੰਨੇ ਨਵੇਂ ਹਸਪਤਾਲ ਬਣਾਏ ਗਏ, ਵਬਾਵਾਂ ਦੀ ਰੋਕਥਾਮ ਲਈ ਕਿਹੜੇ ਕਦਮ ਚੁੱਕੇ ਗਏ, ਦਵਾਈਆਂ ਦੀ ਸਪਲਾਈ ਤੋਂ ਵੈਕਸੀਨੇਸ਼ਨ ਤੱਕ ਪੰਜਾਬ ਦੇ ਦੂਰ ਦਰਾਜ਼ ਇਲਾਕਿਆਂ ਵਿੱਚ ਮਰੀਜ਼ਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਹੈ। ਸਿਹਤ ਨਾਲ ਜੁੜੀ ਹਰ ਗੱਲ ਪਿੰਡ ਤੋਂ ਸ਼ਹਿਰ ਤੱਕ, ਹਰ ਖਬਰ ਲੱਭਣ ਲਈ ਵੇਖੋ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਇੱਕ ਰਾਤ ਦਾ ਜਾਗਣਾ ਬਹੁਤ ਔਖਾ, ਇੱਕ ਜਾਗਦਾ ਦੁਖੀ ਬਿਮਾਰ ਰਾਤੀ, ਜਾਂ ਰਾਤੀ ਚੋਰ ਤੇ ਠੱਗ ਜਾਗਦੇ, ਜਾਂ ਜਾਗਦਾ ਪਹਿਰੇਦਾਰ ਰਾਤੀ। ਵਾਰਿਸ ਮੀਆਂ ਸਭ ਸੋ ਜਾਂਦੇ, ਬਸ ਜਾਗਦਾ ਪਰਵਰਦੀਗਾਰ ਰਾਤੀ। जीटी रोड ते दरियाए जहलम दे संगम उते वाह के शहर, ओ धरती जड़ी मादरे वतन लई जान कुर्बान करन वालियां दा मां ने। इथे दुनिया दी दूजी वड्डी नमक दी कान खियोड़ा वाकिया है ते शेरशाह सूरी दा तारीखी किला रोहतास भी ए धरती उते मौजूद है। पंजाब दे तारीखी ते सकाफती विरसे नाल जुड़िया ए शहर, इस दी हर खबर हुण तुहानू मिलेगी चौपाल विच। आवाज तुहाडी, चौपाल साडी। ਮਸਜਿਦ ਢਾ ਦੇ, ਮੰਦਰ ਢਾ ਦੇ, ਟਹਿੰਦਾ ਜੋ ਕੁਝ ਢਾ ਦੇ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ। ਸ਼ਹਿਰੀ ਤੇ ਦਈ ਇਲਾਕਿਆਂ ਵਿੱਚ ਸਿਹਤ ਦੇ ਮਸਲੇ, ਕਿੰਨੇ ਨਵੇਂ ਹਸਪਤਾਲ ਬਣਾਏ ਗਏ, ਵਬਾਵਾਂ ਦੀ ਰੋਕਥਾਮ ਲਈ ਕਿਹੜੇ ਕਦਮ ਚੁੱਕੇ ਗਏ, ਦਵਾਈਆਂ ਦੀ ਸਪਲਾਈ ਤੋਂ ਵੈਕਸੀਨੇਸ਼ਨ ਤੱਕ ਪੰਜਾਬ ਦੇ ਦੂਰ ਦਰਾਜ਼ ਇਲਾਕਿਆਂ ਵਿੱਚ ਮਰੀਜ਼ਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਹੈ। ਸਿਹਤ ਨਾਲ ਜੁੜੀ ਹਰ ਗੱਲ ਪਿੰਡ ਤੋਂ ਸ਼ਹਿਰ ਤੱਕ, ਹਰ ਖਬਰ ਲੱਭਣ ਲਈ ਵੇਖੋ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਚੜ ਚੰਨਾ ਤੇ ਕਰ ਰੁਸ਼ਨਾਈ, ਤੇਰਾ ਜ਼ਿਕਰ ਕਰੇਂਦੇ ਤਾਰੇ ਹੂ। ਬਾਵਲਪੁਰ ਖਾਬਾਂ ਤੇ ਉਮੰਗਾਂ ਦਾ ਸ਼ਹਿਰ, ਤਾਰੀਖ ਦਾ ਗਹਿਵਾਰਾ। ਇਹ ਸ਼ਹਿਰ ਹਰ ਕਿਸੇ ਨੂੰ ਲੈ ਕੇ ਆਉਂਦਾ ਹੈ ਕੁਝ ਖਾਸ। ਬਾਵਲਪੁਰ ਨਾਲ ਜੁੜੀ ਹਰ ਗੱਲ ਹੋਵੇਗੀ ਹੁਣ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਵਕਤ ਔਖੜੇ ਸੌਖੜੇ ਲੰਘ ਜਾਂਦੇ, ਗੱਲਾਂ ਯਾਦ ਸੱਜਣਾ ਦੀਆਂ ਰਹਿੰਦੀਆਂ ਨੇ। ਜਦੋਂ ਮਲਕੁਲ ਮੌਤ ਆ ਪਾਏ ਫੇਰਾ, ਮਹਿੰਦੀਆਂ ਹੱਥਾਂ ਤੇ ਲੱਗੀਆਂ ਰਹਿੰਦੀਆਂ ਨੀ। ਵਰਸ਼ਾ ਮਾਪੇ ਉਦੋਂ ਯਾਦ ਆਵਣ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ। ਕੀ ਤੁਸੀਂ ਜਾਣਦੇ ਹੋ ਰਕਬੇ ਦੇ ਲਿਹਾਜ਼ ਨਾਲ ਪੰਜਾਬ ਦਾ ਸਭ ਤੋਂ ਵੱਡਾ ਡਿਵੀਜ਼ਨ ਡੇਰਾ ਗਾਜ਼ੀ ਖਾਨ ਹੈ। ਪੰਜਾਬੀ ਅਦਬ
ਪੰਜਾਬੀ ਜ਼ੁਬਾਨ ਤੇ ਅਦਬ ਦੀ ਸਦੀਆਂ ਪੁਰਾਣੀ ਤਾਰੀਖ ਹੈ। ਇਸ ਦੀ ਬੁਨਿਆਦ ਸੂਫੀਆਨਾ ਸ਼ਾਇਰੀ ਹੈ। ਵਕਤ ਦੇ ਨਾਲ ਇਸ ਵਿੱਚ ਅਫਸਾਨਾ ਨਿਗਾਰੀ, ਡਰਾਮਾ ਤੇ ਨਸਰ ਵੀ ਸ਼ਾਮਲ ਹੁੰਦੀ ਰਹੀ। तेरे इश्क नचाया करके भैया भैया छेती आमी में दबेबा छेती पौड़ी में दबेबा नहीं तो मैं मर गया जल्दी। ਪੰਜਾਬੀ ਅਦਬ ਦੀ ਪਹਿਲੀ ਸ਼ਕਲ ਲੋਕ ਕਹਾਣੀਆਂ, ਗੀਤਾਂ ਤੇ ਮਜ਼ਹਬੀ ਤਹਿਰੀਰਾਂ ਉੱਤੇ ਮੁਸ਼ਤਮਿਲ ਸੀ। ਪੁਰਾਣੀ ਪੰਜਾਬੀ ਸ਼ਾਇਰੀ ਵਿੱਚ ਹੁਸਨ ਤੇ ਇਸ਼ਕ ਦੇ ਮੌਜ਼ੂਆਤ ਜ਼ਿਆਦਾ ਨੁਮਾਇਆ ਸਨ। ਬਾਬਾ ਫਰੀਦ, ਵਾਰਿਸ ਸ਼ਾਹ ਤੇ ਬੁੱਲੇ ਸ਼ਾਹ ਨੇ ਪੰਜਾਬੀ ਸੂਫੀ ਸ਼ਾਇਰੀ ਦੀ ਬੁਨਿਆਦ ਰੱਖੀ, ਜਿਹਨੂੰ ਅਵਾਮੀ ਮਕਬੂਲੀਅਤ ਮਿਲੀ। ਬਾਬਾ ਫਰੀਦ ਦਾ ਪੈਗਾਮ ਇਨਸਾਨੀਅਤ ਨਾਲ ਮੁਹੱਬਤ, ਸਬਰ, ਕਨਾਤ ਤੇ ਸਾਦਾ ਜ਼ਿੰਦਗੀ ਦੀ ਅਹਿਮੀਅਤ ਹੈ। ਵਾਰਿਸ ਸ਼ਾਹ ਨੇ ਆਪਣੀ ਮਸ਼ਹੂਰ ਤਸਨੀਫ ਹੀਰ ਰਾਂਝਾ ਦੇ ਜ਼ਰੀਏ ਪੰਜਾਬੀ ਅਦਬ ਨੂੰ ਇੱਕ ਨਵੀਂ ਦਾਸਤਾਨੇ ਮੁਹੱਬਤ ਬਖਸ਼ੀ, ਜਿਹੜੀ ਅੱਜ ਵੀ ਬਹੁਤ ਮਕਬੂਲ ਹੈ। ਬੁੱਲੇ ਸ਼ਾਹ ਨੇ ਜ਼ਾਤ ਪਾਤ ਦੇ ਫਰਕ ਮਿਟਾ ਕੇ ਆਪਣੀ ਸ਼ਾਇਰੀ ਵਿੱਚ ਅਮਨ, ਇਨਸਾਨੀਅਤ ਤੇ ਬਰਾਬਰੀ ਦਾ ਪੈਗਾਮ ਦਿੱਤਾ, ਜਿਹੜਾ ਅੱਜ ਵੀ ਦਿਲਾਂ ਵਿੱਚ ਜ਼ਿੰਦਾ ਹੈ। ਸ਼ਾਹ ਹੁਸੈਨ, ਮੀਆਂ ਮੁਹੰਮਦ ਬਖਸ਼ ਤੇ ਸੁਲਤਾਨ ਬਾਹੂ ਦੀ ਸ਼ਾਇਰੀ ਵੀ ਖੁਦਾ ਨਾਲ ਤਾਲੁਕ ਤੇ ਇਨਸਾਨੀ ਕਦਰਾਂ ਨੂੰ ਉਜਾਗਰ ਕਰਦੀ ਹੈ। 20ਵੀਂ ਸਦੀ ਵਿੱਚ ਪੰਜਾਬੀ ਅਦਬ ਵਿੱਚ ਨਵੀਆਂ ਜੇਤਾਂ ਸ਼ਾਮਿਲ ਹੋਈਆਂ। ਇਸ ਦੌਰ ਵਿੱਚ ਉਸਤਾਦ ਦਾਮਨ, ਮੁਨੀਰ ਨਿਆਜ਼ੀ, ਅਹਿਮਦ ਰਾਹੀ, ਨਜਮ ਹੁਸੈਨ ਸੈयद, ਅਨਵਰ ਮਸੂਦ, ਸ਼ਰੀਫ ਪੁੰਜਾਈ ਤੇ ਬਾਬਾ ਨਜਮੀ ਵਰਗੇ ਸ਼ਾਇਰ ਨੁਮਾਇਆ ਹੋਏ। ਨਸਰ ਨਗਾਰੀ ਵਿੱਚ ਫਖਰ ਜ਼ਮਾਨ, ਅਫਜ਼ਲ ਹੁਸੈਨ ਰੰਧਾਵਾ ਤੇ ਮਨਸ਼ਾ ਯਾਦ ਨੇ ਪੰਜਾਬੀ ਅਦਬ ਨੂੰ ਹੋਰ ਤਰੱਕੀ ਬਖਸ਼ੀ। गिलगित बल्तिस्तान इंतखाबात के गैर हतमी गैर सरकारी नताइज आउण दा सिलसिला जारी है। GB-A7 स्कर्दो विच पहला मुकम्मल नतीजा आ गया। गैर हतमी गैर सरकारी नताइज के मुताबिक पीपल्स पार्टी की तौकीर मेहदी शाह कामयाब, हामिया का जबरदस्त जश्न। GB-A1 विच पीपल्स पार्टी के अमजद हुसैन अगे, GB-A2 विच नून लीग के हफीजुर रहमान नूं बरतरी, GB-A6 विच आज़ाद उम्मीदवार नेक नाम करीम अगे ते GB-A9 विच पीपल्स पार्टी के फिदा मुहम्मद नूं बरतरी। GB-A10 विच पीपल्स पार्टी के राजा नासिर अली अगे ने, GB-A15 आज़ाद उम्मीदवार मुहम्मद दिलपजीर नूं बरतरी, GB-A16 तो IPP उम्मीदवार तीकुल्ला अगे, GB-A19 विच आज़ाद उम्मीदवार नवाज खान पहले नंबर ते, GB-A20 विच आज़ाद उम्मीदवार सफ्तर अली शराजी अगे, GB-A21 विच आज़ाद उम्मीदवार अमान अली नूं बरतरी, GB-A23 विच आज़ाद उम्मीदवार अनवर अली अगे, GB-A24 विच आज़ाद उम्मीदवार असद शफीक नो पीपल्स पार्टी के उम्मीदवार ते बरतरी। गिलगित बल्तिस्तान की 24 नशस्तां उत्ते आम इंतखाबात पोलिंग बगैर किसी वक्फे शामी 5 बजे तक जारी रही। वोटर्स ने अपने पसंदीदा उम्मीदवारों को वोट पाया। खवातीन, बुजुर्ग, जवान ते खसूसी अफराद वोट पाने लिए अपने कई पोलिंग स्टेशन से बाहर लंबियां लाइनां। मुख्तलिफ पोलिंग स्टेशन उत्ते पोलिंग विच सख्त सुस्त रवैये दी शिकायतां सामने आईयां। कुछ थावां उत्ते मुखालिफिन विच तकरार, पुलिस ने सूरत हाल कंट्रोल विच कीती। साबिक वज़ीर आला हाफिज हफीजुर रहमान बैलेट उत्ते मोहर ला के वीडियो भी बनवाते रहे। मजमूई तौर पर सूरत हाल पुरअमन रही। चीफ इलेक्शन कमिश्नर GB राजा शहबाज खान का मुख्तलिफ पोलिंग स्टेशन का दौरा, इंतखाबी अमल, सिक्योरिटी इंतजाम ते पोलिंग माहौल का जायजा लिता। चीफ इलेक्शन कमिश्नर ऑफिस विच कंट्रोल रूम भी कायम किया गया। गिलगित बल्तिस्तान विच 17 सीटां जितने वाला अपनी हुकूमत बनावेगा।
गिलगित बल्तिस्तान ਦੇ ਇਲੈਕਸ਼ਨ ਤੇ ਪੀਪਲਸ ਪਾਰਟੀ ਨੂੰ ਤਹਫੁਜ਼ਾਤ ਰਹਿਨੁਮਾ ਪੀਪਲਸ ਪਾਰਟੀ ਕਮਰ ਜ਼ਮਾਨ ਕਾਇਰਾ ਨੇ ਇਲਜ਼ਾਮ ਲਾਇਆ ਬਾਜ਼ ਪੋਲਿੰਗ ਸਟੇਸ਼ਨਸ ਤੇ ਅਮਲਾ ਤਾਖੀਰ ਨਾਲ ਲਪੜਿਆ ਇੰਤਖਾਬੀ ਅਮਲ ਨੂੰ ਜਾਣਬੁੱਝ ਕੇ ਸੁਸਤ ਰਵੀ ਦਾ ਸ਼ਿਕਾਰ ਕੀਤਾ ਗਿਆ ਜਿਹੜਾ ਮੁਨਸਿਫਾਨਾ ਇਲੈਕਸ਼ਨ ਤੇ ਸਵਾਲੀਆ ਨਿਸ਼ਾਨ ਹੈ ਗੋਸਲੂ ਪਾਲਿਸੀ ਦੇ ਜ਼ਰੀਏ ਸਾਡੇ ਵੋਟ ਬੈਂਕ ਜ਼ਾਇਆ ਕਰਨ ਦੀ ਕੋਸ਼ਿਸ਼ ਕੀਤੀ अमरीका ते ईरान विच पायदार जंगबंदी लई पाकिस्तान दी सफारती कोशिशां जारी वज़ीर दाखिला मोहसिन नकवी दी तेहरान विच ईरानी वज़ीर खारजा अब्बास अरागची नाल मुलाकात मोहसिन नकवी ने अब्बास अरागची नूं सुप्रीम लीडर लई फील्ड मार्शल सैयद आसिम मुनीर दा खसूसी खत पहुंचाया मोहसिन नकवी दी ईरानी हम मनसब सिकंदर मोमिनी नाल भी मुलाकात मीडिया नाल गलबात करदे होया मोहसिन नकवी ने आख्या आयतुल्ला मुश्तबा खामनाई लई फील्ड मार्शल दा खत ते वज़ीर आज़म दा पैगाम लैके आया वां ईरान के सुप्रीम लीडर शांत ते गलबात लई तैयार अमरीकी सदर डोनाल्ड ट्रंप की पेशकश दावा किया कि अमरीका ते ईरान मुआहदे के दस्तखत के नेड़े ने ईरान जंग अमरीका लिए फौजी मशकां वांगे ये साडे लई वड्डी जंग नहीं है अमरीकी टीवी नाल गलबात विच ट्रंप ने आख्या ईरान दे नाल मुआहदे तो पहले पाबंदियां नहीं चुकांगे मुआहदे तो पहले ईरान के मुंजमद असासे बहाल नहीं होंगे ईरान की नवी लीडरशिप ज्यादा माकूल ते समझदार है ईरान दे नाल मुआहदा होने तक अमरीकी फौज खिते विच मौजूद रहेगी बिलावल भुट्टो जरदारी दा आज़ाद कश्मीर की सूरत हाल उत्ते इजहार तशवीश सियासी मसाइल के हल लई डायलॉग ते मुज़ाकरात दा रस्ता इख्तियार करने उत्ते इतफाक मामला वज़ीर आज़म के सामने रखने का फैसला बिलावल दी ज़ेर सदारत आज़ाद कश्मीर पार्लिमानी पार्टी का अहम इजलास शुरका नाल गलबात विच बिलावल भुट्टो ने आख्या पीपल्स पार्टी की बुनियाद मसला कश्मीर उत्ते रखी गई असी हमेशा कश्मीरियों के मसाइल हल करने नूं तरजीह दी सियासी मामलात मुज़ाकरात के जरिए हल होने चाहिए ने बिलावल ने आख्या वज़ीर आज़म नाल मुलाकात करांगा मसाइल का हल गलबात के जरिए असैम्बली तो कढ़िया जाएगा इजलास में तशद्दुद ते महासराई तो गुरेज करते हुए सियासी अमल नूं अगे वधाउण ते जोर आज़ाद कश्मीर विच आज़ादाना ते मुनसिफाना इंतखाबात नूं सबोताज करन दी कोशिश की जा रही है ज्वाइंट एक्शन कमेटी के नाल होने वाले मुआहदे दीआं सारियां शिकां ते अमल किया फिर भी उन्होंने सूरत हाल बिगाड़न की कोशिश की वज़ीर पार्लिमानी उमूर तारिक फजल चौधरी की सियासी रहनुमावां दे नाल न्यूज़ कॉन्फ्रेंस आख्या वज़ीर आज़म ने मुआहदे दीआं सारियां शिकां ते अमल दरामद लई निगरान कमेटी भी तश्कील दी टनल की तामीर समेत कोई भी वड्डा तरक्याती मनसूबा चंद दिहाड़े विच मुकम्मल नहीं हो सकता मनसूबे विच मुकामी अफराद नूं रोजगार की फराहमी यकीनी बनाई जाएगी हर चंद महीने बाद एहतजाज मुनासिब नहीं कश्मीर ते पाकिस्तान के रिश्ते नूं कमजोर करने की कोशिश कभी कामयाब नहीं होएगी साबिक वज़ीर आज़म आज़ाद कश्मीर सरदार अतीक ने आख्या कि किसी नूं मालूम ही नहीं कि ज्वाइंट एक्शन कमेटी किदे बयानी ते काम कर रही है कश्मीर ते पाकिस्तान की पोजीशन पहले तो वध मजबूत है विफाकी वज़ीर एहसन इकबाल का आखना है कि आज़ाद कश्मीर विच मुतालिबात के हक लई पार्लीमेंट अदालत ते रेफरेंडम वर्गे ऑप्शन मौजूद ने जत्थियां दे जरिए रियासत उत्ते मुतालिबात मुसलत नहीं किए जा सकते डंडे के जोर उत्ते एजेंडा नाफिज करने वालियां लई कोई गुंजाइश नहीं होनी चाहिए एहतजाज हर शहरी दा हक के जत्थियां दी सियासत कबूल नहीं आज़ाद कश्मीर की 12 मुहाजिर नशिस्तां आर्टिकल 22 के तहत आईनी तहफ़ुज़ रखदियां ने उन्होंने इंतजामी फैसले तो तब्दील नहीं किया जा सकता तब्दीली ਲਈ आर्टिकल 33 के तहत आईनी तरमीम नागुज़ीर है आज़ाद जम्मू कश्मीर सुप्रीम कोर्ट ने मुहाजिर नशिस्तां ते हुकूमती मौक़िफ़ दुरुस्त करार दे दिता सदारती रेफरेंस से राय देंदे होए एहतजाजी सियासत मुस्तरद कर दी सुप्रीम कोर्ट ने आखे कि मुहाजिर नशिस्तां 1974 के आइन ते 1975 के एक्ट नाल जुड़ियां होईयां ने आर्टिकल 22 शेख 4 के तहत इंतखाबात का बर वक्त इनाकात लाजमी है एहतजाज या सियासी तनाज़े इस विच रुकावट नहीं बन सकते आज़ाद कश्मीर विच फैसला कुन कुवत सड़कों ते एहतजाज नहीं बल्कि आइन की बालादस्ती है आईनी तरमीम अवामी मैंडेट पार्लिमानी बहस आईनी तरीक़ाकार नाल ही मुमकिन है सुप्रीम कोर्ट की बाकी मानदा आईनी मामलात मुंतखब असम्बली दे सपुर्द करन दे हुकूमती फैसले की तौसीक सदर आज़ाद जम्मू कश्मीर ने आइन के आर्टिकल 46 के तहत सदारती रेफरेंस दायर किया सी कानूनी माहिरीन का कहना है कि अदालती राय ने इंतखाबात विच मदाखलत करने वाले के खिलाफ कानूनी कार्रवाई की बुनियाद मजीद मजबूत कर दी आज़ाद कश्मीर के गयूर अवाम ने नाम निहाद एहतजाजी कॉल मुस्तरद कर दी कारोबारी सरगर्मियां रुश्ते सड़कों से ट्रैफिक भी रवा दवा
अवाम ने कल अदम जमात के एहतजाजी कॉल नूं मुस्तरद कर दिता। आज़ाद कश्मीर पुलिस ने कल अदम ज्वाइंट अवामी एक्शन कमेटी दा मरकजी दफ्तर सील कर दिता। दफ्तर रियासत मुखालिफ सरगर्मियों उत्ते सील किया गया। चेयरमैन उलमा कौंसल हाफिज ताहिर अशरफी दा आखना है आज़ाद कश्मीर दी सुप्रीम कोर्ट ने भी कह दिता मुहाजरीन दियां सीटां आईनी ने। आज़ाद कश्मीर दियां सारियां जमातां मुज़ाकरात कर रही ने। कमेटी समझती है अवामी पजीराई हासिल है ते इलैक्शन जित के पार्लीमेंट विच आन ते कानून विच तरमीम करन। बरतानिया विच मुकीम कश्मीरी दावी कल अदम ज्वाइंट एक्शन कमेटी दे एहतजाज कॉल ते तहफ़्फ़ुज़ात दा इज़हार। आज़ाद कश्मीर असम्बली तो पास होने वाले बिल दी भी भरपूर हिमायत। कौमी इक़्तिसादी कौंसल का इजलास कल सुपहर 3 बजे वज़ीर आज़म हाउस विच होएगा। वज़ीर आज़म शहबाज शरीफ इजलास की सदारत करेंगे। 4 सूबाई वज़ीर आला ते होर दूजे हुकाम शरीक होंगे। इजलास विच आइंदा माली साल का कौमी तरक्याती बजट मंजूरी लिए पेश किया जाएगा। सूबियां दे सालाना तरक्याती प्लान ते प्रेजेंटेशन इजलास के एजेंडे का हिस्सा विफाकी ते सूबियां दे तरक्याती बजट मंजूरी लिए पेश किए जाएंगे। आइंदा माली साल के अहम मुआशी अहदाफ की मंजूरी भी दी जाएगी। कोयटा विच तेजाबगर्दी का शिकार लेडी डॉक्टर कराची के निजी अस्पताल में जेर इलाज, हालत खतरे तो बाहर। हस्पताल ज़राए मुताबिक डॉक्टर महानूर नासिर के जिस्म का 13% हिस्सा सड़ गया। बेशतर जख्म मामूली नोयते ने। वज़ीर आला बलोचिस्तान का लेडी डॉक्टर को बचाने की कोशिश करने वाले जख्मी नौजवान नाल राबता खैरियत दरियाफ्त की। सरफराज बुगटी का नौजवान लिए सिविल अवार्ड का ऐलान। वाक़े के खिलाफ यंग डॉक्टर्स का एहतजाज। मुजाहिरीन का सैकटरी सेहत ते MS सिविल अस्पताल ते इस्तीफे का मुतालबा। वज़ीर आला पंजाब मरीम नवाज का कहना है कि सेहतमंद मुआशरे की बुनियाद महफूज क़ज़ाई निज़ाम देवे। पंजाब हुकूमत जदीद टेक्नोलॉजी नाल ज़रई पैदावार में इजाफे कर रही है। पंजाब फूड अथॉरिटी मिलावट माफिया के खिलाफ सख्त कार्रवाइयां जारी रखे हुए। पंजाब विच बसां, वैगनार, रिक्शियां ते टैक्सियां विच QR पैनिक बटन लाने का फैसला। पैनिक बटन सिस्टम विच कॉल, लोकेशन शेयरिंग, गड्डी की तस्दीक ते पुलिस रिस्पॉन्स दस्तियाब होगा। तर्जमान पंजाब सेफ सिटी अथॉरिटीज़ के मुताबिक मुसाफिर QR पैनिक बटन स्कैन करके गड्डी मालिक ते ड्राइवर की मालूमात हासिल कर सकेंगे। मालूमात अहले खाना नाल शेयर भी की जा सकनगियां। पब्लिक सेफ्टी ऐप ते सेफ सिटी वैबसाइट के जरिए QR पैनिक बटन मुफ्त हासिल किया जा सकेगा। एक होर टिकटॉकर CCD के हथों गिरफ्तार। असलाह ते डाला कल्चर के खिलाफ CCD इन एक्शन। मंडी बहाउद्दीन में शादी की तकरीब ते छापा। असलहे की नुमाइश करने वाला टिकटॉकर बिलाल मार्ट के 7 साथी गिरफ्तार। मुकदमा दर्ज कर लिया गया। टिकटॉकर दोस्तों के नाल शादी की तकरीब में आया सी। बिलाल मार्ट असलहे का कोई लाइसेंस नहीं विखा सकिया। गिरफ्तार टिकटॉकर नदीम नानीवाला नूं लाहौर पुलिस का खसूसी प्रोटोकॉल अदालत में जाती गड्डी विच पेश किया गया। तफ्तीशी अफसर भी नदीम नानीवाला की जाती गड्डी विच सवार होकर अपने कैंट कचहरी विच नदीम नानीवाला की जमानत मंजूर। मुकदमा खारिज कर दिया गया। टिकटॉकर के खिलाफ थाना डिफेंसिव विच मुकदमा दर्ज किया गया सी। मुकदमा ट्रैफिक पुलिस एहलकार की मदद विच दर्ज होया सी। मुकदमा गफलत ते लापरवाही नाल ड्राइविंग करन दा दर्ज किया गया सी। अदाकारा मोमिना इकबाल ते MPA साकिब चदड़ के केस विच पेशरफ्त। साकिब चदड़ की मोमिना की बहन रमशा इकबाल के खिलाफ अमानत विच खयानत की दरखास्त दी। थाने विच जमा कराई गई दरखास्त विच मौकफ अपनाया कि रमशा ने 80 लाख रुपए बिरोने मुल्क जान ली लए। बतौर अमानत बैंक स्टेटमेंट बनाने लई रकम जमा कराने का आख्या। 80 लाख की रकम वापस नहीं की गई। पुलिस रमशा इकबाल के खिलाफ कार्रवाई करे। सरगोदा विच प्लाट के तनाजे उत्ते 62 अफराद का शहरी के घर उत्ते धावा। अहले खाना नूं तशद्दुद का निशाना बनाया। घर विच दाखिल होने दरवाजा तोड़न ते तशद्दुद की वीडियो सोशल मीडिया ते वायरल। पुलिस ने मुकदमा दर्ज कर लिता। 2 गिरफ्तार। आज तो 12 जून तक मुल्क के मुख्तलिफ शहरों में हीट वेव का खदशा। ज्यादातर जिलों में दर्जा हरारत मामूल तो 4 तो 6 डिग्री वधन का इम्कान। महकमे मौसमियात के मुताबिक सिंध ते बलोचिस्तान में दर्जा हरारत 51 डिग्री तक पड़ सकता है। कराची में अगले 5 दिहाड़े शदीद गर्म मौसम का इम्कान।
पारा 40 ਤੋਂ 43 ਡਿਗਰੀ ਤੱਕ ਜਾਣ ਦਾ ਖਦਸ਼ਾ। ਪੰਜਾਬ ਵਿੱਚ ਵੀ ਦਰਜਾ ਹਰਾਰਤ 44 ਤੋਂ 48 ਡਿਗਰੀ ਤੱਕ ਜਾਣ ਦਾ ਇਮਕਾਨ। ਖੈਬਰ ਪਖਤੂਨਖਵਾ ਦੇ ਮੈਦਾਨੀ ਇਲਾਕੇ ਵਿੱਚ ਪਾਰਾ 41 ਤੋਂ 46 ਡਿਗਰੀ ਤੱਕ ਜਾਣ ਦਾ ਖਦਸ਼ਾ। ਮਾਹਿਰੀਨ ਦਾ ਸ਼ਹਿਰੀਆਂ ਨੂੰ ਗੈਰ ਜ਼ਰੂਰੀ ਬਾਹਰ ਨਾ ਨਿਕਲਣ ਦਾ ਮਸ਼ਵਰਾ। ਵਜ਼ੀਰ ਦਿਫਾ ख्वाजा आसिफ ਤੇ ਇੱਕ ਵਾਰੀ ਫੇਰ ਨਹਿਰ ਵਿੱਚ ਡੁਬਕੀਆਂ। ਗਰਮੀ ਵਿੱਚ ਮੋਤਰਾ ਨਹਿਰ ਵਿੱਚ ਨਹਾਣ ਅਪੜੇ ख्वाजा आसिफ ਨੇ ਛਾਲ ਲਾਈ, ਪਾਣੀ ਵਿੱਚ ਭਰਪੂਰ ਇੰਜੋਏ ਕੀਤਾ। ਲਾਹੌਰ ਸਮੇਤ ਪੰਜਾਬ ਭਰ ਵਿੱਚ ਇੰਸਦਾਦ ਸਮੋਕ ਆਪਰੇਸ਼ਨ ਜਾਰੀ। 20 ਦਿਹਾੜਿਆਂ ਵਿੱਚ ਫਿਜ਼ਾਈ ਆਲੂਦਗੀ ਦਾ ਸਬਬ ਬਣਨ ਵਾਲੇ 100 ਤੋਂ ਵੱਧ ਯੂਨਿਟਸ ਮਿਸਮਾਰ। ਸੀਨੀਅਰ ਵਜ਼ੀਰ ਪੰਜਾਬ ਮਰੀ ਮਾਲਿਕ ਸਾਹਿਬ ਦਾ ਕਹਿਣਾ ਹੈ ਕਿ ਫਿਜ਼ਾਈ ਆਲੂਦਗੀ ਫੈਲਾਉਣ ਵਾਲੇ ਯੂਨਿਟਸ ਬੰਦ ਨਹੀਂ ਮਿਸਮਾਰ ਹੋਣਗੇ। ਅਫਸਰਾਂ ਨੂੰ ਬਿਲਾ ਇਮਤਿਆਜ਼ ਕਾਰਵਾਈਆਂ ਦਾ ਹੁਕਮ ਦੇ ਦਿੱਤਾ ਗਿਆ ਹੈ। शकरगढ़ के नवाही इलाके कोट नैना विच मुनक्किदा चौपाल फ्लडलाइट टेनिस क्रिकेट टूर्नामेंट का शानदार इख्तिताम। ग्रैंड फाइनल विच बसरा जाला की टीम ने बेहतरीन खेड का मुजाहरा करते हुए टाइटल अपने नाम कर लिता। फाइनल मुकाबले विच बसरा जाला की टीम ने पहले बैटिंग करते हुए मुकर्ररा 6 ओवरों में 99 रन स्कोर किए। गुरसियाल की टीम को जित लई 90 रन का हदफ दिता गया। हदफ के ताकब विच गुरसियाल की टीम मुकर्ररा 6 ओवरों में 65 रन ही बना सकी। फातेह टीम को 2 लाख रुपए नकद इनाम, ट्रॉफी ते होर एजाजात तो नवाजिया गया। रनर अप की टीम को 50,000 रुपए नकद इनाम ते ट्रॉफी पेश की गई। नेशनल T20 चैंपियन लीग कदाफी स्टेडियम में कराची वाइट्स ते एबटाबाद आमने सामने। कराची वाइट्स ने एबटाबाद में 119 रन का हदफ ते दिता। एबटाबाद के कैप्टन शादाब खान का कहना है कि प्रेशर वाला मैच है। कराची वाइट्स के कैप्टन साउद शकील ने आख्या कि चंगा कॉम्बीनेशन बनया हुआ है। फातेह टीम को 50 लाख, रनर अप को 25 लाख रुपए इनाम मिलेगा। आईसीसी विमेंस वर्ल्ड कप तो पहले कप्ताना दा कार्निवल लंदन दे वाटर लोबर्ज ते फोटोशूट तकरीब विच पाकिस्तान वुमेन टीम दी कप्तान फातिमा सना दा स्पोर्ट्समैन स्पिरिट दा मुजाहरा। आईसीसी सरबराह जे शाह ते सीईओ संजोग गुप्ता नाल मुसाफा किया। पाकिस्तानी कप्तान ने सारिਆਂ ਨੂੰ सिखा दिता कि खेड दा मकसद लोकां ਨੂੰ मिलाना है। कप्तान फातिमा सना T20 वर्ल्ड कप ਲਈ पुरअज़म आख्या बेहतरीन परफॉर्मेंस देने ਨੂੰ तैयार। फीफा वर्ल्ड कप में शरारती टीम को अमरीका में रहने की इजाजत नहीं। टीम मैच वाले दिहाड़े अमरीका पड़ेगी और उसके बाद वापस मैक्सीको टुर जाएगी। ईरान से अमरीका में कशीदगी ताल्लुकात के बाद ये पाबंदियां आयद की गई ने। इधर अमरीकी एयरपोर्ट से इराकी फुटबॉलर एमन हुसैन नारवा सलूक 7 घंटे तक रोके रखा गया। सख्त तरीन सवाल पूछे गए। प्रो हॉकी लीग लिए कौमी हॉकी टीम की तैयारियां मुकम्मल। टीम 9 जून को कराची तो बेल्जियम रवाना होगी। कौमी टीम की क़यादत इमाद भट्ट करेंगे। पाकिस्तान बेल्जियम, स्पेन, इंग्लैंड ते भारत नाल मैचेस खेडने ने पहली बार खिडारियों के डेली अलाउंसेस एडवांस अदा कर दिए गए। ਤੇ ਓਪਨ ਨੈਸ਼ਨਲ ਲੈਵਲ ਟੂਰ ਡੀ ਲਾਹੌਰ ਸਾਈਕਲ ਰੇਸ ਪੰਜਾਬ ਤੇ ਸ਼ਕੀਲ ਜੱਟ ਨੇ ਜਿੱਤ ਲਈ। ਸ਼ਕੀਲ ਜੱਟ ਨੇ ਮੁਕਰਰਾ ਫਾਸਲਾ 1 ਘੰਟੇ 36 ਮਿੰਟ ਤੇ 20 ਸੈਕਿੰਡ ਵਿੱਚ ਤੈਅ ਕੀਤਾ। ਆਰਮੀ ਦੇ ਅਰਸਲਾਨ ਅੰਜੁਮ ਤੇ ਤਲਹਾ ਖਾਨ ਦੂਜੇ ਤੇ ਤੀਜੇ ਨੰਬਰ ਤੇ ਰਹੇ। अस्सलामुअलैकुम, तुसी देख रहे हो चौपाल ते मैं नवीज़ा जावेद ते मैं मोहसिन अली। खास खबरां तुसी जान चुके। खबरां दी तफसील शामिल करांगे एक वक्फे तो बाद। साडे नाल रहो। इस्लामाबाद दा जुड़वा शहर, पाकिस्तान दी दिफाई कुव्वत दा मरकज रावलपिंडी जेड़ा अपनी तारीख ते सकाफती अहमियत तो मशहूर है ते इल्मो अदब दे फरोग विच भी इसदा लाजवाल किरदार है। इत्थे दी सियासत दे रंग ते बाजारां दियां रौनकां इसनू बनांदियां ने मुनफरिद। ए शहर ओए जिथे 2 साबिक वज़राए आज़म लियाकत अली खान ते मोहतरमा बेनज़ीर भुट्टो शहीद होए। माजी तो हाल तक रावलपिंडी किन हालातां विच गुजरिया ते अज एक किन्ना मसलियां दा शिकार है। इस शहर नाल जुड़े हर सवाल दा जवाब
ਤੁਹਾਨੂੰ ਮਿਲੇਗਾ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਸਿਆਸੀ ਚਾਲਾਂ ਦੀ ਬਸਾਤ ਤੇ ਇਹ ਮੋਹਰਾ ਏ ਕਮਾਲ। ਹਰ ਦਿਨ ਸਿਆਸਤ ਤੇ ਮਈਸ਼ਤ ਦਾ ਹਾਲ। ਕੌਣ ਕਿਸ ਦੇ ਏਜੰਡੇ ਤੇ ਕਰ ਰਿਹਾ ਏ ਕੰਮ। ਅਕਵਾਮੇ ਆਲਮ ਦਾ ਕਿਰਦਾਰ, ਕੀ ਸਹੀ ਤੇ ਕੀ ਗਲਤ। ਨਾ ਮਾਜ਼ੀ ਦੀਆਂ ਗੱਲਾਂ, ਨਾ ਮੁਸਤਕਬਲ ਦੀਆਂ ਸੋਚਾਂ। ਵੇਖੋ ਅੱਜ ਦੀ ਗੱਲ, ਪੀਰ ਤੋਂ ਬੁੱਧ ਰਾਤ 9:05 ਤੇ ਸਿਰਫ ਚੌਪਾਲ ਉੱਤੇ। दुनिया ते जो कम ना आया औखे सौखे वेले, उस बेफैजे संगी कोलूं बेहतर यार अकेले। सरगोदा शाहीना दी धरती, ये वो थां है जिथे हवावां भी हौसले नाल मसदियां ने। उच्ची उड़ान, अगे वधन ते किसी भी हद नूं पार करन वाला जज्बा हर दिल विच वसदा है। ये मिट्टी जरखेज भी है ते मजदूरां दियां बाहां नाल महकदी भी है। खेतां विच पसीना भी मोती बन के डिगदा है ते हर कंध ते लिखिया है मेहनत, सच्चाई ते तरक्की दा पैगाम। सरगोदा सिर्फ एक शहर ही नहीं, ये ख्वाबां दी ख्वाबगाह है जिथे होनहार नौजवान, ताजर, किसान ते हुनरमंद अपने ख्वाबां नूं हकीकत बना रहे हैं। और हुण चुप नहीं बैठना, दुनिया नूं दसांगे इस शहर दी शान। सरगोदा बोलेगा, चौपाल आवाज तुहाडी, चौपाल साडी। अद्धी लानत दुनिया ताई, सारी दुनिया दारा हूं। जे राज साहब दे खर्च न कीती, लहसन गजब दियां मारा हूं। ਕੀ ਤੁਸੀਂ ਜਾਣਦੇ ਹੋ, ਹੀਰ ਦੇ ਮੁਸੰਨਿਫ ਵਾਰਿਸ ਸ਼ਾਹ ਨੂੰ ਪੰਜਾਬੀ ਜ਼ੁਬਾਨ ਦਾ ਸ਼ੇਕਸਪੀਅਰ ਵੀ ਆਖਿਆ ਜਾਂਦਾ ਹੈ। ਪੰਜਾਬ ਦੀ ਹਰ ਗਲੀ, ਹਰ ਨੁੱਕਰ ਵਿੱਚ ਲੁਕੀ ਪਈ ਏ ਇੱਕ ਕਹਾਣੀ, ਇੱਕ ਜਜ਼ਬਾ ਜਿਹੜਾ ਦੁਨੀਆ ਬਦਲ ਸਕਦਾ ਹੈ। ਇਹ ਨੇ ਉਹ ਹੈਰਾਨਕੁਨ ਕਾਮਯਾਬੀਆਂ, ਉਹ ਅਣਸੁਣੀਆਂ ਕਹਾਣੀਆਂ, ਉਹ ਕਾਰਨਾਮੇ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਖਾਸ। ਪੰਜਾਬ ਦੇ ਉਭਰਦੇ ਸਿਤਾਰੇ, ਪੰਜਾਬ ਦੀ ਪਹਿਚਾਨ। देखो आए पंजाबी छाए पंजाबी, बुध रात 11:05 ते सिर्फ चौपाल उत्ते। सब तो पहला, सब तो तेज, सच्चियां खबरां, गैर जानबदारी। आवाज तुहाडी, चौपाल साडी। सज्जणा वे तू हासे दिते, दुख भी अच्छे खासे दिते। लोकां भी ते गल ही कीती, तू ते खोल खुलासे दिते। बदल रही है दुनिया, बदल रहा है पंजाब। सोशल मीडिया दे बदलदे ट्रेंड, साइंस दी तहकीक, जदीद टैक्नोलॉजी ते नवीआं दरियाफ्तां। असी दसांगे तुहानू साइंस ते टैक्नोलॉजी दे मैदान विच पंजाब विच होण वाली तरक्की बारे। साइंस ते टैक्नोलॉजी नाल जुड़ी हर खबर तुहाडे कोल पहुंचेगी चौपाल विच। आवाज तुहाडी, चौपाल साडी। सुर्खियां दसदियां ने सिर्फ अदपजदी कहानियां, बाकी रह जांदे ने सवालिया निशान।
ਸਾਡੇ ਆਲੇ ਦੁਆਲੇ ਦੀ ਦੁਨੀਆ ਵਿੱਚ ਜਿੱਥੇ ਹਰ ਪਾਸੇ ਅਫਰਾ ਤਫਰੀ, ਲਫ਼ਜ਼ਾਂ ਤੇ ਬਿਆਨਾਂ ਦੀ ਜੰਗ ਲੱਗੀ ਹੈ। ਆਵਾਜ਼ਾਂ ਦੇ ਇਸ ਸ਼ੋਰ ਵਿੱਚ ਸੱਚ ਕਿਤੇ ਗਵਾਚ ਗਿਆ ਹੈ। ਹੁਣ ਅਸੀਂ ਲੈ ਕੇ ਆਵਾਂਗੇ ਖਬਰ ਦੇ ਵਿੱਚ ਦੀ ਖਬਰ, ਪਹੁੰਚਾਂਗੇ ਖਬਰ ਦੀ ਗਹਿਰਾਈ ਤੱਕ। ਮੈਂ ਹਾਂ ਸ਼ੁਮਾਇਲਾ ਨਿਆਜ਼, ਚਾਰ ਸ਼ੁਫੇਰੇ ਮੇਰੀ ਨਜ਼ਰ ਤੋਂ। ਵੇਖੋ ਚਾਰ ਚੁਫੇਰੇ ਪੀਰ ਤੋਂ ਜੁਮੇਰਾਤ ਰਾਤ 8:05 ਤੇ ਸਿਰਫ ਚੌਪਾਲ ਉੱਤੇ। ਅਸਲਾਂ ਨਾਲ ਜੇ ਨੇਕੀ ਕਰੀਏ ਨਸਲਾਂ ਤੱਕ ਨਹੀਂ ਭੁੱਲਦੇ, ਬਦ ਅਸਲਾਂ ਨਾਲ ਜੇ ਨੇਕੀ ਕਰੀਏ ਪੁੱਠੀਆਂ ਚਾਲਾਂ ਚੱਲਦੇ। ਕੀ ਤੁਸੀਂ ਜਾਣਦੇ ਹੋ ਪੰਜਾਬ ਦੇ ਪਹਿਲੇ ਮੁਸਲਮਾਨ ਗਵਰਨਰ ਸਰਦਾਰ ਅਬਦੁਲ ਰੱਬ ਨਿਸ਼ਤਰ ਸਨ। ਇੱਕ ਸ਼ਹਿਰ ਜਿਹੜਾ ਸਭ ਨੂੰ ਆਪਣੇ ਵੱਲ ਖਿੱਚਦਾ ਹੈ। ਦਰਿਆਏ ਸਿੰਧ ਦੇ ਕਿਨਾਰੇ ਤੇ ਵਸਦਾ ਅਟਕ ਸ਼ਹਿਰ, ਜਿਸ ਨੂੰ 1904 ਵਿੱਚ ਜ਼ਿਲ੍ਹਾ ਦਾ ਦਰਜਾ ਦਿੱਤਾ ਗਿਆ ਤੇ 1908 ਵਿੱਚ ਇਸ ਸ਼ਹਿਰ ਨੂੰ ਕੈਂਬਲਪੁਰ ਦੇ ਨਾਂ ਨਾਲ ਦੁਬਾਰਾ ਤਾਮੀਰ ਕੀਤਾ ਗਿਆ। ਅਟਕ ਸ਼ਹਿਰ ਦੀ ਇੱਕ ਤਾਰੀਖੀ ਪਹਿਚਾਨ ਹੈ। ਉਹ ਕਿਲਾ ਜਿਹੜਾ ਮੁਗਲ ਸ਼ਹਿਨशाह ਅਕਬਰ ਆਜ਼ਮ ਨੇ ਬਣਵਾਇਆ ਸੀ। ਮਾਜ਼ੀ ਤੋਂ ਹਾਲ ਤੱਕ ਅਟਕ ਸ਼ਹਿਰ ਨੇ ਕਈ ਨਸ਼ੇਵੋ ਫਰਾਜ਼ ਵੇਖੇ ਨੇ ਤੇ ਅੱਜ ਇਹ ਸ਼ਹਿਰ ਕਿਸ ਰੰਗ ਵਿੱਚ ਸਾਡੇ ਸਾਹਮਣੇ ਖਲੋਤਾ ਹੈ। ਅਟਕ ਸ਼ਹਿਰ ਦੀ ਹਰ ਖਬਰ ਹੁਣ ਤੁਹਾਨੂੰ ਮਿਲੇਗੀ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਉਹ ਸ਼ਹਿਰ ਜਿਸ ਨੇ ਟੈਕਸਟਾਈਲ ਇੰਡਸਟਰੀ ਦੀ ਦੁਨੀਆ ਵਿੱਚ ਨਾਂ ਕਮਾਇਆ ਤੇ ਪਾਕਿਸਤਾਨ ਦਾ ਮਾਨਚੈਸਟਰ ਕਹਿਲਾਇਆ। ਨੂਨ ਮੀਮ ਰਾਸ਼ਿਦ ਤੋਂ ਨੁਸਰਤ ਫਤਿਹ ਅਲੀ ਖਾਨ ਤੱਕ ਉਹ ਸ਼ਹਿਰ ਜੋ ਇਲਮ ਤੇ ਫਨ ਦੇ ਉਫਕ ਉੱਤੇ ਸਿਤਾਰਾ ਬਣ ਕੇ ਚਮਕਿਆ। ਇਸ ਸ਼ਹਿਰ ਦੀ ਪਹਿਚਾਨ ਸਭ ਤੋਂ ਵੱਖਰੀ ਹੈ। ਹੁਣ ਸੁਣੀ ਜਾਏਗੀ ਫੈਸਲਾਬਾਦ ਦੀ ਆਵਾਜ਼ ਦੁਨੀਆ ਭਰ ਵਿੱਚ। ਚੌਪਾਲ, ਆਵਾਜ਼ ਤੁਹਾਡੀ, ਚੌਪਾਲ ਸਾਡੀ। ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਦੀ ਚੋਪੜੀ ਘਣੇ ਸਹਿਣਗੇ ਦੁੱਖ। ਤੁਹਾਡਾ ਪਿੰਡ, ਤੁਹਾਡਾ ਸ਼ਹਿਰ, ਤੁਹਾਡੇ ਲੋਕ ਤੇ ਤੁਹਾਡੀ ਖਬਰ, ਹੁਣ ਸਭ ਕੁਝ ਮਿਲੇਗਾ ਤੁਹਾਨੂੰ ਚੌਪਾਲ ਵਿੱਚ। ਤਹਿਸੀਬ ਤੇ ਸਕਾਫਤ ਦੀਆਂ ਗੱਲਾਂ ਨਾਲੇ ਅਵਾਮੀ ਰੰਗ, ਸਾਗ, ਰੋਟੀ, ਲੱਸੀ ਤੇ ਦੇਸੀ ਖਾਣਿਆਂ ਦਾ ਸਵਾਦ। ਬ੍ਰੇਕਿੰਗ ਨਿਊਜ਼ ਤੋਂ ਮੁਕਾਮੀ ਕਹਾਣੀਆਂ ਤੱਕ, ਕਿਸਾਨਾਂ ਦੇ ਮਸਲੇ ਤੋਂ ਸਿਆਸੀ ਅਪਡੇਟਾਂ ਤੱਕ, ਜਿੱਥੇ ਲੱਭੇਗਾ ਤੁਹਾਡੇ ਹਰ ਸਵਾਲ ਦਾ ਜਵਾਬ। ਤੁਹਾਡਾ ਆਪਣਾ ਨਿਊਜ਼ ਚੈਨਲ ਚੌਪਾਲ, ਆਵਾਜ਼ ਤੁਹਾਡੀ, ਚੌਪਾਲ ਸਾਡੀ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਮੇਰੀ ਨਾ ਤੇਰੀ, 4 ਦਿਨਾਂ ਦਾ ਮੇਲਾ ਦੁਨੀਆ ਫੇਰ ਮਿੱਟੀ ਦੀ ਢੇਰੀ। ਕੀ ਤੁਸੀਂ ਜਾਣਦੇ ਹੋ ਰਕਬੇ ਦੇ ਲਿਹਾਜ਼ ਨਾਲ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਫੈਸਲਾਬਾਦ ਹੈ। ਇਸ ਸ਼ਹਿਰ ਦਾ ਪੁਰਾਣਾ ਨਾਮ ਲਾਇਲਪੁਰ ਹੈ। ਗੁਜਰਾਵਾਲਾ ਇੱਕ ਸਨਅਤੀ ਸ਼ਹਿਰ, ਖਾਬਿਆਂ ਦਾ ਸ਼ਹਿਰ ਤੇ ਪਹਿਲਵਾਨਾਂ ਦਾ ਵੀ ਸ਼ਹਿਰ।
ਇੱਥੇ ਦੇ ਲੋਕ ਕਦੇ ਹਾਰ ਨਹੀਂ ਮੰਨਦੇ। ਗੁਜਰਾਂਵਾਲਾ ਦੀ ਰੋਜ਼ਮਰਾ ਜ਼ਿੰਦਗੀ, ਇੱਥੇ ਦੀਆਂ ਗੱਲਾਂ, ਇੱਥੇ ਦੀ ਤਰੱਕੀ ਤੇ ਮਸਲੇ, ਹਰ ਖਬਰ ਲੱਭੇਗੀ ਤੁਹਾਨੂੰ ਸਿਰਫ ਚੌਪਾਲ ਵਿੱਚ। ਹੁਣ ਗੁਜਰਾਂਵਾਲਾ ਦੀ ਆਵਾਜ਼ ਬਣੇਗਾ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ, ਹਰ ਇੱਕ ਚੀਜ਼ ਬਾਜ਼ਾਰੋਂ ਲੱਭਦੀ ਤੇ ਨਹੀਂ ਲੱਭਦੀਆਂ ਨੇ ਮਾਵਾਂ। ਸੰਨ ਦੀ ਤਰੱਕੀ, ਗੁਜਰਾਤ ਦੀ ਪਹਿਚਾਨ, ਸਾਗ ਮਕਈ ਦੀ ਰੋਟੀ ਤੇ ਮਜ਼ੇ ਮਜ਼ੇ ਦੀਆਂ ਸੌਗਾਤਾਂ। ਵਾਹ ਵਾਹ ਗੁਜਰਾਤ ਦੀ ਤੇ ਗੁਜਰਾਤ ਦੇ ਲੋਕਾਂ ਦੀ। ਇਹਨਾਂ ਦੀਆਂ ਖੁਸ਼ੀਆਂ ਹੁੰਦੀਆਂ ਨੇ ਜੰਮ ਕੇ ਤੇ ਗੂੰਜਦੇ ਨੇ ਅਮਨ ਤੇ ਮੁਹੱਬਤ ਦੇ ਗੀਤ। ਅਸੀਂ ਦਿਖਾਵਾਂਗੇ ਗੁਜਰਾਤ ਦੀ ਜ਼ਿੰਦਗੀ ਦੇ ਸਾਰੇ ਰੰਗ, ਹਰ ਖਬਰ ਸਿਰਫ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ, ਵਿੱਚ ਬੇੜੇ ਵਿੱਚ ਜਿਹੜੇ, ਵਿੱਚ ਵੰਜ ਮਹਾਣੇ ਹੂ। वक्त तो बाद जी आया नो गिलगित इंतखाबात के हवाले नाल गल करिए तो गिलगित इंतखाबात के नताइज आने का सिलसिला इस वे जारी है। GB-A7 स्कर्दू 1 तो पीपल्स पार्टी के तोकीर मेहती 4337 वोट लैके कामयाब। तमाम 31 पोलिंग स्टेशन से गैर हतमी गैर सरकारी नतीजे के मुताबिक IPP के राजा जलाल 3891 वोटां के नाल दूजे नंबर पर रहे। नून लीग के उम्मीदवार मोहम्मद अकबर खान 2667 वोट लैके ले सके। स्कर्दू के दीगर इलाकों में पीपल्स पार्टी के हामियां का जश्न। गिलगित बल्तिस्तान इंतखाबात इक़्तिदार दा ताज केस दे सर सजेगा। पोलिंग दा अमल मुकम्मल, वोटां दी गिनती जारी है। 9,18,481 वोटर वोट पाबंद अहल सन। 24 जनरल नशिस्तां ते 396 उम्मीदवार मैदान विच उतरे, जिन्हां विचों 266 आजाद जबकि 130 मुख्तलिफ सियासी जमातां दे उम्मीदवार ने। पीपल्स पार्टी दे 23 उम्मीदवार ते नून लीग दे 22 उम्मीदवार मैदान विच आए। इस्तेकलाम पाकिस्तान पार्टी, पाकिस्तान मुस्लिम लीग, पाकिस्तान नजरियाती पार्टी ते इस्लामी तहरीर दे उम्मीदवारां ने भी इलेक्शन विच किस्मत आजमाई की। जमात इस्लामी, मजलिस वहदत मुस्लिमीन JUI ते MQM दे उम्मीदवार भी इंतखाबी दंगल विच उतरे। वोटिंग दा अमल बगैर किसी वक्फे दे शाम 5 बजे तक जारी रहा। मर्दां ते औरतां दी वड्डी तादाद ने अपना हक राय दही इस्तेमाल किया। खवातीन के लिए रोजगार के रास्ता नहीं है और लड़कियों के लिए अलग यूनिवर्सिटी का काम करें। ऐसे नुमाइंदे को मुंतखब करना चाहते हैं जो हमारी बुनियादी जो ज़रूरियात, बुनियादी जो मसाइल गिलगित बल्तिस्तान के हैं उनका हल तलाश करें। जैसे हमारा ज़्यादातर मसला पानी और बिजली का मसला है। गिलगित बल्तिस्तान में औरतों की सेफ्टी के लिए भी बहुत कुछ करना चाहिए। इंतखाबी अमल लई कुल 1391 पोलिंग स्टेशन कायम किए गए, जिन्हां विचों 900 पोलिंग स्टेशन हसास ते इंतहाई हसास करार दिते गए। पोलिंग स्टेशनां विच मोबाइल फोन लैके जाने ते पाबंदी रही। सुबह से मैं खुद भी वोट देने के लिए आए हूँ और अल्हम्दुलिल्लाह सिक्योरिटी के भी कोई वो ज्यादा इश्यूज नहीं है। जिस पार्टी को जो सपोर्ट कर रहा है बेशक उसको करें, लेकिन वोट देना चाहिए। जिसको भी सपोर्ट कर रहे हैं आकर अपना वोट कास्ट करें ताकि आइंदा इलेक्शन में हम एक ऐसे नुमाइंदे को सिलेक्ट कर सकें जो हमारे लिए तरक्की और खुशहाली के अमन का सबब बन सके। गिलगित बल्तिस्तान के इंतखाबी हल्के GB-LA दे ना तो जाने जाते हैं। इन्हां हल्कियां विच गिलगित, स्कर्दू, हुंजा, निगर, दयामर, स्तोर, गिजर ते ग्रांचे शामिल ने। GB असम्बली 33 नशिस्तां ते मुश्तमिल है, जिन्हां विचों 24 मैंबर बराह रास्त इंतखाबात जबकि औरतां दियां 6 ते टेक्नोक्रेट्स दियां 3 मखसूस नशिस्तां ते मेंबरान दा इंतखाब किया जाता है। 17 सीटां जितन वाला अपनी हुकूमत बनाएगा। पीपल्स पार्टी का गिलगित बल्तिस्तान के इलैक्शन के तहफुजात का इजहार कमर समान कायदा इंतखाबी अमल नूं सुस्त रवि का शिकार बनाने का इल्जाम आखिया पोलिंग इलैक्शन की अमला लेट पहुंचा। मुनसिफाना इलैक्शन के सवारियां निशान है। शाह से मरीद आखना है कि फॉर्म 45 की फराहमी में तखीरी हरबे नाकाबिले कबूल ने।
गिलगित बल्तिस्तान की आवाम का मैंडेट हर कीमत पर महफूज बनाया जाएगा। नदीम अफजल चंद आखते ने कि 2 विफाक के वज़रा GB इलेक्शन के इंतखाबी नताइज मुतासर करने की कोशिश कर रहे हैं। प्रिजाइडिंग अफसर सारे उम्मीदवारों के पोलिंग एजेंटों फॉर्म 45 के मुसद्दका नकल फराहम करन। इलेक्शन कमीशन गिलगित बल्तिस्तान की सारे 24 रिटर्निंग अफसरां नूं हिदायत आख्या कि यह अमल इलेक्शन एक्ट ते इलेक्शन रूल्स की मुतलका दफात ते ऐन मुताबिक यकीनी बनाया जाए। गिलगित बल्तिस्तान में शाम इंतखाबात सिक्योरिटी के इंतहाई सख्त इकदाम। 9,58,481 वोटर्स ने हक राय दही इस्तेमाल किया। मर्द वोटर्स की तादाद 5,03,772, खातीन वोटर्स की तादाद 4,54,708। टोटल 1391 पोलिंग स्टेशन कायम किए गए। 900 पोलिंग स्टेशन हसास करार। इत्थे वक्त होया एक वक्फे दा, लेकिन वक्फे तो पहले खबरां दी अपडेट्स। GB A7 स्कर्दू विच पहला मुकम्मल नतीजा आ गया। गैरत भी गैर सरकारी नताइज के मुताबिक पीपल्स पार्टी के तोकीर मेहदी शाह कामयाब। हामियां दा जबरदस्त जश्न। अमरीकी वज़ीर जंग पेट हेग्सेथ का कहना है कि यकीन है कि ईरान के नाल बेहतरीन मुआहिदा छेती तय पा जाएगा। ते पीपल्स पार्टी का लाहौर के बलदियाती इलेक्शन में सारियां यूसेज विच उम्मीदवार उतारन का ऐलान। ਕੀ ਤੁਸੀਂ ਜਾਣਦੇ ਹੋ ਸਰਗੋਦਾ ਸ਼ਹਿਰ ਕਿੰਨੂ ਦੀ ਪੈਦਾਵਾਰ ਦੀ ਵਜ੍ਹਾ ਤੋਂ ਸਾਰੀ ਦੁਨੀਆ ਵਿੱਚ ਮਸ਼ਹੂਰ ਹੈ। जो विखाई देंदा है वो होंदा नहीं ते जो होंदा है वो विखाई नहीं देंदा। जे हर तकरीर विच खुशहाली दीयां गल्लां होण ते फैसले सिर्फ फाइलां विच दफन होण। जे शहर ते पिंडां विच वादे ते दावे ही गूंजदे होवन तां फिर हक लई बोलना पएगा, सच लई सवाल चुकने पैणगे। असी चुकांगे हर वो सवाल जो आवाम दे मुंह विच नहीं पर दिमागां विच गूंजदा है। ਵੇਖੋ ਲੋਕ ਰਾਜ ਪੀਰ ਰਾਤ 11:05 ਤੇ ਸਿਰਫ ਚੌਪਾਲ ਉੱਤੇ। ना गरीब वेख के हस्या कर, ना बुरी नजर नाल तकिया कर। लोकां दे ऐब लभना है फरीदा, कदी अपने अंदर तकिया कर। ਕੀ ਤੁਸੀਂ ਜਾਣਦੇ ਹੋ ਪਾਕਪਤਨ ਦਾ ਪੁਰਾਣਾ ਨਾਂ ਅਜੋਧਨ ਸੀ। चकवाल झीलां दी धरती, वो शहर जिथे हर पासे तारीख दे गहरे नक्श बिखरे पे। पहाड़ां दे सिलसिले, दिलकश मकामात ते अमीर तैमूर महमूद गजनवी तो लैके अकबर आजम तक हुक्मरानां दे आवन जावन दियां कहानियां इस धरती नाल जुड़ियां हुईयां ने। तारीखी कटास राज मंदिर ते दुनिया दी सब तो पुरानी यूनिवर्सिटी दे आसार इत्थे मौजूद ने। माजी तो हाल तक इस शहर दी दास्तान ते इत्थे दी रोजमर्रा जिंदगी दा हाल असी तुहानू दिखावांगे चौपाल विच। आवाज तुहाडी, चौपाल साडी।
ਵੈਲਕਮ ਬੈਕ ਨਾਸਰੀਨ। ਖਬਰਾਂ ਦਾ ਸਿਲਸਿਲਾ ਅੱਗੇ ਵਧਾਈਏ। ਤੁਹਾਨੂੰ ਦੱਸੀਏ ਕਿ ਸਿਕਿਉਰਿਟੀ ਫੋਰਸਿਸ ਦਾ ਅਮੀਰ ਮਨਸ਼ਾ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਤਾਈ ਖਾਰਿਜ ਇਲਾਕਾ ISPR ਦੇ ਮੁਤਾਬਿਕ ਫੋਰਸਿਸ ਨੇ ਅਮੀਰ ਮਨਸ਼ਾ ਵਿੱਚ ਖਾਰਿਜ ਦੇ ਮੁਤਾਦਿਦ ਠਿਕਾਣੇ ਨੂੰ ਨਿਸ਼ਾਨਾ ਬਣਾਇਆ। ਹਲਾਕ ਭਾਰਤੀ ਸਪਾਂਸਰਡ ਖਾਰਿਜ ਤੋਂ ਅਸਲਹਾ ਤੇ ਗੋਲਾ ਬਾਰੂਦ ਵੀ ਬਰਾਮਦ। चीफ इलेक्शन कमिश्नर आज़ाद कश्मीर जस्टिस रिटायर्ड गुलाम मुस्तफ़ा मुगल दी ज़ेर सदारत इजलास आइंदा इंतखाबात के इंतजामात का जायजा। चीफ इलेक्शन कमिश्नर आज़ाद कश्मीर का आखना है आज़ादाना मुनसिफाना ते शफाफ इंतखाबात लई तमाम जरूरी इकदाम यकीनी बनावांगे। कोड ऑफ कंडक्ट ते बिला इम्तियाज से सख्ती नाल अमल दरामद किया जाएगा। किसी उम्मीदवार या सियासी जमात लई कवायद विच नरमी नहीं वरती जाएगी। चेयरमैन पीपल्स पार्टी बिलावल भुट्टो की ज़ेर सदारत आज़ाद कश्मीर पार्लिमानी पार्टी का इजलास खत्म। सियासी मसाइल के हल लई डायलॉग ते मुज़ाकरात ते इत्तेफाक इजलास विच आज़ाद कश्मीर की सियासी सूरत हाल ते भी तफसीली मुशावरत की गई। आज़ाद कश्मीर विच आज़ाद ते मुनसिफाना इंतखाबात नूं सबोताज करन दी कोशिश की जा रही है। वज़ीर पार्लिमानी अमूर तारिक फजल चौधरी दी सियासी रहनुमावां नाल न्यूज़ कॉन्फ्रेंस आख्या ज्वाइंट एक्शन कमेटी नाल मुआहदे उत्ते अमल किया, फिर भी सूरत हाल बिगाड़ने की कोशिश की गई। अदालत ने वाज़ेह किया मुहाजिरीन नशिस्तां कानून साजी तो बगैर ख़त्म नहीं की जा सकती। ऐसी सूरत हाल पैदा करने की कोशिश की जा रही है कि जिससे लॉ एंड ऑर्डर की सूरत हाल ख़राब हो। इस तमाम मामले की जो बुनियाद है वो ज्वाइंट एक्शन कमेटी ने ये सूरत हाल पैदा करने की कोशिश की है। हमने कतई तौर पे उन्हें ये नहीं कहा कि 12 सीटों के ऊपर हम आपसे बात करने के लिए तैयार नहीं हैं। हमने उनसे कहा कि इसका हल निकाला जा सकता है लेकिन बातचीत के ज़रिए। लेकिन वो मुसर थे इस बात पे 9 जून को ही मार्च होगा जब गवर्नमेंट ऑफ पाकिस्तान, गवर्नमेंट ऑफ आज़ाद जम्मू कश्मीर बातचीत के ज़रिए इस मामले को हल करना चाहती थी, तो आपने इसके ऊपर तवज्जो नहीं दी और उसके बाद एक झूठा और मनफी प्रोपोगेंडा जो है वो फैलाया जा रहा है। फिर हमने उनसे ये कहा कि आप इसको बतौर रेफरेंस सुप्रीम कोर्ट ऑफ आज़ाद जम्मू कश्मीर में ले जाएं, उस पर भी वो नहीं माने। जो हम कैबिनेट अप्रूवल से और उसके साथ एग्जीक्यूटिव अथॉरिटी से प्राइम मिनिस्टर ऑफ आज़ाद जम्मू कश्मीर पूरे कर सकते थे, वो 18 से 19 क्लासेस मुकम्मल तौर पे इम्प्लीमेंट हो चुकी हैं। आटा इस वक्त आज़ाद जम्मू कश्मीर में पंजाब से 50% रेट के ऊपर मिल रहा है। बिजली के नर्ख जो हैं वो 3 रुपये पर यूनिट हैं। जो 38 शिकें थी उसमें से 35 के ऊपर अमल दरामद हो चुका है। आज़ाद कश्मीर का वोट हो, माहिरीन का वोट हो, गिलगित बल्तिस्तान का 15-16 लाख वोट हो, कश्मीरी तारकीन वतन का वोट हो, तमाम वोट जो रियासत जम्मू कश्मीर के बाशिंदे हैं इस तस्वीर राय से बाहर नहीं रखा जा सकता। आज अल्लाह का शुक्र है कि मैं ये कहता हूँ कि उन लोगों की गालिब तरीन अक्सरियत आज जो है वो पाकिस्तान के साथ खड़ी है। नाज़रीन, सुप्रीम कोर्ट आज़ाद कश्मीर ने कानून साज असम्बली की मुहाजिर नशिस्तां ते हुकूमती मौक़िफ़ दुरुस्त करार दिता है। फैसले में आके कि 12 मुहाजिर नशिस्तां आर्टिकल 22 के तहत आइनी तहफ़्फ़ुज़ रखदियां ने। मुहाजिर नशिस्तां में तब्दीली लई आर्टिकल 33 के तहत आइनी तरमीम नागुज़ीर है। महाजरीन दी 12 नशिस्तां दे मामले उत्ते आज़ाद कश्मीर हुकूमत दा मौक़िफ़ दुरुस्त साबित। दायर सदारती रेफरेंस उत्ते आज़ाद जम्मू और कश्मीर सुप्रीम कोर्ट ने हुकूमत दे हक विच फैसला सुना दिता, जिस विच अदालत ने वाज़ह किया है कि यह नशिस्तां आइन दे आर्टिकल 22 दे तहत बराह रास्त तहफ़्फ़ुज़ रखदियां ने ते इंतजामी फैसलों के जरिए इन्हां विच कोई तब्दीली नहीं की जा सकती। अदालत ने करार दिता कि महाजरीन नशिस्तां विच किसी भी तब्दीली लई आर्टिकल 33 दे तहत आइनी तरमीम नागुज़ीर है। आज़ाद कश्मीर विच फैसला कुन कुवत सड़कों ते एहतजाज नहीं बल्कि आइन दी बालादस्ती है। सुप्रीम कोर्ट ने हुकूमत दे इस फैसले की तौसीक की है कि बाकी मानदा आइनी मामलात मुंतखब असम्बली दे सुपुर्द किए जान। अदालती फैसले विच आख्या गया है कि आइनी तरमीम अवामी मैंडेट पार्लिमानी बहस ते आइनी तरीक़ेकार तो ही मुमकिन है। आर्टिकल 22(4) तहत इंतखाबात दा बर वक्त इनेकाद लाजमी है। एहतजाज या सियासी तनाज़ा इस विच रुकावट नहीं बन सकता। आज़ाद जम्मू कश्मीर सुप्रीम कोर्ट ने वाज़ह किया है कि पुरअमन एहतजाज आइनी हक है, पर सड़कों की बंदिश धौंस ते मामूलाती जिंदगी विच खलल आइनी तहफ़्फ़ुज़ हासिल नहीं करते। किसी फर्द दे हकूक दा इस्तेमाल दूजे शहरियों दे हकूक सलब करन दा जवाज नहीं बन सकता। इंतजामिया अवामी अमन, आइनी नज़म ते कानून दी हुक्मरानी बरकरार रखने दी पाबंद है। माहिरीन दा आखना है कि अदालती राय ने इंतखाबात ते रियासती इदारियां विच मुदाखलत करन वालियां दे खिलाफ कानूनी कार्रवाई दी बुनियाद नूं होर मजबूत कर दिता है। आइनी मसाइल दा हल सिर्फ आइनी तरीक़ेकार नाल ही मुमकिन है।
ਆਜ਼ਾਦ ਜੰਮੂ ਕਸ਼ਮੀਰ ਸੁਪਰੀਮ ਕੋਰਟ ਦੇ ਰਾਏ ਨੇ ਆਇਨ ਦੀ ਬਲਾਦਸਤੀ, ਕਾਨੂੰਨ ਦੀ ਹੁਕਮਰਾਨੀ ਤੇ ਰਿਆਸਤ ਦੇ ਅਮਨ ਇਸਤਿਹਕਾਮ ਦੇ ਤਹਫੁਜ਼ ਦੇ ਮੌਕਫ ਨੂੰ ਤਕਵੀਅਤ ਦਿੱਤੀ ਹੈ। असम्बली की तश्कील तो मुतालिक अपने मसाइल इंतखाबी अमल के जरिए हल करन। बरतानिया के साबिक रुकन पार्लीमेंट रहमान चिश्ती की आज़ाद कश्मीर के लोगों तो अपील। आख्या 2019 पार्लीमेंट में कश्मीर से बैन अवी कॉन्फ्रेंस की मेज़बानी कर चुके हैं। वज़ीर दाखिला मासिर नकवी दी तेहरान में ईरानी वज़ीर खारिजा अब्बास अराग़ची नाल मुलाकात। मासिर नकवी ने अब्बास अराग़ची नूं सुप्रीम लीडर लई फील्ड मार्शल आसिम मुनीर दा खुसूसी खत पहुंचाया। मीडिया नाल गलबात विच वफाकी वज़ीर दाखिला मासिर नकवी ने आख्या कि मुश्तबा कामनाई लई फील्ड मार्शल दा खत ते वज़ीर आज़म दा पैगाम लेके आया वां। उम्मीद है सब कुछ ठीक ते मामला चंगी तरह खत्म हो जाएगा। मुआहदे तो पहले ईरान तो पाबंदियां चुकेंगे, नामुजमिद असासे बहाल होंगे। अमरीकी सदर ट्रंप की बात आख्या कि मुआहदा ना होया तो यूरेनियम हासिल करन तो पहले ईरान उत्ते फौजी कार्रवाई करांगे। ईरान की नवी क़यादत ज्यादा माकूल ते समझदार है। नाज़रीन, अमरीकी सदर ट्रंप का कहना है कि ईरान नाल मुख्तसर मुआहदे विच लेबनान की शमूलियत का कोई मुतालबा नहीं किया गया। ट्रंप ने दावा किया है कि वह ईरान के नाल मुआहदे से दस्तखत करन दे बहुत नेड़े ने। नाल ही उन्होंने खबरदार करते आख्या कि जे ईरान ने मुआहदा न किया तो फौजी कार्रवाई की जाएगी। अमरीकी सदर ट्रंप की ईरान नूं एक बार फिर धमकी। आख्या जे ईरान ने मुआहदा ना किया तो यूरेनियम हासिल करन तो पहला ईरान ते फौजी कार्रवाई की जाएगी। नाल ही सदर ट्रंप ने ईरान की नवी क्यादत की बहादुरी की तारीफ भी कर दी। अमरीकी नशरियाती इदारे NBC नूं दिते गए इंटरव्यू में ट्रंप ने आख्या, ईरान नाल मुआहदे तो पहला मुंजमद असासे या पाबंदियां खत्म नहीं करांगा। जे ईरानी चंगा रवैया अख्तियार करन ते मस्बत इकदामात करन ते मुंजमद असासियां ते पाबंदियां दे मामले ते गलबात हो सकती है। Would you unfreeze any Iranian assets or lift any sanctions up front as a part of any No. deal? So that would come after. Comes after, yeah. If they behave, turned if they do over a good their job, we nuclear start enrichment. talking, yeah. अमरीकी सहाफ़ी ने पूछा कि तुसी जानते हो कि नवे ईरानी सुप्रीम लीडर कित्थे ने? जवाब विच ट्रंप बोले, मैं इस बारे कोई गल नहीं करांगा। पर उन्हां तारीफ करदियां आख्या कि ईरान दी नवी क्यादत वध माकूल ते समझदार है। Do you know where he is? Do you know how he is doing physically? I don't want to say whether or not I know where he is, but there's a good probability that I do. Is he inside Iran? I'd rather not say that. Okay, he is the son of the last supreme leader, Yeah. who was obviously hardliner. Is this younger Khomeini any better for the United States than his father was? Younger, I think more rational, injured. He's pretty badly injured. So there's a certain bravery there. दूजे पासे ईरानी वजारत खारजा के तर्जमान इस्माइल बकाई ने CNN नूं दिते गए इंटरव्यू विच आख्या कि अमरीका नूं ईरान दे पुरअमन जौहरी प्रोग्राम दे हक नूं तस्लीम करना पवेगा। अमरीका दे मुतजाद ते बदलते रहने वाले मौक़िफ़ मुज़ाकरात विच सब तो वड्डी रुकावट ने। मुंजमद ईरानी असासियां दी बहाली मुज़ाकरात दे अहम नुकात विच शामिल है। उन्हां होर आख्या कि पाकिस्तानी सालसां दे जरिए ईरान ते अमरीका विच पैगामात दा तबादला जारी है। अगे बात दसी कि शदीद गर्मी की वजह तो वज़ीर दिफा ख्वाजा आसिफ नहान लई मोतरा नहर अपड़ गए। ख्वाजा आसिफ ने नहर में छाल ला के ठंडे पानी नाल लुत्फ चुकिया ते डुबकियां ला के खूब इंजॉय किया। ख्वाजा आसिफ मोतरा रेस्ट हाउस विच रुके सन। इन्हां दे नाल वज़ीर बल्दियात मियां ज़शान रफीक ते दोस्त भी मौजूद सन। नाज़रीन, 12 जून तक मुल्क के मुख्तलिफ शहरों में हीट वेव का खदशा है। ज़्यादातर जिलों में दर्जा हरारत मामूल तो 4 तो 6 डिग्री वधन का इम्कान है। महकमे मौसमियात के मुताबिक सिंध ते बलोचिस्तान में दर्जा हरारत 51 डिग्री तक अपड़ सकता है। कराची में अगले 5 दिहाड़े शदीद गर्म मौसम का इम्कान। पारा 40 तो 43 डिग्री तक जान का खदशा। पंजाब में भी दर्जा हरारत 44 तो 48 डिग्री तक जान का इम्कान। खैबर पख्तूनख्वा के मैदानी इलाके में पारा 41 तो 46 डिग्री तक जान का खदशा। माहरीन दा शहरियां नूं गैर जरूरी बाहर ना निकलन का मशवरा। टेक्नोलॉजी ने इल्म तक अपड़न के तरीके बदल दिते ने। मोबाइल फोन ते इंटरनेट की वजह नाल ना सिर्फ मुहल्लियां ते बाजारां विच कायम छोटी लाइब्रेरियां खत्म होंदियां जा रही ने, बल्कि लाहौर विच लगन वाला किताबां दा इतवार बाजार भी सुकड़दा जा रहा है। होर तफसीलात दस ने आसिफ महमूद अपनी इस रिपोर्ट विच।
ਕਦੇ ਲਾਹੌਰ ਦੀਆਂ ਗਲੀਆਂ ਤੇ ਮੁਹੱਲਿਆਂ ਵਿੱਚ ਛੋਟੀ ਲਾਇਬ੍ਰੇਰੀਆਂ ਇਲਮ ਦੀ ਰੋਸ਼ਨੀ ਵੰਡਦੀਆਂ ਸਨ, ਪਰ ਹੁਣ ਉਹਨਾਂ ਦੀ ਥਾਂ ਮੋਬਾਈਲ ਤੇ ਲੈਪਟਾਪ ਦੀਆਂ ਸਕਰੀਨਾਂ ਨੇ ਲੈ ਲਿੱਤੀ ਏ। ਇਧਰ ਮਾਲ ਰੋਡ ਤੇ ਅਨਾਰਕਲੀ ਦੇ ਨਾਲ ਫੁੱਟਪਾਥ ਉੱਤੇ ਲੱਗਣ ਵਾਲੇ ਕਿਤਾਬਾਂ ਦੇ ਐਤਵਾਰ ਬਾਜ਼ਾਰ ਵਿੱਚ ਵੀ ਹੁਣ ਉਹ ਰੌਣਕ ਨਜ਼ਰ ਨਹੀਂ ਆਉਂਦੀ ਜਿਹੜੀ ਪਹਿਲੇ ਹੁੰਦੀ ਸੀ। ਜਿਹੜੇ ਲੋਕੀ ਉਹਨਾਂ ਨੇ ਜਿਨ੍ਹਾਂ ਨੂੰ ਜ਼ਿਆਦਾ ਲਗਾਓ ਹੁੰਦਾ ਹੈ ਕਿਤਾਬਾਂ ਦੇ ਨਾਲ, ਕਿਤਾਬਾਂ ਖਰੀਦਣ ਦੇ ਨਾਲ, ਪੁਰਾਣੀ ਕਿਤਾਬਾਂ ਰੱਖਣ ਦੇ ਨਾਲ, ਜਿਨ੍ਹਾਂ ਦੇ ਕੋਲ ਪੈਸਾ ਵੀ ਹੁੰਦਾ ਹੈ ਨਾ, ਉਹ ਕੋਸ਼ਿਸ਼ ਕਰਨੇ ਨੇ ਪੈਸਾ ਲਗਾਈਏ ਤੇ ਇਹ ਕਿਤਾਬਾਂ ਮਹਿਫੂਜ਼ ਕਰੀਏ। ਮੈਨੂੰ ਲੱਗਦਾ ਕਿ ਖਤਮ ਤੇ ਨਹੀਂ ਹੋਇਆ, ਬਿਲਕੁਲ ਖਤਮ ਤੇ ਨਹੀਂ, ਵਰਨਾ ਅੱਜ ਇਹ ਬਾਜ਼ਾਰ ਨਾ ਹੁੰਦਾ, ਗਲੀਆਂ ਨਾ ਹੁੰਦੀਆਂ, ਕਮ ਜ਼ਰੂਰ ਹੋਇਆ ਹੈ ਤੇ ਉਹ ਪੂਰੀ ਦੁਨੀਆ 'ਚ ਹੋਇਆ ਹੈ। ਅੱਜ ਵੀ ਮੁਕਾਬਲੇ ਤੇ ਇਮਤਿਹਾਨਾਂ, ਨਾਵਲਾਂ, ਇਸਲਾਮੀ ਕਿਤਾਬਾਂ ਤੇ ਬੱਚਿਆਂ ਦੀਆਂ ਕਿਤਾਬਾਂ ਦੇ ਖਰੀਦਾਰ ਮੌਜੂਦ ਨੇ, ਪਰ ਮਜਮੂਈ ਫਰੋਖਤ ਪਹਿਲੇ ਵਾਂਗ ਨਹੀਂ ਰਹੀ। ਪਹਿਲੇ ਜਿਹੜਾ ਤਨਖਾਹਦਾਰ ਜਿਹੜਾ ਤਬਕਾ ਸੀ ਉਹ ਆਪਣੀ ਸੈਲਰੀ ਦਾ ਇੱਕ ਮਖਸੂਸ ਹਿੱਸਾ ਜਿਹੜਾ ਸੀ ਉਹ ਸਿਰਫ ਕਿਤਾਬਾਂ ਵਾਸਤੇ ਰੱਖਦਾ ਸੀ। ਹੁਣ ਉਹਦੇ ਕੋਲ ਉਹ ਹਿੱਸਾ ਵੀ ਨਹੀਂ ਬਚਦਾ ਤੇ ਉਹ ਕਿਤਾਬ ਕਿੱਥੋਂ ਖਰੀਦੇ। ਮੋਬਾਈਲ ਫੋਨ ਤੇ ਟੈਕਨੋਲੋਜੀ ਨੇ ਇਲਮ ਹਾਸਲ ਕਰਨ ਦੇ ਤਰੀਕੇ ਬਦਲ ਦਿੱਤੇ ਨੇ, ਪਰ ਕਿਤਾਬਾਂ ਦਾ ਐਤਵਾਰ ਬਾਜ਼ਾਰ ਅੱਜ ਵੀ ਕੁਤਬੀਨੀ ਤੇ ਸਕਾਫਤ ਨੂੰ ਜ਼ਿੰਦਾ ਰੱਖਣ ਦੀ ਇੱਕ ਖਾਮੋਸ਼ ਕੋਸ਼ਿਸ਼ ਹੈ, ਜਿਹੜੀ ਡਿਜੀਟਲ ਦੌਰ ਦੇ ਤੇਜ਼ ਬਹਾਅ ਦੇ ਸਾਹਮਣੇ ਅੱਜ ਵੀ ਡਟੀ ਹੋਈ ਹੈ। ਮੋਬਾਈਲ ਫੋਨ ਤੇ ਇੰਟਰਨੈਟ ਨੇ ਕਿਤਾਬਾਂ ਪੜ੍ਹਨ ਦੇ ਰੁਝਾਨ ਨੂੰ ਘੱਟ ਤੇ ਜ਼ਰੂਰ ਕੀਤਾ ਹੈ, ਲੇਕਿਨ ਲਾਹੌਰ 'ਚ ਸੱਜਣ ਵਾਲਾ ਕਿਤਾਬਾਂ ਦਾ ਐਤਵਾਰ ਬਾਜ਼ਾਰ ਅੱਜ ਵੀ ਕਿਤਾਬ ਤੇ ਕਾਰੀ ਨੂੰ ਜੋੜੇ ਰੱਖਣ ਵਿੱਚ ਆਪਣਾ ਕਿਰਦਾਰ ਅਦਾ ਕਰ ਰਿਹਾ ਹੈ। ਆਸਿਫ महमूद, चौपाल, लाहौर। कौमी इकतिसादी कौंसल कल आइंदा माली साल के 1126 अरब के तरक्याती बजट की मंजूरी देगी। कौमी इकतिसादी कौंसल का इजलास वज़ीर आज़म की ज़ेर सदारत होएगा। ज़राए के मुताबिक आइंदा माली साल मुआशी शरह नमू का हदफ 4% रखने का तखमीना, औसतन महंगाई का तखमीना 8.2% रखने की मंजूरी मुतवक्के। मंगल नूं 9 जून नूं इकतिसादी सर्वे जारी किया जाएगा। आइंदा बजट विच किन्नू ते किन्ना रिलीफ मिलेगा, किहड़ी मसनूआत उत्ते टैक्सां विच छूट दित्ती जाएगी, हर ज़बान उत्ते यही सवाल है। मेकअप ते कॉस्मैटिक्स दे शोबे नाल वाबस्ता अफराद भी बजट 2026 दे हवाले नाल की तवक्कात रखते ने। वेखो अमारा खान दी इस रिपोर्ट विच। सजना सवरना सिनफे नाजुक दा शौक है, पर मेकअप मसनूआत दी भारी कीमतां दी वजह नाल उन्हां दे अरमान मध्यम पै जांदे ने। कॉस्मैटिक्स वेचण वाले दुकानदार होण, ब्यूटी सैलून दी स्टाइलिस्ट या गाहक, सारे ही नवें बजट विच हुसन नूं चार चाल लाण वालियां चीज़ां दे उत्ते टैक्स विच कमी दे ख्वाहिशमंद ने। 12 साल तो लाहौर दे इलाके रुस्तम पार्क विच सैलून ते खवातीन दा हुस्न निखारन वाली फरा दे मुताबिक फेशियल किट दी कीमत 8000 है, पर टैक्स लगन तो बाद उन्हां नूं 10000 विच खरीदना पैंदी है। हर प्रोडक्ट उत्ते 30 to 40% तक टैक्स अदा करना पैंदा है। हुकूमत से यही कहेंगे कि हमारे लिए इतना रिलीफ करें कि अगर हम क्लाइंट को कम में भी कर देते हैं तो हमें कुछ तो बचे ना, हमारी कुछ तो बचत हो ना। कॉस्मैटिक्स दी खरीदो फरोख्त नाल वाबस्ता अफराद कहंदे ने कि पिछले बजट विच मेकअप दे समान, जिल्द ते वालां दी खूबसूरती लई दरामदी अशिया उत्ते रेगुलेटरी ड्यूटी लगन नाल कीमतां विच काफी वाधा होया। ਸਾਡੇ ਕੋਲ ਅੱਗੇ ਚੀਜ਼ਾਂ ਬੜੀਆਂ ਮਹਿੰਗੀਆਂ ਨੇ, ਅਸੀਂ ਓਰੀਜਨਲ ਚੀਜ਼ਾਂ ਰੱਖਣੇ ਆ, ਉਹਦੇ ਉੱਤੇ ਹਕੂਮਤ ਟੈਕਸ ਲਾ ਦੇਗੀ ਤੇ ਅਸੀਂ ਗਾਹਕ ਕਿੱਥੋਂ ਡੀਲ ਕਰਾਂਗੇ। ਗਾਹਕ ਅੱਗੇ ਚਾਹੁੰਦੇ ਨੇ ਕਿ ਸਾਨੂੰ ਘੱਟ ਤੋਂ ਘੱਟ ਚੀਜ਼ਾਂ ਦੇ ਪੈਸੇ ਪ੍ਰਾਈਸ ਮਿਲੇ। बजट तो तवक्कुआत अपनी जगह, पर कॉस्मैटिक्स उत्ते आयत टैक्स या रेगुलेटरी ड्यूटी विच कमी हुंदी है या वाधा, ए जानन लई हुण कुछ दिन होर इंतजार करना पएगा। अमारा खान, चौपाल, लाहौर। नाज़रीन, अदाकारा मोमिना दी बहन रमशा के खिलाफ ही अमानत विच खयानत की दरखास्त। MPA साकिब चदड़ ने रमशा के खिलाफ कार्रवाई की दरखास्त जमा कराई। मौकफ अपनाया कि बैंक स्टेटमेंट की गर्ज तो रमशा ने 80 लाख रुपए बैंक में रखवाए थे, वापस नहीं किए। रकम दे बैंक के सबूत भी दरखास्त के नाल लफ कर दिए गए ने। पुलिस कार्रवाई करे। एक सोशल मीडिया इन्फ्लुएंसर गिरफ्तार हो गया तो दूजे नूं रिहाई दा परवाना मिल गया। असले दी नुमाइश के इल्जाम विच मशहूर सोशल मीडिया इन्फ्लुएंसर बिलाल मार्ट नूं गिरफ्तार कर लिया गया, जबकि नदीम नानीवाला नूं अदालत ने जमानत उत्ते रिहा कर दिता है। सोशल मीडिया इन्फ्लुएंसर्स हुण पंजाब पुलिस दे रडार ते आ गए ने। बिलाल मार्ट नूं हवालात दी हवा खानी पै गई ते नदीम नानीवाला नूं हफ्ते वाले दिन गिरफ्तारी तो बाद हुण रिहाई मिल गई है। CCD ने मंडी बहाउद्दीन विच एक विआह दी तकरीब ते छापा मारिया। असले दी नुमाइश करन दे इल्जाम विच मशहूर टिकटॉकर बिलाल मार्ट नूं अपने 7 साथियां समेत गिरफ्तार करके मुकदमा दर्ज कर लिया गया।
ਬਿਲਾਲ ਮਾਰਥ ਆਪਣੇ ਦੋਸਤ ਦੇ ਵਿਆਹ ਦੀ ਤਕਰੀਬ ਵਿੱਚ ਅਸਲੇ ਦੀ ਨੁਮਾਇਸ਼ ਕਰ ਰਹੇ ਸਨ। ਲਾਹੌਰ ਵਿੱਚ ਮਸ਼ਹੂਰ ਟਿਕਟੌਕ ਸ਼ਖਸੀਅਤ ਨਦੀਮ ਨਾਨੀਵਾਲਾ ਨੂੰ ਥਾਣਾ ਡਿਫੈਂਸ ਸੀ ਵਿੱਚ ਦਰਜ ਮੁਕੱਦਮੇ ਦੇ ਸਿਲਸਿਲੇ ਵਿੱਚ ਅਦਾਲਤ ਪੇਸ਼ ਕੀਤਾ ਗਿਆ। ਇਹ ਮੁਕੱਦਮਾ ਟ੍ਰੈਫਿਕ ਪੁਲਿਸ ਦੇ ਅਹਿਲਕਾਰ ਫਾਜ਼ੁਰ ਰਹਿਮਾਨ ਦੀ ਮੁੱਦਈਅਤ ਵਿੱਚ ਦਰਜ ਕੀਤਾ ਗਿਆ ਸੀ, ਜਿਸ ਵਿੱਚ ਨਦੀਮ ਨਾਨੀਵਾਲਾ ਤੇ ਲਾਪਰਵਾਹੀ, ਗਫਲਤ ਨਾਲ ਗੱਡੀ ਚਲਾਉਣ ਤੇ ਸਰਕਾਰੀ ਕੰਮ ਵਿੱਚ ਮੁਦਾਖਲਤ ਦੇ ਇਲਜ਼ਾਮਾਤ ਸਨ। ਅਦਾਲਤ ਨੇ ਨਦੀਮ ਨਾਨੀਵਾਲਾ ਦੀ ਜ਼ਮਾਨਤ ਮਨਜ਼ੂਰ ਕਰਦਿਆਂ ਮੁਕੱਦਮਾ ਖਾਰਿਜ ਕਰ ਦਿੱਤਾ। ਤੇ ਬੁਲੇਟਿਨ ਦੇ ਇਖਤਤਾਮ ਤੇ ਤੁਹਾਨੂੰ ਦੱਸੀ ਕਿ FIA ਇਸਲਾਮਾਬਾਦ ਦੀ ਵੱਡੀ ਕਾਰਵਾਈ, ਗੁਰਦਿਆਂ ਦੇ ਗੈਰ ਕਾਨੂੰਨੀ ਟ੍ਰਾਂਸਪਲਾਂਟ ਵਿੱਚ ਮੁਲਵਿਸ ਨੈਟਵਰਕ ਦੇ 2 ਮੁਲਜ਼ਮ ਗ੍ਰਿਫਤਾਰ ਡਾਕਟਰ ਨਾਦਰ ਦਾ ਨੈਟਵਰਕ ਅਫਗਾਨ, ਚੀਨੀ ਤੇ ਸਾਊਦੀ ਸ਼ਹਿਰੀਆਂ ਦੇ ਗੁਰਦਾ ਟ੍ਰਾਂਸਪਲਾਂਟ ਵਿੱਚ ਵੀ ਮੁਲਵਿਸ ਰਿਹਾ। ਗੁਰਦਾ ਟ੍ਰਾਂਸਪਲਾਂਟ ਤੇ ਇਵਜ਼ 60 ਲੱਖ, ਬਾਜ਼ ਕੇਸਾਂ ਵਿੱਚ 1 ਕਰੋੜ ਤੱਕ ਵਸੂਲ ਕੀਤੇ ਜਾਂਦੇ ਸਨ। ਮੁਲਜ਼ਮ ਗਰੀਬ, ਮਿਹਨਤਕਸ਼ ਮਜ਼ਦੂਰਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਗੁਰਦਾ ਅਤਿਆ ਕਰਨ ਉੱਤੇ ਆਮਾਦਾ ਕਰਦੇ ਸਨ। गिरफ्तार डॉक्टर नादिर का मुबैना तौर पर 187 गैर कानूनी इंसानी गुर्दा ट्रांसप्लांट में मुलविस होने का इंकशाफ। इस नाल न्यूज़ स्टूडियो तो फिल वक्त मजीद खबरां ते तफसीलात लई जुड़े रहो चौपाल दे नाल, क्योंकि आवाज़ तुहाडी चौपाल साडी। एक रात दा जागना बहुत औखा, एक जागदा दुखी बीमार राती, या राती चोर ते ठग जागदे, या जागदा पहरेदार राती। वारस मियां सब सो जांदे, बस जागदा परवरदिगार राती। मस्जिद ढा दे, मंदिर ढा दे, टहंदा जो कुछ ढा दे, एक बंदे दा दिल न टावी, रब दिलां विच रहिंदा। शहरी ते दई इलाकिਆਂ ਵਿੱਚ ਸਿਹਤ ਦੇ ਮਸਲੇ, ਕਿੰਨੇ ਨਵੇਂ ਹਸਪਤਾਲ ਬਣਾਏ ਗਏ, ਵਬਾਵਾਂ ਦੀ ਰੋਕਥਾਮ ਲਈ ਕਿਹੜੇ ਕਦਮ ਚੁੱਕੇ ਗਏ। ਦਵਾਈਆਂ ਦੀ ਸਪਲਾਈ ਤੋਂ ਵੈਕਸੀਨੇਸ਼ਨ ਤੱਕ ਪੰਜਾਬ ਦੇ ਦੂਰ ਦਰਾਜ਼ ਇਲਾਕਿਆਂ ਵਿੱਚ ਮਰੀਜ਼ਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਹੈ। ਸਿਹਤ ਨਾਲ ਜੁੜੀ ਹਰ ਗੱਲ ਪਿੰਡ ਤੋਂ ਸ਼ਹਿਰ ਤੱਕ, ਹਰ ਖਬਰ ਲੱਭਣ ਲਈ ਵੇਖੋ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਨੀਚਾਂ ਦੀ ਅਸ਼ਨਾਈ ਕੋਲੋਂ ਫੈਜ਼ ਕਿਸੇ ਨਹੀਂ ਪਾਇਆ, ਕਿੱਕਰ ਤੇ ਅੰਗੂਰ ਚੜਾਇਆ, ਹਰ ਗੁੱਛਾ ਜ਼ਖਮਾਇਆ। ਜਿਨੇ ਲਾਹੌਰ ਨਹੀਂ ਤੱਕਿਆ ਉਹ ਜੰਮਿਆ ਹੀ ਨਹੀਂ। ਲਾਹੌਰ ਦਾਤਾ ਦੀ ਨਗਰੀ, ਇੱਕ ਬੇਮਿਸਾਲ ਸ਼ਹਿਰ, ਤਹਿਜ਼ੀਬ ਤੇ ਸਕਾਫਤ ਦੇ ਰੰਗ ਤੇ ਜ਼ੁਬਾਨ ਉੱਤੇ ਦੇਸੀ ਖਾਣਿਆਂ ਦਾ ਸਵਾਦ। ਲਾਹੌਰ ਲਾਹੌਰ ਹੈ, ਜ਼ਿੰਦਾ ਦਿਲਾਂ ਦਾ ਸ਼ਹਿਰ। ਹੁਣ ਦੁਨੀਆ ਸੁਣੇਗੀ ਲਾਹੌਰ ਦੀ ਆਵਾਜ਼, ਤੁਹਾਡੀ ਆਵਾਜ਼ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ईमान सलामत हर कोई मंगे, इश्क सलामत कोई हो। जिस मंजिल नू इश्क पहुंचावे, ईमान खबर ना होई हो। पल पल बदलदियां खबरां, खबर दे अंदर लुकी खबर, वो खबर जिस दा पूरा सच असी दसां। कहानी नहीं सिर्फ हकीकत, तबसरे तजिए ते हकायक। गूढ़ी गल लतीफ चौधरी दे नाम। वेखो गूढ़ी गल जुमेरात तू हफ्ता रात 9:05 ते सिर्फ चौपाल उत्ते। ਆਖਾਂ ਤੇ ਕੁਝ ਬਚਦਾ ਏ, ਸੱਚ ਆਖਿਆਂ ਭਾਂਬੜ ਮੱਚਦਾ ਏ।
ਜੀ ਦੋਹਾਂ ਗੱਲਾਂ ਤੂੰ ਜੱਚਦਾ ਏ, ਜੱਚ ਜੱਚ ਕੇ ਜੀਭਾ ਕਹਿੰਦੀ ਏ, ਮੂੰਹ ਆਈ ਬਾਤ ਨ ਰਹਿੰਦੀ ਏ। ਸਿਆਲਕੋਟ ਸ਼ਾਇਰ ਮਸ਼ਰਕ ਅਲਾਮਾ ਇਕਬਾਲ ਦਾ ਸ਼ਹਿਰ, ਖੇਲ ਦੇ ਮੈਦਾਨਾਂ ਵਿੱਚ ਫਖਰ ਦੀ ਪਹਿਚਾਨ। ਇਹ ਸ਼ਹਿਰ ਸਿਰਫ ਖੇਡਾਂ ਦਾ ਸਾਮਾਨ ਨਹੀਂ ਬਣਾਉਂਦਾ, ਬਲਕਿ ਖਾਬਾਂ ਨੂੰ ਹਕੀਕਤ ਬਣਾ ਦਿੰਦਾ। ਸਿਆਲਕੋਟ ਦੀਆਂ ਗਲੀਆਂ ਤੇ ਮੈਦਾਨ, ਬਾਜ਼ਾਰਾਂ ਤੇ ਰੋਜ਼ਗਾਰ ਦੀ ਜ਼ਿੰਦਗੀ ਤੱਕ, ਹੁਣ ਇਹ ਹਰ ਖਬਰ ਹੋਵੇ ਤੁਹਾਡੇ ਨਾਲ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। कर कर बदियां बुढ़ा होया, निकल गया कुब तेरा, फिर भी बदियों बाज ना आया, वावा शख्स दिलेरा। ਕੀ ਤੁਸੀਂ ਜਾਣਦੇ ਹੋ, ਪੰਜਾਬ ਦਾ ਮਤਲਬ ਹੈ 5 ਦਰਿਆਵਾਂ ਦੀ ਧਰਤੀ। ਸਿਆਲਕੋਟ ਦੀ ਸਭ ਤੋਂ ਵੱਡੀ ਸ਼ੋਹਰਤ ਹੈ ਕਿ ਇਹ ਸ਼ਹਿਰ ਸ਼ਾਇਰ ਮਸ਼ਰਕ ਅਲਾਮਾ ਮੁਹੰਮਦ ਇਕਬਾਲ ਦੀ ਜਾਏ ਪੈਦਾਇਸ਼ ਹੈ। ਇਹ ਇੱਕ ਸਨਅਤੀ ਸ਼ਹਿਰ ਵੀ ਹੈ ਜਿਹੜਾ ਖੇਲ ਦੇ ਸਾਮਾਨ ਦੀ ਵਜ੍ਹਾ ਤੋਂ ਪੂਰੀ ਦੁਨੀਆ ਵਿੱਚ ਆਪਣਾ ਨਾਂ ਰੱਖਦਾ ਹੈ। ਸਿਆਲਕੋਟ ਵਿੱਚ ਖੇਲ ਦੇ ਸਾਮਾਨ ਦੀ ਸਨਅਤ ਦਾ ਆਗਾਜ਼ 1883 ਵਿੱਚ ਹੋਇਆ। ਸ਼ੁਰੂ ਵਿੱਚ ਇੱਥੇ ਦੇ ਕਾਰੀਗਰ ਹੱਥਾਂ ਨਾਲ ਸਾਮਾਨ ਬਣਾਉਂਦੇ ਸਨ। ਵਕਤ ਦੇ ਨਾਲ-ਨਾਲ ਜਦੀਦ ਟੈਕਨੋਲੋਜੀ ਵੀ ਇਸਤੇਮਾਲ ਹੋਣ ਲੱਗੀ, ਜਿਸ ਦੇ ਨਾਲ ਪ੍ਰੋਡਕਸ਼ਨ ਦੀ ਸਲਾਹੀਅਤ ਤੇ ਮਿਆਰ ਵਿੱਚ ਵੱਡੀ ਬਿਹਤਰੀ ਆਈ। ਕ੍ਰਿਕਟ ਹੋਵੇ, ਫੁੱਟਬਾਲ, ਹਾਕੀ ਜਾਂ ਹੋਰ ਕੋਈ ਖੇਲ, ਪੂਰੀ ਦੁਨੀਆ ਵਿੱਚ ਪਾਕਿਸਤਾਨੀ ਖੇਲ ਦੇ ਸਾਮਾਨ ਦੀ ਵੱਡੀ ਮੰਗ ਹੈ। ਇਹਦਾ ਸਬੂਤ ਹੈ ਕਿ ਪਿਛਲੇ ਕਈ ਸਾਲਾਂ ਤੋਂ ਫੁੱਟਬਾਲ ਦੇ ਆਲਮੀ ਮੁਕਾਬਲੇ ਵਿੱਚ ਸਿਆਲਕੋਟ ਵਿੱਚ ਬਣੇ ਹੋਏ ਫੁੱਟਬਾਲ ਇਸਤੇਮਾਲ ਹੁੰਦੇ ਨੇ। ਇਹ ਫੁੱਟਬਾਲ ਇਸ ਲਈ ਵੀ ਮਸ਼ਹੂਰ ਹੈ ਕਿਉਂਕਿ ਇਹਦੀ ਤਿਆਰੀ ਵਿੱਚ ਚਮੜੇ ਦੇ ਹਰ ਟੁਕੜੇ ਨੂੰ ਹੱਥਾਂ ਨਾਲ ਸੀ ਕੇ ਜੋੜਿਆ ਜਾਂਦਾ ਹੈ। ਇੱਕ ਬਾਲ ਵਿੱਚ ਲਗਭਗ 700 ਤੋਂ 800 ਟਾਂਕੇ ਹੁੰਦੇ ਨੇ। ਜਦੋਂ ਬਾਲ ਤਿਆਰ ਹੋ ਜਾਂਦਾ ਹੈ ਤੇ ਉਹਨੂੰ ਪ੍ਰੈਸ਼ਰ ਤੇ ਬਾਉਂਸ ਟੈਸਟ ਥਰੂ ਗੁਜ਼ਾਰਿਆ ਜਾਂਦਾ ਹੈ, ਜਿਹੜਾ ਇਸ ਗੱਲ ਨੂੰ ਯਕੀਨੀ ਬਣਾਉਂਦਾ ਹੈ ਕਿ ਹਰ ਬਾਲ ਆਲਮੀ ਮਿਆਰ ਦੇ ਮੁਤਾਬਿਕ ਤਿਆਰ ਹੋਵੇ। ਪਿਛਲੇ ਕੁਝ ਸਾਲਾਂ ਤੋਂ ਫੁੱਟਬਾਲ ਬਣਾਉਣ ਦੇ ਖੁਦਕਾਰ ਨਿਜ਼ਾਮ ਆਟੋਮੇਸ਼ਨ ਵੀ ਵਰਤੇ ਜਾ ਰਹੇ ਨੇ ਤੇ ਡਿਜ਼ਾਈਨ ਲੈਬਾਂ ਵੀ ਬਣਾਈਆਂ ਗਈਆਂ ਨੇ। ਐਡੀਡਾਸ ਤੇ ਫੀਫਾ ਵਰਗੇ ਆਲਮੀ ਬ੍ਰਾਂਡਸ ਵਾਸਤੇ ਖਾਸ ਫੁੱਟਬਾਲ ਇੱਥੇ ਹੀ ਤਿਆਰ ਹੁੰਦੇ ਨੇ। FIFA ਵਰਲਡ ਕੱਪ 2014 ਵਾਸਤੇ ਬਰਜ਼ੂਕਾ ਤੇ 2018 ਦੇ ਲਈ ਟੈਲਸਟਾਰ 18 ਵੀ ਸਿਆਲਕੋਟ ਦੇ ਸਨਅਤੀ ਯੂਨਿਟ ਤੋਂ ਹੀ ਤਿਆਰ ਹੋਏ ਸਨ। ਸਿਆਲਕੋਟ ਵਿੱਚ ਖੇਲ ਦੇ ਸਾਮਾਨ ਦੀ ਤਿਆਰੀ ਸਿਰਫ ਕਾਰੋਬਾਰੀ ਮਕਸਦ ਲਈ ਨਹੀਂ, ਬਲਕਿ ਇਹ ਇੱਕ ਰਿਵਾਇਤ ਵੀ ਹੈ। ਇਹ ਹੁਨਰ ਨਸਲ ਤੋਂ ਨਸਲ ਮੁੰਤਕਿਲ ਹੁੰਦਾ ਆ ਰਿਹਾ ਹੈ। GBA सख्त करदा मैदान पीपल्स पार्टी ने मात लिया। गैर हतमी गैर सरकारी नताइज के मुताबिक तोकीर मेहदी कामयाब, हामिया का भरपूर जश्न। गिलगित बल्तिस्तान इंतखाबात गैर हतमी गैर सरकारी नताइज आने का सिलसिला जारी, वोटां की गिनती जारी। पीपल्स पार्टी का गिलगित बल्तिस्तान इलैक्शन के तहफुजात का इसहार। शाजिया वरी ने आख्या कि फॉर्म 45 की फराखमी में ताखीरी हरबे नाकाबिले कबूल।
ਸਿਕਿਉਰਿਟੀ ਫੋਰਸਿਸ ਦਾ ਮੇਰੂਨ ਸ਼ਾਹ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ 27 ਖਾਰਿਜ ਹਲਾਕ ISPR ਦੇ ਮੁਤਾਬਕ ਫੋਰਸਿਸ ਨੇ ਮੇਰੂਨ ਸ਼ਾਹ ਵਿੱਚ ਖਾਰਿਜ ਦੇ ਮੁਤਾਬਕ ਠਿਕਾਣੇ ਨੂੰ ਨਿਸ਼ਾਨਾ ਬਣਾਇਆ। अमरीकी वज़ीर जंग पेट हेक्सेट का कहना है कि यकीन है कि ईरान के नाल बेहतरीन मुआहदा छेती तय पा जाएगा। अस्सलामुअलैकुम, तुसी देख रहे हो चौपाल ते मैं नवीज़ा जावेद। खास खबरां तुसी जान चुके हो। इत्थे तुहानूं दस्से कि अमृतसर फौजी ऑपरेशन नूं 45 वरे मुकम्मल। सिख फॉर जस्टिस वालों भारतीय फौज के साबिक अफसरां की जवाबदेही लई $5 लाख फंड का ऐलान। तंजीम के जनरल कौंसल गुरप्तवंत सिंह पोनू ने आख्या है कि फंड इंसानी हुकूक की खिलाफ वर्जियों तो मुतालिक शवाहिद इकट्ठे करने ते कानूनी कार्रवाइयां अगे बढ़ाने लई इस्तेमाल किया जाएगा। जून 1984 के फौजी ऑपरेशन के दौरान संगीन इंसानी हुकूक दी खिलाफ वर्जियां हुई सन। हकायक के तयन लई आलमी सतह ते कानूनी कोशिशां भी जारी रखियां जाणगियां। दूजे पासे खालिस्तान रेफरेंडम का अगला मरहला 16 अगस्त को अमरीकी रियासत इंडियाना विच कराउण दा ऐलान। On the 42nd year of the Amritsar genocide, the Indian Army's attack on Darbar Sahab. This is a direct message to Modi's India and all those Indian journals, Indian Army journals who are still alive. You led the tanks, you ordered the destruction of Shri Akal Takht Sahab, but you lost the armed battle against Shaheed Sant Pendrawale and the fearless Singhs who attained the martyrdom defending the sanctity of Darbar Sahab. Because you failed on the battlefield, Broad, you failed on the battlefield. Under your command, then the Indian Army turned the guns on unarmed Sikhs, massacring women, children, and older Sikhs in a cold-blooded genocide. Broad, that is a war crime. You think the passage of time gives you immunity? It does not. The Sikh nation never forgets, and decades will never wipe the blood from your hands. Under the principle of universal jurisdiction, there is no statute of limitation. Broad, you remain the primary face and commander of the Indian Army that committed war crimes in June 1984. That is Amritsar genocide, when you killed and massacred unarmed Sikhs. Sikhs for Justice is officially announcing $500,000 bounty for accountability fund. And this fund is dedicated exclusively to gathering actionable evidence, securing expert testimony, and establishing formal legal pathways to prosecute Lieutenant General Broad, Padda, Khan, and Raina before international human rights tribunals. You Indian journals, you may hide today, but international justice and Sikhs for Justice is going to find you. The Sikh Panth is on an unstoppable path to liberate Punjab from the Indian Army. ਤੇ ਇਸ ਦੇ ਨਾਲ ਹੀ ਨਿਊਜ਼ ਸਟੂਡੀਓ ਤੋਂ ਫਿਲ ਵਕਤ ਨਹੀਂ। ਮਜ਼ੀਦ ਖਬਰਾਂ ਤੇ ਅਪਡੇਟਸ ਲਈ ਦੇਖਦੇ ਰਹੋ ਚੌਪਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਹੋਸਟ ਹਰਭਜਨ ਸਿੰਘ। ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਦੇ ਰਾਹੀਂ ਚੌਪਾਲ ਟੀਵੀ ਦੇ ਸਹਿਯੋਗ ਦੇ ਨਾਲ ਇੱਕ ਵਾਰੀ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਸਟੋਰੀ ਲੈ ਕੇ। ਹਾਂਜੀ ਮਿੱਤਰ ਪਿਆਰਿਓ, ਅੱਜ ਮੈਂ ਲਾਹੌਰ ਸ਼ਾਹੀ ਕਿਲੇ ਦੇ ਅੰਦਰ ਮੌਜੂਦ ਹਾਂ ਔਰ ਮੇਰੇ ਪਿੱਛੇ ਤੁਸੀਂ ਮਹਾਰਾਜਾ ਖੜਕ ਸਿੰਘ ਦੀ ਉਹ ਹਵੇਲੀ ਦੇਖ ਰਹੇ ਹੋ। ਸਭ ਤੋਂ ਪਹਿਲੇ ਅਸੀਂ ਫਰੋਲਾਂਗੇ ਇਸ ਇਤਿਹਾਸਿਕ ਵਿਰਸੇ ਨੂੰ ਅਤੇ ਕਿਵੇਂ ਸਮੇਂ ਦੇ ਨਾਲ ਸਰਕਾਰਾਂ ਬਦਲਣ ਦੇ ਨਾਲ ਇਹਦੀ ਹਾਲਤ ਬਦਲਦੀ ਰਹੀ। ਇਸ ਇਮਾਰਤ ਨੂੰ ਦੇਖਾਂਗੇ ਕਿਸ ਖੂਬਸੂਰਤੀ ਦੇ ਨਾਲ ਇਹਦਾ ਕੰਮ ਕੀਤਾ ਗਿਆ ਔਰ ਕਿਵੇਂ ਸਰਕਾਰਾਂ ਬਦਲਣ ਦੇ ਨਾਲ ਇਹਦੀ ਹਾਲਤ ਵੀ ਬਦਲਦੀ ਰਹੀ। ਸੋ ਬਣੇ ਰਹੋ ਮੇਰੇ ਨਾਲ, ਕਰਦੇ ਹਾਂ ਸੈਰ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਦੀ।
हाँ जी मित्र प्यारिओ, मैं इस समय मौजूद हाँ महाराजा रणजीत सिंह ਦੇ ਵੱਡੇ ਸੁਪੁੱਤਰ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਦੇ ਵਿੱਚ ਤੇ ਦਿਖਾਵਾਂਗੇ ਤੁਹਾਨੂੰ ਇਤਿਹਾਸਿਕ ਸੱਭਿਆਚਾਰਕ ਵਿਰਸੇ ਦੀਆਂ ਉਹ ਝਲਕਾਂ, ਇਸ ਇਮਾਰਤ ਦੀਆਂ ਪੁਰਾਣੀਆਂ ਕਥਾਵਾਂ ਜਿਹੜੀਆਂ ਇਹਦੇ ਵਿੱਚ ਬਹੁਤ ਸਾਰੀਆਂ ਕਥਾਵਾਂ ਸਮਾਈਆਂ ਹੋਈਆਂ। ਉਸ ਤੋਂ ਇਲਾਵਾ ਉਸ ਇਤਿਹਾਸ ਨੂੰ ਫਰੋਲਾਂਗੇ ਜਿਹੜਾ ਕਿ ਇੱਕ ਬਹੁਤ ਵੱਡਾ ਇਤਿਹਾਸ, ਕਿਵੇਂ ਇੱਥੇ ਸਿੱਖ ਰਾਜ ਆਇਆ, ਮੁਗਲ ਦੌਰ ਨੂੰ ਦੇਖਾਂਗੇ, ਉਸ ਤੋਂ ਬਾਅਦ ਬ੍ਰਿਟਿਸ਼ ਰਾਜ ਨੂੰ ਦੇਖਾਂਗੇ ਤੇ ਦੇਖਾਂਗੇ ਇਸ ਹਵੇਲੀ ਨੂੰ। ਕਰਦੇ ਹਾਂ ਸੈਰ, ਬਣੇ ਰਹੋ ਮੇਰੇ ਨਾਲ। हाँ जी मित्र प्यारिओ, जिवें ही आपां अकबरी दीवाने आम जिहड़ा कि मुगल बादशाहां ने बनाया सी उहदे बिल्कुल सज्जे पासे आइए तो जिस जगह ते इस समय मैं मौजूद हाँ ਇਹਨੂੰ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਕਿਹਾ ਜਾਂਦਾ। ਔਰ ਇੱਕ ਦਲਾਨ ਜਿਹੜਾ ਤੁਸੀਂ ਦੇਖ ਰਹੇ ਹੋ ਖੂਬਸੂਰਤ, ਇਹਦੇ ਉੱਤੇ ਹੁਣ ਲਾਈਟ ਜਿਹੜੇ ਮੇਰੇ ਫੇਸ ਉੱਤੇ ਪੈ ਰਹੀ ਹੈ। ਇੱਥੇ ਜਿਹੜਾ ਛੱਤ ਨਹੀਂ ਹੈਗਾ, ਪਰ ਜਿਹੜਾ ਮੇਰੇ ਅਗਲੇ ਪਾਸੇ ਉਹਦੇ ਉੱਤੇ ਛੱਤ ਨੂੰ ਬਰਕਰਾਰ ਰੱਖਿਆ ਗਿਆ। ਔਰ ਸਾਹਮਣੇ ਤੁਸੀਂ ਇਹ ਤਰਤੀਬ ਨਾਲ ਦੇਖ ਸਕਦੇ ਹੋ, ਮੇਰੇ ਇੱਕ ਪਾਸੇ ਦਰਵਾਜ਼ਾ, ਦੂਜਾ, ਤੀਜਾ, ਇਸੇ ਤਰ੍ਹਾਂ ਅਗਲੇ ਪਾਸੇ ਵੀ ਦਰਵਾਜ਼ੇ ਸਨ, ਪਰ ਉਹ ਦਰਵਾਜ਼ਿਆਂ ਨੂੰ ਵਕਤ ਦੇ ਨਾਲ ਨਾਲ ਬੰਦ ਕਰ ਦਿੱਤਾ ਗਿਆ। ਇਹਦੇ ਬਿਲਕੁਲ ਮੇਰੇ ਫੇਸ ਦੇ ਬਿਲਕੁਲ ਸਾਹਮਣੇ ਇੱਕ ਦਰਵਾਜ਼ਾ ਸੀ ਜਿਹੜੇ ਵਕਤ ਦੇ ਨਾਲ ਗੁਜ਼ਰਨ ਦੇ ਨਾਲ ਖਸਤਾ ਹਾਲ ਹੋ ਗਿਆ, ਫਿਰ ਉਹਨੂੰ ਢਾਹ ਕੇ ਤੇ ਉਹਦੀ ਥਾਂ ਤੇ ਇੱਕ ਦਰਵਾਜ਼ਾ ਆ ਬਣਾ ਕੇ ਨਸਬ ਕਰ ਦਿੱਤਾ ਗਿਆ ਤਾਂ ਕਿ ਇੱਥੋਂ ਵੀ ਐਂਟਰੀ ਦਾ ਰਸਤਾ ਰਵੇ। ਇੱਕ ਮੈਂ ਗੱਲ ਤੁਹਾਨੂੰ ਦੱਸਦਾ ਚੱਲਾਂ ਕਿ ਇਹਦੀ ਹਾਲਤ ਇੰਨੀ ਬਿਰਧ ਹੋ ਗਈ ਸੀ ਕਿਉਂਕਿ ਇੰਨਾ ਸਮਾਂ ਲੰਘ ਗਿਆ ਸੀ, ਬਹੁਤ ਸਾਰੀਆਂ ਸਰਕਾਰਾਂ ਵੀ ਆਈਆਂ, ਬਹੁਤ ਸਾਰੀਆਂ ਦੇ ਵਿੱਚ ਤਬਦੀਲੀਆਂ ਵੀ ਹੋਈਆਂ ਤੇ ਅੱਜ ਕੱਲ੍ਹ ਮੌਜੂਦਾ ਪਾਕਿਸਤਾਨ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਿਹਦੇ ਵਿੱਚ ਉਹਨਾਂ ਨੇ ਇਸ ਜਗ੍ਹਾ ਨੂੰ ਰਿਸਟੋਰ ਕਰਕੇ ਇਹਦੇ ਅੰਦਰ ਇੱਕ ਕੁਤਬਖਾਨਾ, ਇੱਕ ਲਾਇਬ੍ਰੇਰੀ ਨੂੰ ਇੰਸਟਾਲ ਕੀਤਾ। ਔਰ ਅਗਰ ਅਸੀਂ ਉਹਨੂੰ ਵੀ ਦੇਖੀਏ, ਉਹਦੀ ਵੀ ਇੱਕ ਸਿਮਟਰੀ ਨਜ਼ਰ ਆਉਂਦੀ ਹੈ ਜਿਹਦੇ ਵਿੱਚ ਖੂਬਸੂਰਤ ਕਮਰੇ ਬਣੇ ਹੋਏ ਨਜ਼ਰ ਆਉਂਦੇ ਨੇ। ਤੁਸੀਂ ਮੇਰੇ ਆਲੇ ਦੁਆਲੇ ਦੇਖ ਸਕਦੇ ਹੋ ਇਸ ਇਮਾਰਤ ਦੀ ਬਣਤਰ ਨੂੰ ਕਿ ਕਿੱਦਾਂ ਸਿਮਟਰੀ ਦੇ ਵਿੱਚ ਬਣਾਇਆ ਔਰ ਤੇ ਖੂਬਸੂਰਤ ਢੰਗ ਦੇ ਨਾਲ ਇਹਦਾ ਨਿਰਮਾਣ ਕੀਤਾ ਗਿਆ। ਔਰ ਤੇ ਹਵਾ ਦਾ ਸਿਸਟਮ ਇੰਨਾ ਵਧੀਆ ਹੈ ਕਿ ਚਾਰੇ ਪਾਸਿਓਂ ਹਵਾ ਦੇ ਆਉਣ ਜਾਣ ਦਾ ਇੱਕ ਬਹੁਤ ਖੂਬਸੂਰਤ ਸਿਸਟਮ ਨਜ਼ਰ ਆਉਂਦਾ ਹੈ। ਇਸ ਵਕਤ ਜਿਹੜੀ ਛੱਤ ਦੇ ਉੱਤੋਂ ਤੁਸੀਂ ਦੇਖ ਰਹੇ ਹੋ, ਇੱਥੇ ਛੱਤ ਰਿਮੂਵ ਹੋ ਚੁੱਕੀ ਹੈ ਕਿਉਂਕਿ ਇੱਥੇ ਇਹਦੀ ਜਿਹੜੀ ਹਾਲਤ ਸੀ ਉਹ ਬਹੁਤ ਬਿਰਧ ਹੋ ਗਈ ਸੀ, ਜਿਹਦੇ ਕਰਕੇ ਇਹਨੂੰ ਰਿਮੂਵ ਕਰਨਾ ਪਿਆ। ਔਰ ਇਹਦੇ ਉੱਤੇ ਹਜੇ ਵੀ ਕੰਸਟਰਕਸ਼ਨ ਦਾ ਕੰਮ ਜਾਰੀ ਹੈ। ਇਹਦੇ ਉੱਤੇ ਵੀ ਅਸੀਂ ਦੇਖਾਂਗੇ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਦੇ ਜਿਹੜੇ ਖੂਬਸੂਰਤ ਕਮਰੇ ਨੇ ਉਹਨਾਂ ਨੂੰ ਵੀ ਅਸੀਂ ਐਕਸਪਲੋਰ ਕਰਾਂਗੇ, ਉਹਨੂੰ ਵੀ ਦੇਖਾਂਗੇ। ਉਹਦੇ ਉੱਤੇ ਹਜੇ ਕੰਮ ਜਾਰੀ ਵੀ ਹੈ ਤੇ ਕੁਝ ਕੰਮ ਮੁਕੰਮਲ ਵੀ ਹੋ ਚੁੱਕਿਆ। हाँ जी मित्र प्यारिओ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਇੱਕ ਦਰਵਾਜ਼ੇ ਦੀ ਕਿ ਜਿਹੜਾ ਖਸਤਾ ਹਾਲ ਹੋ ਗਿਆ ਸੀ ਸਮੇਂ ਦੇ ਨਾਲ, ਉਹ ਬਹੁਤ ਬਿਰਧ ਹੋ ਗਿਆ ਸੀ। ਇਹ ਸਾਹਮਣੇ ਉਹ ਦਰਵਾਜ਼ਾ ਜਿਹਨੂੰ ਹੁਣ ਇਹ ਜਿਹੜੀ ਲੱਕੜੀ ਤੁਸੀਂ ਦੇਖ ਰਹੇ ਹੋ ਹੈ ਅੱਜ ਕੱਲ੍ਹ ਦੀ ਲੱਕੜੀ ਹੈ ਜਿਹੜੀ ਇੱਥੇ ਰਿਸਟੋਰ ਕਰਕੇ ਲਾਇਆ ਗਿਆ ਤਾਂ ਕਿ ਇਹਦੀ ਖੂਬਸੂਰਤੀ ਬਰਕਰਾਰ ਰਹੇ। ਉਸ ਤੋਂ ਇਲਾਵਾ ਤੁਹਾਨੂੰ ਦੱਸਦਾ ਚੱਲਾਂ ਕਿ ਉਹੀ ਪੁਰਾਣੀ ਇੱਟ ਸਾਨੂੰ ਦੇਖਣ ਨੂੰ ਮਿਲਦੀ ਹੈ ਜਿਹੜੀ ਕਿ ਮੁਗਲ ਦੌਰ ਦੇ ਵਿੱਚ ਯੂਜ਼ ਹੁੰਦੀ ਸੀ, ਨਾਨਕਸ਼ਾਹੀ ਇੱਟ ਨੂੰ ਵੀ ਕਹਿ ਸਕਦੇ ਅਸੀਂ। ਛੋਟੀ ਇੱਟ ਸਾਨੂੰ ਦੇਖਣ ਨੂੰ ਮਿਲ ਰਹੀ ਹੈ, ਪਰ ਇਹ ਉੱਤੇ ਤੁਸੀਂ ਦੇਖਿਓ ਇਹ ਬਾਅਦ ਦੇ ਵਿੱਚ ਰਿਸਟੋਰ ਕਰਕੇ ਉਸੇ ਤਰ੍ਹਾਂ ਹੀ ਉਹਦੀ ਬਣਤਰ ਨੂੰ ਬਰਕਰਾਰ ਰੱਖਣ ਵਾਸਤੇ ਦੁਬਾਰਾ ਛੋਟੀ ਇੱਟ ਨੂੰ ਯੂਜ਼ ਕੀਤਾ ਗਿਆ। ਜਿਹੜਾ ਹੁਣ ਤੁਸੀਂ ਹਿੱਸਾ ਦੇਖ ਰਹੇ ਹੋ ਇਹ ਸਾਰਾ ਰੀਸਟੋਰ ਕੀਤਾ ਹੋਇਆ। ਵਕਤ ਨੇ ਇਹਨੂੰ ਬਹੁਤ ਖਰਾਬ ਕਰ ਦਿੱਤਾ ਸੀ, ਇਸ ਕਰਕੇ ਸਰਕਾਰ ਨੇ ਇਹਨੂੰ ਰੀਸਟੋਰ ਕਰ ਰਹੀ ਹੈ। ਔਰ ਮੇਰੇ ਬਿਲਕੁਲ ਇਸ ਪਾਸੇ ਅਗਰ ਤੁਸੀਂ ਦੇਖੋ, ਇਹ ਜਿਹੜਾ ਦੀਵਾਰਾਂ ਦੇ ਉੱਤੇ ਪਲਸਤਰ ਤੁਹਾਨੂੰ ਹੁਣ ਨਜ਼ਰ ਆ ਰਿਹਾ ਇਹ ਪਲਸਤਰ ਵੀ ਬਾਅਦ ਹੈ। ਇਹਦੇ ਉੱਤੇ ਜਿਹੜਾ ਪਲਸਤਰ ਕੀਤਾ ਇਹਨੂੰ ਰਿਸਟੋਰ ਕਰਕੇ। ਔਰ ਸਾਹਮਣੇ ਤੁਸੀਂ ਦੇਖ ਰਹੇ ਹੋ ਦਰਵਾਜ਼ੇ ਦੇ ਵਿੱਚ ਤੁਹਾਨੂੰ ਕਿਤਾਬਾਂ ਨਜ਼ਰ ਆ ਰਹੀਆਂ ਹੋਣਗੀਆਂ, ਜਿਵੇਂ ਕਿ ਮੈਂ ਆਪ ਜੀ ਨਾਲ ਪਹਿਲੇ ਹੀ ਜ਼ਿਕਰ ਕੀਤਾ ਕਿ ਇੱਥੇ ਹੁਣ ਇੱਕ ਲਾਇਬ੍ਰੇਰੀ ਮੌਜੂਦ ਹੈ ਔਰ ਬਹੁਤ ਹੀ ਖੂਬਸੂਰਤ ਲਾਇਬ੍ਰੇਰੀ ਮੌਜੂਦ ਹੈ ਜਿਹਦੇ ਅੰਦਰ ਜਿੰਨੇ ਵੀ ਲੋਕ ਇੱਥੇ ਆਉਂਦੇ ਨੇ ਉਹਨਾਂ ਨੂੰ ਖੁੱਲ੍ਹਾ ਵੈਲਕਮ ਹੈ, ਖੁੱਲ੍ਹਾ ਸੱਦਾ ਦਿੱਤਾ ਜਾਂਦਾ ਕਿ ਤੁਸੀਂ ਇੱਥੇ ਆ ਕੇ ਇਤਿਹਾਸ ਦੇ ਵਰਕੇ ਫਰੋਲ ਸਕਦੇ ਹੋ। ਔਰ ਇਹ ਸਾਰਾ ਲਿਟਰੇਚਰ ਜਿਹੜਾ ਇੱਥੇ ਰੱਖਿਆ ਗਿਆ ਹੈ ਇਹ ਸਾਰਾ ਇਸ ਕਿਲੇ ਦੇ ਅੰਦਰੋਂ ਹੀ ਬਰਾਮਦ ਹੋਇਆ, ਜਿਹੜਾ ਕਿ ਉਸ ਵੇਲੇ ਦਾ ਇੱਥੇ ਲਿਟਰੇਚਰ ਸੀ। ਹਰ ਤਰ੍ਹਾਂ ਦੇ ਦਸਤਾਵੇਜ਼ ਕਹਿ ਸਕਦੇ ਹਾਂ ਜਿਹੜੇ ਹਾਜ਼ਰੀ ਵਾਸਤੇ ਰਜਿਸਟਰ ਯੂਜ਼ ਹੁੰਦੇ ਸੀ ਜਾਂ ਕਿਸੇ ਵੀ ਖਾਤੇ ਨੂੰ ਸਟੋਰ ਕਰਨ ਵਾਸਤੇ ਜਿਹੜੇ ਯੂਜ਼ ਹੁੰਦੇ ਸੀ ਰਜਿਸਟਰ, ਉਹ ਸਾਰੇ ਇਹਦੇ ਵਿੱਚ ਡਾਕੂਮੈਂਟਸ ਆਰਕਾਈਵਜ਼ ਸਾਰੇ ਇੱਥੇ ਸੰਭਾਲ ਕੇ ਰੱਖੇ ਹੈ। ਔਰ ਜਿਹੜੀ ਖੂਬਸੂਰਤ ਗੱਲ ਇੱਥੋਂ ਦੀ ਮੈਂ ਦੱਸਣਾ ਚਾਹਾਂਗਾ ਉਹ ਸਭ ਤੋਂ ਜ਼ਿਆਦਾ ਇੱਥੋਂ ਦੀ ਸਿਮਟਰੀ, ਬਣਤਰ ਅਤੇ ਉਹ ਛੋਟੀ ਇੱਟ ਦਾ ਯੂਜ਼ ਹੋਣਾ। ਉੱਤੇ ਛੱਤ ਨੂੰ ਵੀ ਜੇਕਰ ਅਸੀਂ ਦੇਖੀਏ ਤੇ ਛੱਤ ਦੇ ਉੱਤੇ ਵੀ ਸਾਨੂੰ ਉਹੀ ਛੋਟੀ ਇੱਟ ਦੀ ਬਣਤਰ ਮਿਲਦੀ ਹੈ। ਅੱਜ ਕੱਲ੍ਹ ਅਸੀਂ ਜਦੋਂ ਘਰ ਬਣਾਉਂਦੇ ਹਾਂ ਤਾਂ ਅਸੀਂ ਲੈਂਟਰ ਵਗੈਰਾ ਯੂਜ਼ ਕਰਨਾ ਜਾਂ TR ਜਿਹੜੀਆਂ ਚੀਜ਼ਾਂ ਯੂਜ਼ ਕਰਦੇ ਹਾਂ, ਪਰ ਇਹਦੇ ਉੱਤੇ ਜਿਹੜਾ ਯੂਜ਼ ਕੀਤਾ ਗਿਆ ਛੱਤ ਨੂੰ ਸੰਭਾਲਣ ਵਾਸਤੇ ਜਿਵੇਂ ਸੇਮ ਥੱਲੇ ਇੱਟਾਂ ਦਾ ਬਣਾਇਆ ਗਿਆ ਚੂਨਾ ਗਾਰਾ ਯੂਜ਼ ਕੀਤਾ ਗਿਆ, ਉੱਦਾਂ ਹੀ ਇਹਦੇ ਛੱਤ ਦੇ ਉੱਤੇ ਵੀ ਚੂਨਾ ਗਾਰਾ ਤੇ ਛੋਟੀ ਇੱਟ ਦਾ ਯੂਜ਼ ਸਾਨੂੰ ਨਜ਼ਰ ਆਉਂਦਾ ਹੈ। ਅਤੇ ਖੂਬਸੂਰਤ ਢੰਗ ਦੇ ਨਾਲ ਇੱਥੇ ਪੇਂਟਿੰਗਾਂ ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਮੁਗਲ ਕਲਾ ਦੇ ਵਿੱਚ ਜਾਂ ਸਿੱਖ ਰਾਜ ਦੇ ਵੇਲੇ ਜਿਹੜੀ ਕਿ ਫਰੈਸਕੋ ਪੇਂਟਿੰਗ ਬਹੁਤ ਖੂਬਸੂਰਤ ਢੰਗ ਨਾਲ ਬਣਾਈ ਜਾਂਦੀ ਸੀ, ਉਹ ਫਰੈਸਕੋ ਪੇਂਟਿੰਗ ਪਹਿਲੇ ਦੀਵਾਰਾਂ 'ਤੇ ਦੇਖਣ ਨੂੰ ਮਿਲਦੀ ਸੀ। ਪਰ ਮੈਂ ਜਿਵੇਂ ਕਿ ਜ਼ਿਕਰ ਕੀਤਾ ਕਿ ਸਮਾਂ ਲੰਘਣ ਦੇ ਨਾਲ ਹਾਲਤ ਖਰਾਬ ਹੋਣ ਕਾਰਨ ਇੱਥੋਂ ਉਹ ਚੀਜ਼ਾਂ ਢਹਿ ਢੇਰੀ ਹੋ ਗਈਆਂ, ਜਿਹਦੇ ਕਰਕੇ ਅੱਜ ਸਾਨੂੰ ਇਸ ਇਮਾਰਤ ਦੇ ਵਿੱਚ ਫਰੈਸਕੋ ਪੇਂਟਿੰਗ ਦੇਖਣ ਨੂੰ ਨਹੀਂ ਮਿਲ ਰਹੀ। ਹੋ ਸਕਦਾ ਅਸੀਂ ਦੂਸਰੇ ਹਿੱਸੇ ਦੇ ਵਿੱਚ ਜਾਈਏ ਤੇ ਉੱਥੇ ਸਾਨੂੰ ਪੇਂਟਿੰਗ ਤੇ ਉਹ ਖੂਬਸੂਰਤ ਚਿੱਤਰ ਵੀ ਦੇਖਣ ਨੂੰ ਮਿਲਣ। ਹਾਂਜੀ, ਬਣੇ ਰਹੋ ਮੇਰੇ ਨਾਲ। ਇਸ ਤੋਂ ਇਲਾਵਾ ਤੁਹਾਨੂੰ ਦੂਸਰੇ ਹਿੱਸੇ ਵੱਲ ਵੀ ਲੈ ਕੇ ਚੱਲਦਾ ਤੇ ਉਹ ਵੀ ਤੁਹਾਨੂੰ ਦਿਖਾਉਣਾ।
ਇਸ ਸਮੇਂ ਮੈਂ ਜਿਸ ਹਿੱਸੇ ਦੇ ਵਿੱਚੋਂ ਲੰਘ ਰਿਹਾ, ਇਹ ਹਿੱਸਾ ਵੀ ਉਸੇ ਹੀ ਦਲਾਨ ਦਾ ਹਿੱਸਾ ਹੈ ਜਿਹੜਾ ਬਰਾਂਡਾ ਤੁਸੀਂ ਅੱਗੇ ਦੇਖ ਰਹੇ ਸੀ, ਜਿਹਦੇ ਉੱਤੇ ਛੱਤ ਨਹੀਂ ਹੈਗਾ। ਤੇ ਉਸ ਤੋਂ ਬਾਅਦ ਤੁਸੀਂ ਅੰਦਰ ਵਾਲਾ ਹਿੱਸਾ ਦੇਖਿਆ ਜਿਹਦੇ ਉੱਤੇ ਹਜੇ ਵੀ ਛੱਤ ਮੌਜੂਦ ਹੈ। ਤੇ ਇਹਦੇ ਅੰਦਰ ਥੋੜੇ ਪਾਸੇ ਆ ਜਾਏ ਤੇ ਇਹ ਵਾਲੇ ਕਮਰੇ ਸਾਨੂੰ ਦੇਖਣ ਨੂੰ ਮਿਲਦੇ ਆ। ਦੱਸਿਆ ਜਾਂਦਾ ਹੈ ਇੱਥੋਂ ਦੇ ਕਰਮਚਾਰੀਆਂ ਦੀ ਤਰਫੋਂ ਕਿ ਕਿਸੇ ਵਕਤ ਦੇ ਵਿੱਚ ਇਹ ਕਮਰਿਆਂ ਵਾਸਤੇ ਯੂਜ਼ ਹੁੰਦੇ ਸੀ, ਪਰ ਇਹਦੇ ਪਿੱਛੇ ਹੁਣ ਲਾਇਬ੍ਰੇਰੀ ਬਣਾਈ ਗਈ ਔਰ ਇਹ ਹਿੱਸਾ ਥੋੜਾ ਖਾਲੀ ਛੱਡਿਆ ਗਿਆ ਹੈ ਕਿ ਜੇਕਰ ਕੋਈ ਬੰਦਾ ਲਾਇਬ੍ਰੇਰੀ ਦੇ ਵਿੱਚ ਪੜ੍ਹਨ ਵਾਸਤੇ ਆਉਂਦਾ ਹੈ ਤਾਂ ਉਹ ਇੱਥੇ ਆ ਕੇ ਕੁਝ ਸਮਾਂ ਫ੍ਰੀ ਟਾਈਮ ਇੱਥੇ ਬਹਿ ਸਕਦਾ ਹੈ। ਅਤੇ ਖੂਬਸੂਰਤ ਗੱਲ ਇਹ ਹੈ ਕਿ ਵਕਤ ਦੇ ਨਾਲ ਜਿਵੇਂ ਜਿਵੇਂ ਵਕਤ ਚੇਂਜ ਹੋ ਰਿਹਾ, ਇਹਦੀ ਖੂਬਸੂਰਤੀ ਵਾਸਤੇ ਵੀ ਕੰਮ ਹੋ ਰਿਹਾ। ਇੱਥੇ ਜਿਹੜਾ ਵਾਈਟ ਵਾਸ਼ ਸਾਨੂੰ ਦੇਖਣ ਨੂੰ ਮਿਲਦਾ ਹੈ ਉਹ ਚਿੱਟੇ ਰੰਗ ਦਾ ਹੈ। ਉਹਦੇ ਉੱਤੇ ਦੇਖ ਸਕਦੇ ਹੋ ਤੁਸੀਂ ਕਿੱਦਾਂ ਖੂਬਸੂਰਤ ਮਹਿਰੂਨ ਕਲਰ ਦੀਆਂ ਜਿਹੜੀਆਂ ਪੱਟੀਆਂ ਦੇ ਨਾਲ ਬਾਰਡਰ ਬਣਾਏ ਗਏ ਹਨ ਅਤੇ ਇੱਥੇ ਬਹਿਣ ਦਾ ਸਿਸਟਮ ਵੀ ਬਹੁਤ ਵਧੀਆ ਹੈ। ਅੱਗੇ ਦੇਖੀਏ ਤਾਂ ਸਾਨੂੰ ਖੂਬਸੂਰਤ ਗਮਲੇ ਜਿਨ੍ਹਾਂ ਦੇ ਉੱਤੇ ਸਾਨੂੰ ਇੱਕ ਨੀਲੇ ਰੰਗ ਦੀ ਨਕਸ਼ਕਾਰੀ ਜੀ ਦੇਖਣ ਨੂੰ ਮਿਲਦੀ ਹੈ, ਇਹ ਸਾਰੇ ਪਾਸੇ ਹੀ ਰੱਖੇ ਗਏ ਹਨ। ਅਤੇ ਖੂਬਸੂਰਤ ਗੱਲ ਇਹ ਹੈ ਕਿ ਜਿਹੜਾ ਇੱਥੇ ਇਤਿਹਾਸ ਨੂੰ ਸਾਂਭ ਕੇ ਰੱਖਿਆ ਗਿਆ, ਇਤਿਹਾਸ ਨੂੰ ਪੜ੍ਹਨ ਵਾਸਤੇ ਲੋਕਾਂ ਦੇ ਵਾਸਤੇ ਜਿਹੜੀ ਸੁਵਿਧਾ ਦਿੱਤੀ ਗਈ ਹੈ, ਇਹ ਸਭ ਤੋਂ ਬਹੁਤ ਵਧੀਆ ਗੱਲ ਹੈ। ਔਰ ਮੇਰੇ ਸਾਹਮਣੇ ਉਹ ਤੁਸੀਂ ਆਰਚ ਦੇਖ ਰਹੇ ਹੋ, ਕਿੰਨੇ ਖੂਬਸੂਰਤ ਤਰੀਕੇ ਨਾਲ ਕੰਮ ਹੋਇਆ। ਜਿਹੜਾ ਅਗਲੇ ਪਾਸੇ ਤੁਸੀਂ ਆਰਚ ਦੇਖ ਰਹੇ ਹੋ ਉਹਦੇ ਵਿੱਚ ਸਾਨੂੰ ਪੁਰਾਣੀ ਚੀਜ਼ਾਂ, ਪੁਰਾਣਾ ਤਰਜ਼ ਦੇਖਣ ਨੂੰ ਮਿਲਦਾ, ਪਰ ਜਦੋਂ ਅਸੀਂ ਅੰਦਰ ਵਾਲੇ ਪਾਸੇ ਜਾਂਦੇ ਹਾਂ ਤੇ ਇਹ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਇੱਟਾਂ ਉਹਨੂੰ ਘੜ ਕੇ ਉਸੇ ਹੀ ਤਰ੍ਹਾਂ ਬਿਲਕੁਲ ਉਸੇ ਹੀ ਸ਼ਕਲ ਦੇ ਵਿੱਚ ਉਹਨੂੰ ਨਸਬ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਇਮਾਰਤ ਦੀ ਜਿਹੜੀ ਕੁੱਲ ਖੂਬਸੂਰਤੀ ਹੈ ਉਵੇਂ ਹੀ ਬਰਕਰਾਰ ਰਹੇ ਜਿਵੇਂ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਨ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਹਿੱਸੇ ਆ, ਮੈਂ ਉਹਨਾਂ ਦੀ ਤਰਫ ਵੀ ਤੁਹਾਨੂੰ ਲੈ ਕੇ ਚੱਲਾਂਗਾ ਤੇ ਉਹ ਵੀ ਤੁਹਾਨੂੰ ਦਿਖਾਵਾਂਗਾ। ਬਣੇ ਰਹੋ ਮੇਰੇ ਨਾਲ। ਮਿੱਤਰ ਪਿਆਰਿਓ, ਜਿਵੇਂ ਹੀ ਆਪਾਂ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਦੇ ਦੂਜੇ ਪਾਸੇ ਨੂੰ ਮੂਵ ਕਰ ਰਹੇ ਸੀ ਤੇ ਰਸਤੇ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਮੇਰੇ ਪਿੱਛੇ ਤੁਸੀਂ ਇੱਕ ਸਫੇਦ ਸੰਗੇ ਮਰਮਰ ਦਾ ਪੱਥਰ ਦੇਖ ਰਹੇ ਹੋ, ਜਿਹਨੂੰ ਬਹੁਤ ਸੁਚੱਜੇ ਤੇ ਸੁਖਾਲੇ ਢੰਗ ਦੇ ਨਾਲ ਦੀਵਾਰ ਦੇ ਵਿੱਚ ਨਸਬ ਕੀਤਾ ਗਿਆ ਹੈ। ਔਰ ਇਹਦੇ ਉੱਤੇ ਜਿਹੜੀ ਖੂਬਸੂਰਤ ਚੀਜ਼ ਦੇਖਣ ਯੋਗ ਹੈ ਉਹ ਇਹ ਹੈ ਕਿ ਇਹਦੇ ਉੱਤੇ ਜਿਹੜੇ ਚਿੱਤਰ ਘੜੇ ਗਏ ਹਨ, ਗਣੇਸ਼ ਜੀ ਅਤੇ ਦੇਵੀ ਮਾਤਾ ਜੀ ਉਹਨਾਂ ਦੇ ਚਿੱਤਰ ਇੱਥੇ ਸਾਨੂੰ ਦੇਖਣ ਨੂੰ ਮਿਲਦੇ ਹਨ। ਇਹਦੀ ਰਿਸੈਂਬਲੈਂਸ ਅਸੀਂ ਇੱਦਾਂ ਦੇਖ ਸਕਦੇ ਹਾਂ ਕਿ ਮਹਾਰਾਜਾ ਉਹਨਾਂ ਦੀ ਫੈਮਿਲੀ ਦੇ ਵਿੱਚ ਜਿਹੜੀ ਹਿੰਦੂ ਵਾਈਫ ਸਨ ਉਹਨਾਂ ਦੀਆਂ, ਸ਼ਾਇਦ ਇਹਨਾਂ ਦੀ ਜਿਹੜੀ ਰਿਸੈਂਬਲੈਂਸ ਹੈ ਉਹਨਾਂ ਦੇ ਨਾਲ ਮਿਲਦੀ ਹੋਵੇ ਤੇ ਉਹਨਾਂ ਦੀ ਖਾਤਰ ਇਹਨਾਂ ਚੀਜ਼ਾਂ ਨੂੰ ਇੱਥੇ ਲਗਾਇਆ ਗਿਆ ਹੋਵੇ। ਸੋ ਜਿਹੜਾ ਖੂਬਸੂਰਤ ਕੰਮ ਵਾਲ ਸਿਟੀ ਲਾਹੌਰ ਅਥਾਰਟੀ ਕਰ ਰਹੀ ਹੈ ਉਹ ਸਭ ਵਧੀਆ ਹੈ ਕਿ ਇਹਨਾਂ ਸਾਰੇ ਮੋਨੂਮੈਂਟਸ ਨੂੰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਲੇ ਦੇ ਹਰ ਪਾਸੇ ਦੇ ਵਿੱਚ ਖੂਬਸੂਰਤ ਤਰੀਕੇ ਦੇ ਨਾਲ ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਜਿੰਨੇ ਵੀ ਆਉਣ ਵਾਲੇ ਲੋਕ ਹੈ ਉਹ ਸਾਰੇ ਇਹਨਾਂ ਚੀਜ਼ਾਂ ਨੂੰ ਦੇਖ ਸਕਣ ਤੇ ਉਸ ਇਤਿਹਾਸ ਨੂੰ, ਜੇਕਰ ਕੋਈ ਹਿੰਦੂ ਮਤ ਦਾ ਬੰਦਾ ਅਪਣਾਉਂਦਾ ਤੇ ਕਹਿੰਦਾ ਕਿ ਇਸ ਕਿਲੇ ਦੇ ਅੰਦਰ 3 ਰਾਜ ਗੁਜ਼ਰੇ ਜਿਨ੍ਹਾਂ ਦੇ ਵਿੱਚ ਇੱਕ ਮੁਗਲ ਦੌਰ ਮਿਲਦਾ ਹੈ, ਸਿੱਖ ਰਾਜ ਮਿਲਦਾ ਹੈ, ਉਸ ਤੋਂ ਬਾਅਦ ਬ੍ਰਿਟਿਸ਼। ਤੇ ਜੇਕਰ ਹਿੰਦੂ ਧਰਮ ਦੀਆਂ ਚੀਜ਼ਾਂ ਵੀ ਸਾਨੂੰ ਇੱਥੇ ਸਾਫ਼ ਤੌਰ ਦੇ ਉੱਤੇ ਦੇਖਣ ਨੂੰ ਮਿਲਦੀਆਂ ਤੇ ਇੱਦਾਂ ਲੋਕ ਆਪਣੇ ਆਪ ਨੂੰ ਉਸ ਇਤਿਹਾਸ ਦੇ ਨਾਲ ਜੋੜ ਪਾਉਂਦੇ ਨੇ। ਇਸ ਤੋਂ ਬਾਅਦ ਮੈਂ ਮੂਵ ਕਰਾਂਗਾ ਉਹ ਛੱਤ ਦੀ ਤਰਫ, ਜਿਹੜੇ ਕਿ ਮਹਾਰਾਜਾ ਜੀ ਹੁਣਾਂ ਦੀ ਹਵੇਲੀ ਦੀ ਛੱਤ ਹੈ, ਜਿਹਦੇ ਅੰਦਰ ਵੀ ਕਮਰੇ ਮੌਜੂਦ ਹੈ ਤੇ ਉਹ ਛੱਤ ਦਾ ਮੰਜ਼ਰ ਵੀ ਤੁਹਾਨੂੰ ਵਿਖਾਵਾਂਗੇ। रहीम यार खान सब तो वखरी एक पहचान, गुर तो मिठी बोली, खेतां विच हरियाली ते अंब दी मिठास, वो जायका जो होर किते भी लभदा नहीं। हुन दुनिया वेखेगी रहीम यार खान दी जींदी जागदी जिंदगी दे रंग। हर दिन हर खबर सिर्फ चौपाल विच, आवाज तुहाडी चौपाल साडी। दिन लंघ गए सुखां वाले, गमां दी आ गई रात विबुलिया, कली जान ते कुप हनेरा, संगी छड़ के राह विच बुलिया। सियासी चालां दी बसात ते ए मोहरा ए कमाल, हर दिन सियासत ते मईशत दा हाल, कौन किस दे एजेंडे ते कर रहा है कम, अकवामे आलम दा किरदार की सही ते की गलत, ना माजी दियां गल्लां ना मुस्तकबिल दियां सोचां। वेखो अज दी गल, पीर तू बुध रात 9:05 ते सिर्फ चौपाल उत्ते। सज्जणा वे तू हासे दिते, दुख भी अच्छे खासे दिते, लोकां भी ते गल ही कीती,
ਤੂੰ ਤੇ ਖੋਲ ਖੁਲਾਸੇ ਦਿੱਤੇ। बदल रही है दुनिया, बदल रहा है पंजाब। सोशल मीडिया दे बदलदे ट्रेंड, साइंस दी तहकीक, जदीद टैक्नोलॉजी ते नवीआं दरियाफ्तां। ਅਸੀਂ ਦੱਸਾਂਗੇ ਤੁਹਾਨੂੰ ਸਾਇੰਸ ਤੇ ਟੈਕਨੋਲੋਜੀ ਦੇ ਮੈਦਾਨ ਵਿੱਚ ਪੰਜਾਬ ਵਿੱਚ ਹੋਣ ਵਾਲੀ ਤਰੱਕੀ ਬਾਰੇ। ਸਾਇੰਸ ਤੇ ਟੈਕਨੋਲੋਜੀ ਨਾਲ ਜੁੜੀ ਹਰ ਖਬਰ ਤੁਹਾਡੇ ਕੋਲ ਪਹੁੰਚੇਗੀ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਲਾਹੌਰ, ਦਾਤਾ ਦੀ ਨਗਰੀ, ਇੱਕ ਬੇਮਿਸਾਲ ਸ਼ਹਿਰ। ਲਾਹੌਰ ਹੈ, ਜ਼ਿੰਦਾ ਦਿਲਾਂ ਦਾ ਸ਼ਹਿਰ। ਜਿਹਨੇ ਲਾਹੌਰ ਨਹੀਂ ਤੱਕਿਆ ਉਹ ਜੰਮਿਆ ਹੀ ਨਹੀਂ। ਇਹ ਸਾਡਾ ਸ਼ਹਿਰ ਹੈ ਬਹਾਵਲਪੁਰ। ਖਾਬਾਂ ਤੇ ਉਮੰਗਾਂ ਨਾਲ ਲਬਰੇਜ਼। ਰਹੀਮ ਯਾਰ ਖਾਨ, ਸਭ ਤੋਂ ਵੱਖਰੀ ਤੇ ਖਾਸ ਪਹਿਚਾਨ। ਮੁਲਤਾਨ, ਸੂਫੀਆਂ ਤੇ ਔਲੀਆ ਦਾ ਸ਼ਹਿਰ, ਜਿੱਥੇ ਹਰ ਵਾਰ ਮੁਹੱਬਤ ਤੇ ਅਮਨ ਦੀ ਖੁਸ਼ਬੂ ਲੱਭਦੀ ਹੈ। ਵਾਹ ਵਾਹ, ਗੁਜਰਾਤ ਦੀ ਗੱਲ ਹੀ ਹੋ ਰਹੇ। ਮਿਹਨਤਕਸ਼ ਲੋਕ ਤੇ ਸਨਅਤ ਵਿੱਚ ਅੱਗੇ ਅੱਗੇ। ਗੁਜਰਾਂਵਾਲਾ, ਇੱਕ ਸਨਅਤੀ ਸ਼ਹਿਰ, ਖਾਬਿਆਂ ਦੇ ਸ਼ੌਕੀਨ ਤੇ ਪਹਿਲਵਾਨਾਂ ਦੀ ਸਰਜ਼ਮੀਨ। ਫੈਸਲਾਬਾਦ, ਉਹ ਸ਼ਹਿਰ ਜਿਨੇ ਟੈਕਸਟਾਈਲ ਇੰਡਸਟਰੀ ਵਿੱਚ ਦੁਨੀਆ ਨੂੰ ਦਿਖਾ ਦਿੱਤਾ ਕਿ ਪਾਕਿਸਤਾਨ ਵੀ ਕਿਸੇ ਤੋਂ ਘੱਟ ਨਹੀਂ। ਇਹ ਸਾਡਾ ਮਾਨ, ਸਾਡਾ ਮਾਨਚੈਸਟਰ। ਸਿਆਲਕੋਟ, ਅਲਾਮਾ ਇਕਬਾਲ ਦਾ ਸ਼ਹਿਰ, ਖੇਡਾਂ ਦੇ ਮੈਦਾਨਾਂ ਵਿੱਚ ਪਾਕਿਸਤਾਨ ਦਾ ਫਖਰ। ਸਰਗੋਦਾ, ਸ਼ਾਹੀਨਾਂ ਦੀ ਧਰਤੀ। ਇਹ ਉਹ ਥਾਂ ਹੈ ਜਿੱਥੇ ਹਵਾਵਾਂ ਵੀ ਹੌਸਲੇ ਨਾਲ ਵਸਦੀਆਂ ਨੇ। ਹੁਣ ਗੱਲ ਉਹੋ ਹੀ ਹੈ, ਸਾਡੀ ਬੋਲੀ, ਸਾਡੇ ਲੋਕ, ਸਾਡੀ ਸ਼ਾਨ, ਸਾਡੀ ਆਵਾਜ਼ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਅਸਲਾਂ ਨਾਲ ਜੇ ਨੇਕੀ ਕਰੀਏ ਨਸਲਾਂ ਤੱਕ ਨਹੀਂ ਭੁੱਲਦੇ। ਬਦ ਅਸਲਾਂ ਨਾਲ ਜੇ ਨੇਕੀ ਕਰੀਏ ਪੁੱਠੀਆਂ ਚਾਲਾਂ ਚੱਲਦੇ। ਕੀ ਤੁਸੀਂ ਜਾਣਦੇ ਹੋ ਪੰਜਾਬ ਦੇ ਪਹਿਲੇ ਮੁਸਲਮਾਨ ਗਵਰਨਰ ਸਰਦਾਰ ਅਬਦੁਲ ਰੱਬ ਨਿਸ਼ਤਰ ਸਨ। ਜੀ ਮਿੱਤਰ ਪਿਆਰਿਓ, ਤੁਸੀਂ ਮੇਰੇ ਪਿੱਛੇ ਜਿਹੜੀ ਪੂਰੀ ਇਮਾਰਤ ਦੇਖ ਰਹੇ ਹੋ, ਇਹ ਸਾਰੀ ਇਮਾਰਤ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਦਾ ਹਿੱਸਾ ਹੈ। ਪਹਿਲੇ ਮੈਂ ਬਿਲਕੁਲ ਅਗਲੇ ਪਾਸੇ ਮੌਜੂਦ ਸੀ, ਉੱਤੋਂ ਅਸੀਂ ਘੁੰਮਦੇ ਹੋਏ ਅਸੀਂ ਆਏ ਹਾਂ ਤੇ ਇਹ ਜਿਹੜਾ ਪਾਸਾ ਬਿਲਕੁਲ ਪਿਛਲਾ ਪਾਸਾ ਹੈ ਉਸ ਹਵੇਲੀ ਦਾ। ਮੇਰੇ ਜੇਕਰ ਇਸ ਪਾਸੇ ਮੈਂ ਤੁਹਾਨੂੰ ਦਿਖਾਵਾਂ, ਜੇ ਇੱਧਰ ਹੋਈਏ ਤੇ ਸਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਅੱਗੇ ਜਿਹੜਾ ਫਰੰਟ ਸਾਈਡ ਤੇ ਸਾਨੂੰ ਦੇਖਣ ਨੂੰ ਮਿਲਦਾ ਉਹ ਦੀਵਾਨੇ ਆਮ ਹੈ। ਦੀਵਾਨੇ ਆਮ ਦੇ ਬਿਲਕੁਲ ਪਿਛਲੇ ਪਾਸੇ ਉਹ ਦੌਲਤਖਾਨਾ ਹੈ ਜਿਹਦੇ ਅੰਦਰ ਖਜ਼ਾਨਾ ਰੱਖਿਆ ਜਾਂਦਾ ਸੀ। ਇਹਦਾ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਖੂਬਸੂਰਤੀ ਦੇ ਨਾਲ ਇਹਨੂੰ ਬਣਾਇਆ ਗਿਆ। ਪਰ ਵਕਤ ਦੇ ਅਸਾਰ ਇਹਦੇ ਤੇ ਵੀ ਨਜ਼ਰ ਆਉਂਦੇ ਨੇ ਕਿ ਵਕਤ ਨੇ ਇਹਨੂੰ ਵੀ ਬਹੁਤ ਸਾਰਾ ਨੁਕਸਾਨ ਪਹੁੰਚਾਇਆ ਹੈ। ਬਲਕਿ ਇਹ ਚੀਜ਼ ਤੇ ਅਸੀਂ ਹੁਣ ਨਹੀਂ ਜਾਵਾਂਗੇ ਕਿਉਂਕਿ ਸਾਡਾ ਮੇਨ ਮਕਸਦ ਹੈ ਮਹਾਰਾਜਾ ਖੜਕ ਸਿੰਘ ਦੀ ਹਵੇਲੀ। ਇਸ ਪਾਸੇ ਤੋਂ ਹੁੰਦੇ ਹੋਏ ਸਾਨੂੰ ਪੌੜੀਆਂ ਮਿਲਦੀਆਂ ਬਿਲਕੁਲ ਮੇਰੇ ਸੱਜੇ ਪਾਸੇ, ਜਿਨ੍ਹਾਂ ਪੌੜੀਆਂ ਤੋਂ ਚੜ੍ਹਦੇ ਹੋਏ ਅਸੀਂ ਮਹਾਰਾਜਾ ਖੜਕ ਸਿੰਘ ਦੀ ਜਿਹੜੀ ਹਵੇਲੀ ਆ ਉਹਦੇ ਉਤਲੇ ਪਾਸੇ ਜਾਵਾਂਗੇ ਤੇ ਉਹਨੂੰ ਅਸੀਂ ਦੇਖਾਂਗੇ। ਤੁਸੀਂ ਆਓ ਬਣੇ ਰਹੋ ਮੇਰੇ ਨਾਲ, ਤੁਹਾਨੂੰ ਮੈਂ ਲੈ ਕੇ ਚੱਲਣਾ ਉਸ ਛੱਤ ਦੇ ਉੱਤੇ ਤੇ ਉਹੀ ਇਤਿਹਾਸਿਕ ਪੌੜੀਆਂ ਦੇ ਉੱਤੇ ਜਿੱਥੋਂ ਮਹਾਰਾਜਾ ਹੁਣੀ ਆਪ ਦੇ ਵੇਲੇ ਦੇ ਵਿੱਚ ਉੱਤੇ ਜਾਣ ਵਾਸਤੇ ਯੂਜ਼ ਕਰਦੇ ਸਨ। ਉਸੇ ਰਸਤੇ ਤੋਂ ਹੁੰਦੇ ਹੋਏ ਅਸੀਂ ਉੱਤੇ ਜਾਵਾਂਗੇ। ਜੀ ਮਿੱਤਰ ਪਿਆਰਿਓ, ਉਹ ਪੌੜੀਆਂ ਚੜ੍ਹਦੇ ਹੋਏ ਮੈਂ ਆ ਗਿਆ ਉਹ ਛੱਤ ਦੇ ਉੱਤੇ ਜਿਹੜੀ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਦੀ ਛੱਤ ਹੈ। ਅੱਗੇ ਤੁਸੀਂ ਦੇਖ ਸਕਦੇ ਹੋ ਇੱਕ ਖੂਬਸੂਰਤ ਸਿਹਨ ਨਜ਼ਰ ਆ ਰਿਹਾ ਹੈ। ਮੇਰੇ ਪਿੱਛੇ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਜਿਹੜੇ ਸਾਨੂੰ ਥੰਮ ਪਿੱਲਰ ਨਜ਼ਰ ਆ ਰਹੇ ਹਨ, ਇਹ ਇਸ ਚੀਜ਼ ਦੀ ਅਕਾਸੀ ਕਰਦੇ ਕਿ ਪਿੱਲਰਾਂ ਦੇ ਉੱਤੇ ਇੱਕ ਛੱਤ ਮੌਜੂਦ ਸੀ ਜਿਹੜੇ ਸਮੇਂ ਦੇ ਨਾਲ
ਢਹਿ ਢੇਰੀ ਹੋ ਗਈ। ਅੱਛਾ, ਸਭ ਤੋਂ ਵਧੀਆ ਗੱਲ ਜਿਹੜੀ ਮੈਂ ਤੁਹਾਨੂੰ ਦੱਸਦਾ ਚੱਲਾਂ ਕਿ ਇਸ ਹਿੱਸੇ ਨੂੰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਬਹੁਤ ਸਾਰਾ ਨੁਕਸਾਨ ਪਹੁੰਚਿਆ ਲੱਗਦਾ ਹੈ, ਹਾਲਾਤ ਦਾ, ਮੌਸਮ ਦਾ ਕਹਿ ਸਕਦੇ ਹਾਂ। ਉਹਦੀ ਵਜ੍ਹਾ ਇਹ ਵੀ ਹੋ ਸਕਦੀ ਹੈ ਕਿ ਇਹ ਜਿਹੜੀ ਜਗ੍ਹਾ, ਇਹ ਜਿਹੜੀ ਹਵੇਲੀ ਹੈ, ਬਾਕੀ ਸਾਰੇ ਕਿਲੇ ਤੋਂ ਸਭ ਤੋਂ ਉੱਚੇ ਸਥਾਨ ਦੇ ਉੱਤੇ ਇਹ ਹਵੇਲੀ ਹੈ। ਤੇ ਇਹ ਉਚਾਈ ਦੇ ਉੱਤੇ ਹੋਣ ਕਰਕੇ ਮਾਹੌਲ ਦਾ ਅਸਰ ਇਹਦੇ ਉੱਤੇ ਡਾਇਰੈਕਟ ਹੁੰਦਾ ਸੀ, ਜਿਹਦੇ ਕਰਕੇ ਇਹਦੀ ਇਮਾਰਤ ਜ਼ਿਆਦਾ ਡੈਮੇਜ ਹੋਈ ਲੱਗ ਰਹੀ ਹੈ ਸਾਨੂੰ। ਜੀ ਮਿੱਤਰ ਪਿਆਰਿਓ, ਆਓ ਮੈਂ ਤੁਹਾਨੂੰ ਦਿਖਾਉਣਾ ਹੈ ਕਿ ਇਹ ਤੁਸੀਂ ਦੇਖ ਰਹੇ ਹੋ ਕਿ ਇੱਕ ਖੂਬਸੂਰਤ ਤਰਤੀਬ ਜਿਹੜੇ ਪਿੱਲਰਾਂ ਦੀ ਸਾਨੂੰ ਨਜ਼ਰ ਆ ਰਹੀ ਹੈ, ਜਿਹੜੇ ਥੰਬ ਬਣੇ ਹੋਏ ਨਜ਼ਰ ਆ ਰਿਹਾ। ਇਹ ਵੇਖੋ, ਇਹਦੇ ਉੱਤੇ ਨਾ ਸਾਨੂੰ ਸੀਮਟ ਵੀ ਦੇਖਣ ਨੂੰ ਮਿਲ ਰਿਹਾ। ਇਹ ਸੀਮਟ ਇਸ ਗੱਲ ਦਾ ਪ੍ਰਦਰਸ਼ਨ ਕਰਦਾ ਹੈ ਕਿ ਜੀ ਇਹਦੇ ਉੱਤੇ ਬਾਅਦ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਸੰਭਾਲਣ ਵਾਸਤੇ ਇਹਦੇ ਉੱਤੇ ਕੰਮ ਕੀਤਾ ਗਿਆ ਇਮਾਰਤ ਦੇ ਉੱਤੇ। ਤੇ ਇਹਦੇ ਵਿੱਚ ਸਾਨੂੰ ਸੀਮਟ ਦੇਖਣ ਨੂੰ ਮਿਲ ਰਿਹਾ ਕਿ ਜਿਵੇਂ ਕਿ ਅਸੀਂ ਦੇਖਣਾ ਪਿਛਲੇ ਤਰਜ਼ ਦੀਆਂ ਜਿੰਨੀਆਂ ਇਮਾਰਤਾਂ ਉਹਦੇ ਵਿੱਚ ਚੂਨਾ ਗਾਰਾ ਜਾਂ ਛੋਟੀ ਇੱਟ ਜਾਂ ਉਹਦੇ ਵਿੱਚ ਹੋਰ ਦਾਲਾਂ ਦਾ ਮਿਕਸਚਰ ਯੂਜ਼ ਹੁੰਦਾ ਸੀ, ਪਰ ਇਹ ਸੀਮਟ ਵਗੈਰਾ ਮਜ਼ਬੂਤੀ ਵਾਸਤੇ ਨਹੀਂ ਸੀ ਯੂਜ਼ ਹੁੰਦਾ, ਕਿਸੇ ਉਸ ਸਮੇਂ ਦੇ ਵਿੱਚ ਸੀਮਟ ਵਗੈਰਾ ਹੁੰਦਾ ਨਹੀਂ ਸੀ। ਸੋ ਇਹਦੇ ਅੰਦਰ ਸਾਨੂੰ ਲੱਕੜੀ ਵੀ ਦੇਖਣ ਨੂੰ ਮਿਲਦੀ ਹੈ ਇਹਨੂੰ ਸੰਭਾਲਣ ਵਾਸਤੇ, ਇਹਦੀ ਮਜ਼ਬੂਤੀ ਨੂੰ ਕਾਇਮ ਰੱਖਣ ਵਾਸਤੇ। ਤੇ ਇਹ ਜਿਹੜਾ ਸੀਗਾ ਇਹ ਪਾਸਾ ਬਿਲਕੁਲ ਇਹਦੇ ਉੱਤੇ ਨਾ ਛੱਤ ਹੁੰਦਾ ਸੀ, ਕਹਿ ਸਕਦੇ ਹਾਂ, ਜਿਹੜਾ ਕਿ ਇੱਕ ਇਮਾਰਤ ਦੇ ਅੱਗੇ ਬਰਾਂਡੇ ਦਾ ਕੰਮ ਸਾਨੂੰ ਦਿੰਦੀ ਸੀ ਇਹ ਜਿਹੜੀ ਜਗ੍ਹਾ। ਤੇ ਇਹਦੇ ਉੱਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਕਿੰਨੇ ਖੂਬਸੂਰਤ ਸਾਨੂੰ ਇਹ ਮਿਲਦੀਆਂ ਛੋਟੇ ਛੋਟੇ ਦੀਵੇ ਬਾਲਣ ਵਾਸਤੇ ਇਹਨਾਂ ਨੂੰ ਬਣਾਇਆ ਗਿਆ ਸੀ ਕਿ ਮਹਾਰਾਜਾ ਦੀ ਹਵੇਲੀ ਦੇ ਵਿੱਚ ਜਦੋਂ ਕਦੇ ਦੀਵੇ ਜਲਾਣੇ ਹੁੰਦੇ ਸੀ ਤੇ ਇਹਨਾਂ ਦੇ ਵਿੱਚ ਰੱਖ ਕੇ ਦੀਵੇ ਜਲਾਏ ਜਾਂਦੇ ਸੀ। ਔਰ ਇਹ ਖੂਬਸੂਰਤ ਤਰਤੀਬ ਦੇ ਨਾਲ ਸਾਨੂੰ ਥੱਲੋਂ ਇੱਕ ਪੂਰਾ ਮਿਹਰਾਬੀ ਸ਼ਕਲ ਦੇ ਵਿੱਚ ਤੇ ਮਿਹਰਾਬ ਦੀ ਸ਼ਕਲ ਦੇ ਛੋਟੇ ਛੋਟੇ ਸਾਨੂੰ ਇਹ ਦਲੀਚੇ 'ਚ ਦੇਖਣ ਨੂੰ ਮਿਲਦੇ ਨੇ। ਇਸ ਤੋਂ ਇਲਾਵਾ ਅਗਰ ਮੈਂ ਪਿੱਛੇ ਚੱਲਦਾ ਚੱਲਾਂ ਤੇ ਪਿੱਛੇ ਇੱਕ ਇਮਾਰਤ ਜਿਹੜੀ ਬਾਅਦ ਦੇ ਵਕਤ ਦੀ ਵੀ ਸਾਨੂੰ ਨਜ਼ਰ ਆ ਰਹੀ ਹੈ, ਮੇਰੇ ਖਿਆਲ ਨਾਲ ਵੱਡੀ ਇੱਟ ਦੇ ਨਾਲ ਕੰਸਟਰਕਟ ਕੀਤੀ ਗਈ ਹੈ। ਸ਼ਾਇਦ ਇਹ ਇਮਾਰਤ ਬਾਥਰੂਮ ਦੇ ਤੌਰ ਤੇ ਯੂਜ਼ ਹੁੰਦੀ ਰਹੀ ਹੈ ਬਾਅਦ ਦੇ ਵਿੱਚ, ਤਾਂ ਕਰਕੇ ਇਹਨੂੰ ਕੰਸਟਰਕਟ ਕੀਤਾ ਗਿਆ। ਤੇ ਜੇ ਇਸ ਤੋਂ ਅਗਲੇ ਪਾਸੇ ਜਾ ਕੇ ਦੇਖੀਏ ਤੇ ਇਹ ਹਿੱਸਾ ਇਦਾਂ ਲੱਗਦਾ ਕਿ ਇਹ ਓਪਨ ਹਿੱਸਾ ਸੀਗਾ ਪਹਿਲੇ ਵੀ ਇਹ ਜਿਹੜਾ ਇਹ ਵਾਲਾ ਹਿੱਸਾ ਸਾਨੂੰ ਓਪਨ ਸਪੇਸ ਦੇਖਣ ਨੂੰ ਮਿਲਦੀ ਹੈ। ਔਰ ਇਹਦੇ ਜਿਹੜੀ ਇਸ ਸਮੇਂ ਇੱਥੇ ਇੱਟ ਮੌਜੂਦ ਹੈ, ਇੱਥੇ ਉਹ ਵੱਡੀ ਇੱਟ ਮੌਜੂਦ ਹੈ ਜਿਹੜੀ ਕਿ ਬਾਅਦ ਦੇ ਵਿੱਚ ਲਾਈ ਹੋਈ ਹੈ। ਔਰ ਉਸ ਤੋਂ ਅਗਲੇ ਦੂਸਰੇ ਪਾਸੇ ਜਾਈਏ ਤੇ ਉਹ ਜਿਹੜਾ ਸੇਮ ਦੀ ਸਾਰੀ ਇੱਟ ਹੈ ਉਹ ਛੋਟੀ ਇੱਟ ਦੇ ਨਾਲ ਬਣਾਈ ਗਈ ਹੈ। ਇਸ ਤੋਂ ਇਲਾਵਾ ਹੋਰ ਮੈਂ ਤੁਹਾਨੂੰ ਦੱਸਦਾ ਚੱਲਾਂ ਕਿ ਜਿਹੜੇ ਪਿੱਛੇ ਸਾਨੂੰ ਦੇਖਣ ਨੂੰ ਮਿਲ ਰਿਹਾ ਇਹਦੇ ਵਿੱਚ ਵੀ ਸੇਮ ਉਹੀ ਤਰਤੀਬ ਜਿਹੜੀ ਪਿੱਛੋਂ ਅਸੀਂ ਦੇਖ ਰਹੇ ਹਾਂ ਛੋਟੇ ਛੋਟੇ ਦਲੀਚਿਆਂ ਦੀ, ਉਹ ਸਾਨੂੰ ਪੂਰੇ ਇਮਾਰਤ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਜੇਕਰ ਅਸੀਂ ਉੱਤੇ ਦੇਖੀਏ ਤੇ ਉੱਤੇ ਵੀ ਬੜੀ ਖੂਬਸੂਰਤੀ ਦੇ ਨਾਲ ਪੱਤੀਆਂ ਦੇ ਜਿਹੜੇ ਨਕਸ਼ ਹੈ ਉਹ ਬਣਾਏ ਗਏ ਆ, ਜਿਹੜੇ ਕਿ ਉਹਨਾਂ ਦੀਆਂ ਨੁੱਕਰਾਂ ਦੇ ਉੱਤੇ ਦੀਵਾਰ ਦੀ ਸਾਨੂੰ ਦੇਖਣ ਨੂੰ ਮਿਲਦੇ ਹਨ। ਇਸ ਤੋਂ ਇਲਾਵਾ ਮੈਂ ਅਗਲੇ ਪਾਸੇ ਜਾਣਾ ਤੇ ਇਸ ਇਮਾਰਤ ਦੇ ਅੰਦਰ ਜਾਂਦੇ ਹਾਂ, ਅਸੀਂ ਦੇਖਦੇ ਹਾਂ ਇਸ ਇਮਾਰਤ ਦੇ ਅੰਦਰ ਹੋਰ ਸਾਨੂੰ ਕੀ ਕੀ ਦੇਖਣ ਨੂੰ ਮਿਲਦਾ ਹੈ। ਬਣੇ ਰਹੋ ਮੇਰੇ ਨਾਲ। ਹਾਂਜੀ ਦਰਸ਼ਕੋ, 350 ਸਾਲ ਜਾਂ ਘੱਟੋ ਘੱਟ 300 ਸਾਲ ਪੁਰਾਣੀ ਉਸ ਹਵੇਲੀ ਦੇ ਅੰਦਰ ਦਾਖਲ ਹੋ ਗਏ ਹਾਂ, ਜਿਹੜੀ ਕਿ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਹੈ। ਦਿਖਾਉਂਦਾ ਚੱਲਾਂ ਕਿ ਇਹ ਇੱਕ ਛੋਟਾ ਜਿਹਾ ਸਾਨੂੰ ਕਮਰਾ ਦੇਖਣ ਨੂੰ ਮਿਲਦਾ ਹੈ। ਇਸ ਕਮਰੇ ਦੇ ਵਿੱਚ ਵੀ ਅਗਰ ਮੈਂ ਤੁਹਾਨੂੰ ਦਿਖਾਵਾਂ ਤੇ ਸਭ ਤੋਂ ਪਹਿਲੇ ਤੁਸੀਂ ਇਹ ਦੇਖ ਸਕਦੇ ਹੋ ਇਮਾਰਤ ਦੇ ਉੱਤੇ ਇਹ ਸਾਨੂੰ ਚਿੱਤਰਕਾਰੀ ਇੱਥੇ ਸਾਨੂੰ ਦੇਖਣ ਨੂੰ ਮਿਲ ਰਹੀ ਹੈ, ਇਸ ਪਾਸੇ ਵੀ ਦੇਖਣ ਨੂੰ ਮਿਲ ਰਹੀ ਹੈ। ਔਰ ਇਸ ਤੋਂ ਇਲਾਵਾ ਜੇ ਅਸੀਂ ਉੱਤੇ ਇਮਾਰਤ ਦੇਖਦੇ ਹਾਂ ਉਹਦੇ ਉੱਤੇ ਵੀ ਸਾਨੂੰ ਪੇਂਟਿੰਗ ਦਾ ਨਕਸ਼ਕਾਰੀ ਦਾ ਰੰਗ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ ਔਰ ਬਹੁਤ ਹੀ ਖੂਬਸੂਰਤ ਉਹ ਕੰਮ ਦੇਖਣ ਨੂੰ ਮਿਲਦਾ। ਔਰ ਉੱਤੇ ਜਿਹੜੀ ਇਹਦੀ ਛੱਤ ਹੈ ਜਿਹੜੀ ਕਿ ਬਾਅਦ ਦੇ ਵਿੱਚ ਤਬਦੀਲ ਕੀਤੀ ਗਈ ਹੈ, ਹੁਣ ਲੱਕੜ ਦੇ ਉੱਤੇ ਛੱਤ ਬਣਾਈ ਗਈ ਹੈ ਜੇਕਰ ਤੁਸੀਂ ਦੇਖ ਸਕੋ। ਤੇ ਉਹ ਬੜੀ ਖੂਬਸੂਰਤੀ ਦੇ ਨਾਲ ਉਹ ਛੱਤ ਦਾ ਕੰਮ ਕੀਤਾ ਗਿਆ ਕਿਉਂਕਿ ਇਹਨੂੰ ਰੀਸਟੋਰ ਕੀਤਾ ਜਾ ਰਿਹਾ। ਸ਼ਾਇਦ ਇਮਾਰਤ ਇੰਨਾ ਭਾਰ ਨਹੀਂ ਝੱਲ ਸਕਦੀ, ਇਹਦੇ ਉੱਤੇ ਸੀਮਟ ਦੀ ਜਿਹੜੀ ਛੱਤ ਹੈ ਉਹ ਨਹੀਂ ਬਣਾਈ ਗਈ, ਲੱਕੜ ਦੀ ਛੱਤ ਬਣਾਈ ਗਈ ਹੈ ਤਾਂ ਕਿ ਇਹ ਆਪਣੇ ਭਾਰ ਦੇ ਉੱਤੇ ਕੰਟਰੋਲ ਰਵੇ ਔਰ ਇਹ ਡਿੱਗੇ ਨਾ। ਇਸ ਤੋਂ ਇਲਾਵਾ ਮੈਂ ਤੁਹਾਨੂੰ ਲੈ ਕੇ ਚੱਲਾਂ ਦੂਸਰੇ ਪਾਸੇ। ਜਿੱਦਾਂ ਹੀ ਅਸੀਂ ਇਸ ਕਮਰੇ ਤੋਂ ਅੱਗੇ ਐਂਟਰ ਹੁੰਦੇ ਹਾਂ ਤੇ ਸਾਨੂੰ ਇੱਕ ਬਹੁਤ ਹੀ ਖੂਬਸੂਰਤ ਹਾਲ ਦੇਖਣ ਨੂੰ ਮਿਲਦਾ ਹੈ, ਜਿਵੇਂ ਕਿ ਘਰਾਂ ਦੇ ਵਿੱਚ ਡਾਈਨਿੰਗ ਏਰੀਆ ਜਿਹਨੂੰ ਕਹਿ ਸਕਦੇ ਹਾਂ ਅਸੀਂ। ਹੋ ਸਕਦਾ ਕਿ ਮਹਾਰਾਜਾ ਦੀ ਹਵੇਲੀ ਦਾ ਉਹ ਡਾਈਨਿੰਗ ਏਰੀਆ ਹੋਵੇ। ਇਸ ਪਾਸੇ ਵੀ ਦਰਵਾਜ਼ਾ, ਇਸ ਪਾਸੇ ਵੀ ਦਰਵਾਜ਼ਾ, ਇੱਧਰ ਸਾਨੂੰ ਵੱਖਰੇ ਸਾਰੇ ਦਰਵਾਜ਼ੇ ਦੇਖਣ ਨੂੰ ਮਿਲਦੇ ਨੇ। ਮੇਰੇ ਸਾਹਮਣੇ ਪਾਸੇ ਇੱਕ ਕਮਰਾ ਔਰ ਇੱਕ ਕਮਰਾ ਮੇਰੇ ਬਿਲਕੁਲ ਇਸ ਪਾਸੇ। ਤੇ ਇਸ ਪਾਸੇ ਅਗਰ ਦੇਖੀਏ ਤੇ ਸਾਨੂੰ ਥੋੜ੍ਹੀਆਂ ਜਿਹੀਆਂ ਸੀੜੀਆਂ ਉੱਤੇ ਜਾਣ ਵਾਸਤੇ ਮਿਲਦੀਆਂ ਤੇ ਨਾਲ ਇਸ ਪਾਸੇ ਵੀ ਸਾਨੂੰ ਬਹੁਤ ਖੂਬਸੂਰਤ ਕਮਰੇ ਦੇਖਣ ਨੂੰ ਮਿਲਦੇ ਨੇ। ਇਸ ਇਮਾਰਤ ਦੇ ਉੱਤੇ ਵੀ ਮਿੱਤਰ ਪਿਆਰਿਓ ਲੱਕੜ ਦੇ ਬੜੀ ਖੂਬਸੂਰਤ ਕੰਮ ਕੀਤਾ ਗਿਆ, ਗਾਡਰ ਲੱਕੜ ਦੇ ਰੱਖੇ ਗਏ ਹਨ ਔਰ ਜਿਹੜੇ ਬਾਲੇ ਆ ਉਹ ਵੀ ਲੱਕੜ ਦੇ ਆ ਤੇ ਵਿੱਚ ਪੱਖਰ ਯੂਜ਼ ਕੀਤਾ ਗਿਆ ਤਾਂ ਕਿ ਇਸ ਇਮਾਰਤ ਦਾ ਸੰਤੁਲਨ ਬਰਕਰਾਰ ਰਹੇ। ਔਰ ਇਹਦੀ ਉਚਾਈ ਵੀ ਕਾਫੀ, ਇਹਦੀ ਉਚਾਈ ਦੇਖੀਏ ਤੇ ਮੇਰੇ ਖਿਆਲ ਨਾਲ 30-35 ਫੁੱਟ ਤੇ ਦੀ ਉਚਾਈ ਘੱਟੋ ਘੱਟ ਹੋਣੀ ਹੈ। ਔਰ ਜਿਸ ਖੂਬਸੂਰਤੀ ਦੇ ਨਾਲ ਇਹਨੂੰ ਬਣਾਇਆ ਗਿਆ, ਸਾਹਮਣੇ ਅਗਰ ਇਸ ਪਾਸੇ ਦੇਖੀਏ ਤੇ ਸਾਨੂੰ ਉੱਤਲੇ ਪਾਸੇ ਦੇ ਚਿੱਟਾ ਜਿਹੜਾ ਵਾਈਟ ਵਾਸ਼ ਹੈ ਜਾਂ ਸੰਗੇ ਮਰਮਰ ਦੇਖਣ ਨੂੰ ਮਿਲਦਾ, ਜਿਹਦੇ ਅੰਦਰ ਵੀ ਪੱਤੀਆਂ ਦੇ ਨਕਸ਼ ਦੇਖਣ ਨੂੰ ਮਿਲਦੇ ਹਨ। ਅਤੇ ਲੱਗ ਰਿਹਾ ਕਿ ਸ਼ਾਇਦ ਸਮੇਂ ਦੇ ਨਾਲ ਇੱਥੇ ਕੋਈ ਚੀਜ਼ਾਂ ਵੀ ਲਗਾਈਆਂ ਗਈਆਂ ਹੁਣ, ਪਰ ਜਿਵੇਂ ਜਿਵੇਂ ਵਕਤ ਤਬਦੀਲ ਹੋਇਆ ਤੇ ਉਹ ਚੀਜ਼ਾਂ ਨੂੰ ਇੱਥੋਂ ਕੱਢ ਲਿਆ ਗਿਆ। ਤੇ ਇਸ ਪਾਸੇ ਦੇਖੀਏ ਤੇ ਇੱਕ ਖੂਬਸੂਰਤ ਸਾਨੂੰ ਅੱਗ
ਬਾਲਣ ਵਾਸਤੇ ਉਹ ਚਿਮਨੀ ਵੀ ਦੇਖਣ ਨੂੰ ਮਿਲਦੀ ਹੈ। ਹੋ ਸਕਦਾ ਇਹ ਬਾਦਸ਼ਾਹ ਦੇ ਵੇਲੇ ਦੀ ਹੋਵੇ ਜਾਂ ਬ੍ਰਿਟਿਸ਼ ਰਾਜ ਦੇ ਵੇਲੇ ਇਹਨੂੰ ਯੂਜ਼ ਕੀਤਾ ਜਾਂਦਾ ਹੋਵੇ। ਤੇ ਸਾਨੂੰ ਇੱਥੇ ਦਰਵਾਜ਼ੇ ਦੇਖਣ ਨੂੰ ਨਹੀਂ ਮਿਲਦੇ ਕਿਉਂਕਿ ਇਹਦੇ ਜਿਹੜੇ ਦਰਵਾਜ਼ੇ ਲੱਕੜ ਖਰਾਬ ਹੋ ਗਿਆ ਸੀ, ਉਹ ਲੱਕੜ ਇਹਨਾਂ ਨੇ ਬਾਹਰ ਕੱਢ ਕੇ ਰੱਖੇ ਹੋਏ ਹਨ। ਤੇ ਇਹ ਜਿਹੜਾ ਕਮਰਾ ਜਿੱਥੇ ਮੈਂ ਜਾ ਰਿਹਾ, ਇੱਥੇ ਵੀ ਇੱਕ ਸਾਨੂੰ ਕਮਰਾ ਦੇਖਣ ਨੂੰ ਮਿਲਦਾ ਹੈ। ਇਸ ਕਮਰੇ ਦੇ ਬਿਲਕੁਲ ਪਿਛਲੇ ਪਾਸੇ ਵੀ ਇੱਕ ਕਮਰਾ ਦੇਖਣ ਨੂੰ ਮਿਲਦਾ ਹੈ ਔਰ ਨਾਲ ਹੀ ਉਸ ਪਾਸੇ ਵੀ ਇੱਕ ਕਮਰਾ ਹੈ। ਤੇ ਜੇਕਰ ਅਸੀਂ ਅੰਦਾਜ਼ਾ ਲਾਈਏ, ਇਸ ਕਮਰੇ ਦੀ ਖੂਬਸੂਰਤੀ ਦੂਜੇ ਕਮਰਿਆਂ ਨਾਲੋਂ ਜ਼ਿਆਦਾ ਹੈ। ਜਿੱਥੋਂ ਤੱਕ ਮੇਰਾ ਅੰਦਾਜ਼ਾ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਕਮਰਾ ਹੈ ਇਹ ਸ਼ਾਇਦ ਮਹਾਰਾਜਾ ਖੜਕ ਸਿੰਘ ਦਾ ਹੋਵੇ, ਕਿਉਂਕਿ ਇਹਦੀ ਇੱਕ ਵੱਡੀ ਵਜ੍ਹਾ ਹੈ। ਮੈਂ ਤੁਹਾਨੂੰ ਦਿਖਾਉਂਦਾ ਚੱਲਾਂ ਕਿ ਇਸ ਪਾਸੇ ਜੇਕਰ ਦੇਖੀਏ ਤਾਂ ਸਾਨੂੰ ਇੱਕ ਖੂਬਸੂਰਤ ਛੋਟਾ ਜਿਹਾ ਹਮਾਮ ਵੀ ਨਜ਼ਰ ਆ ਰਿਹਾ ਹੈ। ਪਰ ਦਰਸ਼ਕੋ, ਇੱਕ ਗੱਲ ਇੱਥੇ ਦੇਖਣ ਯੋਗ ਹੈ ਕਿ ਇਹ ਇੱਦਾਂ ਲੱਗ ਰਿਹਾ ਜਿਵੇਂ ਕਿ ਪਹਿਲੇ ਪੂਰਿਆ ਹੋਇਆ ਸੀ ਤੇ ਬਾਅਦ ਦੇ ਵਿੱਚ ਇਹਨੂੰ ਪੱਟ ਕੇ ਦੁਬਾਰਾ ਇੱਥੋਂ ਕੱਢਿਆ ਗਿਆ, ਕਿਉਂਕਿ ਇਹ ਇਮਾਰਤਾਂ ਬਾਅਦ ਦੇ ਵਿੱਚ ਬ੍ਰਿਟਿਸ਼ ਦੇ ਕੋਲ ਵੀ ਰਹੀਆਂ ਤੇ ਸ਼ਾਇਦ ਉਹਨਾਂ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਵਿਗਾੜਿਆ ਹੋਵੇ, ਇਹਨਾਂ ਦੀ ਸ਼ਕਲ ਨੂੰ ਆਪਣੇ ਹਿਸਾਬ ਦੇ ਨਾਲ ਜਿੱਦਾਂ ਉਹਨਾਂ ਨੂੰ ਜ਼ਰੂਰਤ ਸੀ ਤੇ ਉਹਨਾਂ ਨੂੰ ਚੇਂਜ ਕੀਤਾ ਹੋਏ। ਹਾਂਜੀ, ਇਸ ਤੋਂ ਇਲਾਵਾ ਅਸੀਂ ਜੇਕਰ ਦੇਖੀਏ ਤੇ ਇਸ ਪਾਸੇ ਸਾਨੂੰ ਖੂਬਸੂਰਤ ਬਾਰੀਆਂ ਦੇਖਣ ਨੂੰ ਮਿਲਦੀਆਂ, ਪਰ ਇਹ ਮੈਨੂੰ ਲੱਗਦਾ ਕਿ ਜਿਹੜੀ ਇਹ ਬਾਰੀਆਂ ਬਾਅਦ ਦੇ ਵਿੱਚ ਬਣਾਈਆਂ ਗਈਆਂ, ਇਹਦੇ ਵਿੱਚ ਜਿਹੜਾ ਲੱਕੜ ਉਹ ਪੁਰਾਣਾ ਨਹੀਂ ਦੇਖਣ ਨੂੰ ਮਿਲ ਰਿਹਾ, ਨਵਾਂ ਦੇਖਣ ਨੂੰ ਮਿਲਦਾ। ਪਰ ਇਸ ਪਾਸੇ ਵੀ ਖੂਬਸੂਰਤ ਹਵਾ ਵਾਸਤੇ, ਰੋਸ਼ਨੀ ਵਾਸਤੇ ਬਣਾਈ ਗਈ ਇਹ ਜਿਹੜੀ ਖਿੜਕੀ ਦੇਖਣ ਨੂੰ ਮਿਲ ਰਹੀ ਹੈ। ਔਰ ਇਸ ਪਾਸੇ ਵੀ ਆਈਏ ਸਾਨੂੰ ਤੇ ਇੱਕ ਛੋਟਾ ਜਿਹਾ ਕਮਰਾ ਸਾਨੂੰ ਦੇਖਣ ਨੂੰ ਮਿਲ ਰਿਹਾ ਸਾਹਮਣੇ। ਕਹਿ ਸਕਦੇ ਹਾਂ ਕਿ ਸ਼ਾਇਦ ਸਟੋਰ ਰੂਮ ਹੋਵੇ ਜਿਹਦੇ ਵਿੱਚ ਸਮਾਨ ਰੱਖਿਆ ਜਾਂਦਾ ਹੋਵੇ। ਇਸ ਤੋਂ ਬਾਅਦ ਮੈਂ ਤੁਹਾਨੂੰ ਉਸ ਹਮਾਮ ਦੇ ਅੰਦਰ ਲੈ ਕੇ ਜਾਣਾ, ਹਮਾਮ ਦੀ ਉਹ ਖੂਬਸੂਰਤੀ ਵੀ ਦਿਖਾਉਣਾ ਕਿ ਉਸ ਵੇਲੇ ਦਾ ਹਮਾਮ ਜਿਹੜਾ ਮਹਾਰਾਜਾ ਯੂਜ਼ ਕਰਦਾ ਸੀ, ਉਹਦੇ ਅੰਦਰ ਕਿਹੜੀਆਂ ਸਹੂਲਤਾਂ ਸੀ ਤੇ ਉਹਦੇ ਅੰਦਰ ਦਾ ਜਿਹੜਾ ਨਕਸ਼ ਹੈ ਉਹ ਕਿਵੇਂ ਬਣਾਇਆ ਗਿਆ। ਮੈਂ ਜਾਣਾ ਉਸ ਹਮਾਮ ਦੇ ਅੰਦਰ, ਤੁਸੀਂ ਵੀ ਮੇਰੇ ਨਾਲ ਆਓ ਤੇ ਦੇਖੋ ਕਿੰਨੀ ਖੂਬਸੂਰਤੀ ਦੇ ਨਾਲ ਇਹਦਾ ਕੰਮ ਕੀਤਾ ਗਿਆ ਹੈ। ਜੀ ਮਿੱਤਰ ਪਿਆਰਿਓ, ਇਸ ਸਮੇਂ ਮੈਂ ਉਸ ਹਮਾਮ ਦੇ ਵਿੱਚ ਮੌਜੂਦ ਹਾਂ ਜਿਹੜਾ ਕਿ ਮਹਾਰਾਜਾ ਹਮਾਮ ਯੂਜ਼ ਕਰਦੇ ਸਨ। ਔਰ ਸਾਹਮਣੇ ਮੇਰੇ ਉਹ ਹੋਦੀ ਮੌਜੂਦ ਹੈ ਜਿਹਦੇ ਅੰਦਰ ਪਾਣੀ ਸਟੋਰ ਕਰਕੇ ਤੇ ਉਹ ਬਾਥ ਲੈਂਦੇ ਸਨ। ਔਰ ਜੇਕਰ ਨਾਲ ਦੇਖੀਏ ਤੇ ਸਾਨੂੰ ਇੱਕ ਨਾਲ ਰਸਤਾ ਵੀ ਦੇਖਣ ਨੂੰ ਮਿਲਦਾ, ਸ਼ਾਇਦ ਇਹ ਪਾਣੀ ਦੀ ਸਪਲਾਈ ਦਾ ਰਸਤਾ ਹੈ। ਇਸ ਤੋਂ ਇਲਾਵਾ ਛੋਟੇ ਜਿਹੜੇ ਸਾਨੂੰ ਪਾਈਪ ਮਿਲਦੇ ਨੇ ਪਾਣੀ ਦੀ ਸਪਲਾਈ ਦੇ, ਔਰ ਸੀਮੈਂਟ ਦੇ ਬਣੇ ਹੋਏ ਜਿਹੜੇ ਕਿ ਪਾਈਪ ਹੈ, ਕਿਉਂਕਿ ਉਸ ਸਮੇਂ ਦੇ ਵਿੱਚ ਪਲਾਸਟਿਕ ਤਾਂ ਹੁੰਦਾ ਨਹੀਂ ਸੀ ਤੇ ਸ਼ਾਇਦ ਉਸ ਤਰੀਕੇ ਦੇ ਨਾਲ ਕਿਸੇ ਤਰੀਕੇ ਦਾ ਮਿੱਟੀ ਦੇ ਜਿਹੜੇ ਪਾਈਪ ਹੈ ਉਹ ਬਣਾਏ ਗਏ। ਉਹ ਇੱਧਰ ਦੇਖੀਏ ਜੇਕਰ ਅਸੀਂ ਤੇ ਇੱਥੇ ਸਾਨੂੰ ਇੱਕ ਉੱਚੀ ਜਿਹੀ ਜਗ੍ਹਾ ਮਿਲਦੀ ਹੈ, ਸ਼ਾਇਦ ਇਹ ਚੇਂਜਿੰਗ ਰੂਮ ਵਾਸਤੇ ਯੂਜ਼ ਕੀਤਾ ਜਾਂਦਾ ਹੋਵੇ, ਕਿਉਂਕਿ ਇਹ ਇੱਥੋਂ ਸਾਨੂੰ ਸੀੜੀਆਂ ਉੱਤੇ ਜਾਂਦੀਆਂ ਹੋਈਆਂ ਮਿਲਦੀਆਂ ਜਾਂ ਉਹਨਾਂ ਦੇ ਬੈਠਣ ਦਾ ਕੋਈ ਆਰਾਮ ਕਰਨ ਦੀ ਕੋਈ ਜਗ੍ਹਾ ਹੋਵੇ ਹਮਾਮ ਦੇ ਅੰਦਰ ਹੀ। ਔਰ ਜੇਕਰ ਦੇਖੀਏ ਦੀਵਾਰਾਂ ਦੇ ਉੱਤੇ, ਤੇ ਦੀਵਾਰਾਂ ਦੇ ਉੱਤੇ ਸਾਨੂੰ ਪੁਰਾਣੇ ਜਿਹੜੇ ਨਕਸ਼ ਦੇਖਣ ਨੂੰ ਮਿਲਦੇ, ਜਿਹਦੇ ਵਿੱਚ ਸਾਨੂੰ ਦਰਖਤ ਦੇਖਣ ਨੂੰ ਮਿਲਦੇ ਨੇ, ਫੁੱਲ ਪੱਤੀਆਂ ਦੇਖਣ ਨੂੰ ਮਿਲਦੀਆਂ। ਉਸ ਤੋਂ ਇਲਾਵਾ ਛੱਤ ਦੇ ਉੱਤੇ ਦੇਖੀਏ ਤੇ ਛੱਤ ਦੇ ਉੱਤੇ ਉਹ ਸੂਰਜ ਦੇ ਚਿੰਨ੍ਹ ਵੀ ਦੇਖਣ ਨੂੰ ਮਿਲਦੇ ਨੇ ਜੋ ਕਿ ਉਸ ਵੇਲੇ ਦੇ ਵਿੱਚ ਬਣਾਏ ਜਾਂਦੇ ਸਨ। ਸੋ ਫੁੱਲ ਇਮਾਰਤ ਜੇਕਰ ਆਪਣੀ ਜੋਬਨ ਦੇ ਵਿੱਚ ਹੁੰਦੀ, ਜੇ ਅਸਲ ਹਾਲਤ ਦੇ ਵਿੱਚ ਹੁੰਦੀ ਤੇ ਇਹਦਾ ਜਿਹੜਾ ਹੁਸਨ ਹੈ ਉਹ ਹੋਰ ਹੀ ਹੋਣਾ ਸੀ। ਪਰ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਮੇਂ ਦੇ ਨਾਲ, ਵਕਤ ਗੁਜ਼ਰਨ ਦੇ ਨਾਲ ਇਹਦੀ ਸੇਵਾ ਸੰਭਾਲ ਨਹੀਂ ਹੋਈ, ਇਹਨੂੰ ਉਸ ਤਰ੍ਹਾਂ ਦੇ ਨਾਲ ਨਹੀਂ ਸੰਭਾਲਿਆ ਗਿਆ ਕਿ ਇਹ ਆਪਣੀ ਹਾਲਤ ਦੇ ਵਿੱਚ ਬਰਕਰਾਰ ਰਹਿ ਸਕੇ। ਔਰ ਉਸ ਤੋਂ ਇਲਾਵਾ 3 ਸਰਕਾਰਾਂ ਇੱਥੇ ਗੁਜ਼ਰੀਆਂ ਤੇ ਤਿੰਨਾਂ ਨੇ ਆਪਣੇ ਮੁਤਾਬਿਕ ਕੁਝ ਨਾ ਕੁਝ ਇਹਦੇ ਵਿੱਚ ਚੇਂਜਿੰਗਾਂ ਕੀਤੀਆਂ, ਜਿਹਦੇ ਕਰਕੇ ਇਹਦਾ ਜਿਹੜਾ ਉਹ ਕਲੈਕਟਿਵ ਹੁਸਨ ਹੈ ਉਹ ਬਰਕਰਾਰ ਨਹੀਂ ਰਿਹਾ। ਹਾਂਜੀ ਦਰਸ਼ਕੋ, 350 ਸਾਲ ਜਾਂ 300 ਸਾਲ ਵੀ ਕਹਿ ਸਕਦੇ ਅਸੀਂ ਪੁਰਾਣੀ ਉਸ ਹਵੇਲੀ ਦੇ ਵਿੱਚ ਮੌਜੂਦ ਹਾਂ ਜਿਹਨੂੰ ਖੜਕ ਸਿੰਘ ਦੀ ਹਵੇਲੀ ਕਿਹਾ ਜਾਂਦਾ ਹੈ। ਔਰ ਉਹਨਾਂ ਦੇ ਹਮਾਮ ਦੇ ਅੰਦਰ ਮੈਂ ਮੌਜੂਦ ਹਾਂ। ਇਸ ਹਮਾਮ ਦੇ ਵਿੱਚ ਅਗਰ ਚੱਪੇ ਤੇ ਦੇਖੀਏ ਤੇ ਅਚੰਭੇ ਦੀਆਂ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਦੇਖ ਸਕਦੇ ਹੋ ਸਾਹਮਣੇ ਛੋਟੀਆਂ ਆਰਚਾਂ, ਉਸ ਤੋਂ ਇਲਾਵਾ ਸਾਹਮਣੇ ਹਵਾ ਵਾਸਤੇ ਇਹ ਆਰਚਾਂ ਸ਼ਾਇਦ ਥੱਲੋਂ ਹਵਾ ਦਾ ਕੰਮ ਕਰਦੀਆਂ ਸਨ। ਉਸ ਪਾਸੇ ਉੱਤੇ ਦੇਖੀਏ ਤੇ ਉੱਤੇ ਵੀ ਬੜੇ ਖੂਬਸੂਰਤ ਸਾਨੂੰ ਰੋਸ਼ਨਦਾਨ ਦੇਖਣ ਨੂੰ ਮਿਲਦੇ ਹਨ ਤਰਤੀਬ ਦੇ ਨਾਲ। ਔਰ ਇਹਦੇ ਵਿੱਚ ਸਭ ਤੋਂ ਵਧੀਆ ਗੱਲ ਇਹ ਹੈ ਕਿ ਹਵਾ ਦੇ ਗੁਜ਼ਰ ਵਾਸਤੇ ਬੜਾ ਵਧੀਆ ਸਿਸਟਮ ਬਣਾਇਆ ਗਿਆ, ਜਿਹੜਾ ਕਿ ਉਸ ਵੇਲੇ ਦੇ ਵਿੱਚ ਇੱਕ ਆਮ ਚੀਜ਼ ਸੀਗੀ ਕਿ ਚੀਜ਼ ਇਮਾਰਤਾਂ ਨੂੰ ਠੰਡਾ ਰੱਖਣ ਵਾਸਤੇ ਗਰਮੀਆਂ ਦੇ ਵਿੱਚ ਤੇ ਇਹ ਸਾਰਾ ਸਿਸਟਮ ਬਣਾਇਆ ਜਾਂਦਾ ਸੀ। ਇੱਕ ਸ਼ਹਿਰ ਜਿਹੜਾ ਸਭ ਨੂੰ ਆਪਣੇ ਵੱਲ ਖਿੱਚਦਾ ਹੈ। ਦਰਿਆਏ ਸਿੰਧ ਦੇ ਕਿਨਾਰੇ ਤੇ ਵਸਦਾ ਅਟਕ ਸ਼ਹਿਰ, ਜਿਸ ਨੂੰ 1904 ਵਿੱਚ ਜ਼ਿਲ੍ਹਾ ਦਾ ਦਰਜਾ ਦਿੱਤਾ ਗਿਆ ਤੇ 1908 ਵਿੱਚ ਇਸ ਸ਼ਹਿਰ ਨੂੰ ਕੈਂਬਲਪੁਰ ਦੇ ਨਾਂ ਨਾਲ ਦੁਬਾਰਾ ਤਾਮੀਰ ਕੀਤਾ ਗਿਆ। ਅਟਕ ਸ਼ਹਿਰ ਦੀ ਇੱਕ ਤਾਰੀਖੀ ਪਹਿਚਾਣ ਹੈ ਉਹ ਕਿਲਾ ਜਿਹੜਾ ਮੁਗਲ ਸ਼ਹਿਨशाह ਅਕਬਰ ਆਜ਼ਮ ਨੇ ਬਣਵਾਇਆ ਸੀ। ਮਾਜ਼ੀ ਤੋਂ ਹਾਲ ਤੱਕ
ਅਟਕ ਸ਼ਹਿਰ ਨੇ ਕਈ ਨਸ਼ੇ ਫਰਾਜ਼ ਵੇਖੇ ਨੇ ਤੇ ਅੱਜ ਇਹ ਸ਼ਹਿਰ ਕਿਸ ਰੰਗ ਵਿੱਚ ਸਾਡੇ ਸਾਹਮਣੇ ਖਲੋਤਾ ਹੈ। ਅਟਕ ਸ਼ਹਿਰ ਦੀ ਹਰ ਖਬਰ ਹੁਣ ਤੁਹਾਨੂੰ ਮਿਲੇਗੀ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਨਾ ਗਰੀਬ ਵੇਖ ਕੇ ਹੱਸਿਆ ਕਰ, ਨਾ ਬੁਰੀ ਨਜ਼ਰ ਨਾਲ ਤੱਕਿਆ ਕਰ। ਲੋਕਾਂ ਦੇ ਐਬ ਲੱਭਣਾ ਏ ਫਰੀਦਾ, ਕਦੀ ਆਪਣੇ ਅੰਦਰ ਤੱਕਿਆ ਕਰ। ਪੰਜਾਬ ਦੀ ਹਰ ਗਲੀ ਹਰ ਨੁੱਕਰ ਵਿੱਚ ਲੁਕੀ ਪਈ ਏ ਇੱਕ ਕਹਾਣੀ, ਇੱਕ ਜਜ਼ਬਾ ਜਿਹੜਾ ਦੁਨੀਆ ਬਦਲ ਸਕਦਾ ਹੈ। ਇਹ ਨੇ ਉਹ ਹੈਰਾਨਕੁਨ ਕਾਮਯਾਬੀਆਂ, ਉਹ ਅਣਸੁਣੀਆਂ ਕਹਾਣੀਆਂ, ਉਹ ਕਾਰਨਾਮੇ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਖਾਸ। ਪੰਜਾਬ ਦੇ ਉਭਰਦੇ ਸਿਤਾਰੇ, ਪੰਜਾਬ ਦੀ ਪਹਿਚਾਨ। ਵੇਖੋ ਆਏ ਪੰਜਾਬੀ ਛਾਏ ਪੰਜਾਬੀ, ਬੁੱਧ ਰਾਤ 11:05 ਤੇ ਸਿਰਫ ਚੌਪਾਲ ਉੱਤੇ। ਕੀ ਤੁਸੀਂ ਜਾਣਦੇ ਹੋ ਪਾਕਪਤਨ ਦਾ ਪੁਰਾਣਾ ਨਾਂ ਅਜੋਧਨ ਸੀ। ਪੀਪਲਸ ਪਾਰਟੀ ਨੂੰ ਆਜ਼ਾਦ ਕਸ਼ਮੀਰ ਦੇ ਵਿੱਚ ਇਹ ਜਿਹੜੀ ਤਹਿਰੀਕੇ ਆਦਮ ਇਤਮਾਦ ਹੈ ਇਹ ਲਿਆਉਣ ਦੀ ਜ਼ਰੂਰਤ ਕਿਉਂ ਪਈ? ਪੀਪਲ ਪਾਰਟੀ ਨੇ ਇੱਕ ਆਪਸ਼ਨ ਦਿੱਤੀ ਹੈ ਕਿ ਇਸ ਨਾਇਲ ਹਕੂਮਤ ਤੋਂ ਜਾਨ ਛੁਡਵਾਉਣ ਵਾਸਤੇ ਪੀਪਲ ਪਾਰਟੀ ਇਹ 6-8 ਮਹੀਨੇ ਦੀ ਹਕੂਮਤ ਲੈਣ ਨੂੰ ਤਿਆਰ ਬੈਠੀ ਹੈ। ਕੋਈ ਐਸੀ ਸ਼ਰਾਰਤ ਜਿਹੜੀ ਅੱਜ ਤੱਕ ਯਾਦ ਹੋਵੇ ਤੇ ਜਿਹਦੇ ਤੇ ਕਦੀ ਮਾਰ ਵੀ ਪਈ ਹੋਵੇ? ਸਰ ਮਾਰ ਤੇ ਮੈਨੂੰ ਜ਼ਿੰਦਗੀ 'ਚ 2 ਵਾਰੀ ਪਈ ਹੈ, ਡਾਂਟ ਬਹੁਤ ਵਾਰੀ ਪਈ ਔਰ ਸ਼ਰਾਰਤਾਂ ਵੀ ਇੰਨੀਆਂ ਨੇ ਕਿ ਲਿਸਟ ਕਿੱਥੋਂ ਸ਼ੁਰੂ ਕਰਾਂ। 27ਵੀਂ ਆਇਨੀ ਤਰਮੀਮ ਰੀਸੈਂਟਲੀ ਆਈ ਹੈ ਸਰ। ਕੋਈ ਕਹਿ ਰਹੇ ਨੇ ਕਿ ਜਿਹਦੇ ਨਾਲ ਜਮਹੂਰੀਅਤ ਮਜ਼ਬੂਤ ਹੋਈ ਹੈ, ਕੋਈ ਕਹਿ ਰਿਹਾ ਕਿ ਜਿਹਦੇ ਨਾਲ ਜਮਹੂਰੀਅਤ ਕਮਜ਼ੋਰ ਹੋਈ ਹੈ। ਨਹੀਂ, ਮੇਰਾ ਤਾਂ ਖਿਆਲ ਇਹਦੇ ਨਾਲ ਕੋਈ ਮੁਖਤਲਿਫ ਆ ਰਹਾ ਨਹੀਂ ਹੈ ਤੇ ਜਿੰਨਾ ਪਾਸ ਕਰਾਈ ਉਹ ਵੀ ਕਹਿ ਰਹੇ ਨੇ ਕਿ ਇਹਦੇ ਨਾਲ ਜਮਹੂਰੀਅਤ ਕਮਜ਼ੋਰ ਹੀ ਹੋਏਗੀ। ਆ ਜਿਹੜਾ ਨਵਾਂ ਮਸਲਾ ਸ਼ੁਰੂ ਹੋਇਆ ਜੀ ਗਾਲ ਕੱਢਣ ਵਾਲਾ, ਹੁਣ ਉਹਦੇ ਉੱਤੇ ਜਿਹੜਾ ਨਾ ਸਜ਼ਾ ਦਿੱਤੀ ਜਾਏਗੀ। ਅਸੀਂ ਤਾਂ ਜੇ ਗੁੱਸੇ 'ਚ ਹੋਈਏ ਤਾਂ ਗਾਲ ਕੱਢ ਦਿੰਦੇ ਆ, ਜੇ ਅਸੀਂ ਖੁਸ਼ ਹੋਈਏ ਤਾਂ ਗਾਲ ਕੱਢ ਦਿੰਦੇ ਆ। ਇਹ ਨਹੀਂ ਹੁੰਦਾ ਕਿ ਤੁਸੀਂ ਇੱਕ ਬੰਦੇ ਦੇ ਮੂੰਹ 'ਚ ਗਾਲ ਨਿਕਲ ਗਈ ਤੇ ਉਹਨੇ ਜਾ ਕੇ ਪੁਲਿਸ ਵਿੱਚ ਰਿਪੋਰਟ ਕਰ ਦੇਣਾ ਔਰ ਉਹਨੂੰ ਸਜ਼ਾ ਹੋ ਜਾਣੀ ਹੈ। ਅਸੀਂ ਤਾਂ ਸੁਣਿਆ ਕਿ ਤੁਸੀਂ ਆਮ ਪਬਲਿਕ ਵਾਸਤੇ ਵੀ ਗਵਰਨਰ ਹਾਊਸ ਦੇ ਦਰਵਾਜ਼ੇ ਖੋਲ ਦਿੱਤੇ ਨੇ। ਨੰਬਰ 1 ਪ੍ਰਾਇੋਰਟੀ ਹੈ ਕਿ ਆਮ ਪਬਲਿਕ ਵਾਸਤੇ ਦਰਵਾਜ਼ੇ ਵੀ ਖੋਲਣੇ, ਉਹਨਾਂ ਇੱਜ਼ਤ ਵੀ ਦੇਣੀ, ਉਹਨਾਂ ਫੈਸਿਲਿਟੇਟ ਵੀ ਕਰਨਾ, ਉਹਨਾਂ ਦੀ ਗੱਲ ਵੀ ਸੁਣਨੀ, ਉਹਨਾਂ ਨਾਲ ਖੜਾ ਵੀ ਹੋਣਾ। ਸਿਆਸੀ ਗਹਿਮਾ ਗਹਿਮੀ ਚੱਲ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈ। ਮੁਲਕ ਨੂੰ ਕਿੰਨਾ ਨੁਕਸਾਨ ਪਹੁੰਚਾਵਾਂਗੇ। ਸਾਡੀ ਜਿਹੜੀ ਪਹਿਲੇ ਹੀ ਪੋਲੀਟੀਕਲ ਇਨਸਟੇਬਿਲਿਟੀ ਇਤਨੀ ਜ਼ਿਆਦਾ ਵਧੀ ਹੋਈ ਹੈ, ਉਹ ਘਟ ਨਹੀਂ ਹੋਏਗੀ, ਉਹ ਤਾਂ ਬਲਕਿ ਵੱਧ ਜਾਏਗੀ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਚਕਵਾਲ ਝੀਲਾਂ ਦੀ ਧਰਤੀ, ਉਹ ਸ਼ਹਿਰ ਜਿੱਥੇ ਹਰ ਪਾਸੇ ਤਾਰੀਖ ਦੇ ਗਹਿਰੇ ਨਕਸ਼ ਬਿਖਰੇ ਪਏ ਨੇ। ਪਹਾੜਾਂ ਦੇ ਸਿਲਸਿਲੇ, ਦਿਲਕਸ਼ ਮਕਾਮਾਤ ਤੇ ਅਮੀਰ ਤੈਮੂਰ ਮਹਿਮੂਦ ਗਜ਼ਨਵੀ ਤੋਂ ਲੈ ਕੇ ਅਕਬਰ ਆਜ਼ਮ ਤੱਕ ਹੁਕਮਰਾਨਾਂ ਦੇ ਆਵਣ ਜਾਵਣ ਦੀਆਂ ਕਹਾਣੀਆਂ ਇਸ ਧਰਤੀ ਨਾਲ ਜੁੜੀਆਂ ਹੋਈਆਂ ਨੇ। ਤਾਰੀਖੀ ਕਟਾਸ ਰਾਜ ਮੰਦਰ ਤੇ ਦੁਨੀਆ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀ ਦੇ ਆਸਾਰ ਇੱਥੇ ਮੌਜੂਦ ਨੇ। ਮਾਜ਼ੀ ਤੋਂ ਹਾਲ ਤੱਕ ਇਸ ਸ਼ਹਿਰ ਦੀ ਦਾਸਤਾਨ ਤੇ ਇੱਥੇ ਦੀ ਰੋਜ਼ਮਰਰਾ ਜ਼ਿੰਦਗੀ ਦਾ ਹਾਲ ਅਸੀਂ ਤੁਹਾਨੂੰ ਦਿਖਾਵਾਂਗੇ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਝੂਠ ਆਖਾਂ ਤੇ ਕੁਝ ਬਚਦਾ ਏ, ਸੱਚ ਆਖਿਆਂ ਭਾਂਬੜ ਮੱਚਦਾ ਏ। ਜੀ ਦੋਹਾਂ ਗੱਲਾਂ ਤੂੰ ਜੱਚਦਾ ਏ, ਜੱਚ ਜੱਜ ਕੇ ਜੀਭਾ ਕਹਿੰਦੀ ਏ, ਮੂੰਹ ਆਈ ਬਾਤ ਨ ਰਹਿੰਦੀ ਏ। ਸਿਆਲਕੋਟ ਸ਼ਾਇਰ ਮਸ਼ਰਕ ਅਲਾਮਾ ਇਕਬਾਲ ਦਾ ਸ਼ਹਿਰ, ਖੇਲ ਦੇ ਮੈਦਾਨਾਂ ਵਿੱਚ ਫਖਰ ਦੀ ਪਹਿਚਾਨ। ਇਹ ਸ਼ਹਿਰ ਸਿਰਫ ਖੇਡਾਂ ਦਾ ਸਾਮਾਨ ਨਹੀਂ ਬਣਾਉਂਦਾ, ਬਲਕਿ ਖਾਬਾਂ ਨੂੰ ਹਕੀਕਤ ਬਣਾ ਦਿੰਦਾ ਹੈ। ਸਿਆਲਕੋਟ ਦੀਆਂ ਗਲੀਆਂ ਤੇ ਮੈਦਾਨ, ਬਾਜ਼ਾਰਾਂ ਤੇ ਰੋਜ਼ਗਾਰ ਦੀ ਜ਼ਿੰਦਗੀ ਤੱਕ, ਹੁਣ ਇਹ ਹਰ ਖਬਰ ਹੋਵੇ ਤੁਹਾਡੇ ਨਾਲ
ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਜੀ ਦਰਸ਼ਕੋ, 350 ਸਾਲ ਪੁਰਾਣੀ ਤੁਸੀਂ ਹਮਾਮ ਦੀ ਉਸ ਹੋਦੀ ਨੂੰ ਦੇਖ ਰਹੇ ਹੋ ਜਿਹਦੇ ਅੰਦਰ ਪਾਣੀ ਸਟੋਰ ਕੀਤਾ ਜਾਂਦਾ ਸੀ ਔਰ ਬਾਦਸ਼ਾਹ ਆਪਣੇ ਵੇਲੇ ਦੇ ਵਿੱਚ ਇਸ਼ਨਾਨ ਕਰਦਾ ਸੀ। ਇਸ ਤੋਂ ਇਲਾਵਾ ਸਾਹਮਣੇ ਖੂਬਸੂਰਤ ਦਰਵਾਜ਼ਾ ਜਿਹਦੇ ਵਿੱਚੋਂ ਸਾਨੂੰ ਬਾਹਰੋਂ ਹਵਾ ਦਾ ਇੱਕ ਖੂਬਸੂਰਤ ਸਿਸਟਮ ਦੇਖਣ ਨੂੰ ਮਿਲਦਾ ਹੈ ਕਿ ਹਵਾ ਇੱਥੋਂ ਆ ਕੇ ਕ੍ਰੋਸ ਹੋ ਕੇ ਜਾ ਸਕੇ। ਇਸ ਤੋਂ ਇਲਾਵਾ ਇਹਨਾਂ ਦਰਵਾਜ਼ਿਆਂ ਵਿੱਚ ਲੱਕੜੀ ਦਾ ਕੰਮ ਵੀ ਦੇਖਣ ਨੂੰ ਮਿਲ ਰਿਹਾ, ਜਿਹੜੀ ਕਿ ਅੰਦਰ ਸਾਨੂੰ ਤੁਸੀਂ ਲੱਕੜੀ ਦੇਖ ਰਹੇ ਹੋ। ਸਮੇਂ ਨੇ ਇਸ ਇਮਾਰਤ ਨੂੰ ਖਸਤਾ ਹਾਲ ਕੀਤਾ, ਜਿਹਦੇ ਵਿੱਚ ਸਾਨੂੰ ਪਾਟੀਆਂ ਦੀਵਾਰਾਂ ਵੀ ਨਜ਼ਰ ਆ ਰਹੀਆਂ। ਇਸ ਤੋਂ ਇਲਾਵਾ ਜੋ ਦੂਸਰੇ ਪਾਸੇ ਤੇ ਆਉਂਦੇ ਆ ਤੇ ਸਾਨੂੰ ਬਹੁਤ ਹੀ ਖੂਬਸੂਰਤ ਫਰੈਸਕੋ ਪੇਂਟਿੰਗ ਦਾ ਕੰਮ ਦੇਖਣ ਨੂੰ ਮਿਲ ਰਿਹਾ। ਮਹਾਰਾਜਾ ਦੇ ਉਸ ਹਮਾਮ ਨੂੰ ਦੇਖੀਏ ਤੇ ਸਾਹਮਣੇ ਉੱਤੇ ਮਹਿਰਾਬਦਾਰ ਛੱਤ ਨਜ਼ਰ ਆਉਂਦੀ ਹੈ, ਜਿਹਦੇ ਅੰਦਰ ਇੱਕ ਬਹੁਤ ਖੂਬਸੂਰਤ ਪੱਤੀ ਸਾਨੂੰ ਦੇਖਣ ਨੂੰ ਮਿਲਦੀ, ਜਿਹੜੀ ਕਿ ਫੁੱਲ ਦੀ ਪੱਤੀ ਬਣਾਈ ਗਈ ਹੈ। ਦੂਸਰੇ ਪਾਸੇ ਅਗਰ ਦੇਖੀਏ ਬਿਲਕੁਲ ਮੇਰੇ ਸਾਹਮਣੇ ਤੇ ਫਰੈਸਕੋ ਪੇਂਟਿੰਗ ਦਾ ਖੂਬਸੂਰਤ ਕੰਮ ਇਸ ਹਮਾਮ ਦੇ ਅੰਦਰ ਦੇਖਣ ਨੂੰ ਮਿਲ ਰਿਹਾ, ਜਿਹਦੇ ਅੰਦਰ ਲਾਲ ਰੰਗ, ਗੁਲਾਬੀ ਅਤੇ ਹਰੇ ਰੰਗ ਨੂੰ ਬਹੁਤ ਜ਼ਿਆਦਾ ਵਰਤੋਂ ਕੀਤੀ ਗਈ ਹੈ। ਸਾਹਮਣੇ ਉੱਤੇ ਦੇਖੀਏ ਤੇ ਇੱਕ ਖੂਬਸੂਰਤ ਗਮਲਾ ਮਿਲਦਾ, ਜਿਹਦੇ ਅੰਦਰ ਬਹੁਤ ਹੀ ਖੂਬਸੂਰਤ ਪੱਤੀਆਂ ਬਣਾਈਆਂ ਗਈਆਂ। ਉਹਦੇ ਦੋਨਾਂ ਸਾਈਡ ਦੇ ਉੱਤੇ ਇੱਕ ਖੂਬਸੂਰਤ ਲੰਬੀਆਂ ਪੱਤੀਆਂ ਬਣਾਈਆਂ ਗਈਆਂ। ਬਿਲਕੁਲ ਇਸ ਪਾਸੇ ਦੀਵਾਰ ਤੇ ਦੇਖੀਏ ਤੇ ਇੱਕ ਪੇੜ ਨਜ਼ਰ ਆਉਂਦਾ ਹੈ। ਸ਼ਾਇਦ ਇਹ ਜਿਹੜਾ ਪੇੜ ਨਜ਼ਰ ਆ ਰਿਹਾ ਇਹ ਕੇਲੇ ਦੇ ਦਰਖਤ ਦਾ ਇੱਕ ਬਹੁਤ ਖੂਬਸੂਰਤ ਪੇੜ ਨੂੰ ਨਕਸ਼ ਕੀਤਾ ਗਿਆ ਦੀਵਾਰ ਦੇ ਉੱਤੇ, ਔਰ ਬਿਲਕੁਲ ਆਰਚ ਦੇ ਉੱਤੇ ਵੀ ਖੂਬਸੂਰਤ ਉਹ ਪੇਂਟਿੰਗ ਦੇਖਣ ਨੂੰ ਮਿਲ ਰਹੀ ਹੈ ਔਰ ਨਕਸ਼ ਨਿਗਾਰੀ ਦੇਖਣ ਨੂੰ ਮਿਲ ਰਹੀ ਹੈ। ਇਸ ਪਾਸੇ ਅਗਰ ਦੇਖੀਏ ਤਾਂ ਇੱਕ ਬਹੁਤ ਹੀ ਖੂਬਸੂਰਤ ਸ਼ਾਇਦ ਸਰੋਂ ਦਾ ਦਰਖਤ ਜਿਹੜਾ ਹੈਗਾ ਉਹਨੂੰ ਘੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਵਿੱਚ ਜਾਨਵਰਾਂ ਦੇ ਚਿੱਤਰ ਅਤੇ ਮੋਰ ਪੰਖ ਵੀ ਨਜ਼ਰ ਆ ਰਹੇ ਨੇ, ਕਿਉਂਕਿ ਇਹ ਦੀਵਾਰ ਕਾਫੀ ਖਸਤਾ ਹਾਲ ਹੋ ਗਈ ਹੈ, ਪੁਰਾਣੀ ਹੋ ਗਈ ਹੈ, ਔਰ ਉਹ ਜਿਹੜੇ ਚਿੱਤਰ ਨੇ ਵਾਜ਼ਿਆ ਨਜ਼ਰ ਨਹੀਂ ਆ ਰਹੇ, ਪਰ ਫਿਰ ਵੀ ਸਾਨੂੰ ਕਿਤੇ ਕਿਤੇ ਮੋਰ ਦੀ ਝਲਕ ਵੀ ਦੇਖਣ ਨੂੰ ਮਿਲਦੀ ਹੈ। ਹੋਰ ਜਿਹੜੇ ਪਰਿੰਦੇ ਆ ਉਹ ਵੀ ਦੇਖਣ ਨੂੰ ਮਿਲ ਰਹੇ ਨੇ, ਔਰ ਇੱਥੇ ਸਾਨੂੰ ਇੱਕ ਬੋਰਡ ਵੀ ਨਜ਼ਰ ਆ ਰਿਹਾ ਹੈ। ਸ਼ਾਇਦ ਇਹ ਜਿਹੜਾ ਬੋਰਡ ਹੈ ਬਾਅਦ ਦੇ ਵਿੱਚ ਜਦੋਂ ਬ੍ਰਿਟਿਸ਼ ਰਾਜ ਦੇ ਸਮੇਂ ਇਹਨੂੰ ਇੱਥੇ ਲਗਾਇਆ ਗਿਆ ਹੋਵੇ। ਔਰ ਇੱਧਰ ਦੇਖੀਏ ਜੇਕਰ ਤੇ ਖੂਬਸੂਰਤ ਇੱਕ ਹਵਾ ਦਾ ਸਿਸਟਮ ਰੱਖਣ ਵਾਸਤੇ ਰੋਸ਼ਨੀ ਦਾ ਸਿਸਟਮ ਰੱਖਣ ਵਾਸਤੇ ਇਹ ਜਿਹੜਾ ਰੋਸ਼ਨਦਾਨ ਬਣਾਇਆ ਗਿਆ, ਇਹਦੇ ਉੱਤੇ ਵੀ ਬਿਲਕੁਲ ਇੱਕ ਰੋਸ਼ਨਦਾਨ ਹੈ। ਇਸ ਪਾਸੇ ਦੇਖੀਏ ਤੇ ਇੱਥੇ ਵੀ ਸਾਨੂੰ ਇੱਕ ਰੋਸ਼ਨਦਾਨ ਦੇਖਣ ਨੂੰ ਮਿਲਦਾ ਹੈ। ਇਸ ਪਾਸੇ ਇੱਕ ਓਪਨ ਦਰਵਾਜ਼ਾ ਹੈ। ਦਰਵਾਜ਼ੇ ਦੇ ਬਿਲਕੁਲ ਥੱਲੇ ਸਾਨੂੰ ਛੋਟੀਆਂ ਆਰਚਾਂ ਦੇਖਣ ਨੂੰ ਮਿਲ ਰਹੀਆਂ, ਜਿਹਦੇ ਅੰਦਰੋਂ ਸ਼ਾਇਦ ਪਾਣੀ ਜਾਂ ਹਵਾ ਦਾ ਸਿਸਟਮ ਰੱਖਿਆ ਗਿਆ ਹੋਵੇ। ਬਿਲਕੁਲ ਜੇ ਮੈਂ ਉਸ ਪਾਸੇ ਜਾਵਾਂ ਤੇ ਇੱਥੇ ਵੀ ਸਾਨੂੰ ਇੱਕ ਸਪੇਸ ਦੇਖਣ ਨੂੰ ਮਿਲਦੀ ਹੈ। ਸ਼ਾਇਦ ਇਸ ਸਪੇਸ ਦੇ ਵਿੱਚ ਕੋਈ ਚੀਜ਼ਾਂ ਰੱਖੀਆਂ ਜਾਂਦੀਆਂ ਹੋਣ, ਜਾਂ ਇੱਥੇ ਜਿਹੜੇ ਕਰਮਚਾਰੀ ਹੈ ਉਹ ਸੇਫਟੀ ਵਾਸਤੇ ਖਲੋਂਦੇ ਹੋਣ ਕਿ ਮਹਾਰਾਜਾ ਦੀ ਸੇਫਟੀ ਵਾਸਤੇ। ਤੇ ਬਿਲਕੁਲ ਉਸ ਪਾਸੇ ਦੇਖੀਏ ਤੇ ਇੱਕ ਓਪਨਿੰਗ ਨਜ਼ਰ ਆਉਂਦੀ ਹੈ ਸਾਨੂੰ, ਓਪਨ 에ਅਰ ਦਰਵਾਜ਼ਾ। ਇਸ ਪਾਸੇ ਵੀ ਸਾਨੂੰ ਇੱਕ ਓਪਨ ਸਪੇਸ ਇੱਕ ਲੰਬੀ ਨਜ਼ਰ ਆਉਂਦੀ ਹੈ, ਔਰ ਓਪਨ ਇੱਕ ਖਿੜਕੀ ਇੱਕ ਦਰਵਾਜ਼ਾ ਸਾਨੂੰ ਦੇਖਣ ਨੂੰ ਮਿਲਦਾ ਹੈ। ਮਿੱਤਰ ਪਿਆਰਿਓ, ਜਿਵੇਂ ਕਮਰੇ ਤੋਂ ਅਸੀਂ ਹਮਾਮ ਦੀ ਤਰਫ ਦਾਖਲ ਹੁੰਦੇ ਹਾਂ, ਹਮਾਮ ਤੋਂ ਅਗਲੇ ਪਾਸੇ ਜਿਹੜਾ ਦਰਵਾਜ਼ਾ ਉੱਥੋਂ ਅਸੀਂ ਨਿਕਲ ਕੇ ਇਸ ਸਪੇਸ ਦੇ ਵਿੱਚ ਆਉਂਦੇ ਹਾਂ ਤੇ ਇੱਥੇ ਸਾਨੂੰ ਬਾਗ ਦਾ ਖੂਬਸੂਰਤ ਮੰਜ਼ਰ ਦਿਖਾਈ ਦਿੰਦਾ ਹੈ। ਸ਼ਾਇਦ ਇਹ ਜਗ੍ਹਾ ਇਸੇ ਕਰਕੇ ਬਣਾਈ ਗਈ, ਔਰ ਇਹ ਜਗ੍ਹਾ ਬੜੀ ਹਵਾਦਾਰ ਹੈ, ਚਵੱਖਿਓਂ ਹਵਾ ਆ ਰਹੀ ਹੈ ਔਰ ਗੁਜ਼ਰ ਰਹੀ ਹੈ। ਸ਼ਾਇਦ ਬਾਦਸ਼ਾਹ ਆਪਣਾ ਇਸ਼ਨਾਨ ਕਰਨ ਤੋਂ ਬਾਅਦ, ਬਾਥ ਲੈਣ ਤੋਂ ਬਾਅਦ ਇੱਥੇ ਬਹਿ ਕੇ ਬਾਗ ਦੀ ਖੂਬਸੂਰਤੀ ਨੂੰ ਇੰਜੋਏ ਕਰਦਾ ਹੋਣਾ ਹੈ। ਇਹ ਦਰਵਾਜ਼ਾ ਸ਼ਾਇਦ ਇਸ ਚੀਜ਼ ਵਾਸਤੇ ਬਣਾਇਆ ਗਿਆ ਹੈ। ਇਸੇ ਹੀ ਕਮਰੇ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਸਾਨੂੰ ਇੱਟਾਂ ਦੀ ਜਿਹੜੀ ਹੈ ਉਹ ਬਣਤਰ ਉਹ ਭੁਰੀ ਹੋਈ ਨਜ਼ਰ ਆ ਰਹੀ ਹੈ। ਜਿਵੇਂ ਕਿ ਇੱਟਾਂ, ਵੈਸੇ ਇੱਟ ਦੀ ਮੋਟਾਈ ਇੰਨੀ ਹੁੰਦੀ ਹੈ, ਪਰ ਇੱਥੇ ਇੱਟ ਜਿਵੇਂ ਕਿ ਭੁਰੀਆਂ ਹੋਈਆਂ ਇੱਟਾਂ ਸਮੇਂ ਦੇ ਨਾਲ ਖਸਤਾ ਹਾਲ ਹੋ ਗਈਆਂ। ਵਿੱਚ ਸਾਨੂੰ ਉਹ ਚੂਨਾ, ਉਹ ਜਿਹੜਾ ਗਾਰਾ ਦੇਖਣ ਨੂੰ ਮਿਲ ਰਿਹਾ ਹੈ, ਜਿਹਦੇ ਨਾਲ ਇਹ ਇੱਟਾਂ ਮਜ਼ਬੂਤੀ ਨਾਲ ਆਪਸ 'ਚ ਜੁੜੀਆਂ ਹੋਈਆਂ। ਇਸ ਪਾਸੇ ਆਈਏ ਤੇ ਦੇਖੀਏ ਇੱਕ ਦਰਵਾਜ਼ਾ ਮਿਲਦਾ ਹੈ। ਸ਼ਾਇਦ ਇਹ ਲੱਕੜੀ ਦਾ ਦਰਵਾਜ਼ਾ ਮੈਨੂੰ ਲੱਗਦਾ ਇੰਨਾ ਪੁਰਾਣਾ ਨਹੀਂ ਲੱਗ ਰਿਹਾ ਕਿ ਬਾਅਦ ਦੇ ਵਿੱਚ ਲਾਇਆ ਗਿਆ ਹੋਵੇ, ਔਰ ਇਹਦੇ ਉੱਤੇ ਬਹੁਤ ਖੂਬਸੂਰਤ ਇੱਕ ਦੇਖਿਆ ਜਾਏ ਤੇ ਮਿਹਰਾਬੀ ਸ਼ਕਲ ਨੂੰ ਬਰਕਰਾਰ ਰੱਖਣ ਵਾਸਤੇ ਇੱਟਾਂ ਦੀ ਬਣਤਰ ਲਾਈ ਗਈ ਹੈ, ਔਰ ਇਹਦੀ ਛੱਤ ਬੜੀ ਖੂਬਸੂਰਤ ਹੈ। ਛੱਤ ਵੱਲ ਜੇਕਰ ਗੌਰ ਕਰੀਏ ਤਾਂ ਉਹਦੇ ਉੱਤੇ ਇੱਟਾਂ ਸਾਨੂੰ ਇੱਕ ਤਰਤੀਬ ਦੇ ਨਾਲ ਸਿੱਧੀਆਂ ਲੱਗੀਆਂ ਨਜ਼ਰ ਨਹੀਂ ਆਉਂਦੀਆਂ। ਇੱਦਾਂ ਲੱਗਦਾ ਜਿਵੇਂ ਕਿ ਗੋਲਾਈ ਦੇ ਵਿੱਚ, ਗੋਲ ਦਾਇਰੇ ਦੇ ਵਿੱਚ ਇੱਟਾਂ ਘੁੰਮ ਰਹੀਆਂ ਨੇ। ਉਹ ਉਸ ਤਰ੍ਹਾਂ ਉਹਨਾਂ ਨੂੰ ਨਸਬ ਕੀਤਾ ਗਿਆ ਤਾਂ ਕਿ ਇਹ ਮਜ਼ਬੂਤੀ ਰੱਖਣ ਵਾਸਤੇ ਸ਼ਾਇਦ ਇਸ ਕੰਮ ਨੂੰ ਕੀਤਾ ਗਿਆ ਹੋਵੇ, ਇਸ ਛੱਤ ਦੀ ਮਜ਼ਬੂਤੀ ਰੱਖਣ ਵਾਸਤੇ। ਇਸ ਤੋਂ ਇਲਾਵਾ ਪਿੱਛੇ ਦੇਖੀਏ ਤੇ ਪਿੱਛੇ ਸਾਨੂੰ ਦਰਵਾਜ਼ਾ ਨਜ਼ਰ ਆਉਂਦਾ, ਜਿਹਦੇ ਅੰਦਰ ਸ਼ੀਸ਼ੇ ਵੀ ਨਜ਼ਰ ਆ ਰਹੇ ਨੇ, ਔਰ ਇਹ ਦਰਵਾਜ਼ੇ ਤੁਸੀਂ ਚਗਾਹਟ ਚੈੱਕ ਕਰ ਸਕਦੇ ਹੋ, ਕਿੰਨੀ ਮੋਟੀ ਚਗਾਹਟ ਰੱਖੀ ਗਈ ਹੈ। ਬਿਲਕੁਲ ਇਸ ਪਾਸੇ ਜਾਈਏ ਤੇ ਪਿੱਛੇ ਇੱਕ ਲੰਮਾ ਜਾਂ ਸ਼ਾਇਦ ਟਹਿਲਣ ਵਾਸਤੇ ਕਹਿ ਸਕਦੇ ਹਾਂ ਕਿ ਇਹ ਰੂਮ ਐਗਜ਼ੈਕਟ ਨਹੀਂ ਦੱਸ ਸਕਦਾ ਕਿ ਕਿਹਦੇ ਵਾਸਤੇ ਯੂਜ਼ ਹੁੰਦਾ ਸੀ, ਪਰ ਇਹਦੀ ਇੱਕ ਲੰਬਾਈ ਸਾਨੂੰ ਨਜ਼ਰ 'ਚ ਦੇਖਣ ਨੂੰ ਮਿਲਦੀ ਹੈ। ਸ਼ਾਇਦ ਇਹ ਟਹਿਲਣ ਵਾਸਤੇ ਵੀ ਕਹਿ ਸਕਦੇ ਨੇ ਕਿ ਰੂਮ ਦੇ ਅੰਦਰ ਜੇਕਰ ਉਹਨਾਂ ਨੇ ਟਹਿਲਣਾ ਹੋਵੇ ਤੇ ਇਹਨੂੰ ਬਣਾਇਆ ਗਿਆ ਹੋਵੇ। ਔਰ ਇਹਦੇ ਵਿੱਚ ਵੀ ਜਿਹੜੀਆਂ ਇੱਟਾਂ ਦੀ ਬਣਤਰ ਦੇਖੀਏ ਤੇ ਬੜੇ ਅਜੀਬ ਢੰਗ ਦੇ ਨਾਲ ਇੱਟਾਂ ਨੂੰ ਲਾਇਆ ਗਿਆ। ਮਤਲਬ ਜਿਸ ਤਰ੍ਹਾਂ ਕੰਸਟਰਕਸ਼ਨ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਬਿਲਕੁਲ ਸਿੱਧੀਆਂ ਇੱਟਾਂ ਰੱਖੀਆਂ ਜਾਂਦੀਆਂ, ਪਰ ਇੱਥੇ ਇੱਟਾਂ ਕਈ ਥਾਵਾਂ ਦੇ ਉੱਤੇ ਗੋਲਾਈ ਦੇ ਵਿੱਚ ਹੈ, ਕਈ ਥਾਵਾਂ ਦੇ ਵਿੱਚ ਮਿਹਰਾਬੀ ਸ਼ਕਲ ਦਿੱਤੀ ਗਈ ਹੈ ਉਹਨਾਂ ਨੂੰ, ਔਰ ਉੱਤੇ ਉਹਨਾਂ ਹੀ ਗੋਲਾਈ ਨੂੰ ਯੂਜ਼ ਕਰਦੇ ਹੋਏ ਮਿਹਰਾਬ ਬਣਾਇਆ ਗਿਆ।
ਸਾਹਮਣੇ ਇਹ ਦੇਖ ਸਕਦੇ ਹੋ ਕਿ ਇੱਥੇ ਸਾਨੂੰ ਹੁਣ ਰੋਸ਼ਨੀ ਦੇਖਣ ਨੂੰ ਮਿਲ ਰਹੀ ਹੈ। ਸ਼ਾਇਦ ਇਹਦੇ ਉੱਤੇ ਕੋਈ ਗੁੰਬਦ ਬਣਾਇਆ ਗਿਆ ਹੋਵੇ ਜਿਹੜਾ ਕਿ ਸਮੇਂ ਦੇ ਨਾਲ ਖਰਾਬ ਹੋ ਗਿਆ। ਇਸ ਪਾਸੇ ਚਲੀਏ ਤੇ ਇਮਾਰਤ ਕਾਫੀ ਖਸਤਾ ਹਾਲ ਹੈ। ਡਰ ਵੀ ਲੱਗਦਾ ਕਿ ਕਿਸੇ ਸ਼ਹਿਰ ਨਾਲ ਟਕਰਾ ਨਾ ਜਾਈਏ ਤਾਂ ਕਿ ਕਿਤੇ ਇਮਾਰਤ ਆਪਣੇ ਉੱਤੇ ਨਾ ਆਣ ਪਵੇ। ਪਰ ਤੁਹਾਨੂੰ ਦਿਖਾਉਣ ਦੀ ਖਾਤਰ ਅਸੀਂ ਹਰ ਉਸ ਰਸਤੇ ਦੇ ਵਿੱਚੋਂ ਗੁਜ਼ਰ ਰਹੇ ਹਾਂ ਕਿ ਕਿਸ ਖੂਬਸੂਰਤੀ ਦੇ ਨਾਲ ਮਹਾਰਾਜਾ ਦੀ ਇਸ ਹਵੇਲੀ ਦਾ ਉਸ ਵਕਤ ਦੇ ਕਾਰੀਗਰਾਂ ਨੇ ਕੰਮ ਕੀਤਾ ਹੈ। ਇਸ ਹਵੇਲੀ ਦੇ ਵਿੱਚ ਮੁਗਲ ਤਰਜ਼ ਵੀ ਸਾਨੂੰ ਉਸੇ ਤਰ੍ਹਾਂ ਦੇਖਣ ਨੂੰ ਮਿਲਦਾ ਜਿਸ ਤਰ੍ਹਾਂ ਕਿ ਅਸੀਂ ਕਿਲੇ ਦੇ ਦੂਸਰੇ ਹਿੱਸੇ ਦੇਖੀਏ ਤਾਂ ਉਹਦੇ ਵਿੱਚ ਮੁਗਲ ਤਰਜ਼ ਤਮੀਰ ਵੀ ਦੇਖਣ ਨੂੰ ਮਿਲਦੀ ਹੈ ਔਰ ਸਿੱਖ ਤਰਜ਼ ਤਮੀਰ ਵੀ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਬਹੁਤ ਸਾਰੀਆਂ ਖੂਬਸੂਰਤ ਚੀਜ਼ਾਂ ਜਿਹੜੀਆਂ ਕਿ ਇੱਥੇ ਮੌਜੂਦ ਨੇ। ਇਸ ਪਾਸੇ ਦੇਖੀਏ ਤੇ ਇੱਕ ਕਮਰਾ ਜਿਹੜਾ ਕਿ ਮਹਾਰਾਜੇ ਦੀ ਹਵੇਲੀ ਦਾ ਇੱਕ ਹੋਰ ਕਮਰਾ ਜਿਹੜਾ ਕਿ ਬਾਹਰਲੇ ਪਾਸੇ ਨੂੰ ਵੀ ਦਰਵਾਜ਼ਾ ਹੈ, ਅੰਦਰ ਤੋਂ ਵੀ ਉਹਨੂੰ ਦਰਵਾਜ਼ਾ ਮਿਲਦਾ ਹੈ ਔਰ ਇਸ ਪਾਸਿਓਂ ਵੀ ਉਹਨੂੰ ਦਰਵਾਜ਼ਾ ਅਟੈਚ ਹੋ ਰਿਹਾ। ਤੇ ਇਸ ਪਾਸੇ ਅਗਰ ਜੇਕਰ ਦੇਖੀਏ ਤੇ ਉਹੀ ਓਪਨ ਏਰੀਆ, ਕਿਲੇ ਦਾ ਓਪਨ ਏਰੀਆ ਨਜ਼ਰ ਆਉਂਦਾ ਹੈ ਜਿਹਦੇ ਇੱਕ ਸਾਈਡ ਦੇ ਉੱਤੇ ਜਿਹੜਾ ਅੰਦਰੂਨ ਲਾਹੌਰ ਹੈ, ਅੰਦਰੂਨ ਲਾਹੌਰ ਦੇ ਪਾਸੇ ਨੂੰ ਜਿਹੜਾ ਦਰਵਾਜ਼ਾ ਸੀ ਉਹ ਦਰਵਾਜ਼ਾ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ। ਇਹੀ ਦਰਵਾਜ਼ਾ ਜਿਹੜਾ ਕਿ ਹਮਾਮ ਦੇ ਪਿਛਲੇ ਪਾਸੇ ਸਾਨੂੰ ਬਾਗ ਦੀ ਤਰਫ ਇੱਕ ਮੰਜ਼ਰ ਦੇਖਣ ਨੂੰ ਮਿਲ ਰਿਹਾ ਸੀ ਤੇ ਇੱਕ ਜਿਹੜਾ ਲੰਬਾਈ ਦੇ ਵਿੱਚ ਟਹਿਲਣ ਨੂੰ ਇੱਕ ਰਸਤਾ ਮਿਲਦਾ ਹੈ, ਉੱਥੋਂ ਹੀ ਅਗਰ ਉੱਤੇ ਚੜ੍ਹੀਏ ਤੇ ਇਸ ਪਾਸੇ ਵੀ ਇੱਕ ਖੂਬਸੂਰਤ ਕਮਰਾ ਦੇਖਣ ਨੂੰ ਮਿਲ ਰਿਹਾ। ਇਸ ਕਮਰੇ ਦੇ ਵਿੱਚ ਵੀ ਚਿੱਟਾ ਵਾਈਟ ਵਾਸ਼ ਕੀਤਾ ਗਿਆ, ਉਹਦੇ ਉੱਤੇ ਖੂਬਸੂਰਤ ਪੱਤੀਆਂ ਜਿਹੜੀਆਂ ਬਣਾਈਆਂ ਗਈਆਂ। ਮੈਨੂੰ ਲੱਗਦਾ ਸ਼ਾਇਦ ਸਮੇਂ ਦੇ ਕਰਕੇ ਪੱਤੀਆਂ ਖਰਾਬ ਹੋ ਗਈਆਂ ਹੋਣ, ਪਰ ਬਾਅਦ ਦੇ ਵਿੱਚ ਇਹਨਾਂ ਪੱਤੀਆਂ ਨੂੰ ਦੁਬਾਰਾ ਬਣਾਇਆ ਗਿਆ। ਔਰ ਇਸ ਕਮਰੇ ਦੇ ਅੰਦਰ ਵੀ ਸਾਨੂੰ ਸਰਦੀਆਂ ਦੇ ਵਿੱਚ ਸ਼ਾਇਦ ਇਸ ਕਮਰੇ ਨੂੰ ਗਰਮ ਰੱਖਣ ਵਾਸਤੇ ਇੱਥੇ ਚਿਮਨੀ ਵੀ ਦੇਖਣ ਨੂੰ ਮਿਲਦੀ ਹੈ ਜਿਹਦੇ ਵਿੱਚ ਅੱਗ ਚਲਾਈ ਜਾਂਦੀ ਸੀ। ਇਹ ਚਿਮਨੀ ਮੈਨੂੰ ਲੱਗਦਾ ਕਿਉਂਕਿ ਅਸੀਂ ਜਿੰਨਾ ਵੀ ਮੁਗਲ ਆਰਟ ਦੇਖ ਰਹੇ ਹਾਂ, ਮੁਗਲ ਕੰਸਟਰਕਸ਼ਨ ਦੇਖ ਰਹੇ ਹਾਂ, ਉਹਨਾਂ ਵਿੱਚ ਸਾਨੂੰ ਚਿਮਨੀਆਂ ਘੱਟ ਦੇਖਣ ਨੂੰ ਮਿਲਦੀਆਂ ਤੇ ਇੱਥੋਂ ਅੰਦਾਜ਼ਾ ਲਾਇਆ ਸਕਦਾ ਸ਼ਾਇਦ ਕਿ ਇਹ ਗੋਰਿਆਂ ਦੇ ਟਾਈਮ ਪੀਰੀਅਡ ਦੇ ਵਿੱਚ ਇਹ ਜਿਹੜੀ ਚਿਮਨੀ ਇੱਥੇ ਬਣਾਈ ਗਈ ਹੋਵੇ। ਤੇ ਇਸ ਤੋਂ ਇਲਾਵਾ ਇੱਧਰ ਦੇਖੀਏ ਅਸੀਂ ਦੀਵਾਰ ਦੇ ਉੱਤੇ ਤੇ ਇਹਦੇ ਉੱਤੇ ਵੀ ਸਾਨੂੰ ਮਿਹਰਾਬੀ ਸ਼ਕਲ ਦੇ ਵਿੱਚ ਵੀ ਪੱਤੀਆਂ ਦੇਖਣ ਨੂੰ ਮਿਲ ਰਹੀਆਂ। ਪੂਰੀ ਕਮਰੇ ਦੇ ਵਿੱਚ, ਇਸ ਹਵੇਲੀ ਦੇ ਵਿੱਚ ਖੂਬਸੂਰਤ ਗੱਲ ਹੈ ਕਿ ਇਹਦਾ ਇੱਕ ਤੇ ਚਿੱਟਾ ਰੰਗ ਹੈ, ਚਿੱਟੇ ਰੰਗ ਦੇ ਉੱਤੇ ਉਹ ਖੂਬਸੂਰਤ ਪੱਤੀਆਂ, ਨਕਸ਼ ਨਗਾਰੀ ਜਿਹੜੀ ਹੈ ਉਹ ਵਾਜ਼ਿਆ ਦੇਖਣ ਨੂੰ ਮਿਲ ਰਹੀ ਹੈ। ਔਰ ਇਸ ਪਾਸੇ ਅਗਰ ਜੇ ਥੱਲੇ ਦੇਖੀਏ ਤਾਂ ਥੱਲੇ ਟੈਲਾਂ ਲੱਗੀਆਂ ਹੋਈਆਂ ਨੇ ਜਿਹੜੇ ਕਿ ਮੁਰੱਬੀ ਸ਼ਕਲ ਦੀਆਂ ਟੈਲਾਂ। ਔਰ ਅੱਜ ਕੱਲ੍ਹ ਮੈਨੂੰ ਲੱਗਦਾ ਇਹਦੇ ਵਿੱਚ ਬਿਜਲੀ ਦਾ ਸਿਸਟਮ ਬਣਾਉਣ ਵਾਸਤੇ ਸਾਨੂੰ ਇੱਥੇ ਬਿਜਲੀ ਦੀਆਂ ਤਾਰਾਂ ਵੀ ਕਲੀਅਰ ਦੇਖਣ ਨੂੰ ਮਿਲ ਰਹੀਆਂ। ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਸ ਇਮਾਰਤ ਨੂੰ ਕਿਸੇ ਨਾ ਕਿਸੇ ਵੱਖਰੇ ਤਰੀਕੇ ਦੇ ਨਾਲ ਕਿਸੇ ਕੰਮ ਦੇ ਵਿੱਚ ਲਿਆਂਦਾ ਜਾਏਗਾ ਜਿਹਦੇ ਕਰਕੇ ਇਸ ਇਮਾਰਤ ਦਾ ਕੰਮ ਜਾਰੀ ਹੈ। ਔਰ ਉਮੀਦ ਹੈ ਕਿ ਕੋਈ ਖੂਬਸੂਰਤ ਚੀਜ਼ ਬਣਾ ਕੇ ਹੀ ਆਵਾਮ ਦੇ ਅੱਗੇ ਪੇਸ਼ ਕੀਤੀ ਜਾਏਗੀ ਤਾਂ ਕਿ ਜਿਹੜੀ ਆਵਾਮ ਹੈ ਆ ਕੇ ਇੱਥੇ ਇਤਿਹਾਸ ਨਾਲ ਵੀ ਜੋੜ ਸਕੇ, ਉਹ ਪੁਰਾਣੀਆਂ ਚੀਜ਼ਾਂ ਨੂੰ ਵੀ ਦੇਖ ਸਕੇ ਅਤੇ ਨਾਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸ਼ਾਇਦ ਇੰਟਰਟੇਨਮੈਂਟ ਵਾਸਤੇ ਕੋਈ ਇੱਥੇ ਚੀਜ਼ ਬਣਾ ਦਿੱਤੀ ਜਾਵੇ, ਜਿਵੇਂ ਕਿ ਬਿਲਕੁਲ ਇਹਦੇ ਥੱਲੇ ਹਿੱਸੇ 'ਚ ਲਾਇਬ੍ਰੇਰੀ ਬਣਾਈ ਗਈ ਹੈ। ਹੋ ਸਕਦਾ ਉੱਤੇ ਵੀ ਇਹੋ ਜਿਹਾ ਹੀ ਕੁਝ ਸਿਸਟਮ ਸਾਨੂੰ ਦੇਖਣ ਨੂੰ ਮਿਲੇ। ਇਸ ਪਾਸੇ ਅਗਰ ਅਸੀਂ ਜਾਈਏ ਤੇ ਸਾਨੂੰ ਇੱਕ ਚਗਾਠ ਦੇਖਣ ਨੂੰ ਮਿਲ ਰਹੀ ਹੈ ਜਿਹੜੀ ਕਿ ਬੜੀ ਮੋਟੀ ਜੀ ਚਗਾਠ ਹੈ, ਸ਼ਾਇਦ ਇਹ ਉਸੇ ਵੇਲੇ ਦੀ ਹੈ। ਦੇਖਿਆ ਜਾਏ ਤਾਂ ਉਹੀ ਖੂਬਸੂਰਤ ਤੇ ਮਜ਼ਬੂਤ ਲੱਕੜ ਹੈ। ਔਰ ਬਿਲਕੁਲ ਇਸ ਪਾਸੇ ਸਾਨੂੰ ਪੌੜੀਆਂ ਦੇਖਣ ਨੂੰ ਮਿਲ ਰਹੀਆਂ। ਇਹ ਪੌੜੀਆਂ ਬਿਲਕੁਲ ਇਹਦੀ ਛੱਤ ਤੇ ਉੱਤੇ ਜਾਂਦੀਆਂ ਨੇ, ਇਹ ਵੀ ਉਸੇ ਵੇਲੇ ਦੀ ਬਣੀਆਂ ਹੋਈਆਂ ਪੌੜੀਆਂ ਨੇ। ਤੇ ਜਿਹੜੇ ਕਮਰੇ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਸੀ ਉਸ ਪਾਸਿਓਂ ਅਸੀਂ ਕਮਰੇ ਦੇ ਅੰਦਰ ਚੜ੍ਹੇ ਹਾਂ, ਉਹਦੇ ਨਾਲ ਜਿਹੜਾ ਬਾਹਰਲੇ ਪਾਸੇ ਇੱਕ ਛੋਟਾ ਕਮਰਾ ਬਣਾਇਆ ਗਿਆ ਸੀ ਉਹਦੇ ਨਾਲ ਹੀ ਇਸ ਪਾਸੇ ਸੀੜੀਆਂ। ਸ਼ਾਇਦ ਉਹ ਜਿਹੜਾ ਕਮਰਾ ਹੈ ਕਰਮਚਾਰੀਆਂ ਵਾਸਤੇ ਹੋਵੇ, ਮਹਾਰਾਜਾ ਦੀ ਸੇਫਟੀ ਵਾਸਤੇ ਜਿਹੜੇ ਗਾਰਡਸ ਹੋਣ ਉਹ ਉਸ ਪਾਸੇ ਬੈਠਦੇ ਹੋਣ ਤੇ ਉੱਥੋਂ ਹੀ ਉੱਤੇ ਚੜ੍ਹਨ ਦਾ ਰਸਤਾ ਵੀ ਸਾਨੂੰ ਦੇਖਣ ਨੂੰ ਮਿਲਦਾ ਕਿ ਜੇਕਰ ਕੋਈ ਮਸਲਾ ਬਣਦਾ ਹੈ, ਕੋਈ ਅਟੈਕ ਹੁੰਦਾ ਹੈ ਤੇ ਸ਼ਾਇਦ ਕਰਮਚਾਰੀ ਇੱਥੋਂ ਛੱਤ ਦੇ ਉੱਤੇ ਜਾ ਸਕਣ ਤੇ ਛੱਤ ਦੇ ਉੱਤੇ ਜਾ ਕੇ ਉਹਦੀ ਸੁਰੱਖਿਆ ਕਰ ਸਕਣ। ਦਰਸ਼ਕੋ, 3.5 ਸਦੀਆਂ ਪੁਰਾਣੀ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਤੁਸੀਂ ਮੇਰੇ ਨਾਲ ਦੇਖੀ, ਜਿਹਦੇ ਵਿੱਚ ਸਾਨੂੰ ਦਰਮਿਆਨ ਦੇ ਵਿੱਚ ਖੂਬਸੂਰਤ ਹਾਲ ਜਿਹਨੂੰ ਅਸੀਂ ਡਾਈਨਿੰਗ ਏਰੀਆ ਵੀ ਕਹਿ ਸਕਦੇ ਹਾਂ ਉਹ ਦੇਖਣ ਨੂੰ ਮਿਲਿਆ। ਉਹਦੇ ਚਵੱਖੇ ਖੂਬਸੂਰਤ ਕਮਰੇ ਜਿਨ੍ਹਾਂ ਦੇ ਵਿੱਚ ਵਾਈਟ ਵਾਸ਼ ਹੋਇਆ ਸੀ ਤੇ ਖੂਬਸੂਰਤ ਪੱਤੀਆਂ, ਫੁੱਲਦਾਰ ਨਕਸ਼ ਨਗਾਰੀ ਕੀਤੀ ਗਈ ਹੋਈ ਸੀ। ਉਸ ਤੋਂ ਇਲਾਵਾ ਮਹਾਰਾਜਾ ਦਾ ਕਮਰਾ ਦੇਖਿਆ, ਨਾਲ ਲੱਗਦੇ ਹਮਾਮ ਦੇਖਿਆ ਤੇ ਉਸ ਇਮਾਰਤ ਦੀ ਬਣਤਰ ਨੂੰ ਦੇਖਿਆ ਜਿਸ ਕਿ ਇਮਾਰਤ ਨੂੰ ਕਿੱਦਾਂ ਖੂਬਸੂਰਤੀ ਨਾਲ ਬਣਾਇਆ ਗਿਆ ਸੀ, ਜਿਹਦੇ ਵਿੱਚ ਮੁਗਲ ਤਰਜ਼ ਤਮੀਰ ਅਤੇ ਸਿੱਖ ਰਾਜ ਦੇ ਦੌਰ ਦੀ ਕੰਸਟਰਕਸ਼ਨ ਵੀ ਦੇਖਣ ਨੂੰ ਮਿਲ ਰਹੀ ਹੈ। ਮੇਰੇ ਪਿੱਛੇ ਇੱਕ ਖੂਬਸੂਰਤ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇਹ ਦਰਵਾਜ਼ਾ ਵੀ ਪੁਰਾਤਨ ਹੀ ਹੈ ਕਿਉਂਕਿ ਦੇਖੋ ਕਿੱਡੀ ਮੋਟੀ ਲੱਕੜ ਹੈ ਔਰ ਇਸ ਲੱਕੜ ਨੂੰ 3 ਸਦੀਆਂ ਦੀ ਮੈਂ ਗੱਲ ਕਰ ਰਿਹਾ, 3 ਸਦੀਆਂ ਗੁਜ਼ਰਨ ਦੇ ਬਾਅਦ ਵੀ ਇਹ ਲੱਕੜ ਆਪਣੀ ਹਾਲਤ ਦੇ ਵਿੱਚ ਮੌਜੂਦ ਹੈ। ਇਹਦੇ ਅੰਦਰ ਝਿਣਕੀ ਨਹੀਂ ਲੱਗੀ, ਕੋਈ ਉਹ ਜਿਹੜਾ ਕੀੜਾ ਜਿਹੜਾ ਅਸੀਂ ਕਹਿੰਦੇ ਲੱਗ ਜਾਂਦਾ ਤੇ ਅਕਸਰ ਖਰਾਬ ਕਰ ਦਿੰਦਾ ਲੱਕੜ ਨੂੰ, ਉਹ ਇਹਦੇ ਨਾਲ ਬਿਲਕੁਲ ਨਹੀਂ ਹੋਇਆ ਕਿਉਂਕਿ ਉਸ ਦੌਰ ਦੇ ਵਿੱਚ ਕੁਝ ਇਹੋ ਜਿਹੇ ਕੈਮੀਕਲਸ ਵੀ ਯੂਜ਼ ਕੀਤੇ ਜਾਂਦੇ ਸੀ ਜਿਹੜੇ ਇਹਨਾਂ ਨੂੰ ਪ੍ਰੀਜ਼ਰਵ ਕਰਦੇ ਸਨ। ਔਰ ਉਸ ਤੋਂ ਇਲਾਵਾ ਜਿਹੜੀ ਲੱਕੜੀ ਯੂਜ਼ ਕੀਤੀ ਜਾਂਦੀ ਸੀ ਇਸ ਦਰਖਤ ਦੀ ਯੂਜ਼ ਕੀਤੀ ਜਾਂਦੀ ਸੀ ਕਿ ਜਿਹੜਾ ਘੱਟ ਸਮੇਂ ਦੇ ਵਿੱਚ ਖਰਾਬ ਨਾ ਹੋਵੇ, ਜਿਹੜਾ ਲੌਂਗ ਟਰਮ ਚੱਲੇ। ਇਸ ਜਿਹੜਾ ਤੁਸੀਂ ਇੱਥੇ ਮੈਂ ਜਿਸ ਸਮੇਂ ਮੌਜੂਦ ਹਾਂ
ਇਹ ਜਿਹੜਾ ਸਾਰਾ ਓਪਨ ਏਰੀਆ ਸੀ, ਜਿਹਨੂੰ ਅਸੀਂ ਸਹਿਣ ਵੀ ਕਹਿ ਸਕਦੇ ਹਾਂ ਕਿ ਸਹਿਣ ਦੇ ਤੌਰ ਤੇ ਵਰਤੋਂ ਕੀਤੀ ਜਾਂਦੀ ਹੈ। ਇਹ ਏਰੀਆ ਚੂੰਕਿ ਹਵਾ ਦੇ ਜ਼ਿਆਦਾ ਉੱਤੇ ਹੈਗਾ, ਸਾਨੂੰ ਉਤਲੇ ਪਾਸੇ ਨੂੰ ਦੇਖਣ ਨੂੰ ਮਿਲਦਾ, ਤੇ ਇੱਥੇ ਹਵਾ ਦਾ ਜਿਹੜਾ ਸੰਤੁਲਨ ਆ ਉਹ ਵੀ ਬੜਾ ਖੂਬਸੂਰਤ ਹੈ, ਹਵਾ 'ਚ ਵੱਖਿਓਂ ਲੱਗਦੀ ਹੈ। ਤੇ ਜਦੋਂ ਮੌਸਮ ਠੰਡਾ ਹੁੰਦਾ ਹੋਵੇਗਾ ਤੇ ਇੱਥੇ ਤੇ ਖੂਬਸੂਰਤ ਨਜ਼ਾਰਾ ਪੇਸ਼ ਕਰਦਾ ਹੈ। ਇਸ ਪਾਸੇ ਅਗਰ ਦੇਖੀਏ ਤੇ ਸਾਨੂੰ ਜਹਾਂਗੀਰੀ ਹਾਤਾ ਦੇਖਣ ਨੂੰ ਮਿਲਦਾ ਹੈ। ਜਹਾਂਗੀਰੀ ਮੁਗਲ ਬਾਦਸ਼ਾਹ ਜਹਾਂਗੀਰ, ਇਸ ਕਿਲੇ ਦੇ ਅੰਦਰ ਸਭ ਤੋਂ ਵਧੀਆ ਗੱਲ ਇਹ ਕਿ ਜਿਹੜਾ ਬਾਦਸ਼ਾਹ ਵੀ ਸਮੇਂ ਦੇ ਨਾਲ ਆਇਆ, ਉਹਨੇ ਆਪਣੀ ਕੰਸਟਰਕਸ਼ਨ ਨੂੰ ਇੱਥੇ ਬਹਾਲ ਕੀਤਾ, ਕੋਸ਼ਿਸ਼ ਕੀਤੀ ਕਿ ਆਪਣੀ ਕੰਸਟਰਕਸ਼ਨ ਕਰੇ, ਆਪਣੀ ਛਾਪ ਛੱਡੇ। ਇਸ ਪਾਸੇ ਦੇਖੀਏ ਤੇ ਸਾਨੂੰ ਜਹਾਂਗੀਰ, ਮੁਗਲ ਬਾਦਸ਼ਾਹ ਜਹਾਂਗੀਰ ਦੀ ਦੌਰ ਦੀ ਉਹ ਸਾਨੂੰ ਛਾਪ ਨਜ਼ਰ ਆਉਂਦੀ ਹੈ ਕਿ ਜਿਸ ਸੋਚ ਨਾਲ ਉਹਨੇ ਕੰਸਟਰਕਸ਼ਨ ਕੀਤੀ। ਬਿਲਕੁਲ ਉਹਦੇ ਸਾਹਮਣੇ ਉਤਲੇ ਪਾਸੇ ਸਾਨੂੰ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਦੇਖਣ ਨੂੰ ਮਿਲਦੀ ਹੈ। ਬਿਲਕੁਲ ਮੇਰੇ ਇਸ ਪਾਸੇ ਦੇਖੀਏ ਤੇ ਇਸ ਹਵੇਲੀ ਦੇ ਅੰਦਰੋਂ ਹੀ ਜਿਹੜੇ ਦਰਵਾਜ਼ਿਆਂ ਦੀਆਂ ਲੱਕੜਾਂ, ਚਗਾਠਾਂ ਪੁਰਾਣੀਆਂ ਸਾਨੂੰ ਦੇਖਣ ਨੂੰ ਮਿਲਦੀਆਂ। ਕੀ ਤੁਸੀਂ ਜਾਣਦੇ ਹੋ, ਸਾਈਵਾਲ ਦਾ ਪੁਰਾਣਾ ਨਾਮ ਮੌਂਟਗੋਮਰੀ ਸੀ। ਇਹ ਨਾਂ ਪੰਜਾਬ ਦੇ ਗਵਰਨਰ ਰਾਬਰਟ ਮੌਂਟਗੋਮਰੀ ਦੇ ਨਾਂ ਉੱਤੇ ਰੱਖਿਆ ਗਿਆ ਸੀ। ਇਸਲਾਮਾਬਾਦ ਦਾ ਜੁੜਵਾਂ ਸ਼ਹਿਰ, ਪਾਕਿਸਤਾਨ ਦੀ ਦਿਫਾਈ ਕੁਵਤ ਦਾ ਮਰਕਜ਼ ਰਾਵਲਪਿੰਡੀ, ਜਿਹੜਾ ਆਪਣੀ ਤਾਰੀਖ ਤੇ ਸਕਾਫਤੀ ਅਹਿਮੀਅਤ ਤੋਂ ਮਸ਼ਹੂਰ ਹੈ ਤੇ ਇਲਮੋ ਅਦਬ ਦੇ ਫਰੋਗ ਵਿੱਚ ਵੀ ਇਸ ਦਾ ਲਾਜ਼ਵਾਲ ਕਿਰਦਾਰ ਹੈ। ਇੱਥੇ ਦੀ ਸਿਆਸਤ ਦੇ ਰੰਗ ਤੇ ਬਾਜ਼ਾਰਾਂ ਦੀਆਂ ਰੌਣਕਾਂ ਇਸ ਨੂੰ ਬਣਾਉਂਦੀਆਂ ਨੇ ਮੁਨਫਰਿਦ। ਇਹ ਸ਼ਹਿਰ ਉਹ ਹੈ ਜਿੱਥੇ ਦੋ ਸਾਬਿਕ ਵਜ਼ਰਾਏ ਆਜ਼ਮ ਲਿਆਕਤ ਅਲੀ ਖਾਨ ਤੇ ਮੁਹਤਰਮਾ ਬੇਨਜ਼ੀਰ ਭੁੱਟੋ ਸ਼ਹੀਦ ਹੋਏ। ਮਾਜ਼ੀ ਤੋਂ ਹਾਲ ਤੱਕ ਰਾਵਲਪਿੰਡੀ ਕਿਨ ਹਾਲਾਤਾਂ ਵਿੱਚ ਗੁਜ਼ਰਿਆ ਤੇ ਅੱਜ ਇਹ ਕਿੰਨਾ ਮਸਲਿਆਂ ਦਾ ਸ਼ਿਕਾਰ ਹੈ। ਇਸ ਸ਼ਹਿਰ ਨਾਲ ਜੁੜੇ ਹਰ ਸਵਾਲ ਦਾ ਜਵਾਬ ਤੁਹਾਨੂੰ ਮਿਲੇਗਾ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਸੁਰਖੀਆਂ ਦੱਸਦੀਆਂ ਨੇ ਸਿਰਫ ਅੱਜ ਪਜੱਦੀ ਕਹਾਣੀਆਂ, ਬਾਕੀ ਰਹਿ ਜਾਂਦੇ ਨੇ ਸਵਾਲੀਆ ਨਿਸ਼ਾਨ। ਸਾਡੇ ਆਲੇ ਦੁਆਲੇ ਦੀ ਦੁਨੀਆ ਵਿੱਚ ਜਿੱਥੇ ਹਰ ਪਾਸੇ ਅਫਰਾ ਤਫਰੀ, ਲਫ਼ਜ਼ਾਂ ਤੇ ਬਿਆਨਾਂ ਦੀ ਜੰਗ ਲੱਗੀ ਹੈ। ਆਵਾਜ਼ਾਂ ਦੇ ਇਸ ਸ਼ੋਰ ਵਿੱਚ ਸੱਚ ਕਿਤੇ ਗਵਾਚ ਗਿਆ ਹੈ। ਹੁਣ ਅਸੀਂ ਲੈ ਕੇ ਆਵਾਂਗੇ ਖਬਰ ਦੇ ਵਿੱਚ ਦੀ ਖਬਰ, ਪਹੁੰਚਾਂਗੇ ਖਬਰ ਦੀ ਗਹਿਰਾਈ ਤੱਕ। मैं हाँ शुमाइला न्याज, चार शुफेरे मेरी नजर तो। ਵੇਖੋ ਚਾਰ ਚੁਫੇਰੇ, ਪੀਰ ਤੋਂ ਜੁਮੇਰਾਤ ਰਾਤ 8:05 ਤੇ ਸਿਰਫ ਚੌਪਾਲ ਉੱਤੇ। दुनिया ते जो कम ना आया औखे सौखे वेले, उस बेफैजे संगी कोलूं बेहतर यार अकेले। सरगोदा शाहीना दी धरती, ये वो थां है जिथे हवावां भी हौसले नाल मसदियां। उच्ची उड़ान, अगे वधन ते किसी भी हद नूं पार करन वाला जज्बा हर दिल विच वसदा है। ये मिट्टी जरखेज भी है ते मजदूरां दियां बाहां नाल महकदी भी है। खेतां विच पसीना भी मोती बन के डिगदा है ते हर कंध ते लिखिया है मेहनत, सच्चाई ते तरक्की दा पैगाम। सरगोदा सिर्फ एक शहर ही नहीं, ये ख्वाबां दी ख्वाबगाह है जिथे होनहार नौजवान, ताजर, किसान ते हुनरमंद अपने ख्वाबां नूं हकीकत बना रहे हैं। और हुण चुप नहीं बैठना, दुनिया नूं दसांगे इस शहर दी शान। सरगोदा बोलेगा, चौपाल आवाज तुहाडी, चौपाल साडी। पल पल बदलदियां खबरां, खबर दे अंदर लुकी खबर, वो खबर जिस दा पूरा सच असी दसां। कहानी नहीं सिर्फ हकीकत, तबसरे तजिए ते हकायक। गूढ़ी गल लतीफ चौधरी दे नाम। ਵੇਖੋ ਗੂੜੀ ਗੱਲ, ਜੁਮੇਰਾਤ ਤੋਂ ਹਫਤਾ ਰਾਤ 9:05 ਤੇ ਸਿਰਫ ਚੌਪਾਲ ਉੱਤੇ।
अद्दी लानत दुनिया ताई सारी दुनिया दारा हूं जे राज साहब दे खर्च न कीती लहसन गजब दियां मारा हूं। शहरी ते दई इलाकियां विच सेहत दे मसले, किन्ने नवे हस्पताल बनाए गए, वबावां दी रोकथाम लई किहड़े कदम चुके गए, दवाइयां दी सप्लाई तों वैक्सीनेशन तक पंजाब दे दूर दराज इलाकियां विच मरीਜ਼ਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਹੈ। ਸਿਹਤ ਨਾਲ ਜੁੜੀ ਹਰ ਗੱਲ ਪਿੰਡ ਤੋਂ ਸ਼ਹਿਰ ਤੱਕ, ਹਰ ਖਬਰ ਲੱਭਣ ਲਈ ਵੇਖੋ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਹਾਂਜੀ ਮਿੱਤਰ ਪਿਆਰਿਓ, ਤੁਸੀਂ ਕਿ ਜਿਵੇਂ ਜਾਣਦੇ ਹੋ ਕਿ ਜਿਹੜਾ ਸ਼ਾਹੀ ਕਿਲਾ, ਲਾਹੌਰ ਦਾ ਸ਼ਾਹੀ ਕਿਲਾ ਕਿਸੇ ਇੱਕ ਬਾਦਸ਼ਾਹ ਨੇ ਨਹੀਂ ਬਣਾਇਆ, ਕਿਉਂਕਿ ਇਹਦੇ ਵਿੱਚ ਸਾਨੂੰ ਮੁਗਲ ਬਾਦਸ਼ਾਹ ਜਿਹੜੇ ਵਕਤ ਦੇ ਨਾਲ ਨਾਲ ਆਉਂਦੇ ਗਏ ਉਹਨਾਂ ਦਾ ਹਰ ਇੱਕ ਦਾ ਸਾਨੂੰ ਤਰਜ਼ੇ ਤਮੀਰ ਇਹਦੇ ਵਿੱਚ ਦੇਖਣ ਨੂੰ ਮਿਲਦਾ ਹੈ। ਜੇਕਰ ਅਸੀਂ ਹੁਣ ਗੱਲ ਕਰੀਏ ਦੀਵਾਨੇ ਆਮ ਦੀ, ਤਾਂ ਦੀਵਾਨੇ ਆਮ ਅਕਬਰ ਬਾਦਸ਼ਾਹ ਨੇ ਤਮੀਰ ਕਰਵਾਇਆ ਸੀ ਆਪਣੇ ਦੌਰ ਦੇ ਵਿੱਚ, ਜਿਹਦੇ ਵਿੱਚ ਉਹ ਆਮ ਲੋਕਾਂ ਦੀ ਫਰਿਆਦ ਸੁਣਦਾ ਸੀ, ਆਪਣੀ ਅਦਾਲਤ ਨੂੰ ਇੱਥੇ ਲਾਉਂਦਾ ਸੀ। ਉਸ ਤੋਂ ਇਲਾਵਾ ਇਸੇ ਹੀ ਦੀਵਾਨੇ ਆਮ ਦੇ ਪਿੱਛੇ ਉਹ ਦੌਲਤ ਖਾਨਾ ਮੌਜੂਦ ਹੈ, ਜਿਹਦੇ ਅੰਦਰ ਉਸ ਵਕਤ ਖਜ਼ਾਨਾ ਰੱਖਿਆ ਜਾਂਦਾ ਸੀ। ਜਿਹੜਾ ਵੀ ਖਜ਼ਾਨਾ ਹੁੰਦਾ ਸੀ ਸਮੇਂ ਦੀ ਸਰਕਾਰ ਜਦੋਂ ਜੰਗ ਦੇ ਦੌਰਾਨ ਮਿਲਦਾ ਸੀ, ਜਾਂ ਉਹ ਟੈਕਸ ਜਿਹੜਾ ਵਸੂਲਿਆ ਜਾਂਦਾ ਸੀ ਲੋਕਾਂ ਤੋਂ, ਉਹਨਾਂ ਨੂੰ ਜਦੋਂ ਵੀ ਸੰਭਾਲ ਕੇ ਰੱਖਣਾ ਹੁੰਦਾ ਸੀ ਇਹ ਦੌਲਤ ਖਾਨੇ ਦੇ ਵਿੱਚ ਰੱਖਿਆ ਜਾਂਦਾ ਸੀ। ਔਰ ਤੁਸੀਂ ਇੱਕ ਸਾਹਮਣੇ ਮੌਜੂਦ ਇਸ ਦੌਲਤ ਖਾਨੇ ਦਾ ਖੂਬਸੂਰਤ ਮੰਜ਼ਰ ਦੇਖ ਰਹੇ ਹੋ ਕਿ ਜਿਹਨੂੰ ਮੁਗਲ ਬਾਦਸ਼ਾਹ ਨੇ ਆਪਣੇ ਟਾਈਮ ਪੀਰੀਅਡ ਦੇ ਵਿੱਚ ਬਣਵਾਇਆ ਅਤੇ ਬੜੀ ਮਜ਼ਬੂਤੀ ਦੇ ਨਾਲ ਇਹਦਾ ਕੰਮ ਕਰਵਾਇਆ, ਕਿਉਂਕਿ ਇਹਦੇ ਵਿੱਚ ਹੀ ਮੌਜੂਦ ਉਹ ਸਾਰਾ ਸਲਤਨਤ ਦਾ ਸਾਜ਼ੋ ਸਮਾਨ ਜਿਹਦੇ ਨਾਲ ਪੂਰੀ ਸਲਤਨਤ ਚੱਲਦੀ ਹੈ, ਜਿਹਦੇ ਖਾਤਰ ਉਹ ਆਪਣੇ ਕਰਮਚਾਰੀਆਂ ਨੂੰ ਤਨਖਾਹ ਦਿੰਦੇ ਸੀ, ਜੰਗ ਦੇ ਵਿੱਚ ਜਾਣ ਵਾਸਤੇ ਜਿਨ੍ਹਾਂ ਦੀਆਂ ਤਨਖਾਹਾਂ ਲੱਗੀਆਂ ਹੁੰਦੀਆਂ ਸੀ ਉਹ ਸਾਰੀਆਂ ਇਸੇ ਦੌਲਤ ਖਾਨੇ ਤੋਂ ਹੁੰਦੀਆਂ ਹੋਈਆਂ ਲੋਕਾਂ ਤੱਕ ਮਿਲਦੀਆਂ ਸਨ। ਔਰ ਇਸ ਦੌਲਤ ਖਾਨੇ ਵਿੱਚ ਖਜ਼ਾਨੇ ਨੂੰ, ਦੌਲਤ ਨੂੰ ਰੱਖਣ ਵਾਸਤੇ ਇੱਕ ਕੜਾ ਪ੍ਰਬੰਧ ਕੀਤਾ ਗਿਆ ਸੀ। ਆਖਿਆ ਜਾਂਦਾ ਹੈ ਕਿ ਦੱਸਿਆ ਜਾਂਦਾ ਹੈ ਕਿ ਇਹਦੇ ਅੰਦਰ ਸੁਰੰਗਾਂ ਵੀ ਮੌਜੂਦ ਹਨ, ਜਿਹੜੀਆਂ ਕਿ ਸਮੇਂ ਦੇ ਨਾਲ ਬੰਦ ਕਰ ਦਿੱਤੀਆਂ ਗਈਆਂ, ਹੁਣ ਅਸੀਂ ਉਹਨਾਂ ਤੱਕ ਰਸਾਈ ਨਹੀਂ ਕਰ ਸਕਦੇ। ਪਰ ਤੁਸੀਂ ਇਹਦਾ ਇੱਕ ਨਕਸ਼ ਦੇਖੋ ਕਿ ਕਿੱਦਾਂ ਖੂਬਸੂਰਤ ਢੰਗ ਦੇ ਨਾਲ ਇਸ ਇਮਾਰਤ ਨੂੰ ਬਣਾਇਆ ਗਿਆ ਹੈ। ਥੱਲੇ ਸਾਨੂੰ ਇੱਕ ਬਰਾਮਦੇ ਖੂਬਸੂਰਤ ਦੇਖਣ ਨੂੰ ਮਿਲਦੇ ਆ, ਜਿੱਥੇ ਮੇਰੇ ਖਿਆਲ ਨਾਲ ਜਿਹੜੇ ਉਹ ਕਰਮਚਾਰੀ ਜਾਂ ਜਿਹੜੇ ਫੌਜ ਦੇ ਸਿਪਾਹੀ ਇਹਦੀ ਰਖਵਾਲੀ ਵਾਸਤੇ ਖੜ੍ਹਦੇ ਸਨ। ਪਿਛਲੇ ਪਾਸੇ ਸਾਨੂੰ ਇੱਕ ਮਹਿਰਾਬੀ ਸ਼ਕਲ ਦਾ ਦਰਵਾਜ਼ਾ ਦੇਖਣ ਨੂੰ ਮਿਲਦਾ ਹੈ। ਉਸ ਤੋਂ ਇਲਾਵਾ ਸਾਨੂੰ ਇਹਦੇ ਵਿੱਚ ਹੋਰ ਵੀ ਦਰਵਾਜ਼ੇ ਥੱਲੇ ਵਾਲੇ ਪਾਸੇ ਨੂੰ ਦੇਖਣ ਨੂੰ ਮਿਲਦੇ ਆ। ਜੇਕਰ ਅਸੀਂ ਉੱਤੇ ਵਾਲੇ ਪਾਸੇ ਆਈਏ ਤਾਂ ਉੱਤੇ ਵਾਲੇ ਪਾਸੇ ਸਾਨੂੰ ਇੱਕ ਖੂਬਸੂਰਤ ਬਾਰਾਦਰੀ ਦੇਖਣ ਨੂੰ ਮਿਲਦੀ ਹੈ, ਜਿਹਦੇ ਵਿੱਚ ਬਹੁਤ ਹੀ ਖੂਬਸੂਰਤ ਮੰਜ਼ਰ ਪੇਸ਼ ਕਰਦੀ ਹੋਈ ਉਹ ਇਮਾਰਤ, ਜਿਹਦੇ ਵਿੱਚ ਸਫੇਦ ਰੰਗ ਦਾ ਪੱਥਰ ਯੂਜ਼ ਕੀਤਾ ਗਿਆ ਹੈ। ਬੁਨਿਆਦੀ ਤੌਰ ਤੇ ਦੇਖਿਆ ਜਾਏ ਤੇ ਇਸ ਇਮਾਰਤ ਨੂੰ ਜਿਹੜਾ ਕਿ ਮੁਗਲ ਦੌਰ ਦੀ ਬੜੀ ਇੱਕ ਮਸ਼ਹੂਰ ਕੰਸਟਰਕਸ਼ਨ ਦੇ ਵਿੱਚ ਯੂਜ਼ ਹੁੰਦੀ ਹੈ, ਇੱਟ ਲਾਲ ਪੱਥਰ ਦੇ ਨਾਲ ਬਣਾਇਆ ਗਿਆ, ਜਿਹਦੇ ਵਿੱਚ ਕਿਸੇ ਪਾਸੇ ਸਾਨੂੰ ਸਫੇਦ ਸੰਗਮਰਮਰ ਵੀ ਦੇਖਣ ਨੂੰ ਮਿਲਦਾ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਜਿੰਨੇ ਵੀ ਮੁਗਲ ਬਾਦਸ਼ਾਹ ਉਹਨਾਂ ਸਾਰਿਆਂ ਨੇ ਜਿਹੜਾ ਲਾਲ ਰੰਗ ਦਾ ਪੱਥਰ ਆ ਉਹਨੂੰ ਪ੍ਰੈਫਰੈਂਸ ਦਿੱਤੀ ਹਰ ਤਰ੍ਹਾਂ ਦੀ ਕੰਸਟਰਕਸ਼ਨ ਕਰਨ ਵਾਸਤੇ। ਪਰ ਸ਼ਾਹਜਹਾਂ ਬਾਦਸ਼ਾਹ ਜਿਹੜਾ ਕਿ ਖੂਬਸੂਰਤੀ ਦੇ ਮਾਮਲੇ ਦੇ ਵਿੱਚ ਸਭ ਤੋਂ ਵੱਧ ਮੰਨਿਆ ਜਾਂਦਾ ਹੈ, ਉਹਨੇ ਇੱਕ ਲਾਲ ਪੱਥਰ ਦੇ ਅੰਦਰ ਸਫੇਦ ਪੱਥਰ ਨੂੰ ਵੀ ਇਨਕਲੂਡ ਕੀਤਾ। ਜੇਕਰ ਅਸੀਂ ਦੀਵਾਨ ਆਮ ਔਰ ਇਹਦੇ ਨਾਲ ਦੌਲਤ ਖਾਨੇ ਨੂੰ ਦੇਖੀਏ, ਪਿਛਲੇ ਪਾਸੇ ਸਾਨੂੰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀ ਕਿ ਖੜਕ ਸਿੰਘ ਵਾਸਤੇ ਹਵੇਲੀ ਬਣਾਈ ਸੀ ਉਹ ਨਜ਼ਰ ਆਉਂਦੀ ਹੈ। ਦੂਸਰੇ ਪਾਸੇ ਜੇਕਰ ਅਸੀਂ ਗੌਰ ਕਰੀਏ ਤਾਂ ਸਾਨੂੰ ਉਹ ਜਹਾਂਗੀਰੀ ਹਾਤਾ ਵੀ ਦੇਖਣ ਨੂੰ ਮਿਲਦਾ ਹੈ, ਜਿਹਦੇ ਵਿੱਚ ਸਾਹਮਣੇ ਸਾਨੂੰ ਉਹ ਖੂਬਸੂਰਤ ਇਮਾਰਤ ਦੇਖਣ ਨੂੰ ਮਿਲਦੀ ਹੈ ਜਿਹੜੀ ਕਿ ਮਹਿਮਾਨਾਂ ਵਾਸਤੇ ਇਸਤੇਮਾਲ ਹੁੰਦੀ ਸੀ। ਜਦੋਂ ਕੋਈ ਉਹਨਾਂ ਦੇ ਸਪੈਸ਼ਲ ਮਹਿਮਾਨ ਆਉਂਦੇ ਸਨ ਤੇ ਉਹਨਾਂ ਨੂੰ ਇਸ ਇਮਾਰਤ ਦੇ ਵਿੱਚ ਠਹਿਰਾਇਆ ਜਾਂਦਾ ਸੀ। ਸਾਹਮਣੇ ਉਹ ਖੂਬਸੂਰਤ ਚਿੱਟੇ ਰੰਗ ਦਾ ਫਾਊਂਟੇਨ ਹੈ ਜਿਹਦੇ ਵਿੱਚ ਰਕਸ ਹੁੰਦਾ ਸੀ ਤੇ ਜਿਹੜਾ ਕਿ ਮਹਿਮਾਨਾਂ ਦੇ ਸਾਹਮਣੇ ਰਕਸ ਪੇਸ਼ ਕੀਤਾ ਜਾਂਦਾ ਸੀ। ਇਸ ਤੋਂ ਇਲਾਵਾ ਮੁਗਲ ਬਾਦਸ਼ਾਹ ਜਹਾਂਗੀਰ ਦੀ ਖੁਆਬਗਾਹ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਉਹ ਆਰਾਮ ਫਰਮਾਉਂਦੇ ਸੀ ਤੇ ਉਸ ਤੋਂ ਇਲਾਵਾ ਫ੍ਰੀ ਟਾਈਮ ਦੇ ਵਿੱਚ ਇੱਥੇ ਰਕਾਸਾ ਦਾ ਰਕਸ ਦੇਖਦਾ ਸੀ। ਔਰ ਖੂਬਸੂਰਤ ਬਾਗ ਵੀ ਨਾਲ ਬਣਾਇਆ ਗਿਆ, ਜਿਹਦੇ ਵਿੱਚ ਗ੍ਰੀਨਰੀ ਦਾ ਬਹੁਤ ਧਿਆਨ ਰੱਖਿਆ ਗਿਆ। ਉਸ ਸਮੇਂ ਦੇ ਵਿੱਚ ਵੀ ਇਹ ਬਾਗ ਦੇ ਵਾਸਤੇ ਇਸਤੇਮਾਲ ਹੁੰਦਾ ਸੀ, ਪਰ ਅੱਜ ਕੱਲ੍ਹ ਪਾਕਿਸਤਾਨ ਦੀ ਸਰਕਾਰ ਵੀ ਇਹਦੀ ਖੂਬਸੂਰਤੀ ਨੂੰ ਵਧਾਉਣ ਵਾਸਤੇ ਕੰਮ ਕਰ ਰਹੀ ਹੈ। ਇਹ ਇੱਕ ਬਹੁਤ ਹੀ ਵਧੀਆ ਗੱਲ ਹੈ ਕਿ ਜੇਕਰ ਅਸੀਂ ਦੇਖੀਏ ਪਾਕਿਸਤਾਨ ਦੀ ਜਿਹੜੀ ਸਰਕਾਰ ਹੈ, ਉਸ ਤੋਂ ਇਲਾਵਾ ਵਾਲ ਸਿਟੀ ਲਾਹੌਰ ਅਥਾਰਟੀ ਹੈ, ਉਹ ਇਸ ਚੀਜ਼ ਨੂੰ ਪ੍ਰੀਜ਼ਰਵ ਕਰਨ ਵਾਸਤੇ ਹਰ ਮੁਮਕਿਨ ਕੋਸ਼ਿਸ਼ ਕਰ ਰਹੀ ਹੈ ਕਿ ਇਹ ਇਤਿਹਾਸ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚੇ। ਔਰ ਇਹ ਇੱਕ ਬਹੁਤ ਵੱਡੀ ਕੋਸ਼ਿਸ਼ ਹੈ। ਉਮੀਦ ਕਰਦੇ ਹਾਂ ਕਿ ਇਹ ਇਤਿਹਾਸ ਇਸੇ ਤਰ੍ਹਾਂ ਹੀ ਪੀੜ੍ਹੀ ਦਰ ਪੀੜ੍ਹੀ ਸਾਡੀਆਂ ਅਗਲੀਆਂ ਨਸਲਾਂ ਤੱਕ ਪਹੁੰਚੇਗਾ। ਹਾਂਜੀ ਮਿੱਤਰ ਪਿਆਰਿਓ, ਅੱਜ ਤੁਸੀਂ ਮੇਰੇ ਨਾਲ ਸ਼ਾਹੀ ਕਿਲੇ ਦੇ ਅੰਦਰ ਮੌਜੂਦ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਨੂੰ ਦੇਖਿਆ, ਨਾਲ ਲੱਗਦੇ ਦੀਵਾਨੇ ਆਮ ਅਤੇ ਉਸ ਦੌਲਤ ਖਾਨੇ ਨੂੰ ਦੇਖਿਆ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਅਤੇ ਸਾਡਾ ਇਹ ਸ਼ੋਅ ਬਹੁਤ ਵਧੀਆ ਲੱਗਿਆ ਹੋਵੇਗਾ। ਅੱਜ ਦੇ ਵਾਸਤੇ ਆਪਣੇ ਹੋਸਟ ਹਰਭਜਨ ਸਿੰਘ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਅਗਲੀ ਵਾਰੀ ਕਿਸੇ ਨਵੀਂ ਸਟੋਰੀ ਦੇ ਨਾਲ। ਦੇਖਦੇ ਰਹੋ ਸਾਡਾ ਪ੍ਰੋਗਰਾਮ। ਸਤਿ ਸ੍ਰੀ ਅਕਾਲ। ਚੌਪਾਲ ਟੀਵੀ ਦੇ ਸਹਿਯੋਗ ਦੇ ਨਾਲ। ਉਦੋਂ ਤੱਕ ਰੱਬ ਰਾਖਾ। ਸਤਿ ਸ੍ਰੀ ਅਕਾਲ।
ਕੀ ਤੁਸੀਂ ਜਾਣਦੇ ਹੋ? ਰਕਬੇ ਦੇ ਲਿਹਾਜ਼ ਨਾਲ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਫੈਸਲਾਬਾਦ ਹੈ। ਇਸ ਸ਼ਹਿਰ ਦਾ ਪੁਰਾਣਾ ਨਾਮ ਲਾਇਲਪੁਰ ਹੈ। ਜੋ ਵਿਖਾਈ ਦਿੰਦਾ ਹੈ ਉਹ ਹੁੰਦਾ ਨਹੀਂ, ਤੇ ਜੋ ਹੁੰਦਾ ਹੈ ਉਹ ਵਿਖਾਈ ਨਹੀਂ ਦਿੰਦਾ। ਜੇ ਹਰ ਤਕਰੀਰ ਵਿੱਚ ਖੁਸ਼ਹਾਲੀ ਦੀਆਂ ਗੱਲਾਂ ਹੋਣ ਤੇ ਫੈਸਲੇ ਸਿਰਫ ਫਾਈਲਾਂ ਵਿੱਚ ਦਫਨ ਹੋਣ, ਜੇ ਸ਼ਹਿਰ ਤੇ ਪਿੰਡਾਂ ਵਿੱਚ ਵਾਅਦੇ ਤੇ ਦਾਅਵੇ ਹੀ ਗੂੰਜਦੇ ਹੋਵਣ, ਤਾਂ ਫਿਰ ਹੱਕ ਲਈ ਬੋਲਣਾ ਪਏਗਾ, ਸੱਚ ਲਈ ਸਵਾਲ ਚੁੱਕਣੇ ਪੈਣਗੇ। ਅਸੀਂ ਚੁੱਕਾਂਗੇ ਹਰ ਉਹ ਸਵਾਲ ਜੋ ਆਵਾਮ ਦੇ ਮੂੰਹ ਵਿੱਚ ਨਹੀਂ ਪਰ ਦਿਮਾਗਾਂ ਵਿੱਚ ਗੂੰਜਦਾ ਹੈ। ਵੇਖੋ ਲੋਕ ਰਾਜ ਪੀਰ ਰਾਤ 11:05 ਤੇ ਸਿਰਫ ਚੌਪਾਲ ਉੱਤੇ। ਸਭ ਤੋਂ ਪਹਿਲਾਂ, ਸਭ ਤੋਂ ਤੇਜ਼, ਸੱਚੀਆਂ ਖਬਰਾਂ, ਗੈਰ ਜਾਨਬਦਾਰੀ, ਆਵਾਜ਼ ਤੁਹਾਡੀ, ਚੌਪਾਲ ਸਾਡੀ। ਪੰਜਾਬ ਦੇ ਰਵਾਇਤੀ ਖਾਬੇ। ਪੰਜਾਬ ਦੇ ਰਵਾਇਤੀ ਦੇਸੀ ਖਾਬੇ ਦੁਨੀਆ ਵਿੱਚ ਮਸ਼ਹੂਰ ਨੇ। ਇਸ ਖਿੱਤੇ ਦੀ ਸਕਾਫਤ ਨਾਲ ਜੁੜੇ ਇਹ ਖਾਣੇ ਆਪਣੇ ਲਾਜਵਾਬ ਜ਼ਾਇਕੇ ਲਈ ਜਾਣੇ ਜਾਂਦੇ ਨੇ, ਕਿਉਂ ਜੋ ਉਹਨਾਂ ਦੀ ਤਿਆਰੀ ਵਿੱਚ ਮਕਾਮੀ ਅਜਜ਼ਾ ਇਸਤੇਮਾਲ ਹੁੰਦੇ ਨੇ। ਪੰਜਾਬ ਦੇ ਖਾਣਿਆਂ ਉੱਤੇ ਮੁਗਲਾਂ ਦੇ ਦੌਰ ਦੇ ਅਸਰਾਤ ਵੀ ਨੁਮਾਇਆਂ ਨੇ। ਅੱਜ ਨਿਹਾਰੀ ਤੇ ਪਾਏ ਵਰਗੇ ਦੇਸੀ ਪਕਵਾਨ ਸ਼ਹਿਰ ਦੇ ਦਸਤਰਖਾਨ ਤੋਂ ਨਿਕਲ ਕੇ ਆਮ ਲੋਕਾਂ ਤੱਕ ਪਹੁੰਚ ਚੁੱਕੇ ਨੇ। ਨਿਹਾਰੀ ਘੰਟਿਆਂ ਧੀਮੀ ਅੱਗ ਉੱਤੇ ਪਕਾ ਕੇ ਤਿਆਰ ਹੁੰਦੀ ਹੈ, ਜਦਕਿ ਪਾਵੇ, ਗੋਸ਼ਤ, ਹੱਡੀਆਂ ਤੇ ਮਸਾਲਿਆਂ ਦੀ ਆਮੇਜ਼ਿਸ਼ ਨਾਲ ਲੰਬੇ ਮਰਹਲੇ ਬਾਅਦ ਤਿਆਰ ਕੀਤੇ ਜਾਂਦੇ ਨੇ। ਸਰਸੋਂ ਦਾ ਸਾਗ ਤੇ ਮਕਈ ਦੀ ਰੋਟੀ ਤਾਂ ਪੰਜਾਬ ਦੀ ਪਹਿਚਾਨ ਨੇ। ਸਾਗ ਸਰਸੋਂ ਦੀ ਫਸਲ ਤੋਂ ਬਣਾਇਆ ਜਾਂਦਾ ਹੈ, ਜਿਹੜਾ ਘੰਟਿਆਂ ਥੋਮ, ਅਦਰਕ ਤੇ ਮਿਰਚਾਂ ਨਾਲ ਪਕਾਇਆ ਜਾਂਦਾ ਹੈ। ਇਸ ਦੇ ਨਾਲ ਮਕਈ ਦਾ ਆਟਾ ਗੁੰਨ ਕੇ ਤਵੇ ਉੱਤੇ ਰੋਟੀ ਪਕਾਈ ਜਾਂਦੀ ਹੈ, ਜਿਹੜੀ ਇਸ ਡਿਸ਼ ਦਾ ਅਸਲੀ ਹਿੱਸਾ ਹੈ। ਪੰਜਾਬ ਵਿੱਚ ਨਾਸ਼ਤੇ ਦਾ ਕਲਚਰ ਵੀ ਨਿਰਾਲਾ ਹੈ। ਲਾਹੌਰ ਤੇ ਫੈਸਲਾਬਾਦ ਵਿੱਚ ਤਾਜ਼ਾ, ਗਰਮ, ਖੁਸ਼ਬੂਦਾਰ ਹਲਵਾ ਪੂੜੀ ਆਮ ਲੋਕਾਂ ਤੋਂ ਲੈ ਕੇ ਖਾਸ ਲੋਕਾਂ ਤੱਕ ਸਭ ਦੀ ਪਸੰਦੀਦਾ ਹੈ। ਪੰਜਾਬ ਤੇ ਮਿਠਾਈ ਦੀ ਰਵਾਇਤ ਖੁਸ਼ੀਆਂ ਨਾਲ ਜੁੜੀ ਇੱਕ ਪੁਰਾਣੀ ਕਹਾਣੀ ਹੈ। ਕੋਈ ਵੀ ਤਿਉਹਾਰ, ਜਸ਼ਨ ਜਾਂ ਖੁਸ਼ੀ ਦਾ ਮੌਕਾ ਮਿਠਾਈ ਤੋਂ ਬਗੈਰ ਅਧੂਰਾ ਸਮਝਿਆ ਜਾਂਦਾ ਹੈ। ਪੰਜਾਬ ਵਿੱਚ ਗੰਨਾ, ਦੁੱਧ, ਮੱਖਣ ਤੇ ਘੀ ਵਾਫਰ ਮਿਕਦਾਰ ਵਿੱਚ ਮਿਲਦਾ ਹੈ, ਜਿਹੜੇ ਮਿਠਾਈਆਂ ਵਿੱਚ ਇਸਤੇਮਾਲ ਹੁੰਦੇ ਨੇ। ਇਸ ਲਈ ਉਹਨਾਂ ਦਾ ਜ਼ਾਇਕਾ ਤੇ ਖੁਸ਼ਬੂ ਵੀ ਖਾਸ ਹੁੰਦੀ ਹੈ। ਪੰਜਾਬ ਦੀਆਂ ਮਿਠਾਈਆਂ ਵਿੱਚ ਸੋਹਣ ਹਲਵਾ ਸਭ ਤੋਂ ਮਸ਼ਹੂਰ ਹੈ। ਮੁਲਤਾਨ ਦਾ ਸੋਹਣ ਹਲਵਾ ਦੁੱਧ, ਚੀਨੀ ਤੇ ਘਿਓ ਨੂੰ ਘੰਟਿਆਂ ਪਕਾ ਕੇ ਤਿਆਰ ਹੁੰਦਾ ਹੈ ਤੇ ਉਹਨੂੰ ਮੇਵਿਆਂ ਨਾਲ ਸਜਾਇਆ ਜਾਂਦਾ ਹੈ। ਇਹ ਉਹ ਫੂਡ ਆਈਟਮ ਹੈ ਜਿਹੜਾ ਬੈਰੂਨੇ ਮੁਲਕ ਵੀ ਵੱਡੀ ਮਿਕਦਾਰ ਵਿੱਚ ਗਲਿਆ ਜਾਂਦਾ ਹੈ। ਪੰਜਾਬ ਦੇ ਖਾਣਿਆਂ ਦੀ ਪਛਾਣ ਉਹਨਾਂ ਦੀ ਵੈਰਾਈਟੀ ਤੇ ਤਿਆਰੀ ਦੇ ਮੁਖਤਲਿਫ ਅੰਦਾਜ਼ ਨੇ। ਹਰ ਡਿਸ਼ ਤਾਰੀਖੀ ਰਵਾਇਤਾਂ ਨਾਲ ਜੁੜੀ ਹੋਈ ਹੈ। ਫਸਲ ਤੋਂ ਦਸਤਰਖਾਨ ਤੱਕ ਦਾ ਇਹ ਸਫ਼ਰ ਪੰਜਾਬ ਦੀ ਰੋਜ਼ਮਰਰਾ ਜ਼ਿੰਦਗੀ ਦਾ ਹਿੱਸਾ ਹੈ। GBA सच कर दो तो GBA4 नगर तो पीपल्स पार्टी उम्मीदवार कामयाब। खैर हतमी गैर सरकारी नतीजे के मुताबिक GBA सच कर दो तो तोकीर मेहदी कामयाब। GBA4 नगर तो पीपल्स पार्टी के मोहम्मद अली अख्तर ने मैदान मार लिया।
गिलगित इंतखाबात गैर हतमी गैर सरकारी नताइजां दा सिलसिला जारी, वोटां दी गिनती भी जारी। पीपल्स पार्टी का गिलगित बल्तिस्तान इलैक्शन उत्ते तहफुजात का इजहार, शाजिया मरी ने आख्या फॉर्म 45 की फराहमी विच ताखीरी हरबे नाकाबिल कबूल ने। सिक्योरिटी फोर्सेस का मिरान शाह विच इंटेलिजेंस बेस्ड ऑपरेशन 27 खवारिज हलाक। ISPR के मुताबिक फोर्सेस ने मिरान शाह विच खवारिज के मुतअद्दिद ठिकानियां नूं निशाना बनाया। ते अमरीकी वज़ीर जंग पीट हेगसेट ने कि यकीन ईरान के नाल बेहतरीन मुआहिदा छेती तय पावेगा। अस्सलामुअलैकुम जी आया नू चौपाल दे नाल मैं मोहसिन अली। खास खबरां तुसीं जान चुके न्यूज़ स्टूडियो तो फिल वक्त लई इन्ना ही। मजीद खबरां ते तफसीलात लई जुड़े रहो चौपाल दे नाल। अस्सलाम वालेकुम। अज के प्रोग्राम जे आया पाकिस्तान की सियासत जी है वो बड़े नशेबो फराज का शिकार है। हर एक सियासी जमात जी है वो पिछले 2-3 साल तो जो कुछ कर रही है वो सब के सामने है और वह ये ख्याल है कि जहाँ जाती हो रही है। लेकिन बाकी मुल्क की तमाम सियासी जमातों का यह कहना है कि सियासत जी है वो टकराव का नाम नहीं है, सियासत हमेशा बंद रस्ते खोलने का नाम है। और काश ये गल जी है साढ़े तहरीक इंसाफ के साथियों भी समझ आए कि टकराव और मुजाहमत की उन्होंने जिन्नी कोशिश की है उन्होंने वास्ते नुकसानदेह साबित हुई है। अज का प्रोग्राम गल करांगे ऐसी गिलगित बल्तिस्तान के होने वाले इलैक्शन जोड़ा कि 7 तारीख को होने वाला है। और पिछले इलैक्शन के जोड़ा इतों भी तहरीक इंसाफ जी है और 22 नशिस्तां लैके सब तो अगे रही सी, उन्होंने हुकूमत बनाई सी। पिछले इलैक्शन के अगर मजमूई नतीजे की गल करिए तो PTI दियां 22 नशिस्तां सन, पीपल्स पार्टी दे 5 सन और नून लीग दियां 3 और मजलिस वहदतुल मुस्लिमीन दियां भी 3 नशिस्तां सन। इस दफ़ा जोड़ा है मुकाबला बड़ा ज़बरदस्त हो रहा है। मुस्लिम नून के कायद मियाँ नवाज शरीफ साहब जोड़े ने वो तवील अरसे के बाद जोड़ा है उन्होंने एक सियासी जलसे का खिताब किया और इस सियासी जलसा या जो फंक्शन सीगा वो उस इलाके च होया जिथे कि इलैक्शन होने जा रहे हैं। और मियाँ नवाज शरीफ साहब का जोड़ा खिताब है वो बहुत ही नपा तुलिया और बड़ा यानी कि कई खुफिया पैगाम सन, बहुत सारे सियासी मुखालफिन वास्ते भी पैगाम सन। और बिलावल भुट्टो जरदारी साहब भी जोड़े कि GB के इलैक्शन वास्ते उत्थे मौजूद ने वो भी ना ले बगैर जोड़ा है नून लीग नूं तनकीद का निशाना बना रहे हैं। GB का इलैक्शन बेसिकली इस टाइम जोड़ा है नून लीग और पीपल्स पार्टी वास्ते जोड़ा है वो डू और डाई वाला मामला बनया हुआ है। दोनों सियासी जमातों की आला तरीन क्यादत जी है उत्थे जा रही है, आ रही है, उत्थे मौजूद है और 7 तारीख को जोड़ा शाम को नताइज सामने आ जाएंगे। लेकिन इस दफ़ा ये तोक्का की जा रही है कि चूँकि PTI जी है उस तरह मुतहरक नहीं रही, लिहाजा इस दफ़ा असल मुकाबला जोड़ा है वो पीपल्स पार्टी, नून लीग और किसी जगह के उत्ते जोड़ा है आज़ाद उम्मीदवार जो दरमियान होएगा। GB इलैक्शन से गल करने वास्ते साढ़े मौजूद ने जनाब मुस्लिम नून के रुकने पंजाब असैम्बली और सीनियर रहनुमा राना अरशद साहब और स्टूडियो साढ़े नौजूद ने पीपल्स पार्टी पंजाब के तर्जुमान जनाब SN रिजवी साहब। अच्छा राना साहब सब तो पहले थोड़े शुरू करते हैं। बड़े अरसे बाद मियाँ नवाज शरीफ साहब नूं अवामी इज्तिमा सियासी जलसे के गुफ्तगू करते देख के बड़ा मज़ा आया है क्योंकि कुछ भी हो जिन्नी मर्जी तनकीद सियासी मुखालफिन कर लेकिन वो भी एक इस मुल्क के मकबूल तरीन रहनुमाओं चो एक ने और उन्होंने पाकिस्तान को एटमी ताकत बनाने वास्ते जो खदमात अंजाम दी सब के सामने ने। ये दसो कि GB के इलैक्शन के हवाले के नाल नून लीग जी है वो की तखमीना जाद ने। बिस्मिल्लाहिर्रहमानिर्रहीम अल्हम्दुलिल्लाहि रब्बिल आलमीन। अल्लाह तबारक व तआला जो वहदा शरीक हैं, जो रब्बिल आलमीन है, उनके फजल से, उनके करम से और सरदार दो जहान हजरत मोहम्मद सल्लल्लाहु अलैहि वसल्लम रहमतुल लिल आलमीन फ़ातिमुन नबीन वो ना होते तो ये जहान ना होता। उनके कदमों की खाक सदके मैं तुहाडा बड़ा मशकूर हाँ, तुहाडे TV चैनल का मशकूर हाँ। तुसी हमेशा आवाम को दी नबद नूं बड़ा महसूस करते हो करीब तो और बड़ी फहम फरास्त रखते हो
मैं समझना वा कि कोई इख्तलाफ राय नहीं। मैं ये जरूर अर्ज करांगा कि कोई पार्टी ये नहीं कह सकती कि जीपी के इलैक्शन च वो इलैक्शन कंपेन नहीं कर रहे, वो आवाम को नहीं जा रहे। हर पार्टी अपने अपने लीडरशिप के जरिए अपने अपने कैंडिडेट्स के जलसियां दे विच जा भी रहे ने, अपना रोल भी प्ले कर रहे हैं। और क्योंकि जिस तरह 25 जुलाई 2018 ਨੂੰ आरटीएम सिस्टम बैठा, पीटीआई आई और पीटीआई ਦੀਆਂ ਟਿਕਟਾਂ ਜਿੰਨੇ ਵੀ ਤਕਸੀਮ ਕੀਤੀਆਂ ਸਭ ਨੂੰ ਪਤਾ ਹੈ। और फिर ਉਸ ਦੇ ਨਾਲ ਨਾਲ ਇੱਕ ਪਲਾਨ ਸੀ, ਏਜੰਡਾ ਸੀ 10 ਸਾਲਾ, और गिलगित बल्तिस्तान भी इन्हां दी गवर्नमेंट आई। और फिर देखना ये आ कि इन्हां दी गवर्नमेंट ने डिलीवर की कीता है। इख्तलाफ राय होता है, लेकिन मैं पोलिटिकल वर्कर हाँ, मैं बतौर नायब सदर मुस्लिम लीग नून पंजाब मैं इस चीज़ को एप्रीशिएट करांगा कि जिस पार्टी ने जो किरदार अदा किया है। बिल्कुल देखो 2008 तो 13 तक असी पंजाब विच सां, असी प्योर पार्टी के इतिहादी सां, फिर अलैदगी भी हुई, लेकिन उत्थे प्योर पार्टी की गवर्नमेंट ने भी प्ले किया और कैरा साहब ने भी प्ले किया। मतलब एक चीज़ नज़र आई 13 तो बाद 18 तक साडी गवर्नमेंट रही, फिर 18 तो बाद इन्हां दी गवर्नमेंट आई। तो देखना तो ये आ कि तिन्ना अदवार का कंपैरिजन उत्थे दी आवाम ने करना है। और मियाँ नवाज साहब गए ने, बिल्कुल गए ने। और मैं बिलावल साहब की पूरी सीनियर लीडरशिप उत्थे है, तो मैं उन्होंने खुश आमदीद कहना वा। और मैं समझना वा कि जमहूरीयत की खूबसूरती है कि हर पार्टी की लीडरशिप, बिलावल साहब जलसियां तो खिताब कर रहे हैं, मियाँ नवाज साहब गए सन, वापस आ गए ने। साढ़े सीनियर मैंबरान जिहड़े उत्थे मौजूद ने, ख्वाजा साद रफीक साहब मौजूद ने, चौधरी बरजीत ताहर साहब साबका मिनिस्टर ने वो मौजूद ने, खुरमदीन दस्तगीर ने साहब ने, पूरी साड़ी एक सीनियर मैंबरशिप जी उत्थे मौजूद है, मेहनत कर रहे हैं, डोर टू डोर जा रहे हैं, स्ट्रगल कर रहे हैं, आवाम को जा रहे हैं। और अगली गल यह कि पीटीआई के गौर साहब भी फिर रहे हैं, सारे जा रहे हैं, आ रहे हैं। लेकिन ਜਿਹੜੇ ਉਹਨਾਂ ਦੇ ਵਿਦਨ ਪਾਰਟੀ ਇਖਤਲਾਫਾਤ ਨੇ, ਕਿਉਂਕਿ ਉਹਨਾਂ ਦੀ ਗਵਰਨਮੈਂਟ ਸੀ ਔਰ ਉਹਨਾਂ ਦੀ ਗਵਰਨਮੈਂਟ ਦੇ ਵਿੱਚ ਜਿਹੜੇ ਉਹਨਾਂ ਦੇ ਮੈਂਬਰ ਸਨ, ਉਹਨਾਂ ਦੀ ਇਖਤਲਾਫੇ ਰਾਏ, ਉਹਨਾਂ ਦਾ ਬਾਰ-ਬਾਰ ਇੱਕ ਦੂਸਰੇ ਦੇ ਉੱਤੇ ਬਲੇਮ ਲਾਣਾ, ਉਹਦੇ ਵਿੱਚ ਸਾਡਾ ਤਾਂ ਰੋਲ ਨਹੀਂ ਹੈਗਾ। ਉਹ ਤੇ ਉਹਨਾਂ ਦੇ ਲੋਕ ਹੀ ਜਵਾਬ ਦੇ ਸਕਦੇ ਨੇ। ਲੇਕਿਨ ਅਸੀਂ ਮੀਆਂ ਨਵਾਜ਼ ਸਾਹਿਬ ਦੀ ਕਿਆਦਤ ਦੇ ਵਿੱਚ ਅਲਹਮਦੁਲਿਲਾ 13 ਤੋਂ 18 ਵੀ ਕੋਸ਼ਿਸ਼ ਕੀਤੀ। ਉੱਥੇ ਦੇ ਮੈਗਾ ਪ੍ਰੋਜੈਕਟਸ ਜਿਹੜੇ ਸਨ, इंफ्रास्ट्रक्चर, रोड सैक्टर, लॉ एंड आर्डर, असीं उहनूं मेनटेन करने की पूरी कोशिश की। प्योर पार्टी ने अपने दौर च की। तो हुण हर लीडरशिप का रोल है, मतलब IPP साडे इत्तेहादी ने भी उत्थे अपना इलैक्शन कंटेस्ट कर रहे हैं, और उस तरह प्योर पार्टी के नाल भी असीं इत्तेहादी हाँ। और मैं समझना वा कि लेकिन वो गवर्नमेंट दे विच एज ए वुजरा, मतलब उन्हां दा रोल नहीं, वो सारा साडे कोल ही है। लेकिन मैं अर्ज करना कि असी पहले भी अगर इत्तेहादी रहे हैं, लेकिन असी एक दूसरे के ओपोनेंट हाँ। असी सियासी लिहाज से पार्टी मुस्लिम लीग असी एक दूसरे अगेंस्ट ही इलैक्शन कंटेस्ट करते रहे थ्रू आउट जी, मसाके जमहूरीयत तो पहले भी, मसाके जमहूरीयत तो बाद भी। लेकिन असी सीखिया मोहतरमा बेनज़ीर भुट्टो साहबा, मियाँ मोहम्मद नवाज साहब ने, मतलब 1985, 1988, 90, फिर उस तो बाद 93 और फिर 12 अक्तूबर 99, ऐसी सब कुछ सीखने तो बाद ही मसाके जमहूरीयत किया सी। तो वो रिजल्ट अच्छे रहे ने। और मैं देखना वा कि जीपी दी फ्यूचर लिए जरूरी है कि हर पार्टी अपना रोल प्ले करे, और जिन्होंने अल्लाह ताला इज्जत दे वो बैठ के बिल्कुल सही है। अच्छा ऐसे नज़ीर साहब, जिस तरह राणा साहब कह रहे हैं तो बंदे पैने कि बेशक असीं इत्तेहादी हैं, लेकिन सियासत जारी गल हर जमात की अपनी अपनी होंदी है। जीपी के इलैक्शन के हवाले ना पीपल्स पार्टी क्यों तहफुजात का शिकार है? और थोड़े कुछ रहनुमा जोड़े ने बार बार बहुत सारी गल्लां कर रहे हैं जी, पंजाब पुलिस आ रही है, सानू उत्ते इतबार नहीं है, और जलसियां दे विच जिहड़ा ज़ूम आनी तकरीर हो रही ने, उहदा भी हदफ जिहड़ा है वो वफाकी हुकूमत और नून लीग है। तुहानूं की तहफुजात ने इस हवाले दे नाल? बहुत शुक्रिया जी। सर गल है कि पाकिस्तान पीपल्स पार्टी गिलगित बल्तिस्तान से अपनी भरपूर इलैक्शन कंपेन कर रही है। तो साढ़े चेयरमैन तो साढ़े आसफा भुट्टो जरदारी साहब उत्थे मौजूद है, और साड़ी सारी लीडरशिप उत्थे मौजूद है। पाकिस्तान पीपल्स पार्टी वो वाहिद पार्टी है जिन्हें गिलगित बल्तिस्तान नूं उहदे हुकूक दिते। जुल्फकार अली भुट्टो शहीद ने
FCR ਨਿਜ਼ਾਮ ਦਾ ਖਾਤਮਾ ਕੀਤਾ, ਜਾਗੀਰਦਾਰੀ ਨਿਜ਼ਾਮ ਦਾ ਖਾਤਮਾ ਕੀਤਾ, ਸਬਸਿਡੀਜ਼ ਦਿੱਤੀਆਂ ਜਿਹੜੀ ਅੱਜ ਤੱਕ ਜਿਹੜੀ ਹੈ ਉਹ ਗਿਲਗਿਤ ਬਲਤਿਸਤਾਨ 'ਚ ਜਾਰੀ ਤੋਂ ਸਾਰੀਆਂ ਨੇ। ਐਸਾ ਬੇਨਜ਼ੀਰ ਭੁੱਟੋ ਸਾਹਿਬਾਂ ਨੇ ਜਿਹੜਾ ਲੀਗਲ ਫਰੇਮਵਰਕ ਦਿੱਤਾ, ਆਸਿਫ ਅਲੀ ਜ਼ਰਦਾਰੀ ਸਾਹਿਬ ਨੇ ਆ ਕੇ ਉਹਨਾਂ ਨੂੰ ਆਪਣੀ ਅਸੈਂਬਲੀ ਦਿੱਤੀ ਜਿਹਦੇ 'ਚ ਵਜ਼ੀਰ ਆਲਾ ਮੁੰਤਖਬ ਕਰਦੇ ਨੇ, ਗਵਰਨਰ ਮੁੰਤਖਬ ਕਰਦੇ ਨੇ, ਆਪਣੇ ਕਾਨੂੰਨ ਸਾਜ਼ੀ ਤੇ ਫੈਸਲੇ ਕਰਦੇ ਨੇ। ਤੇ ਜਦੋਂ ਉੱਥੇ ਇਹ ਕੰਪੇਨ ਸ਼ੁਰੂ ਹੋਈ ਤੇ ਅਸੀਂ ਇਹ ਵੇਖਿਆ ਕਿ ਨਵਾਜ਼ ਸ਼ਰੀਫ ਸਾਹਿਬ ਦੀ ਜਿਹੜੀ ਪਾਰਟੀ ਹੈ ਮੁਸਲਿਮ ਲੀਗ ਨੂਨ, ਉੱਥੇ ਔਰ ਇਲੈਕਸ਼ਨ ਕਮਿਸ਼ਨ 'ਚ ਸਾਡੇ ਇਹ ਤਹਫੁਜ਼ਾਤ ਸਾਹਮਣੇ ਆ ਰਹੇ ਨੇ ਕਿ ਪੰਜਾਬ ਤੋਂ 6000 ਪੁਲਿਸ ਵਾਲੇ ਲੈ ਕੇ ਉੱਥੇ ਬੁਲਾਏ ਗਏ ਗਿਲਗਿਤ ਬਲਤਿਸਤਾਨ ਜਿਨ੍ਹਾਂ ਦੀ ਡਿਊਟੀ ਲਾਈ ਗਈ। ਮੈਂ ਇੱਥੇ ਪੁੱਛਣਾ ਚਾਹਾਂਗਾ, ਔਰ ਸਾਡਾ ਜਿਹੜਾ ਇਤਰਾਜ਼ ਹੈ ਉਹ ਵਫਾਕੀ ਹੁਕੂਮਤ ਇਲੈਕਸ਼ਨ ਕਮਿਸ਼ਨ ਨਾਲ ਹੈ ਕਿ ਕਿਆ ਗਿਲਗਿਤ ਬਲਤਿਸਤਾਨ 'ਚ ਸਿਰਫ ਪੰਜਾਬ ਤੋਂ ਹੀ ਲਿਆ ਕੇ ਪੁਲਿਸ ਲਾਣੀ ਰਹਿ ਗਈ ਸੀ, ਹੋਰ ਕੋਈ ਸੂਬਾ ਨਹੀਂ ਰਹਿ ਗਿਆ ਸੀ, ਜਾਂ ਤੁਸੀਂ ਵਫਾਕ ਦੀ ਪੁਲਿਸ ਜਾਂ ਗਿਲਗਿਤ ਬਲਤਿਸਤਾਨ ਦੀ ਆਪਣੀ ਪੁਲਿਸ ਨੂੰ ਨਹੀਂ ਇਸਤੇਮਾਲ ਕਰ ਸਕਦੇ ਸੀ? ਦੇਖੋ ਜੀ, ਜਿਹੜੇ ਗਿਲਗਿਤ ਬਲਤਿਸਤਾਨ ਹੈ ਨਾ, ਉਹਦੇ ਤੇ ਆਪਣੇ ਇੱਕ ਜੋਗਰਾਫੀਆਈ ਹਕਾਇਕ ਨੇ, ਉੱਥੇ ਕਈ ਕੌਮਾਂ ਬਸ ਰਹੀਆਂ ਨੇ, ਉੱਥੇ ਲਸਾਨੀ ਵੋਟ ਵੀ ਹੈਗਾ, ਉੱਥੇ ਮਜ਼ਹਬੀ ਵੋਟ ਵੀ ਹੈਗਾ, ਔਰ ਉਹ ਇੱਕ ਸਖਤ ਗੀਰ ਕੌਮ ਹੈ। ਜਿਸ ਤਰ੍ਹਾਂ ਸਾਡੇ ਪੰਜਾਬ ਪੁਲਿਸ ਨੂੰ ਉੱਥੇ ਲਿਜਾ ਕੇ ਡਿਪਲੋਏ ਕੀਤਾ ਗਿਆ ਹੈ, ਅੱਲਾ ਨਾ ਕਰੇ ਇਲੈਕਸ਼ਨ ਦੇ ਦਿਨ ਨੇ ਕੱਲ ਨੂੰ ਪੰਜਾਬ ਪੁਲਿਸ ਤੇ ਉੱਥੇ ਦੀ ਆਵਾਮ ਕਿਸੇ ਗੱਲ ਤੇ ਆਮਨੇ ਸਾਹਮਣੇ ਆ ਜਾਂਦੀ ਹੈ ਤੇ ਗਿਲਗਿਤ ਬਲਤਿਸਤਾਨ 'ਚ ਕੀ ਮੈਸੇਜ ਜਾਏਗਾ ਪੰਜਾਬ ਵੱਲੋਂ ਕਿ ਕਿਸ ਤਰ੍ਹਾਂ ਪੰਜਾਬ 'ਚ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਗਈ? ਤੇ ਇਹਦੇ 'ਚ ਜਿਹੜੇ ਪੀਪਲਸ ਪਾਰਟੀ ਦੇ ਤਹਫੁਜ਼ਾਤ ਨੇ ਬਿਲਕੁਲ ਠੀਕ ਨੇ। ਅਗਰ ਪੀਪਲਸ ਪਾਰਟੀ ਇਹ ਤਹਫੁਜ਼ਾਤ ਦਾ ਇਜ਼ਹਾਰ ਕਰ ਰਹੀ ਹੈ ਕਿ ਅਮੀਰ ਮੁਕਾਮ ਸਾਹਿਬ ਉੱਥੇ ਕਿਸ ਤਰ੍ਹਾਂ ਜਾ ਕੇ ਕੰਪੇਨ ਕਰ ਰਹੇ ਨੇ ਵਫਾਕੀ ਵਜ਼ੀਰ ਹੋਣ ਦੇ ਨਾਤੇ, ਤੇ ਇਹ 'ਚ ਕੀ ਗਲਤ ਹੈ? ਅਗਰ ਪੀਪਲਸ ਪਾਰਟੀ ਇਹ ਕਹਿੰਦੀ ਪਈ ਹੈ ਕਿ ਉੱਥੇ ਮਰੀਮ ਔਰੰਗਜ਼ੇਬ ਸਾਹਿਬਾ ਵੀ ਗਏ ਨੇ ਉੱਥੇ, ਉਸ ਤੋਂ ਇਲਾਵਾ ਤੁਹਾਡੇ IPP ਦੇ ਜਿਹੜੇ ਮੌਸੂਫ ਨੇ ਅਬਦੁਲ ਅਲੀਮ ਖਾਨ ਸਾਹਿਬ, ਉਹ ਪਾਰਟੀ ਚੇਅਰਮੈਨ ਵੀ ਨੇ, ਉੱਥੇ ਪਹੁੰਚੇ ਨੇ ਤੇ ਸਿਰਫ 4-5 ਦਿਨ ਪਹਿਲੇ ਉਹਨਾਂ ਨੇ ਚਲਾਸ ਮੋਟਰਵੇ ਵੀ ਅਨਾਉਂਸ ਕਰਤੀ ਕਿ ਜੀ ਮੈਂ ਇੱਥੇ ਮੋਟਰਵੇ ਵੀ ਬਣਾ ਕੇ ਦਿਆਂਗਾ। ਤੇ ਗੱਲ ਹੈਗੀ ਹੈ ਕਿ ਅਗਰ ਤੁਸੀਂ ਕੰਪੇਨ ਕਰਨੀ ਹੈ ਤੇ ਤੁਸੀਂ ਬੇਸ਼ੱਕ ਕਰੋ, ਲੇਕਿਨ ਕਿਆ ਜਿਹੜੇ ਵਫਾਕੀ ਵਜ਼ਰਾ ਨੇ ਉਹਨਾਂ ਦਾ ਉੱਥੇ ਹੋਣਾ ਲਾਜ਼ਮੀ ਸੀ? ਇਲੈਕਸ਼ਨ ਕਮਿਸ਼ਨ ਦੇ ਜਿਹੜੇ ਕਵਾਇਦ ਜ਼ਵਾਬਤ ਨੇ ਉਹਨਾਂ ਦੀ ਕੋਈ ਹੈਸੀਅਤ ਨਹੀਂ ਹੈਗੀ। ਇੱਕ ਚੀਜ਼ ਤੇ ਹੈ। ਦੂਜੀ ਚੀਜ਼ ਹੈ ਕਿ ਜੋ ਦੇਖੀ ਗਈ, ਜਿਸ ਤਰ੍ਹਾਂ 3-4 ਦਿਨ ਪਹਿਲੇ ਮਰੀਮ ਨਵਾਜ਼ ਸਾਹਿਬਾ ਨੇ ਇੱਥੋਂ ਕਲੀਨਿਕ ਔਨ ਵੀਲਸ ਭੇਜੀਆਂ, ਉੱਥੇ 6 ਗੱਡੀਆਂ ਭੇਜੀਆਂ ਜਿਹੜੀ ਉੱਥੇ ਰਿਸੀਵ ਵੀ ਹੋ ਗਈ, ਬੜਾ ਜੀ। ਇਸ ਤੋਂ ਪਹਿਲੇ ਕਲੀਨਿਕ ਔਨ ਵੀਲਸ ਦਾ ਜਿਹੜਾ ਮਰੀਮ ਨਵਾਜ਼ ਸਾਹਿਬਾ ਨੂੰ 2 ਸਾਲਾਂ 'ਚ ਖਿਆਲ ਨਹੀਂ ਆਇਆ ਕਿ ਮੈਂ ਗਿਲਗਿਤ ਬਲਤਿਸਤਾਨ 'ਚ ਭਿਜਵਾਵਾਂ ਇਹ ਕਲੀਨਿਕ ਔਨ ਵੀਲਸ। ਤੇ ਇਹ ਸਾਰੀਆਂ ਚੀਜ਼ਾਂ ਨੇ ਜਿਹਦੇ 'ਚ ਪਾਕਿਸਤਾਨ ਪੀਪਲਸ ਪਾਰਟੀ ਨੂੰ ਬੇਸ਼ੱਕ ਇਤਰਾਜ਼ਾਤ ਨੇ। ਇਸ ਤੋਂ ਇਲਾਵਾ ਉੱਥੇ ਵੋਟਰ ਲਿਸਟਾਂ 'ਚ ਜਿਹੜਾ ਸਾਹਮਣੇ ਆ ਰਹੀਆਂ ਨੇ ਬੇਜ਼ਾਬਤਗੀਆਂ, ਉਹਦੇ ਤੇ ਪਾਕਿਸਤਾਨ ਪੀਪਲਸ ਪਾਰਟੀ ਨੇ ਵੀ ਆਪਣੇ ਤਹਫੁਜ਼ਾਤ ਦਾ ਇਜ਼ਹਾਰ ਕੀਤਾ, ਦੀਗਰ ਜਮਾਤਾਂ ਵੀ ਆਪਣੇ ਤਹਫੁਜ਼ਾਤ ਦਾ ਇਜ਼ਹਾਰ ਕਰ ਰਹੀਆਂ ਨੇ। ਤੇ ਅਗਰ ਇਹ ਪ੍ਰੀ ਪੋਲ ਰਿੰਗਿੰਗ ਨਹੀਂ ਹੈਗੀ ਤੇ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਸੀ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਜਦੋਂ ਅਸੀਂ ਤਹਫੁਜ਼ਾਤ ਦਾ ਵੀ ਇਜ਼ਹਾਰ ਕਰਤਾ, ਮੀਡੀਆ ਮੈਸੇਜਿੰਗ ਵੀ ਹੋ ਗਈ, ਤੇ ਇਸ ਚੀਜ਼ ਦੇ ਉੱਤੇ ਐਕਸ਼ਨ ਲੈਂਦੇ। ਅਮੀਰ ਮੁਕਾਮ ਸਾਹਿਬ ਨੂੰ ਉੱਥੋਂ ਬਾਹਰ ਕੱਢਿਆ ਜਾਂਦਾ, ਜਿਹੜੇ ਵਫਾਕੀ ਵਜ਼ੀਰ ਉੱਥੇ ਕੰਪੇਨ ਕਰਦੇ ਪਏ ਨੇ, ਉੱਥੇ ਇਹ ਵੇਖਿਆ ਜਾਂਦਾ ਕਿ ਉਹ ਕਿਉਂ ਉੱਥੇ ਖਲੋ ਕੇ ਜਿਹੜਾ ਉਹ ਤਰੱਕੀਆਤੀ ਸਕੀਮਾਂ ਅਨਾਉਂਸ ਕਰਦੇ ਪਏ ਨੇ। ਲੇਕਿਨ ਇਹ ਸਭ ਤੋਂ ਬਾਵਜੂਦ ਨੂਨ ਲੀਗ ਆਪਣਾ ਪੂਰਾ ਜ਼ੋਰ ਵੀ ਲਾ ਲਵੇ, ਇਹ ਸਭ ਤੋਂ ਬਾਵਜੂਦ ਪਾਕਿਸਤਾਨ ਪੀਪਲਸ ਪਾਰਟੀ ਜਿਹੜੀ ਹੈ ਉਹ ਉੱਥੇ ਭਰਪੂਰ ਇਲੈਕਸ਼ਨ 'ਚ ਹਿੱਸਾ ਲੈ ਰਹੀ ਹੈ। ਜਿਹੜੇ ਜ਼ਮੀਨੀ ਹਕਾਇਕ ਨੇ ਉਹ ਪਾਕਿਸਤਾਨ ਪੀਪਲਸ ਪਾਰਟੀ ਦੇ ਹੱਕ 'ਚ ਨੇ, ਔਰ ਇਸ ਕਰਕੇ ਚੇਅਰਮੈਨ ਬਿਲਾਵਲ ਭੁੱਟੋ ਜ਼ਰਦਾਰੀ ਨੇ ਜਿਸ ਦਿਨ ਪਹਿਲੇ ਦਿਨ ਗਿਲਗਿਤ ਬਲਤਿਸਤਾਨ ਦੀ ਸਰਜ਼ਮੀਨ ਤੇ ਕਦਮ ਰੱਖਿਆ ਹੈ, ਉਸ ਦਿਨ ਉਹਨਾਂ ਨੇ ਕਿਹਾ ਕਿ ਫਾਰਮ 45 ਆਵਾਮ ਨੂੰ ਕਿਹਾ ਕਿ ਤੁਸੀਂ ਫਾਰਮ 45 ਤੇ ਕਰੋ, ਤੁਸੀਂ ਫਾਰਮ 45 ਸੰਭਾਲੋ, ਤੁਸੀਂ ਆਪਣਾ ਵੋਟ ਡਾਲੋ, ਉਹ ਵੋਟ ਮੈਨੂੰ ਡਾਲੋ, ਔਰ ਉਹ ਫਾਰਮ 47 ਮੈਂ ਵੇਖਾਂਗਾ ਕਿ ਮੇਰਾ ਵੋਟ ਜਿਹੜਾ ਤੁਸੀਂ ਪਾਇਆ ਉਹ ਮੈਨੂੰ ਹੀ ਨਿਕਲੇਗਾ, ਔਰ ਮੈਂ ਇਹਦਾ ਇੰਸ਼ੋਰ ਕਰਾਂਗਾ ਕਿ ਉਹ ਵੋਟ ਮੈਨੂੰ ਹੀ ਨਿਕਲੇ। ਤੇ ਮੈਂ ਸਮਝਦਾ ਕਿ ਤਮਾਮ ਪੋਲੀਟੀਕਲ ਪਾਰਟੀਆਂ ਨੂੰ ਬਸ਼ਮੂਲ PTI ਉਹਨਾਂ ਨੂੰ ਉੱਥੇ ਲੈਵਲ ਪਲੇਇੰਗ ਫੀਲਡ ਮਿਲਣੀ ਚਾਹੀਦੀ ਹੈ। ਜਿੱਥੇ ਤੱਕ ਗੱਲ ਹੈਗੀ ਹੈ, ਮੇਰੇ ਦੋਸਤ ਮੇਰੇ ਭਾਈ ਰਾਣਾ ਅਰਸ਼ਦ ਸਾਹਿਬ ਨੇ ਗੱਲ ਕੀਤੀ, ਬੇਸ਼ੱਕ ਨਵਾਜ਼ ਸ਼ਰੀਫ ਸਾਹਿਬ ਉੱਥੇ ਗਏ ਨੇ, ਲੇਕਿਨ ਮੈਂ ਐਜ਼ ਅ ਸਿਆਸੀ ਕਾਰਕੁਨ ਚਾਹੁੰਦਾ ਸੀ ਕਿ ਨਵਾਜ਼ ਸ਼ਰੀਫ ਸਾਹਿਬ ਉੱਥੇ ਇੱਕ ਦਿਨ ਤੋਂ ਜ਼ਿਆਦਾ ਰਹਿੰਦੇ, ਕਾਰਕੁਨਾਂ ਤੋਂ ਨਿਕਲ ਕੇ ਜ਼ਰਾ ਆਵਾਮ 'ਚ ਵੀ ਜਾਂਦੇ, ਆਵਾਮ 'ਚ ਜਾ ਕੇ ਉਹਨਾਂ ਦੇ ਤਾਸੁਰਾਤ ਵੀ ਪੁੱਛਦੇ ਕਿ ਉਹਨਾਂ ਨੂੰ ਬਿਜਲੀ ਕਿੰਨੇ ਰੁਪਏ ਯੂਨਿਟ ਮਿਲ ਰਹੀ ਹੈ, ਉਹਨਾਂ ਨੂੰ ਪੈਟਰੋਲ ਕਿੰਨੇ ਦਾ ਮਿਲ ਰਿਹਾ ਹੈ। ਤੇ ਇਹ ਵੀ ਥੋੜੀ ਜੀ ਕਾਰਕਰਦਗੀ ਉੱਥੇ ਆਵਾਮ ਨੂੰ ਉਹਨਾਂ ਨੂੰ ਪਤਾ ਲੱਗਦੀ ਤੇ ਉਹਨਾਂ ਨੂੰ ਤਾਂ ਕਿ ਇਹ ਤੇ ਪਤਾ ਲੱਗਦਾ ਕਿ ਜਿਹੜੇ ਮੇਰੇ ਭਾਈ ਵਫਾਕੀ ਹੁਕੂਮਤ 'ਚ ਬੈਠੇ ਨੇ ਉਹਨਾਂ ਦੀ ਪਾਲਿਸੀਜ਼ ਦਾ ਜਿਹੜਾ ਖਮਿਆਜ਼ਾ ਹੈ ਉਹ ਕਿਸ ਤਰ੍ਹਾਂ ਆਵਾਮ ਭੁਗਤਦੀ ਪਈ। ਨਹੀਂ, ਮੇਰਾ ਖਿਆਲ ਹੈ ਕਿ ਨਵਾਜ਼ ਸ਼ਰੀਫ ਸਾਹਿਬ ਦਾ ਜਿਹੜਾ ਤੁਰਕੀਆ ਦੌਰਾ ਹੈ ਔਰ ਸਵਿਟਜ਼ਰਲੈਂਡ ਦਾ ਪਹਿਲੇ ਤੈਅ ਸੀਗਾ, ਸ਼ਾਇਦ ਇਸ ਵਾਰ ਤੋਂ ਜਲਦੀ ਗਏ ਹੋਣਗੇ। ਰਾਣਾ ਸਾਹਿਬ, ਤੁਸੀਂ ਪੀਪਲਸ ਪਾਰਟੀ ਦੇ ਦੋਸਤ ਦੀ ਸਾਰੀ ਗੁਫ਼ਤਗੂ ਸੁਣੀ ਹੈ ਔਰ ਉਹਨਾਂ ਨੂੰ ਬੜੇ ਜ਼ਿਆਦਾ ਗਿਲੇ ਸ਼ਿਕਵੇ ਦਾ ਇਜ਼ਹਾਰ ਕੀਤਾ ਹੈ, ਤੁਹਾਡਾ ਕੀ ਰਿਸਪੌਂਸ ਇਹਦੇ ਉੱਤੇ? नहीं, मैं समझना उन्होंने जेडे तहफुजात बड़े जायज ने, लेकिन मैं सिर्फ अर्ज इन्ना करना चाहना कि बिलावल भुट्टो साहब जेडे ने अलहमदुलिल्लाह वो अपनी पार्टी के चेयरमैन ने और उन्होंने फैडरल गवर्नमेंट या तमाम सूबाई गवर्नमेंट्स जिहड़ियां ने वो एक ड्यू रिस्पैक्ट दिंदे ने, देनी भी चाहिए है। और उन्होंने एक प्रोटोकॉल भी है कि वो सदर पाकिस्तान आसिफ अली जरदारी साहब के बेटे भी ने, और सदर पाकिस्तान जिस तरह प्राइम मिनिस्टर का होता है उसी तरह सदर पाकिस्तान का होता है। और जो सदर पाकिस्तान मीटिंग कर रहे हैं GB के इलैक्शन की, तो वो सदर जिहड़े ने वो गवर्नमेंट दे ही
सरबराह ने, आईनी सरबराह ने, पाकिस्तान के प्रेजिडेंट ने, और वो प्रेजिडेंट भी ने एट ए टाइम, और वो अपनी पार्टी के कैंਡੀਡੇਟਸ का चुनाव भी कर रहे हैं, मीटिंग भी कर रहे हैं, और सानू कोई इतराज नहीं। नंबर 2, मैं गुजारिश करांगा कि अगर सिंध गवर्नमेंट के उत्थे गुजरा गए ने, उन्होंने जाना चाहिए, मैनू कोई इतराज नहीं। और उस तरह जेडे मतलब अगर गिलानी साहब चेयरमैन सैनेट ने, तो उन्होंने एक प्रोटोकॉल है, उन्होंने को एक आईनी अहुदा है, और अहुदा जेड़ा गवर्नमेंट का है, हुकूमत पाकिस्तान सैनेट दे मतलब वो चेयरमैन ने, ਉਹਦੇ ਵਿੱਚ ਵੋਟ ਪੀਪਲ ਪਾਰਟੀ ਦੇ ਨੇ ਵੀ ਤੇ ਸਾਡੇ ਨੇ, ਮੁਸ਼ਤਰਕਾ ਵੋਟ ਦੇ ਨਾਲ ਹੀ ਪ੍ਰਾਈਮ ਮਿਨਿਸਟਰ ਸਾਹਿਬ ਬਣੇ ਨੇ। ਬਿਲਕੁਲ ਅਸੀਂ ਔਨ ਕਰਨੇ ਇਸ ਚੀਜ਼ ਨੂੰ ਕਿ ਸ਼ਹਬਾਜ਼ ਸਾਹਿਬ ਜਿਹੜੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੂੰ ਵੋਟ ਪੀਪਲ ਪਾਰਟੀ ਵੀ ਦਿੱਤਾ ਹੈ, ਇਤਿਹਾਦੀਆਂ ਵੀ ਦਿੱਤਾ ਹੈ, ਔਰ ਉਸੇ ਤਰ੍ਹਾਂ ਯੂਸਫ ਰਜ਼ਾ ਗਿਲਾਨੀ ਸਾਹਿਬ ਨੂੰ ਵੋਟ ਪੀਪਲ ਪਾਰਟੀ ਵੀ ਦਿੱਤਾ, ਅਸੀਂ ਵੀ ਦਿੱਤਾ, ਸਾਡੇ ਮੁਸ਼ਤਰਕਾ ਚੇਅਰਮੈਨ ਨੇ, ਲੇਕਿਨ ਉਹ ਪੀਪਲ ਪਾਰਟੀ ਦੇ ਕੈਂਡੀਡੇਟ ਦੀ ਸਪੋਰਟ ਕਰ ਰਹੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ। ਉਸੇ ਤਰ੍ਹਾਂ ਮੈਂ ਸਮਝਦਾ ਹਾਂ ਕਿ ਡਿਪਟੀ ਸਪੀਕਰ ਨੈਸ਼ਨਲ ਅਸੈਂਬਲੀ ਜਿਹੜੇ ਨੇ, ਉਹ ਮੀਟਿੰਗਸ ਕਰ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ। ਉਹਦੇ ਨਾਲ ਨਾਲ ਅਗਰ ਗਵਰਨਰ ਖੈਬਰ ਪਖਤੂਨਖਵਾ ਮੀਟਿੰਗ ਦੇ ਜਾ ਰਹੇ ਨੇ, ਕੋਆਰਡੀਨੇਸ਼ਨ ਕਰ ਰਹੇ ਨੇ, ਮੈਨੂੰ ਕੋਈ ਇਤਰਾਜ਼ ਨਹੀਂ। ਗਵਰਨਰ ਪੰਜਾਬ ਕੋਆਰਡੀਨੇਸ਼ਨ ਕਰ ਰਹੇ ਨੇ, ਕਰਨਾ ਚਾਹੀਦਾ ਹੈ, ਉਹ ਪਾਰਟੀ ਦੇ ਉਹ ਆਫਿਸ ਬੇਰਰ ਨੇ, ਉਹਨਾਂ ਕੋਲ ਆਈਨੀ ਅਹੁਦੇ ਨੇ। ਔਰ ਅਗਲੀ ਗੱਲ ਜਿਹੜੀ ਹੈ ਕਿ ਅਗਰ ਅਸੀਂ ਉੱਥੇ ਕੋਈ ਵੇਨਸ ਭੇਜੀਆਂ ਨੇ ਮਹਿਕਮਾ ਹੈਲਥ ਨੇ, ਤੇ ਬਿਲਕੁਲ ਸਿੰਧ ਵਾਲੇ ਭੇਜ ਸਕਦੇ ਨੇ, ਕੋਈ ਪਾਬੰਦੀ ਨਹੀਂ। बिल्कुल खैबर पख्तूनख्वा वाले भेज सकते हैं, कोई पाबंदी नहीं, और डोनेशन भेज दें, महकमा सपोर्ट करना चाहिए, इस कोई दो राय नहीं। बाकी ਜਿਹੜੀਆਂ ਵੋਟਿੰਗ ਲਿਸਟਾਂ ਨੇ, ਉਹ ਨਾ ਅਸੀਂ ਬਣਾਈਆਂ ਨੇ ਪੰਜਾਬ ਵਾਲਿਆਂ, ਨਾ ਇਸਲਾਮਾਬਾਦ ਵਾਲੀਆਂ ਬਣਾਈਆਂ ਨੇ, ਉਹ ਉੱਥੇ ਦਾ ਸਿਸਟਮ ਹੈ। ਔਰ ਜਿਹੜਾ ਪਿਛਲਾ ਇਲੈਕਸ਼ਨ ਸੀ ਉਹਦੇ ਚ ਅਸੀਂ ਵੀ ਕੰਟੈਸਟ ਕੀਤਾ ਸੀ, ਮਰੀਮ ਨਵਾਜ਼ ਸਾਹਿਬਾ ਵੀ ਕੰਪੇਨ ਕਰ ਰਹੇ ਸਨ, ਬਲਾਵਲ ਸਾਹਿਬ ਵੀ ਕਰ ਰਹੇ ਸਨ। ਇਹਨਾਂ ਦੀਆਂ 5 ਸੀਟਾਂ ਨੇ, ਸਾਡੀਆਂ 3 ਸਨ। ਰਾਣਾ ਸਾਹਿਬ ਸਿਰਫ ਛੋਟੀ ਬ੍ਰੇਕ ਲਾਂਗਾ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਤੁਸੀਂ ਆਪਣੀ ਗੱਲ ਜਾਰੀ ਰੱਖੋ, ਇੱਕ ਛੋਟੀ ਬ੍ਰੇਕ। ਚੜ ਚੰਨਾ ਤੇ ਕਰ ਰੁਸ਼ਨਾਈ, ਤੇਰਾ ਜ਼ਿਕਰ ਕਰੇਂਦੇ ਤਾਰੇ ਹੂ। ਕੀ ਤੁਸੀਂ ਜਾਣਦੇ ਹੋ, ਰਕਬੇ ਦੇ ਲਿਹਾਜ਼ ਨਾਲ ਪੰਜਾਬ ਦਾ ਸਭ ਤੋਂ ਵੱਡਾ ਡਿਵੀਜ਼ਨ ਡੇਰਾ ਗਾਜ਼ੀ ਖਾਨ ਹੈ। ਸਿਆਸੀ ਚਾਲਾਂ ਦੀ ਬਸਾਤ ਤੇ ਇਹ ਮੋਹਰਾ ਏ ਕਮਾਲ, ਹਰ ਦਿਨ ਸਿਆਸਤ ਤੇ ਮਈਸ਼ਤ ਦਾ ਹਾਲ, ਕੌਣ ਕਿਸ ਦੇ ਏਜੰਡੇ ਤੇ ਕਰ ਰਿਹਾ ਏ ਕੰਮ, ਅਕਵਾਮੇ ਆਲਮ ਦਾ ਕਿਰਦਾਰ ਕੀ ਸਹੀ ਤੇ ਕੀ ਗਲਤ, ਨਾ ਮਾਜ਼ੀ ਦੀਆਂ ਗੱਲਾਂ ਨਾ ਮੁਸਤਕਬਲ ਦੀਆਂ ਸੋਚਾਂ। ਵੇਖੋ ਅੱਜ ਦੀ ਗੱਲ, ਪੀਰ ਤੋਂ ਬੁੱਧ ਰਾਤ 9:05 ਤੇ ਸਿਰਫ ਚੌਪਾਲ ਉੱਤੇ। ਇਹ ਆ ਸਾਡਾ ਸ਼ਹਿਰ ਬਾਵਲਪੁਰ, ਖਾਬਾਂ ਤੇ ਉਮੰਗਾਂ ਦਾ ਸ਼ਹਿਰ, ਤਾਰੀਖ ਦਾ ਗਹਿਵਾਰਾ। ਇਹ ਸ਼ਹਿਰ ਹਰ ਕਿਸੇ ਨੂੰ ਲੈ ਕੇ ਆਉਂਦਾ ਹੈ ਕੁਝ ਖਾਸ। ਬਾਵਲਪੁਰ ਨਾਲ ਜੁੜੀ ਹਰ ਗੱਲ ਹੋਵੇਗੀ ਹੁਣ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਵਕਤ ਔਖੜੇ ਸੌਖੜੇ ਲੰਘ ਜਾਂਦੇ, ਗੱਲਾਂ ਯਾਦ ਸੱਜਣਾ ਦੀਆਂ ਰਹਿੰਦੀਆਂ ਨੇ। ਜਦੋਂ ਮਲਕੁਲ ਮੌਤ ਆ ਪਾਏ ਫੇਰਾ, ਮਹਿੰਦੀਆਂ ਹੱਥਾਂ ਤੇ ਲੱਗੀਆਂ ਰਹਿੰਦੀਆਂ ਨੀ। ਵਰਸ਼ਾ ਮਾਪੇ ਉਦੋਂ ਯਾਦ ਆਵਣ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ। ਪੰਜਾਬ ਦੀ ਹਰ ਗਲੀ ਹਰ ਨੁੱਕਰ ਵਿੱਚ ਲੁਕੀ ਪਈ ਏ ਇੱਕ ਕਹਾਣੀ, ਇੱਕ ਜਜ਼ਬਾ ਜਿਹੜਾ ਦੁਨੀਆ ਬਦਲ ਸਕਦਾ ਹੈ। ਇਹ ਨੇ ਉਹ ਹੈਰਾਨਕੁਨ ਕਾਮਯਾਬੀਆਂ, ਉਹ ਅਣਸੁਣੀਆਂ ਕਹਾਣੀਆਂ, ਉਹ ਕਾਰਨਾਮੇ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਖਾਸ। ਪੰਜਾਬ ਦੇ ਉਭਰਦੇ ਸਿਤਾਰੇ, ਪੰਜਾਬ ਦੀ ਪਹਿਚਾਨ,
ਵੇਖੋ ਆਏ ਪੰਜਾਬੀ ਛਾਏ ਪੰਜਾਬੀ ਬੁੱਧ ਰਾਤ 11:05 ਤੇ ਸਿਰਫ ਚੌਪਾਲ ਉੱਤੇ। ਉਹ ਸ਼ਹਿਰ ਜਿਸ ਨੇ ਟੈਕਸਟਾਈਲ ਇੰਡਸਟਰੀ ਦੀ ਦੁਨੀਆ ਵਿੱਚ ਨਾਂ ਕਮਾਇਆ ਤੇ ਪਾਕਿਸਤਾਨ ਦਾ ਮਾਨਚੈਸਟਰ ਕਹਿਲਾਇਆ। ਨੂਨ ਮੀਮ ਰਾਸ਼ਦ ਤੋਂ ਨੁਸਰਤ ਫਤਿਹ ਅਲੀ ਖਾਨ ਤੱਕ ਉਹ ਸ਼ਹਿਰ ਜੋ ਇਲਮ ਤੇ ਫਨ ਦੇ ਉਫਕ ਉੱਤੇ ਸਿਤਾਰਾ ਬਣ ਕੇ ਚਮਕਿਆ। ਇਸ ਸ਼ਹਿਰ ਦੀ ਪਹਿਚਾਨ ਸਭ ਤੋਂ ਵੱਖਰੀ ਹੈ। ਹੁਣ ਸੁਣੀ ਜਾਏਗੀ ਫੈਸਲਾਬਾਦ ਦੀ ਆਵਾਜ਼ ਦੁਨੀਆ ਭਰ ਵਿੱਚ। ਚੌਪਾਲ ਆਵਾਜ਼ ਤੁਹਾਡੀ, ਚੌਪਾਲ ਸਾਡੀ। ਜੀ ਬ੍ਰੇਕ ਤੋਂ ਬਾਅਦ ਵਾਪਸ ਜੀ ਆਏ ਨੂੰ। ਅੱਛਾ ਰਾਣਾ ਸਾਹਿਬ, ਮੈਂ ਚਾਹਾਂਗਾ ਕਿ ਜਿਹੜਾ ਤੁਸੀਂ ਜਵਾਬ ਦੇ ਰਹੇ ਸੀ ਕਿ ਰਜ਼ਵੀ ਸਾਹਿਬ ਦੀ ਗੱਲਾਂ ਦਾ ਉਹ ਜਵਾਬ ਮੁਕੰਮਲ ਕਰ ਲਓ। ਜੀ ਮੈਂ ਅਰਜ਼ ਕਰ ਰਿਹਾ ਕਿ ਮੈਂ ਖੁਦ ਇੱਕ ਪੋਲੀਟੀਕਲ ਵਰਕਰ ਹਾਂ। ਮੈਂ ਪੰਜਾਬ ਦਾ ਮੈਂਬਰ ਸੂਬਾਈ ਅਸੈਂਬਲੀ ਹਾਂ, ਚੀਫ ਵਿਪ ਪੰਜਾਬ ਅਸੈਂਬਲੀ ਹਾਂ, ਔਰ ਇੱਥੇ ਬੈਠ ਕੇ ਆਪਣੀ ਗਵਰਨਮੈਂਟ ਦੀ ਆਪਣੀ ਪਾਰਟੀ ਦੀ ਨੁਮਾਇੰਦਗੀ ਵੀ ਕਰ ਰਹੇ ਹਾਂ। ਪੋਜ਼ਿਟਿਵ ਰੋਲ ਪਲੇ ਕਰਨ ਦੀ ਵੀ ਕੋਸ਼ਿਸ਼ ਕਰੀਦੀ ਹੈ। ਅਲਟੀਮੇਟਲੀ ਮੈਂ ਫਿਰ ਅਰਜ਼ ਕਰਾਂਗਾ ਕਿ ਪੀਪਲ ਪਾਰਟੀ ਦਾ ਆਪਣਾ ਮਨਸ਼ੂਰ ਹੈ, ਆਪਣਾ ਆਇਨ ਹੈ, ਔਰ ਜ਼ੁਲਫਕਾਰ ਅਲੀ ਭੱਟੋ ਸਾਹਿਬ ਦੀ ਪਾਰਟੀ ਹੈ। ਅਸੀਂ ਬਿਲਕੁਲ ਉਹਨਾਂ ਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਣੇ ਆ, ਪੂਰੀ ਲੀਡਰਸ਼ਿਪ ਨੂੰ, ਔਰ ਉਹਨਾਂ ਦਾ ਇੱਕ ਮਨਸ਼ੂਰ ਆਪਣਾ ਹੈ। ਮੁਸਲਿਮ ਲੀਗ ਦਾ ਆਪਣਾ ਮਨਸ਼ੂਰ ਹੈ, ਔਰ ਮੀਆਂ ਨਵਾਜ਼ ਸਾਹਿਬ ਗਏ ਨੇ, ਕੋਈ ਇਲਜ਼ਾਮ ਤਰਾਸ਼ੀ ਨਹੀਂ ਕੀਤੀ। ਉੱਥੇ ਬੈਠ ਕੇ ਉਹਨਾਂ ਨੇ ਆਪਣਾ ਕੇਸ ਪੇਸ਼ ਕੀਤਾ ਹੈ। ਹੁਣ ਆਵਾਮ ਤੇ ਡਿਪੈਂਡ ਕਰਦਾ ਹੈ ਕਿ ਉਹ ਸਾਡੀ ਗੁਜ਼ਾਰਿਸ਼ਾਤ ਨੂੰ ਐਕਸੈਪਟ ਕਰਦੇ ਨੇ ਜਾਂ ਨਹੀਂ ਕਰਦੇ। ਸਾਡਾ ਕੰਮ ਹੈ ਕੇਸ ਨੂੰ ਪੇਸ਼ ਕਰਨਾ। ਦੂਸਰੀ ਗੁਜ਼ਾਰਿਸ਼ ਇਹ ਆ ਕਿ ਇਹ ਹੁਣ ਵੀ ਇਸਲਾਮਾਬਾਦ ਵਿੱਚ ਸਾਡੀ ਪੰਜਾਬ ਦੀ ਪੁਲਿਸ ਗਈ ਹੋਈ ਸੀ, ਕੁਝ ਜ਼ਿਲ੍ਹਿਆਂ ਦੇ ਡੀਪੀਓ ਗਏ ਸਨ। ਜਦੋਂ ਖੈਬਰ ਪਖਤੂਨਖਵਾ ਵਾਲੇ ਇਸਲਾਮਾਬਾਦ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਉੱਥੇ ਬਿਲਕੁਲ FC ਮੁਖਤਲਿਫ ਸੂਬਿਆਂ ਤੋਂ ਬੁਲਾਈ ਜਾਂਦੀ ਹੈ, ਫੋਰਸਿਸ ਬੁਲਾਈਆਂ ਜਾਂਦੀਆਂ ਨੇ। ਬਾਕੀ ਉੱਥੇ ਇਲੈਕਸ਼ਨ ਜਿਹੜੇ ਕੰਡਕਟ ਹੋ ਰਹੇ ਨੇ ਉਹ ਬਿਲਕੁਲ ਇਲੈਕਸ਼ਨ ਕਮਿਸ਼ਨ ਉੱਥੇ ਦਾ ਇੰਡੀਪੈਂਡੈਂਟ ਹੈ। ਜਿਸ ਭਾਈ ਨੂੰ ਇਤਰਾਜ਼ ਹੋਏਗਾ ਉਹ ਬਿਲਕੁਲ ਆਪਣਾ ਉਸ ਕੁਐਸਚਨ ਨੂੰ ਰੇਜ਼ ਕਰ ਸਕਦਾ ਹੈ। ਪੰਜਾਬ ਪੁਲਿਸ ਹੋਵੇ, ਸਿੰਧ ਪੁਲਿਸ ਹੋਵੇ, ਖੈਬਰ ਪਖਤੂਨਖਵਾ ਦੀ ਪੁਲਿਸ ਹੋਵੇ ਜਾਂ ਬਲੋਚਿਸਤਾਨ ਦੀ ਹੋਵੇ, ਅਲਟੀਮੇਟਲੀ ਉਹ ਸਟੇਟ ਦੇ ਮੁਲਾਜ਼ਮ ਨੇ ਔਰ ਉਹਨਾਂ ਨੇ ਸਟੇਟ ਨੂੰ ਹੀ ਰਿਪਲਾਈ ਕਰਨਾ ਹੁੰਦਾ ਹੈ। ਔਰ ਕਿਉਂਕਿ ਉਹ ਇਲੈਕਸ਼ਨ ਕਮਿਸ਼ਨ ਦਾ ਇੱਕ ਪ੍ਰੋਸੀਜਰ ਹੈ, ਉਹਨਾਂ ਨੇ ਸਪੋਰਟ ਮੰਗੀ ਸੀ। ਉਹ ਅਗਰ ਆਰਮੀ ਲਈ ਰਿਟਰਨ ਭੇਜਦੇ ਤੇ ਆਰਮੀ, ਕੁਛ ਇਲਾਕਿਆਂ ਵਾਸਤੇ ਉਹਨਾਂ ਨੇ ਪੰਜਾਬ ਪੁਲਿਸ ਮੰਗੀ ਹੈ, ਕੁਛ ਵਾਸਤੇ ਉਹਨਾਂ ਨੇ FC ਮੰਗੀ ਹੈ, ਕੁਛ ਵਾਸਤੇ ਉਹਨਾਂ ਨੇ ਜਿਹੜੀ ਰੇਂਜਰ ਉਹ ਉੱਥੇ ਜਾਣੀ ਹੈ, ਔਰ ਕੁਛ ਵਾਸਤੇ ਮੇਰਾ ਖਿਆਲ ਹੈ ਕਿ ਆਰਮੀ ਦੀ ਰੈਜੀਮੈਂਟ ਵੀ ਜਾਣੀਆਂ ਨੇ। ਸਟੈਪ ਬਾਈ ਸਟੈਪ ਹੈ। ਅੱਛਾ ਰਾਣਾ ਸਾਹਿਬ, ਤੁਸੀਂ ਮੈਂ ਤੁਹਾਡੇ ਸਵਾਲ ਕਰਨਾ ਚਾਹਾਂਗਾ ਨੂਨ ਲੀਗ ਦੇ ਰਹਿਨੁਮਾ ਤੌਰ ਤੇ ਨਹੀਂ, ਤੁਸੀਂ ਮਾਸ਼ਾਅੱਲਾ ਇੱਕ ਤਵੀਲ ਅਰਸੇ ਸਿਆਸਤ ਕਰ ਰਹੇ ਹੋ, ਤੁਸੀਂ ਸਟੂਡੈਂਟ ਪੋਲਿਟਿਕਸ ਵੀ ਕੀਤੀਆਂ ਨੇ, ਉਸ ਤੋਂ ਬਾਅਦ ਪਾਰਲੀਮਾਨੀ ਸਿਆਸਤ ਵੀ ਕਰ ਰਹੇ ਹੋ, ਔਰ ਤੁਸੀਂ ਇੱਕ ਮੈਚੋਰ ਪਾਰਲੀਮੈਂਟੇਰੀਅਨ ਹੋ। ਸਿਰਫ ਗੈਰ ਜਾਨਬਦਾਰ ਤੁਹਾਡੀ ਰਾਏ ਕੀ ਹੈ ਕਿ ਐਤਕੀ GB ਦੇ ਇਲੈਕਸ਼ਨ ਦੇ ਵਿੱਚ ਜਿਹੜਾ ਟਰਨ ਆਊਟ ਹੈ ਉਹ ਕੀ ਰਹੇਗਾ? ਟਰਨ ਆਊਟ ਬਿਹਤਰ ਹੋਏਗਾ ਕਿਉਂਕਿ ਦਿਲਚਸਪੀ ਪੈਦਾ ਹੋਈ ਹੈ। ਪਾਰਟੀ ਦੀ ਲੀਡਰਸ਼ਿਪ ਸਟਿਲ ਮੌਜੂਦ ਹੈ, ਮੁਸਲਿਮ ਲੀਗ ਨੂਨ ਦੇ ਸਾਡੀ ਉੱਥੇ ਲੀਡਰਸ਼ਿਪ ਮੌਜੂਦ ਹੈ, PTI ਮੌਜੂਦ ਨੇ। ਅਗਰ ਕੰਪੇਨ ਦਾ ਜੋਬਨ ਨਾ ਹੁੰਦਾ, ਡੇਲੀ ਜਲਸਿਸ ਨਾ ਹੁੰਦੇ, ਫਿਰ ਟਰਨ ਆਊਟ ਘੱਟ ਹੋਣਾ ਸੀ। ਤੇ ਹੁਣ ਮੇਰੀ ਅਸੈਸਮੈਂਟ ਹੈ ਕਿ ਇਹ ਅਬਵ 50 ਹੋਣੀ ਚਾਹੀਦੀ ਔਰ ਹੋਏਗੀ। ਔਰ ਕਿਉਂਕਿ PTI ਦੀ ਲੀਡਰਸ਼ਿਪ ਨੇ ਉੱਥੇ ਕੈਂਡੀਡੇਟ ਆਪਣੇ ਦਿੱਤੇ ਨੇ, ਉਸੇ ਤਰ੍ਹਾਂ ਅਗਰ IPP ਸਾਡੀ ਇਤਿਹਾਦੀ ਹੈ, ਜਿਹੜੇ ਅਬਦੁਲ ਹਲੀਮ ਖਾਨ ਸਾਹਿਬ ਫੈਡਰਲ ਮਿਨਿਸਟਰ ਵੀ ਨੇ, ਲੇਕਿਨ ਉਹਨਾਂ ਨੇ ਆਪਣੇ ਕੈਂਡੀਡੇਟ ਖੜੇ ਕੀਤੇ ਨੇ। ਉਹ ਸਾਡੀ ਕੰਪੇਨ ਨਹੀਂ ਕਰ ਰਹੇ, ਉਹ ਆਪਣੀ ਪਾਰਟੀ ਦੀ ਕੰਪੇਨ ਕਰ ਰਹੇ ਨੇ। ਔਰ ਮੁਸਲਿਮ ਲੀਗ ਆਪਣੀ ਕਰ ਰਹੀ ਹੈ, ਪੀਓ ਪਾਰਟੀ ਆਪਣੀ ਕਰ ਰਹੀ ਹੈ। ਔਰ ਅਲਟੀਮੇਟਲੀ ਅਸੀਂ ਤਿੰਨੇ ਇਤਿਹਾਦੀਆਂ ਫੈਡਰਲ ਗਵਰਨਮੈਂਟ ਦੇ ਵਿੱਚ ਕਿ ਤਿੰਨਾਂ IPPs ਨੇ, ਪੀਓ ਪਾਰਟੀ ਨੇ ਪ੍ਰਾਈਮ ਮਿਨਿਸਟਰ ਸ਼ਬਾਸ਼ੀ ਸਾਹਿਬ ਨੂੰ ਵੋਟ ਕਾਸਟ ਕੀਤਾ ਹੈ, ਔਰ ਉਸ ਤੋਂ ਬਾਅਦ ਮੁਸਲਿਮ ਲੀਗ, IPPs, ਪੀਓ ਪਾਰਟੀ ਨੇ ਰਲ ਕੇ ਸਦਰੇ ਪਾਕਿਸਤਾਨ ਆਸਫ ਅਲੀ ਜ਼ਰਦਾਰੀ ਸਾਹਿਬ ਨੂੰ ਵੋਟ ਕਾਸਟ ਕੀਤਾ ਹੈ। ਸਾਡੇ ਕੁਝ ਟਰਮ ਐਂਡ ਕੰਡੀਸ਼ਨਾਂ ਬਿਲਕੁਲ ਅਸੀਂ ਉਹਦੇ ਇੱਕ ਦੂਸਰੇ ਦੇ MOU ਸਾਈਨ ਜਿਹੜੇ ਹੋਏ ਨੇ ਉਹਦੇ ਪਾਬੰਦ ਆ, ਲੇਕਿਨ ਅਲਟੀਮੇਟਲੀ ਇਲੈਕਸ਼ਨ ਅਸੀਂ ਇੱਕ ਦੂਸਰੇ ਦੇ ਅਗੇਂਸਟ ਕੰਟੈਸਟ ਕਰਨੇ ਨੇ। ਮੈਂ ਗੁਜ਼ਾਰਿਸ਼ ਕਰਨਾ ਵਾ ਕਿ ਇਲੈਕਸ਼ਨ ਬਿਹਤਰ ਹੋਣ ਦੇ, ਲਾਅ ਐਂਡ ਆਰਡਰ ਪੂਰਾ ਮੇਨਟੇਨ ਹੋਏਗਾ, तमाम स्टेक होल्डर तो उस चीज को देखने दे, कोई कानून हाथ च नहीं लै सकेगा, ना मुस्लिम लीग नून लै सकेगी, ना कोई होर लै सकेगा। इंटरनेशनल मीडिया मौजूद होएगा, जो एविडेंस हर चीज दे होंदे उहदे मुताबिक कार्रवाई होएगी। और अगर बिलफर्ज आखिर असी किसी खुशफहमी का शिकार होंदे ते असी घर बैठे रहंदे, असी ना दर दर उत्थे कंपेन करते, ना उत्थे गुजारिशात करते, ना असी उत्थे
ਸੱਜੇ ਖੱਬੇ ਜਾਂਦੇ, ਕਿਉਂਕਿ ਉੱਥੇ ਪੀਟੀਆਈ ਦੀ ਗਵਰਨਮੈਂਟ ਸੀ। ਹੁਣ ਜਿਹੜੀ ਗਵਰਨਮੈਂਟ ਹੁੰਦੀ ਉਹਦੇ ਤੇ ਖਿਲਾਫ ਤਫਜ਼ਾਤ ਲੇਕਿਨ ਰਾਣਾ ਸਾਹਿਬ ਪੀਟੀਆਈ ਜਦੋਂ ਪੀਟੀਆਈ ਦੀ ਹੁਕੂਮਤ ਬਣੀ ਹੈ ਉਸ ਇਲੈਕਸ਼ਨ ਦੇ ਵਿੱਚ ਤੁਹਾਡੀ ਜਮਾਤ ਨੇ ਸਿਰਫ 3 ਸੀਟਾਂ ਲਈਆਂ ਸਨ, ਤੇ ਹੁਣ 3 ਨੂੰ ਤੁਸੀਂ ਕਿੰਨਾ ਕੁ, ਯਾਨੀ ਕਿ ਹਰ ਦੇਖੋ ਹਰ ਸਿਆਸੀ ਜਮਾਤ ਦਾ ਇੱਕ ਹੁੰਦਾ ਤਖਮੀਨਾ ਹੁੰਦਾ ਨਾ, ਫੋਰਕਾਸਟਿੰਗ ਹੁੰਦੀ ਹੈ। ਜੀ ਬਹਿਸ ਕਰਨਾ 12 ਅਕਤੂਬਰ 99 ਨੂੰ ਮੁਸਲਿਮ ਲੀਗ ਨੂਨ ਦੀ 2.5 ਅਕਸਰੀਅਤ ਸੀ, ਤੇ ਜਦੋਂ 2002 ਚ ਇਲੈਕਸ਼ਨ ਆਏ ਇੱਕ ਨਵੀਂ ਪਾਰਟੀ ਬਣੀ ਸੀ, ਵਜੂਦ ਆਇਆ ਕਾਬਲੀ ਦਾ, ਤੇ ਫਿਰ ਸਾਡੀਆਂ 17 ਰਹਿ ਗਈਆਂ ਸਨ, ਤੇ ਪੀਟੀਆਈ ਦੀ ਇੱਕ ਟਿਕਟ ਸੀ, ਇੱਕ ਐਮਐਲ ਸੀ ਪੀਟੀਆਈ ਦਾ। ਫਿਰ 2008 ਦੇ ਵਿੱਚ ਆਏ, ਮਤਲਬ ਪੀਓ ਪਾਰਟੀ ਦੀ ਅਕਸਰੀਅਤ ਸੀ, ਅਸੀਂ ਸੈਕੰਡ ਨੰਬਰ ਤੇ ਹਾਂ, ਲੇਕਿਨ ਫਿਰ 2013 ਆਇਆ, ਮੁਸਲਿਮ ਲੀਗ ਨੂਨ ਅਕਸਰੀਅਤ ਸੀ। ਇਤਿਹਾਦੀਆਂ ਦੀ ਗਵਰਨਮੈਂਟ ਬਣੀ ਹੈ, ਔਰ ਹੋ ਸਕਦਾ ਪੋਸੀਬਿਲਿਟੀ ਹੋਵੇ ਕਿ ਇਨ ਫਿਊਚਰ ਜੀਬੀ ਦਾ ਇਲੈਕਸ਼ਨ ਜਿਹੜਾ ਆਵੇ ਉਹਦੇ ਚ ਹਰ ਪਾਰਟੀ ਆਪਣਾ ਰੋਲ ਪਲੇ ਕਰ ਰਹੀ ਹੈ, ਲੇਕਿਨ ਮੇਰਾ ਖਿਆਲ ਹੈ ਕਿ ਕਿਸੇ ਵੀ ਪਾਰਟੀ ਨੂੰ ਵਾਜ਼ਿਹ ਅਕਸਰੀਅਤ ਸ਼ਾਇਦ ਨਾ ਮਿਲ ਸਕੇ, ਔਰ ਉੱਥੇ ਵੀ ਇਤਿਹਾਦੀ ਹੀ ਗਵਰਨਮੈਂਟ ਇਹ ਤੁਸੀਂ ਬੜੀ ਅਹਿਮ ਗੱਲ ਕੀਤੀ ਹੈ ਕਿ ਜੀਬੀ ਦੇ ਵਿੱਚ ਵੀ ਇਤਿਹਾਦੀ ਹੁਕੂਮਤ ਬਣਨ ਦਾ ਇਮਕਾਨ ਮੌਜੂਦ ਹੈ। ਰਜ਼ੀ ਸਾਹਿਬ ਤੁਸੀਂ ਤਾਂ ਗਿਲੇ ਸ਼ਿਕਵੇ ਕਰ ਰਹੇ ਹੋ, ਤੇ ਰਾਣਾ ਸਾਹਿਬ ਠੰਡੇ ਹੋ ਕੇ ਤੁਹਾਡੀ ਹਰ ਗੱਲ ਦਾ ਜਵਾਬ ਦੇ ਰਹੇ ਨੇ ਕਿ ਉਹ ਕਹਿੰਦੇ ਨਾਲ ਸਦਰ ਪਾਕਿਸਤਾਨ ਦਾ ਵੀ ਉਨੇ ਪ੍ਰੋਟੋਕੋਲ ਹੈ, ਬਲਾਲ ਸਾਹਿਬ ਦਾ ਵੀ ਹੈ, ਪੀਪਲਸ ਪਾਰਟੀ ਦੀ ਕੋਈ ਪਾਬੰਦੀ ਤੇ ਨਹੀਂ ਹੈ ਨਾ ਕਿ ਉਹ ਨਾ ਜਾਵੇ ਉੱਥੇ ਚੀਜ਼ਾਂ ਐਲਾਨ ਨਾ ਕਰੇ ਸਿੰਧ ਹੁਕੂਮਤ ਜਾ ਕੇ, ਫਿਰ ਤੁਸੀਂ ਕਿਉਂ ਨਹੀਂ ਕਰਦੇ ਸਭ ਕੁਝ? ਬਹੁਤ ਸ਼ੁਕਰੀਆ ਜੀ। ਰਾਣਾ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਨਾ ਸਦਰ ਪਾਕਿਸਤਾਨ, ਨਾ ਗਿਲਾਨੀ ਸਾਹਿਬ, ਨਾ ਗਵਰਨਰ KPK ਔਰ ਨਾ ਹੀ ਗਵਰਨਰ ਪੰਜਾਬ ਜਿਹੜੇ ਨੇ ਉੱਥੇ ਕਿਸੇ ਵੀ ਹੁਣ ਤੱਕ ਕਿਸੇ ਵੀ ਜਲਸੇ ਨਾਲ ਉਹਨਾਂ ਨੇ ਖਿਤਾਬ ਨਹੀਂ ਕੀਤਾ, ਨਾ ਹੀ ਉੱਥੇ ਉਹ ਗਏ ਨੇ ਔਰ ਨਾ ਹੀ ਕੋਈ ਖਿਤਾਬ ਕੀਤਾ ਗਿਆ ਹੈ। ਜਿਹੜੇ ਸਾਡੇ ਤਹਫੁਜ਼ਾਤ ਨੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਇਹ ਜਿਹੜੇ ਇਲੈਕਸ਼ਨ ਨੇ ਫੇਅਰ ਫਰੀ ਹੋਣ, ਬਲਕਿ ਫੇਅਰ ਐਂਡ ਫਰੀ ਨਾ ਹੋਣ, ਇਹ ਨਜ਼ਰ ਆਉਣੇ ਚਾਹੀਦੇ ਨੇ ਫੇਅਰ ਐਂਡ ਫਰੀ ਹੁੰਦੇ ਹੋਏ, ਸਿਰਫ ਕਹਿ ਦੇ ਨਾਲ ਨਹੀਂ ਹੁੰਦਾ। ਤੇ ਅਗਰ ਇੱਕ ਤਹਫੁਜ਼ਾਤ ਹੈਗੇ ਨੇ ਕਿਸੇ ਵੀ ਸਿਆਸੀ ਜਮਾਤ ਦੇ, ਪੀਪਲਸ ਪਾਰਟੀ ਦੇ ਬਾਸ਼ਮੂਲ, ਤੇ ਇਲੈਕਸ਼ਨ ਕਮਿਸ਼ਨ ਦਾ ਮੈਂ ਤੁਹਾਨੂੰ ਪਹਿਲੇ ਵੀ ਅਰਜ਼ ਕੀਤੀ ਕਿ ਹੈਗਾ ਕਿ ਉਹਨੂੰ ਕਲੀਅਰ ਕੀਤਾ ਜਾਏ। ਜਿੱਥੇ ਕਿ ਰਾਣਾ ਸਾਹਿਬ ਦੀ ਗੱਲ ਹੈ ਬੜੀ ਤਹਮੁਲ ਬਜ਼ਾਜੀ ਨਾਲ ਗੱਲ ਕਰ ਰਹੇ ਨੇ, ਲੇਕਿਨ ਮੈਂ ਕਿਉਂਕਿ ਕੱਲ ਇਲੈਕਸ਼ਨ ਕੰਪੇਨ ਦੇ ਜਲਸਿਆਂ 'ਚ ਵੇਖ ਰਿਹਾ ਸੀ ਕਿ ਨੂਨ ਲੀਗ ਦੇ ਕੁਝ ਵਜ਼ਰਾ ਜਿਹੜੇ ਸਨ ਔਰ ਖਾਸ ਤੌਰ ਤੇ ਕੁਝ ਇਹੋ ਜਿਹੇ ਲੋਕ ਜਿਹੜੇ ਸ਼ਾਇਦ ਨੂਨ ਲੀਗ ਨਾਲ ਮੈਂ ਹੁਣ ਸਮਝਦਾ ਕਿ ਵਾਬਸਤਾ ਨਹੀਂ ਨੇ, ਲੇਕਿਨ ਉਹ ਬਾਹਰ ਉੱਥੇ ਕੰਪੇਨ ਕਰ ਰਹੇ ਨੇ, ਉਹਨਾਂ ਨੇ ਬੜੀ ਇੱਕ ਬਿਲੋ ਦਾ ਬੈਲਟ ਜਾ ਕੇ ਜਿਹੜੀ ਪੀਪਲਸ ਪਾਰਟੀ ਦੇ ਉੱਤੇ ਤਨਕੀਦ ਕੀਤੀ, ਔਰ ਮੈਂ ਸਮਝਦਾ ਕਿ ਬੜੀ ਨਜਾਇਜ਼ ਤਨਕੀਦ ਸੀ ਜਿਹੜੀ ਉਹਨਾਂ ਨੇ ਕੀਤੀ। ਅਗਰ ਪਾਕਿਸਤਾਨ ਪੀਪਲਸ ਪਾਰਟੀ ਨਾਲ ਕਿਸੇ ਕਿਸਮ ਦਾ ਇਖਤਲਾਫ ਹੈਗਾ ਜਿਹੜਾ ਸਾਡਾ ਆਪਸ ਵਿੱਚ ਮੌਜੂਦ ਹੈਗਾ, ਉਹਨਾਂ ਨੇ ਆਪਣੇ ਮਨਸ਼ੂਰ ਤੇ ਲੜਨਾ, ਅਸੀਂ ਆਪਣੇ ਮਨਸ਼ੂਰ ਤੇ ਲੜਨਾ ਕਹਿੰਦੇ ਪਏ ਨੇ ਕਿ ਆਪਣੀ ਸਿਆਸਤ ਹੈ, ਆਪਣੇ ਤੇ ਬਿਲੋ ਦਾ ਬੈਲਟ ਜਿਹੜੀ ਉੱਥੇ ਤਨਕੀਦ ਕੀਤੀ ਗਈ ਹੈ ਉਹਦੇ ਤੇ ਸਾਨੂੰ ਬੜਾ ਅਫਸੋਸ ਹੈ। ਤਾਂ ਸਾਨੂੰ ਲੱਗਦਾ ਹੈ ਕਿ ਪਾਕਿਸਤਾਨ ਮੁਸਲਿਮ ਲੀਗ ਨੂਨ ਨੂੰ ਇਹਦਾ ਜਿਹੜਾ ਹੈ ਉਹ ਐਕਸ਼ਨ ਲੈਣਾ ਚਾਹੀਦਾ, ਦੇਖਣਾ ਚਾਹੀਦਾ ਕਿ ਉਹਨਾਂ ਸਾਹਿਬ ਨੇ ਕਿਸ ਹਵਾਲੇ ਨਾਲ ਤੇ ਕਿਸ ਤਰੀਕੇ ਨਾਲ ਉਹ ਬਿਲੋ ਦਾ ਬੈਲਟ ਜਿਹੜੀ ਹੈ ਉਹ ਤਨਕੀਦ ਕੀਤੀ। ਸਰ ਮੈਂ ਇਹਦੇ 'ਚ ਇੱਕ ਚੀਜ਼ ਹੋਰ ਐਡ ਕਰਨਾ ਚਾਹਾਂਗਾ ਕਿ ਪਾਕਿਸਤਾਨ ਪੀਪਲਸ ਪਾਰਟੀ ਦੀ ਪਿਛਲੀ ਵਾਰੀ ਵੀ 9 ਸੀਟਾਂ ਚੁਣੀਆਂ ਗਈਆਂ। ਚੇਅਰਮੈਨ बिलावल भुट्टो जरदारी ने हर जलसे से अपने 5 सीटें सन ना, 9 सीटों पे हमारी जो है वो डाका डाला गया, और चेयरमैन पाकिस्तान पीपल्स पार्टी हर जलसे पे वो यही कहते पे ने कि इस बारी मैं डाका नहीं पैन देंगा, जो गिलगित बल्तिस्तान की आवाम का वोट है वो पाकिस्तान पीपल्स पार्टी को पैना, और असी तो वोट मंग भी असी ਉਹਦੇ ਤੇ ਰਹੇ ਹਾਂ ਕਿ ਸਾਡਾ ਵਜ਼ੀਰ ਆਲਾ ਜਿਤਾਓ। ਅਸੀਂ ਵਾਜ਼ੇ ਅਕਸਰੀਅਤ ਵਾਸਤੇ ਬਿਲਕੁਲ ਕਲੀਅਰ ਹਾਂ, ਗਿਲਗਿਤ ਬਲਤਿਸਤਾਨ ਦੇ ਲੋਕਾਂ ਨੂੰ ਇਹੀ ਕਹਿ ਰਹੇ ਹਾਂ ਕਿ ਤੁਸੀਂ ਸਾਨੂੰ ਵੇਖਿਆ ਹੈ, ਅਸੀਂ ਤੁਹਾਨੂੰ ਪਹਿਚਾਨ ਦਿੱਤੀ, ਅਸੀਂ ਤੁਹਾਨੂੰ ਜਿੰਨਾ ਵੀ ਅੱਜ ਗਿਲਗਿਤ ਬਲਤਿਸਤਾਨ 'ਚ ਹਕੂਕ ਨੇ, ਚਾਹੇ ਉਹ ਬੁਨਿਆਦੀ ਹਕੂਕ ਹੋਣ ਚਾਹੇ ਉਹ ਸਿਆਸੀ ਹਕੂਕ ਹੋਣ, ਉਹ ਪਾਕਿਸਤਾਨ ਪੀਪਲਸ ਪਾਰਟੀ ਦੇ ਦਿੱਤੇ ਗਏ ਨੇ। ਤੇ ਇਸ ਕਰਕੇ ਪਾਕਿਸਤਾਨ ਪੀਪਲਸ ਪਾਰਟੀ ਦਾ ਵਜ਼ੀਰ ਆਲਾ ਆਏਗਾ ਤੇ ਇਨਸ਼ਾਅੱਲਾ ਤਾਲਾ ਇਹ ਜਿਹੜਾ ਅਬੂਰੀ ਸੂਬੇ ਦੀ ਇਹਨਾਂ ਦੀ ਇੱਕ हैसियत है ਉਹਨੂੰ ਪਾਕਿਸਤਾਨ ਪੀਪਲਸ ਪਾਰਟੀ ਮੁਸਤਕਿਲ ਸੂਬੇ ਦੀ हैसियत 'ਚ ਤਬਦੀਲ ਕਰੇਗੀ। ਉਹ ਆਪਣੇ ਮਾਲੀ ਵਸਾਇਲ ਦਾ ਖੁਦ ਜਿਹੜੇ ਨੇ ਉਹ ਫੈਸਲਾ ਕਰ ਸਕਣਗੇ, ਆਪਣੇ ਮਾਦਨੀਆਤ ਦਾ ਖੁਦ ਫੈਸਲਾ ਕਰ ਸਕਣਗੇ, ਆਪਣੇ ਜਿਹੜੇ ਮਈਸ਼ਤ ਹੈ ਉਹਨੂੰ ਕਿਸ ਤਰ੍ਹਾਂ ਚਲਾਉਣਾ ਹੈ ਉਹ ਖੁਦ ਫੈਸਲਾ ਕਰ ਸਕਣਗੇ। ਅੱਛਾ ਜੀ ਸਾਹਿਬ, ਜੀ ਰਾਣਾ ਸਾਹਿਬ ਨੇ ਗੱਲ ਕੀਤੀ ਹੈ ਔਰ ਬੜੀ ਉਹ ਸਿਆਸੀ ਤੌਰ ਤੇ ਲੱਗਦਾ ਵੀ ਹੈ ਕਿ ਸੂਰਤ ਇਸ ਤਰ੍ਹਾਂ ਬਣ ਰਹੀ ਹੈ ਕਿ ਜ਼ਾਹਰੀ ਗੱਲ ਹੈ ਕਿ PTI ਜਿਹੜੀ ਹੈ ਉਹਨੂੰ ਮੁਕੰਮਲ ਸੀਟਾਂ ਨਹੀਂ ਮਿਲਣੀਆਂ और पीपल्स पार्टी भी अक्सीयत नहीं लै सकती। अगर किसी भी पार्टी को जी है सादा अक्सीयत नहीं होंगी और गल जी है इत्तेहादी हुकूमत वाले पास जाती है, तो क्या पीपल्स पार्टी फिर जी नून लीग नाल मिल के उत्थे हुकूमत बनाने ते गौर करेगी? रिजवान साहब, मुफाहमत नाल ते पाकिस्तान पीपल्स पार्टी नूं कदी भी इनकार नहीं रहा, लेकिन ਜਿਹੜੇ ਜ਼ਮੀਨੀ ਹਕਾਇਕ ਨੇ ਉਹ ਦੇਖਣੇ ਵੀ ਬੜੇ ਇੰਪੋਰਟੈਂਟ ਨੇ। ਜਿੰਨੇ ਵੀ ਜਲਸੇ ਹੋ ਰਹੇ ਨੇ ਮੈਂ ਤੁਹਾਨੂੰ ਦਾਵਤ ਦੇਣਾ ਕਿ ਤੁਸੀਂ ਉਹ ਵੇਖੋ, ਉਹ ਦੁਬਾਰਾ ਉਹਦੀ ਰਿਕਾਰਡਿੰਗਸ ਵੇਖੋ। ਆਵਾਮ ਪੀਪਲਸ ਪਾਰਟੀ ਦੇ ਜਲਸਿਆਂ 'ਚ ਭਰਪੂਰ ਸ਼ਿਰਕਤ ਕਰ ਰਹੀ ਹੈ। ਹਰ ਜਲਸੇ ਦੇ ਅੰਦਰ ਜਿਹੜਾ ਉਹ ਗਰਾਊਂਡ ਜਿਹੜਾ ਉਹ ਭਰਿਆ ਹੁੰਦਾ ਹੈ
और पाकिस्तान पीपल्स पार्टी यही समझती है कि अगर सब तो ज़्यादा सरगर्मी साड़ी है, सब तो ज़्यादा वोटर साड़ा निकल रहा, सब तो ज़्यादा वोटर साड़ा चार्ज है, तो इस वोटर ने वोट भी पाना तो वोट सानू निकलना भी चाहिए। लेकिन जितने कि तुसी गल की कि कल अगर इलैक्शन के रिजल्ट्स कुछ इस तरह आते हैं तो मुस्तकबिल च मैं समझना कि पाकिस्तान पीपल्स पार्टी कभी भी सिस्टम नू ब्रेक लगाने के हक च नहीं होती। कभी पाकिस्तान पीपल्स पार्टी यह गल नहीं करेगी कि जी सानू वोट नहीं पिया तो सिस्टम नू धड़म तख्ता कर दो। नहीं, पाकिस्तान पीपल्स पार्टी फिर भी जो राह निकलेगी उस राह के तहत जो बैटरमेंट गिलगित बल्तिस्तान च हो सकती है, उत्थे दी आवाम वास्ते हो सकती है, जो उन्होंने मुफाहमत करके जो उन्होंने हक च फैसले हो सकते हैं, पाकिस्तान पीपल्स पार्टी बिल्कुल उसका साथ देगी। मेरा मकसद ये सी पूछना सवाल, थोड़े दिन पहले तुहाडे जो पीपल्स पार्टी के गवर्नर ने KPK दे विच उन्होंने CM KPK सुहेल अफरीदी साहब दे नाल बैठ के प्रेस कॉन्फ्रेंस की और वैसे तो प्रेस कॉन्फ्रेंस जी सी और 2-3 इशूज़ के उत्ते जो सब तो अहम इशू जोड़ा वो कनक का सी पंजाब तो नहीं आ रही सी। लेकिन सियासी हल्कों च गल जी है बड़े वसूख न कही जा रही है कि असल के पीपल्स पार्टी जी है वो पैगाम दे सी किसी जगह के उत्ते कि अगर जड़ा है 28वीं तरमीम के उत्ते साड़ी बांह मरोड़ी गई तो असी PTI के नाल भी इतिहाद कर सकते हैं। तो क्या GB दे विच भी पॉसिबिलिटी है या तुहाडे कोल सिर्फ ऑप्शन जी है महदूद ने? रिजवान साहब, सियासत च ऑप्शन सारियां जिहड़ियां ने वो हमेशा खोल के रखनी चाहिए। डे टू डे पॉलिटिक्स हैगी है। पाकिस्तान पीपल्स पार्टी जी मुमकिनात की सियासत से जोड़ा ना यकीन रखती है। जिथे तक तुसी KPK गवर्नर फैसल करीम कुंडी साहब की गल की तो उन्होंने अगर उत्थे वजीर आला बह के प्रेस कॉन्फ्रेंस की है तो उन्होंने उन्होंने आवाम के हक च की है। उत्थे अगर कोई गंदम का मसला है, उत्थे रोटी महंगी मिल रही है, उत्थे बिजली पूरी नहीं पहुँच रही है, तो की फैसल करीम कुंडी साहब का हक नहीं बनता सी कि उत्थे दी आवाम की आवाज़, उत्थे ते वजीर आला की आवाज़ फैसल करीम कुंडी के थ्रू वफाकी हुकूमत तक पहुंची। फैसल करीम कुंडी साहब ने हुण जो की वो तो बड़ी देर के गवर्नर है ने और गंदम का मसला तो बड़ी देर का बनया होया है। 28वीं तरमीम की जो शोर पिया उदों प्रेस कॉन्फ्रेंस क्यों हुई है? 28वीं तरमीम के शोर तो प्रेस कॉन्फ्रेंस उदों हुई जो सुहेल अफरीदी साहब को पता लग गया कि मामला हुण मेरे हाथों निकल रहे हैं तो मेरी वफाकी हुकूमत नहीं सुनती पई तो उन्होंने पीपल्स पार्टी की मदद की लौड़ पई। और चूंकि वफाक का नुमाइंदा गवर्नर होंदा है तो उन्होंने गवर्नर नाल डिस्कस की और गवर्नर साहब ने बड़े खुश उसलूबी नाल मैं समझना मुस्लिम लीग नून दे नाल भी और जिहड़ी मीटिंग्स हुई ना बड़ी खुश उसलूबी नाल हुई ने तो मुस्लिम लीग नून ने भी उहदे च जिहड़ा है वो KPK के जिहड़े तहफुजात ने जायज़ तहफुजात ने वो सुने भी ने उन्होंने दूर करने की यकीन दहानी कराई है। तो जमहूरीयत का हुसन भी यह है कि जिहड़े सम्राट ने वो आवाम तक पहुंचन, आवाम नूं पता लगे कि जिहड़ी साडी पार्टियां बैठी ने, नुमाइंदा पार्टी बैठे ने, हर सूबे च हर पार्टी इक्तदार च है। राणा साहब, रजीव साहब ने एक गल की कि साड़ी पार्टी का एक मंशूर कह लो या एक उन्होंने सोच कह लो कि अगर पीपल्स पार्टी की हुकूमत बनती है उत्थे तो पीपल्स पार्टी कोशिश करेगी कि GB जड़ा है उन्होंने बकायदा एक जड़ा सूबा बनाया जाए। हुण GB नूं सूबा बनाने के उत्ते बड़े सालों तो बहस चल रही है, वो बहुत सारी रुकावटां ने और कुछ ऐसे मामला जोड़े कि इत्थे नहीं डिस्कस करने चाहिए लेकिन बहुत सारी वजूहात होंदियां ने। लेकिन क्या नून लीग जिहड़ी है वो भी पीपल्स पार्टी की सोच की हामी है कि अगर नून की हुकूमत बनती है तो नून लीग भी जी है उत्थे GB दे अवाम नूं एक नवा आज़ाद सूबा देगी? देखो जी, मैं गुजारिश करांगा कि 2008 तो 13 तक बिल्कुल पार्टी की हुकूमत सी। कायरा साहब उत्थे फेडरल मिनिस्टर सन और बिल्कुल मैं समझता गिलानी साहब प्राइम मिनिस्टर रहे, फिर राजा परवेज़ अशरफ साहब रहे। जिहड़ियां उन्हां दी एफर्ट्स है ने 5 साल च अगर वो मुकम्मल ना हो सकियां, कोई इशूज है सन तो वो फिर मेरे तो बेहतर समझते हैं कि ओदा इंडिपेंडेंट सूबा बनन दे विच रुकावटां की ने, प्रॉब्लम की ने, इशूज की ने और वो मेरे तो ज्यादा पीपल पार्टी की लीडरशिप उन्हां चीज़ां नूं समझदी है। फिर मैं गुजारिश करांगा कि 2013 तो 18 तक असी रहे हैं, गो 2017 जी असी डिस्टर्ब हो गए और बल्कि 2014 जी डिस्टर्ब हो गए जदों जनरल पाशा साहब और फिर फैज अमीद एक पूरी टीम जो मतलब साढ़े खिलाफ एक पूरा एजेंडा निकल आया। तो मैं गुजारिश करना वा कि जिस तरह नवे सूबियां की डिस्कशन है उस तो पहले अगर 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 महसूस करती है पूरी पार्टी और तमाम इत्तेहादी पार्टियां क्योंकि नैशनल असैंबली च असीं वोट इकट्ठा कास्ट करने तो इस दे उत्ते डिबेट की जा सकती है, इस दे उत्ते गुफ्तगू की जा सकती है। सदरे पाकिस्तान जिहड़े ने वो इस ते सो मोटे एक्शन ले सकते हैं, वो इस नूं प्राइम मिनिस्टर साहब नूं बुला सकते हैं, डिस्कशन होंदी है। और क्योंकि हुण भी चंद दिन पहले प्राइम मिनिस्टर मियां शबाशी साहब सदरे पाकिस्तान साहब दे कोल गए सन, बल्कि चाइना का जिहड़ा दौरा सी उहदी भी उन्होंने सारी ब्रीफिंग और मौजूदा हालात के मुताबिक भी दी। जी ईरान
ਔਰ ਅਮਰੀਕਾ ਔਰ ਇਜ਼ਰਾਈਲ ਦੀ ਜੰਗ ਸੀ, ਉਸ ਤੇ ਵੀ ਬਰੀਫਿੰਗ ਜਿਹੜੀ ਸੀ, ਮਤਲਬ ਔਨ ਬੋਰਡ ਜੋ ਡਿਸਕਸ਼ਨ ਸੀ, ਉਹ ਪ੍ਰਾਈਮ ਮਿਨਿਸਟਰ ਸਾਹਿਬ ਨੇ ਜ਼ਰਦਾਰੀ ਸਾਹਿਬ ਦੇ ਕੋਲ ਜਾ ਕੇ ਸਾਰੇ ਹਾਲਾਤ ਤੋਂ ਆਗਾਹ ਵੀ ਕੀਤਾ। ਔਰ ਦੂਸਰਾ ਮੈਂ ਗੁਜ਼ਾਰਿਸ਼ ਕਰਾਂਗਾ ਕਿ ਗਿਲਗਿਤ ਬਲਤਿਸਤਾਨ ਦੇ ਇਲੈਕਸ਼ਨ ਤੋਂ ਬਾਅਦ ਹੁਣ ਡਿਊ ਨੇ ਇਲੈਕਸ਼ਨ ਕਸ਼ਮੀਰ ਦੇ ਜੀ, ਔਰ ਕਸ਼ਮੀਰ ਦੇ ਵੀ ਪੀਟੀਆਈ ਦੀ ਗਵਰਨਮੈਂਟ ਸੀ, ਅਦਮ ਇਤਮਾਦ ਆਇਆ, ਉਹਨਾਂ ਦੇ ਕਯੂਮ ਨਿਜ਼ਾਮੀ ਸਾਹਿਬ ਬਦਲੇ, ਦੂਜਾ ਪ੍ਰਾਈਮ ਮਿਨਿਸਟਰ ਆਇਆ, ਤੀਜਾ ਆਇਆ, ਔਰ ਅਲਟੀਮੇਟਲੀ ਫਿਰ ਅਦਮ ਇਤਮਾਦ ਹੋਇਆ। ਤਾਂ ਹੁਣ ਸਾਡੇ ਉੱਥੇ ਪਾਰਟੀ ਦੇ ਇਤਿਹਾਦੀ ਜਿਹੜੇ ਨੇ, ਅਸੀਂ ਉਹਨਾਂ ਨੂੰ ਵੋਟ ਕਾਸਟ ਕੀਤਾ ਹੈ ਜਿੰਨੇ ਸਾਡੇ ਹੈ ਸਰ, ਲੇਕਿਨ ਅਸੀਂ ਉੱਥੇ ਵਜ਼ਾਰਤ ਨਹੀਂ ਲਈਆਂ ਕਸ਼ਮੀਰ ਵਿੱਚ ਜੀ। ਔਰ ਹੁਣ ਮਤਲਬ ਇਸ ਟਾਈਮ ਅਗਰ ਸਿਟਿੰਗ ਗਵਰਨਮੈਂਟ ਉੱਥੇ ਹੈ ਤਾਂ ਪੀਪਲ ਪਾਰਟੀ ਤੇ ਉਹਨਾਂ ਦੇ ਇਤਿਹਾਦੀਆਂ ਦੀ ਹੈ, ਅਸੀਂ ਉਹਨੂੰ ਆਨ ਕਰਨੇ ਆ। ਔਰ ਮੇਰਾ ਖਿਆਲ ਹੈ ਕਿ ਸ਼ਡਿਊਲ ਜਿਹੜਾ ਡਿਊ ਹੈ, ਜੁਲਾਈ ਦਾ ਇਲੈਕਸ਼ਨ ਹੋਣਾ ਹੈ ਜਾਂ ਅਗਸਤ ਵਿੱਚ ਹੋਣੇ ਨੇ, ਤੇ ਇਸ ਵਾਸਤੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਪੀਪਲ ਪਾਰਟੀ ਇੰਡੀਪੈਂਡੈਂਟ ਜੋ ਮਹਿਸੂਸ ਕਰਦੀ ਹੈ ਬੀਇੰਗ ਏ नेशनल गवर्नमेंट इत्तेहादी, बिल्कुल हम इन्हां दे तमाम पॉइंट्स ਨੂੰ ऑन भी करांगे, सपोर्ट भी करांगे, लेकिन लीगल और टेक्निकल चीज़ां ਜਿਹੜੀਆਂ ਨੇ ਉਹ तमाम अदारे तमाम स्टेक होल्डर्स ने बैठकर फैसला करना है। जी जी। अच्छा राणा साहब, ਤੁਹਾਡੀ ਮੌਜੂਦਗੀ ਦਾ ਮੈਂ ਇੱਕ ਹੋਰ ਹੀ ਫਾਇਦਾ ਚੁੱਕਾਂਗਾ ਇੱਥੇ ਛੋਟੀ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਕਿ ਪੀਪਲਸ ਪਾਰਟੀ ਦੇ ਜੀਬੀ ਇਲੈਕਸ਼ਨ ਤੇ ਹੈ ਹੀ ਹੈ, ਉਹ ਤੇ ਗੱਲ ਹੋ ਗਈ, ਲੇਕਿਨ ਪੀਪਲਸ ਪਾਰਟੀ ਨੂੰ ਪੰਜਾਬ 'ਚ ਔਰ ਪਾਵਰ ਸ਼ੇਅਰਿੰਗ ਫਾਰਮੂਲੇ ਦੇ ਹਵਾਲੇ ਨਾਲ ਪੀਪਲਸ ਪਾਰਟੀ ਦਾ ਹਮੇਸ਼ਾ ਸ਼ਿਕਵਾ ਰਹਿੰਦਾ ਹੈ। ਔਰ ਪੀਪਲਸ ਪਾਰਟੀ ਦੇ ਆਲਾ ਕਿਆਦਤ ਜਦੋਂ ਲਾਹੌਰ ਤਸ਼ਰੀਫ ਲੈ ਕੇ ਆਉਂਦੀ ਹੈ, ਉਸ ਟਾਈਮ ਵੀ ਉੱਥੇ ਮੀਟਿੰਗਾਂ ਦੇ ਵਿੱਚ ਸਭ ਤੋਂ ਜ਼ਿਆਦਾ ਸ਼ੋਰ ਹੀ ਪਾਇਆ ਜਾਂਦਾ ਹੈ ਕਿ ਨੋ ਲੀਗ ਦੀ ਹਕੂਮਤ ਜਿਹੜੀ ਹੈ ਸਾਨੂੰ ਸਪੇਸ ਨਹੀਂ ਦੇ ਰਹੀ। ਇਹਦੇ ਉੱਤੇ ਮੈਂ ਗੱਲ ਕਰਾਂਗਾ ਛੋਟੀ ਬ੍ਰੇਕ ਤੋਂ ਬਾਅਦ। पंजाब विच बसां वैगनर रिक्शा ते टैक्सियां विच QR पैनिक बटन लाने दा फैसला। पैनिक बटन सिस्टम विच कॉल लोकेशन शेयरिंग, गड्डी दी तस्दीक ते पुलिस रिस्पॉन्स दस्तियाब होवेगा। असलाह ते डाला कल्चर के खिलाफ CCD इन एक्शन। मंडी बहाउद्दीन विच शादी दी तकरीब उत्ते छापा। अस्ते दी नुमाइश करने वाला टिकटॉकर बिलाल मार्ट ते 7 साथी गिरफ्तार। ते 12 जून तक मुल्क के मुख्तलिफ शहरों में हीट वेव का खदशा। ज्यादातर जिलों में दर्जा हरारत मामूल तो 4 तो 6 डिग्री वधन का इम्कान। रोटी मेरी काठ दी, लावण मेरी भुख, जिन्ना खादी चोपड़ी घणे सहणगे दुख। सनदी तरक्की, गुजरात दी पहचान, साग मकई दी रोटी ते मजे मजे दियां सौगातां। वाह वाह गुजरात दी ते गुजरात दे लोकां दी। ਇਹਨਾਂ ਦੀਆਂ ਖੁਸ਼ੀਆਂ ਹੁੰਦੀਆਂ ਨੇ ਜੰਮ ਕੇ ਤੇ ਗੂੰਜਦੇ ਨੇ ਅਮਨ ਤੇ ਮੁਹੱਬਤ ਦੇ ਗੀਤ। ਅਸੀਂ ਦਿਖਾਵਾਂਗੇ ਗੁਜਰਾਤ ਦੀ ਜ਼ਿੰਦਗੀ ਦੇ ਸਾਰੇ ਰੰਗ। ਹਰ ਖਬਰ ਸਿਰਫ ਚੌਪਾਲ ਵਿੱਚ। ਆਵਾਜ਼ ਤੁਹਾਡੀ, ਚੌਪਾਲ ਸਾਡੀ। ना कर बंदिया मेरी मेरी, ना मेरी ना तेरी, 4 दिनां दा मेला दुनिया फेर मिट्टी दी ढेरी। ਸੁਰਖੀਆਂ ਦੱਸਦੀਆਂ ਨੇ ਸਿਰਫ ਅਦਪਜਦੀ ਕਹਾਣੀਆਂ, ਬਾਕੀ ਰਹਿ ਜਾਂਦੇ ਨੇ ਸਵਾਲੀਆ ਨਿਸ਼ਾਨ। ਸਾਡੇ ਆਲੇ ਦੁਆਲੇ ਦੀ ਦੁਨੀਆ ਵਿੱਚ ਜਿੱਥੇ ਹਰ ਪਾਸੇ ਅਫਰਾ ਤਫਰੀ, ਲਫ਼ਜ਼ਾਂ ਤੇ ਬਿਆਨਾਂ ਦੀ ਜੰਗ ਲੱਗੀ ਏ। ਆਵਾਜ਼ਾਂ ਦੇ ਇਸ ਸ਼ੋਰ ਵਿੱਚ ਸੱਚ ਕਿਤੇ ਗਵਾਚ ਗਿਆ ਏ। ਹੁਣ ਅਸੀਂ ਲੈ ਕੇ ਆਵਾਂਗੇ ਖਬਰ ਦੇ
ਵਿੱਚ ਦੀ ਖਬਰ। ਪਹੁੰਚਾਂਗੇ ਖਬਰ ਦੀ ਗਹਿਰਾਈ ਤੱਕ। ਮੈਂ ਹਾਂ ਸ਼ੁਮਾਇਲਾ ਨਿਆਜ਼। ਚਾਰ ਸ਼ੁਫੇਰੇ ਮੇਰੀ ਨਜ਼ਰ ਤੋਂ। ਵੇਖੋ ਚਾਰ ਚੁਫੇਰੇ ਪੀਰ ਤੋਂ ਜੁਮੇਰਾਤ ਰਾਤ 8:05 ਤੇ ਸਿਰਫ ਚੌਪਾਲ ਉੱਤੇ। ਤੁਹਾਡਾ ਪਿੰਡ, ਤੁਹਾਡਾ ਸ਼ਹਿਰ, ਤੁਹਾਡੇ ਲੋਕ ਤੇ ਤੁਹਾਡੀ ਖਬਰ, ਹੁਣ ਸਭ ਕੁਝ ਮਿਲੇਗਾ ਤੁਹਾਨੂੰ ਚੌਪਾਲ ਵਿੱਚ। ਤਹਿਸੀਬ ਤੇ ਸਕਾਫਤ ਦੀਆਂ ਗੱਲਾਂ ਨਾਲੇ ਅਵਾਮੀ ਰੰਗ, ਸਾਗ ਰੋਟੀ ਲੱਸੀ ਤੇ ਦੇਸੀ ਖਾਣਿਆਂ ਦਾ ਸਵਾਦ। ਬ੍ਰੇਕਿੰਗ ਨਿਊਜ਼ ਤੋਂ ਮੁਕਾਮੀ ਕਹਾਣੀਆਂ ਤੱਕ, ਕਿਸਾਨਾਂ ਦੇ ਮਸਲੇ ਤੋਂ ਸਿਆਸੀ ਅਪਡੇਟਾਂ ਤੱਕ, ਜਿੱਥੇ ਲੱਭੇਗਾ ਤੁਹਾਡੇ ਹਰ ਸਵਾਲ ਦਾ ਜਵਾਬ। ਤੁਹਾਡਾ ਆਪਣਾ ਨਿਊਜ਼ ਚੈਨਲ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ, ਹਰ ਇੱਕ ਚੀਜ਼ ਬਾਜ਼ਾਰੋਂ ਲੱਭਦੀ ਤੇ ਨਹੀਂ ਲੱਭਦੀਆਂ ਨੇ ਮਾਵਾਂ। ਜੋ ਵਿਖਾਈ ਦਿੰਦਾ ਉਹ ਹੁੰਦਾ ਨਹੀਂ ਤੇ ਜੋ ਹੁੰਦਾ ਉਹ ਵਿਖਾਈ ਨਹੀਂ ਦਿੰਦਾ। ਜੇ ਹਰ ਤਕਰੀਰ ਵਿੱਚ ਖੁਸ਼ਹਾਲੀ ਦੀਆਂ ਗੱਲਾਂ ਹੋਣ ਤੇ ਫੈਸਲੇ ਸਿਰਫ ਫਾਈਲਾਂ ਵਿੱਚ ਦਫਨ ਹੋਣ, ਜੇ ਸ਼ਹਿਰ ਤੇ ਪਿੰਡਾਂ ਵਿੱਚ ਵਾਅਦੇ ਤੇ ਦਾਅਵੇ ਹੀ ਗੂੰਜਦੇ ਹੋਵਣ, ਤਾਂ ਫਿਰ ਹੱਕ ਲਈ ਬੋਲਣਾ ਪਏਗਾ, ਸੱਚ ਲਈ ਸਵਾਲ ਚੁੱਕਣੇ ਪੈਣਗੇ। ਅਸੀਂ ਚੁੱਕਾਂਗੇ ਹਰ ਉਹ ਸਵਾਲ ਜੋ ਆਵਾਮ ਦੇ ਮੂੰਹ ਵਿੱਚ ਨਹੀਂ ਪਰ ਦਿਮਾਗਾਂ ਵਿੱਚ ਗੂੰਜਦਾ ਹੈ। ਵੇਖੋ ਲੋਕ ਰਾਜ ਪੀਰ ਰਾਤ 11:05 ਤੇ ਸਿਰਫ ਚੌਪਾਲ ਉੱਤੇ। ਗੁਜਰਾਂਵਾਲਾ ਇੱਕ ਸਨਅਤੀ ਸ਼ਹਿਰ, ਖਾਬਿਆਂ ਦਾ ਸ਼ਹਿਰ ਤੇ ਪਹਿਲਵਾਨਾਂ ਦਾ ਵੀ ਸ਼ਹਿਰ। ਇੱਥੇ ਦੇ ਲੋਕ ਕਦੇ ਹਾਰ ਨਹੀਂ ਮੰਨਦੇ। ਗੁਜਰਾਂਵਾਲਾ ਦੀ ਰੋਜ਼ਮਰਾ ਜ਼ਿੰਦਗੀ, ਇੱਥੇ ਦੀਆਂ ਗੱਲਾਂ, ਇੱਥੇ ਦੀ ਤਰੱਕੀ ਤੇ ਮਸਲੇ, ਹਰ ਖਬਰ ਲੱਭੇਗੀ ਤੁਹਾਨੂੰ ਸਿਰਫ ਚੌਪਾਲ ਵਿੱਚ। ਹੁਣ ਗੁਜਰਾਂਵਾਲਾ ਦੀ ਆਵਾਜ਼ ਬਣੇਗਾ ਚੌਪਾਲ। ਆਵਾਜ਼ ਤੁਹਾਡੀ, ਚੌਪਾਲ ਸਾਡੀ। ਜੀ ਬ੍ਰੇਕ ਤੋਂ ਬਾਅਦ ਵਾਪਸ ਜੀ ਆਏ ਨੂੰ। ਅੱਛਾ ਰਾਣਾ ਸਾਹਿਬ, ਜਿਸ ਤਰ੍ਹਾਂ ਕਿ ਮੈਂ ਬ੍ਰੇਕ ਤੋਂ ਪਹਿਲੇ ਕਹਿ ਰਿਹਾ ਸੀਗਾ ਕਿ ਜੀਬੀ ਦੀ ਤਾਂ ਬੜੀ ਗੱਲ ਕਰ ਲਈ, ਲੇਕਿਨ ਤੁਸੀਂ ਚੁੰਕਾ ਮਾਸ਼ਾਅੱਲਾ ਨੂਨ ਲੀਗ ਦੇ ਪੰਜਾਬ ਦੇ ਨਾਇਬ ਸਦਰ ਵੀ ਹੋ ਔਰ ਨਾਨਾ ਪੰਜਾਬ ਅਸੈਂਬਲੀ ਚੀਫ ਵੈਬ ਵੀ ਹੋ, ਤੇ ਪੀਪਲਸ ਪਾਰਟੀ ਦੇ ਦੋਸਤਾਂ ਨੂੰ ਬੜਾ ਗਿਲਾ ਹੈ ਪੰਜਾਬ ਹਕੂਮਤ ਨਾਲ। ਔਰ ਉਹ ਕਹਿੰਦੇ ਨੇ ਜੀ ਕਿ ਜੋ ਪਹਿਲੇ ਜਦੋਂ ਸਾਰੇ ਫਾਰਮੂਲਾ ਤੈਅ ਹੋਇਆ ਸੀਗਾ ਹਕੂਮਤ ਸਾਜ਼ੀ ਦਾ, ਜਿਹਦੇ ਤਹਿਤ ਕਿ ਆਈਨੀ ਉਹਦੇ ਵੀ ਲੈ ਗਿਆ, ਬਾਕੀ ਕੁਝ ਵੀ ਹੋਇਆ, ਲੇਕਿਨ ਉਸ ਤੋਂ ਬਾਵਜੂਦ ਕਹਿੰਦੇ ਪੀਪਲਸ ਪਾਰਟੀ ਸਮਝਦੀ ਕਿ ਸਾਨੂੰ ਪੰਜਾਬ 'ਚ ਸਪੇਸ ਨਹੀਂ ਮਿਲ ਰਹੀ। ਜਿਹੜੇ ਸਾਡੇ ਰਹਿਨੁਮਾ ਨੇ, ਜਿਹੜੇ ਅਰਾਕੀਨ ਪੰਜਾਬ ਅਸੈਂਬਲੀ ਨੇ, ਉਹਨਾਂ ਦੀ ਜਿਹੜੀ ਅਵਾਮੀ ਦਰਖਾਸਤਾਂ ਨੇ ਉਹਦੇ ਤੱਕ ਸੁਣਿਆ ਨਹੀਂ ਜਾਂਦਾ, ਨਾ ਕੰਮ ਕੀਤਾ ਜਾਂਦਾ ਹੈ, ਨਾ ਹੀ ਕੋਈ ਤਰੱਕਿਆਤੀ ਮਨਸੂਬਿਆਂ ਦੇ ਹਵਾਲੇ ਦੇ ਨਾਲ ਜਿਹੜਾ ਹੈ ਕੋਈ ਰਿਲੀਜ਼ ਦਿੱਤਾ ਜਾਂਦਾ ਹੈ। ਜੀ ਰਾਣਾ ਸਾਹਿਬ ਜੀ, ਮੈਂ ਇੰਤਹਾਈ ਅਦਬ ਨਾਲ ਅਰਜ਼ ਕਰਾਂਗਾ ਕਿ 8 ਫਰਵਰੀ 2024 ਦਾ ਜਿਹੜਾ ਇਲੈਕਸ਼ਨ ਸੀ ਉਹ ਤੁਹਾਡੇ ਸਾਹਮਣੇ ਆ। ਸਿੰਧ ਚ ਪਾਰਟੀ ਦੀ ਬਹੁਤ ਜ਼ਿਆਦਾ ਅਕਸਰੀਅਤ ਸੀ, ਉਹਨਾਂ ਦੀ ਗਵਰਨਮੈਂਟ ਬਣ ਗਈ। ਔਰ ਫੈਡਰਲ ਦੇ ਵਿੱਚ ਅਸੀਂ ਇਤਿਹਾਦੀਆਂ, ਫੈਡਰਲ ਦੇ ਵਿੱਚ ਜਿਸ ਤਰ੍ਹਾਂ ਮੁਸਲਿਮ ਲੀਗ ਨੂਨ ਔਰ ਪਿਓ ਪਾਰਟੀ ਨੇ ਇਤਿਹਾਦ ਕਰਕੇ ਗਵਰਨਮੈਂਟ ਬਣਾਈ ਹੈ, ਉਸੇ ਤਰ੍ਹਾਂ ਪਿਓ ਪਾਰਟੀ ਔਰ ਪੀਟੀਆਈ ਵੀ ਇਤਿਹਾਦ ਬਣਾ ਕੇ ਫੈਡਰਲ ਦੀ ਗਵਰਨਮੈਂਟ ਬਣਾ ਸਕਦੇ ਸਨ। ਸਹੀ, ਬਲਕਿ ਇਹ ਆਪਸ਼ਨ ਇਹਨਾਂ ਕੋਲ ਅੱਜ ਤੱਕ ਵੀ ਮੌਜੂਦ ਹੈ ਕਿ ਅਗਰ ਕੌਮੀ ਅਸੈਂਬਲੀ 'ਚ ਅਦਮ ਇਤਮਾਦ ਜਿਸ ਤਰ੍ਹਾਂ 10 ਅਪ੍ਰੈਲ 2023 ਨੂੰ ਆਇਆ ਸੀ ਤੇ ਪੀਟੀਆਈ ਦੀ ਗਵਰਨਮੈਂਟ ਖਤਮ ਹੋਈ ਔਰ ਅਸੀਂ ਇਤਿਹਾਦ 'ਚ ਗਵਰਨਮੈਂਟ ਬਣ ਗਈ, ਉਸੇ ਤਰ੍ਹਾਂ ਪਿਓ ਪਾਰਟੀ ਔਰ ਪੀਟੀਆਈ ਕੋਲ ਇਹ ਇਖਤਿਆਰ, ਇਹ ਪ੍ਰਿਵਿਲੇਜ, ਆਈਨੀ ਹਸੀਅਤ ਇਹਨਾਂ ਦੀ ਹੈ ਵੇ ਕਿ ਇਹ ਅਗਰ ਇਕੱਠੇ ਹੋਣ ਤੇ ਫੈਡਰਲ ਦੀ ਗਵਰਨਮੈਂਟ ਬਣਾ ਸਕਦੇ ਨੇ। ਲੇਕਿਨ ਪੰਜਾਬ ਦੇ ਵਿੱਚ ਮੁਸਲਿਮ ਲੀਗ ਨੂਨ ਦੀ ਪਾਰਟੀ ਜਿਹੜੀ ਹੈ ਅਲਹਮਦੁਲਿਲਾ 236 ਸਾਡੇ ਦੇ ਕਰੀਬ ਐਮਪੀਜ਼ ਨੇ, ਉਹ ਸਾਡੀ ਸਿੰਗਲ ਅਕਸਰੀਅਤ ਸੀ, ਸਾਡੀ ਗਵਰਨਮੈਂਟ ਬਣ ਗਈ। ਸਾਡੀ ਖਾਸ਼ ਅੱਜ ਵੀ ਹੈ, ਸਾਡੀ ਲੀਡਰਸ਼ਿਪ ਦੀ ਵੀ, ਪ੍ਰਾਈਮ ਮਿਨਿਸਟਰ ਸਾਹਿਬ ਦੀ, ਕਿ ਪੀਪਲ ਪਾਰਟੀ
ਫੈਡਰਲ ਗਵਰਨਮੈਂਟ ਦੇ ਵਿੱਚ ਵਜ਼ਾਰਤਾਂ ਲੈਣ ਔਰ ਆਪਣਾ ਪੋਜ਼ਿਟਿਵ ਰੋਲ ਪਲੇ ਕਰਨ, ਜਿਸ ਤਰ੍ਹਾਂ ਅਸੀਂ PDM ਦੀ ਗਵਰਨਮੈਂਟ ਦੇ ਵਿੱਚ ਇਕੱਠੇ ਰਹੇ ਹਾਂ ਔਰ ਬਿਲਾਵਲ ਸਾਹਿਬ ਵਜ਼ੀਰ ਖਾਰਜਾ ਸਨ, ਉਹਨਾਂ ਨੇ ਬਹੁਤ ਅੱਛਾ ਡਿਲੀਵਰ ਕੀਤਾ। ਲੇਕਿਨ ਉਹਦੇ ਵਿੱਚ ਪਾਰਟੀ ਜਿਹੜੀ ਹੈ ਉਹ ਸਟਿਲ ਮਤਲਬ ਅਨਕਾਰੀ ਲੈ ਨਹੀਂ ਰਹੇ। ਔਰ ਅਗਰ ਫੈਡਰਲ ਚ ਵਜ਼ਾਰਤਾਂ ਲੈ ਲੈਂਦੀ ਹੈ ਤਾਂ ਉਸੇ ਤਰ੍ਹਾਂ ਉਹ ਫਾਰਮੂਲਾ ਪੰਜਾਬ ਵਿੱਚ ਆ ਜਾਣਾ ਸੀ ਜਿਸ ਤਰ੍ਹਾਂ ਕਿ ਪਹਿਲੇ ਰਿਹਾ ਸੀ। ਹੁਣ ਉਹ ਮਰਕਜ਼ ਚ ਵਜ਼ਾਰਤਾਂ ਲੈ ਨਹੀਂ ਰਹੇ, ਪੰਜਾਬ ਦਾ ਗਵਰਨਰਸ਼ਿਪ ਉਹਨਾਂ ਨੇ ਲੈ ਲਈ, ਲੇਕਿਨ ਜਦੋਂ ਮਰਕਜ਼ ਚ ਵਜ਼ਾਰਤਾਂ ਨਹੀਂ ਲਈਆਂ ਤੇ ਫਿਰ ਪੰਜਾਬ ਵਿੱਚ ਵੀ ਵਜ਼ਾਰਤਾਂ ਅਗਰ ਉਹ ਲੈਣਾ ਚਾਹਣ ਤਾਂ ਅਸੀਂ ਇਨਕਾਰੀ ਨਹੀਂ। ਪਾਵਰ ਸ਼ੇਅਰਿੰਗ ਦਾ ਫਾਰਮੂਲਾ ਜਿਹੜਾ ਉਹ ਕਮੇਟੀ ਬਣੀ ਹੈ ਜਿਹਦੇ ਵਿੱਚ ਡਿਪਟੀ ਪ੍ਰਾਈਮ ਮਿਨਿਸਟਰ ਅਸਾਦ ਡਾਰ ਸਾਹਿਬ ਨੇ, ਰਾਜਾ ਪਰਵੇਜ਼ ਅਸ਼ਰਫ ਸਾਹਿਬ ਨੇ, ਗਵਰਨਰ ਪੰਜਾਬ ਨੇ, ਔਰ ਉਸੇ ਤਰ੍ਹਾਂ ਰਾਣਾ ਸਨਾਉल्ला खान साहब ने, ख्वाजा साद रफीक ने, स्पीकर सूबाई असैम्बली ने, सीनियर मिनिस्टर मरियम नवाज मरियम औरंगजेब साहबा ने, ਇਹ ਮੀਟਿੰਗ ਹੁੰਦੀਆਂ ਰਹੀਆਂ ਨੇ ਔਰ ਬਿਲਕੁਲ ਪਿਓ ਪਾਰਟੀ ਨੂੰ ਅਸੀਂ ਜਿਹੜਾ ਹੈਸਨ ਫੰਡਸ ਦੇ ਐਲੋਕੇਸ਼ਨ ਜਿਹੜੇ ਲੋਕਾਂ ਦੀ ਇਹਨਾਂ ਨੇ ਕੀਤੀ ਹੈ, ਅਸੀਂ ਉਹਨਾਂ ਨੂੰ ਫੰਡ ਜਾਰੀ ਕਰਨ ਦੇ ਆਰਡਰ ਗਵਰਨਮੈਂਟ ਆਫ ਪੰਜਾਬ ਨੇ ਦੇ ਦਿੱਤੇ ਨੇ। ਔਰ ਬਕਾਇਦਾ ਇੱਕ ਐਡੀਸ਼ਨ ਸੈਕਟਰੀ ਚੀਫ ਮਿਨਿਸਟਰ ਪੰਜਾਬ ਜਿਹੜਾ ਉਹ ਡਿਪਿਊਟ ਹੈ ਪਿਓ ਪਾਰਟੀ ਦੇ MPs ਦੇ ਮਾਮਲਾਤ ਨੂੰ ਦੇਖਣ ਵਾਸਤੇ ਮੌਜੂਦ ਹੈ। ਬਾਕੀ ਕੋਈ ਕਮੀ ਪੇਸ਼ੀ ਹੈ ਤੇ ਅਸੀਂ ਹਾਜ਼ਰ ਹਾਂ, ਸਾਡੇ ਮਿਹਰਬਾਨ ਨੇ, ਕੋਈ ਦੋ ਰਾਏ ਨਹੀਂ, ਕਿਉਂਕਿ 200 ਅਗਰ 36 ਸਾਡੇ ਨੇ ਤੇ 17 ਮੈਂਬਰ ਜਿਹੜੇ ਨੇ ਪਿਓ ਪਾਰਟੀ ਦੇ ਨੇ ਜਿਨ੍ਹਾਂ ਨੇ ਸਾਨੂੰ ਵੋਟ ਕਾਸਟ ਕੀਤਾ ਸੀ, ਔਰ 11 ਜਿਹੜੇ ਨੇ ਉਹ ਕਾਫ ਲੀਗ ਦੇ ਨੇ, ਚੌਧਰੀ ਸ਼ਹਜ਼ਾਦ ਸਾਹਿਬ ਦੇ ਨੇ, ਔਰ 11 ਦੇ ਨਾਲ ਜਿਹੜੇ 5 ਨੇ ਉਹ IPPs ਦੇ ਨੇ, ਔਰ ਇੱਕ ਦੋ ਮਜ਼ੀਦ ਇੰਡੀਪੈਂਡੈਂਟ ਨੇ। ਤਕਰੀਬਨ ਕੋਈ 262 ਜਿਹੜੇ ਨੇ ਉਹ ਸਾਡੀ ਗਵਰਨਮੈਂਟ ਦਾ ਹਿੱਸਾ ਇਤਿਹਾਦੀਆਂ ਦਾ। ਤੇ ਇਸ ਵਾਸਤੇ ਮੈਂ ਅਰਜ਼ ਕਰਾਂਗਾ ਕਿ ਅਗਰ ਉਹ ਵਜ਼ਾਰਤਾਂ ਲੈਣਾ ਚਾਹੁੰਦੇ ਨੇ ਤੇ ਕਿਉਂਕਿ ਜਿਹੜੀ ਕਮੇਟੀ ਬਣੀ ਹੈ ਉਹਦੇ ਵਿੱਚ ਜਦੋਂ ਡਿਸਕਸ ਕਰਨ ਦੇ ਤੇ ਬਿਲਕੁਲ ਉਸ ਤੇ ਅਮਲ ਹੋ ਸਕਦਾ ਹੈ, ਗੰਜਾਇਸ਼ ਮੌਜੂਦ ਹੈ। ਬਲਕਿ ਸਾਡੀ ਸਟਿਲ ਪੰਜਾਬ ਕੈਬਨਿਟ ਦੇ ਸਿਰਫ 18 ਵਜ਼ੀਰ ਨੇ, ਗੰਜਾਇਸ਼ ਮੌਜੂਦ ਹੈ, डिपार्टमेंट्स मौजूद ने, और अगर पीपल पार्टी की लीडरशिप फैसला करेगी तो बिल्कुल कायदे मोहतरम मियां नवाज क्या बात है। रजी साहब राणा साहब तो खुले दिल नाल दावत दे रहे पीपल्स पार्टी ਨੂੰ कि जनाब आओ पंजाब साडे नाल बैठो, पावर शेयरिंग करो। फिर पीपल्स पार्टी पंजाब ਦੇ ਵਿੱਚ ਅਗਰ ਇਹ ਕਹਿੰਦੀ ਹੈ ਆਪਣੀ ਕਾਇਦਤ ਨੂੰ ਕਿ ਸਾਨੂੰ ਨੋਨ ਲੀਗ ਕੰਮ ਨਹੀਂ ਕਰਨ ਦਿੰਦੀ, ਅੱਗੇ ਨਹੀਂ ਚੱਲਣ ਦਿੰਦੀ, ਤਾਂ ਫਾਇਦਾ ਕੀ ਹੈ ਫਿਰ? ਰਾਣਾ ਸਾਹਿਬ ਦਾ ਬੜਾ ਸ਼ੁਕਰੀਆ, ਲੇਕਿਨ ਮੈਂ ਇੱਕ ਤਸਦੀਕ ਕਰਨਾ ਚਾਹਾਂਗਾ ਕਿ ਇਹ ਪਾਵਰ ਸ਼ੇਅਰਿੰਗ ਕਮੇਟੀ ਨਹੀਂ ਸੀ, ਇਹ ਕੋਆਰਡੀਨੇਸ਼ਨ ਕਮੇਟੀ ਸੀ ਜਿਹੜੀ ਕੋਆਰਡੀਨੇਸ਼ਨ ਕਰਦੀ ਸੀ। ਤੇ ਇਹਦਾ ਇਜਲਾਸ ਹੋਏ ਵੀ ਅੱਜ ਮੇਰੇ ਖਿਆਲ ਹੈ 6 ਮਾਹ ਹੋ ਚੁੱਕੇ ਨੇ, 6 ਮਹੀਨੇ ਤੋਂ ਕੋਈ ਇਜਲਾਸ ਇਹਦਾ ਜਿਹੜਾ ਹੈ ਉਹ ਨਹੀਂ ਹੋਇਆ। ਤੇ ਪਾਕਿਸਤਾਨ ਪੀਪਲਸ ਪਾਰਟੀ ਦੀ ਜਿਹੜੀ ਕਿਆਦਤ ਸੀ ਉਹਨਾਂ ਨੇ ਲਾਸਟ ਟਾਈਮ ਸਦਰ ਪਾਕਿਸਤਾਨ ਆਸਿਫ ਅਲੀ ਜ਼ਰਦਾਰੀ ਨੂੰ ਆਪਣੇ ਤਹਫੁਜ਼ਾਤ ਨਾਲ ਪੰਜਾਬ ਕਿਆਦਤ ਨੇ ਆਗਾਹ ਕਰਤਾ ਸੀ ਕਿ ਜੀ ਸਾਡੇ ਇਹ ਤਹਫੁਜ਼ਾਤ ਨੇ, ਔਰ उन तहफुजात तो बाद सदर जरदारी साहब ने एक वादा किया सी कि अब मामलात मैं खुद देखूंगा। और उस तो बाद ਜਿਹੜੇ भाई कहते पे ने कुछ फंड्स रिलीज़ हो गए ने, तो वो फंड्स रिलीज़ होए ने जिथे कोई साडे MPA जिते ने, जिथे साडे रनर अप हैगे सन उत्थे वो फंड्स नहीं रिलीज़ होए। कई ऐसी जगह ने, जिवें मैं चनेौड़ की मिसाल दे सकना कि चनेौड़ च साडे हसन मुर्तज़ा साहब के हल्के च हुण फंड्स रिलीज़ हो भी गए ने, लेकिन फंड्स दे विच रखना पाया जाता है, उन्होंने रिलीज़ नहीं होने दिता जाता, और उत्थे हाईवे भी जिहड़ी डेवलपमेंट वो नहीं होंदी पई। जिथे तक सर तुसीं गल कीती मुस्लिम लीग नून नाल रल के हुकूमत करन दी, पाकिस्तान पीपल्स पार्टी कभी भी शुरू तो पाकिस्तान पीपल्स पार्टी के चेयरमैन ने यह फैसला कर लिया सी कि असी पाकिस्तान मुस्लिम लीग नून नाल रल के हुकूमत नहीं करनी। हाँ, आईनी ओहदे लैना साडा हक इस करके सी क्योंकि पाकिस्तान पीपल्स पार्टी समझदी है कि जो भी पाकिस्तान के अंदर दस्तूर ते या आइन ते कोई हमला होंदा है, बाकी सारी पार्टियां या उन्हां दे ओहदेदार जिहड़े ने तो नस नुस जांदे ने, पाकिस्तान पीपल्स पार्टी खलो के लड़दी है। ते असी वो अपने आइनी ओहदे सिक्योर कीते ताकि किसी भी पार्टी की जिहड़ी बदनीयती है या तुसीं कह लो कि उन्हां दी नाअहली होए ਉਹਦੇ ਨਾਲ ਕਮ ਸੇ ਕਮ ਆਈਨੀ ਅਹੁਦਿਆਂ ਨੂੰ ਜਾਂ ਆਈਨ ਦੇ ਨਾਲ ਕੋਈ ਛੇੜਛਾੜ ਨਾ ਹੋ ਸਕੇ। ਜਿੱਥੇ ਕਿ ਗੱਲ ਰਹਿ ਗਈ ਪੰਜਾਬ ਹੁਕੂਮਤ ਨੂੰ ਜੁਆਇਨ ਕਰਨ ਦੀ, ਤੇ ਪੰਜਾਬ ਹੁਕੂਮਤ ਨੂੰ ਜਾਂ ਵਫਾਕੀ ਹੁਕੂਮਤ ਨੂੰ ਜੁਆਇਨ ਕਰਕੇ ਕਿਉਂ ਪਾਕਿਸਤਾਨ ਪੀਪਲਸ ਪਾਰਟੀ ਇਸ ਟਾਈਮ ਜਿਹੜਾ ਨਾਕਾਮੀ ਦਾ ਤੌਕ ਹੈ ਉਹ ਆਪਣੇ ਗਲ 'ਚ ਪਾਣਾ ਚਾਹੇਗੀ? ਪਾਕਿਸਤਾਨ ਪੀਪਲਸ ਪਾਰਟੀ ਬਿਲਕੁਲ ਨਹੀਂ ਚਾਹੇਗੀ। ਪਾਕਿਸਤਾਨ ਪੀਪਲਸ ਪਾਰਟੀ ਚਾਹੁੰਦੀ ਹੈ ਕਿ ਜਿਹੜੇ ਮਈਸ਼ਤ ਦੇ ਫੈਸਲੇ ਨੇ, ਜਿਹੜੇ ਅਵਾਮੀ ਫੈਸਲੇ ਨੇ, ਉਹ ਇਹ ਲੈਣ ਤਾਂ ਕਿ ਆਵਾਮ ਨੂੰ ਪਤਾ ਚੱਲ ਜਾਏ ਕਿ 5 ਸਾਲ ਇਹਨਾਂ ਨੇ ਇਹ ਕੀਤਾ ਤੇ ਹੁਣ ਦਿਨ ਹੀ ਕਿੰਨੇ ਰਹਿ ਗਏ ਨੇ, ਸਾਲ 2 ਸਾਲ ਰਹਿ ਗਏ ਨੇ, ਇਹ ਘੋੜਾ ਗਿਆ ਹੈ, ਗੋਦਾ ਮੈਦਾਨ
ਪਾਕਿਸਤਾਨ ਪੀਪਲਸ ਪਾਰਟੀ ਵੀ ਉਤਰੇਗੀ, ਇਹ ਵੀ ਆਪਣੀ ਕਾਰਗਰਦਗੀ ਦੇ ਨਾਂ ਤੇ ਉਤਰਨ। ਪਾਕਿਸਤਾਨ ਪੀਪਲਸ ਪਾਰਟੀ ਵੀ ਉਤਰੇਗੀ, ਜੋ ਉੱਥੇ हुकूमत बना जाएगी, जो पार्टी ज़्यादा अक्सरियत लै जाएगी उस तो बाद देखा जाएगा। मैं सर इत्थे एक चीज़ ऐड करना चाहांगा लाजमी, क्योंकि राणा साहब ने भी ਇਹਦਾ ਤਸਕਰਾ ਕੀਤਾ ਕਿ ਪਾਕਿਸਤਾਨ ਮੁਸਲਿਮ ਲੀਗ ਨੂਨ ਹੋ ਜਾਏ, ਪਾਕਿਸਤਾਨ ਪੀਪਲਸ ਪਾਰਟੀ ਹੋ ਜਾਏ, ਅਸੀਂ ਸਾਰੇ ਆਵਾਮ ਵਾਸਤੇ ਸਿਆਸਤ ਕਰਨੇ ਆ ਤੇ ਅਸੀਂ ਇਹ ਸਮਝਨੇ ਆ ਕਿ ਮੁਫਾਹਮਤ ਦੀ ਸਿਆਸਤ ਜਿਹੜੀ ਹੈ ਉਹ ਪਾਕਿਸਤਾਨ ਨੂੰ ਵਾਪਸ ਇੱਕ ਟਰੈਕ ਤੇ ਲੈ ਕੇ ਆਈ ਹੈ। ਇਹ 'ਚ ਕੋਈ ਦੋ ਰਾਏ ਨਹੀਂ ਕਿ ਪਾਕਿਸਤਾਨ ਦੀ ਜਿਹੜੀ ਅੱਜ ਪਹਿਚਾਨ ਹੈਗੀ ਹੈ, ਜਿਹੜੀ ਪਾਕਿਸਤਾਨ ਦੀ ਇੱਜ਼ਤ ਹੋ ਰਹੀ ਹੈ ਔਰ ਪਾਕਿਸਤਾਨ ਦਾ ਜਿਹੜਾ ਇੱਕ ਮੁਕਾਮ ਬਣ ਗਿਆ ਹੈ, ਉਹ 'ਚ ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਚਾਹੇ ਉਹ ਮੁਸਲਿਮ ਲੀਗ ਨੂਨ ਦੀ ਹੋ, ਚਾਹੇ ਪੀਪਲਸ ਪਾਰਟੀ ਦੀ ਹੋ, ਚਾਹੇ ਕਿਸੇ ਹੋਰ ਇਤਿਹਾਦੀ ਜਮਾਤ ਦੀ ਹੋ, ਉਹਨਾਂ ਦਾ ਵਿਜ਼ਡਮ ਸ਼ਾਮਿਲ ਹੈ ਕਿ ਉਹਨਾਂ ਨੇ ਪਾਕਿਸਤਾਨ ਨੂੰ ਇੱਕ ਟੂਟੇ ਪੂਠੇ ਜਿੱਥੋਂ ਇਮਰਾਨ ਖਾਨ ਸਾਹਿਬ ਛੱਡ ਕੇ ਗਏ ਸੀ ਉੱਥੋਂ ਲੈ ਕੇ ਤੇ ਹੁਣ ਤੱਕ ਪਾਕਿਸਤਾਨ ਪੀਪਲਸ ਪਾਰਟੀ ਤੇ ਨੂਨ ਲੀਗ ਨੇ ਪਾਕਿਸਤਾਨ ਨੂੰ ਸੰਭਾਲਿਆ ਹੈ। ਲੇਕਿਨ ਅਸੀਂ ਸਮਝਦੇ ਹਾਂ ਕਿ ਆਵਾਮ ਦੀ ਹਾਲਤ ਅੱਜ ਵੀ ਅੱਛੀ ਨਹੀਂ ਹੈ। ਆਵਾਮ ਨੂੰ ਅੱਜ ਵੀ ਜਿਹੜਾ ਪੈਟਰੋਲ 400 ਰੁਪਏ 300 ਰੁਪਏ ਲੀਟਰ ਮਿਲ ਰਿਹਾ ਹੈ, 53 ਰੁਪਏ ਦਾ ਬਿਜਲੀ ਦਾ ਯੂਨਿਟ ਮਿਲ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਹਸਪਤਾਲ ਦੇ ਹਾਲਾਤ ਨੇ ਪੰਜਾਬ 'ਚ ਉਹ ਤਬਾਹ ਹੋ ਚੁੱਕੇ ਨੇ। ਜਿਹੜੇ ਤਾਲੀਮ ਦੇ ਜਿਸ ਤਰ੍ਹਾਂ ਆਊਟਸੋਰਸ ਕੀਤੇ ਗਏ ਨੇ ਸਾਰੇ ਸਕੂਲ, ਉਹ ਵੀ ਸਾਰੀ ਦੁਨੀਆ ਨੂੰ ਪਤਾ ਹੈ। ਤੇ ਮੈਂ ਸਮਝਦਾ ਕਿ ਪਾਕਿਸਤਾਨ ਪੀਪਲਸ ਪਾਰਟੀ ਇਸ ਵਕਤ ਇਹ ਜਿਹੜਾ ਨਾਕਾਮੀ ਦਾ ਤੌਕ ਹੈ ਆਪਣੇ ਗਲ 'ਚ ਹਰਗਿਜ਼ ਨਹੀਂ ਪਾਏਗੀ। ਹਾਂ, ਅਸੀਂ ਪਾਕਿਸਤਾਨ ਪੀਪਲਸ ਪਾਰਟੀ ਨੂਨ ਲੀਗ ਨੂੰ ਕਦੀ ਵੀ ਡਿਗਾਏਗੀ ਨਹੀਂ। ਇਹ ਅਸੀਂ ਜਦੋਂ ਜ਼ਰਦਾਰੀ ਸਾਹਿਬ ਤਹਿਰੀਕ ਇਨਸਾਫ ਨੂੰ ਇਹ ਕਹਿੰਦੇ ਸੀ ਕਿ ਡਿਗਾਣਾ ਅਸੀਂ ਤੁਹਾਨੂੰ ਨਹੀਂ, ਡਿਗਣਾ ਤੁਸੀਂ ਆਪ ਹੀ ਹੈ। ਤੇ ਪਾਕਿਸਤਾਨ ਪੀਪਲਸ ਪਾਰਟੀ ਕਿਸੇ ਵੀ ਐਸੀ ਗੈਰ ਜਮਹੂਰੀ ਤਰੀਕੇ ਦਾ ਹਿੱਸਾ ਨਹੀਂ ਬਣੇਗੀ ਜਿਹਦੇ ਨਾਲ ਪਾਕਿਸਤਾਨ ਮੁਸਲਿਮ ਲੀਗ ਨੂਨ ਦੀ ਗਵਰਨਮੈਂਟ ਨੂੰ ਡਿਰੇਲ ਕੀਤਾ ਜਾਏ। ਲੇਕਿਨ ਐਜ਼ ਅ ਇਤਿਹਾਦੀ ਅਸੀਂ ਕਮ ਸੇ ਕਮ ਇਹ ਸਮਝਦੇ ਹਾਂ ਕਿ ਜਿਹੜੇ ਸਾਡੇ ਤਹਫੁਜ਼ਾਤ ਨੇ, ਜਿਹੜੇ ਸਾਡੇ ਸੁਜੈਸ਼ਨਸ ਨੇ, ਉਹ ਮੁਸਲਿਮ ਲੀਗ ਨੂਨ ਤੱਕ ਪਹੁੰਚਣੀਆਂ ਚਾਹੀਦੀਆਂ। ਤਾਂ ਮੁਸਲਿਮ ਲੀਗ ਨੂਨ ਨੂੰ ਵੀ ਚਾਹੀਦਾ, ਕਿਉਂਕਿ ਵੋਟ ਮੰਗਣ ਤੇ ਕੱਲ ਜੀ ਇਹਨਾਂ ਨੇ ਵੀ ਜਾਣਾ ਤੇ ਅਸੀਂ ਵੀ ਜਾਣਾ ਹੈ, ਜਾਣਾ ਆਵਾਮ ਦੇ ਦਰਵਾਜ਼ੇ ਤੇ ਆਵਾਮ ਇਸ ਟਾਈਮ ਬੜੀ ਮੁਸ਼ਕਿਲ ਸੂਰਤ ਹਾਲ ਦਾ ਸ਼ਿਕਾਰ ਹੈ। ਰਾਣਾ ਸਾਹਿਬ, ਤੁਸੀਂ ਰਜ਼ਵੀਰ ਸਾਹਿਬ ਦੀ ਗੱਲਾਂ ਸੁਣੀਆਂ ਨੇ। ਉਹ ਕਹਿੰਦੇ ਅਸੀਂ ਨੂਨ ਲੀਗ ਦੀ ਹੁਕੂਮਤ ਗਿਰਾਣਾ ਨਹੀਂ ਚਾਹੁੰਦੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਨੂਨ ਲੀਗ ਦੀ ਹੁਕੂਮਤ ਜਿਹੜੀ ਹੈ ਆਵਾਮ ਦੇ ਸਾਹਮਣੇ ਕੱਲੀ ਜਵਾਬਦੇਹ ਹੋਵੇ। ਹਾਲਾਂਕਿ ਮੇਰਾ ਇਹਦੇ ਵਿੱਚ ਜਿਹੜਾ ਹੈ ਉਹ ਕਮੈਂਟ ਇਹ ਆ ਕਿ ਅਗਰ ਪੀਡੀਐਮ ਦੀ ਹੁਕੂਮਤ ਦੇ ਵਿੱਚ ਜਿਹੜਾ ਪੀਪਲਸ ਪਾਰਟੀ ਵਜ਼ਾਰਤਾਂ ਲੈ ਸਕਦੀ ਹੈ, ਔਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਬਾਬਰ ਭੁੱਟੋ ਜ਼ਰਦਾਰੀ ਸਾਹਿਬ ਨੇ ਬਹੁਤ ਕਾਮਯਾਬ ਵਜ਼ੀਰ ਖਾਰਜਾ ਰੋਲ ਪਲੇ ਕੀਤਾ ਹੈ, ਤੇ ਇਸ ਤਰ੍ਹਾਂ ਹੀ ਪਾਕਿਸਤਾਨ ਉन्हीं ਚੈਲੰਜਸ ਉन्हीं ਮੁਸ਼ਕਲਾਂ ਦਾ ਸ਼ਿਕਾਰ ਹੈ, ਬਲਕਿ ਕੁਝ ਜ਼ਿਆਦਾ ਹੈ। ਕਿਉਂਕਿ ਸਾਡੇ ਇੱਕ ਪਾਸੇ ਈਰਾਨ ਵਾਲਾ ਮਾਮਲਾ ਹੈ, ਇੱਕ ਪਾਸੇ ਇੰਡੀਆ, ਇੱਕ ਪਾਸੇ ਅਫਗਾਨਿਸਤਾਨ ਹੈ। ਤੇ ਇਸ ਟਾਈਮ ਵੀ ਪੀਪਲਸ ਪਾਰਟੀ ਜਿਹੜੀ ਹੈ ਉਹਨੂੰ ਚਾਹੀਦਾ ਹੈ ਕਿ ਨੂਨ ਲੀਗ ਦੇ ਨਾਲ ਆਵੇ। ਤੁਹਾਡੇ ਲਾਸਟ ਕਮੈਂਟਸ ਰਾਣਾ ਸਾਹਿਬ ਪ੍ਰੋਗਰਾਮ ਦੇ ਆਖਰ 'ਚ। जी, मैं बिल्कुल अपने भाई दी तमाम जो उन्होंने फरमाया मैं ऑन करना। लेकिन पंजाब दे विच अली गिलानी साहब जिहड़े ने वो पार्लियामानी लीडर ने और वो पब्लिक अकाउंट्स कमेटी 2 दे चेयरमैन ने। और पार्टी दे तकरीबन मैनूं याद नहीं कि 4 ने या 3 जिहड़े ने वो चेयरमैन स्टैंडिंग कमेटियां ने। असीं उन्हां नूं पूरा प्रोटोकॉल दिंदे आ, उन्हां नूं फंड दिंदे आ। लेकिन जो मैं अपने सोच के मुताबिक जिहड़े 50 के करीब ਹਲਕਿਆਂ ਨੂੰ ਫੰਡ ਦੇਣ ਦੀ ਅਪਰੂਵਲ ਹੋਈ ਹੈ, ਉਹਦੇ ਚ ਅਸਰ ਮੁਰਤਜ਼ਾ ਸਾਹਿਬ ਮੇਰੇ ਭਾਈ ਨੇ। ਲੇਕਿਨ ਉਹ ਇਸ ਟਾਈਮ ਸੀਟ ਲੂਜ਼ ਕਰ ਗਏ ਸਨ ਚਨਿਓੜ ਚ। ਉੱਚ ਸਾਡੇ ਜ਼ੁਲਫਕਾਰ ਸ਼ਾਹ ਸਾਹਿਬ ਮੈਂਬਰ ਨੇ। ਇਸ ਦੇ ਬਾਵਜੂਦ ਕਿ ਸਾਡਾ ਮੈਂਬਰ ਹੈ, ਤੁਹਾਡੇ ਨਹੀਂ ਸਭ ਬਾਅਦ ਚ ਹੋਏ ਸਾਡੇ ਹੁਕਮ ਤਾਮੀਲ ਕੀਤੀ ਹੈ, ਅਮਲ ਕੀਤਾ ਹੈ। ਕਿਉਂਕਿ ਮੈਂ ਸਮਝਣਾ ਕੋਆਰਡੀਨੇਸ਼ਨ ਕਮੇਟੀ ਜਿਹੜੀ ਇਹਦੀਆਂ ਮੀਟਿੰਗਾਂ ਹੋਈਆਂ ਨੇ, ਮਜ਼ੀਦ ਵੀ ਹੋਣੀਆਂ ਨੇ। ਔਰ ਦੂਸਰਾ ਮੈਂ ਅਰਜ਼ ਕਰਾਂਗਾ ਕਿ ਕੋਈ ਮੈਂ ਚੀਫ ਵੇਪਾਂ ਅਸੀਂ 151 ਬਿੱਲ ਪਾਸ ਕੀਤੇ ਨੇ ਪੰਜਾਬ ਅਸੈਂਬਲੀ ਦੇ ਵਿੱਚ 2 ਸਾਲ ਦੇ ਵਿੱਚ। ਪੂਰੇ ਪਾਕਿਸਤਾਨ 'ਚ ਰਿਕਾਰਡ ਲੈਜਿਸਲੇਸ਼ਨ ਹੈ ਜਿਹੜੇ ਕਿ ਮੀਆਂ ਨਵਾਜ਼ ਦੇ ਵਿਜ਼ਨ ਦੇ ਮੁਤਾਬਕ ਜੋ ਇਨੀਸ਼ੀਏਟਿਵ ਚੀਫ ਪੰਜਾਬ ਨੇ ਲਏ ਨੇ, ਹਿੰਮਤ ਕਾਰਡ ਤੋਂ ਲੈ ਕੇ ਕਿ ਮਜ਼ਦੂਰ ਅਫਰਾਦ ਨੂੰ ਘਰ ਬੈਠੇ ਹਿੰਮਤ ਕਾਰਡ ਦੇ ਜ਼ਰੀਏ ਪੈਸੇ ਮਿਲ ਰਹੇ ਨੇ, ਮਿਨੋਰਟੀ ਕਾਰਡ ਤੋਂ ਲੈ ਕੇ ਹੈਲਥ ਕਾਰਡ, ਐਜੂਕੇਸ਼ਨ। ਪੰਜਾਬ ਦੇ ਵਿੱਚ 2500 ਨੇ ਪਬਲਿਕ BHU। ਅਲਹਮਦੁਲਿਲਾ ਅਸੀਂ ਉਹਨਾਂ ਦਾ ਇਨਫਰਾਸਟ੍ਰਕਚਰ ਨਈ ਬਿਲਡਿੰਗਾਂ ਬਣਾਤੀਆਂ ਨੇ और आउटसोर्स ਜਿਹੜੇ ਕੀਤੇ ਨੇ ਅਸੀਂ ਗਵਰਨਮੈਂਟ ਪੇ ਕਰਨੇ ਆ। ਅਗਰ ਪਹਿਲੇ ਮੈਡੀਸਨ ਕਾਰਡ ਸੀ ਤੇ ਹੁਣ ਉਹ ਮੈਡੀਸਨ 24 ਘੰਟੇ ਦੇਣ ਦੇ ਪਾਬੰਦ ਨੇ। ਸਾਡੀ ਟੋਟਲ ਐਮਰਜੈਂਸੀ ਜਿਹੜੀ ਉਹ ਫ੍ਰੀ ਹੈ ਅਲਹਮਦੁਲਿਲਾ। ਔਰ ਪੰਜਾਬ ਦੇ ਵਿੱਚ ਡਾਇਲਸਿਸ ਵਾਸਤੇ 10 ਲੱਖ ਰੁਪਏ ਅਸੀਂ ਫੀ ਫਰਦ ਜਿਹੜਾ ਉਹਦੀ ਐਲੋਕੇਸ਼ਨ ਕਰ ਦਿੱਤੀ ਹੈ। तो किसान कार्ड देख लो, तुसी मिनॉरिटी कार्ड देख लो, हिम्मत कार्ड देख लो, ग्रीन ट्रैक्टर देख लो। ਅਸੀਂ ਕਿਸਾਨ